सरकार आ 92 विधायकों बहुत सहमति दे नाल तुहाडी सरकार बनी आ। सवाल ये खड़े हुंदे ने कि कहंदे जदों रिपेयरिंग ला दी गल हुंदी आ, जदों सोका पैंदा उदों पंजाब चलदा, उदों दूजियां स्टेटां नूं पानी चाहीदा हुंदा। काफ़ी जिहड़े समाज सेवी ने जां जिहड़े दूसरे लोग ने उन्होंने वीडियो पाईआं ने, कहंदे आ देखो, कहंदे आ नहरां सुक्कियां पईआं, राजस्थान फीडर ते राजस्थान कनाल। ਤੁਹਾਨੂੰ ਪਤਾ ਜਿਹੜਾ ਪਾਣੀ ਹੈ ਇਹ ਸਿਲਟ ਵਾਲਾ, ਤੇ ਕਿਸੇ ਵੀ ਨਹਿਰ 'ਚ ਚਾਹੇ ਪੰਜਾਬ ਦੀ ਛੱਡੋਗੇ, ਜੇ ਸਿਲਟ ਭਰ ਗਈ ਤਾਂ ਉਸ ਤੋਂ ਬਾਅਦ ਸਾਰੀਆਂ ਨਹਿਰਾਂ ਦੀ ਸਫਾਈ ਕਰਨ ਤਾਂ 2 ਸਾਲ ਲੱਗ ਜਾਣਗੇ। ਕੌਣ ਕਰੂਗਾ ਇਹਨੂੰ ਸਫਾਈ ਨੂੰ? ਹਰ ਗੱਲ ਨੂੰ ਸਰਕਾਰ ਤੇ ਨਾ ਸੁੱਟੋ, ਲੋਕਾਂ ਨੂੰ ਪੁੱਛੋ। ਅਸੀਂ ਤਾਂ ਹੁਣ ਆਏ ਆ, ਤੇ ਜਿਹੜੇ ਸਾਡੇ ਤੇ ਸਵਾਲ ਠਾ ਰਹੇ ਆਗੇ, ਕਦੇ ਜਾ ਕੇ ਰਾਜ ਸਭਾ 'ਚ ਰਹੇ ਆ, ਉੱਥੇ ਲੋਕ ਸਭਾ 'ਚ ਰਹੇ ਆ, 14 ਸਾਲ MP ਰਹੇ ਆ, ਕਦੇ ਘੱਗਰ ਬਾਰੇ ਗੱਲ ਕੀਤੀ? ਮੈਂ ਘੱਗਰ ਦੀ ਆਵਾਜ਼ ਠਾ ਕੇ ਘੱਗਰ ਦੀ ਕਮੇਟੀ ਬਣਾਈ। ਮੈਂ ਬਾਕੀ ਕਹਿਣਾ ਕਿ ਅਸੀਂ 10 ਮਹੀਨੇ ਦੇ ਕੈਮੀਕਲ ਵਾਲੇ ਪਾਣੀ ਨਾਲ ਮਰਦੇ ਆ, 2 ਮਹੀਨੇ ਅਸੀਂ ਪਾਣੀ ਦੇ ਸੋਕੇ ਨਾਲ ਮਰਦੇ ਆ। ਰਾਜਸਥਾਨ ਦੇ ਵਿੱਚ ਜਦੋਂ ਸਪੀਚ ਹੁੰਦੀ ਆ ਉਦੋਂ ਕਹਿੰਦੇ ਨੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਟੇਲਾਂ ਤੱਕ ਪਾਣੀ ਰਾਜਸਥਾਨ ਨਹੀਂ ਪਹੁੰਚਾਇਆ, ਟੇਲਾਂ ਤੱਕ ਪਾਣੀ ਇੱਥੇ ਪਹੁੰਚਾਇਆ। ਇਹਨੂੰ ਗੱਲ ਨੂੰ ਗੋਲ ਮੋਲ ਨਾ ਕਰੋ, ਲੋਕਾਂ ਤੋਂ ਪੁੱਛ ਲਓ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਇਹ ਵੀ ਤੁਹਾਡੇ ਤੇ ਵੀ ਗੱਲ, ਮੇਰੀ ਗੱਲ, ਮੇਰੀ ਇੱਕ ਮਿੰਟ, ਲੋਕਾਂ ਤੋਂ ਜਵਾਬ ਲੈ ਰਹੇ ਆ ਸਵੇਰ ਤੋਂ। ਦੇਖੋ MLA ਸਾਹਿਬ, ਦੇਖੋ ਮੇਰੀ ਗੱਲ ਸੁਣੋ, ਅਸੀਂ ਚੱਲੇ ਹੋਏ ਆ। ਇੱਕ ਮਿੰਟ ਜੀ, ਤੁਸੀਂ MLA ਨਾਲ ਗੱਲ ਕਰ ਲੈਣ ਦਿਓ ਸਾਨੂੰ। ਕੀ ਤੁਹਾਨੂੰ ਅੱਜ ਪਾਰਟੀ ਬਾਜੀ ਪਿਆਰੀ ਆ ਜਾਂ ਏਰੀਆ ਪਿਆਰਾ, ਇਹ ਦੱਸ ਦਿਓ। ਏਰੀਆ ਪਿਆਰਾ ਜੀ ਸਾਡੇ ਲਈ। MLA ਸਾਹਿਬ ਕੈਮਰਾਮੈਨ ਇੱਧਰ ਦਿਖਾਵੇ, ਟਿੱਪਰ ਬਠਿੰਡੇ ਤੋਂ ਆ ਰਹੇ ਨੇ ਸਾਡੇ ਕੋਲੇ। ਉਹਦਾ ਜ਼ਿੰਮੇਵਾਰੀ ਬਣਦੀ ਆ, ਮੇਰੀ ਗੱਲ ਸੁਣੋ, ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਤੁਸੀਂ MLA ਸਾਹਿਬ ਨੇ ਅਸੀਂ ਜਵਾਬ ਲੈਣੇ ਸੀ, ਤੁਸੀਂ ਵਿੱਚ ਬੋਲਣ ਲੱਗ ਗਏ। MLA ਸਾਹਿਬ ਨੇ ਅਸੀਂ ਪੁੱਛਣਾ ਸੀ। ਪਿੰਡ ਡੁੱਬ ਰਿਹਾ ਅੱਜ, ਹਾਲਾਤ ਬਹੁਤ ਮਾੜੇ ਨੇ। ਅਸੀਂ ਚੜ੍ਹ ਕੇ ਆਏ ਆ ਇੱਧਰ, ਜਦੋਂ ਦੇਖਿਆ ਕਿ ਹਾਲਾਤਾਂ ਦਾ ਜਾਇਜ਼ਾ ਲਿਆ, ਬੜੇ ਮਾੜੇ ਹਾਲਾਤ ਨੇ। ਘੱਗਰ ਵੀ ਚੜਿਆ ਫਿਰਦਾ ਗਾ। ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਸੋਕਾ ਝੱਲਿਆ ਜਾਂਦਾ, ਡੋਬਾ ਚੱਲਣਾ ਬੜਾ ਔਖਾ। ਮੈਂ ਇੱਕ ਸੱਚੀ ਗੱਲ ਕਹਿਣਾ ਵੀ ਆ ਸਰਕਾਰ ਮਿੱਟੀ ਦੇਣ ਦੀ ਥਾਂ ਉਹ ਸਾਨੂੰ ਸਵਾਹ ਦਿੱਤੀ ਜਾਂਦੀ ਹੈ। ਇਹ ਤਾਂ ਕਹਿੰਦੇ ਅਸੀਂ ਬਰੇਤੀ ਲੈ ਕੇ ਆਏ, ਇਹਨਾਂ ਦੇ ਇੱਥੇ ਫਿਰਦੇ ਆ। ਬਰੇਤੀ ਉਹ ਪਿੱਛੇ ਵੇਖੋ ਤੁਸੀਂ, ਉਹ ਥਰਮਲ ਦੀ ਸਵਾਹ ਇੱਥੇ ਆਈ ਆ, ਹਨਾ, ਤੇ ਉਹ ਜਿਹੜੀ ਸਵਾਹ ਤੁਸੀਂ ਇਹ ਵੇਖੋ, ਮਿੱਟੀ ਰੋਕਦੀ ਹੁੰਦੀ ਕਿ ਸਵਾਹ ਰੋਕਦੀ ਹੁੰਦੀ ਆ? ਇਹ ਪੱਟਿਆਂ ਤੇ ਉਹੀ ਪਾਉਂਦੀ ਹੈ ਸਰਕਾਰ, ਉਹ ਹੈ ਜੀ। ਨਹੀਂ ਜੀ, ਸਾਡੇ ਪਿੰਡ ਖੇਰੇ ਬਹੁਤ ਜਾਂਦੀ ਹੈ ਜੀ। ਹਾਂ, ਇਹ ਪੱਟਿਆਂ ਤੇ ਉਹੀ ਪਾਉਂਦੇ ਜੀ, ਮਿੱਟੀ ਜਿੱਥੇ ਥਾਂ ਹੈ ਨਹੀਂ ਉਹ ਤਾਂ ਕਰਕੇ ਪਾਉਂਦੇ ਆ ਜੀ। ਡੁੱਬਦੇ ਹੋਏ ਪੰਜਾਬ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਅਸੀਂ ਉਹਨਾਂ ਇਲਾਕਿਆਂ ਦੇ ਵਿੱਚ ਆ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਪੈਂਦੀ ਨਜ਼ਰ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਇੱਥੇ ਬੰਨ੍ਹ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ। ਇਹ ਤਸਵੀਰ ਆ, ਫਸਲਾਂ ਸਾਰੀਆਂ ਦੀਆਂ ਸਾਰੀਆਂ ਤਬਾਹ ਹੋ ਗਈਆਂ ਨੇ, ਬਰਬਾਦ ਹੋ ਗਈਆਂ ਨੇ, ਤੇ ਪਾਣੀ ਆ ਜਿਹੜਾ ਭਰ ਗਿਆ ਇਹਨਾਂ ਇਲਾਕਿਆਂ ਦੇ ਵਿੱਚ, ਤੇ ਜਿਹੜੀ ਬੰਨ੍ਹ ਆ ਉਹ ਟੁੱਟ ਗਿਆ, ਘੱਗਰ ਚੜ੍ਹ ਕੇ ਆਇਆ। ਜਦੋਂ ਅਸੀਂ ਗੱਲ ਕਰਦੇ ਹਾਂ ਸਰਕਾਰਾਂ ਦੇ ਨਾਲ, ਮੰਤਰੀਆਂ ਦੇ ਨਾਲ, ਲੀਡਰਾਂ ਦੇ ਨਾਲ, ਤਾਂ ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਇੱਕ ਨੌਜਵਾਨ ਦੇ ਨਾਲ ਬਹਿਸ ਹੁੰਦੀ ਆ, ਤਾਂ ਉਹ ਕਹਿੰਦੇ ਨੇ ਕਿ ਸਾਡੇ ਪੈਰ ਲਿਬੜੇ ਪਏ ਨੇ। ਤਾਂ ਅਸੀਂ ਗੱਲ ਕਰਾਂਗੇ ਇਹਨਾਂ ਲੋਕਾਂ ਦੇ ਨਾਲ, ਕਿਉਂਕਿ ਟਿੱਪਰ ਬਰੇਤੀ ਬੜੀ ਮਹਿੰਗੀ ਆ, ਤੇ ਬਰੇਤੀ ਦੇ ਜਿਹੜੇ ਬੰਨ੍ਹ ਨੇ ਉਹ ਲਗਾਏ ਜਾ ਰਹੇ ਨੇ। ਬਈ ਟਿੱਪਰ ਤੁਸੀਂ ਲੈ ਕੇ ਆਏ ਹੋ? ਇਹ ਸਰਕਾਰ ਨੇ ਭੇਜੇ ਆ ਜੀ। MLA ਸਾਹਿਬ ਗੁਰਪ੍ਰੀਤ ਸਿੰਘ ਬੰਨਾਵਾਲੀ ਨੇ ਬੰਨਾਲੀ ਤੋਂ ਭੇਜੇ ਆ। ਸਰਕਾਰ ਨੇ ਭੇਜੇ, ਪ੍ਰਸ਼ਾਸਨ ਨੇ ਭੇਜੇ ਡੰਫਰ, ਤੇ ਸਰਕਾਰ ਪੂਰਾ ਸਾਥ ਦੇ ਜਾਂਦੀ ਹੈ। ਸਾਡਾ 4 ਦਿਨ ਹੋ ਗਏ। ਕਿੰਨੇ ਕੁ ਟਿੱਪਰ ਲਾਤੇ ਆ ਇੱਥੇ? ਜਿਹੜਾ ਟਿੱਪਰ ਆ ਗਏ 15 ਟਿੱਪਰ ਆ ਗਏ। 15 ਟਿੱਪਰ, ਹਾਂਜੀ, ਹੋਰ ਆਈ ਜਾਂਦੇ ਆ। ਹਾਂਜੀ, ਉਹਨਾਂ ਨੇ ਕਿਹਾ ਤੁਹਾਡਾ ਪੂਰਾ ਸਾਥ ਦੇਵਾਂਗੇ, ਜਿੰਨੀ ਸਾਡੇ ਤੋਂ ਸਾਥ ਦਿੱਤਾ ਜਾਊਗਾ ਉਹਨਾਂ ਸਾਥ ਦੇਵਾਂਗੇ, ਭੇਜੀ ਆਵਾਂਗੇ। ਤੇਲ ਜਾਂ ਕੋਈ ਡਿੱਫਰ ਦੀ, JCB ਦੀ 2 JCBਆਂ ਲਾ ਰੱਖੀਆਂ, ਟਰੈਕਟਰ ਲਾ ਰੱਖਿਆ ਸਰਕਾਰ ਨੇ, JCBਆਂ ਦੇ ਰੱਖੀਆਂ, ਸਾਨੂੰ ਤੇਲ ਦੇ ਰੱਖਿਆ ਤੇ ਡੰਫਰ ਦੇ ਰੱਖੇ। ਪ੍ਰਸ਼ਾਸਨ ਸਾਰਾ ਸਾਡੇ ਨਾਲ ਹੈ। ਬਿਲਕੁਲ। ਤਾਂ ਇਹ ਪੰਜਾਬ ਦੀ ਤਸਵੀਰ ਆ। ਕੁਝ ਸਰਕਾਰ ਪੱਖੀ ਲੋਕ ਨੇ ਤੇ ਕੁਝ ਸਰਕਾਰ ਦੇ ਵਿਰੋਧੀ ਲੋਕ ਨੇ, ਪਰ ਇੱਥੇ ਤਸਵੀਰ ਅਸੀਂ ਤੁਹਾਨੂੰ ਕੁਝ ਹੋਰ ਦਿਖਾ ਰਹੇ ਹਾਂ। ਬਾਈ ਕਿੰਨਾ ਕੁ ਤੁਹਾਡੇ ਵੀ ਪੈਰ ਲਿਬੜੇ ਹੋਣੇ? ਜਿਵੇਂ ਮੁੱਖ ਮੰਤਰੀ ਕਹਿੰਦੇ ਸਾਡੇ ਪੈਰ ਲਿਬੜ ਗਏ ਆ। ਸਾਡੇ ਤਾਂ ਬੁਰਾ ਹਾਲ ਆ ਜੀ, 5 ਦਿਨ ਹੋ ਗਏ ਜੀ। ਹੈ? ਹਾਂਜੀ, 5 ਦਿਨ ਹੋ ਗਏ। ਹਾਂਜੀ, ਡੇਲੀ ਪੈਰ ਲਿਬੜਦੇ ਆ? ਰੋਜ਼ ਹੀ, ਰਾਤ ਨੂੰ ਨਹੀਂ ਸੁੱਤੇ ਨਹੀਂ, ਕਈ ਦਿਨ ਹੋ ਗਏ ਨਿੰਦਰੇ ਹੋਏ ਪਏ ਆ। ਪ੍ਰਸ਼ਾਸਨ ਦਾ ਕੋਈ ਐਸੇ JCB ਨਹੀਂ ਪਹੁੰਚੀ ਪਿੰਡ 'ਚ, ਕੁਛ ਬੁਰਾ ਹਾਲ ਹੀ ਆ ਬਸ ਯਾਰ। ਕੁਛ ਵੀ ਨਹੀਂ ਪਹੁੰਚਿਆ ਇੱਥੇ? ਰੱਬ ਦੇ ਹੱਥ ਨਹੀਂ ਪਹੁੰਚੀ ਕੋਈ, ਮੌਕੇ ਤੋਂ ਪਹਿਲਾਂ ਨਹੀਂ ਪਹੁੰਚੀ। ਵੀ ਜਦੋਂ ਟੁੱਟ ਗਿਆ ਅੱਜ 4 ਦਿਨ ਹੋ ਗਏ ਰੰਗੋਈ ਦੇ ਵੀਰੇ ਅਸੀਂ ਬੈਠਿਆਂ ਨੂੰ, ਕੋਈ ਵੀ ਨਹੀਂ ਆਇਆ। ਕਿਸਾਨਾਂ ਨੇ ਆਪ ਪੈਸੇ ਇਕੱਠੇ ਕਰਕੇ ਕੜੇ ਬਣਵਾਏ ਆ, ਸਾਰਾ ਕੁਝ ਕੀਤਾ ਹੈ। ਮੰਨ ਲਾ ਵੀ ਉੱਥੇ ਵੀ ਆਪ ਬੈਠੇ ਹੋਏ 4 ਦਿਨ ਹੋ ਗਏ। ਵੀ JCB ਉੱਥੋਂ ਹਰਿਆਣੇ ਵਾਲੇ ਆ ਰਹੇ ਆ, ਮੰਨ ਲਓ ਵੀ ਉਹਨਾਂ ਦਾ ਹੀ ਵੇਖੀਦਾ ਵੀ ਪ੍ਰਸ਼ਾਸਨ ਸਾਰਾ ਕੁਝ। ਅਸੀਂ ਹਰਿਆਣੇ 'ਚੋਂ ਗੱਟੇ ਲੈ ਗਏ ਨਾਲੇ, ਇਹ ਵੀ ਵੇਖੋ ਤੁਸੀਂ।
ਹਰਿਆਣੇ ਦਾ ਟੱਪਦਾ ਬੰਦਾ ਦੇ ਗਿਆ ਗੱਟੇ, ਉਹ ਹੋਰ ਪਿੰਡ ਨੂੰ ਦੇ ਕੇ। ਪਾਣੀ ਟੁੱਟਿਆ, ਅੱਜ ਪ੍ਰਸ਼ਾਸਨ ਪਹੁੰਚਿਆ ਕਿ ਪਹਿਲਾਂ ਕੋਈ ਤਿਆਰੀ ਨਹੀਂ ਕੀਤੀ ਗਈ। ਉਸ ਦਿਨ ਇੱਥੇ ਅਫਵਾਹ ਉੱਡੀ ਸੀਗੀ ਤੇ ਬਣਾਲੀ ਵਾਲੇ ਕਹਿ ਕੇ ਗਏ ਕਿ ਸਭ ਕੁਝ ਠੀਕ ਹੈ, ਕੋਈ ਲੋੜ ਨਹੀਂ ਗਈ, ਤੇ ਪਹਿਲਾਂ ਮੰਨ ਲਓ ਪ੍ਰਬੰਧ ਕੀਤਾ ਹੁੰਦਾ ਵਧੀਆ ਰਹਿੰਦਾ। ਪਹਿਲਾਂ ਪ੍ਰਬੰਧ ਹੁਣ ਸਾਰਾ ਪਿੰਡ ਬਾਹਰ ਨਿਕਲਿਆ। ਤਾਂ ਬਈ ਇੱਥੇ ਅਸੀਂ ਬਹਿਸ ਨਹੀਂ ਕਰਨਾ, ਇਹ ਜਵਾਬ ਜਾਂ ਸਵਾਲ ਕਰਨ ਨਹੀਂ ਆਏ। ਨੌਜਵਾਨਾਂ ਨੇ ਜਿਹੜੀ ਸੱਚਾਈ ਆ ਉਹ ਦੱਸੀ ਆ। ਸਾਨੂੰ 4 ਦਿਨ ਹੋ ਗਏ ਬੰਦੇ, ਤਾਂ ਅੱਜ ਆਏ ਆ। ਸਾਨੂੰ ਇਹ ਬੰਦੇ ਅੱਜ ਆਏ ਹੋ ਤੁਸੀਂ? ਅੱਜ ਆਏ ਹੋ? ਵੀਰੇ 4 ਦਿਨ ਸਾਨੂੰ ਹੋ ਗਏ। ਪਿੰਡ ਸਨੈਪਚੈਟ ਤੇ ਸਟੋਰੀਆਂ ਸਟ੍ਰਿਕਾਂ ਸਭ ਕੁਝ ਪਿਆ ਹੋਇਆ। ਤਾਂ ਦੱਸੋ ਕਿਹੜੇ ਬੰਦੇ ਸੀ ਪਹਿਲਾਂ, ਇਹਨਾਂ ਨੂੰ ਇਹ ਪੁੱਛੋ ਕਿੱਥੇ ਸੀ ਪਹਿਲਾਂ ਦੱਸੋ। ਪਹਿਲਾਂ ਮੁਸਾਵਲੇ ਸੀ ਨਾ, ਬੰਦੇ ਤਾਂ ਨਹੀਂ ਸੀ, ਝੰਡੇ ਤੇ ਨਹੀਂ ਸੀ ਮੁਸਾਵਲੇ। ਮੁਸਾਵਲੇ ਤੋਂ ਟੁੱਟ ਕੇ ਆਏ ਝੰਡੇ, ਮੁਸਾਵਲੇ ਤੋਂ ਟੁੱਟ ਕੇ ਆਏ ਝੰਡੇ, ਦੋਨਾਂ ਪਾਸੇ ਆ ਰਿਹਾ। ਮੁਸਾਵਲੇ ਤੋਂ ਟੁੱਟ ਕੇ ਆਏ। ਮੁਸਾਵਲੇ ਦੇ ਬੰਦੇ ਇੱਥੇ ਆ ਕੇ ਕਹਿੰਦੇ ਬਸ ਸਾਥ ਨਹੀਂ ਉਹ ਦਿੰਦਾ। ਮੁੰਡਾ ਵਿੱਚ ਬੜਿਆ ਸੀ, ਨਾਲੇ ਤੋਂ ਡੁੱਬ ਵੀ ਚੱਲਿਆ ਸੀ ਵਿਚਾਰਾ। ਆ ਦੱਸ ਵੀ ਜੀ, ਆ ਦੱਸ ਵੀ ਇੱਕ ਮਿੰਟ ਮਸਾਹ ਵਾਲੇ ਬੰਨ ਟੁੱਟਿਆ ਪੰਜਾਬ ਹਰਿਆਣੇ ਦੀ ਹੱਦ ਤੇ। ਪਾਣੀ ਦੋਨਾਂ ਪਾਸੇ ਮਾਰ ਕਰ ਰਿਹਾ, ਇੱਕ ਪਾਸੇ ਤਾਂ ਨਹੀਂ ਕਰ ਰਿਹਾ। ਪੰਜਾਬ ਪ੍ਰਸ਼ਾਸਨ ਨੂੰ ਹੋਣਾ ਚਾਹੀਦਾ ਉੱਤੇ। ਇੱਥੇ ਪਾਣੀ ਆਇਆ ਸਾਡੇ ਮੁਸਾਵਲੇ ਦਾ। ਬਈ ਤੁਹਾਨੂੰ ਕੋਈ ਸਰਕਾਰ ਦੇ ਨਾਲ ਹਮਦਰਦੀ ਆ ਜਿਹੜੀ ਤੁਸੀਂ ਇੱਥੇ ਸਰਕਾਰ ਦੀ ਗੱਲ ਕਰ ਰਹੇ ਹੋ? ਕਿਉਂਕਿ ਨੌਜਵਾਨ ਕਹਿੰਦੇ ਸਾਨੂੰ 5 ਦਿਨ ਹੋ ਗਏ ਇੱਥੇ ਬੈਠਿਆਂ ਨੂੰ, 5 ਦਿਨ ਹੋ ਗਏ। ਨੌਜਵਾਨ ਕਹਿੰਦੇ ਇੱਥੇ ਬਹਿਸ ਨਹੀਂ ਕਰਨ ਆਏ, ਅਸੀਂ ਤੁਹਾਡੇ ਨਾਲ ਗੱਲ ਕਰਨ ਆਏ ਆ। ਕਿਉਂਕਿ ਤੁਹਾਡੇ ਜਿਹੜੇ ਬੰਦੇ ਛੱਡੇ ਹੋਏ ਨੇ, ਸਰਕਾਰ ਦੇ ਬੰਦੇ ਛੱਡੇ ਹੋਏ ਨੇ, ਆਪੋ ਆਪਣੇ ਐਮਐਲਏ ਦੇ ਬੰਦੇ ਛੱਡੇ ਹੋਏ ਨੇ। ਅਸੀਂ ਆ ਦੇਖੋ, ਇਹ ਰੰਗ ਵੀ ਤੁਹਾਡੇ ਉਹੀ ਪਾਇਆ ਹੋਇਆ। ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਦੇਖੋ ਅਸੀਂ ਕੋਈ ਬਹਿਸ ਨਹੀਂ ਕਰਨਾ ਹੈ। ਅਸੀਂ ਲੋਕਾਂ ਬਈ ਡੁੱਬ ਚੱਲੇ ਸੀਗੇ, ਕਹਿੰਦੇ ਬਚ ਗਏ ਹੋ। ਚਲੋ ਜੀ, ਮਾਲਕ ਦੇ ਬਚਾ ਤਾਂ ਵਧੀਆ ਹੋ ਗਿਆ। ਚਲੋ ਜਿੰਨਾ ਹੋਰ ਅਕਾਲ ਪੁਰਖ ਨੇ ਬਚਾਇਆ। ਉਹ ਅਕਾਲ ਪੁਰਖ ਬਚਾਉਣ ਵਾਲਾ ਹੈ। ਕੀ ਹੈ ਵੀਰੇ? ਅਕਾਲ ਪੁਰਖ ਰੱਬ ਹੀ ਰਾਖਾ ਹੈ। ਜਦੋਂ ਫਿਰ ਰੱਬ ਦਾ ਸਹਾਰਾ ਹੀ ਹੁੰਦਾ, ਜਦੋਂ ਕੁਛ ਨਾ ਰਹਿ ਜੇ ਉਦੋਂ ਰੱਬ ਦਾ ਸਹਾਰਾ ਹੀ ਹੁੰਦਾ ਹੈ। ਬੰਦਾ ਕੌਣ ਹੁੰਦਾ ਹੈ? ਰੱਬ ਹੀ ਪ੍ਰਮਾਤਮਾ ਹੀ ਹੈ। ਬਾਕੀ ਜਿੰਨੇ ਜੋਗੇ ਹੈਗੇ ਸਰਕਾਰ ਸਾਥ ਦਿੰਦੀ ਹੈ। ਸਵੇਰੇ ਆਏ ਨੇ, ਪ੍ਰਸ਼ਾਸਨ ਆਇਆ ਸਵੇਰੇ, ਸਰਕਾਰ ਸਾਥ ਦਿੰਦੀ ਹੈ, ਕੋਈ ਗੱਲ ਨਹੀਂ। ਦੇਖੋ ਜੀ, ਇੱਥੇ ਪਾਰਟੀਬਾਜ਼ੀ ਵਾਲਾ ਕੋਈ ਕੰਮ ਨਹੀਂ ਹੈਗਾ। ਕੋਈ ਕੰਮ ਨਹੀਂ ਹੈਗਾ। ਜੋ ਵੀ ਕੰਮ ਹੈ ਸਰਕਾਰ ਚਲੋ ਸਾਥ ਦੇ ਰਹੀ ਹੈ। ਜਿੰਨਾ ਕੁ ਸਾਥ ਦੇਣਾ ਉਹ ਸਰਕਾਰ ਦੇ ਰਹੀ ਹੈ। ਠੀਕ ਹੈ ਜੀ, ਇਹ ਨਹੀਂ ਸਰਕਾਰ ਸਾਥ ਦੇ ਰਹੀ। ਸਵੇਰੇ ਆਏ ਨੇ, ਆ ਟਿੱਪਰ ਉਹਨਾਂ ਦੇ ਇਕੱਲੇ ਹੀ ਆਏ ਨੇ। ਸਰਕਾਰ ਸਾਥ ਦਿੰਦੀ ਹੈ। ਜਿੰਨੇ ਪਿੰਡਾਂ ਦੇ ਲੋਕ ਵੀ ਸਾਥ ਦੇ ਰਹੇ, ਨਾਲ ਦੇ ਪਿੰਡਾਂ ਵਾਲੇ ਵੀ ਬਹੁਤ ਆ ਰਹੇ ਵੀਰੇ। ਹਾਂ, ਬਾਕੀ ਮਾਲਕ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਜੀ, ਜੇ ਇਹੀ ਪਿੰਡ ਆਪਣਾ ਮੇਰਾ ਪਹਿਲਾਂ ਜਾਗਿਆ ਹੁੰਦਾ, ਜਿਹੜੇ ਉਹ ਬੰਦ ਸੀਗੇ ਮਿੱਟੀ ਸਾਰਾ ਪਿੰਡ ਰਲ ਕੇ ਪਾਉਂਦਾ। ਜੇ ਸਰਕਾਰ ਵੀ ਪਹਿਲਾਂ ਜਾਗੀ ਹੁੰਦੀ ਫੇਰ ਵੀ ਨਹੀਂ ਸੀ ਬੰਨ ਤਾਂ ਟੁੱਟਣਾ। ਹਾਂ ਕੀ ਹੁੰਦਾ, ਸਰਕਾਰ ਦਾ ਉਹ 'ਚ ਕੋਈ ਦੋਸ਼ ਨਹੀਂ ਹੈ ਜੀ। ਸਰਕਾਰਾਂ ਆਉਣੀਆਂ ਜਾਣੀਆਂ ਚੀਜ਼ਾਂ ਰਹਿੰਦੀਆਂ। ਅੱਜ ਅਕਾਲੀ ਆ ਗਏ, ਕੱਲ ਨੂੰ ਆਮ ਵਾਲੇ ਆ ਗਏ, ਪਰਸੋਂ ਕਾਂਗਰਸ ਆ ਗਈ। ਇਸ ਤਰ੍ਹਾਂ ਹੁੰਦਾ ਜੀ ਇਹ। ਕਿਉਂਕਿ ਇਜਲਾਸ ਸੱਦਿਆ ਗਿਆ, ਇਜਲਾਸ ਦੇ ਵਿੱਚ ਸ਼੍ਰੋਮਣੀ ਕਮੇਟੀ ਤੇ ਦਾੜਿਆਂ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਹੋਈ। ਕੋਈ ਗੱਲ ਨਹੀਂ ਹੋਈ। ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ, ਪਰ ਅਸੀਂ ਕਿਉਂਕਿ ਪੰਜਾਬ ਦੇ ਪਾਣੀ ਡੁੱਬਦੇ ਨੇ, ਪੰਜਾਬ ਦੇ ਪਾਣੀ ਹੜ੍ਹਾਂ ਦੇ ਲਈ ਮਿਲਦੇ ਨੇ। ਰਿਪੇਰੀਆਂ ਲਾ ਦੀ ਕਿਤੇ ਕੋਈ ਗੱਲ ਹੀ ਨਹੀਂ ਹੁੰਦੀ। ਅੱਜ ਦੱਸੋ, ਪੰਜਾਬ ਦਾ ਪਾਣੀ ਇਕੱਲਾ ਪੰਜਾਬ ਚੱਲ ਰਿਹਾ। ਪੰਜਾਬ ਹੀ ਚੱਲ ਰਿਹਾ ਜੀ। ਸਾਰੀ ਪੰਜਾਬ, ਜਿੰਨੀ ਪੰਜਾਬ ਨੂੰ ਮਾਰ ਹੈ ਉਨੀ ਕਿਸੇ ਏਰੀ ਮੰਨ ਲੈ ਵੀ ਮਾਰ ਨਹੀਂ ਹੈਗੀ। ਨਾ ਹਰਿਆਣੇ 'ਚ ਮਾਰ ਹੈ ਇੰਨੀ, ਬਿਲਕੁਲ ਪੰਜਾਬ ਦੇ ਵਿੱਚ ਮਾਰ ਹੈ। ਜੋ ਸਰਕਾਰਾਂ ਦਾ ਉਦੋਂ ਦਾ ਆਂਦੇ ਨੇ ਦਿਓ ਸਾਨੂੰ ਪਾਣੀ, ਜਦੋਂ ਡੋਬਾ ਹੁੰਦਾ ਉਦੋਂ ਤੁਸੀਂ ਚੱਲੋ, ਪੰਜਾਬ ਚੱਲੇ। ਮੇਰਾ ਪਿੰਡ ਸਾਰਾ ਸਾਬਤ ਖੜਾ ਹੈ ਜੀ ਇੱਥੇ। ਇਹੀ ਪਿੰਡ ਜੇ ਪਹਿਲਾਂ 1-2 ਦਿਨ ਪਹਿਲਾਂ ਜਾ ਕੇ ਨਾਲੀ ਵਾਲੇ ਬੰਨੇ ਤੇ ਪਹੁੰਚਿਆ ਹੁੰਦਾ ਤਾਂ ਇੱਥੋਂ ਤੱਕ ਨੌਬਤ ਨਹੀਂ ਸੀ ਆਉਂਦੀ ਜੀ। ਪ੍ਰਸ਼ਾਸਨ ਨਹੀਂ, ਐਮਐਲਏ ਸਾਹਿਬ ਆਏ ਨੇ, ਖੁਦ ਆਏ ਨੇ। ਐਮਐਲਏ ਸਾਹਿਬ ਆ ਜਾਓ ਜੀ। ਗੁਰਪ੍ਰੀਤ ਸਿੰਘ ਬਣਾਵਾਲੀ ਆਏ ਨੇ, ਪਹਿਲਾਂ ਸਵਾਗਤ ਆ ਜੀ ਤੁਹਾਡਾ। ਹਾਂਜੀ। ਬਰੇਤੀ ਬੜੀ ਮਹਿੰਗੀ ਹੋਈ ਆ, ਤੁਸੀਂ ਬਰੇਤੀ ਦੇ ਟਿੱਪਰ ਲਹਾਉਣੇ ਸ਼ੁਰੂ ਕਰਤੇ ਆ। ਅਸੀਂ ਤੁਹਾਡੇ ਨਾਲ ਸ਼ੁਰੂਆਤੀ ਇੱਥੋਂ ਕਰ ਲੈਂਦੇ ਆ। ਕਿੰਨਾ ਕੁ ਇਲਾਕੇ ਦਾ ਦੌਰਾ ਕਰਕੇ ਆਓ, ਨੁਕਸਾਨ ਕਿੰਨਾ ਕੁ ਹੋਇਆ? ਦੇਖੋ, ਰਾਤ ਇਹ ਬੰਨ ਬ੍ਰੇਕ ਹੋਇਆਗਾ, ਇਹਨੂੰ ਅਸੀਂ ਇੱਥੋਂ ਬੰਨਿਆਗਾ। ਪਿੱਛੋਂ ਹਜੇ ਤਾਈਂ ਜਿੱਥੋਂ ਤਾਈਂ ਲਾ ਕੇ ਭਗਵਾਨਪੁਰ ਹੀਂਗਣੇ ਤੋਂ ਡੁੰਬ ਤੋਂ ਲੈ ਕੇ ਹਜੇ ਤਾਈਂ ਅਸੀਂ ਸੇਫ ਹਾਂ। ਪਰ ਸਮੱਸਿਆ ਇਹ ਆ ਕਿ ਜਿਹੜਾ ਪਾਣੀ ਉਤਰਨ ਦਾ ਨਾਂ ਨਹੀਂ ਲੈ ਰਿਹਾ। ਕੱਲ ਨਾਲੋਂ ਪਾਣੀ ਅੱਜ ਫੇਰ 4 ਇੰਚ ਅੱਗੇ ਉੱਪਰ ਗਿਆਗਾ, ਜਿਹੜਾ ਇਹਦਾ 22 ਫੁੱਟ ਡੇਂਜਰ ਜ਼ੋਨ ਹੈਗਾ। ਪਰ 22 ਦੀ ਬਜਾਏ ਪਾਣੀ ਹੁਣ 25 ਤੇ ਚੱਲ ਰਿਹਾਗਾ, ਤੇ ਅੱਗੇ 21 ਤੇ ਬਰੀਚ ਹੁੰਦੀ ਤੇ 4 ਫੁੱਟ ਉੱਪਰ ਚੱਲ ਰਿਹਾਗਾ। ਤਾਂ ਸਾਡੀ ਕੋਸ਼ਿਸ਼ ਸਾਰੇ ਨਗਰ ਨੂੰ ਲੱਗੇ ਪਏ ਆ, ਪਿੰਡ ਵਾਸੀ ਰਾਤ ਦੇ ਵੀ ਅਸੀਂ ਇੱਥੇ ਆ। ਤਾਂ ਹੁਣ ਅਸੀਂ ਜੇ ਇੱਥੋਂ ਮਿੱਟੀ ਨਹੀਂ ਮਿਲਦੀ, ਅਸੀਂ ਟਿੱਪਰ ਤੱਕ ਮੰਗਾ ਲਿਆ ਕਿ ਕਿਸੇ ਨਾ ਤਰੀਕੇ ਨਾਲ ਪਿੰਡਾਂ ਨੂੰ ਡੁੱਬਣੋਂ ਬਚਾਇਆ ਜਾਵੇ। ਹਰ ਸੰਭਵ ਰਾਤ ਦੇ ਇਹਨਾਂ ਨੂੰ ਪੁੱਛ ਲਓ, ਪ੍ਰਸ਼ਾਸਨ ਵੱਲੋਂ ਅਸੀਂ ਲੱਗੇ ਪਏ ਆਂਗੇ। ਇੱਥੋਂ ਹੀ ਨਹੀਂਗਾ, ਸਾਰੇ ਦੇ 1-1 ਫੁੱਟ ਬੰਨ ਜਿਹੜਾ ਹੈਗਾ ਰੋਜ਼ ਅਸੀਂ ਉੱਚਾ ਚੱਕਦੇ ਤੇ ਪਾਣੀ ਉੱਪਰ ਵੱਧ ਰਿਹਾ। ਪਰ ਗੁਰੂ ਦੀ ਕਿਰਪਾ ਨਾਲ ਜਿਹੜੀ ਆਹ ਬਰੀਚ ਹੋਈ ਹੈਗੀ, ਜਿਹੜੀ ਇਹ ਵੀ ਹਰਿਆਣੇ ਦਾ ਇੱਥੇ ਇੱਕ ਪਾਰਟ ਹੈਗਾ, ਉਹ ਉੱਥੋਂ ਪਾੜ ਪਿਆਗਾ। ਉਹ ਪਾੜ ਪੈਣ ਕਰਕੇ ਸਾਨੂੰ ਇਹ ਦਿੱਕਤ ਦਾ ਸਾਹਮਣਾ ਕਰਨਾ ਪਿਆ। ਅਰਦਾਸ ਕਰਦੇ ਆ, ਦੇਖੋ ਕੁਦਰਤ ਦਾ ਕਹਿਰ ਆ, ਪਰ ਸਾਡੇ ਵੱਲੋਂ ਹਰ ਕੋਸ਼ਿਸ਼ ਜਾਰੀ ਹੈ। ਐਮਐਲਏ ਸਾਹਿਬ, ਇਹ ਵੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਸਰਕਾਰ ਆ, 92 ਵਿਧਾਇਕੋਂ ਬਹੁਤ ਸੰਮਤੀ ਦੇ ਨਾਲ ਤੁਹਾਡੀ ਸਰਕਾਰ ਬਣੀ ਆ। ਸਵਾਲ ਇਹ ਖੜੇ ਹੁੰਦੇ ਨੇ ਕਿ ਕਹਿੰਦੇ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ, ਜਦੋਂ ਸੋਕਾ ਪੈਂਦਾ ਉਦੋਂ ਪੰਜਾਬ ਚੱਲਦਾ, ਉਦੋਂ ਦੂਜੀਆਂ ਸਟੇਟਾਂ ਨੂੰ ਪਾਣੀ ਚਾਹੀਦਾ ਹੁੰਦਾ।
ਜਦੋਂ ਹੜ੍ਹਾਂ ਦੀ ਮਾਰ ਪੈਂਦੀ ਆ ਉਦੋਂ ਦੂਜੀਆਂ ਸਟੇਟਾਂ ਵਾਸਤੇ ਨਹਿਰਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਜਾਂਦੀਆਂ। ਇਹ ਸਵਾਲ ਖੜੇ ਹੁੰਦੇ ਨੇ। ਤੁਹਾਡੀ ਸਰਕਾਰ ਆ ਇਸ ਵਾਰ ਕਾਫੀ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਦੂਸਰੇ ਲੋਕ ਨੇ ਉਹਨਾਂ ਨੇ ਵੀਡੀਓ ਪਾਈਆਂ ਨੇ, ਕਹਿੰਦੇ ਆ ਦੇਖੋ, ਕਹਿੰਦੇ ਆ ਨਹਿਰਾਂ ਸੁੱਕੀਆਂ ਪਈਆਂ, ਰਾਜਸਥਾਨ ਫੀਡਰ ਤੇ ਰਾਜਸਥਾਨ ਕਨਾਲ। ਦੇਖੋ ਹਰ ਇੱਕ ਬੰਦਾ ਇੰਜੀਨੀਅਰ ਬਣ ਜਾਂਦਾ। ਜਿਹੜੀ ਇਹ 'ਚ ਸਿਲਟ ਆ ਰਹੀ ਆ, ਤੁਹਾਨੂੰ ਪਤਾ ਜਿਹੜਾ ਪਾਣੀ ਆ ਇਹ ਸਿਲਟ ਵਾਲਾ, ਤੇ ਕਿਸੇ ਵੀ ਨਹਿਰ 'ਚ ਚਾਹੇ ਪੰਜਾਬ ਦੀ ਛੱਡੋਗੇ, ਜੇ ਸਿਲਟ ਭਰ ਗਈ ਤਾਂ ਉਸ ਤੋਂ ਬਾਅਦ ਸਾਰੀਆਂ ਨਹਿਰਾਂ ਦੀ ਸਫਾਈ ਕਰਨ ਤਾਂ 2 ਸਾਲ ਲੱਗ ਜਾਣਗੇ। ਕੌਣ ਕਰੂਗਾ ਇਹਨੂੰ ਸਫਾਈ ਨੂੰ? ਸਿਲਟ ਕਰਕੇ ਨਹਿਰਾਂ ਬੰਦ ਕੀਤੀਆਂ ਹੋਈਆਂ, ਇਹਨੂੰ ਆਪਦੇ ਘਰੇ ਬੈਠ ਕੇ ਵਿਚਾਰਧਾਰਾ ਦੇਣ ਵਾਲੇ ਤਾਂ ਬਹੁਤ ਲੋਕ ਨੇ। ਜਿਹੜੇ ਪਰ ਇੰਜੀਨੀਅਰ ਨੇ ਸਾਡੇ ਕ੍ਰਿਸ਼ਨ ਕੁਮਾਰ ਜੀ ਆ, ਪੰਜਾਬ ਦੇ ਮੰਨੇ ਹੋਏ ਇਮਾਨਦਾਰ ਸੈਕਟਰੀ ਆ ਜਿਹੜੇ ਜਲ ਸਰੋਤ ਵਿਭਾਗ ਦੇ, ਉਹ ਕੋਈ ਛੋਟੇ ਮੋਟੇ ਤਾਂ ਨਹੀਂ। ਉਹਨੂੰ ਸਾਰੇ ਇਹ ਬੁੱਧੀਜੀਵੀ ਉਹਨਾਂ ਨੂੰ ਕਹਿੰਦੇ ਆ ਕਿ ਇਮਾਨਦਾਰ ਨੇ। ਹਰ ਗੱਲ ਨੂੰ ਸਰਕਾਰ ਤੇ ਨਾ ਸੁੱਟੋ, ਲੋਕਾਂ ਨੂੰ ਪੁੱਛੋ। ਅਸੀਂ ਤਾਂ ਹੁਣ ਆਏ ਆ ਤੇ ਜਿਹੜੇ ਸਾਡੇ ਤੇ ਸਵਾਲ ਠਾ ਰਹੇ ਹੈਗੇ, ਕਦੇ ਜਾ ਕੇ ਰਾਜ ਸਭਾ 'ਚ ਰਹੇ ਆ, ਉੱਥੇ ਲੋਕ ਸਭਾ 'ਚ ਰਹੇ ਆ, 14 ਸਾਲ MP ਰਹੇ ਆ, ਕਦੇ ਘੱਗਰ ਬਾਰੇ ਗੱਲ ਕੀਤੀ ਹੈ? ਮੈਂ ਘੱਗਰ ਦੀ ਆਵਾਜ਼ ਠਾ ਕੇ ਘੱਗਰ ਦੀ ਕਮੇਟੀ ਬਣਾਈ। ਮੈਂ ਬਾਕੀ ਕਹਿਣਾ ਕਿ ਅਸੀਂ 10 ਮਹੀਨੇ ਦੇ ਕੈਮੀਕਲ ਵਾਲੇ ਪਾਣੀ ਨਾਲ ਮਰਦੇ ਆ, 2 ਮਹੀਨੇ ਅਸੀਂ ਪਾਣੀ ਦੇ ਸੋਕੇ ਨਾਲ ਮਰਦੇ ਆ। ਪਰ ਜ਼ਿੰਮੇਵਾਰੀ ਅੱਜ ਸਾਡੇ ਤੇ ਸੁੱਟਣ ਦੀ ਬਜਾਏ ਅਸੀਂ ਤਾਂ ਜਿਹੜੇ ਯਤਨ ਕਰੀ ਜਾਂਦੇ ਆ, ਇਹਨਾਂ ਨੂੰ ਪੁੱਛ ਲਓ 30 ਸਾਲ ਇਹ ਪਾਣੀ ਨਹੀਂ ਆਇਆ, 30 ਸਾਲ ਬਾਅਦ ਆਇਆ, ਪਰ ਹਜੇ ਵੀ ਅਸੀਂ 25 ਫੁੱਟ ਤੇ ਚੱਲਣ ਤੋਂ ਬ੍ਰੇਕ ਨਹੀਂ ਹੋਣ ਦਿੱਤਾ। ਪਰ ਜਿਹੜੇ ਨੇ ਆਪਣੇ ਨੇ, ਜਿਹਦੇ ਆ ਸਵਾਲ ਆ, ਲੋਕਤੰਤਰ ਆ, ਹਰੇਕ ਨੂੰ ਆਪਦੀ ਗੱਲ ਕਹਿਣ ਦਾ ਹੱਕ ਆ। ਪਰ ਟੈਕਨੀਕਲੀ ਉਹਦਾ ਕੀ ਪੁਆਇੰਟ ਆ, ਉਹ ਜਾ ਕੇ ਮੈਂ ਕਹਿੰਦਾ ਇੱਕ ਪਾਸੇ ਅਸੀਂ ਕਹਿੰਦੇ ਕ੍ਰਿਸ਼ਨ ਕੁਮਾਰ ਜੀ ਇਮਾਨਦਾਰ ਅਫਸਰ ਆ, ਸਾਰੇ ਕਹਿੰਦੇ ਆ, ਤੇ ਟੈਕਨੀਕਲੀ ਉਹਨਾਂ ਨੇ ਸੋਚਣਾ ਗਾ ਜੇ ਅਸੀਂ ਨਹਿਰਾਂ 'ਚ ਸਿਲਟ ਭਰਤੀ, ਪਾਣੀ ਰੁਕ ਗਿਆ ਤੇ ਫਿਰ ਸਾਨੂੰ ਪੀਣ ਵਾਲਾ ਪਾਣੀ ਵੀ ਚਾਹੀਦਾ ਹੋਊ, ਫਸਲਾਂ ਨੂੰ ਵੀ ਪਾਣੀ ਚਾਹੀਦਾ ਹੋਊ, ਤੇ ਉਹ ਨਹਿਰਾਂ 'ਤੇ ਸਿਲਟ ਕੱਢਣ ਤੇ ਕਿੰਨਾ ਟਾਈਮ ਲੱਗੂਗਾ ਤੁਸੀਂ ਦੇਖ ਲਓ। MLA ਸਾਹਿਬ, ਤੁਸੀਂ ਕਿਹਾ ਕਿ ਸਿਲਟ ਕੱਢਣ ਤੇ ਬਹੁਤ ਟਾਈਮ ਲੱਗੂਗਾ, ਪਰ ਜਦੋਂ ਮੁੱਖ ਮੰਤਰੀ ਸਾਹਿਬ ਰਾਜਸਥਾਨ 'ਚ ਜਾਂਦੇ ਨੇ ਉਦੋਂ ਕਹਿੰਦੇ ਨੇ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਰਾਜਸਥਾਨ ਦੇ ਵਿੱਚ ਜਦੋਂ ਸਪੀਚ ਹੁੰਦੀ ਆ ਉਦੋਂ ਕਹਿੰਦੇ ਨੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ, ਤੇ ਬਾਅਦ ਦੇ ਵਿੱਚੋਂ ਹੜ੍ਹ ਆਉਂਦੇ ਨੇ, ਹੜ੍ਹਾਂ ਦੀ ਮਾਰ ਪੰਜਾਬ ਨੂੰ ਪੈ ਜਾਂਦੀ ਆ। ਤੇ ਇਹੀ ਤਾਂ ਅਸੀਂ ਕਹਿੰਦੇ ਆ ਵੀ ਜੇ ਰੁਪਈਆਂ ਲਾ ਮੁਤਾਬਕ ਹੱਕ ਸਾਡਾ ਗਾ। ਟੇਲਾਂ ਤੱਕ ਪਾਣੀ ਰਾਜਸਥਾਨ ਨੂੰ ਗਲਤ ਨਾ ਗੱਲ ਕਰੋ, ਟੇਲਾਂ ਤੱਕ ਪਾਣੀ ਰਾਜਸਥਾਨ ਨਹੀਂ ਪਹੁੰਚਾਇਆ, ਟੇਲਾਂ ਤੱਕ ਪਾਣੀ ਇੱਥੇ ਪਹੁੰਚਾਇਆ। ਇਹਨੂੰ ਗੱਲ ਨੂੰ ਗੋਲ ਮੋਲ ਨਾ ਕਰੋ, ਲੋਕਾਂ ਤੋਂ ਪੁੱਛ ਲਓ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਹਾਂ ਤੁਸੀਂ ਦੱਸ ਦਿਓ, ਇਹਨਾਂ 'ਚ ਤੁਹਾਨੂੰ ਗੱਲ ਰਿੜਕੇ ਜੋ ਕੁਛ ਉੱਥੇ ਹੋਣਾ ਨਹੀਂਗਾ, ਆਪਦੀ ਗੱਲ ਨਾ ਕਰੋ। ਇਹ ਵੀ ਤੁਹਾਡੇ ਤੇ ਵੀ ਗੱਲ, ਮੇਰੀ ਗੱਲ, ਮੇਰੀ ਇੱਕ ਮਿੰਟ, ਲੋਕਾਂ ਤੋਂ ਜਵਾਬ ਲੈ ਰਹੇ ਆ ਸਵੇਰ ਤੋਂ। ਦੇਖੋ MLA ਸਾਹਿਬ, ਦੇਖੋ ਮੇਰੀ ਗੱਲ ਸੁਣੋ, ਅਸੀਂ ਚੱਲੇ ਹੋਏ ਆ। ਇੱਕ ਮਿੰਟ ਜੀ, ਤੁਸੀਂ MLA ਨਾਲ ਗੱਲ ਕਰ ਲੈਣ ਦਿਓ ਸਾਨੂੰ। MLA ਸਾਹਿਬ, ਇੱਕ ਗੱਲ ਹੋਰ ਕਰਨੀ ਸੀ ਤੁਹਾਡੇ ਨਾਲ। ਵੈਸੇ ਤੁਸੀਂ ਜਾ ਰਹੇ ਹੋ, ਉਹ ਤੁਹਾਡੀ ਇੱਛਾ ਹੈਗੀ, ਪਰ ਅਸੀਂ ਗੱਲ ਆ ਜਿਹੜੀ ਉਹ ਕਰਨੀ ਸੀਗੀ, ਕਿਉਂਕਿ ਸਰਕਾਰ ਦੇ ਉੱਪਰ ਇਹ ਸਵਾਲ ਬੜੇ ਖੜੇ ਹੁੰਦੇ ਨੇ। ਬਾਈ ਕਹਿੰਦੇ ਕਿ ਫੋਟੋ ਕਰਾਉਣ ਆ ਜਾਂਦੇ ਨੇ, ਇਹ ਸਵਾਲ ਖੜੇ ਹੁੰਦੇ ਨੇ। ਕੀ ਪਤਾ ਭਰਾਵਾ, ਸਾਨੂੰ ਤਾਂ ਇਹ ਜਿਹੀਆਂ ਗੱਲਾਂ ਨਹੀਂ ਕਰਦੇ। ਹੁਣ ਅਸੀਂ ਤਾਂ ਪਿੰਡ ਝੰਡਾ ਕਲਾਂ ਤੋਂ ਆਏ ਆ, ਇੱਥੇ ਦੇਖਣ ਵੀ ਕੀ ਹਾਲਾਤ ਏ, ਬੰਨਿਆਂ ਤੇ ਕਈਆਂ ਨਾਲ ਅੱਗੇ ਬਣਾਉਂਦੇ ਫਿਰੇ ਆ। ਹੁਣ ਵੀ ਆਨੇ ਆ ਵੀ ਜੇ ਗੱਲ ਹੈਗੀ ਸਾਨੂੰ ਤਾਂ ਵਰਤ ਲਓ, ਜਿੱਥੇ ਕੰਮ ਦੀ ਲੋੜ ਹੈ ਅਸੀਂ ਤਿਆਰ ਬੈਠੇ ਆ। ਤੇ ਠੀਕ ਹੈ, ਆਈ ਸਾਡਾ ਤਾਂ ਵੀ ਮਹਾਰਾਜ ਕਰੇ ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਲਵੇ ਪਾਣੀ ਤੇ ਕੋਈ ਹੋਵੇ। ਇਹਨਾਂ ਸਰਕਾਰਾਂ ਨੇ ਤਾਂ ਇੱਕ ਦੂਜੇ ਤੇ ਦੋਸ਼ ਲਾਈ ਜਾਣੇ ਨੇ, ਅਸੀਂ ਤਾਂ ਇਹ ਕਹਿੰਦੇ ਆ। ਅਸੀਂ ਗੱਲ ਕਰਾਂਗੇ ਉਹ ਬੰਦਿਆਂ ਦੇ ਨਾਲ ਜਿਹੜੇ MLA ਸਾਹਿਬ ਚਲੇ ਗਏ। ਹੁਣ ਤੁਸੀਂ ਸਾਨੂੰ ਪੂਰੀ ਦੱਸ ਦਿਓ ਗੱਲ। MLA ਸਾਹਿਬ ਚਲੇ ਗਏ, ਤੁਸੀਂ ਵਿੱਚੋਂ ਬੋਲੇ ਹੋ, ਤੁਸੀਂ ਹੁਣ ਸਾਨੂੰ ਪੂਰੀ ਗੱਲ ਦੱਸ ਦਿਓ। ਇਹਨਾਂ ਬਾਰੇ ਦੱਸ ਦਿਓ। ਇਹਨਾਂ ਬਾਰੇ ਦੱਸਾਂਗੇ। ਅਸੀਂ MLA ਸਾਹਿਬ ਨਾਲ ਗੱਲ ਕਰ ਰਹੇ ਸੀ, ਤੁਹਾਡੇ ਲਈ ਅਸੀਂ ਆਏ ਆ। ਦੇਖਿਆ, ਇੱਕ ਮਿੰਟ ਨਹੀਂ, ਮੇਰੀ ਸੁਣੋ ਗੱਲ ਪਹਿਲਾਂ। ਜਿੰਨੀ ਕੋਈ ਵੀ ਟੈਲ ਹੈ, ਜਿੰਨਾ ਟੈਲ ਦਾ ਪਾਣੀ ਹੈ ਸਾਰਾ ਆਮ ਆਦਮੀ ਪਾਰਟੀ ਸਰਕਾਰ 'ਚ ਆਇਆ। MLA ਗੁਰਪ੍ਰੀਤ ਸਿੰਘ ਬਣਾਲੀ ਨੇ ਇਹਨਾਂ ਨੇ ਪਾਣੀ ਭੇਜਿਆ। ਕਾਲੀਆਂ ਨੇ, ਕਾਂਗਰਸ, ਮੈਂ ਵੀ ਖੁਦ ਕਾਲੀ ਰਿਹਾ, ਪਹਿਲਾਂ ਮੈਂ ਕੱਟੜ ਕਾਲੀ ਸੀ। ਠੀਕ ਹੈ ਜੀ, ਹਰ ਇੱਕ ਬੰਦਾ ਹੁਣ ਆਪਦੀ ਮੰਨ ਲਓ ਵੀ ਪਾਰਟੀ ਨੂੰ ਛੱਡ ਕੇ। ਮੇਰਾ ਸਵਾਲ ਨਹੀਂ ਤੁਸੀਂ ਸਮਝੇ, ਮੈਂ ਇਹ ਸਵਾਲ ਕਰਿਆ ਸੀ MLA ਸਾਹਿਬ ਚਲੇ ਗਏ ਨੇ, ਚਲੋ ਪਤਾ ਨਹੀਂ ਕਿਉਂ ਭੱਜ ਗਏ ਨੇ, ਸਾਡੇ ਸਵਾਲਾਂ ਤੋਂ ਭੱਜ ਗਏ ਨੇ ਜਾਂ ਅਸੀਂ ਅੱਗੇ ਵਧਣਾ ਸੀ। ਠੀਕ ਆ, ਮੈਂ ਇੱਕ ਮਿੰਟ ਬਾਈ, ਤੁਹਾਡੀ ਗੱਲ ਦੇ ਵਿੱਚ ਡੱਕਾ ਤੰਤ ਨਹੀਂ ਹੁੰਦਾ, ਮੈਂ ਤੁਹਾਨੂੰ ਕਹਾਂ ਤਾਂ ਠੀਕ ਆ ਨਾ। ਇਹਨਾਂ ਬੰਨੀ ਕੈਮਰਾ ਘੁਮਾ ਦੇ, ਇਹਨਾਂ ਦੀ ਗੱਲ ਦੇ ਵਿੱਚ ਡੱਕਾ ਤੰਤ ਨਹੀਂ ਹੁੰਦਾ, ਕਿਉਂਕਿ ਵਿੱਚ ਆ ਕੇ ਆਦਾ ਘੋੜਾ ਦੱਬਣਾ ਸ਼ੁਰੂ ਕਰ ਦਿੰਦੇ ਨੇ। ਬਾਈ ਤੁਹਾਡਾ ਏਰੀਆ ਡੁੱਬ ਰਿਹਾ ਜੀ, ਕੀ ਤੁਹਾਨੂੰ ਅੱਜ ਪਾਰਟੀ ਬਾਜੀ ਪਿਆਰੀ ਆ ਜਾਂ ਏਰੀਆ ਪਿਆਰਾ, ਇਹ ਦੱਸ ਦਿਓ। ਏਰੀਆ ਪਿਆਰਾ ਜੀ ਸਾਡੇ ਲਈ। MLA ਸਾਹਿਬ ਕੈਮਰਾਮੈਨ ਇੱਧਰ ਦਿਖਾਵੇ, ਟਿੱਪਰ ਬਠਿੰਡੇ ਤੋਂ ਆ ਰਹੇ ਨੇ ਸਾਡੇ ਕੋਲੇ। ਉਹਦਾ ਜ਼ਿੰਮੇਵਾਰੀ ਬਣਦੀ ਆ, ਮੇਰੀ ਗੱਲ ਸੁਣੋ, ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ।
ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਐਮਐਲਏ ਸਾਹਿਬ ਸਰਕਾਰ ਸਾਡਾ ਏਰੀਆ ਬਚਾਉਣ ਦੀ ਹਰ ਯਤਨ ਦੇ ਨਾਲ ਸਾਡੇ ਨਾਲ ਮੋਢਾ ਲਾ ਕੇ ਮੋਢਾ ਖੜੀ ਹੋਈ ਆ। ਪ੍ਰਸ਼ਾਸਨ ਸਾਡੇ ਨਾਲ ਪਹਿਲੇ ਦਿਨ ਤੋਂ ਤੁਰਿਆ। ਐਨਡੀਆਰਐਫ ਟੀਮਾਂ ਸਾਡੇ ਲਈ ਮੰਗਾ ਲੀਆਂ ਨੇ। ਸਾਡੇ ਲਈ ਤੁਸੀਂ ਗੱਲ ਕਰਦੇ ਹੋ ਸਵਾਲ ਸੋਕੇ ਦੀ, ਅਸੀਂ 25 ਸਾਲ ਜਨਰੇਟਰ ਚਲਾ ਕੇ ਆਪਦੀ ਨਰਮੇ ਦੀ ਫਸਲ ਭਰਦੇ ਆਏ ਆ। ਸਾਨੂੰ ਪੁੱਛ ਰਿਹਾ ਬਾਈ ਤੁਸੀਂ ਸਵਾਲ ਕੀਤਾ, ਮੈਂ ਉਹੀ ਪੁੱਛ ਰਿਹਾ ਵੀ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ, ਜਦੋਂ ਪੰਜਾਬ ਸੋਕੇ ਦੇ ਜਦੋਂ ਪੰਜਾਬ ਸੋਕੇ ਦੇ ਨਾਲ ਮਰਦਾ ਉਦੋਂ ਪੰਜਾਬ ਦੇ ਵਿੱਚ ਪਾਣੀ ਕਿਉਂ ਨਹੀਂ ਆਉਂਦਾ? ਇਹ ਪੰਜਾਬ ਸਰਕਾਰ ਦਾ ਪਾਣੀ ਨਹੀਂ ਹੈ, ਇਹ ਕੋਈ ਐਮਐਲਏ ਦਾ ਪਾਣੀ ਨਹੀਂ ਹੈ, ਇਹ ਹਿਮਾਚਲ ਤੋਂ ਪਾਣੀ ਆਇਆ ਹੋਇਆ। ਇਹ ਪੌਂਗ ਡੈਮ ਪਹਿਲਾਂ ਕਿਉਂ ਨਹੀਂ ਖੋਲ੍ਹੇ ਗਏ? ਇੱਕ ਮਹੀਨਾ ਪਹਿਲਾਂ ਪਾਣੀ ਖੋਲਦੇ, ਇਹ ਪਾਣੀ ਆਰਾਮਦਾਰੀ ਨਾਲ ਅੱਗੇ ਰਾਜਸਥਾਨ ਜਾਣਾ ਸੀ। ਉਹੀ ਗੱਲ ਤਾਂ ਅਸੀਂ ਪੁੱਛ ਰਹੇ ਹਾਂ। ਖੋਲਣ ਲਈ ਇਹ ਦਿੱਲੀ ਪਾਣੀ ਭੇਜਿਆ ਜਾ ਰਿਹਾ। ਪੰਜਾਬ ਸਰਕਾਰ ਨੂੰ ਬਦਨਾਮ ਕਰਨ ਲਈ ਯਤਨ ਕੀਤੇ ਜਾ ਰਹੇ ਨੇ। ਇਹ ਜੇ ਤੁਸੀਂ ਗੱਲ ਕਰ ਟੈਲਾਂ ਦੇ ਪਾਣੀ 25 ਸਾਲ ਜਨਰੇਟਰ ਲਾ ਕੇ ਫਸਲ ਨਰਮੇ ਦੀ ਭਰਦੇ ਆਏ ਆ। ਪਹਿਲੀ ਵਾਰ ਇਹ ਹੋਇਆ ਕਿ ਪੰਜਾਬ ਸਰਕਾਰ ਦੀ ਬਦੌਲਤ ਸਾਡਾ ਪਾਣੀ ਬਿਲਕੁਲ ਆਮ ਪਹੁੰਚਿਆ। ਉਹੀ ਗੱਲ ਅਸੀਂ ਪੁੱਛ ਰਹੇ ਹਾਂ, ਉਹੀ ਗੱਲ ਅਸੀਂ ਪੁੱਛ ਰਹੇ ਹਾਂ ਕਿ ਰਿਪੇਰੀਆਂ ਲਾ ਦੀ ਗੱਲ ਆ ਜਿਹੜੀ ਉਦੋਂ ਕਿਉਂ ਨਹੀਂ ਹੁੰਦੀ ਜਦੋਂ ਪੰਜਾਬ ਦੇ ਵਿੱਚ ਸੋਕਾ ਪੈਂਦਾ? ਰਿਪੇਰੀਆਂ ਲਾ ਦੀ ਗੱਲ ਉਦੋਂ ਕਿਉਂ ਨਹੀਂ ਹੁੰਦੀ ਜਦੋਂ ਪੰਜਾਬ ਹੜ੍ਹਾਂ ਦੀ ਮਾਰ ਚੱਲਦਾ? ਉਦੋਂ ਕਿਉਂ ਨਹੀਂ ਰਿਪੇਰੀਆਂ ਲਾ ਦੀ ਗੱਲ ਹੁੰਦੀ? ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਤੁਸੀਂ ਐਮਐਲਏ ਸਾਹਿਬ ਨੇ ਅਸੀਂ ਜਵਾਬ ਲੈਣੇ ਸੀ, ਤੁਸੀਂ ਵਿੱਚ ਬੋਲਣ ਲੱਗ ਗਏ। ਐਮਐਲਏ ਸਾਹਿਬ ਨੇ ਅਸੀਂ ਪੁੱਛਣਾ ਸੀ ਕਿ ਭਾਈ ਤੁਸੀਂ ਰਾਜਸਥਾਨ ਦੇ ਵਿੱਚ ਕਹਿ ਕੇ ਆਏ ਹੋ ਕਿ ਅਸੀਂ ਰਾਜਸਥਾਨ ਦੀਆਂ ਟੇਲਾਂ ਤੱਕ ਪਾਣੀ ਪਹੁੰਚਦਾ ਕਰਤਾ। ਮੁੱਖ ਮੰਤਰੀ ਸਾਹਿਬ ਦੀ ਔਨ ਰਿਕਾਰਡਿੰਗ ਆ, ਅਸੀਂ ਉਹ ਪੁੱਛ ਕੇ ਆਏ ਆ। ਅਸੀਂ ਉਹ ਪੁੱਛਣਾ ਸੀ ਵੀ ਭਾਈ ਅੱਜ ਪੰਜਾਬ ਆ ਜਿਹੜਾ ਹੜ੍ਹਾਂ ਨਾਲ ਮਰ ਰਿਹਾ, ਰਾਜਸਥਾਨ ਦੇਖੋ ਜੀ ਪਾਣੀ ਰਾਜਸਥਾਨ ਫੀਡਰ ਰਾਜਸਥਾਨ ਕਨਾਲ ਨਹਿਰਾਂ ਸੁੱਕੀਆਂ ਪਈਆਂ ਨੇ ਜਿਹਦੇ 'ਚ ਪੂਰਾ 18,000 ਕਿਊਸਕ ਪਾਣੀ ਜਿਹੜਾ ਪੂਰਾ ਸਤਲੁਜ ਦਰਿਆ ਲੈ ਜਾਂਦੀਆਂ ਉਹ ਰੋੜ ਕੇ। ਅਸੀਂ ਉਹੀ ਗੱਲ ਪੁੱਛਣੀ ਆ। ਸੀਐਮ ਸਾਹਿਬ ਦਾਵਾ ਕਰਦੇ ਆ ਸੀਐਮ ਸਾਹਿਬ ਜੀ ਜੋ ਐਸਵਾਈਐਲ ਦਾ ਪਾਣੀ ਅਸੀਂ ਲੈਣਾ ਹੈ। ਇਹ ਹਰਿਆਣਾ ਸਰਕਾਰ ਹਮੇਸ਼ਾ ਦਾਵਾ ਕਰਦੀ ਆਈ ਆ, 25 ਸਾਲਾਂ ਤੋਂ ਦਾਵਾ ਕਰਦੀ ਆ ਰਹੀ ਅਸੀਂ ਐਸਵਾਈਐਲ ਦਾ ਪਾਣੀ ਲੈ ਕੇ। ਹੁਣ ਕਿਉਂ ਨਹੀਂ ਹਰਿਆਣਾ ਸਰਕਾਰ ਅੱਗੇ ਆ ਰਹੀ? ਅੱਜ ਤੁਸੀਂ ਐਮਐਲਏ ਸਾਹਿਬ ਦੇ ਨਾਲ ਖੜੇ ਹੋ। ਇੱਕ ਮਿੰਟ, ਅੱਜ ਤੁਸੀਂ ਐਮਐਲਏ ਦੇ ਸਾਹਿਬ ਦੇ ਨਾਲ ਖੜੇ ਹੋ ਇੱਥੇ। ਕੱਲ ਨੂੰ ਜੇਕਰ ਪਾਣੀ ਪੰਜਾਬ ਦਾ ਲੁੱਟਿਆ ਜਾਂਦਾ ਫੇਰ ਕੀ ਕਰੋਗੇ? ਫੇਰ ਤੁਹਾਡਾ ਸਟੈਂਡ ਕੀ ਹੋਊਗਾ? ਪੰਜਾਬ ਦਾ ਪਾਣੀ ਹਰਿਆਣਾ ਸਰਕਾਰ ਜੇ ਸਾਹਮਣਾ ਚਾਹੁੰਦੀ ਹੈ ਪਾਣੀ ਹੁਣ ਸੰਭਾਲੇ। ਇਹ ਪਾਣੀ ਪੰਜਾਬ ਦਾ ਨਹੀਂ ਹੈ, ਇਹ ਪਾਣੀ ਹਿਮਾਚਲ ਦਾ। ਸਾਨੂੰ ਇਸ ਹੜ੍ਹ ਦੇ ਪਾਣੀ ਦੀ ਜ਼ਰੂਰਤ ਨਹੀਂ। ਸਾਨੂੰ ਜਿਹੜਾ ਹਿਮਾਚਲ ਕਹਿੰਦਾ ਸਾਨੂੰ 7% ਪਾਣੀ ਦਿਓ। ਪਾਣੀ ਹੁਣ ਲਵੇ, ਪਾਣੀ 7 ਦਾ 10 ਲਵੇ, ਆਲਾ ਪਾਣੀ ਲਵੇ ਸਾਡਾ ਆ ਰੱਖੇ ਪਾਣੀ। ਇਹ ਲਵੇ ਰਾਜਸਥਾਨ, ਇਹ ਲਵੇ ਪੀਐਮ ਮੋਦੀ ਐਸਵਾਈਐਲ ਦਾ ਪਾਣੀ। ਹੁਣ ਕਿਉਂ ਨਹੀਂ ਲੈ ਕੇ ਜਾਂਦੇ ਸਾਡਾ ਪਾਣੀ? ਇਹ ਸਾਨੂੰ ਡੋਬਣ ਦੀਆਂ ਨੀਤੀਆਂ ਨੇ। ਇਹ ਸੈਂਟਰ ਸਰਕਾਰ ਦੀਆਂ ਨੀਤੀਆਂ ਨਹੀਂ ਚੱਲਣਗੀਆਂ। ਸਾਡੀ ਪੰਜਾਬ ਸਰਕਾਰ ਸਾਡੇ ਨਾਲ ਮੋਢਾ ਲਾ ਕੇ ਮੋਢਾ ਯਤਨ ਕਰ ਰਹੀ ਹੈ। ਸੈਂਟਰ ਸਰਕਾਰ ਨੇ ਪਾਣੀ ਛੱਡਿਆ ਨਹੀਂ ਦੇਣਾ ਚਾਹੁੰਦੇ। ਇਹ ਸੈਂਟਰ ਸਰਕਾਰ ਦੀਆਂ ਸਾਰੀਆਂ ਦੇਣਾ ਭੜਕਾਊ ਹੋਊ ਵੀ ਕੀ? ਇਦੋਂ ਭੜਕਾਊ ਹੋਊ ਵੀ ਕੀ? ਜਦੋਂ ਐਮਐਲਏ ਸਾਹਿਬ ਨੂੰ ਸਵਾਲ ਕਰਨੇ ਸੀ ਉਦੋਂ ਵਿੱਚ ਬੋਲਣਾ ਸ਼ੁਰੂ ਕਰਤਾ। ਬਈ ਰਿਪੇਰੀਆਂ ਲਾ ਬਾਰੇ ਪਤਾ ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ? ਇੱਧਰ ਕੈਮਰਾ ਘੁਮਾ ਦੇ। ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ, ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਜਾਂ ਕਿਸੇ ਨੂੰ ਹੋਰ ਪਤਾ ਹੋਵੇ, ਇੱਧਰ ਵੀ ਘੁਮਾ ਦੇ ਕੈਮਰਾ। ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ ਕੀ ਆ ਤਾਂ ਅੱਜ ਅਸੀਂ ਤਸਵੀਰ ਆ ਜਿਹੜੀ ਉਹ ਸਾਂਝੀ ਕਰ ਰਹੇ ਹਾਂ। ਇੱਥੇ ਖੜ ਕੇ ਤਸਵੀਰ ਸਾਂਝੀ ਕਰ ਰਹੇ ਹਾਂ। ਐਮਐਲਏ ਸਾਹਿਬ ਆਏ ਤਾਂ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਰਾਜਸਥਾਨ ਦੀਆਂ ਟੇਲਾਂ ਤੱਕ ਪਾਣੀ ਪਹੁੰਚਦਾ ਕਰਾਂਗੇ, ਤਾਂ ਉਸ ਤੋਂ ਬਾਅਦ ਉਹਨਾਂ ਦੇ ਇਹ ਬੰਦੇ ਬੋਲਣੇ ਸ਼ੁਰੂ ਹੋ ਗਏ ਕਿਉਂਕਿ ਜਵਾਬ ਨਹੀਂ ਸੀ ਕਿਸੇ ਕੋਲ ਕੋਈ। ਆ ਪੰਜਾਬ ਆ ਜਿਹੜਾ ਡੁੱਬ ਰਿਹਾ, ਅਸੀਂ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਹ ਪੰਜਾਬ ਡੁੱਬ ਰਿਹਾ, ਘੱਗਰ ਚੜ੍ਹ ਕੇ ਆ ਰਹੀ ਆ। ਹਰ ਥਾਂ ਤੇ ਫੋਟੋਆਂ ਕਰਾਈਆਂ ਜਾ ਰਹੀਆਂ ਨੇ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਪੰਜਾਬ ਦੀ ਗਰਾਊਂਡ ਲੈਵਲ ਤੋਂ ਦਿਖਾ ਰਹੇ ਹਾਂ। ਹਰਿਆਣੇ ਦੇ ਬਾਰਡਰ ਤੇ ਖੜੇ ਹਾਂ। ਬਾਈ ਤੁਸੀਂ ਡੁੱਬੇ ਸੀ, ਤੁਸੀਂ ਡੁੱਬ ਕੇ ਨਿਕਲੇ ਹੋ, ਬਾਹਰ ਆਏ ਹੋ, ਤੁਹਾਨੂੰ ਪਤਾ ਕੀ ਦਰਦ ਆ? ਦਰਦ ਦਾ ਜੀ ਆਪਦੇ ਪਿੰਡ ਨਾਲ ਦਰਦ ਹੀ ਏ। ਆਪਦੇ ਪਿੰਡ ਪਿੱਛੇ ਵੜੇ ਸਾਂ ਵਿੱਚ ਬੋਲਦੇ, ਆਪਦੇ ਪਿੰਡ ਪਿੱਛੇ ਆਪਦੇ ਭਰਾਵਾਂ ਪਿੱਛੇ ਵੜੇ ਸਾਂ, ਹੋਰ ਵੜਨਾ ਹੀ ਪੈਂਦਾ। ਫਿਰ ਜਦੋਂ ਕੋਈ ਨਾ ਚਾਰੇ ਪਾਸੇ ਗੱਲ ਜਾਂਦੀ ਦਿਸੇ ਤਾਂ ਫਿਰ ਵੜਨਾ ਹੀ ਪੈਂਦਾ। ਰਾਤ ਵੀ ਬਈ ਬੰਦ ਕੱਚਾ ਪੋਲੋ, ਰਾਤ ਵੀ ਗੱਟੇ ਸੜਦੇ ਰਹੇ ਆ। ਬਸ ਇਦੋਂ ਅੱਗੇ ਕੋਈ ਆਪਾਂ ਤਾਂ ਜੀ ਵਾਲੀ ਜਾਣਕਾਰੀ ਨਹੀਂ ਹੈਗੀ ਗੀ, ਪਰ ਆਪਦੇ ਪਿੰਡ ਪਿੱਛੇ ਆਪਦੇ ਭਰਾਵਾਂ ਪਿੱਛੇ ਵੜਨਾ ਪਿਆ ਪੋਲ 'ਚ। ਤਾਂ ਇਹ ਅਸੀਂ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਸੇਵਾ ਕਰ ਰਹੇ ਹੋ ਜੀ? ਇਹ ਸੇਵਾ ਦੇ ਆਏ ਨੇ ਜੀ ਖੈਰਾ ਖੁਰ ਤੋਂ ਪਵਨ ਕੁਮਾਰ ਕੀ ਲੈ ਕੇ ਕੀ ਆਏ ਹੋ? ਇਹ ਜੂਸ ਹੀ ਗੰਨੇ ਦਾ ਜੀ। ਗੰਨੇ ਦਾ ਜੂਸ? ਹਾਂਜੀ। ਆ ਜਾ, ਤੂੰ ਲੈ ਕੇ ਆਇਆ? ਅੱਛਾ, ਇਹ ਮੁੰਡਾ ਲੈ ਕੇ ਆਇਆ। ਜਿਹੜਾ ਇਹ ਮੁੰਡਾ ਲੈ ਕੇ ਆਇਆ, ਇਹ ਸੇਵਾ ਕੀ ਸਾਡੀ। ਇਹ ਨੌਜਵਾਨ ਨੇ, ਇਹਨਾਂ ਨੂੰ ਕਿਸੇ ਸਰਕਾਰ ਤੋਂ ਕੋਈ ਪਬਲਿਸਿਟੀ ਨਹੀਂ ਚਾਹੀਦੀ। ਇਹ ਸਾਡੇ ਭਰਾ ਨੇ। ਇਹ ਇੱਥੇ ਹਰਿਆਣੇ ਦੇ ਬਾਰਡਰ ਤੇ ਪਿੰਡ ਆ ਤੇਰਾ? ਨਾ ਜੀ, ਪੰਜਾਬ 'ਚ ਹੀ ਹੈ। ਪੰਜਾਬ ਦੇ ਖੈਰਾ ਖੁਰਦ ਜੀ। ਖੈਰਾ ਖੁਰਦ, ਹਾਂਜੀ। ਆਲੂਪੁਰ ਦੇ ਨਾਲ ਉਹ ਬੰਨ ਉੱਥੇ ਵੀ ਟੁੱਟਣ ਵਾਲਾ ਯਾਰ। ਤੂੰ ਇੱਥੇ ਫਿਰਦਾ, ਇੱਥੇ ਸੇਵਾ ਕਰਦਾ ਫਿਰਦਾ। ਉਧਰ ਬੰਨ ਟੁੱਟਣ ਵਾਲਾ, ਕਹਿੰਦੇ ਪਿੰਡ ਡੁੱਬਣ ਕਰਾਂਗੇ ਜੀ। ਹੈ। ਸੇਵਾ ਕਰਦੇ ਆ ਜੀ ਆਪਾਂ। ਉਧਰ ਕਹਿੰਦੇ ਪਿੰਡ ਡੁੱਬਣ ਵਾਲਾ ਤੁਹਾਡਾ ਆਲੂਪੁਰ ਵਾਲੀ ਸਾਈਡ।
ਸਾਡਾ ਪਿੰਡ ਤਾਂ ਡੁੱਬਦਾ ਨਹੀਂ ਨਾ ਜੀ। ਡੁੱਬਦਾ ਨਹੀਂ ਨਾ ਜੀ, ਕਿਉਂ? ਉੱਚਾ ਬਹੁਤ ਹੈ ਜੀ। ਉੱਚਾ ਵਾ। ਹਾਂਜੀ ਹਾਂਜੀ, ਸਾਡਾ ਪਿੰਡ ਉੱਚਾ ਜੀ। ਤਾਂ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਅਸੀਂ ਹਰ ਇੱਕ ਦੇ ਨਾਲ ਗੱਲ ਕਰਨੀ ਚਾਹੁੰਦੇ ਆ, ਪਰ ਅਪੀਲ ਆ ਉਹਨਾਂ ਲੋਕਾਂ ਨੂੰ ਕਿ ਹਾੜਾ ਰੱਬ ਦਾ, ਕਿ ਕਿਸੇ ਦੀ ਸਪੋਰਟ ਤੇ ਨਾ ਖੜੋ, ਕਿਉਂਕਿ ਤੁਹਾਡੇ ਪਿੰਡ ਡੁੱਬ ਰਹੇ ਨੇ, ਅਸੀਂ ਤੁਹਾਡੇ ਨਾਲ ਹਮਦਰਦੀ ਲੈ ਕੇ ਪਹੁੰਚਦੇ ਆ, ਹਰ ਇੱਕ ਜਗ੍ਹਾ ਤੇ ਪਹੁੰਚਦੇ ਆ। ਨੌਜਵਾਨ ਲਗਾਤਾਰ ਮਿੱਟੀ ਦੀਆਂ ਟਰਾਲੀਆਂ ਲਿਜਾ ਰਹੇ ਨੇ, ਨੌਜਵਾਨਾਂ ਦੇ ਦਿਲ ਤੇ ਬਣੀ ਅੱਜ ਕਿ ਕੀ ਕੁਝ ਆ ਜਿਹੜਾ ਕਿ ਵਾਪਰਦਾ ਗਾ। ਕਿਉਂਕਿ ਨਾ ਬਈ ਤਮਾਕੂ ਨਾ ਪੀ ਯਾਰ। ਬਈ ਕੀ ਹਾਲ ਆ? ਵਧੀਆ ਵੀਰ ਜੀ। ਹੋਰ ਸੁਣਾ। ਰਾਇਲ ਐਨਫੀਲਡ ਤੇ ਫਿਰਦੇ ਹੋ ਕੀ ਇੱਧਰ ਮਤਲਬ ਦੇਖਣਾ ਆਇਓ, ਬੰਨ ਦੇਖਣਾ ਆਇਓ? ਨਹੀਂ ਵੀਰੇ, ਸਾਡਾ ਪਿੰਡ ਹੈ। ਹਾਂ, ਪਿੰਡ ਡੁੱਬ ਰਿਹਾ ਅੱਜ। ਹਾਲਾਤ ਬਹੁਤ ਮਾੜੇ ਨੇ। ਅਸੀਂ ਚੜ ਕੇ ਆਏ ਆ ਇੱਧਰ, ਜਦੋਂ ਦੇਖਿਆ ਕਿ ਹਾਲਾਤਾਂ ਦਾ ਜਾਇਜ਼ਾ ਲਿਆ, ਬੜੇ ਮਾੜੇ ਹਾਲਾਤ ਨੇ। ਘੱਗਰ ਵੀ ਚੜਿਆ ਫਿਰਦਾ ਗਾ। ਜਦੋਂ ਪਿੰਡ ਦੇ ਲੋਕਾਂ ਦੇ ਨਾਲ ਬੈਠ ਕੇ ਚਰਚਾਵਾਂ ਹੁੰਦੀਆਂ ਸੀ, ਛੋਟੇ ਹੁੰਦੇ ਸੱਥਾਂ ਦੇ ਵਿੱਚੋਂ ਗੱਲ ਸੁਣਦੇ ਸੀ, ਚਰਚਾਵਾਂ ਹੁੰਦੀਆਂ ਸੀਗੀਆਂ ਕਿ ਪਾਣੀ ਇੰਨਾ ਚੜ ਜਾਂਦਾ ਸੀ। 88 ਦੇ ਵਿੱਚ ਆਇਆ, 94 'ਚ ਆਇਆ, ਤਾਂ ਉਦੋਂ ਕੀ ਸੋਚਦੇ ਹੁੰਦੇ ਸੀ? ਹੱਸਦੇ ਸੀ ਜਾਂ ਫਿਰ ਉਹ ਅਫਸੋਸ ਕਰਦੇ ਸੀ ਉਹਨਾਂ ਗੱਲਾਂ? ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਸੋਕਾ ਝੱਲਿਆ ਜਾਂਦਾ, ਡੋਬਾ ਚੱਲਣਾ ਬੜਾ ਔਖਾ ਹੈ। ਤੇ ਵੀ ਗੱਲ ਇਹ ਆ ਵੀ ਜਿਹੜਾ ਵੀਰਾਂ ਨੇ ਝੋਨਾ ਬੀਜਿਆ, ਫਸਲਾਂ ਤਬਾਹ ਹੋ ਗਈਆਂ ਨੇ, ਪਨੀਰੀ ਲਾ ਕੇ ਫਿਰ ਲੇਬਰ ਨੂੰ 5-5 4-4 ਹਜ਼ਾਰ ਦਿੱਤਾ, ਤੇ ਅੱਜ ਉਹ ਡੁੱਬ ਗਿਆ। 2 ਮਹੀਨੇ ਝੋਨਾ ਨਹੀਂ ਲੱਗਣਾ ਹੁਣ। ਹਾਂ, ਫਸਲ ਦਾ ਨੁਕਸਾਨ ਹੋ ਗਿਆ। ਤੇ ਕੋਈ ਵੇਖੋ, ਮੈਂ ਇੱਕ ਸੱਚੀ ਗੱਲ ਕਹਿਣਾ ਵੀ ਆ ਸਰਕਾਰ ਮਿੱਟੀ ਦੇਣ ਦੀ ਥਾਂ ਉਹ ਸਾਨੂੰ ਸਵਾਹ ਦਿੱਤੀ ਜਾਂਦੀ ਹੈ, ਜਿਹੜੀ ਇੱਥੇ ਬੰਨਾਂ ਦੇ ਪਾਉਣੀ ਅਸੀਂ ਹੁਣ। ਇਹ ਤਾਂ ਕਹਿੰਦੇ ਅਸੀਂ ਬਰੇਤੀ ਲੈ ਕੇ ਆਏ, ਇਹਨਾਂ ਦੇ ਇੱਥੇ ਫਿਰਦੇ ਆ। ਬਰੇਤੀ ਉਹ ਪਿੱਛੇ ਵੇਖੋ ਤੁਸੀਂ, ਉਹ ਥਰਮਲ ਦੀ ਸਵਾਹ ਇੱਥੇ ਆਈ ਆ, ਹਨਾ? ਤੇ ਉਹ ਜਿਹੜੀ ਸਵਾਹ ਤੁਸੀਂ ਇਹ ਵੇਖੋ, ਮਿੱਟੀ ਰੋਕਦੀ ਹੁੰਦੀ ਕਿ ਸਵਾਹ ਰੋਕਦੀ ਹੁੰਦੀ ਆ? ਪਤਾ ਨਹੀਂ। ਆ ਤੁਹਾਡੇ ਪਿੰਡ ਦੀ ਇੱਥੇ ਫਿਰਦੇ ਆ, ਉਹਨਾਂ ਦੇ ਉਹ ਫਿਰਦੇ ਆ, ਉਹ ਦੇਖੋ। ਉਹ ਕਹਿੰਦੇ ਅਸੀਂ ਕਹਿੰਦੇ ਕਿ ਇੱਥੇ ਬਰੇਤੀ ਲੈ ਕੇ ਆਏ, ਕਹਿੰਦੇ ਸਾਨੂੰ ਐਮਐਲਏ ਨੇ ਬਰੇਤੀ ਭੇਜਤੀ। ਤੇ ਉਹ ਸਵਾਹ ਹੈ ਭਾਜੀ, ਆ ਬਰੇਤੀ ਆ ਹੋਵੇਗੀ, ਉਹ ਸਵਾਹ ਹੈ। ਹਾਂ, ਸਵਾਹ ਥਰਮਲ ਦੀ ਜਿਹੜੀ ਸਵਾਹ ਹੈ। ਹਾਂ, ਇਹ ਬਰੇਤੀ ਆ, ਉਹ ਸਵਾਹ ਹੈ। ਅੱਛਾ, ਪਹਿਲਾਂ ਸਵਾਹ ਭੇਜੀ, ਹੁਣ ਬਰੇਤੀ ਭੇਜਤੀ। ਸਵਾਹ ਇਹ ਬਰੇਤੀ ਹੈ। ਹਾਂ, ਪੱਟਿਆਂ ਤੇ ਜਾਂਦੀ ਉਹ ਹੈ, ਪੱਟਿਆਂ ਤੇ ਐਵੇਂ ਪਾਉਂਦੇ ਜੀ। ਉਹ ਹੈ ਪੱਠੇ ਵਾਲਿਆਂ ਦੀ ਇਹ ਪੱਟਿਆਂ ਤੇ ਉਹੀ ਪਾਉਂਦੀ ਹੈ ਸਰਕਾਰ। ਉਹ ਹੈ ਜੀ। ਉਹ ਤਾਂ ਕਹਿੰਦੇ ਅਸੀਂ ਬਰੇਤੀ। ਨਹੀਂ, ਸਾਡੇ ਪਿੰਡ ਖੇਰੇ ਬਹੁਤ ਜਾਂਦੀ ਹੈ ਜੀ। ਹਾਂ, ਇਹ ਪੱਟਿਆਂ ਤੇ ਉਹੀ ਪਾਉਂਦੇ ਹੈ ਜੀ। ਮਿੱਟੀ ਜਿੱਥੇ ਥਾਂ ਹੈ ਨਹੀਂ, ਉਹ ਤਾਂ ਕਰਕੇ ਪਾਉਂਦੇ ਹੈ। ਇਹ ਬਰੇਤੀ ਹੈ ਨਹੀਂ ਜੀ। ਆਹ ਇੱਟ ਜਿਹੜੀ ਹਾਂ, ਬਰੇਤੀ ਹੈ ਨਹੀਂ ਜੀ। ਜਿਹੜੀ ਆ ਸੀਮੈਂਟ ਵਾਲੀ ਬਈ ਇਹ ਰੋਕ ਦੂਗੀ ਪਾਣੀ। ਚਲੋ ਆਪਾਂ ਵੇਖੋ, ਸਵਾਹ ਬਰੇਤੀ ਦੀ ਨਹੀਂ ਪਾਣੀ ਰੋਕ ਦੂ। ਪਾਣੀ ਨਹੀਂ ਰੋਕ ਸਕਦੀ, ਪਾਣੀ ਨਹੀਂ ਰੋਕ ਸਕਦੀ। ਪਾਣੀ ਦਾ ਵਹਾਅ ਪਿੱਛੋਂ ਪਾਣੀ ਹੋਰ ਕਹਿੰਦੇ ਛੱਡਿਆ ਨੰਗਲ ਡੈਮ 'ਚ, ਜਿਵੇਂ ਕਹਿੰਦੇ ਛੱਡਿਆ ਪਾਣੀ, ਤੇਜ਼ ਆਈ ਜਾਂਦਾ ਪਿੱਛੋਂ। ਮੈਂ ਐਮਐਲਏ ਨੂੰ ਪੁੱਛਿਆ ਸੀ ਵੀ ਰਿਪੇਰੀਆਂ ਲਾ ਦੀ ਗੱਲ ਕਰੋਗੇ, ਕਿਉਂ ਨਹਿਰਾਂ ਸੁੱਕੀਆਂ ਪਈਆਂ ਨੇ ਰਾਜਸਥਾਨ ਵਾਲੀਆਂ? ਉਹ ਕਹਿੰਦੇ ਮਿੱਟੀ ਭਰ ਜਾਂਦੀ ਹੈ ਨਹਿਰਾਂ 'ਚ, ਕਹਿੰਦੇ ਤਾਂ ਸੁੱਕੀਆਂ ਕਰਤੀਆਂ। ਭਾਜੀ, ਇਹ ਕਿਸਾਨਾਂ ਨੂੰ ਮਾਰਨ ਦੀ ਇੱਕ ਸਾਜ਼ਿਸ਼ ਦੇ, ਠੀਕ ਹੈ? ਜਿਹੜਾ ਦਿੱਲੀ ਅਸੀਂ ਧਰਨਾ ਲਾਇਆ ਹੈ, ਉਹ ਦਿੱਲੀ ਧਰਨੇ ਦਾ ਸਾਨੂੰ ਆ ਭੁਗਤਣਾ ਪੈਂਦਾ ਪਿਆ ਹੁਣ। ਗੁਰਪ੍ਰੀਤ ਕਹਿੰਦੇ ਬਣਾ ਵਾਲੀ, ਕਹਿੰਦੇ ਉਹ ਤੁਹਾਡੇ ਪਿੰਡ ਦੇ 4-5 ਬੰਦੇ ਸੀ ਲੱਗੇ ਹੋਏ ਨਾਲ, ਕਹਿੰਦੇ ਕਿ ਤਾਂ ਕਹਿੰਦੇ ਉਹ ਹੋ ਰਿਹਾ। ਗੱਲ ਇਹ ਵੋਟਾਂ ਪਾ ਕੇ ਸਰਕਾਰਾਂ ਨੂੰ, ਅਸੀਂ ਵੀ ਵੋਟਾਂ ਪਾਈਆਂ ਨੇ, ਜਿਤਾਇਆ ਹੈ, ਪਰ ਉਹ ਗੱਲ ਨਹੀਂ। ਜਦੋਂ ਨਾਲੇ ਸੁਣੀ ਜਿਹੜੀ ਨਾਲੀ ਸੀ, ਘੱਗਰ ਸੀ, ਇੰਨੇ ਰੁੱਖ ਸੀ, ਪਹਿਲਾਂ ਸਫਾਈ ਹੋਣੀ ਚਾਹੀਦੀ ਆ ਨਾ। ਸਫਾਈ ਤਾਂ ਕਾਗਜ਼ਾਂ 'ਚ ਕਰਕੇ ਦਿਖਾ ਗਏ ਲੋਕ ਸਾਰੇ, ਪਰ ਪੁਰਾਣੀਆਂ ਸਰਕਾਰਾਂ ਵੀ ਖਾਂਦੀਆਂ ਰਹੀਆਂ, ਹੁਣ ਵੀ ਖਾਂਦੀਆਂ ਰਹੀਆਂ, ਹਨਾ? ਤੇ ਇਹ ਕੋਈ ਹੈ ਨਹੀਂ, ਕੋਈ ਸਿਸਟਮ ਨਹੀਂ ਹੈਗਾ। ਹੁਣ ਜਿਨ੍ਹਾਂ ਦੀ ਆ ਮੰਨ ਕੇ ਚਲੋ ਝੋਨਾ ਡੁੱਬ ਗਿਆ ਭਰਾਵਾਂ ਦਾ, ਹਨਾ? ਹੁਣ ਜਿਹੜੇ ਪਿਛਲੇ ਆਹ ਬਲਟ 'ਚ ਹੁੰਦਾ, ਨਰਮਾ ਹੁੰਦਾ ਹੈ, ਨਰਮੇ ਵਾਲੀ ਬਲਟ ਨੂੰ ਤਾਂ ਮੁਆਵਜ਼ਾ ਨਹੀਂ ਮਿਲਿਆ ਜੇ, ਤੇ ਮੰਨੋ ਵੀ ਜਿਹੜਾ ਝੋਨੇ ਵਾਲਿਆਂ ਨੂੰ ਹੁਣ ਮੁਆਵਜ਼ਾ ਕਿੱਥੋਂ ਮਿਲ ਜੂਗਾ ਭਾਈ? ਇਹ ਤਾਂ ਕਹਿੰਦੇ ਸਾਨੂੰ ਕਹਿੰਦੇ ਪਾਣੀ, ਕਹਿੰਦੇ ਪੰਜਾਬ ਸਰਕਾਰ ਨੇ ਪਹੁੰਚਾਉਂਦਾ ਕਰਿਆ, ਇੱਥੇ 25 ਸਾਲਾਂ ਤੋਂ ਪਾਣੀ ਨਹੀਂ ਆਇਆ। ਨਹੀਂ, ਪਾਣੀ ਤਾਂ ਇੱਥੇ ਪਹੁੰਚਦਾ ਸਰਕਾਰ ਨੇ ਤਾਂ ਨਹੀਂ ਕੀਤਾ। ਇਹ ਕੁਛ ਕਮੀਆਂ ਕਰੋਪੀ ਮਾਰ ਵੀ ਹੈਗੀ ਏ, ਕੁਛ ਕਰੋਪੀ ਵੀ ਆਈ ਆ ਵੀ ਜਿਵੇਂ ਪਾਣੀ ਪਿੱਛੋਂ ਆਇਆ। ਇਹ ਭਗਵੰਤ ਮਾਨ ਨੇ ਤਾਂ ਨਹੀਂ ਪਾਣੀ ਭੇਜਿਆ, ਪਰ ਸਰਕਾਰਾਂ ਦੀ ਵੀ ਕਮੀਆਂ ਹੈਗੀਆਂ, ਹਨਾ? ਜੂਸ ਦੇ ਗਲਾਸ ਸਾਨੂੰ ਵੀ ਦੇਈਏ ਹੈਗੇ ਆ ਤਾਂ ਯਾਰ, ਅਸੀਂ ਪੀ ਲਾਂਗੇ ਬਾਈ ਹੋਰਾਂ ਤੋਂ। ਤਾਂ ਅਸੀਂ ਬਾਈ ਨੇ ਬਹੁਤ ਵਧੀਆ ਗੱਲ ਕਰੀ ਆ, ਅਸੀਂ ਬਾਈ ਦੇ ਨਾਲ ਐਗਰੀ ਹਾਂ ਕਿ ਮਾਰਾਂ ਸਰਕਾਰਾਂ ਹੀ ਮਾਰਦੀਆਂ ਨੇ। ਕਿਸਾਨ ਮਰਦਾ, ਚਾਹੇ ਉਹ ਕਿਸੇ ਦੀ ਵੀ ਸਰਕਾਰ ਹੋਵੇ। ਤਾਂ ਅਸੀਂ ਲਗਾਤਾਰ ਤੁਹਾਡੇ ਨਾਲ ਜਿਹੜੀ ਕਿ ਕਵਰੇਜ ਆ ਉਹ ਕਰ ਰਹੇ ਹਾਂ, ਇੱਥੇ ਖੜੇ ਹੋਏ ਹਾਂ। ਤਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅੱਗੇ ਚੱਲਦੇ ਹਾਂ, ਅੱਗੇ ਹਰਿਆਣਾ ਦਾ ਬਾਰਡਰ ਸ਼ੁਰੂ ਹੋ ਜਾਣਾ, ਤਾਂ ਅਸੀਂ ਤਸਵੀਰਾਂ ਸਾਂਝੀਆਂ ਕਰਾਂਗੇ। ਪੰਜਾਬ ਸਰਕਾਰ ਦੇ ਐਮਐਲਏ ਆਏ ਸੀ ਇੱਥੇ, ਤਾਂ ਕੁਝ ਕੁ ਸਵਾਲ ਸਾਡੇ ਰਹਿ ਗਏ ਨੇ, ਉਹ ਗੱਡੀ ਚੜ੍ਹ ਕੇ ਚਲੇ ਗਏ ਨੇ। ਚਲੋ
ਫਿਰ ਕਿਸੇ ਬੰਨ ਤੇ ਮਿਲ ਜਾਣਗੇ। ਪੰਜਾਬ ਦਾ ਪਾਣੀ ਜਿਹੜਾ ਉਹ ਹੜ੍ਹਾਂ ਦੇ ਲਈ ਪੰਜਾਬ ਨੂੰ ਮਿਲਦਾ। ਵੈਸੇ ਤਾਂ ਰਿਪੇਰੀਅਨ ਲਾ ਤੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਤੁਹਾਡੀ ਸਰਕਾਰ ਆ 92 ਵਿਧਾਇਕੋਂ ਬਹੁਤ ਸੰਮਤੀ ਦੇ ਨਾਲ ਤੁਹਾਡੀ ਸਰਕਾਰ ਬਣੀ ਆ। ਸਵਾਲ ਇਹ ਖੜੇ ਹੁੰਦੇ ਨੇ ਕਿ ਕਹਿੰਦੇ ਜਦੋਂ ਰਿਪੇਰੀਅਨ ਲਾ ਦੀ ਗੱਲ ਹੁੰਦੀ ਆ, ਜਦੋਂ ਸੋਕਾ ਪੈਂਦਾ ਉਦੋਂ ਪੰਜਾਬ ਚੱਲਦਾ, ਉਦੋਂ ਦੂਜੀਆਂ ਸਟੇਟਾਂ ਨੂੰ ਪਾਣੀ ਚਾਹੀਦਾ ਹੁੰਦਾ। ਕਾਫੀ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਦੂਸਰੇ ਲੋਕ ਨੇ ਉਹਨਾਂ ਨੇ ਵੀਡੀਓ ਪਾਈਆਂ ਨੇ, ਕਹਿੰਦੇ ਆ ਦੇਖੋ, ਕਹਿੰਦੇ ਆ ਨਹਿਰਾਂ ਸੁੱਕੀਆਂ ਪਈਆਂ, ਰਾਜਸਥਾਨ ਫੀਡਰ ਤੇ ਰਾਜਸਥਾਨ ਕਨਾਲ ਆ। ਤੁਹਾਨੂੰ ਪਤਾ ਜਿਹੜਾ ਪਾਣੀ ਹੈ ਇਹ ਸਿਲਟ ਵਾਲਾ, ਤੇ ਕਿਸੇ ਵੀ ਨਹਿਰ 'ਚ ਚਾਹੇ ਪੰਜਾਬ ਦੀ ਛੱਡੋਗੇ, ਜੇ ਸਿਲਟ ਭਰ ਗਈ ਤਾਂ ਉਸ ਤੋਂ ਬਾਅਦ ਸਾਰੀਆਂ ਨਹਿਰਾਂ ਦੀ ਸਫਾਈ ਕਰਨ ਤਾਂ 2 ਸਾਲ ਲੱਗ ਜਾਣਗੇ। ਕੌਣ ਕਰੂਗਾ ਇਹਨੂੰ ਸਫਾਈ ਨੂੰ? ਹਰ ਗੱਲ ਨੂੰ ਸਰਕਾਰ ਤੇ ਨਾ ਸੁੱਟੋ, ਲੋਕਾਂ ਨੂੰ ਪੁੱਛੋ। ਅਸੀਂ ਤਾਂ ਹੁਣ ਆਏ ਆ ਤੇ ਜਿਹੜੇ ਸਾਡੇ ਤੇ ਸਵਾਲ ਠਾ ਰਹੇ ਆਗੇ, ਕਦੇ ਜਾ ਕੇ ਰਾਜ ਸਭਾ 'ਚ ਰਹੇ ਆ, ਉੱਥੇ ਲੋਕ ਸਭਾ 'ਚ ਰਹੇ ਆ, 14 ਸਾਲ MP ਰਹੇ ਆ, ਕਦੇ ਘੱਗਰ ਬਾਰੇ ਗੱਲ ਕੀਤੀ? ਮੈਂ ਘੱਗਰ ਦੀ ਆਵਾਜ਼ ਠਾ ਕੇ ਘੱਗਰ ਦੀ ਕਮੇਟੀ ਬਣਾਈ। ਮੈਂ ਬਾਕੀ ਕਹਿੰਦਾ ਕਿ ਅਸੀਂ 10 ਮਹੀਨੇ ਦੇ ਕੈਮੀਕਲ ਵਾਲੇ ਪਾਣੀ ਨਾਲ ਮਰਦੇ ਆ, 2 ਮਹੀਨੇ ਅਸੀਂ ਪਾਣੀ ਦੇ ਸੋਕੇ ਨਾਲ ਮਰਦੇ ਆ। ਰਾਜਸਥਾਨ ਦੇ ਵਿੱਚ ਜਦੋਂ ਸਪੀਚ ਹੁੰਦੀ ਆ ਉਦੋਂ ਕਹਿੰਦੇ ਨੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਟੇਲਾਂ ਤੱਕ ਪਾਣੀ ਰਾਜਸਥਾਨ ਨਹੀਂ ਪਹੁੰਚਾਇਆ, ਟੇਲਾਂ ਤੱਕ ਪਾਣੀ ਇੱਥੇ ਪਹੁੰਚਾਇਆ। ਇਹਨੂੰ ਗੱਲ ਨੂੰ ਗੋਲ ਮੋਲ ਨਾ ਕਰੋ, ਲੋਕਾਂ ਤੋਂ ਪੁੱਛ ਲਓ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਇਹ ਵੀ ਤੁਹਾਡੇ ਤੇ ਵੀ ਗੱਲ ਮੇਰੀ ਗੱਲ ਮੇਰੀ ਇੱਕ ਮਿੰਟ ਲੋਕਾਂ ਤੋਂ ਜਵਾਬ ਲੈ ਰਹੇ ਆ ਸਵੇਰ ਤੋਂ। ਦੇਖੋ MLA ਸਾਹਿਬ, ਦੇਖੋ ਮੇਰੀ ਗੱਲ ਸੁਣੋ, ਅਸੀਂ ਚੱਲੇ ਹੋਏ ਆ। ਇੱਕ ਮਿੰਟ ਜੀ, ਤੁਸੀਂ MLA ਨਾਲ ਗੱਲ ਕਰ ਲੈਣ ਦਿਓ ਸਾਨੂੰ। ਕੀ ਤੁਹਾਨੂੰ ਅੱਜ ਪਾਰਟੀ ਬਾਜੀ ਪਿਆਰੀ ਆ ਜਾਂ ਏਰੀਆ ਪਿਆਰਾ, ਇਹ ਦੱਸੋ। ਏਰੀਆ ਪਿਆਰਾ ਜੀ ਸਾਡੇ ਲਈ। MLA ਸਾਹਿਬ ਕੈਮਰਾਮੈਨ ਇੱਧਰ ਦਿਖਾਵੇ, ਟਿੱਪਰ ਬਠਿੰਡੇ ਤੋਂ ਆ ਰਹੇ ਨੇ ਸਾਡੇ ਕੋਲੇ। ਉਹਦਾ ਜ਼ਿੰਮੇਵਾਰੀ ਬਣਦੀ ਆ। ਮੇਰੀ ਗੱਲ ਸੁਣੋ, ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਤੁਸੀਂ MLA ਸਾਹਿਬ ਨੇ ਅਸੀਂ ਜਵਾਬ ਲੈਣੇ ਸੀ, ਤੁਸੀਂ ਵਿੱਚ ਬੋਲਣ ਲੱਗ ਗਏ। MLA ਸਾਹਿਬ ਨੇ ਅਸੀਂ ਪੁੱਛਣਾ ਸੀ। ਪਿੰਡ ਡੁੱਬ ਰਿਹਾ ਅੱਜ, ਹਾਲਾਤ ਬਹੁਤ ਮਾੜੇ ਨੇ। ਅਸੀਂ ਚੜ ਕੇ ਆਏ ਆ ਇੱਧਰ, ਜਦੋਂ ਦੇਖਿਆ ਕਿ ਹਾਲਾਤਾਂ ਦਾ ਜਾਇਜ਼ਾ ਲਿਆ, ਬੜੇ ਮਾੜੇ ਹਾਲਾਤ ਨੇ। ਘੱਗਰ ਵੀ ਚੜਿਆ ਫਿਰਦਾ ਗਾ। ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਸੋਕਾ ਝੱਲਿਆ ਜਾਂਦਾ, ਡੋਬਾ ਚੱਲਣਾ ਬੜਾ ਔਖਾ। ਮੈਂ ਇੱਕ ਸੱਚੀ ਗੱਲ ਕਹਿਣਾ ਵੀ ਆ ਸਰਕਾਰ ਮਿੱਟੀ ਦੇਣ ਦੀ ਥਾਂ ਉਹ ਸਾਨੂੰ ਸਵਾਹ ਦਿੱਤੀ ਜਾਂਦੀ ਹੈ। ਇਹ ਤਾਂ ਕਹਿੰਦੇ ਅਸੀਂ ਬਰੇਤੀ ਲੈ ਕੇ ਆਏ, ਇਹਨਾਂ ਦੇ ਇੱਥੇ ਫਿਰਦੇ ਆ। ਬਰੇਤੀ ਉਹ ਪਿੱਛੇ ਵੇਖੋ ਤੁਸੀਂ, ਉਹ ਥਰਮਲ ਦੀ ਸਵਾਹ ਇੱਥੇ ਆਈ ਆ ਹਨਾ, ਤੇ ਉਹ ਜਿਹੜੀ ਸਵਾਹ ਤੁਸੀਂ ਇਹ ਵੇਖੋ ਮਿੱਟੀ ਰੋਕਦੀ ਹੁੰਦੀ ਕਿ ਸਵਾਹ ਰੋਕਦੀ ਹੁੰਦੀ ਆ। ਇਹ ਪੱਟਿਆਂ ਤੇ ਉਹੀ ਪਾਉਂਦੀ ਹੈ ਸਰਕਾਰ, ਉਹ ਹੈ ਜੀ। ਨਹੀਂ ਸਾਡੇ ਪਿੰਡ ਖੇਰੇ ਬਹੁਤ ਜਾਂਦੀ ਹੈ ਜੀ। ਹਾਂ ਇਹ ਪੱਟਿਆਂ ਤੇ ਉਹੀ ਪਾਉਂਦੇ ਹੈ ਜੀ, ਮਿੱਟੀ ਜਿੱਥੇ ਥਾਂ ਹੈ ਨਹੀਂ ਉਹ ਤਾਂ ਕਰਕੇ ਪਾਉਂਦੇ ਹੈ ਜੀ। ਡੁੱਬਦੇ ਹੋਏ ਪੰਜਾਬ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਅਸੀਂ ਉਹਨਾਂ ਇਲਾਕਿਆਂ ਦੇ ਵਿੱਚ ਆ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਪੈਂਦੀ ਨਜ਼ਰ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਇੱਥੇ ਬੰਨ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ। ਇਹ ਤਸਵੀਰ ਆ, ਫਸਲਾਂ ਸਾਰੀਆਂ ਦੀਆਂ ਸਾਰੀਆਂ ਤਬਾਹ ਹੋ ਗਈਆਂ ਨੇ, ਬਰਬਾਦ ਹੋ ਗਈਆਂ ਨੇ, ਤੇ ਪਾਣੀ ਆ ਜਿਹੜਾ ਭਰ ਗਿਆ ਇਹਨਾਂ ਇਲਾਕਿਆਂ ਦੇ ਵਿੱਚ, ਤੇ ਜਿਹੜੀ ਬੰਨ ਆ ਉਹ ਟੁੱਟ ਗਿਆ, ਘੱਗਰ ਚੜ੍ਹ ਕੇ ਆਇਆ। ਜਦੋਂ ਅਸੀਂ ਗੱਲ ਕਰਦੇ ਹਾਂ ਸਰਕਾਰਾਂ ਦੇ ਨਾਲ, ਮੰਤਰੀਆਂ ਦੇ ਨਾਲ, ਲੀਡਰਾਂ ਦੇ ਨਾਲ, ਤਾਂ ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਇੱਕ ਨੌਜਵਾਨ ਦੇ ਨਾਲ ਬਹਿਸ ਹੁੰਦੀ ਹੈ, ਤਾਂ ਉਹ ਕਹਿੰਦੇ ਨੇ ਕਿ ਸਾਡੇ ਪੈਰ ਲਿਬੜੇ ਪਏ ਨੇ। ਤਾਂ ਅਸੀਂ ਗੱਲ ਕਰਾਂਗੇ ਇਹਨਾਂ ਲੋਕਾਂ ਦੇ ਨਾਲ, ਕਿਉਂਕਿ ਟਿੱਪਰ ਬਰੇਤੀ ਬੜੀ ਮਹਿੰਗੀ ਆ ਤੇ ਬਰੇਤੀ ਦੇ ਜਿਹੜੇ ਬੰਨ ਨੇ ਉਹ ਲਗਾਏ ਜਾ ਰਹੇ ਨੇ। ਬਈ ਟਿੱਪਰ ਤੁਸੀਂ ਲੈ ਕੇ ਆਏ ਹੋ? ਇਹ ਸਰਕਾਰ ਨੇ ਭੇਜਿਆ ਜੀ। MLA ਸਾਹਿਬ ਗੁਰਪ੍ਰੀਤ ਸਿੰਘ ਬੰਨਾਵਾਲੀ ਨੇ ਬੰਨਾਲੀ ਤੋਂ ਭੇਜਿਆ, ਸਰਕਾਰ ਨੇ ਭੇਜੇ, ਪ੍ਰਸ਼ਾਸਨ ਨੇ ਭੇਜਿਆ ਟੈਂਪਰ, ਤੇ ਸਰਕਾਰ ਪੂਰਾ ਸਾਥ ਦੇ ਜਾਂਦੀ ਹੈ। ਸਾਡਾ 4 ਦਿਨ ਹੋ ਗਏ। ਕਿੰਨੇ ਕੁ ਟਿੱਪਰ ਲਾਤੇ ਆ ਇੱਥੇ? ਜਿਹੜਾ ਟਿੱਪਰ ਆ ਗਏ 15 ਟਿੱਪਰ ਆ ਗਏ। 15 ਟਿੱਪਰ ਹਾਂਜੀ, ਹੋਰ ਆਈ ਜਾਂਦੇ ਆ। ਹਾਂਜੀ, ਉਹਨਾਂ ਨੇ ਕਿਹਾ ਤੁਹਾਡਾ ਪੂਰਾ ਸਾਥ ਦੇਵਾਂਗੇ, ਜਿੰਨੀ ਸਾਡੇ ਤੋਂ ਸਾਥ ਦਿੱਤਾ ਜਾਊਗਾ ਉਹਨਾਂ ਸਾਥ ਦੇਵਾਂਗੇ। ਭੇਜੀ ਆਵਾਂਗੇ ਤੇਲ ਜਾਂ ਕੋਈ ਡਿੱਫਰ ਦੀ JCB ਦੀ 2 JCBਆਂ ਲਾ ਰੱਖੀਆਂ, ਟਰੈਕਟਰ ਲਾ ਰੱਖਿਆ ਸਰਕਾਰ ਨੇ, JCBਆਂ ਦੇ ਰੱਖੀਆਂ, ਸਾਨੂੰ ਤੇਲ ਦੇ ਰੱਖਿਆ ਤੇ ਡੰਫਰ ਦੇ ਰੱਖਿਆ। ਪ੍ਰਸ਼ਾਸਨ ਸਾਰਾ ਸਾਡੇ ਨਾਲ ਹੈ। ਬਿਲਕੁਲ। ਤਾਂ ਇਹ ਪੰਜਾਬ ਦੀ ਤਸਵੀਰ ਆ। ਕੁਝ ਸਰਕਾਰ ਪੱਖੀ ਲੋਕ ਨੇ ਤੇ ਕੁਝ ਸਰਕਾਰ ਦੇ ਵਿਰੋਧੀ ਲੋਕ ਨੇ, ਪਰ ਇੱਥੇ ਤਸਵੀਰ ਅਸੀਂ ਤੁਹਾਨੂੰ ਕੁਝ ਹੋਰ ਦਿਖਾ ਰਹੇ ਹਾਂ। ਬਾਈ ਕਿੰਨਾ ਕੁ ਤੁਹਾਡੇ ਵੀ ਪੈਰ ਲਿਬੜੇ ਹੋਣੇ? ਜਿਵੇਂ ਮੁੱਖ ਮੰਤਰੀ ਕਹਿੰਦੇ ਸਾਡੇ ਪੈਰ ਲਿਬੜ ਗਏ ਆ। ਸਾਡੇ ਤਾਂ ਬੁਰਾ ਹਾਲ ਹੈ ਜੀ, 5 ਦਿਨ ਹੋ ਗਏ ਜੀ। ਹੈ? ਹਾਂਜੀ 5 ਦਿਨ ਹੋ ਗਏ? ਹਾਂਜੀ ਡੇਲੀ ਪੈਰ ਲਿਬੜਦੇ ਆ? ਰੋਜ਼ ਹੀ, ਰਾਤ ਨੂੰ ਨਹੀਂ ਸੁੱਤੇ ਨਹੀਂ, ਕਈ ਦਿਨ ਹੋ ਗਏ ਨਿੰਦਰੇ ਹੋਏ ਪਏ ਆ। ਪ੍ਰਸ਼ਾਸਨ ਦਾ ਕੋਈ ਐਸੇ JCB ਨਹੀਂ ਪਹੁੰਚੀ ਪਿੰਡ 'ਚ, ਕੁਝ ਬੁਰਾ ਹਾਲ ਹੀ ਆ ਬਸ ਯਾਰ। ਕੁਝ ਵੀ ਨਹੀਂ ਪਹੁੰਚਿਆ ਇੱਥੇ? ਰੱਬ ਦੇ ਹੱਥ ਨਹੀਂ ਪਹੁੰਚੀ ਕੋਈ, ਮੌਕੇ ਤੋਂ ਪਹਿਲਾਂ ਨਹੀਂ ਪਹੁੰਚੀ। ਵੀ ਜਦੋਂ ਟੁੱਟ ਗਿਆ ਅੱਜ 4 ਦਿਨ ਹੋ ਗਏ ਰੰਗੋਈ ਦੇ ਵੀਰੇ ਅਸੀਂ ਬੈਠਿਆਂ ਨੂੰ, ਕੋਈ ਵੀ ਨਹੀਂ ਆਇਆ। ਕਿਸਾਨਾਂ ਨੇ ਆਪ ਪੈਸੇ ਇਕੱਠੇ ਕਰਕੇ ਕੜੇ ਬਣਵਾਏ ਆ, ਸਾਰਾ ਕੁਝ ਕੀਤਾ ਹੈ।
ਮੰਨ ਲਾ ਵੀ ਉੱਥੇ ਵੀ ਆ ਬੈਠੇ ਹੋਏ 4 ਦਿਨ ਹੋ ਗਏ ਵੀ JCB ਉੱਥੋਂ ਹਰਿਆਣੇ ਵਾਲੇ ਆ ਰਹੇ ਆ, ਮੰਨ ਲਓ ਵੀ ਉਹਨਾਂ ਦਾ ਹੀ ਵੇਖੀਦਾ ਵੀ ਪ੍ਰਸ਼ਾਸਨ ਸਾਰਾ ਕੁਝ ਅਸੀਂ ਹਰਿਆਣੇ 'ਚੋਂ ਗੱਟੇ ਲੈ ਗਏ ਨਾਲੇ ਇਹ ਵੀ ਵੇਖੋ ਤੁਸੀਂ ਹਰਿਆਣੇ ਦਾ ਟੱਪ ਦਾ ਬੰਦਾ ਦੇ ਗਿਆ ਗੱਟੇ ਉਹ ਹੋਰ ਪਿੰਡ ਨੂੰ ਦੇ ਗਏ। ਟੁੱਟਿਆ ਅੱਜ ਪ੍ਰਸ਼ਾਸਨ ਪਹੁੰਚੇਗੀ, ਪਹਿਲਾਂ ਕੋਈ ਤਿਆਰੀ ਨਹੀਂ ਕੀਤੀ ਗਈ। ਉਸ ਦਿਨ ਇੱਥੇ ਅਫਵਾਹ ਉੱਡੀ ਸੀਗੀ ਤੇ ਬਣਾਲੀ ਵਾਲੇ ਕਹਿ ਕੇ ਗਏ ਕਿ ਸਭ ਕੁਝ ਠੀਕ ਹੈ, ਕੋਈ ਲੋੜ ਨਹੀਂ ਗਈ ਤੇ ਪਹਿਲਾਂ ਮੰਨ ਲਓ ਪ੍ਰਬੰਧ ਕੀਤਾ ਹੁੰਦਾ ਵਧੀਆ ਰਹਿੰਦਾ। ਪਹਿਲਾਂ ਪ੍ਰਬੰਧ ਹੁਣ ਸਾਰਾ ਪਿੰਡ ਬਾਹਰ ਨਿਕਲਿਆ। ਤਾਂ ਬਈ ਇੱਥੇ ਅਸੀਂ ਬਹਿਸ ਨਹੀਂ ਕਰਨਾ, ਇਹ ਜਵਾਬ ਜਾਂ ਸਵਾਲ ਕਰਨ ਨਹੀਂ ਆਏ। ਨੌਜਵਾਨਾਂ ਨੇ ਜਿਹੜੀ ਸੱਚਾਈ ਆ ਉਹ ਦੱਸੀ ਆ। ਸਾਨੂੰ 4 ਦਿਨ ਹੋ ਗਏ ਬੰਦੇ ਤਾਂ ਅੱਜ ਆਏ ਆ, ਸਾਨੂੰ ਇਹ ਬੰਦੇ ਅੱਜ ਆਏ ਹੋ ਤੁਸੀਂ, ਅੱਜ ਆਏ ਹੋ ਵੀਰੇ 4 ਦਿਨ ਸਾਨੂੰ ਹੋ ਗਏ ਪਿੰਡ ਸਨੈਪਚੈਟ ਤੇ ਸਟੋਰੀਆਂ ਸਟ੍ਰਿਕਾਂ ਸਭ ਕੁਝ ਪਿਆ ਹੋਇਆ। ਤਾਂ ਦੱਸੋ ਕਿਹੜੇ ਬੰਦੇ ਸੀ ਪਹਿਲਾਂ ਇਹਨਾਂ ਨੂੰ ਇਹ ਪੁੱਛੋ ਕਿੱਥੇ ਸੀ ਪਹਿਲਾਂ ਦੱਸੋ। ਪਹਿਲਾਂ ਮੁਸਾਵਲੇ ਸੀ ਨਾ, ਪਹਿਲਾਂ ਝੰਡੇ ਸੀ, ਝੰਡੇ ਤੇ ਨਹੀਂ ਸੀ ਮੁਸਾਵਲੇ। ਮੁਸਾਵਲੇ ਤੋਂ ਟੁੱਟ ਕੇ ਆਏ ਝੰਡੇ, ਮੁਸਾਵਲੇ ਤੋਂ ਟੁੱਟ ਕੇ ਆਏ ਝੰਡੇ, ਦੋਨਾਂ ਪਾਸੇ ਆ ਰਿਹਾ ਮੁਸਾਵਲੇ ਤੋਂ ਟੁੱਟ ਕੇ ਆਏ। ਮੁਸਾਵਲੇ ਦੇ ਬੰਦੇ ਇੱਥੇ ਆ ਕੇ ਕਹਿੰਦੇ ਬਸ ਸਾਥ ਨਹੀਂ ਉਹ ਦਿੰਦਾ। ਮੁੰਡਾ ਵਿੱਚ ਬੜਿਆ ਸੀ ਨਾਲੇ ਤੋਂ ਡੁੱਬ ਵੀ ਚੱਲਿਆ ਵਿਚਾਰਾ। ਆ ਦੱਸ ਵੀ ਜੀ ਆ ਦੱਸ ਵੀ ਇੱਕ ਮਿੰਟ ਮਸਾਬ ਵਾਲੇ ਬੰਨ ਟੁੱਟਿਆ ਪੰਜਾਬ ਹਰਿਆਣੇ ਦੀ ਹੱਦ ਤੇ, ਪਾਣੀ ਦੋਨਾਂ ਪਾਸੇ ਮਾਰ ਕਰ ਰਿਹਾ, ਇੱਕ ਪਾਸੇ ਤਾਂ ਨਹੀਂ ਕਰ ਰਿਹਾ। ਪੰਜਾਬ ਪ੍ਰਸ਼ਾਸਨ ਨੂੰ ਹੋਣਾ ਚਾਹੀਦਾ ਉੱਤੇ। ਇੱਥੇ ਪਾਣੀ ਆਇਆ ਸਾਡੇ ਮੁਸਾਵਲੇ ਦਾ। ਬਈ ਤੁਹਾਨੂੰ ਕੋਈ ਸਰਕਾਰ ਦੇ ਨਾਲ ਹਮਦਰਦੀ ਆ ਜਿਹੜੀ ਤੁਸੀਂ ਇੱਥੇ ਸਰਕਾਰ ਦੀ ਗੱਲ ਕਰ ਰਹੇ ਹੋ? ਕਿਉਂਕਿ ਨੌਜਵਾਨ ਕਹਿੰਦੇ ਸਾਨੂੰ 5 ਦਿਨ ਹੋ ਗਏ ਇੱਥੇ ਬੈਠਿਆਂ ਨੂੰ, 5 ਦਿਨ ਹੋ ਗਏ। ਨੌਜਵਾਨ ਕਹਿੰਦੇ ਇੱਥੇ ਬਹਿਸ ਨਹੀਂ ਕਰਨ ਆਏ, ਅਸੀਂ ਤੁਹਾਡੇ ਨਾਲ ਗੱਲ ਕਰਨ ਆਏ ਆ ਕਿਉਂਕਿ ਤੁਹਾਡੇ ਜਿਹੜੇ ਬੰਦੇ ਛੱਡੇ ਹੋਏ ਨੇ, ਸਰਕਾਰ ਦੇ ਬੰਦੇ ਛੱਡੇ ਹੋਏ ਨੇ, ਆਪਾਂ ਆਪਣੇ MLA ਦੇ ਬੰਦੇ ਛੱਡੇ ਹੋਏ ਨੇ। ਅਸੀਂ ਆ ਦੇਖੋ ਇਹ ਰੰਗ ਵੀ ਤੁਹਾਡੇ ਉਹੀ ਪਾਇਆ ਹੋਇਆ। ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਦੇਖੋ ਅਸੀਂ ਕੋਈ ਬਹਿਸ ਨਹੀਂ ਕਰਨਾ ਹੈ। ਅਸੀਂ ਲੋਕਾਂ ਬਈ ਡੁੱਬ ਚੱਲੇ ਸੀਗੇ ਕਹਿੰਦੇ ਬਚ ਗਏ ਹੋ। ਚਲੋ ਜੀ ਮਾਲਕ ਦੇ ਬਚਾ ਤਾਂ ਵਧੀਆ ਹੋ ਗਿਆ। ਚਲੋ ਜਿੰਨਾ ਹੋਰ ਅਕਾਲ ਪੁਰਖ ਨੇ ਬਚਾਇਆ। ਉਹ ਅਕਾਲ ਪੁਰਖ ਬਚਾਉਣ ਵਾਲਾ ਹੈ। ਅਕਾਲ ਪੁਰਖ ਰੱਬ ਹੀ ਰਾਖਾ ਹੈ। ਜਦੋਂ ਫਿਰ ਰੱਬ ਦਾ ਸਹਾਰਾ ਹੀ ਹੁੰਦਾ, ਜਦੋਂ ਕੁਛ ਨਾ ਰਹਿ ਜੇ ਉਦੋਂ ਰੱਬ ਦਾ ਸਹਾਰਾ ਹੀ ਹੁੰਦਾ ਹੈ। ਬੰਦਾ ਕੌਣ ਹੁੰਦਾ ਹੈ? ਰੱਬ ਹੀ ਪ੍ਰਮਾਤਮਾ ਹੀ ਹੈ। ਬਾਕੀ ਜਿੰਨੇ ਜੋਗੇ ਹੈਗੇ ਸਰਕਾਰ ਸਾਥ ਦਿੰਦੀ ਹੈ। ਸਵੇਰੇ ਆਏ ਨੇ, ਪ੍ਰਸ਼ਾਸਨ ਆਇਆ ਸਵੇਰੇ, ਸਰਕਾਰ ਸਾਥ ਦਿੰਦੀ ਹੈ, ਕੋਈ ਗੱਲ ਨਹੀਂ। ਦੇਖੋ ਜੀ ਇੱਥੇ ਪਾਰਟੀਬਾਜ਼ੀ ਵਾਲਾ ਕੋਈ ਕੰਮ ਨਹੀਂ ਹੈਗਾ, ਕੋਈ ਕੰਮ ਨਹੀਂ ਹੈਗਾ। ਜੋ ਵੀ ਕੰਮ ਹੈ ਸਰਕਾਰ ਚਲੋ ਸਾਥ ਦੇ ਰਹੀ ਹੈ। ਜਿੰਨਾ ਕੁ ਸਾਥ ਦੇਣਾ ਉਹ ਸਰਕਾਰ ਦੇ ਰਹੀ ਹੈ। ਠੀਕ ਹੈ ਜੀ, ਇਹ ਨਹੀਂ ਸਾਥ ਦੇ ਰਹੀ। ਸਵੇਰੇ ਆਏ ਨੇ, ਆ ਟਿੱਪਰ ਉਹਨਾਂ ਦੇ ਇਕੱਲੇ ਹੀ ਆਏ ਨੇ, ਸਰਕਾਰ ਸਾਥ ਦਿੰਦੀ ਹੈ। ਜਿੰਨੇ ਪਿੰਡਾਂ ਦੇ ਲੋਕ ਵੀ ਸਾਥ ਦੇ ਰਹੇ, ਨਾਲ ਦੇ ਪਿੰਡਾਂ ਵਾਲੇ ਵੀ ਬਹੁਤ ਆ ਰਹੇ ਵੀਰੇ। ਹਾਂ ਬਾਕੀ ਮਾਲਕ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਜੀ, ਜੇ ਇਹੀ ਪਿੰਡ ਆਪਣਾ ਮੇਰਾ ਪਹਿਲਾਂ ਜਾਗਿਆ ਹੁੰਦਾ, ਜਿਹੜੇ ਉਹ ਬੰਨ ਸੀਗੇ ਮਿੱਟੀ ਸਾਰਾ ਪਿੰਡ ਰਲ ਕੇ ਪਾਉਂਦਾ। ਜੇ ਸਰਕਾਰ ਵੀ ਪਹਿਲਾਂ ਜਾਗੀ ਹੁੰਦੀ ਫੇਰ ਵੀ ਨਹੀਂ ਸੀ ਬੰਨ ਤਾਂ ਟੁੱਟਣਾ। ਕੀ ਹੁੰਦਾ ਸਰਕਾਰ ਦਾ ਉਹ 'ਚ ਕੋਈ ਦੋਸ਼ ਨਹੀਂ ਹੈ ਜੀ। ਸਰਕਾਰਾਂ ਆਉਣੀਆਂ ਜਾਣੀਆਂ ਚੀਜ਼ਾਂ ਰਹਿੰਦੀਆਂ। ਅੱਜ ਕਾਲੀ ਆ ਗਏ, ਕੱਲ ਨੂੰ ਆਮ ਵਾਲੇ ਆ ਗਏ, ਪਰਸੋਂ ਕਾਂਗਰਸ ਆ ਗਈ। ਇਸ ਤਰ੍ਹਾਂ ਹੁੰਦਾ ਜੀ ਇਹ। ਕਿਉਂਕਿ ਇਜਲਾਸ ਸੱਦਿਆ ਗਿਆ, ਇਜਲਾਸ ਦੇ ਵਿੱਚ ਸ਼੍ਰੋਮਣੀ ਕਮੇਟੀ ਤੇ ਦਾੜਿਆਂ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਹੋਈ। ਕੋਈ ਗੱਲ ਨਹੀਂ ਹੋਈ। ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ, ਪਰ ਅਸੀਂ ਕਿਉਂਕਿ ਪੰਜਾਬ ਦੇ ਪਾਣੀ ਡੁੱਬਦੇ ਨੇ, ਪੰਜਾਬ ਦੇ ਪਾਣੀ ਹੜ੍ਹਾਂ ਦੇ ਲਈ ਮਿਲਦੇ ਨੇ, ਰਿਪੇਰੀਆਂ ਲਾ ਦੀ ਕਿਤੇ ਕੋਈ ਗੱਲ ਹੀ ਨਹੀਂ ਹੁੰਦੀ। ਅੱਜ ਦੱਸੋ ਪੰਜਾਬ ਦਾ ਪਾਣੀ ਇਕੱਲਾ ਪੰਜਾਬ ਚੱਲ ਰਿਹਾ। ਪੰਜਾਬ ਹੀ ਚੱਲ ਰਿਹਾ ਜੀ। ਸਾਰੀ ਪੰਜਾਬ ਜਿੰਨੀ ਪੰਜਾਬ ਨੂੰ ਮਾਰ ਹੈ ਉਨੀ ਕਿਸੇ ਏਰੀ ਮੰਨ ਲੈ ਵੀ ਮਾਰ ਨਹੀਂ ਹੈਗੀ। ਨਾ ਹਰਿਆਣੇ 'ਚ ਮਾਰ ਹੈ ਇੰਨੀ, ਬਿਲਕੁਲ ਪੰਜਾਬ ਦੇ ਵਿੱਚ ਮਾਰ ਹੈ। ਜੋ ਸਰਕਾਰਾਂ ਦਾ ਉਦੋਂ ਦਾ ਆਂਦੇ ਨੇ ਦਿਓ ਸਾਨੂੰ ਪਾਣੀ, ਜਦੋਂ ਡੋਬਾ ਹੁੰਦਾ ਉਦੋਂ ਤੁਸੀਂ ਚੱਲੋ, ਪੰਜਾਬ ਚੱਲੇ। ਮੇਰਾ ਪਿੰਡ ਸਾਰਾ ਸਾਬਤ ਖੜਾ ਹੈ ਜੀ ਇੱਥੇ। ਇਹੀ ਪਿੰਡ ਜੇ ਪਹਿਲਾਂ 1-2 ਦਿਨ ਪਹਿਲਾਂ ਜਾ ਕੇ ਨਾਲੀ ਵਾਲੇ ਬੰਨੇ ਤੇ ਪਹੁੰਚਿਆ ਹੁੰਦਾ ਤਾਂ ਇੱਥੋਂ ਤੱਕ ਨੌਬਤ ਨਹੀਂ ਸੀ ਆਉਂਦੀ ਜੀ। ਪ੍ਰਸ਼ਾਸਨ ਨਹੀਂ, MLA ਸਾਹਿਬ ਆਏ ਨੇ, ਖੁਦ ਆਏ ਨੇ। MLA ਸਾਹਿਬ ਆ ਜਾਓ ਜੀ। ਗੁਰਪ੍ਰੀਤ ਸਿੰਘ ਬਣਾਵਾਲੀ ਆਏ ਨੇ, ਪਹਿਲਾਂ ਸਵਾਗਤ ਆ ਜੀ ਤੁਹਾਡਾ। ਹਾਂਜੀ ਬਰੇਤੀ ਬੜੀ ਮਹਿੰਗੀ ਹੋਈ ਆ, ਤੁਸੀਂ ਬਰੇਤੀ ਦੇ ਟਿੱਪਰ ਲਹਾਉਣੇ ਸ਼ੁਰੂ ਕਰਤੇ ਆ। ਅਸੀਂ ਤੁਹਾਡੇ ਨਾਲ ਸ਼ੁਰੂਆਤੀ ਇੱਥੋਂ ਕਰ ਲੈਂਦੇ ਆ। ਕਿੰਨਾ ਕੁ ਇਲਾਕੇ ਦਾ ਦੌਰਾ ਕਰਕੇ ਆਓ, ਨੁਕਸਾਨ ਕਿੰਨਾ ਕੁ ਹੋਇਆ? ਦੇਖੋ ਰਾਤ ਇਹ ਬੰਨ ਬ੍ਰੇਕ ਹੋਇਆਗਾ, ਇਹਨੂੰ ਅਸੀਂ ਇੱਥੋਂ ਬੰਨਿਆਗਾ ਪਿੱਛੋਂ। ਹਜੇ ਤਾਈਂ ਜਿੱਥੋਂ ਤਾਈਂ ਐਂਟ ਲੱਗ ਕੇ ਭਗਵਾਨਪੁਰ ਹੀਂਗਣੇ ਤੋਂ ਡੁੰਬ ਤੋਂ ਲੈ ਕੇ ਹਜੇ ਤਾਈਂ ਅਸੀਂ ਸੇਫ ਹਾਂ। ਪਰ ਸਮੱਸਿਆ ਇਹ ਆ ਕਿ ਜਿਹੜਾ ਪਾਣੀ ਉਤਰਨ ਦਾ ਨਾਂ ਨਹੀਂ ਲੈ ਰਿਹਾ। ਕੱਲ੍ਹ ਨਾਲੋਂ ਪਾਣੀ ਅੱਜ ਫੇਰ 4 ਇੰਚ ਅੱਗੇ ਉੱਪਰ ਗਿਆ ਗਾ, ਜਿਹੜਾ ਇਹਦਾ 22 ਫੁੱਟ ਡੇਂਜਰ ਜ਼ੋਨ ਹੈਗਾ। ਪਰ 22 ਦੀ ਬਜਾਏ ਪਾਣੀ ਹੁਣ 25 ਤੇ ਚੱਲ ਰਿਹਾ ਗਾ, ਤੇ ਅੱਗੇ 21 ਤੇ ਬਰੀਚ ਹੁੰਦੀ ਤੇ 4 ਫੁੱਟ ਉੱਪਰ ਚੱਲ ਰਿਹਾ ਗਾ। ਤਾਂ ਸਾਡੀ ਕੋਸ਼ਿਸ਼ ਸਾਰੇ ਨਗਰ ਨੂੰ ਲੱਗੇ ਪਏ ਆ, ਪਿੰਡ ਵਾਸੀ ਰਾਤ ਦੇ ਵੀ ਅਸੀਂ ਇੱਥੇ ਆ। ਤਾਂ ਹੁਣ ਅਸੀਂ ਜੇ ਇੱਥੋਂ ਮਿੱਟੀ ਨਹੀਂ ਮਿਲਦੀ ਅਸੀਂ ਟਿੱਪਰ ਤੱਕ ਮੰਗਾ ਲਿਆ ਕਿ ਕਿਸੇ ਨਾ ਤਰੀਕੇ ਨਾਲ ਪਿੰਡਾਂ ਨੂੰ ਡੁੱਬਣੋਂ ਬਚਾਇਆ ਜਾਵੇ। ਹਰ ਸੰਭਵ ਰਾਤ ਦੇ ਇਹਨਾਂ ਨੂੰ ਪੁੱਛ ਲਓ, ਪ੍ਰਸ਼ਾਸਨ ਵੱਲੋਂ ਅਸੀਂ ਲੱਗੇ ਪਏ ਆਂਗੇ। ਇੱਥੋਂ ਹੀ ਨਹੀਂਗਾ, ਸਾਰੇ ਦੇ 1-1 ਫੁੱਟ ਬੰਨ ਜਿਹੜਾ ਹੈਗਾ ਗਾ, ਰੋਜ਼ ਅਸੀਂ ਉੱਚਾ ਚੱਕਦੇ ਤੇ ਪਾਣੀ ਉੱਪਰ ਵੱਧ ਰਿਹਾ। ਪਰ ਗੁਰੂ ਦੀ ਕਿਰਪਾ ਨਾਲ ਜਿਹੜੀ ਆਹ ਬਰੀਚ ਹੋਈ ਹੈਗੀ, ਜਿਹੜੀ ਇਹ ਵੀ ਹਰਿਆਣੇ ਦਾ ਇੱਥੇ ਇੱਕ ਪਾਰਟ ਹੈਗਾ, ਉਹ ਉੱਥੋਂ ਪਾੜ ਪਿਆ ਗਾ। ਉਹ ਪਾੜ ਪੈਣ ਕਰਕੇ ਸਾਨੂੰ ਇਹ ਦਿੱਕਤ ਦਾ ਸਾਹਮਣਾ ਕਰਨਾ ਪਿਆ। ਅਰਦਾਸ ਕਰਦੇ ਹਾਂ, ਦੇਖੋ ਕੁਦਰਤ ਦਾ ਕਹਿਰ ਆ, ਪਰ ਸਾਡੇ ਵੱਲੋਂ ਹਰ ਕੋਸ਼ਿਸ਼ ਜਾਰੀ ਹੈ। MLA ਸਾਹਿਬ ਇਹ ਵੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਸਰਕਾਰ ਆ 92 ਵਿਧਾਇਕੋਂ ਬਹੁਤ ਸੰਮਤੀ ਦੇ ਨਾਲ ਤੁਹਾਡੀ ਸਰਕਾਰ ਬਣੀ ਆ। ਸਵਾਲ ਇਹ ਖੜੇ ਹੁੰਦੇ ਨੇ ਕਿ ਕਹਿੰਦੇ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ, ਜਦੋਂ ਸੋਕਾ ਪੈਂਦਾ ਉਦੋਂ ਪੰਜਾਬ ਚੱਲਦਾ, ਉਦੋਂ ਦੂਜੀਆਂ ਸਟੇਟਾਂ ਨੂੰ ਪਾਣੀ ਚਾਹੀਦਾ ਹੁੰਦਾ।
ਜਦੋਂ ਹੜ੍ਹਾਂ ਦੀ ਮਾਰ ਪੈਂਦੀ ਆ ਉਦੋਂ ਦੂਜੀਆਂ ਸਟੇਟਾਂ ਵਾਸਤੇ ਨਹਿਰਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਜਾਂਦੀਆਂ। ਇਹ ਸਵਾਲ ਖੜੇ ਹੁੰਦੇ ਨੇ। ਤੁਹਾਡੀ ਸਰਕਾਰ ਆ ਇਸ ਵਾਰ ਕਾਫੀ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਦੂਸਰੇ ਲੋਕ ਨੇ ਉਹਨਾਂ ਨੇ ਵੀਡੀਓ ਪਾਈਆਂ ਨੇ, ਕਹਿੰਦੇ ਆ ਦੇਖੋ, ਕਹਿੰਦੇ ਆ ਨਹਿਰਾਂ ਸੁੱਕੀਆਂ ਪਈਆਂ, ਰਾਜਸਥਾਨ ਫੀਡਰ ਤੇ ਰਾਜਸਥਾਨ ਕਨਾਲ। ਦੇਖੋ ਹਰ ਇੱਕ ਬੰਦਾ ਇੰਜੀਨੀਅਰ ਬਣ ਜਾਂਦਾ, ਜਿਹੜੀ ਇਹ 'ਚ ਸਿਲਟ ਆ ਰਹੀ ਆ, ਤੁਹਾਨੂੰ ਪਤਾ ਜਿਹੜਾ ਪਾਣੀ ਆ ਇਹ ਸਿਲਟ ਵਾਲਾ, ਤੇ ਕਿਸੇ ਵੀ ਨਹਿਰ 'ਚ ਚਾਹੇ ਪੰਜਾਬ ਦੀ ਛੱਡੋਗੇ, ਜੇ ਸਿਲਟ ਭਰ ਗਈ ਤਾਂ ਉਸ ਤੋਂ ਬਾਅਦ ਸਾਰੀਆਂ ਨਹਿਰਾਂ ਦੀ ਸਫਾਈ ਕਰਨੇ ਤਾਂ 2 ਸਾਲ ਲੱਗ ਜਾਣਗੇ। ਕੌਣ ਕਰੂਗਾ ਇਹਨੂੰ ਸਫਾਈ ਨੂੰ? ਸਿਲਟ ਕਰਕੇ ਨਹਿਰਾਂ ਬੰਦ ਕੀਤੀਆਂ ਹੋਈਆਂ, ਇਹਨੂੰ ਆਪਦੇ ਘਰੇ ਬੈਠ ਕੇ ਵਿਚਾਰਧਾਰਾ ਦੇਣ ਵਾਲੇ ਤਾਂ ਬਹੁਤ ਲੋਕ ਨੇ, ਜਿਹੜੇ ਪਰ ਇੰਜੀਨੀਅਰ ਨੇ। ਸਾਡੇ ਕ੍ਰਿਸ਼ਨ ਕੁਮਾਰ ਜੀ ਆ, ਪੰਜਾਬ ਦੇ ਮੰਨੇ ਹੋਏ ਇਮਾਨਦਾਰ ਸੈਕਟਰੀ ਆ ਜਿਹੜੇ ਜਲ ਸਰੋਤ ਵਿਭਾਗ ਦੇ, ਉਹ ਕੋਈ ਛੋਟੇ ਮੋਟੇ ਤਾਂ ਨਹੀਂ। ਉਹਨੂੰ ਸਾਰੇ ਇਹ ਬੁੱਧੀਜੀਵੀ ਉਹਨਾਂ ਨੂੰ ਕਹਿੰਦੇ ਆ ਕਿ ਇਮਾਨਦਾਰ ਨੇ। ਹਰ ਗੱਲ ਨੂੰ ਸਰਕਾਰ ਤੇ ਨਾ ਸੁੱਟੋ, ਲੋਕਾਂ ਨੂੰ ਪੁੱਛੋ। ਅਸੀਂ ਤਾਂ ਹੁਣ ਆਏ ਆ, ਤੇ ਜਿਹੜੇ ਸਾਡੇ ਤੇ ਸਵਾਲ ਠਾ ਰਹੇ ਹੈਗੇ, ਕਦੇ ਜਾ ਕੇ ਰਾਜ ਸਭਾ 'ਚ ਰਹੇ ਆ, ਉੱਥੇ ਲੋਕ ਸਭਾ 'ਚ ਰਹੇ ਆ, 14 ਸਾਲ MP ਰਹੇ ਆ, ਕਦੇ ਘੱਗਰ ਬਾਰੇ ਗੱਲ ਕੀਤੀ? ਮੈਂ ਘੱਗਰ ਦੀ ਆਵਾਜ਼ ਠਾ ਕੇ ਘੱਗਰ ਦੀ ਕਮੇਟੀ ਬਣਾਈ। ਮੈਂ ਬਾਕੀ ਕਹਿਣਾ ਕਿ ਅਸੀਂ 10 ਮਹੀਨੇ ਦੇ ਕੈਮੀਕਲ ਵਾਲੇ ਪਾਣੀ ਨਾਲ ਮਰਦੇ ਆ, 2 ਮਹੀਨੇ ਅਸੀਂ ਪਾਣੀ ਦੇ ਸੋਕੇ ਨਾਲ ਮਰਦੇ ਆ। ਪਰ ਜ਼ਿੰਮੇਵਾਰੀ ਅੱਜ ਸਾਡੇ ਤੇ ਸੁੱਟਣ ਦੀ ਬਜਾਏ ਅਸੀਂ ਤਾਂ ਜਿਹੜੇ ਯਤਨ ਕਰੀ ਜਾਂਦੇ ਆ, ਇਹਨਾਂ ਨੂੰ ਪੁੱਛ ਲਓ 30 ਸਾਲ ਇਹ ਪਾਣੀ ਨਹੀਂ ਆਇਆ, 30 ਸਾਲ ਬਾਅਦ ਆਇਆ, ਪਰ ਹਜੇ ਵੀ ਅਸੀਂ 25 ਫੁੱਟ ਤੇ ਚੱਲਣ ਤੋਂ ਬ੍ਰੇਕ ਨਹੀਂ ਹੋਣ ਦਿੱਤਾ। ਪਰ ਜਿਹੜੇ ਨੇ ਆਪਣੇ ਨੇ, ਜਿਹਦੇ ਆ ਸਵਾਲ ਆ, ਲੋਕਤੰਤਰ ਹਰੇਕ ਨੂੰ ਆਪਦੀ ਗੱਲ ਕਹਿਣ ਦਾ ਹੱਕ ਆ, ਪਰ ਟੈਕਨੀਕਲੀ ਉਹਦਾ ਕੀ ਪੁਆਇੰਟ ਆ ਉਹ ਜਾ ਕੇ ਮੈਂ ਕਹਿੰਦਾ ਇੱਕ ਪਾਸੇ ਅਸੀਂ ਕਹਿੰਦੇ ਕ੍ਰਿਸ਼ਨ ਕੁਮਾਰ ਜੀ ਇਮਾਨਦਾਰ ਅਫਸਰ ਆ, ਸਾਰੇ ਕਹਿੰਦੇ ਆ, ਤੇ ਟੈਕਨੀਕਲੀ ਉਹਨਾਂ ਨੇ ਸੋਚਣਾਗਾ ਜੇ ਅਸੀਂ ਨਹਿਰਾਂ 'ਚ ਸਿਲਟ ਭਰਤੀ, ਪਾਣੀ ਰੁਕ ਗਿਆ ਤੇ ਫਿਰ ਸਾਨੂੰ ਪੀਣ ਵਾਲਾ ਪਾਣੀ ਵੀ ਚਾਹੀਦਾ ਹੋਊ, ਫਸਲਾਂ ਨੂੰ ਵੀ ਪਾਣੀ ਚਾਹੀਦਾ ਹੋਊ, ਤੇ ਉਹ ਨਹਿਰਾਂ 'ਤੇ ਸਿਲਟ ਕੱਢਣ ਤੇ ਕਿੰਨਾ ਟਾਈਮ ਲੱਗੂਗਾ ਤੁਸੀਂ ਦੇਖ ਲਓ। MLA ਸਾਹਿਬ ਤੁਸੀਂ ਕਿਹਾ ਕਿ ਸਿਲਟ ਕੱਢਣ ਤੇ ਬਹੁਤ ਟਾਈਮ ਲੱਗੂਗਾ, ਪਰ ਜਦੋਂ ਮੁੱਖ ਮੰਤਰੀ ਸਾਹਿਬ ਰਾਜਸਥਾਨ 'ਚ ਜਾਂਦੇ ਨੇ ਉਦੋਂ ਕਹਿੰਦੇ ਨੇ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਰਾਜਸਥਾਨ ਦੇ ਵਿੱਚ ਜਦੋਂ ਸਪੀਚ ਹੁੰਦੀ ਆ ਉਦੋਂ ਕਹਿੰਦੇ ਨੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ, ਤੇ ਬਾਅਦ ਦੇ ਵਿੱਚੋਂ ਹੜ੍ਹ ਆਉਂਦੇ ਨੇ, ਹੜ੍ਹਾਂ ਦੀ ਮਾਰ ਪੰਜਾਬ ਨੂੰ ਪੈ ਜਾਂਦੀ ਆ। ਤੇ ਇਹੀ ਤਾਂ ਅਸੀਂ ਕਹਿੰਦੇ ਆ ਵੀ ਜੇ ਰੁਪਈਆਂ ਲਾ ਮੁਤਾਬਕ ਹੱਕ ਸਾਡਾ ਗਾ। ਟੇਲਾਂ ਤੱਕ ਪਾਣੀ ਰਾਜਸਥਾਨ ਨੂੰ ਗਲਤ ਨਾ ਗੱਲ ਕਰੋ, ਟੇਲਾਂ ਤੱਕ ਪਾਣੀ ਰਾਜਸਥਾਨ ਨਹੀਂ ਪਹੁੰਚਾਇਆ, ਟੇਲਾਂ ਤੱਕ ਪਾਣੀ ਇੱਥੇ ਪਹੁੰਚਾਇਆ। ਇਹਨੂੰ ਗੱਲ ਨੂੰ ਗੋਲ ਮੋਲ ਨਾ ਕਰੋ, ਲੋਕਾਂ ਤੋਂ ਪੁੱਛ ਲਓ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਹਾਂ ਤੁਸੀਂ ਦੱਸ ਦਿਓ, ਇਹਨਾਂ 'ਚ ਤੁਹਾਨੂੰ ਗੱਲ ਰਿੜ ਕੇ ਜੋ ਕੁਛ ਉੱਥੇ ਹੋਣਾ ਨਹੀਂਗਾ, ਆਪਦੀ ਗੱਲ ਨਾ ਕਰੋ। ਇਹ ਵੀ ਤੁਹਾਡੇ ਤੇ ਵੀ ਗੱਲ, ਮੇਰੀ ਗੱਲ, ਲੋਕ ਜਵਾਬ ਦੇਣ, ਮੇਰੀ ਇੱਕ ਮਿੰਟ, ਲੋਕਾਂ ਤੋਂ ਜਵਾਬ ਲੈ ਰਹੇ ਆ ਸਵੇਰ ਤੋਂ। ਦੇਖੋ MLA ਸਾਹਿਬ, ਦੇਖੋ ਮੇਰੀ ਗੱਲ ਸੁਣੋ, ਅਸੀਂ ਚੱਲੇ ਹੋਏ ਆ। ਇੱਕ ਮਿੰਟ ਜੀ, ਤੁਸੀਂ MLA ਨਾਲ ਗੱਲ ਕਰ ਲੈਣ ਦਿਓ ਸਾਨੂੰ। MLA ਸਾਹਿਬ ਇੱਕ ਗੱਲ ਹੋਰ ਕਰਨੀ ਸੀ ਤੁਹਾਡੇ ਨਾਲ। ਵੈਸੇ ਤੁਸੀਂ ਜਾ ਰਹੇ ਹੋ, ਉਹ ਤੁਹਾਡੀ ਇੱਛਾ ਹੈਗੀ, ਪਰ ਅਸੀਂ ਗੱਲ ਆ ਜਿਹੜੀ ਉਹ ਕਰਨੀ ਸੀਗੀ, ਕਿਉਂਕਿ ਸਰਕਾਰ ਦੇ ਉੱਪਰ ਇਹ ਸਵਾਲ ਬੜੇ ਖੜੇ ਹੁੰਦੇ ਨੇ। ਬਾਈ ਕਹਿੰਦੇ ਕਿ ਫੋਟੋ ਕਰਾਉਣ ਆ ਜਾਂਦੇ ਨੇ, ਇਹ ਸਵਾਲ ਖੜੇ ਹੁੰਦੇ ਨੇ। ਕੀ ਪਤਾ ਭਰਾਵਾ, ਸਾਨੂੰ ਤਾਂ ਇਹ ਜਿਹੀਆਂ ਗੱਲਾਂ ਨਹੀਂ ਕਰਦੇ। ਹੁਣ ਅਸੀਂ ਤਾਂ ਪਿੰਡ ਝੰਡਾ ਕਲਾਂ ਤੋਂ ਆਏ ਆ, ਇੱਥੇ ਦੇਖਣ ਵੀ ਕੀ ਹਾਲਾਤ ਹੈ, ਬੰਨਿਆਂ ਦੇ ਕਈਆਂ ਨਾਲ ਅੱਗੇ ਬਣਾਉਂਦੇ ਫਿਰੇ ਆ। ਹੁਣ ਵੀ ਆਨੇ ਆ ਵੀ ਜੇ ਗੱਲ ਹੈਗੀ ਸਾਨੂੰ ਤਾਂ ਵਰਤ ਲਓ, ਜਿੱਥੇ ਕੰਮ ਦੀ ਲੋੜ ਹੈ ਅਸੀਂ ਤਿਆਰ ਬੈਠੇ ਆ, ਤੇ ਠੀਕ ਹੈ। ਆਈ ਸਾਡਾ ਤਾਂ ਵੀ ਮਹਾਰਾਜ ਕਰੇ ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਲਵੇ ਪਾਣੀ, ਤੇ ਕੋਈ ਹੋਵੇ। ਇਹਨਾਂ ਸਰਕਾਰਾਂ ਨੇ ਤਾਂ ਇੱਕ ਦੂਜੇ ਤੇ ਦੋਸ਼ ਲਾਈ ਜਾਣੇ ਨੇ, ਅਸੀਂ ਤਾਂ ਇਹ ਕਹਿੰਦੇ ਆ। ਅਸੀਂ ਗੱਲ ਕਰਾਂਗੇ ਉਹ ਬੰਦਿਆਂ ਦੇ ਨਾਲ ਜਿਹੜੇ MLA ਸਾਹਿਬ ਚਲੇ ਗਏ। ਹੁਣ ਤੁਸੀਂ ਸਾਨੂੰ ਪੂਰੀ ਦੱਸ ਦਿਓ ਗੱਲ। MLA ਸਾਹਿਬ ਚਲੇ ਗਏ, ਤੁਸੀਂ ਵਿੱਚੋਂ ਬੋਲੇ ਹੋ, ਤੁਸੀਂ ਹੁਣ ਸਾਨੂੰ ਪੂਰੀ ਗੱਲ ਦੱਸ ਦਿਓ। ਇਹਨਾਂ ਬਾਰੇ ਦੱਸ ਦਿਓ। ਇਹਨਾਂ ਬਾਰੇ ਦੱਸਾਂਗੇ। ਅਸੀਂ MLA ਸਾਹਿਬ ਨਾਲ ਗੱਲ ਕਰ ਰਹੇ ਸੀ, ਤੁਹਾਡੇ ਲਈ ਅਸੀਂ ਆਏ ਆ। ਦੇਖਿਆ, ਇੱਕ ਮਿੰਟ ਨਹੀਂ ਮੇਰੀ ਸੁਣੋ ਗੱਲ ਪਹਿਲਾਂ। ਕਿੰਨੀ ਕੋਈ ਵੀ ਟੈਲ ਹੈ, ਜਿੰਨਾ ਟੈਲ ਦਾ ਪਾਣੀ ਹੈ ਸਾਰਾ ਆਮ ਆਦਮੀ ਪਾਰਟੀ ਸਰਕਾਰ 'ਚ ਆਇਆ। MLA ਗੁਰਪ੍ਰੀਤ ਸਿੰਘ ਬਣਾਲੀ ਨੇ ਇਹਨਾਂ ਨੇ ਪਾਣੀ ਭੇਜਿਆ। ਕਾਲੀਆਂ ਨੇ, ਕਾਂਗਰਸ, ਮੈਂ ਵੀ ਖੁਦ ਕਾਲੀ ਰਿਹਾ, ਪਹਿਲਾਂ ਮੈਂ ਕੱਟੜ ਕਾਲੀ ਸੀ, ਠੀਕ ਹੈ ਜੀ। ਹਰ ਇੱਕ ਬੰਦਾ ਹੁਣ ਆਪਦੀ ਮੰਨ ਲਓ ਵੀ ਪਾਰਟੀ ਨੂੰ ਛੱਡ ਕੇ। ਮੇਰਾ ਸਵਾਲ ਨਹੀਂ ਤੁਸੀਂ ਸਮਝੇ, ਮੈਂ ਇਹ ਸਵਾਲ ਕਰਿਆ ਸੀ MLA ਸਾਹਿਬ ਚਲੇ ਗਏ ਨੇ, ਚਲੋ ਪਤਾ ਨਹੀਂ ਕਿਉਂ ਭੱਜ ਗਏ ਨੇ, ਸਾਡੇ ਸਵਾਲਾਂ ਤੋਂ ਭੱਜ ਗਏ ਨੇ, ਜਾਂ ਅਸੀਂ ਅੱਗੇ ਵਧਣਾ ਸੀ, ਠੀਕ ਆ। ਮੈਂ ਇੱਕ ਮਿੰਟ ਬਾਈ, ਤੁਹਾਡੀ ਗੱਲ ਦੇ ਵਿੱਚ ਡੱਕਾ ਤੰਤ ਨਹੀਂ ਹੁੰਦਾ, ਮੈਂ ਤੁਹਾਨੂੰ ਕਹਾਂ ਤਾਂ ਠੀਕ ਆ ਨਾ। ਇਹਨਾਂ ਵੱਲੋਂ ਕੈਮਰਾ ਘੁਮਾ ਦੇ, ਇਹਨਾਂ ਦੀ ਗੱਲ ਦੇ ਵਿੱਚ ਡੱਕਾ ਤੰਤ ਨਹੀਂ ਹੁੰਦਾ, ਕਿਉਂਕਿ ਵਿੱਚ ਆ ਕੇ ਆਪਦਾ ਘੋੜਾ ਦੱਬਣਾ ਸ਼ੁਰੂ ਕਰ ਦਿੰਦੇ ਨੇ। ਬਾਈ ਤੁਹਾਡਾ ਏਰੀਆ ਡੁੱਬ ਰਿਹਾ ਕੀ ਤੁਹਾਨੂੰ ਅੱਜ ਪਾਰਟੀ ਬਾਜੀ ਪਿਆਰੀ ਆ ਜਾਂ ਏਰੀਆ ਪਿਆਰਾ, ਇਹ ਦੱਸ ਦਿਓ। ਏਰੀਆ ਪਿਆਰਾ ਜੀ ਸਾਡੇ ਲਈ। MLA ਸਾਹਿਬ ਕੈਮਰਾਮੈਨ ਇੱਧਰ ਦਿਖਾਵੇ, ਟਿੱਪਰ ਬਠਿੰਡੇ ਤੋਂ ਆ ਰਹੇ ਨੇ ਸਾਡੇ ਕੋਲੇ। ਉਹਦਾ ਜ਼ਿੰਮੇਵਾਰੀ ਬਣਦੀ ਆ, ਮੇਰੀ ਗੱਲ ਸੁਣੋ, ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ।
ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਐਮਐਲਏ ਸਾਹਿਬ ਸਰਕਾਰ ਸਾਡਾ ਏਰੀਆ ਬਚਾਉਣ ਲਈ ਹਰ ਯਤਨ ਦੇ ਨਾਲ ਸਾਡੇ ਨਾਲ ਮੋਢਾ ਲਾ ਕੇ ਮੋਢਾ ਖੜੀ ਹੋਈ ਆ। ਪ੍ਰਸ਼ਾਸਨ ਸਾਡੇ ਨਾਲ ਪਹਿਲੇ ਦਿਨ ਤੋਂ ਤੁਰਿਆ। ਐਨਡੀਆਰਐਫ ਟੀਮਾਂ ਸਾਡੇ ਲਈ ਮੰਗਾ ਲੀਆਂ ਨੇ। ਸਾਡੇ ਲਈ ਤੁਸੀਂ ਗੱਲ ਕਰਦੇ ਹੋ ਸਵਾਲ ਸੋਕੇ ਦੀ, ਅਸੀਂ 25 ਸਾਲ ਜਨਰੇਟਰ ਚਲਾ ਕੇ ਆਪਦੀ ਨਰਮੇ ਦੀ ਫਸਲ ਭਰਦੇ ਆਏ ਆ। ਸਾਨੂੰ ਪੁੱਛ ਰਿਹਾ ਬਾਈ, ਤੁਸੀਂ ਸਵਾਲ ਕੀਤਾ, ਮੈਂ ਉਹੀ ਪੁੱਛ ਰਿਹਾ ਵੀ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ, ਜਦੋਂ ਪੰਜਾਬ ਸੋਕੇ ਦੇ ਜਦੋਂ ਪੰਜਾਬ ਸੋਕੇ ਦੇ ਨਾਲ ਮਰਦਾ ਉਦੋਂ ਪੰਜਾਬ ਦੇ ਵਿੱਚ ਪਾਣੀ ਕਿਉਂ ਨਹੀਂ ਆਉਂਦਾ? ਇਹ ਪੰਜਾਬ ਸਰਕਾਰ ਦਾ ਪਾਣੀ ਨਹੀਂ ਹੈ, ਇਹ ਕੋਈ ਐਮਐਲਏ ਦਾ ਪਾਣੀ ਨਹੀਂ ਹੈ, ਇਹ ਹਿਮਾਚਲ ਤੋਂ ਪਾਣੀ ਆਇਆ ਹੋਇਆ। ਇਹ ਪੌਂਗ ਡੈਮ ਪਹਿਲਾਂ ਕਿਉਂ ਨਹੀਂ ਖੋਲ੍ਹਦੇ? ਇੱਕ ਮਹੀਨਾ ਪਹਿਲਾਂ ਪਾਣੀ ਖੋਲਦੇ, ਇਹ ਪਾਣੀ ਆਰਾਮਦਾਈ ਨਾਲ ਅੱਗੇ ਰਾਜਸਥਾਨ ਜਾਣਾ ਸੀ। ਉਹੀ ਗੱਲ ਤਾਂ ਅਸੀਂ ਪੁੱਛ ਰਹੇ ਹਾਂ। ਖੋਲਣ ਲਈ ਇਹ ਦਿੱਲੀ ਪਾਣੀ ਭੇਜਿਆ ਜਾ ਰਿਹਾ। ਪੰਜਾਬ ਸਰਕਾਰ ਨੂੰ ਬਦਨਾਮ ਕਰਨ ਲਈ ਯਤਨ ਕੀਤੇ ਜਾ ਰਹੇ ਨੇ। ਇਹ ਜੇ ਤੁਸੀਂ ਗੱਲ ਕਰੋ ਟੈਲਾਂ ਦੇ ਪਾਣੀ 25 ਸਾਲ ਜਨਰੇਟਰ ਲਾ ਕੇ ਫਸਲ ਨਰਮੇ ਦੀ ਭਰਦੇ ਆਏ ਆ। ਪਹਿਲੀ ਵਾਰ ਇਹ ਹੋਇਆ ਕਿ ਪੰਜਾਬ ਸਰਕਾਰ ਦੀ ਬਦੌਲਤ ਸਾਡਾ ਪਾਣੀ ਬਿਲਕੁਲ ਆਮ ਪਹੁੰਚਿਆ। ਉਹੀ ਗੱਲ ਅਸੀਂ ਪੁੱਛ ਰਹੇ ਹਾਂ ਕਿ ਰਿਪੇਰੀਆਂ ਲਾ ਦੀ ਗੱਲ ਆ ਜਿਹੜੀ ਉਦੋਂ ਕਿਉਂ ਨਹੀਂ ਹੁੰਦੀ ਜਦੋਂ ਪੰਜਾਬ ਦੇ ਵਿੱਚ ਸੋਕਾ ਪੈਂਦਾ? ਰਿਪੇਰੀਆਂ ਲਾ ਦੀ ਗੱਲ ਉਦੋਂ ਕਿਉਂ ਨਹੀਂ ਹੁੰਦੀ ਜਦੋਂ ਪੰਜਾਬ ਹੜ੍ਹਾਂ ਦੀ ਮਾਰ ਚੱਲਦਾ? ਉਦੋਂ ਕਿਉਂ ਨਹੀਂ ਰਿਪੇਰੀਆਂ ਲਾ ਦੀ ਗੱਲ ਹੁੰਦੀ? ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਤੁਸੀਂ ਐਮਐਲਏ ਸਾਹਿਬ ਨੇ ਅਸੀਂ ਜਵਾਬ ਲੈਣੇ ਸੀ, ਤੁਸੀਂ ਵਿੱਚ ਬੋਲਣ ਲੱਗ ਗਏ। ਐਮਐਲਏ ਸਾਹਿਬ ਨੇ ਅਸੀਂ ਪੁੱਛਣਾ ਸੀ ਕਿ ਭਾਈ ਤੁਸੀਂ ਰਾਜਸਥਾਨ ਦੇ ਵਿੱਚ ਕਹਿ ਕੇ ਆਏ ਹੋ ਕਿ ਅਸੀਂ ਰਾਜਸਥਾਨ ਦੀਆਂ ਟੇਲਾਂ ਤੱਕ ਪਾਣੀ ਪਹੁੰਚਦਾ ਕਰਤਾ। ਮੁੱਖ ਮੰਤਰੀ ਸਾਹਿਬ ਦੀ ਔਨ ਰਿਕਾਰਡਿੰਗ ਆ, ਅਸੀਂ ਉਹ ਪੁੱਛ ਕੇ ਆਏ ਆ। ਅਸੀਂ ਉਹ ਪੁੱਛਣਾ ਸੀ ਵੀ ਭਾਈ ਅੱਜ ਪੰਜਾਬ ਆ ਜਿਹੜਾ ਹੜ੍ਹਾਂ ਨਾਲ ਮਰ ਰਿਹਾ, ਰਾਜਸਥਾਨ ਦੇਖੋ ਜੀ ਪਾਣੀ ਰਾਜਸਥਾਨ ਫੀਡਰ ਰਾਜਸਥਾਨ ਕਨਾਲ ਨਹਿਰਾਂ ਸੁੱਕੀਆਂ ਪਈਆਂ ਨੇ ਜਿਹਦੇ 'ਚ ਪੂਰਾ 18,000 ਕਿਊਸਕ ਪਾਣੀ ਜਿਹੜਾ ਪੂਰਾ ਸਤਲੁਜ ਦਰਿਆ ਲੈ ਜਾਂਦੀਆਂ ਉਹ ਰੋੜ ਕੇ। ਅਸੀਂ ਉਹੀ ਗੱਲ ਪੁੱਛਣੀ ਆ। ਸੀਐਮ ਸਾਹਿਬ ਦਾਵਾ ਕਰਦੇ ਆ ਸੀਐਮ ਸਾਹਿਬ ਜੀ ਜੋ ਐਸਵਾਈਐਲ ਦਾ ਪਾਣੀ ਅਸੀਂ ਲੈਣਾ। ਇਹ ਹਰਿਆਣਾ ਸਰਕਾਰ ਹਮੇਸ਼ਾ ਦਾਵਾ ਕਰਦੀ ਆਈ ਆ, 25 ਸਾਲਾਂ ਤੋਂ ਦਾਵਾ ਕਰਦੀ ਆ ਰਹੀ ਅਸੀਂ ਐਸਵਾਈਐਲ ਦਾ ਪਾਣੀ ਲੈ ਕੇ। ਹੁਣ ਕਿਉਂ ਨਹੀਂ ਹਰਿਆਣਾ ਸਰਕਾਰ ਅੱਗੇ ਆ ਰਹੀ? ਅੱਜ ਤੁਸੀਂ ਐਮਐਲਏ ਸਾਹਿਬ ਦੇ ਨਾਲ ਖੜੇ ਹੋ। ਇੱਕ ਮਿੰਟ, ਅੱਜ ਤੁਸੀਂ ਐਮਐਲਏ ਦੇ ਸਾਹਿਬ ਦੇ ਨਾਲ ਖੜੇ ਹੋ ਇੱਥੇ। ਕੱਲ ਨੂੰ ਜੇਕਰ ਪਾਣੀ ਪੰਜਾਬ ਦਾ ਲੁੱਟਿਆ ਜਾਂਦਾ ਫੇਰ ਕੀ ਕਰੋਗੇ? ਫੇਰ ਤੁਹਾਡਾ ਸਟੈਂਡ ਕੀ ਹੋਊਗਾ? ਪੰਜਾਬ ਦਾ ਪਾਣੀ ਹਰਿਆਣਾ ਸਰਕਾਰ ਜੇ ਸਾਹਮਣਾ ਚਾਹੁੰਦੀ ਹੈ ਪਾਣੀ ਹੁਣ ਸੰਭਾਲੇ। ਇਹ ਪਾਣੀ ਪੰਜਾਬ ਦਾ ਨਹੀਂ ਹੈ, ਇਹ ਪਾਣੀ ਹਿਮਾਚਲ ਦਾ। ਸਾਨੂੰ ਇਸ ਹੜ੍ਹ ਦੇ ਪਾਣੀ ਦੀ ਜ਼ਰੂਰਤ ਨਹੀਂ। ਸਾਨੂੰ ਜਿਹੜਾ ਹਿਮਾਚਲ ਕਹਿੰਦਾ ਸਾਨੂੰ 7% ਪਾਣੀ ਦਿਓ। ਪਾਣੀ ਹੁਣ ਲਵੇ, ਪਾਣੀ 7 ਦਾ 10 ਲਵੇ, ਆਲਾ ਪਾਣੀ ਲਵੇ ਸਾਡਾ ਆ ਰੱਖੇ ਪਾਣੀ। ਇਹ ਲਵੇ ਰਾਜਸਥਾਨ, ਇਹ ਲਵੇ ਪੀਐਮ ਮੋਦੀ ਐਸਵਾਈਐਲ ਦਾ ਪਾਣੀ। ਹੁਣ ਕਿਉਂ ਨਹੀਂ ਲੈ ਕੇ ਜਾਂਦੇ ਸਾਡਾ ਪਾਣੀ? ਇਹ ਸਾਨੂੰ ਡੋਬਣ ਦੀਆਂ ਨੀਤੀਆਂ ਨੇ। ਇਹ ਸੈਂਟਰ ਸਰਕਾਰ ਦੀਆਂ ਨੀਤੀਆਂ ਨਹੀਂ ਚੱਲਣਗੀਆਂ। ਸਾਡੀ ਪੰਜਾਬ ਸਰਕਾਰ ਸਾਡੇ ਨਾਲ ਮੋਢਾ ਲਾ ਕੇ ਮੋਢਾ ਯਤਨ ਕਰ ਰਹੀ ਹੈ। ਸੈਂਟਰ ਸਰਕਾਰ ਨੇ ਪਾਣੀ ਛੱਡਿਆ ਨਹੀਂ ਦੇਣਾ ਚਾਹੁੰਦੇ। ਇਹ ਸੈਂਟਰ ਸਰਕਾਰ ਦੀਆਂ ਸਾਰੀਆਂ ਦੇਣਾ ਭੜਕਾਊ ਹੋਊ ਵੀ ਕੀ? ਇਦੋਂ ਭੜਕਾਊ ਹੋਊ ਵੀ ਕੀ? ਜਦੋਂ ਐਮਐਲਏ ਸਾਹਿਬ ਨੂੰ ਸਵਾਲ ਕਰਨੇ ਸੀ ਉਦੋਂ ਵਿੱਚ ਬੋਲਣਾ ਸ਼ੁਰੂ ਕਰਤਾ। ਬਈ ਰਿਪੇਰੀਆਂ ਲਾ ਬਾਰੇ ਪਤਾ ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ? ਇਧਰ ਕੈਮਰਾ ਘੁਮਾ ਦੇ। ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ? ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਜਾਂ ਕਿਸੇ ਨੂੰ ਹੋਰ ਪਤਾ ਹੋਵੇ? ਇੱਧਰ ਵੀ ਘੁਮਾ ਦੇ ਕੈਮਰਾ। ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ ਕੀ ਆ? ਤਾਂ ਅੱਜ ਅਸੀਂ ਤਸਵੀਰ ਆ ਜਿਹੜੀ ਉਹ ਸਾਂਝੀ ਕਰ ਰਹੇ ਹਾਂ, ਇੱਥੇ ਖੜ ਕੇ ਤਸਵੀਰ ਸਾਂਝੀ ਕਰ ਰਹੇ ਹਾਂ। ਐਮਐਲਏ ਸਾਹਿਬ ਆਏ ਤਾਂ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਰਾਜਸਥਾਨ ਦੀਆਂ ਟੇਲਾਂ ਤੱਕ ਪਾਣੀ ਪਹੁੰਚਦਾ ਕਰਾਂਗੇ, ਤਾਂ ਉਸ ਤੋਂ ਬਾਅਦ ਉਹਨਾਂ ਦੇ ਇਹ ਬੰਦੇ ਬੋਲਣੇ ਸ਼ੁਰੂ ਹੋ ਗਏ ਕਿਉਂਕਿ ਜਵਾਬ ਨਹੀਂ ਸੀ ਕਿਸੇ ਕੋਲ ਕੋਈ। ਆ ਪੰਜਾਬ ਆ ਜਿਹੜਾ ਡੁੱਬ ਰਿਹਾ, ਅਸੀਂ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਹ ਪੰਜਾਬ ਡੁੱਬ ਰਿਹਾ, ਘੱਗਰ ਚੜ੍ਹ ਕੇ ਆ ਰਹੀ ਆ। ਹਰ ਥਾਂ ਤੇ ਫੋਟੋਆਂ ਕਰਾਈਆਂ ਜਾ ਰਹੀਆਂ ਨੇ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਪੰਜਾਬ ਦੀ ਗਰਾਊਂਡ ਲੈਵਲ ਤੋਂ ਦਿਖਾ ਰਹੇ ਹਾਂ। ਹਰਿਆਣੇ ਦੇ ਬਾਰਡਰ ਤੇ ਖੜੇ ਹਾਂ। ਬਾਈ ਤੁਸੀਂ ਡੁੱਬੇ ਸੀ, ਤੁਸੀਂ ਡੁੱਬ ਕੇ ਨਿਕਲੇ ਹੋ, ਬਾਹਰ ਆਏ ਹੋ, ਤੁਹਾਨੂੰ ਪਤਾ ਕੀ ਦਰਦ ਆ? ਦਰਦ ਦਾ ਜੀ ਆਪਦੇ ਪਿੰਡ ਨਾਲ ਦਰਦ ਹੀ ਏ। ਆਪਦੇ ਪਿੰਡ ਪਿੱਛੇ ਵੜੇ ਸਾਂ ਵਿੱਚ ਪੁੱਲ ਦੇ, ਆਪਦੇ ਪਿੰਡ ਪਿੱਛੇ ਆਪਦੇ ਭਰਾਵਾਂ ਪਿੱਛੇ ਵੜੇ ਸਾਂ। ਹੋਰ ਵੜਨਾ ਹੀ ਪੈਂਦਾ ਫਿਰ ਜਦੋਂ ਕੋਈ ਨਾ ਚਾਰੇ ਪਾਸੇ ਗੱਲ ਜਾਂਦੀ ਦਿਸੇ ਤਾਂ ਫਿਰ ਵੜਨਾ ਹੀ ਪੈਂਦਾ। ਰਾਤ ਵੀ ਬਈ ਬੰਦ ਕੱਚਾ ਪੋਲੋ, ਰਾਤ ਵੀ ਗੱਟੇ ਸੜਦੇ ਰਹੇ ਆ। ਬਸ ਇਦੋਂ ਅੱਗੇ ਕੋਈ ਆਪਾਂ ਤਾਂ ਜੀ ਵਾਲੀ ਜਾਣਕਾਰੀ ਨਹੀਂ ਹੈਗੀ ਗੀ, ਪਰ ਆਪਦੇ ਪਿੰਡ ਪਿੱਛੇ ਆਪਦੇ ਭਰਾਵਾਂ ਪਿੱਛੇ ਵੜਨਾ ਪਿਆ ਪੁਲ 'ਚ। ਤਾਂ ਇਹ ਅਸੀਂ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਸੇਵਾ ਕਰ ਰਹੇ ਹੋ ਜੀ? ਇਹ ਸੇਵਾ ਦੇ ਆਏ ਨੇ ਜੀ ਖੈਰਾ ਖੁਰ ਤੋਂ ਪਵਨ ਕੁਮਾਰ ਜੀ। ਲੈ ਕੇ ਕੀ ਆਏ ਹੋ? ਇਹ ਜੂਸ ਸੀ ਗੰਨੇ ਦਾ ਜੀ। ਗੰਨੇ ਦਾ ਜੂਸ? ਹਾਂਜੀ। ਆ ਜਾ, ਤੂੰ ਲੈ ਕੇ ਆਇਆ? ਅੱਛਾ, ਇਹ ਮੁੰਡਾ ਲੈ ਕੇ ਆਇਆ। ਕਿਹੜਾ ਇਹ ਮੁੰਡਾ ਲੈ ਕੇ ਆਇਆ? ਇਹ ਸੇਵਾ ਕੀ ਸਾਡੀ। ਇਹ ਨੌਜਵਾਨ ਨੇ, ਇਹਨਾਂ ਨੂੰ ਕਿਸੇ ਸਰਕਾਰ ਤੋਂ ਕੋਈ ਪਬਲਿਸਿਟੀ ਨਹੀਂ ਚਾਹੀਦੀ। ਇਹ ਸਾਡੇ ਭਰਾ ਨੇ। ਇਹ ਇੱਥੇ ਹਰਿਆਣੇ ਦੇ ਬਾਰਡਰ ਤੇ ਪਿੰਡ ਆ ਤੇਰਾ? ਨਾ ਜੀ, ਪੰਜਾਬ 'ਚ ਹੀ ਹੈ। ਪੰਜਾਬ ਤੇ ਖੈਰਾ ਖੁਰਦ ਜੀ। ਖੈਰਾ ਖੁਰਦ, ਹਾਂਜੀ। ਆਲੂਪੁਰ ਦੇ ਨਾਲ ਉਹ ਬੰਨ ਉੱਥੇ ਵੀ ਟੁੱਟਣ ਵਾਲਾ ਯਾਰ। ਤੂੰ ਇੱਥੇ ਫਿਰਦਾ, ਇੱਥੇ ਸੇਵਾ ਕਰਦਾ ਫਿਰਦਾ। ਉਧਰ ਬੰਨ ਟੁੱਟਣ ਵਾਲਾ, ਕਹਿੰਦੇ ਪਿੰਡ ਡੁੱਬਣ ਕਰਾਂਗੇ ਜੀ। ਹੈ ਸੇਵਾ ਕਰਦੇ ਆ ਜੀ ਆਪਾਂ। ਉਧਰ ਕਹਿੰਦੇ ਪਿੰਡ ਡੁੱਬਣ ਵਾਲਾ ਤੁਹਾਡਾ ਆਲੂਪੁਰ ਵਾਲੀ ਸਾਈਡ।
ਸਾਡਾ ਪਿੰਡ ਤਾਂ ਡੁੱਬਦਾ ਨਹੀਂ ਨਾ ਜੀ। ਡੁੱਬਦਾ ਨਹੀਂ ਨਾ ਜੀ, ਕਿਉਂ? ਉੱਚਾ ਬਹੁਤ ਹੈ ਜੀ। ਉੱਚਾ ਵਾ। ਹਾਂਜੀ ਹਾਂਜੀ, ਸਾਡਾ ਪਿੰਡ ਉੱਚਾ ਜੀ। ਤਾਂ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਅਸੀਂ ਹਰ ਇੱਕ ਦੇ ਨਾਲ ਗੱਲ ਕਰਨੀ ਚਾਹੁੰਦੇ ਆ, ਪਰ ਅਪੀਲ ਆ ਉਹਨਾਂ ਲੋਕਾਂ ਨੂੰ ਕਿ ਹਾੜਾ ਰੱਬ ਦਾ, ਕਿ ਕਿਸੇ ਦੀ ਸਪੋਰਟ ਤੇ ਨਾ ਖੜੋ, ਕਿਉਂਕਿ ਤੁਹਾਡੇ ਪਿੰਡ ਡੁੱਬ ਰਹੇ ਨੇ, ਅਸੀਂ ਤੁਹਾਡੇ ਨਾਲ ਹਮਦਰਦੀ ਲੈ ਕੇ ਪਹੁੰਚਦੇ ਆ, ਹਰ ਇੱਕ ਜਗ੍ਹਾ ਤੇ ਪਹੁੰਚਦੇ ਆ। ਨੌਜਵਾਨ ਲਗਾਤਾਰ ਮਿੱਟੀ ਦੀਆਂ ਟਰਾਲੀਆਂ ਲਿਜਾ ਰਹੇ ਨੇ, ਨੌਜਵਾਨਾਂ ਦੇ ਦਿਲ ਤੇ ਬਣੀ ਅੱਜ ਕਿ ਕੀ ਕੁਝ ਆ ਜਿਹੜਾ ਕਿ ਵਾਪਰਦਾ ਗਾ। ਕਿਉਂਕਿ ਨਾ ਬਈ ਤਮਾਕੂ ਨਾ ਪੀ ਯਾਰ। ਬਈ ਕੀ ਹਾਲ ਆ? ਵਧੀਆ ਵੀਰ ਜੀ। ਹੋਰ ਸੁਣਾ। ਰਾਇਲ ਐਨਫੀਲਡ ਤੇ ਫਿਰਦੇ ਹੋ ਕੀ ਇੱਧਰ, ਮਤਲਬ ਦੇਖਣ ਆਏ ਹੋ, ਬੰਨ ਦੇਖਣ ਆਏ ਹੋ? ਵੀਰੇ ਸਾਡਾ ਪਿੰਡ ਹੈ। ਪਿੰਡ ਆ ਹਾਂ, ਪਿੰਡ ਡੁੱਬ ਰਿਹਾ ਅੱਜ। ਹਾਲਾਤ ਬਹੁਤ ਮਾੜੇ ਨੇ। ਅਸੀਂ ਚੜ ਕੇ ਆਏ ਆ ਇੱਧਰ, ਜਦੋਂ ਦੇਖਿਆ ਕਿ ਹਾਲਾਤਾਂ ਦਾ ਜਾਇਜ਼ਾ ਲਿਆ, ਬੜੇ ਮਾੜੇ ਹਾਲਾਤ ਨੇ। ਘੱਗਰ ਵੀ ਚੜਿਆ ਫਿਰਦਾ ਗਾ। ਜਦੋਂ ਪਿੰਡ ਦੇ ਲੋਕਾਂ ਦੇ ਨਾਲ ਬੈਠ ਕੇ ਚਰਚਾਵਾਂ ਹੁੰਦੀਆਂ ਸੀ, ਛੋਟੇ ਹੁੰਦੇ ਸੱਥਾਂ ਦੇ ਵਿੱਚੋਂ ਗੱਲ ਸੁਣਦੇ ਸੀ, ਚਰਚਾਵਾਂ ਹੁੰਦੀਆਂ ਸੀਗੀਆਂ ਕਿ ਪਾਣੀ ਇੰਨਾ ਚੜ ਜਾਂਦਾ ਸੀ। 88 ਦੇ ਵਿੱਚ ਆਇਆ, 94 'ਚ ਆਇਆ, ਤਾਂ ਉਦੋਂ ਕੀ ਸੋਚਦੇ ਹੁੰਦੇ ਸੀ? ਹੱਸਦੇ ਸੀ ਜਾਂ ਫਿਰ ਉਹ ਅਫਸੋਸ ਕਰਦੇ ਸੀ ਉਹਨਾਂ ਗੱਲਾਂ? ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਸੋਕਾ ਝੱਲਿਆ ਜਾਂਦਾ, ਡੋਬਾ ਚੱਲਣਾ ਬੜਾ ਔਖਾ ਹੈ। ਤੇ ਵੀ ਗੱਲ ਇਹ ਆ ਵੀ ਜਿਹੜਾ ਵੀਰਾਂ ਨੇ ਝੋਨਾ ਬੀਜਿਆ, ਫਸਲਾਂ ਤਬਾਹ ਹੋ ਗਈਆਂ ਨੇ, ਪਨੀਰੀ ਲਾ ਕੇ ਫਿਰ ਲੇਬਰ ਨੂੰ 5-5 4-4 ਹਜ਼ਾਰ ਦਿੱਤਾ, ਤੇ ਅੱਜ ਉਹ ਡੁੱਬ ਗਿਆ। 2 ਮਹੀਨੇ ਝੋਨਾ ਨਹੀਂ ਲੱਗਣਾ ਹੁਣ, ਫਸਲ ਦਾ ਨੁਕਸਾਨ ਹੋ ਗਿਆ। ਤੇ ਕੋਈ ਵੇਖੋ, ਮੈਂ ਇੱਕ ਸੱਚੀ ਗੱਲ ਕਹਿਣਾ ਵੀ ਆ ਸਰਕਾਰ ਮਿੱਟੀ ਦੇਣ ਦੀ ਥਾਂ ਉਹ ਸਾਨੂੰ ਸਵਾਹ ਦਿੱਤੀ ਜਾਂਦੀ ਹੈ, ਜਿਹੜੀ ਇੱਥੇ ਬੰਨਾਂ ਦੇ ਪਾਉਣੀ ਅਸੀਂ ਹੁਣ। ਇਹ ਤਾਂ ਕਹਿੰਦੇ ਅਸੀਂ ਬਰੇਤੀ ਲੈ ਕੇ ਆਏ, ਇਹਨਾਂ ਦੇ ਇੱਥੇ ਫਿਰਦੇ ਆ ਬਰੇਤੀ। ਉਹ ਪਿੱਛੇ ਵੇਖੋ ਤੁਸੀਂ, ਉਹ ਥਰਮਲ ਦੀ ਸਵਾਹ ਇੱਥੇ ਆਈ ਆ, ਹਨਾ? ਤੇ ਉਹ ਜਿਹੜੀ ਸਵਾਹ, ਤੁਸੀਂ ਇਹ ਵੇਖੋ ਮਿੱਟੀ ਰੋਕਦੀ ਹੁੰਦੀ ਕਿ ਸਵਾਹ ਰੋਕਦੀ ਹੁੰਦੀ ਆ? ਪਤਾ ਨਹੀਂ। ਆ ਤੁਹਾਡੇ ਪਿੰਡ ਦੀ ਇੱਥੇ ਫਿਰਦੇ ਆ, ਉਹਨਾਂ ਦੇ ਉਹ ਫਿਰਦੇ ਆ, ਉਹ ਦੇਖੋ। ਉਹ ਕਹਿੰਦੇ ਅਸੀਂ ਕਹਿੰਦੇ ਕਿ ਇੱਥੇ ਬਰੇਤੀ ਲੈ ਕੇ ਆਏ, ਕਹਿੰਦੇ ਸਾਨੂੰ ਐਮਐਲਏ ਨੇ ਬਰੇਤੀ ਭੇਜਤੀ। ਤੇ ਉਹ ਸਵਾਹ ਹੈ ਭਾਜੀ, ਆ ਬਰੇਤੀ ਆ ਹੋਵੇਗੀ, ਉਹ ਸਵਾਹ ਹੈ। ਹਾਂ, ਸਵਾਹ ਥਰਮਲ ਦੀ ਜਿਹੜੀ ਸਵਾਹ ਹੈ। ਹਾਂ, ਇਹ ਬਰੇਤੀ ਆ, ਉਹ ਸਵਾਹ ਹੈ। ਅੱਛਾ, ਪਹਿਲਾਂ ਸਵਾਹ ਭੇਜੀ, ਹੁਣ ਬਰੇਤੀ ਭੇਜਤੀ। ਸਵਾਹ ਇਹ ਬਰੇਤੀ ਆ। ਹਾਂ, ਪੱਟਿਆਂ ਤੇ ਜਾਂਦੀ ਉਹ ਹੈ, ਪੱਟਿਆਂ ਤੇ ਐਵੇਂ ਹੀ ਪਾਉਂਦੇ ਜੀ। ਉਹ ਹੈ ਪੱਠੇ ਵਾਲਿਆਂ ਦੀ ਇਹ ਪੱਟਿਆਂ ਤੇ ਉਹੀ ਪਾਉਂਦੀ ਹੈ ਸਰਕਾਰ। ਉਹ ਹੈ ਜੀ। ਉਹ ਤਾਂ ਕਹਿੰਦੇ ਅਸੀਂ ਬਰੇਤੀ। ਨਹੀਂ ਜੀ, ਸਾਡੇ ਪਿੰਡ ਖੇਰੇ ਬਹੁਤ ਜਾਂਦੀ ਹੈ ਜੀ। ਹਾਂ, ਇਹ ਪੱਟਿਆਂ ਤੇ ਉਹੀ ਪਾਉਂਦੇ ਹੈ ਜੀ। ਮਿੱਟੀ ਜਿੱਥੇ ਥਾਂ ਹੈ ਨਹੀਂ, ਉਹ ਤਾਂ ਕਰਕੇ ਪਾਉਂਦੇ ਹੈ। ਇਹ ਬਰੇਤੀ ਹੈ ਨਹੀਂ ਜੀ। ਆਹ ਇੱਟ ਜਿਹੜੀ ਹਾਂ, ਬਰੇਤੀ ਹੈ ਨਹੀਂ ਜੀ। ਇਹ ਸਵਾਹ ਹੈ। ਜਿਹੜੀ ਆ ਸੀਮੈਂਟ ਵਾਲੀ ਬਈ ਇਹ ਰੋਕ ਦੂਗੀ ਪਾਣੀ। ਚਲੋ ਆਪਾਂ ਵੇਖੋ, ਸਵਾਹ ਬਰੇਤੀ ਦੀ ਨਹੀਂ ਪਾਣੀ ਰੋਕ ਦੂ। ਪਾਣੀ ਨਹੀਂ ਰੋਕ ਸਕਦੀ, ਪਾਣੀ ਨਹੀਂ ਰੋਕ ਸਕਦੀ। ਪਾਣੀ ਦਾ ਵਹਾਅ ਪਿੱਛੋਂ ਪਾਣੀ ਹੋਰ ਕਹਿੰਦੇ ਛੱਡਿਆ ਨੰਗਲ ਡੈਮ 'ਚ, ਜਿਵੇਂ ਕਹਿੰਦੇ ਛੱਡਿਆ ਪਾਣੀ, ਤੇਜ਼ ਆਈ ਜਾਂਦਾ ਪਿੱਛੋਂ। ਮੈਂ ਐਮਐਲਏ ਨੂੰ ਪੁੱਛਿਆ ਸੀ ਵੀ ਰਿਪੇਰੀਆਂ ਲਾ ਦੀ ਗੱਲ ਕਰੋਗੇ, ਕਿਉਂ ਨਹਿਰਾਂ ਸੁੱਕੀਆਂ ਪਈਆਂ ਨੇ ਰਾਜਸਥਾਨ ਵਾਲੀਆਂ? ਉਹ ਕਹਿੰਦੇ ਮਿੱਟੀ ਭਰ ਜਾਂਦੀ ਆ ਨਹਿਰਾਂ 'ਚ, ਕਹਿੰਦੇ ਤਾਂ ਸੁੱਕੀਆਂ ਕਰਤੀਆਂ। ਭਾਜੀ, ਇਹ ਕਿਸਾਨਾਂ ਨੂੰ ਮਾਰਨ ਦੀ ਇੱਕ ਸਾਜ਼ਿਸ਼ ਦੇ, ਠੀਕ ਹੈ? ਜਿਹੜਾ ਦਿੱਲੀ ਅਸੀਂ ਧਰਨਾ ਲਾਇਆ ਹੈ, ਉਹ ਦਿੱਲੀ ਧਰਨੇ ਦਾ ਸਾਨੂੰ ਆ ਭੁਗਤਣਾ ਪੈਂਦਾ ਪਿਆ ਹੁਣ। ਗੁਰਪ੍ਰੀਤ ਕਹਿੰਦੇ ਬਣਾ ਵਾਲੀ, ਕਹਿੰਦੇ ਉਹ ਤੁਹਾਡੇ ਪਿੰਡ ਦੇ 4-5 ਬੰਦੇ ਸੀ ਲੱਗੇ ਹੋਏ ਨਾਲ, ਕਹਿੰਦੇ ਕਿ ਤਾਂ ਕਹਿੰਦੇ ਉਹ ਹੋ ਰਿਹਾ। ਗੱਲ ਇਹ ਵੋਟਾਂ ਪਾ ਕੇ ਸਰਕਾਰਾਂ ਨੂੰ, ਅਸੀਂ ਵੀ ਵੋਟਾਂ ਪਾਈਆਂ ਨੇ, ਜਿਤਾਇਆ ਹੈ, ਪਰ ਉਹ ਗੱਲ ਨਹੀਂ। ਜਦੋਂ ਨਾਲੇ ਸੁਣੀ ਜਿਹੜੀ ਨਾਲੀ ਸੀ, ਘੱਗਰ ਸੀ, ਇੰਨੇ ਰੁੱਖ ਸੀ, ਪਹਿਲਾਂ ਸਫਾਈ ਹੋਣੀ ਚਾਹੀਦੀ ਆ ਨਾ। ਸਫਾਈ ਤਾਂ ਕਾਗਜ਼ਾਂ 'ਚ ਕਰਕੇ ਦਿਖਾ ਗਏ ਲੋਕ ਸਾਰੇ, ਪਰ ਪੁਰਾਣੀਆਂ ਸਰਕਾਰਾਂ ਵੀ ਖਾਂਦੀਆਂ ਰਹੀਆਂ, ਹੁਣ ਵੀ ਖਾਂਦੀਆਂ ਰਹੀਆਂ, ਹਨਾ? ਤੇ ਇਹ ਕੋਈ ਹੈ ਨਹੀਂ, ਕੋਈ ਸਿਸਟਮ ਨਹੀਂ ਹੈਗਾ। ਹੁਣ ਜਿਨ੍ਹਾਂ ਦੀ ਆ ਮੰਨ ਕੇ ਚਲੋ ਝੋਨਾ ਡੁੱਬ ਗਿਆ ਭਰਾਵਾਂ ਦਾ, ਹਨਾ? ਹੁਣ ਜਿਹੜੇ ਪਿਛਲੇ ਆਹ ਬਲਟ 'ਚ ਹੁੰਦਾ ਨਰਮਾ ਹੁੰਦਾ ਹੈ, ਨਰਮੇ ਵਾਲੀ ਬਲਟ ਨੂੰ ਤਾਂ ਮੁਆਵਜ਼ਾ ਨਹੀਂ ਮਿਲਿਆ ਜੇ, ਤੇ ਮੰਨੋ ਵੀ ਜਿਹੜਾ ਝੋਨੇ ਵਾਲਿਆਂ ਨੂੰ ਹੁਣ ਮੁਆਵਜ਼ਾ ਕਿੱਥੋਂ ਮਿਲ ਜੂਗਾ ਭਾਈ? ਇਹ ਤਾਂ ਕਹਿੰਦੇ ਸਾਨੂੰ ਕਹਿੰਦੇ ਪਾਣੀ, ਕਹਿੰਦੇ ਪੰਜਾਬ ਸਰਕਾਰ ਨੇ ਪਹੁੰਚਾਉਂਦਾ ਕਰਿਆ, ਇੱਥੇ 25 ਸਾਲਾਂ ਤੋਂ ਪਾਣੀ ਨਹੀਂ ਆਇਆ। ਨਹੀਂ, ਪਾਣੀ ਤਾਂ ਇੱਥੇ ਪਹੁੰਚਦਾ ਸਰਕਾਰ ਨੇ ਤਾਂ ਨਹੀਂ ਕੀਤਾ। ਇਹ ਕੁਛ ਕਮੀਆਂ ਕਰੋਪੀ ਮਾਰ ਵੀ ਹੈਗੀ ਏ, ਕੁਛ ਕਰੋਪੀ ਵੀ ਆਈ ਆ ਵੀ ਜਿਵੇਂ ਪਾਣੀ ਪਿੱਛੋਂ ਆਇਆ। ਇਹ ਭਗਵੰਤ ਮਾਨ ਨੇ ਤਾਂ ਨਹੀਂ ਪਾਣੀ ਭੇਜਿਆ, ਪਰ ਸਰਕਾਰਾਂ ਦੀ ਵੀ ਕਮੀਆਂ ਹੈਗੀਆਂ, ਹਨਾ? ਜੂਸ ਦੇ ਗਲਾਸ ਸਾਨੂੰ ਵੀ ਦੇਈਏ ਹੈਗੇ ਆ ਤਾਂ ਯਾਰ, ਅਸੀਂ ਪੀ ਲਾਂਗੇ ਬਾਈ ਹੋਰਾਂ ਤੋਂ। ਤਾਂ ਅਸੀਂ ਬਾਈ ਨੇ ਬਹੁਤ ਵਧੀਆ ਗੱਲ ਕਰੀ ਆ, ਅਸੀਂ ਬਾਈ ਦੇ ਨਾਲ ਐਗਰੀ ਆ ਕਿ ਮਾਰਾਂ ਸਰਕਾਰਾਂ ਹੀ ਮਾਰਦੀਆਂ ਨੇ। ਕਿਸਾਨ ਮਰਦਾ, ਚਾਹੇ ਉਹ ਕਿਸੇ ਦੀ ਵੀ ਸਰਕਾਰ ਹੋਵੇ। ਤਾਂ ਅਸੀਂ ਲਗਾਤਾਰ ਤੁਹਾਡੇ ਨਾਲ ਜਿਹੜੀ ਕਿ ਕਵਰੇਜ ਆ ਉਹ ਕਰ ਰਹੇ ਆ, ਇੱਥੇ ਖੜੇ ਹੋਏ ਆ। ਤਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅੱਗੇ ਚੱਲਦੇ ਆ, ਅੱਗੇ ਹਰਿਆਣਾ ਦਾ ਬਾਰਡਰ ਸ਼ੁਰੂ ਹੋ ਜਾਣਾ, ਤਾਂ ਅਸੀਂ ਤਸਵੀਰਾਂ ਸਾਂਝੀਆਂ ਕਰਾਂਗੇ। ਪੰਜਾਬ ਸਰਕਾਰ ਦੇ ਐਮਐਲਏ ਆਏ ਸੀ ਇੱਥੇ, ਤਾਂ ਕੁਝ ਕੁ ਸਵਾਲ ਸਾਡੇ ਰਹਿ ਗਏ ਨੇ, ਉਹ ਗੱਡੀ ਚੜ੍ਹ ਕੇ ਚਲੇ ਗਏ ਨੇ। ਚਲੋ
ਫਿਰ ਕਿਸੇ ਬੰਨ ਤੇ ਮਿਲ ਜਾਣਗੇ। ਪੰਜਾਬ ਦਾ ਪਾਣੀ ਜਿਹੜਾ ਉਹ ਹੜ੍ਹਾਂ ਦੇ ਲਈ ਪੰਜਾਬ ਨੂੰ ਮਿਲਦਾ। ਵੈਸੇ ਤਾਂ ਰਿਪੇਰੀਅਨ ਲਾ ਤੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਤੁਹਾਡੀ ਸਰਕਾਰ ਆ 92 ਵਿਧਾਇਕੋਂ ਬਹੁਤ ਸੰਮਤੀ ਦੇ ਨਾਲ ਤੁਹਾਡੀ ਸਰਕਾਰ ਬਣੀ ਆ। ਸਵਾਲ ਇਹ ਖੜੇ ਹੁੰਦੇ ਨੇ ਕਿ ਕਹਿੰਦੇ ਜਦੋਂ ਰਿਪੇਰੀਅਨ ਲਾ ਦੀ ਗੱਲ ਹੁੰਦੀ ਆ, ਜਦੋਂ ਸੋਕਾ ਪੈਂਦਾ ਉਦੋਂ ਪੰਜਾਬ ਚੱਲਦਾ, ਉਦੋਂ ਦੂਜੀਆਂ ਸਟੇਟਾਂ ਨੂੰ ਪਾਣੀ ਚਾਹੀਦਾ ਹੁੰਦਾ। ਕਾਫੀ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਦੂਸਰੇ ਲੋਕ ਨੇ ਉਹਨਾਂ ਨੇ ਵੀਡੀਓ ਪਾਈਆਂ ਨੇ, ਕਹਿੰਦੇ ਆ ਦੇਖੋ, ਕਹਿੰਦੇ ਆ ਨਹਿਰਾਂ ਸੁੱਕੀਆਂ ਪਈਆਂ, ਰਾਜਸਥਾਨ ਫੀਡਰ ਤੇ ਰਾਜਸਥਾਨ ਕਨਾਲ ਆ। ਤੁਹਾਨੂੰ ਪਤਾ ਜਿਹੜਾ ਪਾਣੀ ਹੈ ਇਹ ਸਿਲਟ ਵਾਲਾ, ਤੇ ਕਿਸੇ ਵੀ ਨਹਿਰ 'ਚ ਚਾਹੇ ਪੰਜਾਬ ਦੀ ਛੱਡੋਗੇ, ਜੇ ਸਿਲਟ ਭਰ ਗਈ ਤਾਂ ਉਸ ਤੋਂ ਬਾਅਦ ਸਾਰੀਆਂ ਨਹਿਰਾਂ ਦੀ ਸਫਾਈ ਕਰਨ ਤਾਂ 2 ਸਾਲ ਲੱਗ ਜਾਣਗੇ। ਕੌਣ ਕਰੂਗਾ ਇਹਨੂੰ ਸਫਾਈ ਨੂੰ? ਹਰ ਗੱਲ ਨੂੰ ਸਰਕਾਰ ਤੇ ਨਾ ਸੁੱਟੋ, ਲੋਕਾਂ ਨੂੰ ਪੁੱਛੋ। ਅਸੀਂ ਤਾਂ ਹੁਣ ਆਏ ਆ ਤੇ ਜਿਹੜੇ ਸਾਡੇ ਤੇ ਸਵਾਲ ਠਾ ਰਹੇ ਆਗੇ, ਕਦੇ ਜਾ ਕੇ ਰਾਜ ਸਭਾ 'ਚ ਰਹੇ ਆ, ਉੱਥੇ ਲੋਕ ਸਭਾ 'ਚ ਰਹੇ ਆ, 14 ਸਾਲ MP ਰਹੇ ਆ, ਕਦੇ ਘੱਗਰ ਬਾਰੇ ਗੱਲ ਕੀਤੀ? ਮੈਂ ਘੱਗਰ ਦੀ ਆਵਾਜ਼ ਠਾ ਕੇ ਘੱਗਰ ਦੀ ਕਮੇਟੀ ਬਣਾਈ। ਮੈਂ ਬਾਕੀ ਕਹਿੰਦਾ ਕਿ ਅਸੀਂ 10 ਮਹੀਨੇ ਦੇ ਕੈਮੀਕਲ ਵਾਲੇ ਪਾਣੀ ਨਾਲ ਮਰਦੇ ਆ, 2 ਮਹੀਨੇ ਅਸੀਂ ਪਾਣੀ ਦੇ ਸੋਕੇ ਨਾਲ ਮਰਦੇ ਆ। ਰਾਜਸਥਾਨ ਦੇ ਵਿੱਚ ਜਦੋਂ ਸਪੀਚ ਹੁੰਦੀ ਆ ਉਦੋਂ ਕਹਿੰਦੇ ਨੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਟੇਲਾਂ ਤੱਕ ਪਾਣੀ ਰਾਜਸਥਾਨ ਨਹੀਂ ਪਹੁੰਚਾਇਆ, ਟੇਲਾਂ ਤੱਕ ਪਾਣੀ ਇੱਥੇ ਪਹੁੰਚਾਇਆ। ਇਹਨੂੰ ਗੱਲ ਨੂੰ ਗੋਲ ਮੋਲ ਨਾ ਕਰੋ, ਲੋਕਾਂ ਤੋਂ ਪੁੱਛ ਲਓ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਇਹ ਵੀ ਤੁਹਾਡੇ ਤੇ ਵੀ ਗੱਲ ਮੇਰੀ ਗੱਲ ਮੇਰੀ ਇੱਕ ਮਿੰਟ ਲੋਕਾਂ ਤੋਂ ਜਵਾਬ ਲੈ ਰਹੇ ਆ ਸਵੇਰ ਤੋਂ। ਦੇਖੋ MLA ਸਾਹਿਬ, ਦੇਖੋ ਮੇਰੀ ਗੱਲ ਸੁਣੋ, ਅਸੀਂ ਚੱਲੇ ਹੋਏ ਆ। ਇੱਕ ਮਿੰਟ ਜੀ, ਤੁਸੀਂ MLA ਨਾਲ ਗੱਲ ਕਰ ਲੈਣ ਦਿਓ ਸਾਨੂੰ। ਕੀ ਤੁਹਾਨੂੰ ਅੱਜ ਪਾਰਟੀ ਬਾਜੀ ਪਿਆਰੀ ਆ ਜਾਂ ਏਰੀਆ ਪਿਆਰਾ, ਇਹ ਦੱਸੋ। ਏਰੀਆ ਪਿਆਰਾ ਜੀ ਸਾਡੇ ਲਈ। MLA ਸਾਹਿਬ ਕੈਮਰਾਮੈਨ ਇੱਧਰ ਦਿਖਾਵੇ, ਟਿੱਪਰ ਬਠਿੰਡੇ ਤੋਂ ਆ ਰਹੇ ਨੇ ਸਾਡੇ ਕੋਲੇ। ਉਹਦਾ ਜ਼ਿੰਮੇਵਾਰੀ ਬਣਦੀ ਆ। ਮੇਰੀ ਗੱਲ ਸੁਣੋ, ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਤੁਸੀਂ MLA ਸਾਹਿਬ ਨੇ ਅਸੀਂ ਜਵਾਬ ਲੈਣੇ ਸੀ, ਤੁਸੀਂ ਵਿੱਚ ਬੋਲਣ ਲੱਗ ਗਏ। MLA ਸਾਹਿਬ ਨੇ ਅਸੀਂ ਪੁੱਛਣਾ ਸੀ। ਪਿੰਡ ਡੁੱਬ ਰਿਹਾ ਅੱਜ, ਹਾਲਾਤ ਬਹੁਤ ਮਾੜੇ ਨੇ। ਅਸੀਂ ਚੜ ਕੇ ਆਏ ਆ ਇੱਧਰ, ਜਦੋਂ ਦੇਖਿਆ ਕਿ ਹਾਲਾਤਾਂ ਦਾ ਜਾਇਜ਼ਾ ਲਿਆ, ਬੜੇ ਮਾੜੇ ਹਾਲਾਤ ਨੇ। ਘੱਗਰ ਵੀ ਚੜਿਆ ਫਿਰਦਾ ਗਾ। ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਸੋਕਾ ਝੱਲਿਆ ਜਾਂਦਾ, ਡੋਬਾ ਚੱਲਣਾ ਬੜਾ ਔਖਾ। ਮੈਂ ਇੱਕ ਸੱਚੀ ਗੱਲ ਕਹਿਣਾ ਵੀ ਆ ਸਰਕਾਰ ਮਿੱਟੀ ਦੇਣ ਦੀ ਥਾਂ ਉਹ ਸਾਨੂੰ ਸਵਾਹ ਦਿੱਤੀ ਜਾਂਦੀ ਹੈ। ਇਹ ਤਾਂ ਕਹਿੰਦੇ ਅਸੀਂ ਬਰੇਤੀ ਲੈ ਕੇ ਆਏ, ਇਹਨਾਂ ਦੇ ਇੱਥੇ ਫਿਰਦੇ ਆ। ਬਰੇਤੀ ਉਹ ਪਿੱਛੇ ਵੇਖੋ ਤੁਸੀਂ, ਉਹ ਥਰਮਲ ਦੀ ਸਵਾਹ ਇੱਥੇ ਆਈ ਆ ਹਨਾ, ਤੇ ਉਹ ਜਿਹੜੀ ਸਵਾਹ ਤੁਸੀਂ ਇਹ ਵੇਖੋ ਮਿੱਟੀ ਰੋਕਦੀ ਹੁੰਦੀ ਕਿ ਸਵਾਹ ਰੋਕਦੀ ਹੁੰਦੀ ਆ। ਇਹ ਪੱਟਿਆਂ ਤੇ ਉਹੀ ਪਾਉਂਦੀ ਹੈ ਸਰਕਾਰ, ਉਹ ਹੈ ਜੀ। ਨਹੀਂ ਜੀ, ਸਾਡੇ ਪਿੰਡ ਖੇਰੇ ਬਹੁਤ ਜਾਂਦੀ ਹੈ ਜੀ। ਹਾਂ, ਇਹ ਪੱਟਿਆਂ ਤੇ ਉਹੀ ਪਾਉਂਦੇ ਆ ਜੀ, ਮਿੱਟੀ ਜਿੱਥੇ ਥਾਂ ਹੈ ਨਹੀਂ ਉਹ ਤਾਂ ਕਰਕੇ ਪਾਉਂਦੇ ਆ ਜੀ। ਡੁੱਬਦੇ ਹੋਏ ਪੰਜਾਬ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਅਸੀਂ ਉਹਨਾਂ ਇਲਾਕਿਆਂ ਦੇ ਵਿੱਚ ਆ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਪੈਂਦੀ ਨਜ਼ਰ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਇੱਥੇ ਬੰਨ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ। ਇਹ ਤਸਵੀਰ ਆ, ਫਸਲਾਂ ਸਾਰੀਆਂ ਦੀਆਂ ਸਾਰੀਆਂ ਤਬਾਹ ਹੋ ਗਈਆਂ ਨੇ, ਬਰਬਾਦ ਹੋ ਗਈਆਂ ਨੇ, ਤੇ ਪਾਣੀ ਆ ਜਿਹੜਾ ਭਰ ਗਿਆ ਇਹਨਾਂ ਇਲਾਕਿਆਂ ਦੇ ਵਿੱਚ, ਤੇ ਜਿਹੜੀ ਬੰਨ ਆ ਉਹ ਟੁੱਟ ਗਿਆ, ਘੱਗਰ ਚੜ੍ਹ ਕੇ ਆਇਆ। ਜਦੋਂ ਅਸੀਂ ਗੱਲ ਕਰਦੇ ਹਾਂ ਸਰਕਾਰਾਂ ਦੇ ਨਾਲ, ਮੰਤਰੀਆਂ ਦੇ ਨਾਲ, ਲੀਡਰਾਂ ਦੇ ਨਾਲ, ਤਾਂ ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਇੱਕ ਨੌਜਵਾਨ ਦੇ ਨਾਲ ਬਹਿਸ ਹੁੰਦੀ ਹੈ, ਤਾਂ ਉਹ ਕਹਿੰਦੇ ਨੇ ਕਿ ਸਾਡੇ ਪੈਰ ਲਿਬੜੇ ਪਏ ਨੇ। ਤਾਂ ਅਸੀਂ ਗੱਲ ਕਰਾਂਗੇ ਇਹਨਾਂ ਲੋਕਾਂ ਦੇ ਨਾਲ, ਕਿਉਂਕਿ ਟਿੱਪਰ ਬਰੇਤੀ ਬੜੀ ਮਹਿੰਗੀ ਆ ਤੇ ਬਰੇਤੀ ਦੇ ਜਿਹੜੇ ਬੰਨ ਨੇ ਉਹ ਲਗਾਏ ਜਾ ਰਹੇ ਨੇ। ਬਈ ਟਿੱਪਰ ਤੁਸੀਂ ਲੈ ਕੇ ਆਏ ਹੋ? ਇਹ ਸਰਕਾਰ ਨੇ ਭੇਜਿਆ ਜੀ। MLA ਸਾਹਿਬ ਗੁਰਪ੍ਰੀਤ ਸਿੰਘ ਬੰਨਾਵਾਲੀ ਨੇ ਬੰਨਾਲੀ ਤੋਂ ਭੇਜਿਆ, ਸਰਕਾਰ ਨੇ ਭੇਜੇ, ਪ੍ਰਸ਼ਾਸਨ ਨੇ ਭੇਜਿਆ ਟੈਂਪਰ, ਤੇ ਸਰਕਾਰ ਪੂਰਾ ਸਾਥ ਦੇ ਜਾਂਦੀ ਹੈ। ਸਾਡਾ 4 ਦਿਨ ਹੋ ਗਏ। ਕਿੰਨੇ ਕੁ ਟਿੱਪਰ ਲਾਤੇ ਆ ਇੱਥੇ? ਜਿਹੜਾ ਟਿੱਪਰ ਆ ਗਏ 15 ਟਿੱਪਰ ਆ ਗਏ। 15 ਟਿੱਪਰ ਹਾਂਜੀ, ਹੋਰ ਆਈ ਜਾਂਦੇ ਆ। ਹਾਂਜੀ, ਉਹਨਾਂ ਨੇ ਕਿਹਾ ਤੁਹਾਡਾ ਪੂਰਾ ਸਾਥ ਦੇਵਾਂਗੇ, ਜਿੰਨੀ ਸਾਡੇ ਤੋਂ ਸਾਥ ਦਿੱਤਾ ਜਾਊਗਾ ਉਹਨਾਂ ਸਾਥ ਦੇਵਾਂਗੇ। ਭੇਜੀ ਆਵਾਂਗੇ ਤੇਲ ਜਾਂ ਕੋਈ ਡਿੱਫਰ ਦੀ, JCB ਦੀ 2 JCBਆਂ ਲਾ ਰੱਖੀਆਂ, ਟਰੈਕਟਰ ਲਾ ਰੱਖਿਆ ਸਰਕਾਰ ਨੇ, JCBਆਂ ਦੇ ਰੱਖੀਆਂ, ਸਾਨੂੰ ਤੇਲ ਦੇ ਰੱਖਿਆ ਤੇ ਡੰਫਰ ਦੇ ਰੱਖਿਆ। ਪ੍ਰਸ਼ਾਸਨ ਸਾਰਾ ਸਾਡੇ ਨਾਲ ਹੈ। ਬਿਲਕੁਲ। ਤਾਂ ਇਹ ਪੰਜਾਬ ਦੀ ਤਸਵੀਰ ਆ। ਕੁਝ ਸਰਕਾਰ ਪੱਖੀ ਲੋਕ ਨੇ ਤੇ ਕੁਝ ਸਰਕਾਰ ਦੇ ਵਿਰੋਧੀ ਲੋਕ ਨੇ, ਪਰ ਇੱਥੇ ਤਸਵੀਰ ਅਸੀਂ ਤੁਹਾਨੂੰ ਕੁਝ ਹੋਰ ਦਿਖਾ ਰਹੇ ਹਾਂ। ਬਾਈ ਕਿੰਨਾ ਕੁ ਤੁਹਾਡੇ ਵੀ ਪੈਰ ਲਿਬੜੇ ਹੋਣੇ? ਜਿਵੇਂ ਮੁੱਖ ਮੰਤਰੀ ਕਹਿੰਦੇ ਸਾਡੇ ਪੈਰ ਲਿਬੜ ਗਏ ਆ। ਸਾਡੇ ਤਾਂ ਬੁਰਾ ਹਾਲ ਹੈ ਜੀ, 5 ਦਿਨ ਹੋ ਗਏ ਜੀ। ਹੈ? ਹਾਂਜੀ 5 ਦਿਨ ਹੋ ਗਏ? ਹਾਂਜੀ, ਡੇਲੀ ਪੈਰ ਲਿਬੜਦੇ ਆ? ਰੋਜ਼ ਹੀ, ਰਾਤ ਨੂੰ ਨਹੀਂ ਸੁੱਤੇ ਨਹੀਂ, ਕਈ ਦਿਨ ਹੋ ਗਏ ਨਿੰਦਰੇ ਹੋਏ ਪਏ ਆ। ਪ੍ਰਸ਼ਾਸਨ ਦਾ ਕੋਈ ਐਸੇ JCB ਨਹੀਂ ਪਹੁੰਚੀ ਪਿੰਡ 'ਚ, ਕੁਝ ਬੁਰਾ ਹਾਲ ਹੀ ਆ ਬਸ ਯਾਰ। ਕੁਝ ਵੀ ਨਹੀਂ ਪਹੁੰਚਿਆ ਇੱਥੇ? ਰੱਬ ਦੇ ਹੱਥ ਨਹੀਂ ਪਹੁੰਚੀ ਕੋਈ, ਮੌਕੇ ਤੋਂ ਪਹਿਲਾਂ ਨਹੀਂ ਪਹੁੰਚੀ। ਵੀ ਜਦੋਂ ਅੱਜ 4 ਦਿਨ ਹੋ ਗਏ ਰੰਗੋਈ ਦੇ ਵੀਰੇ ਅਸੀਂ ਬੈਠਿਆਂ ਨੂੰ,
ਕੋਈ ਵੀ ਨਹੀਂ ਆਇਆ, ਕਿਸਾਨਾਂ ਨੇ ਆਪ ਪੈਸੇ ਇਕੱਠੇ ਕਰ ਕਰਕੇ ਕੜੇ ਬਣਵਾਏ ਆ, ਸਾਰਾ ਕੁਝ ਕੀਤਾ ਹੈ। ਮੰਨ ਲਾ ਵੀ ਉੱਥੇ ਵੀ ਆਪ ਬੈਠੇ ਹੋਏ 4 ਦਿਨ ਹੋ ਗਏ ਵੀ JCB ਉੱਥੋਂ ਹਰਿਆਣੇ ਵਾਲੇ ਆ ਰਹੇ ਆ, ਮੰਨ ਲਓ ਵੀ ਉਹਨਾਂ ਦਾ ਹੀ ਵੇਖੀਦਾ ਵੀ ਪ੍ਰਸ਼ਾਸਨ ਸਾਰਾ ਕੁਝ ਅਸੀਂ ਹਰਿਆਣੇ 'ਚੋਂ ਗੱਟੇ ਲੈ ਗਏ ਨਾਲੇ, ਇਹ ਵੀ ਵੇਖੋ ਤੁਸੀਂ ਹਰਿਆਣੇ ਦਾ ਟੱਪ ਦਾ ਬੰਦਾ ਦੇ ਗਿਆ ਗੱਟੇ, ਉਹ ਹੋਰ ਪਿੰਡ ਨੂੰ ਦੇ ਗਏ। ਟੁੱਟਿਆ ਅੱਜ ਪ੍ਰਸ਼ਾਸਨ ਪਹੁੰਚੇਗੀ, ਪਹਿਲਾਂ ਕੋਈ ਤਿਆਰੀ ਨਹੀਂ ਕੀਤੀ ਗਈ। ਉਸ ਦਿਨ ਇੱਥੇ ਅਫਵਾਹ ਉੱਡੀ ਸੀਗੀ ਤੇ ਬਣਾਲੀ ਵਾਲੇ ਕਹਿ ਕੇ ਗਏ ਕਿ ਸਭ ਕੁਝ ਠੀਕ ਹੈ, ਕੋਈ ਲੋੜ ਨਹੀਂ ਗਈ, ਤੇ ਪਹਿਲਾਂ ਮੰਨ ਲਓ ਪ੍ਰਬੰਧ ਕੀਤਾ ਹੁੰਦਾ ਵਧੀਆ ਰਹਿੰਦਾ। ਪਹਿਲਾਂ ਪ੍ਰਬੰਧ ਹੁਣ ਸਾਰਾ ਪਿੰਡ ਬਾਹਰ ਨਿਕਲਿਆ। ਤਾਂ ਬਈ ਇੱਥੇ ਅਸੀਂ ਬਹਿਸ ਨਹੀਂ ਕਰਨਾ, ਇਹ ਜਵਾਬ ਜਾਂ ਸਵਾਲ ਕਰਨ ਨਹੀਂ ਆਏ। ਨੌਜਵਾਨਾਂ ਨੇ ਜਿਹੜੀ ਸੱਚਾਈ ਆ ਉਹ ਦੱਸੀ ਆ। ਸਾਨੂੰ 4 ਦਿਨ ਹੋ ਗਏ ਬੰਦੇ ਤਾਂ ਅੱਜ ਆਏ ਆ, ਸਾਨੂੰ ਇਹ ਬੰਦੇ ਅੱਜ ਆਏ ਹੋ ਤੁਸੀਂ, ਅੱਜ ਆਏ ਹੋ ਵੀਰੇ 4 ਦਿਨ ਸਾਨੂੰ ਹੋ ਗਏ। ਪਿੰਡ ਸਨੈਪਚੈਟ ਤੇ ਸਟੋਰੀਆਂ ਸਟ੍ਰਿਕਾਂ ਸਭ ਕੁਝ ਪਿਆ ਹੋਇਆ। ਤੇ ਦੱਸੋ ਕਿਹੜੇ ਬੰਦੇ ਸੀ, ਪਹਿਲਾਂ ਇਹਨਾਂ ਨੂੰ ਇਹ ਪੁੱਛੋ ਕਿੱਥੇ ਸੀ, ਪਹਿਲਾਂ ਦੱਸੋ। ਪਹਿਲਾਂ ਮੁਸਾਵਲੇ ਸੀ ਨਾ, ਪਹਿਲਾਂ ਝੰਡੇ ਨਹੀਂ ਸੀ, ਝੰਡੇ ਤੇ ਨਹੀਂ ਸੀ ਮੁਸਾਵਲੇ, ਮੁਸਾਵਲੇ ਤੋਂ ਟੁੱਟ ਕੇ ਆਏ ਝੰਡੇ, ਮੁਸਾਵਲੇ ਤੋਂ ਟੁੱਟ ਕੇ ਆਏ ਝੰਡੇ, ਦੋਨਾਂ ਪਾਸੇ ਆ ਰਿਹਾ। ਮੁਸਾਵਲੇ ਤੋਂ ਟੁੱਟ ਕੇ ਆਏ, ਮੁਸਾਵਲੇ ਦੇ ਬੰਦੇ ਇੱਥੇ ਆ ਕੇ ਕਹਿੰਦੇ ਬਸ ਸਾਥ ਨਹੀਂ ਉਹ ਮੁੰਡਾ ਵਿੱਚ ਬੜਿਆ ਸੀ, ਨਾਲੇ ਤੋਂ ਡੁੱਬ ਵੀ ਚੱਲਿਆ ਸੀ ਵਿਚਾਰਾ। ਆ ਦੱਸ ਵੀ ਜੀ, ਆ ਦੱਸ ਵੀ ਇੱਕ ਮਿੰਟ ਮਸਾਬ ਬਣ ਟੁੱਟਿਆ ਪੰਜਾਬ ਹਰਿਆਣੇ ਦੀ ਹੱਦ ਤੇ, ਪਾਣੀ ਦੋਨਾਂ ਪਾਸੇ ਮਾਰ ਕਰ ਰਿਹਾ, ਇੱਕ ਪਾਸੇ ਤਾਂ ਨਹੀਂ ਕਰ ਰਿਹਾ। ਪੰਜਾਬ ਪ੍ਰਸ਼ਾਸਨ ਨੂੰ ਹੋਣਾ ਚਾਹੀਦਾ ਉੱਤੇ। ਇੱਥੇ ਪਾਣੀ ਆਇਆ ਸਾਡੇ ਮੁਸਾਵਲੇ ਦਾ। ਬਈ ਤੁਹਾਨੂੰ ਕੋਈ ਸਰਕਾਰ ਦੇ ਨਾਲ ਹਮਦਰਦੀ ਆ ਜਿਹੜੀ ਤੁਸੀਂ ਇੱਥੇ ਸਰਕਾਰ ਦੀ ਗੱਲ ਕਰ ਰਹੇ ਹੋ? ਕਿਉਂਕਿ ਨੌਜਵਾਨ ਕਹਿੰਦੇ ਸਾਨੂੰ 5 ਦਿਨ ਹੋ ਗਏ ਇੱਥੇ ਬੈਠਿਆਂ ਨੂੰ, 5 ਦਿਨ ਹੋ ਗਏ। ਨੌਜਵਾਨ ਕਹਿੰਦੇ ਇੱਥੇ ਬਹਿਸ ਨਹੀਂ ਕਰਨ ਆਏ, ਅਸੀਂ ਤੁਹਾਡੇ ਨਾਲ ਗੱਲ ਕਰਨ ਆਏ ਆ, ਕਿਉਂਕਿ ਤੁਹਾਡੇ ਜਿਹੜੇ ਬੰਦੇ ਛੱਡੇ ਹੋਏ ਨੇ, ਸਰਕਾਰ ਦੇ ਬੰਦੇ ਛੱਡੇ ਹੋਏ ਨੇ, ਆਪਾਂ ਆਪਣੇ MLA ਦੇ ਬੰਦੇ ਛੱਡੇ ਹੋਏ ਨੇ। ਅਸੀਂ ਆ ਦੇਖੋ, ਇਹ ਰੰਗ ਵੀ ਤੁਹਾਡੇ ਉਹੀ ਪਾਇਆ ਹੋਇਆ। ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਦੇਖੋ ਅਸੀਂ ਕੋਈ ਬਹਿਸ ਨਹੀਂ ਕਰਨਾ ਹੈ, ਅਸੀਂ ਲੋਕਾਂ ਬਈ ਡੁੱਬ ਚੱਲੇ ਸੀਗੇ, ਕਹਿੰਦੇ ਬਚ ਗਏ ਹੋ। ਚਲੋ ਜੀ, ਮਾਲਕ ਦੇ ਬਚਾਅ ਤਾਂ ਵਧੀਆ ਹੋ ਗਿਆ। ਚਲੋ ਜਿੰਨਾ ਹੋਰ ਅਕਾਲ ਪੁਰਖ ਨੇ ਬਚਾਇਆ। ਉਹ ਅਕਾਲ ਪੁਰਖ ਬਚਾਉਣ ਵਾਲਾ ਹੈ। ਅਕਾਲ ਪੁਰਖ ਰੱਬ ਹੀ ਰਾਖਾ ਹੈ। ਜਦੋਂ ਫਿਰ ਰੱਬ ਦਾ ਸਹਾਰਾ ਹੀ ਹੁੰਦਾ, ਜਦੋਂ ਕੁਛ ਨਾ ਰਹਿ ਜੇ ਉਦੋਂ ਰੱਬ ਦਾ ਸਹਾਰਾ ਹੀ ਹੁੰਦਾ ਹੈ। ਬੰਦਾ ਕੌਣ ਹੁੰਦਾ ਹੈ? ਰੱਬ ਹੀ ਪ੍ਰਮਾਤਮਾ ਹੀ ਹੈ। ਬਾਕੀ ਜਿੰਨੇ ਜੋਗੇ ਹੈਗੇ ਸਰਕਾਰ ਸਾਥ ਦਿੰਦੀ ਹੈ। ਸਵੇਰੇ ਆਏ ਨੇ, ਪ੍ਰਸ਼ਾਸਨ ਆਇਆ ਸਵੇਰੇ, ਸਰਕਾਰ ਸਾਥ ਦਿੰਦੀ ਹੈ, ਕੋਈ ਗੱਲ ਨਹੀਂ। ਦੇਖੋ ਜੀ, ਇੱਥੇ ਪਾਰਟੀਬਾਜ਼ੀ ਵਾਲਾ ਕੋਈ ਕੰਮ ਨਹੀਂ ਹੈਗਾ, ਕੋਈ ਕੰਮ ਨਹੀਂ ਹੈਗਾ। ਜੋ ਵੀ ਕੰਮ ਹੈ ਸਰਕਾਰ ਚਲੋ ਸਾਥ ਦੇ ਰਹੀ ਹੈ, ਜਿੰਨਾ ਕੁ ਸਾਥ ਦੇਣਾ ਉਹ ਸਰਕਾਰ ਦੇ ਰਹੀ ਹੈ। ਠੀਕ ਹੈ ਜੀ, ਇਹ ਨਹੀਂ ਸਾਥ ਦੇ ਰਹੀ। ਸਵੇਰੇ ਆਏ ਨੇ, ਆ ਟਿੱਪਰ ਉਹਨਾਂ ਦੇ ਇਕੱਲੇ ਹੀ ਆਏ ਨੇ, ਸਰਕਾਰ ਸਾਥ ਦਿੰਦੀ ਹੈ। ਜਿੰਨੇ ਦੇ ਲੋਕ ਵੀ ਸਾਥ ਦੇ ਰਹੇ, ਨਾਲ ਦੇ ਪਿੰਡਾਂ ਵਾਲੇ ਵੀ ਬਹੁਤ ਆ ਰਹੇ ਵੀਰੇ। ਹਾਂ, ਬਾਕੀ ਮਾਲਕ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਜੀ, ਜੇ ਇਹੀ ਪਿੰਡ ਆਪਣਾ ਮੇਰਾ ਪਹਿਲਾਂ ਜਾਗਿਆ ਹੁੰਦਾ, ਜਿਹੜੇ ਉਹ ਬੰਨ ਸੀਗੇ ਮਿੱਟੀ ਸਾਰਾ ਪਿੰਡ ਰਲ ਕੇ ਪਾਉਂਦਾ, ਜੇ ਸਰਕਾਰ ਵੀ ਪਹਿਲਾਂ ਜਾਗੀ ਹੁੰਦੀ ਫੇਰ ਵੀ ਨਹੀਂ ਸੀ ਬੰਨ ਤਾਂ ਟੁੱਟਣਾ। ਕੀ ਹੁੰਦਾ? ਸਰਕਾਰ ਦਾ ਉਹ 'ਚ ਕੋਈ ਦੋਸ਼ ਨਹੀਂ ਗਾ ਜੀ। ਸਰਕਾਰਾਂ ਆਉਣੀਆਂ ਜਾਣੀਆਂ ਚੀਜ਼ਾਂ ਰਹਿੰਦੀਆਂ। ਅੱਜ ਕਾਲੀ ਆ ਗਏ, ਕੱਲ ਨੂੰ ਆਮ ਵਾਲੇ ਆ ਗਏ, ਪਰਸੋਂ ਕਾਂਗਰਸ ਆ ਗਈ, ਇਸ ਤਰ੍ਹਾਂ ਹੁੰਦਾ ਜੀ ਇਹ। ਕਿਉਂਕਿ ਇਜਲਾਸ ਸੱਦਿਆ ਗਿਆ, ਇਜਲਾਸ ਦੇ ਵਿੱਚ ਸ਼੍ਰੋਮਣੀ ਕਮੇਟੀ ਤੇ ਦਾੜਿਆਂ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਹੋਈ। ਕੋਈ ਗੱਲ ਨਹੀਂ ਹੋਈ, ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ, ਪਰ ਅਸੀਂ ਕਿਉਂਕਿ ਪੰਜਾਬ ਦੇ ਪਾਣੀ ਡੁੱਬਦੇ ਨੇ, ਪੰਜਾਬ ਦੇ ਪਾਣੀ ਹੜ੍ਹਾਂ ਦੇ ਲਈ ਮਿਲਦੇ ਨੇ, ਰਿਪੇਰੀਆਂ ਲਾ ਦੀ ਕਿਤੇ ਕੋਈ ਗੱਲ ਹੀ ਨਹੀਂ ਹੁੰਦੀ। ਅੱਜ ਦੱਸੋ, ਪੰਜਾਬ ਦਾ ਪਾਣੀ ਇਕੱਲਾ ਪੰਜਾਬ ਚੱਲ ਰਿਹਾ, ਪੰਜਾਬ ਹੀ ਚੱਲ ਰਿਹਾ ਜੀ। ਸਾਰੀ ਪੰਜਾਬ, ਜਿੰਨੀ ਪੰਜਾਬ ਨੂੰ ਮਾਰ ਹੈ ਉਨੀ ਕਿਸੇ ਏਰੀ ਮੰਨ ਲੈ ਵੀ ਮਾਰ ਨਹੀਂ ਹੈਗੀ, ਨਾ ਹਰਿਆਣੇ 'ਚ ਮਾਰ ਹੈ ਇੰਨੀ, ਬਿਲਕੁਲ ਪੰਜਾਬ ਦੇ ਵਿੱਚ ਮਾਰ ਹੈ। ਜੋ ਸਰਕਾਰਾਂ ਦਾ ਉਦੋਂ ਦਾ ਆਂਦੇ ਨੇ ਦਿਓ ਸਾਨੂੰ ਪਾਣੀ, ਜਦੋਂ ਡੋਬਾ ਹੁੰਦਾ ਉਦੋਂ ਤੁਸੀਂ ਚੱਲੋ, ਪੰਜਾਬ ਚੱਲੇ। ਮੇਰਾ ਪਿੰਡ ਸਾਰਾ ਸਾਬਤ ਖੜਾ ਹੈ ਜੀ ਇੱਥੇ। ਇਹੀ ਪਿੰਡ ਜੇ ਪਹਿਲਾਂ 1-2 ਦਿਨ ਪਹਿਲਾਂ ਜਾ ਕੇ ਨਾਲੀ ਵਾਲੇ ਬੰਨੇ ਤੇ ਪਹੁੰਚਿਆ ਹੁੰਦਾ ਤਾਂ ਇੱਥੋਂ ਤੱਕ ਨੌਬਤ ਨਹੀਂ ਸੀ ਆਉਂਦੀ ਜੀ। ਪ੍ਰਸ਼ਾਸਨ ਨਹੀਂ, MLA ਸਾਹਿਬ ਆਏ ਨੇ, ਖੁਦ ਆਏ ਨੇ। MLA ਸਾਹਿਬ ਆ ਜਾਓ ਜੀ। ਗੁਰਪ੍ਰੀਤ ਸਿੰਘ ਬਣਾਵਾਲੀ ਆਏ ਨੇ, ਪਹਿਲਾਂ ਸਵਾਗਤ ਆ ਜੀ ਤੁਹਾਡਾ। ਹਾਂਜੀ। ਬਰੇਤੀ ਬੜੀ ਮਹਿੰਗੀ ਹੋਈ ਆ, ਤੁਸੀਂ ਬਰੇਤੀ ਦੇ ਟਿੱਪਰ ਲਹਾਉਣੇ ਸ਼ੁਰੂ ਕਰਤੇ ਆ। ਅਸੀਂ ਤੁਹਾਡੇ ਨਾਲ ਸ਼ੁਰੂਆਤੀ ਇੱਥੋਂ ਕਰ ਲੈਂਦੇ ਆ। ਕਿੰਨਾ ਕੁ ਇਲਾਕੇ ਦਾ ਦੌਰਾ ਕਰਕੇ ਆਓ, ਨੁਕਸਾਨ ਕਿੰਨਾ ਕੁ ਹੋਇਆ? ਦੇਖੋ, ਰਾਤ ਇਹ ਬੰਨ ਬ੍ਰੇਕ ਹੋਇਆਗਾ, ਇਹਨੂੰ ਅਸੀਂ ਇੱਥੋਂ ਬੰਨਿਆਗਾ ਪਿੱਛੋਂ, ਹਜੇ ਤਾਈਂ ਜਿੱਥੋਂ ਤਾਈਂ ਲਾ ਕੇ ਭਗਵਾਨਪੁਰ ਹੀਂਗਣੇ ਤੋਂ ਡੁੰਬ ਤੋਂ ਲੈ ਕੇ ਹਜੇ ਤਾਈਂ ਅਸੀਂ ਸੇਫ ਹਾਂ। ਪਰ ਸਮੱਸਿਆ ਇਹ ਆ ਕਿ ਜਿਹੜਾ ਪਾਣੀ ਉਤਰਨ ਦਾ ਨਾਂ ਨਹੀਂ ਲੈ ਰਿਹਾ। ਕੱਲ ਨਾਲੋਂ ਪਾਣੀ ਅੱਜ ਫੇਰ 4 ਇੰਚ ਅੱਗੇ ਉੱਪਰ ਗਿਆਗਾ, ਜਿਹੜਾ ਇਹਦਾ 22 ਫੁੱਟ ਡੇਂਜਰ ਜ਼ੋਨ ਹੈਗਾ। ਪਰ 22 ਦੀ ਬਜਾਏ ਪਾਣੀ ਹੁਣ 25 ਤੇ ਚੱਲ ਰਿਹਾਗਾ, ਤੇ ਅੱਗੇ 21 ਤੇ ਬਰੀਚ ਹੁੰਦੀ ਤੇ 4 ਫੁੱਟ ਉੱਪਰ ਚੱਲ ਰਿਹਾਗਾ। ਤਾਂ ਸਾਡੀ ਕੋਸ਼ਿਸ਼ ਸਾਰੇ ਨਗਰ ਨੂੰ ਲੱਗੇ ਪਏ ਆ, ਪਿੰਡ ਵਾਸੀ, ਰਾਤ ਦੇ ਵੀ ਅਸੀਂ ਇੱਥੇ ਆ। ਤਾਂ ਹੁਣ ਅਸੀਂ ਜੇ ਇੱਥੋਂ ਮਿੱਟੀ ਨਹੀਂ ਮਿਲਦੀ, ਅਸੀਂ ਟਿੱਪਰ ਤੱਕ ਮੰਗਾ ਲਿਆ ਕਿ ਕਿਸੇ ਨਾ ਤਰੀਕੇ ਨਾਲ ਪਿੰਡਾਂ ਨੂੰ ਡੁੱਬਣੋਂ ਬਚਾਇਆ ਜਾਵੇ। ਹਰ ਸੰਭਵ ਰਾਤ ਦੇ ਇਹਨਾਂ ਨੂੰ ਪੁੱਛ ਲਓ, ਪ੍ਰਸ਼ਾਸਨ ਵੱਲੋਂ ਅਸੀਂ ਲੱਗੇ ਪਏ ਆਂਗੇ। ਇੱਥੋਂ ਹੀ ਨਹੀਂਗਾ, ਸਾਰੇ ਦੇ 1-1 ਫੁੱਟ ਬੰਨ ਜਿਹੜਾ ਹੈਗਾ ਰੋਜ਼ ਅਸੀਂ ਉੱਚਾ ਚੱਕਦੇ ਤੇ ਪਾਣੀ ਉੱਪਰ ਵੱਧ ਰਿਹਾ। ਪਰ ਗੁਰੂ ਦੀ ਕਿਰਪਾ ਨਾਲ ਜਿਹੜੀ ਆਹ ਬਰੀਚ ਹੋਈ ਹੈਗੀ, ਜਿਹੜੀ ਇਹ ਵੀ ਹਰਿਆਣੇ ਦਾ ਇੱਥੇ ਇੱਕ ਪਾਰਟ ਹੈਗਾ, ਉਹ ਉੱਥੋਂ ਪਾੜ ਪਿਆਗਾ। ਉਹ ਪਾੜ ਪੈਣ ਕਰਕੇ ਸਾਨੂੰ ਇਹ ਦਿੱਕਤ ਦਾ ਸਾਹਮਣਾ ਕਰਨਾ ਪਿਆ। ਅਰਦਾਸ ਕਰਦੇ ਹਾਂ, ਦੇਖੋ ਕੁਦਰਤ ਦਾ ਕਹਿਰ ਆ, ਪਰ ਸਾਡੇ ਵੱਲੋਂ ਹਰ ਕੋਸ਼ਿਸ਼ ਜਾਰੀ ਹੈ। MLA ਸਾਹਿਬ, ਇਹ ਵੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਸਰਕਾਰ ਆ 92 ਵਿਧਾਇਕੋਂ ਬਹੁਤ ਸੰਮਤੀ ਦੇ ਨਾਲ ਤੁਹਾਡੀ ਸਰਕਾਰ ਬਣੀ ਆ। ਸਵਾਲ ਇਹ ਖੜੇ ਹੁੰਦੇ ਨੇ ਕਿ ਕਹਿੰਦੇ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ, ਜਦੋਂ ਸੋਕਾ ਪੈਂਦਾ ਉਦੋਂ ਪੰਜਾਬ ਚੱਲਦਾ, ਉਦੋਂ ਦੂਜੀਆਂ ਸਟੇਟਾਂ ਨੂੰ ਪਾਣੀ ਚਾਹੀਦਾ ਹੁੰਦਾ।
ਜਦੋਂ ਹੜ੍ਹਾਂ ਦੀ ਮਾਰ ਪੈਂਦੀ ਆ ਉਦੋਂ ਦੂਜੀਆਂ ਸਟੇਟਾਂ ਵਾਸਤੇ ਨਹਿਰਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਜਾਂਦੀਆਂ। ਇਹ ਸਵਾਲ ਖੜੇ ਹੁੰਦੇ ਨੇ। ਤੁਹਾਡੀ ਸਰਕਾਰ ਆ ਇਸ ਵਾਰ ਕਾਫੀ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਦੂਸਰੇ ਲੋਕ ਨੇ ਉਹਨਾਂ ਨੇ ਵੀਡੀਓ ਪਾਈਆਂ ਨੇ, ਕਹਿੰਦੇ ਆ ਦੇਖੋ, ਕਹਿੰਦੇ ਆ ਨਹਿਰਾਂ ਸੁੱਕੀਆਂ ਪਈਆਂ, ਰਾਜਸਥਾਨ ਫੀਡਰ ਤੇ ਰਾਜਸਥਾਨ ਕਨਾਲ। ਦੇਖੋ ਹਰ ਇੱਕ ਬੰਦਾ ਇੰਜੀਨੀਅਰ ਬਣ ਜਾਂਦਾ, ਜਿਹੜੀ ਇਹ 'ਚ ਸਿਲਟ ਆ ਰਹੀ ਆ, ਤੁਹਾਨੂੰ ਪਤਾ ਜਿਹੜਾ ਪਾਣੀ ਆ ਇਹ ਸਿਲਟ ਵਾਲਾ, ਤੇ ਕਿਸੇ ਵੀ ਨਹਿਰ 'ਚ ਚਾਹੇ ਪੰਜਾਬ ਦੀ ਛੱਡੋਗੇ, ਜੇ ਸਿਲਟ ਭਰ ਗਈ ਤਾਂ ਉਸ ਤੋਂ ਬਾਅਦ ਸਾਰੀਆਂ ਨਹਿਰਾਂ ਦੀ ਸਫਾਈ ਕਰਨੇ ਤਾਂ 2 ਸਾਲ ਲੱਗ ਜਾਣਗੇ। ਕੌਣ ਕਰੂਗਾ ਇਹਨੂੰ ਸਫਾਈ ਨੂੰ? ਸਿਲਟ ਕਰਕੇ ਨਹਿਰਾਂ ਬੰਦ ਕੀਤੀਆਂ ਹੋਈਆਂ, ਇਹਨੂੰ ਆਪਦੇ ਘਰੇ ਬੈਠ ਕੇ ਵਿਚਾਰਧਾਰਾ ਦੇਣ ਵਾਲੇ ਤਾਂ ਬਹੁਤ ਲੋਕ ਨੇ, ਜਿਹੜੇ ਪਰ ਇੰਜੀਨੀਅਰ ਨੇ। ਸਾਡੇ ਕ੍ਰਿਸ਼ਨ ਕੁਮਾਰ ਜੀ ਆ, ਪੰਜਾਬ ਦੇ ਮੰਨੇ ਹੋਏ ਇਮਾਨਦਾਰ ਸੈਕਟਰੀ ਆ ਜਿਹੜੇ ਜਲ ਸਰੋਤ ਵਿਭਾਗ ਦੇ, ਉਹ ਕੋਈ ਛੋਟੇ ਮੋਟੇ ਤਾਂ ਨਹੀਂ। ਉਹਨੂੰ ਸਾਰੇ ਇਹ ਬੁੱਧੀਜੀਵੀ ਉਹਨਾਂ ਨੂੰ ਕਹਿੰਦੇ ਆ ਕਿ ਇਮਾਨਦਾਰ ਨੇ। ਹਰ ਗੱਲ ਨੂੰ ਸਰਕਾਰ ਤੇ ਨਾ ਸੁੱਟੋ, ਲੋਕਾਂ ਨੂੰ ਪੁੱਛੋ। ਅਸੀਂ ਤਾਂ ਹੁਣ ਆਏ ਆ, ਤੇ ਜਿਹੜੇ ਸਾਡੇ ਤੇ ਸਵਾਲ ਠਾ ਰਹੇ ਹੈਗੇ, ਕਦੇ ਜਾ ਕੇ ਰਾਜ ਸਭਾ 'ਚ ਰਹੇ ਆ, ਉੱਥੇ ਲੋਕ ਸਭਾ 'ਚ ਰਹੇ ਆ, 14 ਸਾਲ MP ਰਹੇ ਆ, ਕਦੇ ਘੱਗਰ ਬਾਰੇ ਗੱਲ ਕੀਤੀ ਹੈ? ਮੈਂ ਘੱਗਰ ਦੀ ਆਵਾਜ਼ ਠਾ ਕੇ ਘੱਗਰ ਦੀ ਕਮੇਟੀ ਬਣਾਈ। ਮੈਂ ਬਾਕੀ ਕਹਿਣਾ ਕਿ ਅਸੀਂ 10 ਮਹੀਨੇ ਦੇ ਕੈਮੀਕਲ ਵਾਲੇ ਪਾਣੀ ਨਾਲ ਮਰਦੇ ਆ, 2 ਮਹੀਨੇ ਅਸੀਂ ਪਾਣੀ ਦੇ ਸੋਕੇ ਨਾਲ ਮਰਦੇ ਆ। ਪਰ ਜ਼ਿੰਮੇਵਾਰੀ ਅੱਜ ਸਾਡੇ ਤੇ ਸੁੱਟਣ ਦੀ ਬਜਾਏ ਅਸੀਂ ਤਾਂ ਜਿਹੜੇ ਯਤਨ ਕਰੀ ਜਾਂਦੇ ਆ, ਇਹਨਾਂ ਨੂੰ ਪੁੱਛ ਲਓ 30 ਸਾਲ ਇਹ ਪਾਣੀ ਨਹੀਂ ਆਇਆ, 30 ਸਾਲ ਬਾਅਦ ਆਇਆ, ਪਰ ਹਜੇ ਵੀ ਅਸੀਂ 25 ਫੁੱਟ ਤੇ ਚੱਲਣ ਤੋਂ ਬ੍ਰੇਕ ਨਹੀਂ ਹੋਣ ਦਿੱਤਾ। ਪਰ ਜਿਹੜੇ ਨੇ ਆਪਣੇ ਨੇ, ਜਿਹਦੇ ਸਵਾਲ ਆ, ਲੋਕਤੰਤਰ ਹਰੇਕ ਨੂੰ ਆਪਦੀ ਗੱਲ ਕਹਿਣ ਦਾ ਹੱਕ ਆ, ਪਰ ਟੈਕਨੀਕਲੀ ਉਹਦਾ ਕੀ ਪੁਆਇੰਟ ਆ ਉਹ ਜਾ ਕੇ ਮੈਂ ਕਹਿੰਦਾ ਇੱਕ ਪਾਸੇ ਅਸੀਂ ਕਹਿੰਦੇ ਕ੍ਰਿਸ਼ਨ ਕੁਮਾਰ ਜੀ ਇਮਾਨਦਾਰ ਅਫਸਰ ਆ, ਸਾਰੇ ਕਹਿੰਦੇ ਆ, ਤੇ ਟੈਕਨੀਕਲੀ ਉਹਨਾਂ ਨੇ ਸੋਚਣਾਗਾ ਜੇ ਅਸੀਂ ਨਹਿਰਾਂ 'ਚ ਸਿਲਟ ਭਰਤੀ, ਪਾਣੀ ਰੁਕ ਗਿਆ ਤੇ ਫਿਰ ਸਾਨੂੰ ਪੀਣ ਵਾਲਾ ਪਾਣੀ ਵੀ ਚਾਹੀਦਾ ਹੋਊ, ਫਸਲਾਂ ਨੂੰ ਵੀ ਪਾਣੀ ਚਾਹੀਦਾ ਹੋਊ, ਤੇ ਉਹ ਨਹਿਰਾਂ 'ਤੇ ਸਿਲਟ ਕੱਢਣ ਤੇ ਕਿੰਨਾ ਟਾਈਮ ਲੱਗੂਗਾ ਤੁਸੀਂ ਦੇਖ ਲਓ। MLA ਸਾਹਿਬ ਤੁਸੀਂ ਕਿਹਾ ਕਿ ਸਿਲਟ ਕੱਢਣ ਤੇ ਬਹੁਤ ਟਾਈਮ ਲੱਗੂਗਾ, ਪਰ ਜਦੋਂ ਮੁੱਖ ਮੰਤਰੀ ਸਾਹਿਬ ਰਾਜਸਥਾਨ 'ਚ ਜਾਂਦੇ ਨੇ ਉਦੋਂ ਕਹਿੰਦੇ ਨੇ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਰਾਜਸਥਾਨ ਦੇ ਵਿੱਚ ਜਦੋਂ ਸਪੀਚ ਹੁੰਦੀ ਆ ਉਦੋਂ ਕਹਿੰਦੇ ਨੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ, ਤੇ ਬਾਅਦ ਦੇ ਵਿੱਚੋਂ ਹੜ੍ਹ ਆਉਂਦੇ ਨੇ, ਹੜ੍ਹਾਂ ਦੀ ਮਾਰ ਪੰਜਾਬ ਨੂੰ ਪੈ ਜਾਂਦੀ ਆ। ਤੇ ਇਹੀ ਤਾਂ ਅਸੀਂ ਕਹਿੰਦੇ ਆ ਵੀ ਜੇ ਰੁਪਈਆਂ ਲਾ ਮੁਤਾਬਕ ਹੱਕ ਸਾਡਾ ਗਾ। ਟੇਲਾਂ ਤੱਕ ਪਾਣੀ ਰਾਜਸਥਾਨ ਨੂੰ ਗਲਤ ਨਾ ਗੱਲ ਕਰੋ, ਟੇਲਾਂ ਤੱਕ ਪਾਣੀ ਰਾਜਸਥਾਨ ਨਹੀਂ ਪਹੁੰਚਾਇਆ, ਟੇਲਾਂ ਤੱਕ ਪਾਣੀ ਇੱਥੇ ਪਹੁੰਚਾਇਆ। ਇਹਨੂੰ ਗੱਲ ਨੂੰ ਗੋਲ ਮੋਲ ਨਾ ਕਰੋ, ਲੋਕਾਂ ਤੋਂ ਪੁੱਛ ਲਓ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਹਾਂ ਤੁਸੀਂ ਦੱਸ ਦਿਓ, ਇਹਨਾਂ 'ਚ ਤੁਹਾਨੂੰ ਗੱਲ ਰਿੜ ਕੇ ਜੋ ਕੁਛ ਉੱਥੇ ਹੋਣਾ ਨਹੀਂਗਾ, ਆਪਦੀ ਗੱਲ ਨਾ ਕਰੋ। ਇਹ ਵੀ ਤੁਹਾਡੇ ਤੇ ਵੀ ਗੱਲ, ਮੇਰੀ ਗੱਲ, ਲੋਕ ਜਵਾਬ ਦੇਣ, ਮੇਰੀ ਇੱਕ ਮਿੰਟ, ਲੋਕਾਂ ਤੋਂ ਜਵਾਬ ਲੈ ਰਹੇ ਆ ਸਵੇਰ ਤੋਂ। ਦੇਖੋ MLA ਸਾਹਿਬ, ਦੇਖੋ ਮੇਰੀ ਗੱਲ ਸੁਣੋ, ਅਸੀਂ ਚੱਲੇ ਹੋਏ ਆ। ਇੱਕ ਮਿੰਟ ਜੀ, ਤੁਸੀਂ MLA ਨਾਲ ਗੱਲ ਕਰ ਲੈਣ ਦਿਓ ਸਾਨੂੰ। MLA ਸਾਹਿਬ ਇੱਕ ਗੱਲ ਹੋਰ ਕਰਨੀ ਸੀ ਤੁਹਾਡੇ ਨਾਲ, ਵੈਸੇ ਤੁਸੀਂ ਜਾ ਰਹੇ ਹੋ, ਉਹ ਤੁਹਾਡੀ ਇੱਛਾ ਹੈਗੀ, ਪਰ ਅਸੀਂ ਗੱਲ ਆ ਜਿਹੜੀ ਉਹ ਕਰਨੀ ਸੀਗੀ, ਕਿਉਂਕਿ ਸਰਕਾਰ ਦੇ ਉੱਪਰ ਇਹ ਸਵਾਲ ਬੜੇ ਖੜੇ ਹੁੰਦੇ ਨੇ। ਬਾਈ ਕਹਿੰਦੇ ਕਿ ਫੋਟੋ ਕਰਾਉਣ ਆ ਜਾਂਦੇ ਨੇ, ਇਹ ਸਵਾਲ ਖੜੇ ਹੁੰਦੇ ਨੇ। ਕੀ ਪਤਾ ਭਰਾਵਾ, ਸਾਨੂੰ ਤਾਂ ਇਹ ਜਿਹੀਆਂ ਗੱਲਾਂ ਨਹੀਂ ਕਰਦੇ। ਹੁਣ ਅਸੀਂ ਤਾਂ ਪਿੰਡ ਝੰਡਾ ਕਲਾਂ ਤੋਂ ਆਏ ਆ, ਇੱਥੇ ਦੇਖਣ ਵੀ ਕੀ ਹਾਲਾਤ ਹੈ, ਬੰਨਿਆਂ ਦੇ ਕਈਆਂ ਨਾਲ ਅੱਗੇ ਬਣਾਉਂਦੇ ਫਿਰੇ ਆ। ਹੁਣ ਵੀ ਆਨੇ ਆ ਵੀ ਜੇ ਗੱਲ ਹੈਗੀ ਸਾਨੂੰ ਤਾਂ ਵਰਤ ਲਓ, ਜਿੱਥੇ ਕੰਮ ਦੀ ਲੋੜ ਹੈ ਅਸੀਂ ਤਿਆਰ ਬੈਠੇ ਆ, ਤੇ ਠੀਕ ਹੈ। ਆਈ ਸਾਡਾ ਤਾਂ ਵੀ ਮਹਾਰਾਜ ਕਰੇ ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਲਵੇ ਪਾਣੀ, ਤੇ ਕੋਈ ਹੋਵੇ। ਇਹਨਾਂ ਸਰਕਾਰਾਂ ਨੇ ਤਾਂ ਇੱਕ ਦੂਜੇ ਤੇ ਦੋਸ਼ ਲਾਈ ਜਾਣੇ ਨੇ, ਅਸੀਂ ਤਾਂ ਇਹ ਕਹਿੰਦੇ ਆ। ਅਸੀਂ ਗੱਲ ਕਰਾਂਗੇ ਉਹ ਬੰਦਿਆਂ ਦੇ ਨਾਲ ਜਿਹੜੇ MLA ਸਾਹਿਬ ਚਲੇ ਗਏ। ਹੁਣ ਤੁਸੀਂ ਸਾਨੂੰ ਪੂਰੀ ਦੱਸ ਦਿਓ ਗੱਲ। MLA ਸਾਹਿਬ ਚਲੇ ਗਏ, ਤੁਸੀਂ ਵਿੱਚੋਂ ਬੋਲੇ ਹੋ, ਤੁਸੀਂ ਹੁਣ ਸਾਨੂੰ ਪੂਰੀ ਗੱਲ ਦੱਸ ਦਿਓ। ਇਹਨਾਂ ਬਾਰੇ ਦੱਸ ਦਿਓ। ਇਹਨਾਂ ਬਾਰੇ ਦੱਸਾਂਗੇ। ਅਸੀਂ MLA ਸਾਹਿਬ ਨਾਲ ਗੱਲ ਕਰ ਰਹੇ ਸੀ, ਤੁਹਾਡੇ ਲਈ ਅਸੀਂ ਆਏ ਆ। ਦੇਖਿਆ, ਇੱਕ ਮਿੰਟ ਨਹੀਂ ਮੇਰੀ ਸੁਣੋ ਗੱਲ ਪਹਿਲਾਂ। ਕਿੰਨੀ ਕੋਈ ਵੀ ਟੈਲ ਹੈ, ਜਿੰਨਾ ਟੈਲ ਦਾ ਪਾਣੀ ਹੈ ਸਾਰਾ ਆਮ ਆਦਮੀ ਪਾਰਟੀ ਸਰਕਾਰ 'ਚ ਆਇਆ। MLA ਗੁਰਪ੍ਰੀਤ ਸਿੰਘ ਬਣਾਲੀ ਨੇ ਇਹਨਾਂ ਨੇ ਪਾਣੀ ਭੇਜਿਆ, ਕਾਲੀਆਂ ਨੇ ਕਾਂਗਰਸ, ਮੈਂ ਵੀ ਖੁਦ ਕਾਲੀ ਰਿਹਾ, ਪਹਿਲਾਂ ਮੈਂ ਕੱਟੜ ਕਾਲੀ ਸੀ, ਠੀਕ ਹੈ ਜੀ। ਹਰ ਇੱਕ ਬੰਦਾ ਹੁਣ ਆਪਦੀ ਮੰਨ ਲਓ ਵੀ ਪਾਰਟੀ ਨੂੰ ਛੱਡ ਕੇ। ਮੇਰਾ ਸਵਾਲ ਨਹੀਂ ਤੁਸੀਂ ਸਮਝੇ, ਮੈਂ ਇਹ ਸਵਾਲ ਕਰਿਆ ਸੀ MLA ਸਾਹਿਬ ਚਲੇ ਗਏ ਨੇ, ਚਲੋ ਪਤਾ ਨਹੀਂ ਕਿਉਂ ਭੱਜ ਗਏ ਨੇ, ਸਾਡੇ ਸਵਾਲਾਂ ਤੋਂ ਭੱਜ ਗਏ ਨੇ, ਜਾਂ ਅਸੀਂ ਅੱਗੇ ਵਧਣਾ ਸੀ, ਠੀਕ ਆ। ਮੈਂ ਇੱਕ ਮਿੰਟ ਬਾਈ, ਤੁਹਾਡੀ ਗੱਲ ਦੇ ਵਿੱਚ ਡੱਕਾ ਤੰਤ ਨਹੀਂ ਹੁੰਦਾ, ਮੈਂ ਤੁਹਾਨੂੰ ਕਹਾਂ ਤਾਂ ਠੀਕ ਆ ਨਾ। ਇਹਨਾਂ ਵੱਲੋਂ ਕੈਮਰਾ ਘੁਮਾ ਦੇ, ਇਹਨਾਂ ਦੀ ਗੱਲ ਦੇ ਵਿੱਚ ਡੱਕਾ ਤੰਤ ਨਹੀਂ ਹੁੰਦਾ, ਕਿਉਂਕਿ ਵਿੱਚ ਆ ਕੇ ਆਪਦਾ ਘੋੜਾ ਦੱਬਣਾ ਸ਼ੁਰੂ ਕਰ ਦਿੰਦੇ ਨੇ। ਬਾਈ ਤੁਹਾਡਾ ਏਰੀਆ ਡੁੱਬ ਰਿਹਾ ਜੀ, ਕੀ ਤੁਹਾਨੂੰ ਅੱਜ ਪਾਰਟੀ ਬਾਜੀ ਪਿਆਰੀ ਆ ਜਾਂ ਏਰੀਆ ਪਿਆਰਾ, ਇਹ ਦੱਸ ਦਿਓ। ਏਰੀਆ ਪਿਆਰਾ ਜੀ ਸਾਡੇ ਲਈ। MLA ਸਾਹਿਬ ਕੈਮਰਾਮੈਨ ਇੱਧਰ ਦਿਖਾਵੇ, ਟਿੱਪਰ ਬਠਿੰਡੇ ਤੋਂ ਆ ਰਹੇ ਨੇ ਸਾਡੇ ਕੋਲੇ। ਉਹਦਾ ਜ਼ਿੰਮੇਵਾਰੀ ਬਣਦੀ ਆ, ਮੇਰੀ ਗੱਲ ਸੁਣੋ, ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ।
ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਐਮਐਲਏ ਸਾਹਿਬ ਸਰਕਾਰ ਸਾਡਾ ਏਰੀਆ ਬਚਾਉਣ ਲਈ ਹਰ ਯਤਨ ਦੇ ਨਾਲ ਸਾਡੇ ਨਾਲ ਮੋਢਾ ਲਾ ਕੇ ਮੋਢਾ ਖੜੀ ਹੋਈ ਆ। ਪ੍ਰਸ਼ਾਸਨ ਸਾਡੇ ਨਾਲ ਪਹਿਲੇ ਦਿਨ ਤੋਂ ਤੁਰਿਆ। ਐਨਡੀਆਰਐਫ ਟੀਮਾਂ ਸਾਡੇ ਲਈ ਮੰਗਾ ਲੀਆਂ ਨੇ। ਸਾਡੇ ਲਈ ਤੁਸੀਂ ਗੱਲ ਕਰਦੇ ਹੋ ਸਵਾਲ ਸੋਕੇ ਦੀ, ਅਸੀਂ 25 ਸਾਲ ਜਨਰੇਟਰ ਚਲਾ ਕੇ ਆਪਦੀ ਨਰਮੇ ਦੀ ਫਸਲ ਭਰਦੇ ਆਏ ਆ। ਸਾਨੂੰ ਪੁੱਛ ਰਿਹਾ ਬਾਈ, ਤੁਸੀਂ ਸਵਾਲ ਕੀਤਾ, ਮੈਂ ਉਹੀ ਪੁੱਛ ਰਿਹਾ ਵੀ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ, ਜਦੋਂ ਪੰਜਾਬ ਸੋਕੇ ਦੇ ਜਦੋਂ ਪੰਜਾਬ ਸੋਕੇ ਦੇ ਨਾਲ ਮਰਦਾ ਉਦੋਂ ਪੰਜਾਬ ਦੇ ਵਿੱਚ ਪਾਣੀ ਕਿਉਂ ਨਹੀਂ ਆਉਂਦਾ? ਇਹ ਪੰਜਾਬ ਸਰਕਾਰ ਦਾ ਪਾਣੀ ਨਹੀਂ ਹੈ, ਇਹ ਕੋਈ ਐਮਐਲਏ ਦਾ ਪਾਣੀ ਨਹੀਂ ਹੈ, ਇਹ ਹਿਮਾਚਲ ਤੋਂ ਪਾਣੀ ਆਇਆ ਹੋਇਆ। ਇਹ ਪੌਂਗ ਡੈਮ ਪਹਿਲਾਂ ਕਿਉਂ ਨਹੀਂ ਖੋਲ੍ਹਦੇ? ਇੱਕ ਮਹੀਨਾ ਪਹਿਲਾਂ ਪਾਣੀ ਖੋਲਦੇ, ਇਹ ਪਾਣੀ ਆਰਾਮਦਾਈ ਨਾਲ ਅੱਗੇ ਰਾਜਸਥਾਨ ਜਾਣਾ ਸੀ। ਉਹੀ ਗੱਲ ਤਾਂ ਅਸੀਂ ਪੁੱਛ ਰਹੇ ਹਾਂ। ਖੋਲਣ ਲਈ ਇਹ ਦਿੱਲੀ ਪਾਣੀ ਭੇਜਿਆ ਜਾ ਰਿਹਾ। ਪੰਜਾਬ ਸਰਕਾਰ ਨੂੰ ਬਦਨਾਮ ਕਰਨ ਲਈ ਯਤਨ ਕੀਤੇ ਜਾ ਰਹੇ ਨੇ। ਇਹ ਜੇ ਤੁਸੀਂ ਗੱਲ ਕਰੋ ਟੈਲਾਂ ਦੇ ਪਾਣੀ 25 ਸਾਲ ਜਨਰੇਟਰ ਲਾ ਕੇ ਫਸਲ ਨਰਮੇ ਦੀ ਭਰਦੇ ਆਏ ਆ। ਪਹਿਲੀ ਵਾਰ ਇਹ ਹੋਇਆ ਕਿ ਪੰਜਾਬ ਸਰਕਾਰ ਦੀ ਬਦੌਲਤ ਸਾਡਾ ਪਾਣੀ ਬਿਲਕੁਲ ਆਮ ਪਹੁੰਚਿਆ। ਉਹੀ ਗੱਲ ਅਸੀਂ ਪੁੱਛ ਰਹੇ ਹਾਂ, ਉਹੀ ਗੱਲ ਅਸੀਂ ਪੁੱਛ ਰਹੇ ਹਾਂ ਕਿ ਰਿਪੇਰੀਆਂ ਲਾ ਦੀ ਗੱਲ ਆ ਜਿਹੜੀ ਉਦੋਂ ਕਿਉਂ ਨਹੀਂ ਹੁੰਦੀ ਜਦੋਂ ਪੰਜਾਬ ਦੇ ਵਿੱਚ ਸੋਕਾ ਪੈਂਦਾ? ਰਿਪੇਰੀਆਂ ਲਾ ਦੀ ਗੱਲ ਉਦੋਂ ਕਿਉਂ ਨਹੀਂ ਹੁੰਦੀ ਜਦੋਂ ਪੰਜਾਬ ਹੜ੍ਹਾਂ ਦੀ ਮਾਰ ਚੱਲਦਾ? ਉਦੋਂ ਕਿਉਂ ਨਹੀਂ ਰਿਪੇਰੀਆਂ ਲਾ ਦੀ ਗੱਲ ਹੁੰਦੀ? ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਤੁਸੀਂ ਐਮਐਲਏ ਸਾਹਿਬ ਨੇ ਅਸੀਂ ਜਵਾਬ ਲੈਣੇ ਸੀ, ਤੁਸੀਂ ਵਿੱਚ ਬੋਲਣ ਲੱਗ ਗਏ। ਐਮਐਲਏ ਸਾਹਿਬ ਨੇ ਅਸੀਂ ਪੁੱਛਣਾ ਸੀ ਕਿ ਭਾਈ ਤੁਸੀਂ ਰਾਜਸਥਾਨ ਦੇ ਵਿੱਚ ਕਹਿ ਕੇ ਆਏ ਹੋ ਕਿ ਅਸੀਂ ਰਾਜਸਥਾਨ ਦੀਆਂ ਟੇਲਾਂ ਤੱਕ ਪਾਣੀ ਪਹੁੰਚਦਾ ਕਰਤਾ। ਮੁੱਖ ਮੰਤਰੀ ਸਾਹਿਬ ਦੀ ਔਨ ਰਿਕਾਰਡਿੰਗ ਆ, ਅਸੀਂ ਉਹ ਪੁੱਛ ਕੇ ਆਏ ਆ। ਅਸੀਂ ਉਹ ਪੁੱਛਣਾ ਸੀ ਵੀ ਭਾਈ ਅੱਜ ਪੰਜਾਬ ਆ ਜਿਹੜਾ ਹੜ੍ਹਾਂ ਨਾਲ ਮਰ ਰਿਹਾ, ਰਾਜਸਥਾਨ ਦੇਖੋ ਜੀ ਪਾਣੀ ਰਾਜਸਥਾਨ ਫੀਡਰ ਰਾਜਸਥਾਨ ਕਨਾਲ ਨਹਿਰਾਂ ਸੁੱਕੀਆਂ ਪਈਆਂ ਨੇ ਜਿਹਦੇ 'ਚ ਪੂਰਾ 18,000 ਕਿਊਸਕ ਪਾਣੀ ਜਿਹੜਾ ਪੂਰਾ ਸਤਲੁਜ ਦਰਿਆ ਲੈ ਜਾਂਦੀਆਂ ਉਹ ਰੋੜ ਕੇ। ਅਸੀਂ ਉਹੀ ਗੱਲ ਪੁੱਛਣੀ ਆ। ਸੀਐਮ ਸਾਹਿਬ ਦਾਵਾ ਕਰਦੇ ਆ ਸੀਐਮ ਸਾਹਿਬ ਜੀ ਜੋ ਐਸਵਾਈਐਲ ਦਾ ਪਾਣੀ ਅਸੀਂ ਲੈਣਾ। ਇਹ ਹਰਿਆਣਾ ਸਰਕਾਰ ਹਮੇਸ਼ਾ ਦਾਵਾ ਕਰਦੀ ਆਈ ਆ, 25 ਸਾਲਾਂ ਤੋਂ ਦਾਵਾ ਕਰਦੀ ਆ ਰਹੀ ਅਸੀਂ ਐਸਵਾਈਐਲ ਦਾ ਪਾਣੀ ਲੈ ਕੇ। ਹੁਣ ਕਿਉਂ ਨਹੀਂ ਹਰਿਆਣਾ ਸਰਕਾਰ ਅੱਗੇ ਆ ਰਹੀ? ਅੱਜ ਤੁਸੀਂ ਐਮਐਲਏ ਸਾਹਿਬ ਦੇ ਨਾਲ ਖੜੇ ਹੋ। ਇੱਕ ਮਿੰਟ, ਅੱਜ ਤੁਸੀਂ ਐਮਐਲਏ ਦੇ ਸਾਹਿਬ ਦੇ ਨਾਲ ਖੜੇ ਹੋ ਇੱਥੇ। ਕੱਲ ਨੂੰ ਜੇਕਰ ਪਾਣੀ ਪੰਜਾਬ ਦਾ ਲੁੱਟਿਆ ਜਾਂਦਾ ਫੇਰ ਕੀ ਕਰੋਗੇ? ਫੇਰ ਤੁਹਾਡਾ ਸਟੈਂਡ ਕੀ ਹੋਊਗਾ? ਪੰਜਾਬ ਦਾ ਪਾਣੀ ਹਰਿਆਣਾ ਸਰਕਾਰ ਜੇ ਸਾਹਮਣਾ ਚਾਹੁੰਦੀ ਹੈ ਪਾਣੀ ਹੁਣ ਸੰਭਾਲੇ। ਇਹ ਪਾਣੀ ਪੰਜਾਬ ਦਾ ਨਹੀਂ ਹੈ, ਇਹ ਪਾਣੀ ਹਿਮਾਚਲ ਦਾ ਹੈ। ਸਾਨੂੰ ਇਸ ਹੜ੍ਹ ਦੇ ਪਾਣੀ ਦੀ ਜ਼ਰੂਰਤ ਨਹੀਂ। ਸਾਨੂੰ ਜਿਹੜਾ ਹਿਮਾਚਲ ਕਹਿੰਦਾ ਸਾਨੂੰ 7% ਪਾਣੀ ਦਿਓ। ਪਾਣੀ ਹੁਣ ਲਵੇ, ਪਾਣੀ 7 ਦਾ 10 ਲਵੇ, ਆਲਾ ਪਾਣੀ ਲਵੇ ਸਾਡਾ ਆ ਰੱਖੇ ਪਾਣੀ। ਇਹ ਲਵੇ ਰਾਜਸਥਾਨ, ਇਹ ਲਵੇ ਪੀਐਮ ਮੋਦੀ ਐਸਵਾਈਐਲ ਦਾ ਪਾਣੀ। ਹੁਣ ਕਿਉਂ ਨਹੀਂ ਲੈ ਕੇ ਜਾਂਦੇ ਸਾਡਾ ਪਾਣੀ? ਇਹ ਸਾਨੂੰ ਡੋਬਣ ਦੀਆਂ ਨੀਤੀਆਂ ਨੇ। ਇਹ ਸੈਂਟਰ ਸਰਕਾਰ ਦੀਆਂ ਨੀਤੀਆਂ ਨਹੀਂ ਚੱਲਣਗੀਆਂ। ਸਾਡੀ ਪੰਜਾਬ ਸਰਕਾਰ ਸਾਡੇ ਨਾਲ ਮੋਢਾ ਲਾ ਕੇ ਮੋਢਾ ਯਤਨ ਕਰ ਰਹੀ ਹੈ। ਸੈਂਟਰ ਸਰਕਾਰ ਨੇ ਪਾਣੀ ਛੱਡਿਆ ਨਹੀਂ ਦੇਣਾ ਚਾਹੁੰਦੇ। ਇਹ ਸੈਂਟਰ ਸਰਕਾਰ ਦੀਆਂ ਸਾਰੀਆਂ ਦੇਣਾ ਭੜਕਾਊ ਹੋਊ ਵੀ ਕੀ? ਇਦੋਂ ਭੜਕਾਊ ਹੋਊ ਵੀ ਕੀ? ਜਦੋਂ ਐਮਐਲਏ ਸਾਹਿਬ ਨੂੰ ਸਵਾਲ ਕਰਨੇ ਸੀ ਉਦੋਂ ਵਿੱਚ ਬੋਲਣਾ ਸ਼ੁਰੂ ਕਰਤਾ। ਬਈ ਰਿਪੇਰੀਆਂ ਲਾ ਬਾਰੇ ਪਤਾ ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ? ਇਧਰ ਕੈਮਰਾ ਘੁਮਾ ਦੇ। ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ? ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਜਾਂ ਕਿਸੇ ਨੂੰ ਹੋਰ ਪਤਾ ਹੋਵੇ? ਇੱਧਰ ਵੀ ਘੁਮਾ ਦੇ ਕੈਮਰਾ। ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ ਕੀ ਆ? ਤਾਂ ਅੱਜ ਅਸੀਂ ਤਸਵੀਰ ਆ ਜਿਹੜੀ ਉਹ ਸਾਂਝੀ ਕਰ ਰਹੇ ਹਾਂ, ਇੱਥੇ ਖੜ ਕੇ ਤਸਵੀਰ ਸਾਂਝੀ ਕਰ ਰਹੇ ਹਾਂ। ਐਮਐਲਏ ਸਾਹਿਬ ਆਏ ਤਾਂ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਰਾਜਸਥਾਨ ਦੀਆਂ ਟੇਲਾਂ ਤੱਕ ਪਾਣੀ ਪਹੁੰਚਦਾ ਕਰਾਂਗੇ, ਤਾਂ ਉਸ ਤੋਂ ਬਾਅਦ ਉਹਨਾਂ ਦੇ ਇਹ ਬੰਦੇ ਬੋਲਣੇ ਸ਼ੁਰੂ ਹੋ ਗਏ ਕਿਉਂਕਿ ਜਵਾਬ ਨਹੀਂ ਸੀ ਕਿਸੇ ਕੋਲ ਕੋਈ। ਆ ਪੰਜਾਬ ਆ ਜਿਹੜਾ ਡੁੱਬ ਰਿਹਾ, ਅਸੀਂ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਹ ਪੰਜਾਬ ਡੁੱਬ ਰਿਹਾ, ਘੱਗਰ ਚੜ੍ਹ ਕੇ ਆ ਰਹੀ ਆ। ਹਰ ਥਾਂ ਤੇ ਫੋਟੋਆਂ ਕਰਾਈਆਂ ਜਾ ਰਹੀਆਂ ਨੇ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਪੰਜਾਬ ਦੀ ਗਰਾਊਂਡ ਲੈਵਲ ਤੋਂ ਦਿਖਾ ਰਹੇ ਹਾਂ। ਹਰਿਆਣੇ ਦੇ ਬਾਰਡਰ ਤੇ ਖੜੇ ਹਾਂ। ਬਾਈ ਤੁਸੀਂ ਡੁੱਬੇ ਸੀ, ਤੁਸੀਂ ਡੁੱਬ ਕੇ ਨਿਕਲੇ ਹੋ, ਬਾਹਰ ਆਏ ਹੋ, ਤੁਹਾਨੂੰ ਪਤਾ ਕੀ ਦਰਦ ਆ? ਦਰਦ ਦਾ ਜੀ ਆਪਦੇ ਪਿੰਡ ਨਾਲ ਦਰਦ ਹੀ ਏ। ਆਪਦੇ ਪਿੰਡ ਪਿੱਛੇ ਵੜੇ ਸਾਂ ਵਿੱਚ ਪੁੱਲ ਦੇ, ਆਪਦੇ ਪਿੰਡ ਪਿੱਛੇ ਆਪਦੇ ਭਰਾਵਾਂ ਪਿੱਛੇ ਵੜੇ ਸਾਂ। ਹੋਰ ਵੜਨਾ ਹੀ ਪੈਂਦਾ ਫਿਰ ਜਦੋਂ ਕੋਈ ਨਾ ਚਾਰੇ ਪਾਸੇ ਗੱਲ ਜਾਂਦੀ ਦਿਸੇ ਤਾਂ ਫਿਰ ਵੜਨਾ ਹੀ ਪੈਂਦਾ। ਰਾਤ ਵੀ ਬਈ ਬੰਦ ਕੱਚਾ ਪੋਲੋ, ਰਾਤ ਵੀ ਗੱਟੇ ਸੜਦੇ ਰਹੇ ਆ। ਬਸ ਇਦੋਂ ਅੱਗੇ ਕੋਈ ਆਪਾਂ ਤਾਂ ਜੀ ਵਾਲੀ ਜਾਣਕਾਰੀ ਨਹੀਂ ਹੈਗੀ ਗੀ, ਪਰ ਆਪਦੇ ਪਿੰਡ ਪਿੱਛੇ ਆਪਦੇ ਭਰਾਵਾਂ ਪਿੱਛੇ ਵੜਨਾ ਪਿਆ ਪੁਲ 'ਚ। ਤਾਂ ਇਹ ਅਸੀਂ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਸੇਵਾ ਕਰ ਰਹੇ ਹੋ ਜੀ? ਇਹ ਸੇਵਾ ਦੇ ਆਏ ਨੇ ਜੀ ਖੈਰਾ ਖੁਰ ਤੋਂ ਪਵਨ ਕੁਮਾਰ ਕੀ ਲੈ ਕੇ ਕੀ ਆਏ ਹੋ? ਇਹ ਜੂਸ ਜੀ ਗੰਨੇ ਦਾ ਜੀ। ਗੰਨੇ ਦਾ ਜੂਸ? ਹਾਂਜੀ। ਆ ਜਾ, ਤੂੰ ਲੈ ਕੇ ਆਇਆ? ਅੱਛਾ, ਇਹ ਮੁੰਡਾ ਲੈ ਕੇ ਆਇਆ। ਕਿਹੜਾ ਇਹ ਮੁੰਡਾ ਲੈ ਕੇ ਆਇਆ? ਇਹ ਸੇਵਾ ਕੀ ਸਾਡੀ। ਇਹ ਨੌਜਵਾਨ ਨੇ, ਇਹਨਾਂ ਨੂੰ ਕਿਸੇ ਸਰਕਾਰ ਤੋਂ ਕੋਈ ਪਬਲਿਸਿਟੀ ਨਹੀਂ ਚਾਹੀਦੀ। ਇਹ ਸਾਡੇ ਭਰਾ ਨੇ। ਇਹ ਇੱਥੇ ਹਰਿਆਣੇ ਦੇ ਬਾਰਡਰ ਤੇ ਪਿੰਡ ਆ ਤੇਰਾ? ਨਾ ਜੀ, ਪੰਜਾਬ 'ਚ ਹੀ ਹੈ। ਪੰਜਾਬ ਤੇ ਖੈਰਾ ਖੁਰਦ ਜੀ। ਖੈਰਾ ਖੁਰਦ, ਹਾਂਜੀ। ਆਲੂਪੁਰ ਦੇ ਨਾਲ ਉਹ ਬੰਨ ਉੱਥੇ ਵੀ ਟੁੱਟਣ ਵਾਲਾ ਯਾਰ। ਤੂੰ ਇੱਥੇ ਫਿਰਦਾ, ਇੱਥੇ ਸੇਵਾ ਕਰਦਾ ਫਿਰਦਾ। ਉਧਰ ਬੰਨ ਟੁੱਟਣ ਵਾਲਾ, ਕਹਿੰਦੇ ਪਿੰਡ ਡੁੱਬਣ ਕਰਾਂਗੇ ਜੀ। ਹੈ ਸੇਵਾ ਕਰਦੇ ਆ ਜੀ ਆਪਾਂ। ਉਧਰ ਕਹਿੰਦੇ ਪਿੰਡ ਡੁੱਬਣ ਵਾਲਾ ਤੁਹਾਡਾ ਆਲੂਪੁਰ ਵਾਲੀ ਸਾਈਡ।
ਸਾਡਾ ਪਿੰਡ ਤਾਂ ਡੁੱਬਦਾ ਨਹੀਂ ਨਾ ਜੀ। ਡੁੱਬਦਾ ਨਹੀਂ ਨਾ ਜੀ, ਕਿਉਂ? ਉੱਚਾ ਬਹੁਤ ਹੈ ਜੀ। ਉੱਚਾ ਵਾ। ਹਾਂਜੀ ਹਾਂਜੀ, ਸਾਡਾ ਪਿੰਡ ਉੱਚਾ ਜੀ। ਤਾਂ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਅਸੀਂ ਹਰ ਇੱਕ ਦੇ ਨਾਲ ਗੱਲ ਕਰਨੀ ਚਾਹੁੰਦੇ ਆ, ਪਰ ਅਪੀਲ ਆ ਉਹਨਾਂ ਲੋਕਾਂ ਨੂੰ ਕਿ ਹਾੜਾ ਰੱਬ ਦਾ, ਕਿ ਕਿਸੇ ਦੀ ਸਪੋਰਟ ਤੇ ਨਾ ਖੜੋ, ਕਿਉਂਕਿ ਤੁਹਾਡੇ ਪਿੰਡ ਡੁੱਬ ਰਹੇ ਨੇ, ਅਸੀਂ ਤੁਹਾਡੇ ਨਾਲ ਹਮਦਰਦੀ ਲੈ ਕੇ ਪਹੁੰਚਦੇ ਆ, ਹਰ ਇੱਕ ਜਗ੍ਹਾ ਤੇ ਪਹੁੰਚਦੇ ਆ। ਨੌਜਵਾਨ ਲਗਾਤਾਰ ਮਿੱਟੀ ਦੀਆਂ ਟਰਾਲੀਆਂ ਲਿਜਾ ਰਹੇ ਨੇ, ਨੌਜਵਾਨਾਂ ਦੇ ਦਿਲ ਤੇ ਬਣੀ ਅੱਜ ਕਿ ਕੀ ਕੁਝ ਆ ਜਿਹੜਾ ਕਿ ਵਾਪਰਦਾ ਗਾ। ਕਿਉਂਕਿ ਨਾ ਬਈ ਤਮਾਕੂ ਨਾ ਪੀ ਯਾਰ। ਬਈ ਕੀ ਹਾਲ ਆ? ਵਧੀਆ ਵੀਰ ਜੀ। ਹੋਰ ਸੁਣਾ। ਰਾਇਲ ਐਨਫੀਲਡ ਤੇ ਫਿਰਦੇ ਹੋ ਕੀ ਇੱਧਰ, ਮਤਲਬ ਦੇਖਣ ਆਏ ਹੋ, ਬੰਨ ਦੇਖਣ ਆਏ ਹੋ? ਵੀਰੇ ਸਾਡਾ ਪਿੰਡ ਹੈ। ਪਿੰਡ ਆ ਹਾਂ, ਪਿੰਡ ਡੁੱਬ ਰਿਹਾ ਅੱਜ। ਹਾਲਾਤ ਬਹੁਤ ਮਾੜੇ ਨੇ। ਅਸੀਂ ਚੜ ਕੇ ਆਏ ਆ ਇੱਧਰ, ਜਦੋਂ ਦੇਖਿਆ ਕਿ ਹਾਲਾਤਾਂ ਦਾ ਜਾਇਜ਼ਾ ਲਿਆ, ਬੜੇ ਮਾੜੇ ਹਾਲਾਤ ਨੇ। ਘੱਗਰ ਵੀ ਚੜਿਆ ਫਿਰਦਾ ਗਾ। ਜਦੋਂ ਪਿੰਡ ਦੇ ਲੋਕਾਂ ਦੇ ਨਾਲ ਬੈਠ ਕੇ ਚਰਚਾਵਾਂ ਹੁੰਦੀਆਂ ਸੀ, ਛੋਟੇ ਹੁੰਦੇ ਸੱਥਾਂ ਦੇ ਵਿੱਚੋਂ ਗੱਲ ਸੁਣਦੇ ਸੀ, ਚਰਚਾਵਾਂ ਹੁੰਦੀਆਂ ਸੀਗੀਆਂ ਕਿ ਪਾਣੀ ਇੰਨਾ ਚੜ ਜਾਂਦਾ ਸੀ। 88 ਦੇ ਵਿੱਚ ਆਇਆ, 94 'ਚ ਆਇਆ, ਤਾਂ ਉਦੋਂ ਕੀ ਸੋਚਦੇ ਹੁੰਦੇ ਸੀ? ਹੱਸਦੇ ਸੀ ਜਾਂ ਫਿਰ ਉਹ ਅਫਸੋਸ ਕਰਦੇ ਸੀ ਉਹਨਾਂ ਗੱਲਾਂ? ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਸੋਕਾ ਝੱਲਿਆ ਜਾਂਦਾ, ਡੋਬਾ ਚੱਲਣਾ ਬੜਾ ਔਖਾ ਹੈ। ਤੇ ਵੀ ਗੱਲ ਇਹ ਆ ਵੀ ਜਿਹੜਾ ਵੀਰਾਂ ਨੇ ਝੋਨਾ ਬੀਜਿਆ, ਫਸਲਾਂ ਤਬਾਹ ਹੋ ਗਈਆਂ ਨੇ, ਪਨੀਰੀ ਲਾ ਕੇ ਫਿਰ ਲੇਬਰ ਨੂੰ 5-5 4-4 ਹਜ਼ਾਰ ਦਿੱਤਾ, ਤੇ ਅੱਜ ਉਹ ਡੁੱਬ ਗਿਆ। 2 ਮਹੀਨੇ ਝੋਨਾ ਨਹੀਂ ਲੱਗਣਾ ਹੁਣ, ਫਸਲ ਦਾ ਨੁਕਸਾਨ ਹੋ ਗਿਆ। ਤੇ ਕੋਈ ਵੇਖੋ, ਮੈਂ ਇੱਕ ਸੱਚੀ ਗੱਲ ਕਹਿਣਾ ਵੀ ਆ ਸਰਕਾਰ ਮਿੱਟੀ ਦੇਣ ਦੀ ਥਾਂ ਉਹ ਸਾਨੂੰ ਸਵਾਹ ਦਿੱਤੀ ਜਾਂਦੀ ਆ, ਜਿਹੜੀ ਇੱਥੇ ਬੰਨਾਂ ਦੇ ਪਾਉਣੀ ਅਸੀਂ ਹੁਣ। ਇਹ ਤਾਂ ਕਹਿੰਦੇ ਅਸੀਂ ਬਰੇਤੀ ਲੈ ਕੇ ਆਏ, ਇਹਨਾਂ ਦੇ ਇੱਥੇ ਫਿਰਦੇ ਆ ਬਰੇਤੀ। ਉਹ ਪਿੱਛੇ ਵੇਖੋ ਤੁਸੀਂ, ਉਹ ਥਰਮਲ ਦੀ ਸਵਾਹ ਇੱਥੇ ਆਈ ਆ, ਹਨਾ? ਤੇ ਉਹ ਜਿਹੜੀ ਸਵਾਹ, ਤੁਸੀਂ ਇਹ ਵੇਖੋ ਮਿੱਟੀ ਰੋਕਦੀ ਹੁੰਦੀ ਕਿ ਸਵਾਹ ਰੋਕਦੀ ਹੁੰਦੀ ਆ? ਪਤਾ ਨਹੀਂ। ਆ ਤੁਹਾਡੇ ਪਿੰਡ ਦੇ ਇੱਥੇ ਫਿਰਦੇ ਆ, ਉਹਨਾਂ ਦੇ ਉਹ ਫਿਰਦੇ ਆ, ਉਹ ਦੇਖੋ। ਉਹ ਕਹਿੰਦੇ ਅਸੀਂ ਕਹਿੰਦੇ ਕਿ ਇੱਥੇ ਬਰੇਤੀ ਲੈ ਕੇ ਆਏ, ਕਹਿੰਦੇ ਸਾਨੂੰ ਐਮਐਲਏ ਨੇ ਬਰੇਤੀ ਭੇਜਤੀ। ਤੇ ਉਹ ਸਵਾਹ ਹੈ ਭਾਜੀ, ਆ ਬਰੇਤੀ ਆ ਹੋਵੇਗੀ, ਉਹ ਸਵਾਹ ਹੈ। ਹਾਂ, ਸਵਾਹ ਥਰਮਲ ਦੀ ਜਿਹੜੀ ਸਵਾਹ ਹੈ। ਹਾਂ, ਇਹ ਬਰੇਤੀ ਆ, ਉਹ ਸਵਾਹ ਹੈ। ਅੱਛਾ, ਪਹਿਲਾਂ ਸਵਾਹ ਭੇਜੀ, ਹੁਣ ਬਰੇਤੀ ਭੇਜਤੀ। ਸਵਾਹ ਇਹ ਬਰੇਤੀ ਆ। ਹਾਂ, ਪੱਟਿਆਂ ਤੇ ਜਾਂਦੀ ਉਹ ਹੈ, ਪੱਟਿਆਂ ਤੇ ਐਵੇਂ ਪਾਉਂਦੇ ਜੀ। ਉਹ ਹੈ ਪੱਠੇ ਵਾਲਿਆਂ ਦੀ ਇਹ ਪੱਟਿਆਂ ਤੇ ਉਹੀ ਪਾਉਂਦੀ ਹੈ ਸਰਕਾਰ। ਉਹ ਹੈ ਜੀ। ਉਹ ਤਾਂ ਕਹਿੰਦੇ ਅਸੀਂ ਬਰੇਤੀ। ਨਹੀਂ, ਸਾਡੇ ਪਿੰਡ ਖੇਰੇ ਬਹੁਤ ਜਾਂਦੀ ਹੈ ਜੀ। ਹਾਂ, ਇਹ ਪੱਟਿਆਂ ਤੇ ਉਹੀ ਪਾਉਂਦੇ ਹੈ ਜੀ। ਮਿੱਟੀ ਜਿੱਥੇ ਥਾਂ ਹੈ ਨਹੀਂ, ਉਹ ਤਾਂ ਕਰਕੇ ਪਾਉਂਦੇ ਹੈ। ਇਹ ਬਰੇਤੀ ਹੈ ਨਹੀਂ ਜੀ। ਆਹ ਇੱਟ ਜਿਹੜੀ ਹਾਂ, ਬਰੇਤੀ ਹੈ ਨਹੀਂ ਜੀ। ਜਿਹੜੀ ਆ ਸੀਮੈਂਟ ਵਾਲੀ ਬਈ ਇਹ ਰੋਕ ਦੂਗੀ ਪਾਣੀ। ਚਲੋ ਆਪਾਂ ਵੇਖੋ, ਸਵਾਹ ਬਰੇਤੀ ਦੀ ਨਹੀਂ ਪਾਣੀ ਰੋਕ ਦੂ। ਪਾਣੀ ਨਹੀਂ ਰੋਕ ਸਕਦੀ, ਪਾਣੀ ਨਹੀਂ ਰੋਕ ਸਕਦੀ। ਪਾਣੀ ਦਾ ਵਹਾਅ ਪਿੱਛੋਂ ਪਾਣੀ ਹੋਰ ਕਹਿੰਦੇ ਛੱਡਿਆ ਨੰਗਲ ਡੈਮ 'ਚ, ਜਿਵੇਂ ਕਹਿੰਦੇ ਛੱਡਿਆ ਪਾਣੀ, ਤੇਜ਼ ਆਈ ਜਾਂਦਾ ਪਿੱਛੋਂ। ਮੈਂ ਐਮਐਲਏ ਨੂੰ ਪੁੱਛਿਆ ਸੀ ਵੀ ਰਿਪੇਰੀਆਂ ਲਾ ਦੀ ਗੱਲ ਕਰੋਗੇ, ਕਿਉਂ ਨਹਿਰਾਂ ਸੁੱਕੀਆਂ ਪਈਆਂ ਨੇ ਰਾਜਸਥਾਨ ਵਾਲੀਆਂ? ਉਹ ਕਹਿੰਦੇ ਮਿੱਟੀ ਭਰ ਜਾਂਦੀ ਆ ਨਹਿਰਾਂ 'ਚ, ਕਹਿੰਦੇ ਤਾਂ ਸੁੱਕੀਆਂ ਕਰਤੀਆਂ। ਭਾਜੀ, ਇਹ ਕਿਸਾਨਾਂ ਨੂੰ ਮਾਰਨ ਦੀ ਇੱਕ ਸਾਜ਼ਿਸ਼ ਦੇ, ਠੀਕ ਹੈ? ਜਿਹੜਾ ਦਿੱਲੀ ਅਸੀਂ ਧਰਨਾ ਲਾਇਆ ਹੈ, ਉਹ ਦਿੱਲੀ ਧਰਨੇ ਦਾ ਸਾਨੂੰ ਆ ਭੁਗਤਣਾ ਪੈਂਦਾ ਪਿਆ ਹੁਣ। ਗੁਰਪ੍ਰੀਤ ਕਹਿੰਦੇ ਬਣਾ ਵਾਲੀ, ਕਹਿੰਦੇ ਉਹ ਤੁਹਾਡੇ ਪਿੰਡ ਦੇ 4-5 ਬੰਦੇ ਸੀ ਲੱਗੇ ਹੋਏ ਨਾਲ, ਕਹਿੰਦੇ ਕਿ ਤਾਂ ਕਹਿੰਦੇ ਉਹ ਹੋ ਰਿਹਾ। ਗੱਲ ਇਹ ਵੋਟਾਂ ਪਾ ਕੇ ਸਰਕਾਰਾਂ ਨੂੰ, ਅਸੀਂ ਵੀ ਵੋਟਾਂ ਪਾਈਆਂ ਨੇ, ਜਿਤਾਇਆ ਹੈ, ਪਰ ਉਹ ਗੱਲ ਨਹੀਂ। ਜਦੋਂ ਨਾਲੇ ਸੁਣੀ ਜਿਹੜੀ ਨਾਲੀ ਸੀ, ਘੱਗਰ ਸੀ, ਇੰਨੇ ਰੁੱਖ ਸੀ, ਪਹਿਲਾਂ ਸਫਾਈ ਹੋਣੀ ਚਾਹੀਦੀ ਆ ਨਾ। ਸਫਾਈ ਤਾਂ ਕਾਗਜ਼ਾਂ 'ਚ ਕਰਕੇ ਦਿਖਾ ਗਏ ਲੋਕ ਸਾਰੇ, ਪਰ ਪੁਰਾਣੀਆਂ ਸਰਕਾਰਾਂ ਵੀ ਖਾਂਦੀਆਂ ਰਹੀਆਂ, ਹੁਣ ਵੀ ਖਾਂਦੀਆਂ ਰਹੀਆਂ, ਹਨਾ? ਤੇ ਇਹ ਕੋਈ ਹੈ ਨਹੀਂ, ਕੋਈ ਸਿਸਟਮ ਨਹੀਂ ਹੈਗਾ। ਹੁਣ ਜਿਨ੍ਹਾਂ ਦੀ ਆ ਮੰਨ ਕੇ ਚਲੋ ਝੋਨਾ ਡੁੱਬ ਗਿਆ ਭਰਾਵਾਂ ਦਾ, ਹਨਾ? ਹੁਣ ਜਿਹੜੇ ਪਿਛਲੇ ਆਹ ਬਲਟ 'ਚ ਹੁੰਦਾ ਨਰਮਾ ਹੁੰਦਾ ਹੈ, ਨਰਮੇ ਵਾਲੀ ਬਲਟ ਨੂੰ ਤਾਂ ਮੁਆਵਜ਼ਾ ਨਹੀਂ ਮਿਲਿਆ ਜੇ, ਤੇ ਮੰਨੋ ਵੀ ਜਿਹੜਾ ਝੋਨੇ ਵਾਲਿਆਂ ਨੂੰ ਹੁਣ ਮੁਆਵਜ਼ਾ ਕਿੱਥੋਂ ਮਿਲ ਜੂਗਾ ਭਾਈ? ਇਹ ਤਾਂ ਕਹਿੰਦੇ ਸਾਨੂੰ ਕਹਿੰਦੇ ਪਾਣੀ, ਕਹਿੰਦੇ ਪੰਜਾਬ ਸਰਕਾਰ ਨੇ ਪਹੁੰਚਾਉਂਦਾ ਕਰਿਆ, ਇੱਥੇ 25 ਸਾਲਾਂ ਤੋਂ ਪਾਣੀ ਨਹੀਂ ਆਇਆ। ਨਹੀਂ, ਪਾਣੀ ਤਾਂ ਇੱਥੇ ਪਹੁੰਚਦਾ ਸਰਕਾਰ ਨੇ ਤਾਂ ਨਹੀਂ ਕੀਤਾ। ਇਹ ਕੁਛ ਕਮੀਆਂ ਕਰੋਪੀ ਮਾਰ ਵੀ ਹੈਗੀ ਏ, ਕੁਛ ਕਰੋਪੀ ਵੀ ਆਈ ਆ ਵੀ ਜਿਵੇਂ ਪਾਣੀ ਪਿੱਛੋਂ ਆਇਆ। ਇਹ ਭਗਵੰਤ ਮਾਨ ਨੇ ਤਾਂ ਨਹੀਂ ਪਾਣੀ ਭੇਜਿਆ, ਪਰ ਸਰਕਾਰਾਂ ਦੀ ਵੀ ਕਮੀਆਂ ਹੈਗੀਆਂ, ਹਨਾ? ਜੂਸ ਦੇ ਗਲਾਸ ਸਾਨੂੰ ਵੀ ਦੇ ਜੀ ਹੈਗੇ ਆ ਤਾਂ ਯਾਰ, ਅਸੀਂ ਪੀ ਲਾਂਗੇ ਬਾਈ ਹੋਰਾਂ ਤੋਂ। ਤਾਂ ਅਸੀਂ ਬਾਈ ਨੇ ਬਹੁਤ ਵਧੀਆ ਗੱਲ ਕਰੀ ਆ, ਅਸੀਂ ਬਾਈ ਦੇ ਨਾਲ ਐਗਰੀ ਆ ਕਿ ਮਾਰਾਂ ਸਰਕਾਰਾਂ ਹੀ ਮਾਰਦੀਆਂ ਨੇ। ਕਿਸਾਨ ਮਰਦਾ, ਚਾਹੇ ਉਹ ਕਿਸੇ ਦੀ ਵੀ ਸਰਕਾਰ ਹੋਵੇ। ਤਾਂ ਅਸੀਂ ਲਗਾਤਾਰ ਤੁਹਾਡੇ ਨਾਲ ਜਿਹੜੀ ਕਿ ਕਵਰੇਜ ਆ ਉਹ ਕਰ ਰਹੇ ਆ, ਇੱਥੇ ਖੜੇ ਹੋਏ ਆ। ਤਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅੱਗੇ ਚੱਲਦੇ ਆ, ਅੱਗੇ ਹਰਿਆਣਾ ਦਾ ਬਾਰਡਰ ਸ਼ੁਰੂ ਹੋ ਜਾਣਾ, ਤਾਂ ਅਸੀਂ ਤਸਵੀਰਾਂ ਸਾਂਝੀਆਂ ਕਰਾਂਗੇ। ਪੰਜਾਬ ਸਰਕਾਰ ਦੇ ਐਮਐਲਏ ਆਏ ਸੀ ਇੱਥੇ, ਤਾਂ ਕੁਝ ਕੁ ਸਵਾਲ ਸਾਡੇ ਰਹਿ ਗਏ ਨੇ, ਉਹ ਗੱਡੀ ਚੜ੍ਹ ਕੇ ਚਲੇ ਗਏ ਨੇ। ਚਲੋ
ਫਿਰ ਕਿਸੇ ਬੰਨ ਤੇ ਮਿਲ ਜਾਣਗੇ। ਪੰਜਾਬ ਦਾ ਪਾਣੀ ਜਿਹੜਾ ਉਹ ਹੜ੍ਹਾਂ ਦੇ ਲਈ ਪੰਜਾਬ ਨੂੰ ਮਿਲਦਾ। ਵੈਸੇ ਤਾਂ ਰਿਪੇਰੀਅਨ ਲਾ ਤੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਤੁਹਾਡੀ ਸਰਕਾਰ ਆ 92 ਵਿਧਾਇਕੋਂ ਬਹੁਤ ਸੰਮਤੀ ਦੇ ਨਾਲ ਤੁਹਾਡੀ ਸਰਕਾਰ ਬਣੀ ਆ। ਸਵਾਲ ਇਹ ਖੜੇ ਹੁੰਦੇ ਨੇ ਕਿ ਕਹਿੰਦੇ ਜਦੋਂ ਰਿਪੇਰੀਅਨ ਲਾ ਦੀ ਗੱਲ ਹੁੰਦੀ ਆ, ਜਦੋਂ ਸੋਕਾ ਪੈਂਦਾ ਉਦੋਂ ਪੰਜਾਬ ਚੱਲਦਾ, ਉਦੋਂ ਦੂਜੀਆਂ ਸਟੇਟਾਂ ਨੂੰ ਪਾਣੀ ਚਾਹੀਦਾ ਹੁੰਦਾ। ਕਾਫੀ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਦੂਸਰੇ ਲੋਕ ਨੇ ਉਹਨਾਂ ਨੇ ਵੀਡੀਓ ਪਾਈਆਂ ਨੇ, ਕਹਿੰਦੇ ਆ ਦੇਖੋ, ਕਹਿੰਦੇ ਆ ਨਹਿਰਾਂ ਸੁੱਕੀਆਂ ਪਈਆਂ, ਰਾਜਸਥਾਨ ਫੀਡਰ ਤੇ ਰਾਜਸਥਾਨ ਕਨਾਲ। ਤੁਹਾਨੂੰ ਪਤਾ ਜਿਹੜਾ ਪਾਣੀ ਹੈ ਇਹ ਸਿਲਟ ਵਾਲਾ, ਤੇ ਕਿਸੇ ਵੀ ਨਹਿਰ 'ਚ ਚਾਹੇ ਪੰਜਾਬ ਦੀ ਛੱਡੋਗੇ, ਜੇ ਸਿਲਟ ਭਰ ਗਈ ਤਾਂ ਉਸ ਤੋਂ ਬਾਅਦ ਸਾਰੀਆਂ ਨਹਿਰਾਂ ਦੀ ਸਫਾਈ ਕਰਨ ਤਾਂ 2 ਸਾਲ ਲੱਗ ਜਾਣਗੇ। ਕੌਣ ਕਰੂਗਾ ਇਹਨੂੰ ਸਫਾਈ ਨੂੰ? ਹਰ ਗੱਲ ਨੂੰ ਸਰਕਾਰ ਤੇ ਨਾ ਸੁੱਟੋ, ਲੋਕਾਂ ਨੂੰ ਪੁੱਛੋ। ਅਸੀਂ ਤਾਂ ਹੁਣ ਆਏ ਆ ਤੇ ਜਿਹੜੇ ਸਾਡੇ ਤੇ ਸਵਾਲ ਠਾ ਰਹੇ ਆਗੇ, ਕਦੇ ਜਾ ਕੇ ਰਾਜ ਸਭਾ 'ਚ ਰਹੇ ਆ, ਉੱਥੇ ਲੋਕ ਸਭਾ 'ਚ ਰਹੇ ਆ, 14 ਸਾਲ MP ਰਹੇ ਆ, ਕਦੇ ਘੱਗਰ ਬਾਰੇ ਗੱਲ ਕੀਤੀ? ਮੈਂ ਘੱਗਰ ਦੀ ਆਵਾਜ਼ ਠਾ ਕੇ ਘੱਗਰ ਦੀ ਕਮੇਟੀ ਬਣਾਈ। ਮੈਂ ਬਾਕੀ ਕਹਿੰਦਾ ਕਿ ਅਸੀਂ 10 ਮਹੀਨੇ ਦੇ ਕੈਮੀਕਲ ਵਾਲੇ ਪਾਣੀ ਨਾਲ ਮਰਦੇ ਆ, 2 ਮਹੀਨੇ ਅਸੀਂ ਪਾਣੀ ਦੇ ਸੋਕੇ ਨਾਲ ਮਰਦੇ ਆ। ਰਾਜਸਥਾਨ ਦੇ ਵਿੱਚ ਜਦੋਂ ਸਪੀਚ ਹੁੰਦੀ ਆ ਉਦੋਂ ਕਹਿੰਦੇ ਨੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਟੇਲਾਂ ਤੱਕ ਪਾਣੀ ਰਾਜਸਥਾਨ ਨਹੀਂ ਪਹੁੰਚਾਇਆ, ਟੇਲਾਂ ਤੱਕ ਪਾਣੀ ਇੱਥੇ ਪਹੁੰਚਾਇਆ। ਇਹਨੂੰ ਗੱਲ ਨੂੰ ਗੋਲ ਮੋਲ ਨਾ ਕਰੋ, ਲੋਕਾਂ ਤੋਂ ਪੁੱਛ ਲਓ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਇਹ ਵੀ ਤੁਹਾਡੇ ਤੇ ਵੀ ਗੱਲ ਮੇਰੀ ਗੱਲ ਇੱਕ ਮਿੰਟ, ਲੋਕਾਂ ਤੋਂ ਜਵਾਬ ਲੈ ਰਹੇ ਆ ਸਵੇਰ ਤੋਂ। ਦੇਖੋ MLA ਸਾਹਿਬ, ਦੇਖੋ ਮੇਰੀ ਗੱਲ ਸੁਣੋ, ਅਸੀਂ ਚੱਲੇ ਹੋਏ ਆ। ਇੱਕ ਮਿੰਟ ਜੀ, ਤੁਸੀਂ MLA ਨਾਲ ਗੱਲ ਕਰ ਲੈਣ ਦਿਓ ਸਾਨੂੰ। ਕੀ ਤੁਹਾਨੂੰ ਅੱਜ ਪਾਰਟੀ ਬਾਜੀ ਪਿਆਰੀ ਆ ਜਾਂ ਏਰੀਆ ਪਿਆਰਾ, ਇਹ ਦੱਸੋ। ਏਰੀਆ ਪਿਆਰਾ ਜੀ ਸਾਡੇ ਲਈ। MLA ਸਾਹਿਬ ਕੈਮਰਾਮੈਨ ਇੱਧਰ ਦਿਖਾਵੇ, ਟਿੱਪਰ ਬਠਿੰਡੇ ਤੋਂ ਆ ਰਹੇ ਨੇ ਸਾਡੇ ਕੋਲੇ। ਉਹਦਾ ਜ਼ਿੰਮੇਵਾਰੀ ਬਣਦੀ ਆ। ਮੇਰੀ ਗੱਲ ਸੁਣੋ, ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਤੁਸੀਂ MLA ਸਾਹਿਬ ਨੇ ਅਸੀਂ ਜਵਾਬ ਲੈਣੇ ਸੀ, ਤੁਸੀਂ ਵਿੱਚ ਬੋਲਣ ਲੱਗ ਗਏ। MLA ਸਾਹਿਬ ਨੇ ਅਸੀਂ ਪੁੱਛਣਾ ਸੀ। ਪਿੰਡ ਡੁੱਬ ਰਿਹਾ ਅੱਜ, ਹਾਲਾਤ ਬਹੁਤ ਮਾੜੇ ਨੇ। ਅਸੀਂ ਚੜ ਕੇ ਆਏ ਆ ਇੱਧਰ, ਜਦੋਂ ਦੇਖਿਆ ਕਿ ਹਾਲਾਤਾਂ ਦਾ ਜਾਇਜ਼ਾ ਲਿਆ, ਬੜੇ ਮਾੜੇ ਹਾਲਾਤ ਨੇ। ਘੱਗਰ ਵੀ ਚੜਿਆ ਫਿਰਦਾ ਗਾ। ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਸੋਕਾ ਝੱਲਿਆ ਜਾਂਦਾ, ਡੋਬਾ ਚੱਲਣਾ ਬੜਾ ਔਖਾ। ਮੈਂ ਇੱਕ ਸੱਚੀ ਗੱਲ ਕਹਿਣਾ ਵੀ ਆ ਸਰਕਾਰ ਮਿੱਟੀ ਦੇਣ ਦੀ ਥਾਂ ਉਹ ਸਾਨੂੰ ਸਵਾਹ ਦਿੱਤੀ ਜਾਂਦੀ ਹੈ। ਇਹ ਤਾਂ ਕਹਿੰਦੇ ਅਸੀਂ ਬਰੇਤੀ ਲੈ ਕੇ ਆਏ, ਇਹਨਾਂ ਦੇ ਇੱਥੇ ਫਿਰਦੇ ਆ। ਬਰੇਤੀ ਉਹ ਪਿੱਛੇ ਵੇਖੋ ਤੁਸੀਂ, ਉਹ ਥਰਮਲ ਦੀ ਸਵਾਹ ਇੱਥੇ ਆਈ ਆ ਹਨਾ, ਤੇ ਉਹ ਜਿਹੜੀ ਸਵਾਹ ਤੁਸੀਂ ਇਹ ਵੇਖੋ ਮਿੱਟੀ ਰੋਕਦੀ ਹੁੰਦੀ ਕਿ ਸਵਾਹ ਰੋਕਦੀ ਹੁੰਦੀ ਆ। ਇਹ ਪੱਟਿਆਂ ਤੇ ਉਹੀ ਪਾਉਂਦੀ ਹੈ ਸਰਕਾਰ, ਉਹ ਹੈ ਜੀ। ਨਹੀਂ ਸਾਡੇ ਪਿੰਡ ਖੇਰੇ ਬਹੁਤ ਜਾਂਦੀ ਹੈ ਜੀ। ਹਾਂ, ਇਹ ਪੱਟਿਆਂ ਤੇ ਉਹੀ ਪਾਉਂਦੇ ਆ ਜੀ, ਮਿੱਟੀ ਜਿੱਥੇ ਥਾਂ ਹੈ ਨਹੀਂ ਉਹ ਤਾਂ ਕਰਕੇ ਪਾਉਂਦੇ ਆ ਜੀ। ਡੁੱਬਦੇ ਹੋਏ ਪੰਜਾਬ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਅਸੀਂ ਉਹਨਾਂ ਇਲਾਕਿਆਂ ਦੇ ਵਿੱਚ ਆ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਪੈਂਦੀ ਨਜ਼ਰ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਇੱਥੇ ਬੰਨ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ। ਇਹ ਤਸਵੀਰ ਆ, ਫਸਲਾਂ ਸਾਰੀਆਂ ਦੀਆਂ ਸਾਰੀਆਂ ਤਬਾਹ ਹੋ ਗਈਆਂ ਨੇ, ਬਰਬਾਦ ਹੋ ਗਈਆਂ ਨੇ, ਤੇ ਪਾਣੀ ਆ ਜਿਹੜਾ ਭਰ ਗਿਆ ਇਹਨਾਂ ਇਲਾਕਿਆਂ ਦੇ ਵਿੱਚ, ਤੇ ਜਿਹੜੀ ਬੰਨ ਆ ਉਹ ਟੁੱਟ ਗਿਆ, ਘੱਗਰ ਚੜ੍ਹ ਕੇ ਆਇਆ। ਜਦੋਂ ਅਸੀਂ ਗੱਲ ਕਰਦੇ ਹਾਂ ਸਰਕਾਰਾਂ ਦੇ ਨਾਲ, ਮੰਤਰੀਆਂ ਦੇ ਨਾਲ, ਲੀਡਰਾਂ ਦੇ ਨਾਲ, ਤਾਂ ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਇੱਕ ਨੌਜਵਾਨ ਦੇ ਨਾਲ ਬਹਿਸ ਹੁੰਦੀ ਹੈ, ਤਾਂ ਉਹ ਕਹਿੰਦੇ ਨੇ ਕਿ ਸਾਡੇ ਪੈਰ ਲਿਬੜੇ ਪਏ ਨੇ। ਤਾਂ ਅਸੀਂ ਗੱਲ ਕਰਾਂਗੇ ਇਹਨਾਂ ਲੋਕਾਂ ਦੇ ਨਾਲ, ਕਿਉਂਕਿ ਟਿੱਪਰ ਬਰੇਤੀ ਬੜੀ ਮਹਿੰਗੀ ਆ ਤੇ ਬਰੇਤੀ ਦੇ ਜਿਹੜੇ ਬੰਨ ਨੇ ਉਹ ਲਗਾਏ ਜਾ ਰਹੇ ਨੇ। ਬਈ ਟਿੱਪਰ ਤੁਸੀਂ ਲੈ ਕੇ ਆਏ ਹੋ? ਇਹ ਸਰਕਾਰ ਨੇ ਭੇਜਿਆ ਜੀ। MLA ਸਾਹਿਬ ਗੁਰਪ੍ਰੀਤ ਸਿੰਘ ਬੰਨਾਵਾਲੀ ਨੇ ਬੰਨਾਲੀ ਤੋਂ ਭੇਜਿਆ, ਸਰਕਾਰ ਨੇ ਭੇਜੇ, ਪ੍ਰਸ਼ਾਸਨ ਨੇ ਭੇਜਿਆ ਡੰਫਰ, ਤੇ ਸਰਕਾਰ ਪੂਰਾ ਸਾਥ ਦੇ ਜਾਂਦੀ ਹੈ। ਸਾਡਾ 4 ਦਿਨ ਹੋ ਗਏ। ਕਿੰਨੇ ਕੁ ਟਿੱਪਰ ਲਾਤੇ ਆ ਇੱਥੇ? ਜਿਹੜਾ ਟਿੱਪਰ ਆ ਗਏ 15 ਟਿੱਪਰ ਆ ਗਏ। 15 ਟਿੱਪਰ ਹਾਂਜੀ, ਹੋਰ ਆਈ ਜਾਂਦੇ ਆ। ਹਾਂਜੀ, ਉਹਨਾਂ ਨੇ ਕਿਹਾ ਤੁਹਾਡਾ ਪੂਰਾ ਸਾਥ ਦੇਵਾਂਗੇ, ਜਿੰਨੀ ਸਾਡੇ ਤੋਂ ਸਾਥ ਦਿੱਤਾ ਜਾਊਗਾ ਉਹਨਾਂ ਸਾਥ ਦੇਵਾਂਗੇ। ਭੇਜੀ ਆਵਾਂਗੇ ਤੇਲ ਜਾਂ ਕੋਈ ਡਿੱਫਰ ਦੀ, JCB ਦੀ 2 JCBਆਂ ਲਾ ਰੱਖੀਆਂ, ਟਰੈਕਟਰ ਲਾ ਰੱਖਿਆ ਸਰਕਾਰ ਨੇ, JCBਆਂ ਦੇ ਰੱਖੀਆਂ, ਸਾਨੂੰ ਤੇਲ ਦੇ ਰੱਖਿਆ ਤੇ ਡੰਫਰ ਦੇ ਰੱਖਿਆ। ਪ੍ਰਸ਼ਾਸਨ ਸਾਰਾ ਸਾਡੇ ਨਾਲ ਹੈ। ਬਿਲਕੁਲ। ਤਾਂ ਇਹ ਪੰਜਾਬ ਦੀ ਤਸਵੀਰ ਆ। ਕੁਝ ਸਰਕਾਰ ਪੱਖੀ ਲੋਕ ਨੇ ਤੇ ਕੁਝ ਸਰਕਾਰ ਦੇ ਵਿਰੋਧੀ ਲੋਕ ਨੇ, ਪਰ ਇੱਥੇ ਤਸਵੀਰ ਅਸੀਂ ਤੁਹਾਨੂੰ ਕੁਝ ਹੋਰ ਦਿਖਾ ਰਹੇ ਹਾਂ। ਬਾਈ ਕਿੰਨਾ ਕੁ ਤੁਹਾਡੇ ਵੀ ਪੈਰ ਲਿਬੜੇ ਹੋਣੇ? ਜਿਵੇਂ ਮੁੱਖ ਮੰਤਰੀ ਕਹਿੰਦੇ ਸਾਡੇ ਪੈਰ ਲਿਬੜ ਗਏ ਆ। ਸਾਡੇ ਤਾਂ ਬੁਰਾ ਹਾਲ ਹੈ ਜੀ, 5 ਦਿਨ ਹੋ ਗਏ ਜੀ। ਹੈ? ਹਾਂਜੀ 5 ਦਿਨ ਹੋ ਗਏ? ਹਾਂਜੀ, ਡੇਲੀ ਪੈਰ ਲਿਬੜਦੇ ਆ? ਰੋਜ਼ ਹੀ, ਰਾਤ ਨੂੰ ਨਹੀਂ ਸੁੱਤੇ ਨਹੀਂ, ਕਈ ਦਿਨ ਹੋ ਗਏ ਨਿੰਦਰੇ ਹੋਏ ਪਏ ਆ। ਪ੍ਰਸ਼ਾਸਨ ਦਾ ਕੋਈ ਐਸੇ JCB ਨਹੀਂ ਪਹੁੰਚੀ ਪਿੰਡ 'ਚ, ਕੁਝ ਬੁਰਾ ਹਾਲ ਹੀ ਆ ਬਸ ਯਾਰ। ਕੁਝ ਵੀ ਨਹੀਂ ਪਹੁੰਚਿਆ ਇੱਥੇ? ਰੱਬ ਦੇ ਹੱਥ ਨਹੀਂ ਪਹੁੰਚੀ ਕੋਈ, ਮੌਕੇ ਤੋਂ ਪਹਿਲਾਂ ਨਹੀਂ ਪਹੁੰਚੀ। ਵੀ ਜਦੋਂ ਟੁੱਟ ਗਿਆ ਅੱਜ 4 ਦਿਨ ਹੋ ਗਏ ਰੰਗੋਈ ਦੇ ਵੀਰੇ ਅਸੀਂ ਬੈਠਿਆਂ ਨੂੰ, ਕੋਈ ਵੀ ਨਹੀਂ ਆਇਆ। ਕਿਸਾਨਾਂ ਨੇ ਆਪ ਪੈਸੇ ਇਕੱਠੇ ਕਰਕੇ
ਕੜੇ ਬਣਵਾਏ ਆ, ਸਾਰਾ ਕੁਝ ਕੀਤਾ ਹੈ। ਮੰਨ ਲਾ ਵੀ ਉੱਥੇ ਵੀ ਆ ਬੈਠੇ ਹੋਏ 4 ਦਿਨ ਹੋ ਗਏ ਵੀ JCB ਉੱਥੋਂ ਹਰਿਆਣੇ ਵਾਲੇ ਆ ਰਹੇ ਆ, ਮੰਨ ਲਓ ਵੀ ਉਹਨਾਂ ਦਾ ਹੀ ਵੇਖੀਦਾ ਵੀ ਪ੍ਰਸ਼ਾਸਨ ਸਾਰਾ ਕੁਝ ਅਸੀਂ ਹਰਿਆਣੇ 'ਚੋਂ ਗੱਟੇ ਲੈ ਗਏ ਨਾਲੇ ਇਹ ਵੀ ਵੇਖੋ ਤੁਸੀਂ ਹਰਿਆਣੇ ਦਾ ਟੱਪ ਦਾ ਬੰਦਾ ਦੇ ਗਿਆ ਗੱਟੇ ਉਹ ਹੋਰ ਪਿੰਡ ਨੂੰ ਦੇ ਗਏ। ਟੁੱਟਿਆ ਅੱਜ ਪ੍ਰਸ਼ਾਸਨ ਪਹੁੰਚੇਗੀ, ਪਹਿਲਾਂ ਕੋਈ ਤਿਆਰੀ ਨਹੀਂ ਕੀਤੀ ਗਈ। ਉਸ ਦਿਨ ਇੱਥੇ ਅਫਵਾਹ ਉੱਡੀ ਸੀਗੀ ਤੇ ਬਣਾਲੀ ਵਾਲੇ ਕਹਿ ਕੇ ਗਏ ਕਿ ਸਭ ਕੁਝ ਠੀਕ ਹੈ, ਕੋਈ ਲੋੜ ਨਹੀਂ ਗਈ ਤੇ ਪਹਿਲਾਂ ਮੰਨ ਲਓ ਪ੍ਰਬੰਧ ਕੀਤਾ ਹੁੰਦਾ ਵਧੀਆ ਰਹਿੰਦਾ। ਪਹਿਲਾਂ ਪ੍ਰਬੰਧ ਹੁਣ ਸਾਰਾ ਪਿੰਡ ਬਾਹਰ ਨਿਕਲਿਆ। ਤਾਂ ਬਈ ਇੱਥੇ ਅਸੀਂ ਬਹਿਸ ਨਹੀਂ ਕਰਨਾ, ਇਹ ਜਵਾਬ ਜਾਂ ਸਵਾਲ ਕਰਨ ਨਹੀਂ ਆਏ। ਨੌਜਵਾਨਾਂ ਨੇ ਜਿਹੜੀ ਸੱਚਾਈ ਆ ਉਹ ਦੱਸੀ ਆ। ਸਾਨੂੰ 4 ਦਿਨ ਹੋ ਗਏ ਬੰਦੇ ਤਾਂ ਅੱਜ ਆਏ ਆ, ਸਾਨੂੰ ਇਹ ਬੰਦੇ ਅੱਜ ਆਏ ਹੋ ਤੁਸੀਂ, ਅੱਜ ਆਏ ਹੋ ਵੀਰੇ 4 ਦਿਨ ਸਾਨੂੰ ਹੋ ਗਏ ਪਿੰਡ ਸਨੈਪਚੈਟ ਤੇ ਸਟੋਰੀਆਂ ਸਟ੍ਰਿਕਾਂ ਸਭ ਕੁਝ ਪਿਆ ਹੋਇਆ। ਤਾਂ ਦੱਸੋ ਕਿਹੜੇ ਬੰਦੇ ਸੀ ਪਹਿਲਾਂ ਇਹਨਾਂ ਨੂੰ ਇਹ ਪੁੱਛੋ ਕਿੱਥੇ ਸੀ ਪਹਿਲਾਂ ਦੱਸੋ। ਪਹਿਲਾਂ ਮੁਸਾਵਲੇ ਸੀ ਨਾ, ਪਹਿਲਾਂ ਝੰਡੇ ਸੀ, ਝੰਡੇ ਤੇ ਨਹੀਂ ਸੀ ਮੁਸਾਵਲੇ। ਮੁਸਾਵਲੇ ਤੋਂ ਟੁੱਟ ਕੇ ਆਏ ਝੰਡੇ, ਮੁਸਾਵਲੇ ਤੋਂ ਟੁੱਟ ਕੇ ਆਏ ਝੰਡੇ, ਦੋਨਾਂ ਪਾਸੇ ਆ ਰਿਹਾ। ਮੁਸਾਵਲੇ ਤੋਂ ਟੁੱਟ ਕੇ ਆਏ। ਮੁਸਾਵਲੇ ਦੇ ਬੰਦੇ ਇੱਥੇ ਆ ਕੇ ਕਹਿੰਦੇ ਬਸ ਸਾਥ ਨਹੀਂ ਉਹ ਮੁੰਡਾ ਵਿੱਚ ਬੜਿਆ ਸੀ ਨਾਲੇ ਤੋਂ ਡੁੱਬ ਵੀ ਚੱਲਿਆ ਵਿਚਾਰਾ। ਆ ਦੱਸ ਵੀ ਜੀ ਆ ਦੱਸ ਵੀ ਇੱਕ ਮਿੰਟ ਮਸਾਬ ਬਣ ਟੁੱਟਿਆ ਪੰਜਾਬ ਹਰਿਆਣੇ ਦੀ ਹੱਦ ਤੇ, ਪਾਣੀ ਦੋਨਾਂ ਪਾਸੇ ਮਾਰ ਕਰ ਰਿਹਾ, ਇੱਕ ਪਾਸੇ ਤਾਂ ਨਹੀਂ ਕਰ ਰਿਹਾ। ਪੰਜਾਬ ਪ੍ਰਸ਼ਾਸਨ ਨੂੰ ਹੋਣਾ ਚਾਹੀਦਾ ਉੱਤੇ। ਇੱਥੇ ਪਾਣੀ ਆਇਆ ਸਾਡੇ ਮੁਸਾਵਲੇ ਦਾ। ਬਈ ਤੁਹਾਨੂੰ ਕੋਈ ਸਰਕਾਰ ਦੇ ਨਾਲ ਹਮਦਰਦੀ ਆ ਜਿਹੜੀ ਤੁਸੀਂ ਇੱਥੇ ਸਰਕਾਰ ਦੀ ਗੱਲ ਕਰ ਰਹੇ ਹੋ? ਕਿਉਂਕਿ ਨੌਜਵਾਨ ਕਹਿੰਦੇ ਸਾਨੂੰ 5 ਦਿਨ ਹੋ ਗਏ ਇੱਥੇ ਬੈਠਿਆਂ ਨੂੰ, 5 ਦਿਨ ਹੋ ਗਏ। ਨੌਜਵਾਨ ਕਹਿੰਦੇ ਇੱਥੇ ਬਹਿਸ ਨਹੀਂ ਕਰਨ ਆਏ, ਅਸੀਂ ਤੁਹਾਡੇ ਨਾਲ ਗੱਲ ਕਰਨ ਆਏ ਆ ਕਿਉਂਕਿ ਤੁਹਾਡੇ ਜਿਹੜੇ ਬੰਦੇ ਛੱਡੇ ਹੋਏ ਨੇ, ਸਰਕਾਰ ਦੇ ਬੰਦੇ ਛੱਡੇ ਹੋਏ ਨੇ, ਆਪਾਂ ਆਪਣੇ MLA ਦੇ ਬੰਦੇ ਛੱਡੇ ਹੋਏ ਨੇ। ਅਸੀਂ ਆ ਦੇਖੋ ਇਹ ਰੰਗ ਵੀ ਤੁਹਾਡੇ ਉਹੀ ਪਾਇਆ ਹੋਇਆ। ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਦੇਖੋ ਅਸੀਂ ਕੋਈ ਬਹਿਸ ਨਹੀਂ ਕਰਨਾ ਹੈ। ਅਸੀਂ ਲੋਕਾਂ ਬਈ ਡੁੱਬ ਚੱਲੇ ਸੀਗੇ ਕਹਿੰਦੇ ਬਚ ਗਏ ਹੋ। ਚਲੋ ਜੀ ਮਾਲਕ ਦੇ ਬਚਾ ਤਾਂ ਵਧੀਆ ਹੋ ਗਿਆ। ਚਲੋ ਜਿੰਨਾ ਹੋਰ ਅਕਾਲ ਪੁਰਖ ਨੇ ਬਚਾਇਆ। ਉਹ ਅਕਾਲ ਪੁਰਖ ਬਚਾਉਣ ਵਾਲਾ ਹੈ। ਅਕਾਲ ਪੁਰਖ ਰੱਬ ਹੀ ਰਾਖਾ ਹੈ। ਜਦੋਂ ਫਿਰ ਰੱਬ ਦਾ ਸਹਾਰਾ ਹੀ ਹੁੰਦਾ, ਜਦੋਂ ਕੁਛ ਨਾ ਰਹਿ ਜੇ ਉਦੋਂ ਰੱਬ ਦਾ ਸਹਾਰਾ ਹੀ ਹੁੰਦਾ ਹੈ। ਬੰਦਾ ਕੌਣ ਹੁੰਦਾ ਹੈ? ਰੱਬ ਹੀ ਪ੍ਰਮਾਤਮਾ ਹੀ ਹੈ। ਬਾਕੀ ਜਿੰਨੇ ਜੋਗੇ ਹੈਗੇ ਸਰਕਾਰ ਸਾਥ ਦਿੰਦੀ ਹੈ। ਸਵੇਰੇ ਆਏ ਨੇ, ਪ੍ਰਸ਼ਾਸਨ ਆਇਆ ਸਵੇਰੇ, ਸਰਕਾਰ ਸਾਥ ਦਿੰਦੀ ਹੈ, ਕੋਈ ਗੱਲ ਨਹੀਂ। ਦੇਖੋ ਜੀ ਇੱਥੇ ਪਾਰਟੀਬਾਜ਼ੀ ਵਾਲਾ ਕੋਈ ਕੰਮ ਨਹੀਂ ਹੈਗਾ, ਕੋਈ ਕੰਮ ਨਹੀਂ ਹੈਗਾ। ਜੋ ਵੀ ਕੰਮ ਹੈ ਸਰਕਾਰ ਚਲੋ ਸਾਥ ਦੇ ਰਹੀ ਹੈ। ਜਿੰਨਾ ਕੁ ਸਾਥ ਦੇਣਾ ਉਹ ਸਰਕਾਰ ਦੇ ਰਹੀ ਹੈ। ਠੀਕ ਹੈ ਜੀ, ਇਹ ਨਹੀਂ ਸਾਥ ਦੇ ਰਹੀ। ਸਵੇਰੇ ਆਏ ਨੇ, ਆ ਟਿੱਪਰ ਉਹਨਾਂ ਦੇ ਇਕੱਲੇ ਹੀ ਆਏ ਨੇ, ਸਰਕਾਰ ਸਾਥ ਦਿੰਦੀ ਹੈ। ਜਿੰਨੇ ਦੇ ਲੋਕ ਵੀ ਸਾਥ ਦੇ ਰਹੇ, ਨਾਲ ਦੇ ਪਿੰਡਾਂ ਵਾਲੇ ਵੀ ਬਹੁਤ ਆ ਰਹੇ ਵੀਰੇ। ਹਾਂ ਬਾਕੀ ਮਾਲਕ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਜੀ, ਜੇ ਇਹੀ ਪਿੰਡ ਆਪਣਾ ਮੇਰਾ ਪਹਿਲਾਂ ਜਾਗਿਆ ਹੁੰਦਾ, ਜਿਹੜੇ ਉਹ ਬੰਨ ਸੀਗੇ ਮਿੱਟੀ ਸਾਰਾ ਪਿੰਡ ਰਲ ਕੇ ਪਾਉਂਦਾ। ਜੇ ਸਰਕਾਰ ਵੀ ਪਹਿਲਾਂ ਜਾਗੀ ਹੁੰਦੀ ਫੇਰ ਵੀ ਨਹੀਂ ਸੀ ਬੰਨ ਤਾਂ ਟੁੱਟਣਾ। ਕੀ ਹੁੰਦਾ ਸਰਕਾਰ ਦਾ ਉਹ 'ਚ ਕੋਈ ਦੋਸ਼ ਨਹੀਂ ਗਾ ਜੀ। ਸਰਕਾਰਾਂ ਆਉਣੀਆਂ ਜਾਣੀਆਂ ਚੀਜ਼ਾਂ ਰਹਿੰਦੀਆਂ। ਅੱਜ ਅਕਾਲੀ ਆ ਗਏ, ਕੱਲ ਨੂੰ ਆਮ ਵਾਲੇ ਆ ਗਏ, ਪਰਸੋਂ ਕਾਂਗਰਸ ਆ ਗਈ। ਇਸ ਤਰ੍ਹਾਂ ਹੁੰਦਾ ਜੀ ਇਹ। ਕਿਉਂਕਿ ਇਜਲਾਸ ਸੱਦਿਆ ਗਿਆ, ਇਜਲਾਸ ਦੇ ਵਿੱਚ ਸ਼੍ਰੋਮਣੀ ਕਮੇਟੀ ਤੇ ਦਾੜਿਆਂ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਹੋਈ। ਕੋਈ ਗੱਲ ਨਹੀਂ ਹੋਈ। ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ, ਪਰ ਅਸੀਂ ਕਿਉਂਕਿ ਪੰਜਾਬ ਦੇ ਪਾਣੀ ਡੁੱਬਦੇ ਨੇ, ਪੰਜਾਬ ਦੇ ਪਾਣੀ ਹੜ੍ਹਾਂ ਦੇ ਲਈ ਮਿਲਦੇ ਨੇ, ਰਿਪੇਰੀਆਂ ਲਾ ਦੀ ਕਿਤੇ ਕੋਈ ਗੱਲ ਹੀ ਨਹੀਂ ਹੁੰਦੀ। ਅੱਜ ਦੱਸੋ ਪੰਜਾਬ ਦਾ ਪਾਣੀ ਇਕੱਲਾ ਪੰਜਾਬ ਚੱਲ ਰਿਹਾ। ਪੰਜਾਬ ਹੀ ਚੱਲ ਰਿਹਾ ਜੀ। ਸਾਰੀ ਪੰਜਾਬ ਜਿੰਨੀ ਪੰਜਾਬ ਨੂੰ ਮਾਰ ਹੈ ਉਨੀ ਕਿਸੇ ਏਰੀ ਮੰਨ ਲੈ ਵੀ ਮਾਰ ਨਹੀਂ ਹੈਗੀ। ਨਾ ਹਰਿਆਣੇ 'ਚ ਮਾਰ ਹੈ ਇੰਨੀ, ਬਿਲਕੁਲ ਪੰਜਾਬ ਦੇ ਵਿੱਚ ਮਾਰ ਹੈ। ਜੋ ਸਰਕਾਰਾਂ ਦਾ ਉਦੋਂ ਦਾ ਆਂਦੇ ਨੇ ਦਿਓ ਸਾਨੂੰ ਪਾਣੀ, ਜਦੋਂ ਡੋਬਾ ਹੁੰਦਾ ਉਦੋਂ ਤੁਸੀਂ ਚੱਲੋ, ਪੰਜਾਬ ਚੱਲੇ। ਮੇਰਾ ਪਿੰਡ ਸਾਰਾ ਸਾਬਤ ਖੜਾ ਹੈ ਜੀ ਇੱਥੇ। ਇਹੀ ਪਿੰਡ ਜੇ ਪਹਿਲਾਂ 1-2 ਦਿਨ ਪਹਿਲਾਂ ਜਾ ਕੇ ਨਾਲੀ ਵਾਲੇ ਬੰਨੇ ਤੇ ਪਹੁੰਚਿਆ ਹੁੰਦਾ ਤਾਂ ਇੱਥੋਂ ਤੱਕ ਨੌਬਤ ਨਹੀਂ ਸੀ ਆਉਂਦੀ ਜੀ। ਪ੍ਰਸ਼ਾਸਨ ਨਹੀਂ, MLA ਸਾਹਿਬ ਆਏ ਨੇ, ਖੁਦ ਆਏ ਨੇ। MLA ਸਾਹਿਬ ਆ ਜਾਓ ਜੀ। ਗੁਰਪ੍ਰੀਤ ਸਿੰਘ ਬਣਾਵਾਲੀ ਆਏ ਨੇ, ਪਹਿਲਾਂ ਸਵਾਗਤ ਆ ਜੀ ਤੁਹਾਡਾ। ਹਾਂਜੀ ਬਰੇਤੀ ਬੜੀ ਮਹਿੰਗੀ ਹੋਈ ਆ, ਤੁਸੀਂ ਬਰੇਤੀ ਦੇ ਟਿੱਪਰ ਲਹਾਉਣੇ ਸ਼ੁਰੂ ਕਰਤੇ ਆ। ਅਸੀਂ ਤੁਹਾਡੇ ਨਾਲ ਸ਼ੁਰੂਆਤੀ ਇੱਥੋਂ ਕਰ ਲੈਂਦੇ ਆ। ਕਿੰਨਾ ਕੁ ਇਲਾਕੇ ਦਾ ਦੌਰਾ ਕਰਕੇ ਆਓ, ਨੁਕਸਾਨ ਕਿੰਨਾ ਕੁ ਹੋਇਆ? ਦੇਖੋ ਰਾਤ ਇਹ ਬੰਨ ਬ੍ਰੇਕ ਹੋਇਆਗਾ, ਇਹਨੂੰ ਅਸੀਂ ਇੱਥੋਂ ਬੰਨਿਆਗਾ। ਪਿੱਛੋਂ ਹਜੇ ਤਾਈਂ ਜਿੱਥੋਂ ਤਾਈਂ ਐਂਟ ਲਾ ਕੇ ਭਗਵਾਨਪੁਰ ਹੀਂਗਣੇ ਤੋਂ ਡੁੰਬ ਤੋਂ ਲੈ ਕੇ ਹਜੇ ਤਾਈਂ ਅਸੀਂ ਸੇਫ ਹਾਂ। ਪਰ ਸਮੱਸਿਆ ਇਹ ਆ ਕਿ ਜਿਹੜਾ ਪਾਣੀ ਉਤਰਨ ਦਾ ਨਾਂ ਨਹੀਂ ਲੈ ਰਿਹਾ। ਕੱਲ੍ਹ ਨਾਲੋਂ ਪਾਣੀ ਅੱਜ ਫੇਰ 4 ਇੰਚ ਅੱਗੇ ਉੱਪਰ ਗਿਆ ਗਾ, ਜਿਹੜਾ ਇਹਦਾ 22 ਫੁੱਟ ਡੇਂਜਰ ਜ਼ੋਨ ਹੈਗਾ। ਪਰ 22 ਦੀ ਬਜਾਏ ਪਾਣੀ ਹੁਣ 25 ਤੇ ਚੱਲ ਰਿਹਾ ਗਾ, ਤੇ ਅੱਗੇ 21 ਤੇ ਬਰੀਚ ਹੁੰਦੀ ਤੇ 4 ਫੁੱਟ ਉੱਪਰ ਚੱਲ ਰਿਹਾ ਗਾ। ਤਾਂ ਸਾਡੀ ਕੋਸ਼ਿਸ਼ ਸਾਰੇ ਨਗਰ ਨੂੰ ਲੱਗੇ ਪਏ ਆ, ਪਿੰਡ ਵਾਸੀ ਰਾਤ ਦੇ ਵੀ ਅਸੀਂ ਇੱਥੇ ਆ। ਤਾਂ ਹੁਣ ਅਸੀਂ ਜੇ ਇੱਥੋਂ ਮਿੱਟੀ ਨਹੀਂ ਮਿਲਦੀ ਅਸੀਂ ਟਿੱਪਰ ਤੱਕ ਮੰਗਾ ਲਿਆ ਕਿ ਕਿਸੇ ਨਾ ਤਰੀਕੇ ਨਾਲ ਪਿੰਡਾਂ ਨੂੰ ਡੁੱਬਣੋਂ ਬਚਾਇਆ ਜਾਵੇ। ਹਰ ਸੰਭਵ ਰਾਤ ਦੇ ਇਹਨਾਂ ਨੂੰ ਪੁੱਛ ਲਓ, ਪ੍ਰਸ਼ਾਸਨ ਵੱਲੋਂ ਅਸੀਂ ਲੱਗੇ ਪਏ ਆਂਗੇ। ਇੱਥੋਂ ਹੀ ਨਹੀਂ ਗਾ, ਸਾਰੇ ਤੇ 1-1 ਫੁੱਟ ਬੰਨ ਜਿਹੜਾ ਹੈਗਾ ਗਾ, ਰੋਜ਼ ਅਸੀਂ ਉੱਚਾ ਚੱਕਦੇ ਤੇ ਪਾਣੀ ਉੱਪਰ ਵੱਧ ਰਿਹਾ। ਪਰ ਗੁਰੂ ਦੀ ਕਿਰਪਾ ਨਾਲ ਜਿਹੜੀ ਆਹ ਬਰੀਚ ਹੋਈ ਹੈਗੀ, ਜਿਹੜੀ ਇਹ ਵੀ ਹਰਿਆਣੇ ਦਾ ਇੱਥੇ ਇੱਕ ਪਾਰਟ ਹੈਗਾ, ਉਹ ਉੱਥੋਂ ਪਾੜ ਪਿਆ ਗਾ। ਉਹ ਪਾੜ ਪੈਣ ਕਰਕੇ ਸਾਨੂੰ ਇਹ ਦਿੱਕਤ ਦਾ ਸਾਹਮਣਾ ਕਰਨਾ ਪਿਆ। ਅਰਦਾਸ ਕਰਦੇ ਆ, ਦੇਖੋ ਕੁਦਰਤ ਦਾ ਕਹਿਰ ਆ, ਪਰ ਸਾਡੇ ਵੱਲੋਂ ਹਰ ਕੋਸ਼ਿਸ਼ ਜਾਰੀ ਹੈ। MLA ਸਾਹਿਬ ਇਹ ਵੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਸਰਕਾਰ ਆ 92 ਵਿਧਾਇਕੋਂ ਬਹੁਤ ਸੰਮਤੀ ਦੇ ਨਾਲ ਤੁਹਾਡੀ ਸਰਕਾਰ ਬਣੀ ਆ। ਸਵਾਲ ਇਹ ਖੜੇ ਹੁੰਦੇ ਨੇ ਕਿ ਕਹਿੰਦੇ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ, ਜਦੋਂ ਸੋਕਾ ਪੈਂਦਾ ਉਦੋਂ ਪੰਜਾਬ ਚੱਲਦਾ, ਉਦੋਂ ਦੂਜੀਆਂ ਸਟੇਟਾਂ ਨੂੰ ਪਾਣੀ ਚਾਹੀਦਾ ਹੁੰਦਾ।
ਜਦੋਂ ਹੜ੍ਹਾਂ ਦੀ ਮਾਰ ਪੈਂਦੀ ਆ ਉਦੋਂ ਦੂਜੀਆਂ ਸਟੇਟਾਂ ਵਾਸਤੇ ਨਹਿਰਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਜਾਂਦੀਆਂ। ਇਹ ਸਵਾਲ ਖੜੇ ਹੁੰਦੇ ਨੇ। ਤੁਹਾਡੀ ਸਰਕਾਰ ਆ ਇਸ ਵਾਰ ਕਾਫੀ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਦੂਸਰੇ ਲੋਕ ਨੇ ਉਹਨਾਂ ਨੇ ਵੀਡੀਓ ਪਾਈਆਂ ਨੇ, ਕਹਿੰਦੇ ਆ ਦੇਖੋ, ਕਹਿੰਦੇ ਆ ਨਹਿਰਾਂ ਸੁੱਕੀਆਂ ਪਈਆਂ, ਰਾਜਸਥਾਨ ਫੀਡਰ ਤੇ ਰਾਜਸਥਾਨ ਕਨਾਲ। ਦੇਖੋ ਹਰ ਇੱਕ ਬੰਦਾ ਇੰਜੀਨੀਅਰ ਬਣ ਜਾਂਦਾ, ਜਿਹੜੀ ਇਹ 'ਚ ਸਿਲਟ ਆ ਰਹੀ ਆ, ਤੁਹਾਨੂੰ ਪਤਾ ਜਿਹੜਾ ਪਾਣੀ ਆ ਇਹ ਸਿਲਟ ਵਾਲਾ, ਤੇ ਕਿਸੇ ਵੀ ਨਹਿਰ 'ਚ ਚਾਹੇ ਪੰਜਾਬ ਦੀ ਛੱਡੋਗੇ, ਜੇ ਸਿਲਟ ਭਰ ਗਈ ਤਾਂ ਉਸ ਤੋਂ ਬਾਅਦ ਸਾਰੀਆਂ ਨਹਿਰਾਂ ਦੀ ਸਫਾਈ ਕਰਨੇ ਤਾਂ 2 ਸਾਲ ਲੱਗ ਜਾਣਗੇ। ਕੌਣ ਕਰੂਗਾ ਇਹਨੂੰ ਸਫਾਈ ਨੂੰ? ਸਿਲਟ ਕਰਕੇ ਨਹਿਰਾਂ ਬੰਦ ਕੀਤੀਆਂ ਹੋਈਆਂ, ਇਹਨੂੰ ਆਪਦੇ ਘਰੇ ਬੈਠ ਕੇ ਵਿਚਾਰਧਾਰਾ ਦੇਣ ਵਾਲੇ ਤਾਂ ਬਹੁਤ ਲੋਕ ਨੇ, ਜਿਹੜੇ ਪਰ ਇੰਜੀਨੀਅਰ ਨੇ। ਸਾਡੇ ਕ੍ਰਿਸ਼ਨ ਕੁਮਾਰ ਜੀ ਆ, ਪੰਜਾਬ ਦੇ ਮੰਨੇ ਹੋਏ ਇਮਾਨਦਾਰ ਸੈਕਟਰੀ ਆ ਜਿਹੜੇ ਜਲ ਸਰੋਤ ਵਿਭਾਗ ਦੇ, ਉਹ ਕੋਈ ਛੋਟੇ ਮੋਟੇ ਤਾਂ ਨਹੀਂ। ਉਹਨੂੰ ਸਾਰੇ ਇਹ ਬੁੱਧੀਜੀਵੀ ਉਹਨਾਂ ਨੂੰ ਕਹਿੰਦੇ ਆ ਕਿ ਇਮਾਨਦਾਰ ਨੇ। ਹਰ ਗੱਲ ਨੂੰ ਸਰਕਾਰ ਤੇ ਨਾ ਸੁੱਟੋ, ਲੋਕਾਂ ਨੂੰ ਪੁੱਛੋ। ਅਸੀਂ ਤਾਂ ਹੁਣ ਆਏ ਆ, ਤੇ ਜਿਹੜੇ ਸਾਡੇ ਤੇ ਸਵਾਲ ਠਾ ਰਹੇ ਹੈਗੇ, ਕਦੇ ਜਾ ਕੇ ਰਾਜ ਸਭਾ 'ਚ ਰਹੇ ਆ, ਉੱਥੇ ਲੋਕ ਸਭਾ 'ਚ ਰਹੇ ਆ, 14 ਸਾਲ MP ਰਹੇ ਆ, ਕਦੇ ਘੱਗਰ ਬਾਰੇ ਗੱਲ ਕੀਤੀ? ਮੈਂ ਘੱਗਰ ਦੀ ਆਵਾਜ਼ ਠਾ ਕੇ ਘੱਗਰ ਦੀ ਕਮੇਟੀ ਬਣਾਈ। ਮੈਂ ਬਾਕੀ ਕਹਿਣਾ ਕਿ ਅਸੀਂ 10 ਮਹੀਨੇ ਦੇ ਕੈਮੀਕਲ ਵਾਲੇ ਪਾਣੀ ਨਾਲ ਮਰਦੇ ਆ, 2 ਮਹੀਨੇ ਅਸੀਂ ਪਾਣੀ ਦੇ ਸੋਕੇ ਨਾਲ ਮਰਦੇ ਆ। ਪਰ ਜ਼ਿੰਮੇਵਾਰੀ ਅੱਜ ਸਾਡੇ ਤੇ ਸੁੱਟਣ ਦੀ ਬਜਾਏ ਅਸੀਂ ਤਾਂ ਜਿਹੜੇ ਯਤਨ ਕਰੀ ਜਾਂਦੇ ਆ, ਇਹਨਾਂ ਨੂੰ ਪੁੱਛ ਲਓ 30 ਸਾਲ ਇਹ ਪਾਣੀ ਨਹੀਂ ਆਇਆ, 30 ਸਾਲ ਬਾਅਦ ਆਇਆ, ਪਰ ਹਜੇ ਵੀ ਅਸੀਂ 25 ਫੁੱਟ ਤੇ ਚੱਲਣ ਤੋਂ ਬ੍ਰੇਕ ਨਹੀਂ ਹੋਣ ਦਿੱਤਾ। ਪਰ ਜਿਹੜੇ ਨੇ ਆਪਣੇ ਨੇ, ਜਿਹਦੇ ਸਵਾਲ ਆ, ਲੋਕਤੰਤਰ ਹਰੇਕ ਨੂੰ ਆਪਦੀ ਗੱਲ ਕਹਿਣ ਦਾ ਹੱਕ ਆ, ਪਰ ਟੈਕਨੀਕਲੀ ਉਹਦਾ ਕੀ ਪੁਆਇੰਟ ਆ ਉਹ ਜਾ ਕੇ ਮੈਂ ਕਹਿੰਦਾ ਇੱਕ ਪਾਸੇ ਅਸੀਂ ਕਹਿੰਦੇ ਕ੍ਰਿਸ਼ਨ ਕੁਮਾਰ ਜੀ ਇਮਾਨਦਾਰ ਅਫਸਰ ਆ, ਸਾਰੇ ਕਹਿੰਦੇ ਆ, ਤੇ ਟੈਕਨੀਕਲੀ ਉਹਨਾਂ ਨੇ ਸੋਚਣਾਗਾ ਜੇ ਅਸੀਂ ਨਹਿਰਾਂ 'ਚ ਸਿਲਟ ਭਰਤੀ, ਪਾਣੀ ਰੁਕ ਗਿਆ ਤੇ ਫਿਰ ਸਾਨੂੰ ਪੀਣ ਵਾਲਾ ਪਾਣੀ ਵੀ ਚਾਹੀਦਾ ਹੋਊ, ਫਸਲਾਂ ਨੂੰ ਵੀ ਪਾਣੀ ਚਾਹੀਦਾ ਹੋਊ, ਤੇ ਉਹ ਨਹਿਰਾਂ 'ਤੇ ਸਿਲਟ ਕੱਢਣ ਤੇ ਕਿੰਨਾ ਟਾਈਮ ਲੱਗੂਗਾ ਤੁਸੀਂ ਦੇਖ ਲਓ। MLA ਸਾਹਿਬ ਤੁਸੀਂ ਕਿਹਾ ਕਿ ਸਿਲਟ ਕੱਢਣ ਤੇ ਬਹੁਤ ਟਾਈਮ ਲੱਗੂਗਾ, ਪਰ ਜਦੋਂ ਮੁੱਖ ਮੰਤਰੀ ਸਾਹਿਬ ਰਾਜਸਥਾਨ 'ਚ ਜਾਂਦੇ ਨੇ ਉਦੋਂ ਕਹਿੰਦੇ ਨੇ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਰਾਜਸਥਾਨ ਦੇ ਵਿੱਚ ਜਦੋਂ ਸਪੀਚ ਹੁੰਦੀ ਆ ਉਦੋਂ ਕਹਿੰਦੇ ਨੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ, ਤੇ ਬਾਅਦ ਦੇ ਵਿੱਚੋਂ ਹੜ੍ਹ ਆਉਂਦੇ ਨੇ, ਹੜ੍ਹਾਂ ਦੀ ਮਾਰ ਪੰਜਾਬ ਨੂੰ ਪੈ ਜਾਂਦੀ ਆ। ਤੇ ਇਹੀ ਤਾਂ ਅਸੀਂ ਕਹਿੰਦੇ ਆ ਵੀ ਜੇ ਰੁਪਈਆਂ ਲਾ ਮੁਤਾਬਕ ਹੱਕ ਸਾਡਾ ਗਾ। ਟੇਲਾਂ ਤੱਕ ਪਾਣੀ ਰਾਜਸਥਾਨ ਨੂੰ ਗਲਤ ਨਾ ਗੱਲ ਕਰੋ, ਟੇਲਾਂ ਤੱਕ ਪਾਣੀ ਰਾਜਸਥਾਨ ਨਹੀਂ ਪਹੁੰਚਾਇਆ, ਟੇਲਾਂ ਤੱਕ ਪਾਣੀ ਇੱਥੇ ਪਹੁੰਚਾਇਆ। ਇਹਨੂੰ ਗੱਲ ਨੂੰ ਗੋਲ ਮੋਲ ਨਾ ਕਰੋ, ਲੋਕਾਂ ਤੋਂ ਪੁੱਛ ਲਓ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਹਾਂ ਤੁਸੀਂ ਦੱਸ ਦਿਓ, ਇਹਨਾਂ 'ਚ ਤੁਹਾਨੂੰ ਗੱਲ ਰਿੜ ਕੇ ਜੋ ਕੁਛ ਉੱਥੇ ਹੋਣਾ ਨਹੀਂਗਾ, ਆਪਦੀ ਗੱਲ ਨਾ ਕਰੋ। ਇਹ ਵੀ ਤੁਹਾਡੇ ਤੇ ਵੀ ਗੱਲ, ਮੇਰੀ ਗੱਲ, ਲੋਕ ਜਵਾਬ ਦੇਣ, ਮੇਰੀ ਇੱਕ ਮਿੰਟ, ਲੋਕਾਂ ਤੋਂ ਜਵਾਬ ਲੈ ਰਹੇ ਆ ਸਵੇਰ ਤੋਂ। ਦੇਖੋ MLA ਸਾਹਿਬ, ਦੇਖੋ ਮੇਰੀ ਗੱਲ ਸੁਣੋ, ਅਸੀਂ ਚੱਲੇ ਹੋਏ ਆ। ਇੱਕ ਮਿੰਟ ਜੀ, ਤੁਸੀਂ MLA ਨਾਲ ਗੱਲ ਕਰ ਲੈਣ ਦਿਓ ਸਾਨੂੰ। MLA ਸਾਹਿਬ ਇੱਕ ਗੱਲ ਹੋਰ ਕਰਨੀ ਸੀ ਤੁਹਾਡੇ ਨਾਲ, ਵੈਸੇ ਤੁਸੀਂ ਜਾ ਰਹੇ ਹੋ, ਉਹ ਤੁਹਾਡੀ ਇੱਛਾ ਹੈਗੀ, ਪਰ ਅਸੀਂ ਗੱਲ ਆ ਜਿਹੜੀ ਉਹ ਕਰਨੀ ਸੀਗੀ, ਕਿਉਂਕਿ ਸਰਕਾਰ ਦੇ ਉੱਪਰ ਇਹ ਸਵਾਲ ਬੜੇ ਖੜੇ ਹੁੰਦੇ ਨੇ। ਬਾਈ ਕਹਿੰਦੇ ਕਿ ਫੋਟੋ ਕਰਾਉਣ ਆ ਜਾਂਦੇ ਨੇ, ਇਹ ਸਵਾਲ ਖੜੇ ਹੁੰਦੇ ਨੇ। ਕੀ ਪਤਾ ਭਰਾਵਾ, ਸਾਨੂੰ ਤਾਂ ਇਹ ਜਿਹੀਆਂ ਗੱਲਾਂ ਨਹੀਂ ਕਰਦੇ। ਹੁਣ ਅਸੀਂ ਤਾਂ ਪਿੰਡ ਝੰਡਾ ਕਲਾਂ ਤੋਂ ਆਏ ਆ, ਇੱਥੇ ਦੇਖਣ ਵੀ ਕੀ ਹਾਲਾਤ ਹੈ, ਬੰਨਿਆਂ ਦੇ ਕਈਆਂ ਨਾਲ ਅੱਗੇ ਬਣਾਉਂਦੇ ਫਿਰੇ ਆ। ਹੁਣ ਵੀ ਆਨੇ ਆ ਵੀ ਜੇ ਗੱਲ ਹੈਗੀ ਸਾਨੂੰ ਤਾਂ ਵਰਤ ਲਓ, ਜਿੱਥੇ ਕੰਮ ਦੀ ਲੋੜ ਹੈ ਅਸੀਂ ਤਿਆਰ ਬੈਠੇ ਆ, ਤੇ ਠੀਕ ਹੈ। ਆਈ ਸਾਡਾ ਤਾਂ ਵੀ ਮਹਾਰਾਜ ਕਰੇ ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਲਵੇ ਪਾਣੀ, ਤੇ ਕੋਈ ਹੋਵੇ। ਇਹਨਾਂ ਸਰਕਾਰਾਂ ਨੇ ਤਾਂ ਇੱਕ ਦੂਜੇ ਤੇ ਦੋਸ਼ ਲਾਈ ਜਾਣੇ ਨੇ, ਅਸੀਂ ਤਾਂ ਇਹ ਕਹਿੰਦੇ ਆ। ਅਸੀਂ ਗੱਲ ਕਰਾਂਗੇ ਉਹ ਬੰਦਿਆਂ ਦੇ ਨਾਲ ਜਿਹੜੇ MLA ਸਾਹਿਬ ਚਲੇ ਗਏ। ਹੁਣ ਤੁਸੀਂ ਸਾਨੂੰ ਪੂਰੀ ਦੱਸ ਦਿਓ ਗੱਲ। MLA ਸਾਹਿਬ ਚਲੇ ਗਏ, ਤੁਸੀਂ ਵਿੱਚੋਂ ਬੋਲੇ ਹੋ, ਤੁਸੀਂ ਹੁਣ ਸਾਨੂੰ ਪੂਰੀ ਗੱਲ ਦੱਸ ਦਿਓ। ਇਹਨਾਂ ਬਾਰੇ ਦੱਸ ਦਿਓ। ਇਹਨਾਂ ਬਾਰੇ ਦੱਸਾਂਗੇ। ਅਸੀਂ MLA ਸਾਹਿਬ ਨਾਲ ਗੱਲ ਕਰ ਰਹੇ ਸੀ, ਤੁਹਾਡੇ ਲਈ ਅਸੀਂ ਆਏ ਆ। ਦੇਖਿਆ, ਇੱਕ ਮਿੰਟ ਨਹੀਂ ਮੇਰੀ ਸੁਣੋ ਗੱਲ ਪਹਿਲਾਂ। ਜਿੰਨੀ ਕੋਈ ਵੀ ਟੈਲ ਹੈ, ਜਿੰਨਾ ਟੈਲ ਦਾ ਪਾਣੀ ਹੈ ਸਾਰਾ ਆਮ ਆਦਮੀ ਪਾਰਟੀ ਸਰਕਾਰ 'ਚ ਆਇਆ। MLA ਗੁਰਪ੍ਰੀਤ ਸਿੰਘ ਬਣਾਲੀ ਨੇ ਇਹਨਾਂ ਨੇ ਪਾਣੀ ਭੇਜਿਆ। ਕਾਲੀਆਂ ਨੇ, ਕਾਂਗਰਸ, ਮੈਂ ਵੀ ਖੁਦ ਕਾਲੀ ਰਿਹਾ, ਪਹਿਲਾਂ ਮੈਂ ਕੱਟੜ ਕਾਲੀ ਸੀ, ਠੀਕ ਹੈ ਜੀ। ਹਰ ਇੱਕ ਬੰਦਾ ਹੁਣ ਆਪਦੀ ਮੰਨ ਲਓ ਵੀ ਪਾਰਟੀ ਨੂੰ ਛੱਡ ਕੇ। ਮੇਰਾ ਸਵਾਲ ਨਹੀਂ ਤੁਸੀਂ ਸਮਝੇ, ਮੈਂ ਇਹ ਸਵਾਲ ਕਰਿਆ ਸੀ MLA ਸਾਹਿਬ ਚਲੇ ਗਏ ਨੇ, ਚਲੋ ਪਤਾ ਨਹੀਂ ਕਿਉਂ ਭੱਜ ਗਏ ਨੇ, ਸਾਡੇ ਸਵਾਲਾਂ ਤੋਂ ਭੱਜ ਗਏ ਨੇ, ਜਾਂ ਅਸੀਂ ਅੱਗੇ ਵਧਣਾ ਸੀ, ਠੀਕ ਆ। ਮੈਂ ਇੱਕ ਮਿੰਟ ਬਾਈ, ਤੁਹਾਡੀ ਗੱਲ ਦੇ ਵਿੱਚ ਡੱਕਾ ਤੰਤ ਨਹੀਂ ਹੁੰਦਾ, ਮੈਂ ਤੁਹਾਨੂੰ ਕਹਾਂ ਤਾਂ ਠੀਕ ਆ ਨਾ। ਇਹਨਾਂ ਵੱਲੋਂ ਕੈਮਰਾ ਘੁਮਾ ਦੇ, ਇਹਨਾਂ ਦੀ ਗੱਲ ਦੇ ਵਿੱਚ ਡੱਕਾ ਤੰਤ ਨਹੀਂ ਹੁੰਦਾ, ਕਿਉਂਕਿ ਵਿੱਚ ਆ ਕੇ ਆਦਾ ਘੋੜਾ ਦੱਬਣਾ ਸ਼ੁਰੂ ਕਰ ਦਿੰਦੇ ਨੇ। ਬਾਈ ਤੁਹਾਡਾ ਏਰੀਆ ਡੁੱਬ ਰਿਹਾ ਕੀ ਤੁਹਾਨੂੰ ਅੱਜ ਪਾਰਟੀ ਬਾਜੀ ਪਿਆਰੀ ਆ ਜਾਂ ਏਰੀਆ ਪਿਆਰਾ, ਇਹ ਦੱਸ ਦਿਓ। ਏਰੀਆ ਪਿਆਰਾ ਜੀ ਸਾਡੇ ਲਈ। MLA ਸਾਹਿਬ ਕੈਮਰਾਮੈਨ ਇੱਧਰ ਦਿਖਾਵੇ, ਟਿੱਪਰ ਬਠਿੰਡੇ ਤੋਂ ਆ ਰਹੇ ਨੇ ਸਾਡੇ ਕੋਲੇ। ਉਹਦਾ ਜ਼ਿੰਮੇਵਾਰੀ ਬਣਦੀ ਆ, ਮੇਰੀ ਗੱਲ ਸੁਣੋ, ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ।
ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਐਮਐਲਏ ਸਾਹਿਬ ਸਰਕਾਰ ਸਾਡਾ ਏਰੀਆ ਬਚਾਉਣ ਲਈ ਹਰ ਯਤਨ ਦੇ ਨਾਲ ਸਾਡੇ ਨਾਲ ਮੋਢਾ ਲਾ ਕੇ ਮੋਢਾ ਖੜੀ ਹੋਈ ਆ। ਪ੍ਰਸ਼ਾਸਨ ਸਾਡੇ ਨਾਲ ਪਹਿਲੇ ਦਿਨ ਤੋਂ ਤੁਰਿਆ। ਐਨਡੀਆਰਐਫ ਟੀਮਾਂ ਸਾਡੇ ਲਈ ਮੰਗਾ ਲੀਆਂ ਨੇ। ਸਾਡੇ ਲਈ ਤੁਸੀਂ ਗੱਲ ਕਰਦੇ ਹੋ ਸਵਾਲ ਸੋਕੇ ਦੀ, ਅਸੀਂ 25 ਸਾਲ ਜਨਰੇਟਰ ਚਲਾ ਕੇ ਆਪਦੀ ਨਰਮੇ ਦੀ ਫਸਲ ਭਰਦੇ ਆਏ ਆ। ਸਾਨੂੰ ਪੁੱਛ ਰਿਹਾ ਬਾਈ, ਤੁਸੀਂ ਸਵਾਲ ਕੀਤਾ, ਮੈਂ ਉਹੀ ਪੁੱਛ ਰਿਹਾ ਵੀ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ, ਜਦੋਂ ਪੰਜਾਬ ਸੋਕੇ ਦੇ ਜਦੋਂ ਪੰਜਾਬ ਸੋਕੇ ਦੇ ਨਾਲ ਮਰਦਾ ਉਦੋਂ ਪੰਜਾਬ ਦੇ ਵਿੱਚ ਪਾਣੀ ਕਿਉਂ ਨਹੀਂ ਆਉਂਦਾ? ਇਹ ਪੰਜਾਬ ਸਰਕਾਰ ਦਾ ਪਾਣੀ ਨਹੀਂ ਹੈ, ਇਹ ਕੋਈ ਐਮਐਲਏ ਦਾ ਪਾਣੀ ਨਹੀਂ ਹੈ, ਇਹ ਹਿਮਾਚਲ ਤੋਂ ਪਾਣੀ ਆਇਆ ਹੋਇਆ। ਇਹ ਪੌਂਗ ਡੈਮ ਪਹਿਲਾਂ ਕਿਉਂ ਨਹੀਂ ਖੋਲ੍ਹਦੇ? ਇੱਕ ਮਹੀਨਾ ਪਹਿਲਾਂ ਪਾਣੀ ਖੋਲਦੇ, ਇਹ ਪਾਣੀ ਆਰਾਮਦਾਈ ਨਾਲ ਅੱਗੇ ਰਾਜਸਥਾਨ ਜਾਣਾ ਸੀ। ਉਹੀ ਗੱਲ ਤਾਂ ਅਸੀਂ ਪੁੱਛ ਰਹੇ ਹਾਂ। ਖੋਲਣ ਲਈ ਇਹ ਦਿੱਲੀ ਪਾਣੀ ਭੇਜਿਆ ਜਾ ਰਿਹਾ। ਪੰਜਾਬ ਸਰਕਾਰ ਨੂੰ ਬਦਨਾਮ ਕਰਨ ਲਈ ਯਤਨ ਕੀਤੇ ਜਾ ਰਹੇ ਨੇ। ਇਹ ਜੇ ਤੁਸੀਂ ਗੱਲ ਕਰੋ ਟੈਲਾਂ ਦੇ ਪਾਣੀ 25 ਸਾਲ ਜਨਰੇਟਰ ਲਾ ਕੇ ਫਸਲ ਨਰਮੇ ਦੀ ਭਰਦੇ ਆਏ ਆ। ਪਹਿਲੀ ਵਾਰ ਇਹ ਹੋਇਆ ਕਿ ਪੰਜਾਬ ਸਰਕਾਰ ਦੀ ਬਦੌਲਤ ਸਾਡਾ ਪਾਣੀ ਬਿਲਕੁਲ ਆਮ ਪਹੁੰਚਿਆ। ਉਹੀ ਗੱਲ ਅਸੀਂ ਪੁੱਛ ਰਹੇ ਹਾਂ, ਕਿ ਰਿਪੇਰੀਆਂ ਲਾ ਦੀ ਗੱਲ ਆ ਜਿਹੜੀ ਉਦੋਂ ਕਿਉਂ ਨਹੀਂ ਹੁੰਦੀ ਜਦੋਂ ਪੰਜਾਬ ਦੇ ਵਿੱਚ ਸੋਕਾ ਪੈਂਦਾ? ਰਿਪੇਰੀਆਂ ਲਾ ਦੀ ਗੱਲ ਉਦੋਂ ਕਿਉਂ ਨਹੀਂ ਹੁੰਦੀ ਜਦੋਂ ਪੰਜਾਬ ਹੜ੍ਹਾਂ ਦੀ ਮਾਰ ਚੱਲਦਾ? ਉਦੋਂ ਕਿਉਂ ਨਹੀਂ ਰਿਪੇਰੀਆਂ ਲਾ ਦੀ ਗੱਲ ਹੁੰਦੀ? ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਤੁਸੀਂ ਐਮਐਲਏ ਸਾਹਿਬ ਨੇ ਅਸੀਂ ਜਵਾਬ ਲੈਣੇ ਸੀ, ਤੁਸੀਂ ਵਿੱਚ ਬੋਲਣ ਲੱਗ ਗਏ। ਐਮਐਲਏ ਸਾਹਿਬ ਨੇ ਅਸੀਂ ਪੁੱਛਣਾ ਸੀ ਕਿ ਭਾਈ ਤੁਸੀਂ ਰਾਜਸਥਾਨ ਦੇ ਵਿੱਚ ਕਹਿ ਕੇ ਆਏ ਹੋ ਕਿ ਅਸੀਂ ਰਾਜਸਥਾਨ ਦੀਆਂ ਟੇਲਾਂ ਤੱਕ ਪਾਣੀ ਪਹੁੰਚਦਾ ਕਰਤਾ। ਮੁੱਖ ਮੰਤਰੀ ਸਾਹਿਬ ਦੀ ਔਨ ਰਿਕਾਰਡਿੰਗ ਆ, ਅਸੀਂ ਉਹ ਪੁੱਛ ਕੇ ਆਏ ਆ। ਅਸੀਂ ਉਹ ਪੁੱਛਣਾ ਸੀ ਵੀ ਭਾਈ ਅੱਜ ਪੰਜਾਬ ਆ ਜਿਹੜਾ ਹੜ੍ਹਾਂ ਨਾਲ ਮਰ ਰਿਹਾ, ਰਾਜਸਥਾਨ ਦੇਖੋ ਜੀ ਪਾਣੀ ਰਾਜਸਥਾਨ ਫੀਡਰ ਰਾਜਸਥਾਨ ਕਨਾਲ ਨਹਿਰਾਂ ਸੁੱਕੀਆਂ ਪਈਆਂ ਨੇ ਜਿਹਦੇ 'ਚ ਪੂਰਾ 18,000 ਕਿਊਸਕ ਪਾਣੀ ਜਿਹੜਾ ਪੂਰਾ ਸਤਲੁਜ ਦਰਿਆ ਲੈ ਜਾਂਦੀਆਂ ਉਹ ਰੋੜ ਕੇ। ਅਸੀਂ ਉਹੀ ਗੱਲ ਪੁੱਛਣੀ ਆ। ਸੀਐਮ ਸਾਹਿਬ ਦਾਵਾ ਕਰਦੇ ਆ ਸੀਐਮ ਸਾਹਿਬ ਜੀ ਜੋ ਦਾ ਪਾਣੀ ਅਸੀਂ ਲੈਣਾ। ਇਹ ਹਰਿਆਣਾ ਸਰਕਾਰ ਹਮੇਸ਼ਾ ਦਾਵਾ ਕਰਦੀ ਆਈ ਆ, 25 ਸਾਲਾਂ ਤੋਂ ਦਾਵਾ ਕਰਦੀ ਆ ਰਹੀ ਅਸੀਂ ਐਸਓਐਲ ਦਾ ਪਾਣੀ ਲੈ ਕੇ। ਹੁਣ ਕਿਉਂ ਨਹੀਂ ਹਰਿਆਣਾ ਸਰਕਾਰ ਅੱਗੇ ਆ ਰਹੀ? ਅੱਜ ਤੁਸੀਂ ਐਮਐਲਏ ਸਾਹਿਬ ਦੇ ਨਾਲ ਖੜੇ ਹੋ। ਇੱਕ ਮਿੰਟ, ਅੱਜ ਤੁਸੀਂ ਐਮਐਲਏ ਦੇ ਸਾਹਿਬ ਦੇ ਨਾਲ ਖੜੇ ਹੋ ਇੱਥੇ। ਕੱਲ ਨੂੰ ਜੇਕਰ ਪਾਣੀ ਪੰਜਾਬ ਦਾ ਲੁੱਟਿਆ ਜਾਂਦਾ ਫੇਰ ਕੀ ਕਰੋਗੇ? ਫੇਰ ਤੁਹਾਡਾ ਸਟੈਂਡ ਕੀ ਹੋਊਗਾ? ਪੰਜਾਬ ਦਾ ਪਾਣੀ ਹਰਿਆਣਾ ਸਰਕਾਰ ਜੇ ਸਾਹਮਣਾ ਚਾਹੁੰਦੀ ਹੈ ਪਾਣੀ ਹੁਣ ਸੰਭਾਲੇ। ਇਹ ਪਾਣੀ ਪੰਜਾਬ ਦਾ ਨਹੀਂ ਹੈ, ਇਹ ਪਾਣੀ ਹਿਮਾਚਲ ਦਾ। ਸਾਨੂੰ ਇਸ ਹੜ੍ਹ ਦੇ ਪਾਣੀ ਦੀ ਜ਼ਰੂਰਤ ਨਹੀਂ। ਸਾਨੂੰ ਜਿਹੜਾ ਹਿਮਾਚਲ ਕਹਿੰਦਾ ਸਾਨੂੰ 7% ਪਾਣੀ ਦਿਓ। ਪਾਣੀ ਹੁਣ ਲਵੇ, ਪਾਣੀ 7 ਦਾ 10 ਲਵੇ, ਆਲਾ ਪਾਣੀ ਲਵੇ ਸਾਡਾ ਆ ਰੱਖੇ ਪਾਣੀ। ਇਹ ਲਵੇ ਰਾਜਸਥਾਨ, ਇਹ ਲਵੇ ਪੀਐਮ ਮੋਦੀ ਐਸਓਐਲ ਦਾ ਪਾਣੀ। ਹੁਣ ਕਿਉਂ ਨਹੀਂ ਲੈ ਕੇ ਜਾਂਦੇ ਸਾਡਾ ਪਾਣੀ? ਇਹ ਸਾਨੂੰ ਡੋਬਣ ਦੀਆਂ ਨੀਤੀਆਂ ਨੇ। ਇਹ ਸੈਂਟਰ ਸਰਕਾਰ ਦੀਆਂ ਨੀਤੀਆਂ ਨਹੀਂ ਚੱਲਣਗੀਆਂ। ਸਾਡੀ ਪੰਜਾਬ ਸਰਕਾਰ ਸਾਡੇ ਨਾਲ ਮੋਢਾ ਲਾ ਕੇ ਮੋਢਾ ਯਤਨ ਕਰ ਰਹੀ ਹੈ। ਸੈਂਟਰ ਸਰਕਾਰ ਨੇ ਪਾਣੀ ਛੱਡਿਆ ਨਹੀਂ ਦੇਣਾ ਚਾਹੁੰਦੇ। ਇਹ ਸੈਂਟਰ ਸਰਕਾਰ ਦੀਆਂ ਸਾਰੀਆਂ ਦੇਣਾ ਭੜਕਾਊ ਹੋਊ ਵੀ ਕੀ? ਇਦੋਂ ਭੜਕਾਊ ਹੋਊ ਵੀ ਕੀ? ਜਦੋਂ ਐਮਐਲਏ ਸਾਹਿਬ ਨੂੰ ਸਵਾਲ ਕਰਨੇ ਸੀ ਉਦੋਂ ਵਿੱਚ ਬੋਲਣਾ ਸ਼ੁਰੂ ਕਰਤਾ। ਬਈ ਰਿਪੇਰੀਆਂ ਲਾ ਬਾਰੇ ਪਤਾ ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ? ਇਧਰ ਕੈਮਰਾ ਘੁਮਾ ਦੇ। ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ, ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਜਾਂ ਕਿਸੇ ਨੂੰ ਹੋਰ ਪਤਾ ਹੋਵੇ, ਇੱਧਰ ਵੀ ਘੁਮਾ ਦੇ ਕੈਮਰਾ। ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ ਕੀ ਆ? ਤਾਂ ਅੱਜ ਅਸੀਂ ਤਸਵੀਰ ਆ ਜਿਹੜੀ ਉਹ ਸਾਂਝੀ ਕਰ ਰਹੇ ਹਾਂ, ਇੱਥੇ ਖੜ ਕੇ ਤਸਵੀਰ ਸਾਂਝੀ ਕਰ ਰਹੇ ਹਾਂ। ਐਮਐਲਏ ਸਾਹਿਬ ਆਏ ਤਾਂ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਰਾਜਸਥਾਨ ਦੀਆਂ ਟੇਲਾਂ ਤੱਕ ਪਾਣੀ ਪਹੁੰਚਦਾ ਕਰਾਂਗੇ, ਤਾਂ ਉਸ ਤੋਂ ਬਾਅਦ ਉਹਨਾਂ ਦੇ ਇਹ ਬੰਦੇ ਬੋਲਣੇ ਸ਼ੁਰੂ ਹੋ ਗਏ ਕਿਉਂਕਿ ਜਵਾਬ ਨਹੀਂ ਸੀ ਕਿਸੇ ਕੋਲ ਕੋਈ। ਆ ਪੰਜਾਬ ਆ ਜਿਹੜਾ ਡੁੱਬ ਰਿਹਾ, ਅਸੀਂ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਹ ਪੰਜਾਬ ਡੁੱਬ ਰਿਹਾ, ਘੱਗਰ ਚੜ੍ਹ ਕੇ ਆ ਰਹੀ ਆ। ਹਰ ਥਾਂ ਤੇ ਫੋਟੋਆਂ ਕਰਾਈਆਂ ਜਾ ਰਹੀਆਂ ਨੇ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਪੰਜਾਬ ਦੀ ਗਰਾਊਂਡ ਲੈਵਲ ਤੋਂ ਦਿਖਾ ਰਹੇ ਹਾਂ। ਹਰਿਆਣੇ ਦੇ ਬਾਰਡਰ ਤੇ ਖੜੇ ਹਾਂ। ਬਾਈ ਤੁਸੀਂ ਡੁੱਬੇ ਸੀ, ਤੁਸੀਂ ਡੁੱਬ ਕੇ ਨਿਕਲੇ ਹੋ, ਬਾਹਰ ਆਏ ਹੋ, ਤੁਹਾਨੂੰ ਪਤਾ ਕੀ ਦਰਦ ਆ? ਦਰਦ ਦਾ ਜੀ ਆਪਦੇ ਪਿੰਡ ਨਾਲ ਦਰਦ ਹੀ ਏ। ਆਪਦੇ ਪਿੰਡ ਪਿੱਛੇ ਵੜੇ ਸਾਂ ਵਿੱਚ ਪੁੱਲ ਦੇ, ਆਪਦੇ ਪਿੰਡ ਪਿੱਛੇ ਆਪਦੇ ਭਰਾਵਾਂ ਪਿੱਛੇ ਵੜੇ ਸਾਂ। ਹੋਰ ਵੜਨਾ ਹੀ ਪੈਂਦਾ ਫਿਰ ਜਦੋਂ ਕੋਈ ਨਾ ਚਾਰੇ ਪਾਸੇ ਗੱਲ ਜਾਂਦੀ ਦਿਸੇ ਤਾਂ ਫਿਰ ਵੜਨਾ ਹੀ ਪੈਂਦਾ। ਰਾਤ ਵੀ ਬਈ ਬੰਦ ਕੱਚਾ ਪੁਲ, ਰਾਤ ਵੀ ਗੱਟੇ ਸੜਦੇ ਰਹੇ ਆ। ਬਸ ਇਦੋਂ ਅੱਗੇ ਕੋਈ ਆਪਾਂ ਤਾਂ ਜੀ ਵਾਲੀ ਜਾਣਕਾਰੀ ਨਹੀਂ ਹੈਗੀ ਗੀ, ਪਰ ਆਪਦੇ ਪਿੰਡ ਪਿੱਛੇ ਆਪਦੇ ਭਰਾਵਾਂ ਪਿੱਛੇ ਵੜਨਾ ਪਿਆ ਪੁਲ 'ਚ। ਤਾਂ ਇਹ ਅਸੀਂ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਸੇਵਾ ਕਰ ਰਹੇ ਹੋ ਜੀ? ਇਹ ਸੇਵਾ ਦੇ ਆਏ ਨੇ ਜੀ ਖੈਰਾ ਖੁਰ ਤੋਂ ਪਵਨ ਕੁਮਾਰ ਕੀ ਲੈ ਕੇ ਕੀ ਆਏ ਹੋ? ਇਹ ਜੂਸ ਸੀ ਗੰਨੇ ਦਾ ਜੀ। ਗੰਨੇ ਦਾ ਜੂਸ? ਹਾਂਜੀ। ਆ ਜਾ, ਤੂੰ ਲੈ ਕੇ ਆਇਆ? ਅੱਛਾ, ਇਹ ਮੁੰਡਾ ਲੈ ਕੇ ਆਇਆ। ਕਿਹੜਾ ਇਹ ਮੁੰਡਾ ਲੈ ਕੇ ਆਇਆ? ਇਹ ਸੇਵਾ ਕੀ ਸਾਡੀ। ਇਹ ਨੌਜਵਾਨ ਨੇ, ਇਹਨਾਂ ਨੂੰ ਕਿਸੇ ਸਰਕਾਰ ਤੋਂ ਕੋਈ ਪਬਲਿਸਿਟੀ ਨਹੀਂ ਚਾਹੀਦੀ। ਇਹ ਸਾਡੇ ਭਰਾ ਨੇ। ਇਹ ਇੱਥੇ ਹਰਿਆਣੇ ਦੇ ਬਾਰਡਰ ਤੇ ਪਿੰਡ ਆ ਤੇਰਾ? ਨਾ ਜੀ, ਪੰਜਾਬ 'ਚ ਹੀ ਹੈ। ਪੰਜਾਬ ਤੇ ਖੈਰਾ ਖੁਰਦ ਜੀ। ਖੈਰਾ ਖੁਰਦ, ਹਾਂਜੀ। ਆਲੂਪੁਰ ਦੇ ਨਾਲ ਉਹ ਬੰਨ ਉੱਥੇ ਵੀ ਟੁੱਟਣ ਵਾਲਾ ਯਾਰ। ਤੂੰ ਇੱਥੇ ਫਿਰਦਾ, ਇੱਥੇ ਸੇਵਾ ਕਰਦਾ ਫਿਰਦਾ, ਉਧਰ ਬੰਨ ਟੁੱਟਣ ਵਾਲਾ, ਕਹਿੰਦੇ ਪਿੰਡ ਡੁੱਬਣ ਕਰਾਂਗੇ ਜੀ। ਹੈ ਸੇਵਾ ਕਰਦੇ ਆ ਜੀ ਆਪਾਂ। ਉਧਰ ਕਹਿੰਦੇ ਪਿੰਡ ਡੁੱਬਣ ਵਾਲਾ ਤੁਹਾਡਾ ਆਲੂਪੁਰ ਵਾਲੀ ਸਾਈਡ।
ਸਾਡਾ ਪਿੰਡ ਤਾਂ ਡੁੱਬਦਾ ਨਹੀਂ ਨਾ ਜੀ। ਡੁੱਬਦਾ ਨਹੀਂ ਨਾ ਜੀ, ਕਿਉਂ? ਉੱਚਾ ਬਹੁਤ ਹੈ ਜੀ। ਉੱਚਾ ਵਾ। ਹਾਂਜੀ ਹਾਂਜੀ, ਸਾਡਾ ਪਿੰਡ ਉੱਚਾ ਜੀ। ਤਾਂ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਅਸੀਂ ਹਰ ਇੱਕ ਦੇ ਨਾਲ ਗੱਲ ਕਰਨੀ ਚਾਹੁੰਦੇ ਆ, ਪਰ ਅਪੀਲ ਆ ਉਹਨਾਂ ਲੋਕਾਂ ਨੂੰ ਕਿ ਹਾੜਾ ਰੱਬ ਦਾ, ਕਿ ਕਿਸੇ ਦੀ ਸਪੋਰਟ ਤੇ ਨਾ ਖੜੋ, ਕਿਉਂਕਿ ਤੁਹਾਡੇ ਪਿੰਡ ਡੁੱਬ ਰਹੇ ਨੇ, ਅਸੀਂ ਤੁਹਾਡੇ ਨਾਲ ਹਮਦਰਦੀ ਲੈ ਕੇ ਪਹੁੰਚਦੇ ਆ, ਹਰ ਇੱਕ ਜਗ੍ਹਾ ਤੇ ਪਹੁੰਚਦੇ ਆ। ਨੌਜਵਾਨ ਲਗਾਤਾਰ ਮਿੱਟੀ ਦੀਆਂ ਟਰਾਲੀਆਂ ਲਿਜਾ ਰਹੇ ਨੇ, ਨੌਜਵਾਨਾਂ ਦੇ ਦਿਲ ਤੇ ਬਣੀ ਅੱਜ ਕਿ ਕੀ ਕੁਝ ਆ ਜਿਹੜਾ ਕਿ ਵਾਪਰਦਾ ਗਾ। ਕਿਉਂਕਿ ਨਾ ਬਈ ਤਮਾਕੂ ਨਾ ਪੀ ਯਾਰ। ਬਈ ਕੀ ਹਾਲ ਆ? ਵਧੀਆ ਵੀਰ ਜੀ। ਹੋਰ ਸੁਣਾ। ਰਾਇਲ ਐਨਫੀਲਡ ਤੇ ਫਿਰਦੇ ਹੋ ਕੀ ਇੱਧਰ, ਮਤਲਬ ਦੇਖਣ ਆਏ ਹੋ, ਬੰਨ ਦੇਖਣ ਆਏ ਹੋ? ਵੀਰੇ ਸਾਡਾ ਪਿੰਡ ਹੈ। ਪਿੰਡ ਆ ਹਾਂ, ਪਿੰਡ ਡੁੱਬ ਰਿਹਾ ਅੱਜ। ਹਾਲਾਤ ਬਹੁਤ ਮਾੜੇ ਨੇ। ਅਸੀਂ ਚੜ ਕੇ ਆਏ ਆ ਇੱਧਰ, ਜਦੋਂ ਦੇਖਿਆ ਕਿ ਹਾਲਾਤਾਂ ਦਾ ਜਾਇਜ਼ਾ ਲਿਆ, ਬੜੇ ਮਾੜੇ ਹਾਲਾਤ ਨੇ। ਘੱਗਰ ਵੀ ਚੜਿਆ ਫਿਰਦਾ ਗਾ। ਜਦੋਂ ਪਿੰਡ ਦੇ ਲੋਕਾਂ ਦੇ ਨਾਲ ਬੈਠ ਕੇ ਚਰਚਾਵਾਂ ਹੁੰਦੀਆਂ ਸੀ, ਛੋਟੇ ਹੁੰਦੇ ਸੱਥਾਂ ਦੇ ਵਿੱਚੋਂ ਗੱਲ ਸੁਣਦੇ ਸੀ, ਚਰਚਾਵਾਂ ਹੁੰਦੀਆਂ ਸੀਗੀਆਂ ਕਿ ਪਾਣੀ ਇੰਨਾ ਚੜ ਜਾਂਦਾ ਸੀ। 88 ਦੇ ਵਿੱਚ ਆਇਆ, 94 'ਚ ਆਇਆ, ਤਾਂ ਉਦੋਂ ਕੀ ਸੋਚਦੇ ਹੁੰਦੇ ਸੀ? ਹੱਸਦੇ ਸੀ ਜਾਂ ਫਿਰ ਉਹ ਅਫਸੋਸ ਕਰਦੇ ਸੀ ਉਹਨਾਂ ਗੱਲਾਂ? ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਸੋਕਾ ਝੱਲਿਆ ਜਾਂਦਾ, ਡੋਬਾ ਚੱਲਣਾ ਬੜਾ ਔਖਾ ਹੈ। ਤੇ ਵੀ ਗੱਲ ਇਹ ਆ ਵੀ ਜਿਹੜਾ ਵੀਰਾਂ ਨੇ ਝੋਨਾ ਬੀਜਿਆ, ਫਸਲਾਂ ਤਬਾਹ ਹੋ ਗਈਆਂ ਨੇ, ਪਨੀਰੀ ਲਾ ਕੇ ਫਿਰ ਲੇਬਰ ਨੂੰ 5-5 4-4 ਹਜ਼ਾਰ ਦਿੱਤਾ, ਤੇ ਅੱਜ ਉਹ ਡੁੱਬ ਗਿਆ। 2 ਮਹੀਨੇ ਝੋਨਾ ਨਹੀਂ ਲੱਗਣਾ ਹੁਣ, ਫਸਲ ਦਾ ਨੁਕਸਾਨ ਹੋ ਗਿਆ। ਤੇ ਕੋਈ ਵੇਖੋ, ਮੈਂ ਇੱਕ ਸੱਚੀ ਗੱਲ ਕਹਿਣਾ ਵੀ ਆ ਸਰਕਾਰ ਮਿੱਟੀ ਦੇਣ ਦੀ ਥਾਂ ਉਹ ਸਾਨੂੰ ਸਵਾਹ ਦਿੱਤੀ ਜਾਂਦੀ ਆ, ਜਿਹੜੀ ਇੱਥੇ ਬੰਨਾਂ ਦੇ ਪਾਉਣੀ ਅਸੀਂ ਹੁਣ। ਇਹ ਤਾਂ ਕਹਿੰਦੇ ਅਸੀਂ ਬਰੇਤੀ ਲੈ ਕੇ ਆਏ, ਇਹਨਾਂ ਦੇ ਇੱਥੇ ਫਿਰਦੇ ਆ ਬਰੇਤੀ। ਉਹ ਪਿੱਛੇ ਵੇਖੋ ਤੁਸੀਂ, ਉਹ ਥਰਮਲ ਦੀ ਸਵਾਹ ਇੱਥੇ ਆਈ ਆ, ਹਨਾ? ਤੇ ਉਹ ਜਿਹੜੀ ਸਵਾਹ, ਤੁਸੀਂ ਇਹ ਵੇਖੋ ਮਿੱਟੀ ਰੋਕਦੀ ਹੁੰਦੀ ਕਿ ਸਵਾਹ ਰੋਕਦੀ ਹੁੰਦੀ ਆ? ਪਤਾ ਨਹੀਂ। ਆ ਤੁਹਾਡੇ ਪਿੰਡ ਦੀ ਇੱਥੇ ਫਿਰਦੇ ਆ, ਉਹਨਾਂ ਦੇ ਉਹ ਫਿਰਦੇ ਆ, ਉਹ ਦੇਖੋ। ਉਹ ਕਹਿੰਦੇ ਅਸੀਂ ਕਹਿੰਦੇ ਕਿ ਇੱਥੇ ਬਰੇਤੀ ਲੈ ਕੇ ਆਏ, ਕਹਿੰਦੇ ਸਾਨੂੰ ਐਮਐਲਏ ਨੇ ਬਰੇਤੀ ਭੇਜਤੀ। ਤੇ ਉਹ ਸਵਾਹ ਹੈ ਭਾਜੀ, ਆ ਬਰੇਤੀ ਆ ਹੋਵੇਗੀ, ਉਹ ਸਵਾਹ ਹੈ। ਹਾਂ, ਸਵਾਹ ਥਰਮਲ ਦੀ ਜਿਹੜੀ ਸਵਾਹ ਹੈ। ਹਾਂ, ਇਹ ਬਰੇਤੀ ਆ, ਉਹ ਸਵਾਹ ਹੈ। ਅੱਛਾ, ਪਹਿਲਾਂ ਸਵਾਹ ਭੇਜੀ, ਹੁਣ ਬਰੇਤੀ ਭੇਜਤੀ। ਸਵਾਹ ਇਹ ਬਰੇਤੀ ਆ। ਹਾਂ, ਪੱਟਿਆਂ ਤੇ ਜਾਂਦੀ ਉਹ ਹੈ, ਪੱਟਿਆਂ ਤੇ ਐਵੇਂ ਪਾਉਂਦੇ ਜੀ। ਉਹ ਹੈ ਪੱਠੇ ਵਾਲਿਆਂ ਦੀ ਇਹ ਪੱਟਿਆਂ ਤੇ ਉਹੀ ਪਾਉਂਦੀ ਹੈ ਸਰਕਾਰ। ਉਹ ਹੈ ਜੀ। ਉਹ ਤਾਂ ਕਹਿੰਦੇ ਅਸੀਂ ਬਰੇਤੀ। ਨਹੀਂ ਜੀ, ਸਾਡੇ ਪਿੰਡ ਖੇਰੇ ਬਹੁਤ ਜਾਂਦੀ ਹੈ ਜੀ। ਹਾਂ, ਇਹ ਪੱਟਿਆਂ ਤੇ ਉਹੀ ਪਾਉਂਦੇ ਹੈ ਜੀ। ਮਿੱਟੀ ਜਿੱਥੇ ਥਾਂ ਹੈ ਨਹੀਂ, ਉਹ ਤਾਂ ਕਰਕੇ ਪਾਉਂਦੇ ਹੈ। ਇਹ ਬਰੇਤੀ ਹੈ ਨਹੀਂ ਜੀ। ਆਹ ਇੱਟ ਜਿਹੜੀ ਹਾਂ, ਬਰੇਤੀ ਹੈ ਨਹੀਂ ਜੀ। ਜਿਹੜੀ ਆ ਸੀਮੈਂਟ ਵਾਲੀ ਬਈ ਇਹ ਰੋਕ ਦੂਗੀ ਪਾਣੀ। ਚਲੋ ਆਪਾਂ ਵੇਖੋ, ਸਵਾਹ ਬਰੇਤੀ ਦੀ ਨਹੀਂ ਪਾਣੀ ਰੋਕ ਦੂ। ਪਾਣੀ ਨਹੀਂ ਰੋਕ ਸਕਦੀ, ਪਾਣੀ ਨਹੀਂ ਰੋਕ ਸਕਦੀ। ਪਾਣੀ ਦਾ ਵਹਾਅ ਪਿੱਛੋਂ ਪਾਣੀ ਹੋਰ ਕਹਿੰਦੇ ਛੱਡਿਆ ਨੰਗਲ ਡੈਮ 'ਚ, ਜਿਵੇਂ ਕਹਿੰਦੇ ਛੱਡਿਆ ਪਾਣੀ, ਤੇਜ਼ ਆਈ ਜਾਂਦਾ ਪਿੱਛੋਂ। ਮੈਂ ਐਮਐਲਏ ਨੂੰ ਪੁੱਛਿਆ ਸੀ ਵੀ ਰਿਪੇਰੀਆਂ ਲਾ ਦੀ ਗੱਲ ਕਰੋਗੇ, ਕਿਉਂ ਨਹਿਰਾਂ ਸੁੱਕੀਆਂ ਪਈਆਂ ਨੇ ਰਾਜਸਥਾਨ ਵਾਲੀਆਂ? ਉਹ ਕਹਿੰਦੇ ਮਿੱਟੀ ਭਰ ਜਾਂਦੀ ਆ ਨਹਿਰਾਂ 'ਚ, ਕਹਿੰਦੇ ਤਾਂ ਸੁੱਕੀਆਂ ਕਰਤੀਆਂ। ਭਾਜੀ, ਇਹ ਕਿਸਾਨਾਂ ਨੂੰ ਮਾਰਨ ਦੀ ਇੱਕ ਸਾਜ਼ਿਸ਼ ਦੇ, ਠੀਕ ਹੈ? ਜਿਹੜਾ ਦਿੱਲੀ ਅਸੀਂ ਧਰਨਾ ਲਾਇਆ ਹੈ, ਉਹ ਦਿੱਲੀ ਧਰਨੇ ਦਾ ਸਾਨੂੰ ਆ ਭੁਗਤਣਾ ਪੈਂਦਾ ਪਿਆ ਹੁਣ। ਗੁਰਪ੍ਰੀਤ ਕਹਿੰਦੇ ਬਣਾ ਵਾਲੀ, ਕਹਿੰਦੇ ਉਹ ਤੁਹਾਡੇ ਪਿੰਡ ਦੇ 4-5 ਬੰਦੇ ਸੀ ਲੱਗੇ ਹੋਏ ਨਾਲ, ਕਹਿੰਦੇ ਕਿ ਤਾਂ ਕਹਿੰਦੇ ਉਹ ਹੋ ਰਿਹਾ। ਗੱਲ ਇਹ ਵੋਟਾਂ ਪਾ ਕੇ ਸਰਕਾਰਾਂ ਨੂੰ, ਅਸੀਂ ਵੀ ਵੋਟਾਂ ਪਾਈਆਂ ਨੇ, ਜਿਤਾਇਆ ਹੈ, ਪਰ ਉਹ ਗੱਲ ਨਹੀਂ। ਜਦੋਂ ਨਾਲੇ ਸੁਣੀ ਜਿਹੜੀ ਨਾਲੀ ਸੀ, ਘੱਗਰ ਸੀ, ਇੰਨੇ ਰੁੱਖ ਸੀ, ਪਹਿਲਾਂ ਸਫਾਈ ਹੋਣੀ ਚਾਹੀਦੀ ਆ ਨਾ। ਸਫਾਈ ਤਾਂ ਕਾਗਜ਼ਾਂ 'ਚ ਕਰਕੇ ਦਿਖਾ ਗਏ ਲੋਕ ਸਾਰੇ, ਪਰ ਪੁਰਾਣੀਆਂ ਸਰਕਾਰਾਂ ਵੀ ਖਾਂਦੀਆਂ ਰਹੀਆਂ, ਹੁਣ ਵੀ ਖਾਂਦੀਆਂ ਰਹੀਆਂ, ਹਨਾ? ਤੇ ਇਹ ਕੋਈ ਹੈ ਨਹੀਂ, ਕੋਈ ਸਿਸਟਮ ਨਹੀਂ ਹੈਗਾ। ਹੁਣ ਜਿਨ੍ਹਾਂ ਦੀ ਆ ਮੰਨ ਕੇ ਚਲੋ ਝੋਨਾ ਡੁੱਬ ਗਿਆ ਭਰਾਵਾਂ ਦਾ, ਹਨਾ? ਹੁਣ ਜਿਹੜੇ ਪਿਛਲੇ ਆਹ ਬਲਟ 'ਚ ਹੁੰਦਾ ਨਰਮਾ ਹੁੰਦਾ ਹੈ, ਨਰਮੇ ਵਾਲੀ ਬਲਟ ਨੂੰ ਤਾਂ ਮੁਆਵਜ਼ਾ ਨਹੀਂ ਮਿਲਿਆ ਜੇ, ਤੇ ਮੰਨੋ ਵੀ ਜਿਹੜਾ ਝੋਨੇ ਵਾਲਿਆਂ ਨੂੰ ਹੁਣ ਮੁਆਵਜ਼ਾ ਕਿੱਥੋਂ ਮਿਲ ਜੂਗਾ ਭਾਈ? ਇਹ ਤਾਂ ਕਹਿੰਦੇ ਸਾਨੂੰ ਕਹਿੰਦੇ ਪਾਣੀ, ਕਹਿੰਦੇ ਪੰਜਾਬ ਸਰਕਾਰ ਨੇ ਪਹੁੰਚਾਉਂਦਾ ਕਰਿਆ, ਇੱਥੇ 25 ਸਾਲਾਂ ਤੋਂ ਪਾਣੀ ਨਹੀਂ ਆਇਆ। ਨਹੀਂ, ਪਾਣੀ ਤਾਂ ਇੱਥੇ ਪਹੁੰਚਦਾ ਸਰਕਾਰ ਨੇ ਤਾਂ ਨਹੀਂ ਕੀਤਾ। ਇਹ ਕੁਛ ਕਮੀਆਂ ਕਰੋਪੀ ਮਾਰ ਵੀ ਹੈਗੀ ਏ, ਕੁਛ ਕਰੋਪੀ ਵੀ ਆਈ ਆ ਵੀ ਜਿਵੇਂ ਪਾਣੀ ਪਿੱਛੋਂ ਆਇਆ। ਇਹ ਭਗਵੰਤ ਮਾਨ ਨੇ ਤਾਂ ਨਹੀਂ ਪਾਣੀ ਭੇਜਿਆ, ਪਰ ਸਰਕਾਰਾਂ ਦੀ ਵੀ ਕਮੀਆਂ ਹੈਗੀਆਂ, ਹਨਾ? ਜੂਸ ਦੇ ਗਲਾਸ ਸਾਨੂੰ ਵੀ ਦੇਈਏ ਹੈਗੇ ਆ ਤਾਂ ਯਾਰ, ਅਸੀਂ ਪੀ ਲਾਂਗੇ ਬਾਈ ਹੋਰਾਂ ਤੋਂ। ਤਾਂ ਅਸੀਂ, ਬਾਈ ਨੇ ਬਹੁਤ ਵਧੀਆ ਗੱਲ ਕਰੀ ਆ, ਅਸੀਂ ਬਾਈ ਦੇ ਨਾਲ ਐਗਰੀ ਆ ਕਿ ਮਾਰਾਂ ਸਰਕਾਰਾਂ ਹੀ ਮਾਰਦੀਆਂ ਨੇ। ਕਿਸਾਨ ਮਰਦਾ, ਚਾਹੇ ਉਹ ਕਿਸੇ ਦੀ ਵੀ ਸਰਕਾਰ ਹੋਵੇ। ਤਾਂ ਅਸੀਂ ਲਗਾਤਾਰ ਤੁਹਾਡੇ ਨਾਲ ਜਿਹੜੀ ਕਿ ਕਵਰੇਜ ਆ ਉਹ ਕਰ ਰਹੇ ਆ, ਇੱਥੇ ਖੜੇ ਹੋਏ ਆ। ਤਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅੱਗੇ ਚੱਲਦੇ ਆ, ਅੱਗੇ ਹਰਿਆਣਾ ਦਾ ਬਾਰਡਰ ਸ਼ੁਰੂ ਹੋ ਜਾਣਾ, ਤਾਂ ਅਸੀਂ ਤਸਵੀਰਾਂ ਸਾਂਝੀਆਂ ਕਰਾਂਗੇ। ਪੰਜਾਬ ਸਰਕਾਰ ਦੇ ਐਮਐਲਏ ਆਏ ਸੀ ਇੱਥੇ, ਤਾਂ ਕੁਝ ਕੁ ਸਵਾਲ ਸਾਡੇ ਰਹਿ ਗਏ ਨੇ, ਉਹ ਗੱਡੀ ਚੜ੍ਹ ਕੇ ਚਲੇ ਗਏ ਨੇ। ਚਲੋ
ਫਿਰ ਕਿਸੇ ਬੰਨ ਤੇ ਮਿਲ ਜਾਣਗੇ। ਪੰਜਾਬ ਦਾ ਪਾਣੀ ਜਿਹੜਾ ਉਹ ਹੜ੍ਹਾਂ ਦੇ ਲਈ ਪੰਜਾਬ ਨੂੰ ਮਿਲਦਾ। ਵੈਸੇ ਤਾਂ ਰਿਪੇਰੀਅਨ ਲਾ ਤੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਤੁਹਾਡੀ ਸਰਕਾਰ ਆ, 92 ਵਿਧਾਇਕੋਂ ਬਹੁਤ ਸੰਮਤੀ ਦੇ ਨਾਲ ਤੁਹਾਡੀ ਸਰਕਾਰ ਬਣੀ ਆ। ਸਵਾਲ ਇਹ ਖੜੇ ਹੁੰਦੇ ਨੇ ਕਿ ਕਹਿੰਦੇ ਜਦੋਂ ਰਿਪੇਰੀਅਨ ਲਾ ਦੀ ਗੱਲ ਹੁੰਦੀ ਆ, ਜਦੋਂ ਸੋਕਾ ਪੈਂਦਾ ਉਦੋਂ ਪੰਜਾਬ ਚੱਲਦਾ, ਉਦੋਂ ਦੂਜੀਆਂ ਸਟੇਟਾਂ ਨੂੰ ਪਾਣੀ ਚਾਹੀਦਾ ਹੁੰਦਾ। ਕਾਫੀ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਦੂਸਰੇ ਲੋਕ ਨੇ ਉਹਨਾਂ ਨੇ ਵੀਡੀਓ ਪਾਈਆਂ ਨੇ, ਕਹਿੰਦੇ ਆ ਦੇਖੋ, ਕਹਿੰਦੇ ਆ ਨਹਿਰਾਂ ਸੁੱਕੀਆਂ ਪਈਆਂ, ਰਾਜਸਥਾਨ ਫੀਡਰ ਤੇ ਰਾਜਸਥਾਨ ਕਨਾਲ। ਤੁਹਾਨੂੰ ਪਤਾ ਜਿਹੜਾ ਪਾਣੀ ਹੈ ਇਹ ਸਿਲਟ ਵਾਲਾ, ਤੇ ਕਿਸੇ ਵੀ ਨਹਿਰ 'ਚ ਚਾਹੇ ਪੰਜਾਬ ਦੀ ਛੱਡੋਗੇ, ਜੇ ਸਿਲਟ ਭਰ ਗਈ ਤਾਂ ਉਸ ਤੋਂ ਬਾਅਦ ਸਾਰੀਆਂ ਨਹਿਰਾਂ ਦੀ ਸਫਾਈ ਕਰਨ ਤਾਂ 2 ਸਾਲ ਲੱਗ ਜਾਣਗੇ। ਕੌਣ ਕਰੂਗਾ ਇਹਨੂੰ ਸਫਾਈ ਨੂੰ? ਹਰ ਗੱਲ ਨੂੰ ਸਰਕਾਰ ਤੇ ਨਾ ਸੁੱਟੋ, ਲੋਕਾਂ ਨੂੰ ਪੁੱਛੋ। ਅਸੀਂ ਤਾਂ ਹੁਣ ਆਏ ਆ ਤੇ ਜਿਹੜੇ ਸਾਡੇ ਤੇ ਸਵਾਲ ਠਾ ਰਹੇ ਆਗੇ, ਕਦੇ ਜਾ ਕੇ ਰਾਜ ਸਭਾ 'ਚ ਰਹੇ ਆ, ਉੱਥੇ ਲੋਕ ਸਭਾ 'ਚ ਰਹੇ ਆ, 14 ਸਾਲ MP ਰਹੇ ਆ, ਕਦੇ ਘੱਗਰ ਬਾਰੇ ਗੱਲ ਕੀਤੀ? ਮੈਂ ਘੱਗਰ ਦੀ ਆਵਾਜ਼ ਠਾ ਕੇ ਘੱਗਰ ਦੀ ਕਮੇਟੀ ਬਣਾਈ। ਮੈਂ ਬਾਕੀ ਕਹਿੰਦਾ ਕਿ ਅਸੀਂ 10 ਮਹੀਨੇ ਦੇ ਕੈਮੀਕਲ ਵਾਲੇ ਪਾਣੀ ਨਾਲ ਮਰਦੇ ਆ, 2 ਮਹੀਨੇ ਅਸੀਂ ਪਾਣੀ ਦੇ ਸੋਕੇ ਨਾਲ ਮਰਦੇ ਆ। ਰਾਜਸਥਾਨ ਦੇ ਵਿੱਚ ਜਦੋਂ ਸਪੀਚ ਹੁੰਦੀ ਆ ਉਦੋਂ ਕਹਿੰਦੇ ਨੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਟੇਲਾਂ ਤੱਕ ਪਾਣੀ ਰਾਜਸਥਾਨ ਨਹੀਂ ਪਹੁੰਚਾਇਆ, ਟੇਲਾਂ ਤੱਕ ਪਾਣੀ ਇੱਥੇ ਪਹੁੰਚਾਇਆ। ਇਹਨੂੰ ਗੱਲ ਨੂੰ ਗੋਲ ਮੋਲ ਨਾ ਕਰੋ, ਲੋਕਾਂ ਤੋਂ ਪੁੱਛ ਲਓ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਇਹ ਵੀ ਤੁਹਾਡੇ ਤੇ ਵੀ ਗੱਲ, ਮੇਰੀ ਗੱਲ, ਇੱਕ ਮਿੰਟ, ਲੋਕਾਂ ਤੋਂ ਜਵਾਬ ਲੈ ਰਹੇ ਆ ਸਵੇਰ ਤੋਂ। ਦੇਖੋ MLA ਸਾਹਿਬ, ਦੇਖੋ ਮੇਰੀ ਗੱਲ ਸੁਣੋ, ਅਸੀਂ ਚੱਲੇ ਹੋਏ ਆ। ਇੱਕ ਮਿੰਟ ਜੀ, ਤੁਸੀਂ MLA ਨਾਲ ਗੱਲ ਕਰ ਲੈਣ ਦਿਓ ਸਾਨੂੰ। ਕੀ ਤੁਹਾਨੂੰ ਅੱਜ ਪਾਰਟੀ ਬਾਜੀ ਪਿਆਰੀ ਆ ਜਾਂ ਏਰੀਆ ਪਿਆਰਾ, ਇਹ ਦੱਸੋ। ਏਰੀਆ ਪਿਆਰਾ ਜੀ ਸਾਡੇ ਲਈ। MLA ਸਾਹਿਬ ਕੈਮਰਾਮੈਨ ਇੱਧਰ ਦਿਖਾਵੇ, ਟਿੱਪਰ ਬਠਿੰਡੇ ਤੋਂ ਆ ਰਹੇ ਨੇ ਸਾਡੇ ਕੋਲੇ। ਉਹਦਾ ਜ਼ਿੰਮੇਵਾਰੀ ਬਣਦੀ ਆ, ਮੇਰੀ ਗੱਲ ਸੁਣੋ, ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਤੁਸੀਂ MLA ਸਾਹਿਬ ਨੇ, ਅਸੀਂ ਜਵਾਬ ਲੈਣੇ ਸੀ, ਤੁਸੀਂ ਵਿੱਚ ਬੋਲਣ ਲੱਗ ਗਏ। MLA ਸਾਹਿਬ ਨੇ ਅਸੀਂ ਪੁੱਛਣਾ ਸੀ। ਪਿੰਡ ਡੁੱਬ ਰਿਹਾ ਅੱਜ, ਹਾਲਾਤ ਬਹੁਤ ਮਾੜੇ ਨੇ। ਅਸੀਂ ਚੜ ਕੇ ਆਏ ਆ ਇੱਧਰ, ਜਦੋਂ ਦੇਖਿਆ ਕਿ ਹਾਲਾਤਾਂ ਦਾ ਜਾਇਜ਼ਾ ਲਿਆ, ਬੜੇ ਮਾੜੇ ਹਾਲਾਤ ਨੇ। ਘੱਗਰ ਵੀ ਚੜਿਆ ਫਿਰਦਾ ਗਾ। ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਸੋਕਾ ਝੱਲਿਆ ਜਾਂਦਾ, ਡੋਬਾ ਚੱਲਣਾ ਬੜਾ ਔਖਾ। ਮੈਂ ਇੱਕ ਸੱਚੀ ਗੱਲ ਕਹਿਣਾ ਵੀ ਆ ਸਰਕਾਰ ਮਿੱਟੀ ਦੇਣ ਦੀ ਥਾਂ ਉਹ ਸਾਨੂੰ ਸਵਾਹ ਦਿੱਤੀ ਜਾਂਦੀ ਹੈ। ਇਹ ਤਾਂ ਕਹਿੰਦੇ ਅਸੀਂ ਬਰੇਤੀ ਲੈ ਕੇ ਆਏ, ਇਹਨਾਂ ਦੇ ਇੱਥੇ ਫਿਰਦੇ ਆ। ਬਰੇਤੀ ਉਹ ਪਿੱਛੇ ਵੇਖੋ ਤੁਸੀਂ, ਉਹ ਥਰਮਲ ਦੀ ਸਵਾਹ ਇੱਥੇ ਆਈ ਆ ਹਨਾ, ਤੇ ਉਹ ਜਿਹੜੀ ਸਵਾਹ ਤੁਸੀਂ ਇਹ ਵੇਖੋ, ਮਿੱਟੀ ਰੋਕਦੀ ਹੁੰਦੀ ਕਿ ਸਵਾਹ ਰੋਕਦੀ ਹੁੰਦੀ ਆ? ਇਹ ਪੱਟਿਆਂ ਤੇ ਉਹੀ ਪਾਉਂਦੀ ਹੈ ਸਰਕਾਰ, ਉਹ ਹੈ ਜੀ। ਨਹੀਂ ਸਾਡੇ ਪਿੰਡ ਖੇਰੇ ਬਹੁਤ ਜਾਂਦੀ ਹੈ ਜੀ। ਹਾਂ, ਇਹ ਪੱਟਿਆਂ ਤੇ ਉਹੀ ਪਾਉਂਦੇ ਆ ਜੀ, ਮਿੱਟੀ ਜਿੱਥੇ ਥਾਂ ਹੈ ਨਹੀਂ ਉਹ ਤਾਂ ਕਰਕੇ ਪਾਉਂਦੇ ਆ ਜੀ। ਡੁੱਬਦੇ ਹੋਏ ਪੰਜਾਬ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਅਸੀਂ ਉਹਨਾਂ ਇਲਾਕਿਆਂ ਦੇ ਵਿੱਚ ਆ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਪੈਂਦੀ ਨਜ਼ਰ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਇੱਥੇ ਬੰਨ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ। ਇਹ ਤਸਵੀਰ ਆ, ਫਸਲਾਂ ਸਾਰੀਆਂ ਦੀਆਂ ਸਾਰੀਆਂ ਤਬਾਹ ਹੋ ਗਈਆਂ ਨੇ, ਬਰਬਾਦ ਹੋ ਗਈਆਂ ਨੇ, ਤੇ ਪਾਣੀ ਆ ਜਿਹੜਾ ਭਰ ਗਿਆ ਇਹਨਾਂ ਇਲਾਕਿਆਂ ਦੇ ਵਿੱਚ, ਤੇ ਜਿਹੜੀ ਬੰਨ ਆ ਉਹ ਟੁੱਟ ਗਿਆ, ਘੱਗਰ ਚੜ੍ਹ ਕੇ ਆਇਆ। ਜਦੋਂ ਅਸੀਂ ਗੱਲ ਕਰਦੇ ਹਾਂ ਸਰਕਾਰਾਂ ਦੇ ਨਾਲ, ਮੰਤਰੀਆਂ ਦੇ ਨਾਲ, ਲੀਡਰਾਂ ਦੇ ਨਾਲ, ਤਾਂ ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਇੱਕ ਨੌਜਵਾਨ ਦੇ ਨਾਲ ਬਹਿਸ ਹੁੰਦੀ ਹੈ, ਤਾਂ ਉਹ ਕਹਿੰਦੇ ਨੇ ਕਿ ਸਾਡੇ ਪੈਰ ਲਿਬੜੇ ਪਏ ਨੇ। ਤਾਂ ਅਸੀਂ ਗੱਲ ਕਰਾਂਗੇ ਇਹਨਾਂ ਲੋਕਾਂ ਦੇ ਨਾਲ, ਕਿਉਂਕਿ ਟਿੱਪਰ ਬਰੇਤੀ ਬੜੀ ਮਹਿੰਗੀ ਆ ਤੇ ਬਰੇਤੀ ਦੇ ਜਿਹੜੇ ਬੰਨ ਨੇ ਉਹ ਲਗਾਏ ਜਾ ਰਹੇ ਨੇ। ਬਈ ਟਿੱਪਰ ਤੁਸੀਂ ਲੈ ਕੇ ਆਏ ਹੋ? ਇਹ ਸਰਕਾਰ ਨੇ ਭੇਜਿਆ ਜੀ, MLA ਸਾਹਿਬ ਗੁਰਪ੍ਰੀਤ ਸਿੰਘ ਬੰਨਾਵਾਲੀ ਨੇ ਬੰਨਾਲੀ ਤੋਂ ਭੇਜਿਆ। ਸਰਕਾਰ ਨੇ ਭੇਜੇ, ਪ੍ਰਸ਼ਾਸਨ ਨੇ ਭੇਜਿਆ ਟੈਂਪਰ, ਤੇ ਸਰਕਾਰ ਪੂਰਾ ਸਾਥ ਦੇ ਜਾਂਦੀ ਹੈ। ਸਾਡਾ 4 ਦਿਨ ਹੋ ਗਏ। ਕਿੰਨੇ ਕੁ ਟਿੱਪਰ ਲਾਤੇ ਆ ਇੱਥੇ? ਜਿਹੜਾ ਟਿੱਪਰ ਆ ਗਏ 15 ਟਿੱਪਰ ਆ ਗਏ। 15 ਟਿੱਪਰ, ਹਾਂਜੀ, ਹੋਰ ਆਈ ਜਾਂਦੇ ਆ। ਹਾਂਜੀ, ਉਹਨਾਂ ਨੇ ਕਿਹਾ ਤੁਹਾਡਾ ਪੂਰਾ ਸਾਥ ਦੇਵਾਂਗੇ, ਜਿੰਨੀ ਸਾਡੇ ਤੋਂ ਸਾਥ ਦਿੱਤਾ ਜਾਊਗਾ ਉਹਨਾਂ ਸਾਥ ਦੇਵਾਂਗੇ। ਭੇਜੀ ਆਵਾਂਗੇ ਤੇਲ ਜਾਂ ਕੋਈ ਡਿੱਫਰ ਦੀ, JCB ਦੀ 2 JCBਆਂ ਲਾ ਰੱਖੀਆਂ, ਟਰੈਕਟਰ ਲਾ ਰੱਖਿਆ ਸਰਕਾਰ ਨੇ, JCBਆਂ ਦੇ ਰੱਖੀਆਂ, ਸਾਨੂੰ ਤੇਲ ਦੇ ਰੱਖਿਆ ਤੇ ਡੰਫਰ ਦੇ ਰੱਖਿਆ। ਪ੍ਰਸ਼ਾਸਨ ਸਾਰਾ ਸਾਡੇ ਨਾਲ ਹੈ। ਬਿਲਕੁਲ। ਤਾਂ ਇਹ ਪੰਜਾਬ ਦੀ ਤਸਵੀਰ ਆ। ਕੁਝ ਕੁ ਸਰਕਾਰ ਪੱਖੀ ਲੋਕ ਨੇ ਤੇ ਕੁਝ ਕੁ ਸਰਕਾਰ ਦੇ ਵਿਰੋਧੀ ਲੋਕ ਨੇ, ਪਰ ਇੱਥੇ ਤਸਵੀਰ ਅਸੀਂ ਤੁਹਾਨੂੰ ਕੁਝ ਹੋਰ ਦਿਖਾ ਰਹੇ ਹਾਂ। ਬਾਈ ਕਿੰਨਾ ਕੁ ਤੁਹਾਡੇ ਵੀ ਪੈਰ ਲਿਬੜੇ ਹੋਣੇ? ਜਿਵੇਂ ਮੁੱਖ ਮੰਤਰੀ ਕਹਿੰਦੇ ਸਾਡੇ ਪੈਰ ਲਿਬੜ ਗਏ ਆ। ਸਾਡੇ ਤਾਂ ਬੁਰਾ ਹਾਲ ਹੈ ਜੀ, 5 ਦਿਨ ਹੋ ਗਏ ਜੀ। ਹੈ? ਹਾਂਜੀ 5 ਦਿਨ ਹੋ ਗਏ? ਹਾਂਜੀ, ਡੇਲੀ ਪੈਰ ਲਿਬੜਦੇ ਆ? ਰੋਜ਼ ਹੀ, ਰਾਤ ਨੂੰ ਨਹੀਂ ਸੁੱਤੇ ਨਹੀਂ, ਕਈ ਦਿਨ ਹੋ ਗਏ ਨਿੰਦਰੇ ਹੋਏ ਪਏ ਆ। ਪ੍ਰਸ਼ਾਸਨ ਦਾ ਕੋਈ ਐਸੇ JCB ਨਹੀਂ ਪਹੁੰਚੀ ਪਿੰਡ 'ਚ, ਕੁਝ ਬੁਰਾ ਹਾਲ ਹੀ ਆ ਬਸ ਯਾਰ। ਕੁਝ ਵੀ ਨਹੀਂ ਪਹੁੰਚਿਆ ਇੱਥੇ? ਰੱਬ ਦੇ ਹੱਥ ਨਹੀਂ ਪਹੁੰਚੀ ਕੋਈ, ਮੌਕੇ ਤੋਂ ਪਹਿਲਾਂ ਨਹੀਂ ਪਹੁੰਚੀ। ਵੀ ਜਦੋਂ ਟੁੱਟ ਗਿਆ, ਅੱਜ 4 ਦਿਨ ਹੋ ਗਏ ਰੰਗੋਈ ਦੇ ਵੀਰੇ ਅਸੀਂ ਬੈਠਿਆਂ ਨੂੰ, ਕੋਈ ਵੀ ਨਹੀਂ ਆਇਆ। ਕਿਸਾਨਾਂ ਨੇ ਆਪ ਪੈਸੇ ਇਕੱਠੇ ਕਰ ਕਰਕੇ ਕੜੇ ਬਣਵਾਏ ਆ, ਸਾਰਾ ਕੁਝ ਕੀਤਾ ਹੈ।
ਮੰਨ ਲਾ ਵੀ ਉੱਥੇ ਵੀ ਆ ਬੈਠੇ ਹੋਏ 4 ਦਿਨ ਹੋ ਗਏ ਵੀ JCB ਉੱਥੋਂ ਹਰਿਆਣੇ ਵਾਲੇ ਆ ਰਹੇ ਆ, ਮੰਨ ਲਓ ਵੀ ਉਹਨਾਂ ਦਾ ਹੀ ਵੇਖੀਦਾ ਵੀ ਪ੍ਰਸ਼ਾਸਨ ਸਾਰਾ ਕੁਝ ਅਸੀਂ ਹਰਿਆਣੇ 'ਚੋਂ ਗੱਟੇ ਲੈ ਗਏ ਨਾਲੇ ਇਹ ਵੀ ਵੇਖੋ ਤੁਸੀਂ ਹਰਿਆਣੇ ਦਾ ਟੱਪ ਦਾ ਬੰਦਾ ਦੇ ਗਿਆ ਗੱਟੇ ਉਹ ਹੋਰ ਪਿੰਡ ਨੂੰ ਦੇ ਕੇ ਟੁੱਟਿਆ ਅੱਜ ਪ੍ਰਸ਼ਾਸਨ ਪਹੁੰਚੇਗੀ ਪਹਿਲਾਂ ਕੋਈ ਤਿਆਰੀ ਨਹੀਂ ਕੀਤੀ ਗਈ ਉਸ ਦਿਨ ਇੱਥੇ ਅਫਵਾਹ ਉੱਡੀ ਸੀਗੀ ਤੇ ਬਣਾਲੀ ਵਾਲੇ ਕਹਿ ਕੇ ਗਏ ਕਿ ਸਭ ਕੁਝ ਠੀਕ ਹੈ ਕੋਈ ਲੋੜ ਨਹੀਂ ਗਈ ਤੇ ਪਹਿਲਾਂ ਮੰਨ ਲਓ ਪ੍ਰਬੰਧ ਕੀਤਾ ਹੁੰਦਾ ਵਧੀਆ ਰਹਿੰਦਾ ਪਹਿਲਾਂ ਪ੍ਰਬੰਧ ਹੁਣ ਸਾਰਾ ਪਿੰਡ ਬਾਹਰ ਨਿਕਲਿਆ ਤਾਂ ਬਈ ਇੱਥੇ ਅਸੀਂ ਬਹਿਸ ਨਹੀਂ ਕਰਨਾ ਇਹ ਜਵਾਬ ਜਾਂ ਸਵਾਲ ਕਰਨ ਨਹੀਂ ਆਏ ਨੌਜਵਾਨਾਂ ਨੇ ਜਿਹੜੀ ਸੱਚਾਈ ਆ ਉਹ ਦੱਸੀ ਆ ਸਾਨੂੰ 4 ਦਿਨ ਹੋ ਗਏ ਬੰਦੇ ਤਾਂ ਅੱਜ ਆਏ ਆ ਸਾਨੂੰ ਇਹ ਬੰਦੇ ਅੱਜ ਆਏ ਹੋ ਤੁਸੀਂ ਅੱਜ ਆਏ ਹੋ ਵੀਰੇ 4 ਦਿਨ ਸਾਨੂੰ ਹੋ ਗਏ ਪਿੰਡ ਸਨੈਪਚੈਟ ਦੀ ਸਟੋਰੀਆਂ ਸਟ੍ਰਿਕਾਂ ਸਭ ਕੁਝ ਪਿਆ ਹੋਇਆ ਤਾਂ ਦੱਸੋ ਕਿਹੜੇ ਬੰਦੇ ਸੀ ਪਹਿਲਾਂ ਇਹਨਾਂ ਨੂੰ ਇਹ ਪੁੱਛੋ ਕਿੱਥੇ ਸੀ ਪਹਿਲਾਂ ਦੱਸੋ ਪਹਿਲਾਂ ਮੁਸਾਵਲੇ ਸੀ ਨਾ ਪਹਿਲਾਂ ਝੰਡੇ ਤੇ ਨਹੀਂ ਸੀ ਮੁਸਾਵਲੇ ਤੋਂ ਟੁੱਟ ਕੇ ਆਏ ਝੰਡੇ ਮੁਸਾਵਲੇ ਤੋਂ ਟੁੱਟ ਕੇ ਆਏ ਝੰਡੇ ਦੋਨਾਂ ਪਾਸੇ ਆ ਰਿਹਾ ਮੁਸਾਵਲੇ ਤੋਂ ਟੁੱਟ ਕੇ ਆਏ ਮੁਸਾਵਲੇ ਦੇ ਬੰਦੇ ਇੱਥੇ ਆ ਕੇ ਕਹਿੰਦੇ ਬਸ ਸਾਥ ਨਹੀਂ ਉਹ ਦਿੰਦਾ ਮੁੰਡਾ ਵਿੱਚ ਬੜਿਆ ਸੀ ਨਾਲੇ ਤੋਂ ਡੁੱਬ ਵੀ ਚੱਲਿਆ ਸੀ ਵਿਚਾਰਾ ਆ ਦੱਸ ਵੀ ਜੀ ਆ ਦੱਸ ਵੀ ਇੱਕ ਮਿੰਟ ਮਠਾ ਬਣ ਟੁੱਟਿਆ ਪੰਜਾਬ ਹਰਿਆਣੇ ਦੀ ਹੱਦ ਤੇ ਪਾਣੀ ਦੋਨਾਂ ਪਾਸੇ ਮਾਰ ਕਰ ਰਿਹਾ ਇੱਕ ਪਾਸੇ ਤਾਂ ਨਹੀਂ ਕਰ ਰਿਹਾ ਪੰਜਾਬ ਪ੍ਰਸ਼ਾਸਨ ਨੂੰ ਹੋਣਾ ਚਾਹੀਦਾ ਉੱਤੇ ਇੱਥੇ ਪਾਣੀ ਆਇਆ ਸਾਡੇ ਮੁਸਾਵਲੇ ਦਾ ਬਈ ਤੁਹਾਨੂੰ ਕੋਈ ਸਰਕਾਰ ਦੇ ਨਾਲ ਹਮਦਰਦੀ ਆ ਜਿਹੜੀ ਤੁਸੀਂ ਇੱਥੇ ਸਰਕਾਰ ਦੀ ਗੱਲ ਕਰ ਰਹੇ ਹੋ ਕਿਉਂਕਿ ਨੌਜਵਾਨ ਕਹਿੰਦੇ ਸਾਨੂੰ 5 ਦਿਨ ਹੋ ਗਏ ਇੱਥੇ ਬੈਠਿਆਂ ਨੂੰ 5 ਦਿਨ ਹੋ ਗਏ ਨੌਜਵਾਨ ਕਹਿੰਦੇ ਇੱਥੇ ਬਹਿਸ ਨਹੀਂ ਕਰਨ ਆਏ ਅਸੀਂ ਤੁਹਾਡੇ ਨਾਲ ਗੱਲ ਕਰਨ ਆਏ ਆ ਕਿਉਂਕਿ ਤੁਹਾਡੇ ਜਿਹੜੇ ਬੰਦੇ ਛੱਡੇ ਹੋਏ ਨੇ ਸਰਕਾਰ ਦੇ ਬੰਦੇ ਛੱਡੇ ਹੋਏ ਨੇ ਆਪਾਂ ਆਪਣੇ MLA ਦੇ ਬੰਦੇ ਛੱਡੇ ਹੋਏ ਨੇ ਅਸੀਂ ਆ ਦੇਖੋ ਇਹ ਰੰਗ ਵੀ ਤੁਹਾਡੇ ਉਹੀ ਪਾਇਆ ਹੋਇਆ ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਦੇਖੋ ਅਸੀਂ ਕੋਈ ਬਹਿਸ ਨਹੀਂ ਕਰਨਾ ਹੈ ਅਸੀਂ ਲੋਕਾਂ ਬਈ ਡੁੱਬ ਚੱਲੇ ਸੀਗੇ ਕਹਿੰਦੇ ਬਚ ਗਏ ਹੋ ਚਲੋ ਜੀ ਮਾਲਕ ਦੇ ਬਚਾ ਤਾਂ ਵਧੀਆ ਹੋ ਗਿਆ ਚਲੋ ਜਿੰਨਾ ਹੋਰ ਅਕਾਲ ਪੁਰਖ ਨੇ ਬਚਾਇਆ ਉਹ ਅਕਾਲ ਪੁਰਖ ਬਚਾਉਣ ਵਾਲਾ ਹੈ ਅਕਾਲ ਪੁਰਖ ਰੱਬ ਹੀ ਰਾਖਾ ਹੈ ਜਦੋਂ ਫਿਰ ਰੱਬ ਦਾ ਸਹਾਰਾ ਹੀ ਹੁੰਦਾ ਜਦੋਂ ਕੁਛ ਨਾ ਰਹਿ ਜੇ ਉਦੋਂ ਰੱਬ ਦਾ ਸਹਾਰਾ ਹੀ ਹੁੰਦਾ ਹੈ ਬੰਦਾ ਕੌਣ ਹੁੰਦਾ ਹੈ ਰੱਬ ਹੀ ਪ੍ਰਮਾਤਮਾ ਹੀ ਹੈ ਬਾਕੀ ਜਿੰਨੇ ਜੋਗੇ ਹੈਗੇ ਸਰਕਾਰ ਸਾਥ ਦਿੰਦੀ ਹੈ ਸਵੇਰੇ ਆਏ ਨੇ ਪ੍ਰਸ਼ਾਸਨ ਆਇਆ ਸਵੇਰੇ ਸਰਕਾਰ ਸਾਥ ਦਿੰਦੀ ਹੈ ਕੋਈ ਗੱਲ ਨਹੀਂ ਦੇਖੋ ਜੀ ਇੱਥੇ ਪਾਰਟੀਬਾਜ਼ੀ ਵਾਲਾ ਕੋਈ ਕੰਮ ਨਹੀਂ ਹੈਗਾ ਜੋ ਵੀ ਕੰਮ ਹੈ ਸਰਕਾਰ ਚਲੋ ਸਾਥ ਦੇ ਰਹੀ ਹੈ ਜਿੰਨਾ ਕੁ ਸਾਥ ਦੇਣਾ ਉਹ ਸਰਕਾਰ ਦੇ ਰਹੀ ਹੈ ਠੀਕ ਹੈ ਜੀ ਇਹ ਨਹੀਂ ਸਾਥ ਦੇ ਰਹੀ ਸਵੇਰੇ ਆਏ ਨੇ ਆ ਟਿੱਪਰ ਉਹਨਾਂ ਦੇ ਇਕੱਲੇ ਹੀ ਆਏ ਨੇ ਸਰਕਾਰ ਸਾਥ ਦਿੰਦੀ ਹੈ ਜਿੰਨੇ ਦੇ ਲੋਕ ਵੀ ਸਾਥ ਦੇ ਰਹੇ ਨਾਲ ਦੇ ਪਿੰਡਾਂ ਵਾਲੇ ਵੀ ਬਹੁਤ ਆ ਰਹੇ ਵੀਰੇ ਹਾਂ ਬਾਕੀ ਮਾਲਕ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਜੀ ਜੇ ਇਹੀ ਪਿੰਡ ਆਪਣਾ ਮੇਰਾ ਪਹਿਲਾਂ ਜਾਗਿਆ ਹੁੰਦਾ ਜਿਹੜੇ ਉਹ ਬੰਨ ਸੀਗੇ ਮਿੱਟੀ ਸਾਰਾ ਪਿੰਡ ਰਲ ਕੇ ਪਾਉਂਦਾ ਜੇ ਸਰਕਾਰ ਵੀ ਪਹਿਲਾਂ ਜਾਗੀ ਹੁੰਦੀ ਫੇਰ ਵੀ ਨਹੀਂ ਸੀ ਬੰਨ ਤਾਂ ਟੁੱਟਣਾ ਕੀ ਹੁੰਦਾ ਸਰਕਾਰ ਦਾ ਉਹ 'ਚ ਕੋਈ ਦੋਸ਼ ਨਹੀਂ ਹੈ ਜੀ ਸਰਕਾਰਾਂ ਆਉਣੀਆਂ ਜਾਣੀਆਂ ਚੀਜ਼ਾਂ ਰਹਿੰਦੀਆਂ ਅੱਜ ਕਾਲੀ ਆ ਗਏ ਕੱਲ ਨੂੰ ਆਮ ਵਾਲੇ ਆ ਗਏ ਪਰਸੋਂ ਕਾਂਗਰਸ ਆ ਗਈ ਇਸ ਤਰ੍ਹਾਂ ਹੁੰਦਾ ਜੀ ਇਹ ਕਿਉਂਕਿ ਇਜਲਾਸ ਸੱਦਿਆ ਗਿਆ ਇਜਲਾਸ ਦੇ ਵਿੱਚ ਸ਼੍ਰੋਮਣੀ ਕਮੇਟੀ ਤੇ ਦਾੜਿਆਂ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਹੋਈ ਕੋਈ ਗੱਲ ਨਹੀਂ ਹੋਈ ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ ਪਰ ਅਸੀਂ ਕਿਉਂਕਿ ਪੰਜਾਬ ਦੇ ਪਾਣੀ ਡੁੱਬਦੇ ਨੇ ਪੰਜਾਬ ਦੇ ਪਾਣੀ ਹੜ੍ਹਾਂ ਦੇ ਲਈ ਮਿਲਦੇ ਨੇ ਰਿਪੇਰੀਆਂ ਲਾ ਦੀ ਕਿਤੇ ਕੋਈ ਗੱਲ ਹੀ ਨਹੀਂ ਹੁੰਦੀ ਅੱਜ ਦੱਸੋ ਪੰਜਾਬ ਦਾ ਪਾਣੀ ਇਕੱਲਾ ਪੰਜਾਬ ਚੱਲ ਰਿਹਾ ਪੰਜਾਬ ਹੀ ਚੱਲ ਰਿਹਾ ਜੀ ਸਾਰੀ ਪੰਜਾਬ ਜਿੰਨੀ ਪੰਜਾਬ ਨੂੰ ਮਾਰ ਹੈ ਉਨੀ ਕਿਸੇ ਏਰੀ ਮੰਨ ਲੈ ਵੀ ਮਾਰ ਨਹੀਂ ਹੈਗੀ ਨਾ ਹਰਿਆਣੇ 'ਚ ਮਾਰ ਹੈ ਇੰਨੀ ਬਿਲਕੁਲ ਪੰਜਾਬ ਦੇ ਵਿੱਚ ਮਾਰ ਹੈ ਜੋ ਸਰਕਾਰਾਂ ਦਾ ਉਦੋਂ ਦਾ ਆਂਦੇ ਨੇ ਦਿਓ ਸਾਨੂੰ ਪਾਣੀ ਜਦੋਂ ਡੋਬਾ ਹੁੰਦਾ ਉਦੋਂ ਤੁਸੀਂ ਚੱਲੋ ਪੰਜਾਬ ਚੱਲੇ ਮੇਰਾ ਪਿੰਡ ਸਾਰਾ ਸਾਬਤ ਖੜਾ ਹੈ ਜੀ ਇੱਥੇ ਇਹੀ ਪਿੰਡ ਜੇ ਪਹਿਲਾਂ 1-2 ਦਿਨ ਪਹਿਲਾਂ ਜਾ ਕੇ ਨਾਲੀ ਵਾਲੇ ਬੰਨੇ ਤੇ ਪਹੁੰਚਿਆ ਹੁੰਦਾ ਤਾਂ ਇੱਥੋਂ ਤੱਕ ਨੌਬਤ ਨਹੀਂ ਸੀ ਆਉਂਦੀ ਜੀ ਪ੍ਰਸ਼ਾਸਨ ਨਹੀਂ MLA ਸਾਹਿਬ ਆਏ ਨੇ ਖੁਦ ਆਏ ਨੇ MLA ਸਾਹਿਬ ਆ ਜਾਓ ਜੀ ਗੁਰਪ੍ਰੀਤ ਸਿੰਘ ਬਣਾਵਾਲੀ ਆਏ ਨੇ ਪਹਿਲਾਂ ਸਵਾਗਤ ਆ ਜੀ ਤੁਹਾਡਾ ਹਾਂਜੀ ਬਰੇਤੀ ਬੜੀ ਮਹਿੰਗੀ ਹੋਈ ਆ ਤੁਸੀਂ ਬਰੇਤੀ ਦੇ ਟਿੱਪਰ ਲਹਾਉਣੇ ਸ਼ੁਰੂ ਕਰਤੇ ਆ ਅਸੀਂ ਤੁਹਾਡੇ ਨਾਲ ਸ਼ੁਰੂਆਤੀ ਇੱਥੋਂ ਕਰ ਲੈਂਦੇ ਆ ਕਿੰਨਾ ਕੁ ਇਲਾਕੇ ਦਾ ਦੌਰਾ ਕਰਕੇ ਉਹ ਨੁਕਸਾਨ ਕਿੰਨਾ ਕੁ ਹੋਇਆ ਦੇਖੋ ਰਾਤ ਇਹ ਬੰਨ ਬ੍ਰੇਕ ਹੋਇਆਗਾ ਇਹਨੂੰ ਅਸੀਂ ਇੱਥੋਂ ਬੰਨਿਆਗਾ ਪਿੱਛੋਂ ਹਜੇ ਤਾਈਂ ਜਿੱਥੋਂ ਤਾਈਂ ਐਂਟ ਲਾ ਕੇ ਭਗਵਾਨਪੁਰ ਹੀਂਗਣੇ ਤੋਂ ਡੁੰਬ ਤੋਂ ਲੈ ਕੇ ਹਜੇ ਤਾਈਂ ਅਸੀਂ ਸੇਫ ਹਾਂ ਪਰ ਸਮੱਸਿਆ ਇਹ ਆ ਕਿ ਜਿਹੜਾ ਪਾਣੀ ਉਤਰਨ ਦਾ ਨਾਂ ਨਹੀਂ ਲੈ ਰਿਹਾ ਕੱਲ ਨਾਲੋਂ ਪਾਣੀ ਅੱਜ ਫੇਰ 4 ਇੰਚ ਅੱਗੇ ਉੱਪਰ ਗਿਆਗਾ ਜਿਹੜਾ ਇਹਦਾ 22 ਫੁੱਟ ਡੇਂਜਰ ਜ਼ੋਨ ਹੈਗਾ ਪਰ 22 ਦੀ ਬਜਾਏ ਪਾਣੀ ਹੁਣ 25 ਤੇ ਚੱਲ ਰਿਹਾਗਾ ਤੇ ਅੱਗੇ 21 ਤੇ ਬਰੀਚ ਹੁੰਦੀ ਤੇ 4 ਫੁੱਟ ਉੱਪਰ ਚੱਲ ਰਿਹਾਗਾ ਤਾਂ ਸਾਡੀ ਕੋਸ਼ਿਸ਼ ਸਾਰੇ ਨਗਰ ਨੂੰ ਲੱਗੇ ਪਏ ਆ ਪਿੰਡ ਵਾਸੀ ਰਾਤ ਦੇ ਵੀ ਅਸੀਂ ਇੱਥੇ ਆ ਤਾਂ ਹੁਣ ਅਸੀਂ ਜੇ ਇੱਥੋਂ ਮਿੱਟੀ ਨਹੀਂ ਮਿਲਦੀ ਅਸੀਂ ਟਿੱਪਰ ਤੱਕ ਮੰਗਾ ਲਿਆ ਕਿ ਕਿਸੇ ਨਾ ਤਰੀਕੇ ਨਾਲ ਪਿੰਡਾਂ ਨੂੰ ਬਚਣੋਂ ਡੁੱਬਣੋਂ ਬਚਾਇਆ ਜਾਵੇ ਹਰ ਸੰਭਵ ਰਾਤ ਦੇ ਇਹਨਾਂ ਨੂੰ ਪੁੱਛ ਲਓ ਪ੍ਰਸ਼ਾਸਨ ਵੱਲੋਂ ਅਸੀਂ ਲੱਗੇ ਪਏ ਆਂਗੇ ਇੱਥੋਂ ਹੀ ਨਹੀਂਗਾ ਸਾਰੇ ਤੇ 1-1 ਫੁੱਟ ਬੰਨ ਜਿਹੜਾ ਹੈਗਾ ਰੋਜ਼ ਅਸੀਂ ਉੱਚਾ ਚੱਕਦੇ ਤੇ ਪਾਣੀ ਉੱਪਰ ਵੱਧ ਰਿਹਾ ਪਰ ਗੁਰੂ ਦੀ ਕਿਰਪਾ ਨਾਲ ਜਿਹੜੀ ਆਹ ਬਰੀਚ ਹੋਈ ਹੈਗੀ ਜਿਹੜੀ ਇਹ ਵੀ ਹਰਿਆਣੇ ਦਾ ਇੱਥੇ ਇੱਕ ਪਾਰਟ ਹੈਗਾ ਉਹ ਉੱਥੋਂ ਪਾੜ ਪਿਆਗਾ ਉਹ ਪਾੜ ਪੈਣ ਕਰਕੇ ਸਾਨੂੰ ਇਹ ਦਿੱਕਤ ਦਾ ਸਾਹਮਣਾ ਕਰਨਾ ਪਿਆ ਅਰਦਾਸ ਕਰਦੇ ਦੇਖੋ ਕੁਦਰਤ ਦਾ ਕਹਿਰ ਆ ਪਰ ਸਾਡੇ ਵੱਲੋਂ ਹਰ ਕੋਸ਼ਿਸ਼ ਜਾਰੀ ਹੈ MLA ਸਾਹਿਬ ਇਹ ਵੀ ਸਵਾਲ ਖੜੇ ਹੁੰਦੇ ਨੇ ਤੁਹਾਡੀ ਸਰਕਾਰ ਆ 92 ਵਿਧਾਇਕੋਂ ਬਹੁਤ ਸੰਮਤੀ ਦੇ ਨਾਲ ਤੁਹਾਡੀ ਸਰਕਾਰ ਬਣੀ ਆ ਸਵਾਲ ਇਹ ਖੜੇ ਹੁੰਦੇ ਨੇ ਕਿ ਕਹਿੰਦੇ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ ਜਦੋਂ ਸੋਕਾ ਪੈਂਦਾ ਉਦੋਂ ਪੰਜਾਬ ਚੱਲਦਾ ਉਦੋਂ ਦੂਜੀਆਂ ਸਟੇਟਾਂ ਨੂੰ ਪਾਣੀ ਚਾਹੀਦਾ ਹੁੰਦਾ
ਜਦੋਂ ਹੜ੍ਹਾਂ ਦੀ ਮਾਰ ਪੈਂਦੀ ਆ ਉਦੋਂ ਦੂਜੀਆਂ ਸਟੇਟਾਂ ਵਾਸਤੇ ਨਹਿਰਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਜਾਂਦੀਆਂ। ਇਹ ਸਵਾਲ ਖੜੇ ਹੁੰਦੇ ਨੇ। ਤੁਹਾਡੀ ਸਰਕਾਰ ਆ ਇਸ ਵਾਰ ਕਾਫੀ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਦੂਸਰੇ ਲੋਕ ਨੇ ਉਹਨਾਂ ਨੇ ਵੀਡੀਓ ਪਾਈਆਂ ਨੇ, ਕਹਿੰਦੇ ਆ ਦੇਖੋ, ਕਹਿੰਦੇ ਆ ਨਹਿਰਾਂ ਸੁੱਕੀਆਂ ਪਈਆਂ, ਰਾਜਸਥਾਨ ਫੀਡਰ ਤੇ ਰਾਜਸਥਾਨ ਕਨਾਲ। ਦੇਖੋ ਹਰ ਇੱਕ ਬੰਦਾ ਇੰਜੀਨੀਅਰ ਬਣ ਜਾਂਦਾ, ਜਿਹੜੀ ਇਹ 'ਚ ਸਿਲਟ ਆ ਰਹੀ ਆ, ਤੁਹਾਨੂੰ ਪਤਾ ਜਿਹੜਾ ਪਾਣੀ ਆ ਇਹ ਸਿਲਟ ਵਾਲਾ, ਤੇ ਕਿਸੇ ਵੀ ਨਹਿਰ 'ਚ ਚਾਹੇ ਪੰਜਾਬ ਦੀ ਛੱਡੋਗੇ, ਜੇ ਸਿਲਟ ਭਰ ਗਈ ਤਾਂ ਉਸ ਤੋਂ ਬਾਅਦ ਸਾਰੀਆਂ ਨਹਿਰਾਂ ਦੀ ਸਫਾਈ ਕਰਨੇ ਤਾਂ 2 ਸਾਲ ਲੱਗ ਜਾਣਗੇ। ਕੌਣ ਕਰੂਗਾ ਇਹਨੂੰ ਸਫਾਈ ਨੂੰ? ਸਿਲਟ ਕਰਕੇ ਨਹਿਰਾਂ ਬੰਦ ਕੀਤੀਆਂ ਹੋਈਆਂ, ਇਹਨੂੰ ਆਪਦੇ ਘਰੇ ਬੈਠ ਕੇ ਵਿਚਾਰਧਾਰਾ ਦੇਣ ਵਾਲੇ ਤਾਂ ਬਹੁਤ ਲੋਕ ਨੇ, ਜਿਹੜੇ ਪਰ ਇੰਜੀਨੀਅਰ ਨੇ। ਸਾਡੇ ਕ੍ਰਿਸ਼ਨ ਕੁਮਾਰ ਜੀ ਆ, ਪੰਜਾਬ ਦੇ ਮੰਨੇ ਹੋਏ ਇਮਾਨਦਾਰ ਸੈਕਟਰੀ ਆ ਜਿਹੜੇ ਜਲ ਸਰੋਤ ਵਿਭਾਗ ਦੇ, ਉਹ ਕੋਈ ਛੋਟੇ ਮੋਟੇ ਤਾਂ ਨਹੀਂ। ਉਹਨੂੰ ਸਾਰੇ ਇਹ ਬੁੱਧੀਜੀਵੀ ਉਹਨਾਂ ਨੂੰ ਕਹਿੰਦੇ ਆ ਕਿ ਇਮਾਨਦਾਰ ਨੇ। ਹਰ ਗੱਲ ਨੂੰ ਸਰਕਾਰ ਤੇ ਨਾ ਸੁੱਟੋ, ਲੋਕਾਂ ਨੂੰ ਪੁੱਛੋ। ਅਸੀਂ ਤਾਂ ਹੁਣ ਆਏ ਆ, ਤੇ ਜਿਹੜੇ ਸਾਡੇ ਤੇ ਸਵਾਲ ਠਾ ਰਹੇ ਹੈਗੇ, ਕਦੇ ਜਾ ਕੇ ਰਾਜ ਸਭਾ 'ਚ ਰਹੇ ਆ, ਉੱਥੇ ਲੋਕ ਸਭਾ 'ਚ ਰਹੇ ਆ, 14 ਸਾਲ MP ਰਹੇ ਆ, ਕਦੇ ਘੱਗਰ ਬਾਰੇ ਗੱਲ ਕੀਤੀ ਹੈ? ਮੈਂ ਘੱਗਰ ਦੀ ਆਵਾਜ਼ ਠਾ ਕੇ ਘੱਗਰ ਦੀ ਕਮੇਟੀ ਬਣਾਈ। ਮੈਂ ਬਾਕੀ ਕਹਿਣਾ ਕਿ ਅਸੀਂ 10 ਮਹੀਨੇ ਦੇ ਕੈਮੀਕਲ ਵਾਲੇ ਪਾਣੀ ਨਾਲ ਮਰਦੇ ਆ, 2 ਮਹੀਨੇ ਅਸੀਂ ਪਾਣੀ ਦੇ ਸੋਕੇ ਨਾਲ ਮਰਦੇ ਆ। ਪਰ ਜ਼ਿੰਮੇਵਾਰੀ ਅੱਜ ਸਾਡੇ ਤੇ ਸੁੱਟਣ ਦੀ ਬਜਾਏ ਅਸੀਂ ਤਾਂ ਜਿਹੜੇ ਯਤਨ ਕਰੀ ਜਾਂਦੇ ਆ, ਇਹਨਾਂ ਨੂੰ ਪੁੱਛ ਲਓ 30 ਸਾਲ ਇਹ ਪਾਣੀ ਨਹੀਂ ਆਇਆ, 30 ਸਾਲ ਬਾਅਦ ਆਇਆ, ਪਰ ਹਜੇ ਵੀ ਅਸੀਂ 25 ਫੁੱਟ ਤੇ ਚੱਲਣ ਤੋਂ ਬ੍ਰੇਕ ਨਹੀਂ ਹੋਣ ਦਿੱਤਾ। ਪਰ ਜਿਹੜੇ ਨੇ ਆਪਣੇ ਨੇ, ਜਿਹਦੇ ਸਵਾਲ ਆ, ਲੋਕਤੰਤਰ ਹਰੇਕ ਨੂੰ ਆਪਦੀ ਗੱਲ ਕਹਿਣ ਦਾ ਹੱਕ ਆ, ਪਰ ਟੈਕਨੀਕਲੀ ਉਹਦਾ ਕੀ ਪੁਆਇੰਟ ਆ ਉਹ ਜਾ ਕੇ ਮੈਂ ਕਹਿੰਦਾ ਇੱਕ ਪਾਸੇ ਅਸੀਂ ਕਹਿੰਦੇ ਕ੍ਰਿਸ਼ਨ ਕੁਮਾਰ ਜੀ ਇਮਾਨਦਾਰ ਅਫਸਰ ਆ, ਸਾਰੇ ਕਹਿੰਦੇ ਆ, ਤੇ ਟੈਕਨੀਕਲੀ ਉਹਨਾਂ ਨੇ ਸੋਚਣਾਗਾ ਜੇ ਅਸੀਂ ਨਹਿਰਾਂ 'ਚ ਸਿਲਟ ਭਰਤੀ, ਪਾਣੀ ਰੁਕ ਗਿਆ ਤੇ ਫਿਰ ਸਾਨੂੰ ਪੀਣ ਵਾਲਾ ਪਾਣੀ ਵੀ ਚਾਹੀਦਾ ਹੋਊ, ਫਸਲਾਂ ਨੂੰ ਵੀ ਪਾਣੀ ਚਾਹੀਦਾ ਹੋਊ, ਤੇ ਉਹ ਨਹਿਰਾਂ 'ਤੇ ਸਿਲਟ ਕੱਢਣ ਤੇ ਕਿੰਨਾ ਟਾਈਮ ਲੱਗੂਗਾ ਤੁਸੀਂ ਦੇਖ ਲਓ। MLA ਸਾਹਿਬ ਤੁਸੀਂ ਕਿਹਾ ਕਿ ਸਿਲਟ ਕੱਢਣ ਤੇ ਬਹੁਤ ਟਾਈਮ ਲੱਗੂਗਾ, ਪਰ ਜਦੋਂ ਮੁੱਖ ਮੰਤਰੀ ਸਾਹਿਬ ਰਾਜਸਥਾਨ 'ਚ ਜਾਂਦੇ ਨੇ ਉਦੋਂ ਕਹਿੰਦੇ ਨੇ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਰਾਜਸਥਾਨ ਦੇ ਵਿੱਚ ਜਦੋਂ ਸਪੀਚ ਹੁੰਦੀ ਆ ਉਦੋਂ ਕਹਿੰਦੇ ਨੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ, ਤੇ ਅਸੀਂ ਕਹਿੰਦੇ ਆ ਵੀ ਜੇ ਰੁਪਈਆਂ ਲਾ ਮੁਤਾਬਕ ਹੱਕ ਸਾਡਾ ਗਾ। ਟੇਲਾਂ ਤੱਕ ਪਾਣੀ ਰਾਜਸਥਾਨ ਨੂੰ ਗਲਤ ਨਾ ਗੱਲ ਕਰੋ, ਟੇਲਾਂ ਤੱਕ ਪਾਣੀ ਰਾਜਸਥਾਨ ਨਹੀਂ ਪਹੁੰਚਾਇਆ, ਟੇਲਾਂ ਤੱਕ ਪਾਣੀ ਇੱਥੇ ਪਹੁੰਚਾਇਆ। ਇਹਨੂੰ ਗੱਲ ਨੂੰ ਗੋਲ ਮੋਲ ਨਾ ਕਰੋ, ਲੋਕਾਂ ਤੋਂ ਪੁੱਛ ਲਓ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਹਾਂ ਤੁਸੀਂ ਦੱਸ ਦਿਓ, ਇਹਨਾਂ 'ਚ ਤੁਹਾਨੂੰ ਗੱਲ ਰਿੜਕੇ ਜੋ ਕੁਛ ਉੱਥੇ ਹੋਣਾ ਨਹੀਂਗਾ, ਆਪਦੀ ਗੱਲ ਨਾ ਕਰੋ। ਇਹ ਵੀ ਤੁਹਾਡੇ ਤੇ ਵੀ ਗੱਲ, ਮੇਰੀ ਗੱਲ, ਮੇਰੀ ਇੱਕ ਮਿੰਟ, ਲੋਕਾਂ ਤੋਂ ਜਵਾਬ ਲੈ ਰਹੇ ਆ ਸਵੇਰ ਤੋਂ। ਦੇਖੋ MLA ਸਾਹਿਬ, ਦੇਖੋ ਮੇਰੀ ਗੱਲ ਸੁਣੋ, ਅਸੀਂ ਚੱਲੇ ਹੋਏ ਆ। ਇੱਕ ਮਿੰਟ ਜੀ, ਤੁਸੀਂ MLA ਨਾਲ ਗੱਲ ਕਰ ਲੈਣ ਦਿਓ ਸਾਨੂੰ। MLA ਸਾਹਿਬ ਇੱਕ ਗੱਲ ਹੋਰ ਕਰਨੀ ਸੀ ਤੁਹਾਡੇ ਨਾਲ, ਵੈਸੇ ਤੁਸੀਂ ਜਾ ਰਹੇ ਹੋ, ਉਹ ਤੁਹਾਡੀ ਇੱਛਾ ਹੈਗੀ, ਪਰ ਅਸੀਂ ਗੱਲ ਆ ਜਿਹੜੀ ਉਹ ਕਰਨੀ ਸੀਗੀ, ਕਿਉਂਕਿ ਸਰਕਾਰ ਦੇ ਉੱਪਰ ਇਹ ਸਵਾਲ ਬੜੇ ਖੜੇ ਹੁੰਦੇ ਨੇ ਬਾਈ, ਕਹਿੰਦੇ ਕਿ ਫੋਟੋ ਕਰਾਉਣ ਆ ਜਾਂਦੇ ਨੇ, ਇਹ ਸਵਾਲ ਖੜੇ ਹੁੰਦੇ ਨੇ। ਕੀ ਪਤਾ ਭਰਾਵਾ, ਸਾਨੂੰ ਤਾਂ ਇਹ ਜਿਹੀਆਂ ਗੱਲਾਂ ਨਹੀਂ ਕਰਦੇ। ਹੁਣ ਅਸੀਂ ਤਾਂ ਪਿੰਡ ਝੰਡਾ ਕਲਾਂ ਤੋਂ ਆਏ ਆ, ਇੱਥੇ ਦੇਖਣ ਵੀ ਕੀ ਹਾਲਾਤ ਏ, ਬੰਨਿਆਂ ਦੇ ਕਈਆਂ ਨਾਲ ਅੱਗੇ ਬਣਾਉਂਦੇ ਫਿਰੇ ਆ। ਹੁਣ ਵੀ ਆਨੇ ਆ ਵੀ ਜੇ ਗੱਲ ਹੈਗੀ ਸਾਨੂੰ ਤਾਂ ਵਰਤ ਲਓ, ਜਿੱਥੇ ਕੰਮ ਦੀ ਲੋੜ ਹੈ ਅਸੀਂ ਤਿਆਰ ਬੈਠੇ ਆ, ਤੇ ਠੀਕ ਹੈ। ਆਈ ਸਾਡਾ ਤਾਂ ਵੀ ਮਹਾਰਾਜ ਕਰੇ ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਲਵੇ ਪਾਣੀ, ਤੇ ਕੋਈ ਹੋਵੇ। ਇਹਨਾਂ ਸਰਕਾਰਾਂ ਨੇ ਤਾਂ ਇੱਕ ਦੂਜੇ ਤੇ ਦੋਸ਼ ਲਾਈ ਜਾਣੇ ਨੇ, ਅਸੀਂ ਤਾਂ ਇਹ ਕਹਿੰਦੇ ਆ। ਅਸੀਂ ਗੱਲ ਕਰਾਂਗੇ ਉਹ ਬੰਦਿਆਂ ਦੇ ਨਾਲ ਜਿਹੜੇ MLA ਸਾਹਿਬ ਚਲੇ ਗਏ। ਹੁਣ ਤੁਸੀਂ ਸਾਨੂੰ ਪੂਰੀ ਦੱਸ ਦਿਓ ਗੱਲ। MLA ਸਾਹਿਬ ਚਲੇ ਗਏ, ਤੁਸੀਂ ਵਿੱਚੋਂ ਬੋਲੇ ਹੋ, ਤੁਸੀਂ ਹੁਣ ਸਾਨੂੰ ਪੂਰੀ ਗੱਲ ਦੱਸ ਦਿਓ। ਇਹਨਾਂ ਬਾਰੇ ਦੱਸ ਦਿਓ। ਇਹਨਾਂ ਬਾਰੇ ਦੱਸਾਂਗੇ, ਅਸੀਂ MLA ਸਾਹਿਬ ਨਾਲ ਗੱਲ ਕਰ ਰਹੇ ਸੀ, ਤੁਹਾਡੇ ਲਈ ਅਸੀਂ ਆਏ ਆ। ਦੇਖਿਆ ਇੱਕ ਮਿੰਟ ਨਹੀਂ, ਮੇਰੀ ਸੁਣੋ ਗੱਲ ਪਹਿਲਾਂ। ਜਿੰਨੀ ਕੋਈ ਵੀ ਟੈਲ ਹੈ, ਜਿੰਨਾ ਟੈਲ ਦਾ ਪਾਣੀ ਹੈ ਸਾਰਾ ਆਮ ਆਦਮੀ ਪਾਰਟੀ ਸਰਕਾਰ 'ਚ ਆਇਆ। MLA ਗੁਰਪ੍ਰੀਤ ਸਿੰਘ ਬਣਾਲੀ ਨੇ ਇਹਨਾਂ ਨੇ ਪਾਣੀ ਭੇਜਿਆ, ਕਾਲੀਆਂ ਨੇ ਕਾਂਗਰਸ, ਮੈਂ ਵੀ ਖੁਦ ਕਾਲੀ ਰਿਹਾ, ਪਹਿਲਾਂ ਮੈਂ ਕੱਟੜ ਕਾਲੀ ਸੀ, ਠੀਕ ਹੈ ਜੀ। ਹਰ ਇੱਕ ਬੰਦਾ ਹੁਣ ਆਪਦੀ ਮੰਨ ਲਓ ਵੀ ਪਾਰਟੀ ਨੂੰ ਛੱਡ ਕੇ। ਮੇਰਾ ਸਵਾਲ ਨਹੀਂ ਤੁਸੀਂ ਸਮਝੇ, ਮੈਂ ਇਹ ਸਵਾਲ ਕਰਿਆ ਸੀ MLA ਸਾਹਿਬ ਚਲੇ ਗਏ ਨੇ, ਚਲੋ ਪਤਾ ਨਹੀਂ ਕਿਉਂ ਭੱਜ ਗਏ ਨੇ, ਸਾਡੇ ਸਵਾਲਾਂ ਤੋਂ ਭੱਜ ਗਏ ਨੇ ਜਾਂ ਅਸੀਂ ਅੱਗੇ ਵਧਣਾ ਸੀ, ਠੀਕ ਆ। ਮੈਂ ਇੱਕ ਮਿੰਟ ਬਾਈ, ਤੁਹਾਡੀ ਗੱਲ ਦੇ ਵਿੱਚ ਡੱਕਾ ਤੰਤ ਨਹੀਂ ਹੁੰਦਾ, ਮੈਂ ਤੁਹਾਨੂੰ ਕਹਾਂ ਤਾਂ ਠੀਕ ਆ ਨਾ। ਇਹਨਾਂ ਵੱਲੋਂ ਕੈਮਰਾ ਘੁਮਾ ਦੇ, ਇਹਨਾਂ ਦੀ ਗੱਲ ਦੇ ਵਿੱਚ ਡੱਕਾ ਤੰਤ ਨਹੀਂ ਹੁੰਦਾ, ਕਿਉਂਕਿ ਵਿੱਚ ਆ ਕੇ ਆਦਾ ਘੋੜਾ ਦੱਬਣਾ ਸ਼ੁਰੂ ਕਰ ਦਿੰਦੇ ਨੇ। ਬਾਈ ਤੁਹਾਡਾ ਏਰੀਆ ਡੁੱਬ ਰਿਹਾ ਜੀ, ਕੀ ਤੁਹਾਨੂੰ ਅੱਜ ਪਾਰਟੀ ਬਾਜੀ ਪਿਆਰੀ ਆ ਜਾਂ ਏਰੀਆ ਪਿਆਰਾ, ਇਹ ਦੱਸ ਦਿਓ। ਏਰੀਆ ਪਿਆਰਾ ਜੀ ਸਾਡੇ ਲਈ। MLA ਸਾਹਿਬ ਕੈਮਰਾਮੈਨ ਇੱਧਰ ਦਿਖਾਵੇ, ਟਿੱਪਰ ਬਠਿੰਡੇ ਤੋਂ ਆ ਰਹੇ ਨੇ ਸਾਡੇ ਕੋਲੇ। ਉਹਦਾ ਜ਼ਿੰਮੇਵਾਰੀ ਬਣਦੀ ਆ, ਮੇਰੀ ਗੱਲ ਸੁਣੋ, ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ।
ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਐਮਐਲਏ ਸਾਹਿਬ ਸਰਕਾਰ ਸਾਡਾ ਏਰੀਆ ਬਚਾਉਂਦੀ ਹਰ ਯਤਨ ਦੇ ਨਾਲ ਸਾਡੇ ਨਾਲ ਮੋਢਾ ਲਾ ਕੇ ਮੋਢਾ ਖੜੀ ਹੋਈ ਆ। ਪ੍ਰਸ਼ਾਸਨ ਸਾਡੇ ਨਾਲ ਪਹਿਲੇ ਦਿਨ ਤੋਂ ਤੁਰਿਆ। ਐਨਡੀਆਰਐਫ ਟੀਮਾਂ ਸਾਡੇ ਲਈ ਮੰਗਾ ਲੀਆਂ ਨੇ। ਸਾਡੇ ਲਈ ਤੁਸੀਂ ਗੱਲ ਕਰਦੇ ਹੋ ਸਵਾਲ ਸੋਕੇ ਦੀ, ਅਸੀਂ 25 ਸਾਲ ਜਨਰੇਟਰ ਚਲਾ ਕੇ ਆਪਦੀ ਨਰਮੇ ਦੀ ਫਸਲ ਭਰਦੇ ਆਏ ਆ। ਪੁੱਛ ਰਿਹਾ ਬਾਈ ਤੁਸੀਂ ਸਵਾਲ ਕੀਤਾ, ਮੈਂ ਉਹੀ ਪੁੱਛ ਰਿਹਾ ਵੀ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ, ਜਦੋਂ ਪੰਜਾਬ ਸੋਕੇ ਦੇ ਜਦੋਂ ਪੰਜਾਬ ਸੋਕੇ ਦੇ ਨਾਲ ਮਰਦਾ ਉਦੋਂ ਪੰਜਾਬ ਦੇ ਵਿੱਚ ਪਾਣੀ ਕਿਉਂ ਨਹੀਂ ਆਉਂਦਾ? ਇਹ ਪੰਜਾਬ ਸਰਕਾਰ ਦਾ ਪਾਣੀ ਨਹੀਂ ਹੈ, ਇਹ ਕੋਈ ਐਮਐਲਏ ਦਾ ਪਾਣੀ ਨਹੀਂ ਹੈ, ਇਹ ਹਿਮਾਚਲ ਤੋਂ ਪਾਣੀ ਆਇਆ ਹੋਇਆ। ਇਹ ਪੌਂਗ ਡੈਮ ਪਹਿਲਾਂ ਕਿਉਂ ਨਹੀਂ ਖੋਲ੍ਹੇ ਗਏ? ਇੱਕ ਮਹੀਨਾ ਪਹਿਲਾਂ ਪਾਣੀ ਖੋਲਦੇ, ਇਹ ਪਾਣੀ ਆਰਾਮਦਾਈ ਨਾਲ ਅੱਗੇ ਰਾਜਸਥਾਨ ਜਾਣਾ ਸੀ। ਉਹੀ ਗੱਲ ਤਾਂ ਅਸੀਂ ਪੁੱਛ ਰਹੇ ਹਾਂ। ਖੋਲਣ ਲਈ ਇਹ ਦਿੱਲੀ ਪਾਣੀ ਭੇਜਿਆ ਜਾ ਰਿਹਾ। ਪੰਜਾਬ ਸਰਕਾਰ ਨੂੰ ਬਦਨਾਮ ਕਰਨ ਲਈ ਯਤਨ ਕੀਤੇ ਜਾ ਰਹੇ ਨੇ। ਇਹ ਜੇ ਤੁਸੀਂ ਗੱਲ ਕਰੋ ਟੈਲਾਂ ਦੇ ਪਾਣੀ 25 ਸਾਲ ਜਨਰੇਟਰ ਲਾ ਕੇ ਫਸਲ ਨਰਮੇ ਦੀ ਭਰਦੇ ਆਏ ਆ। ਪਹਿਲੀ ਵਾਰ ਇਹ ਹੋਇਆ ਕਿ ਪੰਜਾਬ ਸਰਕਾਰ ਦੀ ਬਦੌਲਤ ਸਾਡਾ ਪਾਣੀ ਬਿਲਕੁਲ ਆਮ ਪਹੁੰਚਿਆ। ਉਹੀ ਗੱਲ ਅਸੀਂ ਪੁੱਛ ਰਹੇ ਹਾਂ ਕਿ ਰਿਪੇਰੀਆਂ ਲਾ ਦੀ ਗੱਲ ਆ ਜਿਹੜੀ ਉਦੋਂ ਕਿਉਂ ਨਹੀਂ ਹੁੰਦੀ ਜਦੋਂ ਪੰਜਾਬ ਦੇ ਵਿੱਚ ਸੋਕਾ ਪੈਂਦਾ? ਰਿਪੇਰੀਆਂ ਲਾ ਦੀ ਗੱਲ ਉਦੋਂ ਕਿਉਂ ਨਹੀਂ ਹੁੰਦੀ ਜਦੋਂ ਪੰਜਾਬ ਹੜ੍ਹਾਂ ਦੀ ਮਾਰ ਚੱਲਦਾ? ਉਦੋਂ ਕਿਉਂ ਨਹੀਂ ਰਿਪੇਰੀਆਂ ਲਾ ਦੀ ਗੱਲ ਹੁੰਦੀ? ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਤੁਸੀਂ ਐਮਐਲਏ ਸਾਹਿਬ ਨੇ ਅਸੀਂ ਜਵਾਬ ਲੈਣੇ ਸੀ, ਤੁਸੀਂ ਵਿੱਚ ਬੋਲਣ ਲੱਗ ਗਏ। ਐਮਐਲਏ ਸਾਹਿਬ ਨੇ ਅਸੀਂ ਪੁੱਛਣਾ ਸੀ ਕਿ ਭਾਈ ਤੁਸੀਂ ਰਾਜਸਥਾਨ ਦੇ ਵਿੱਚ ਕਹਿ ਕੇ ਆਓ ਕਿ ਅਸੀਂ ਰਾਜਸਥਾਨ ਦੀਆਂ ਟੇਲਾਂ ਤੱਕ ਪਾਣੀ ਪਹੁੰਚਦਾ ਕਰਤਾ। ਮੁੱਖ ਮੰਤਰੀ ਸਾਹਿਬ ਦੀ ਔਨ ਰਿਕਾਰਡਿੰਗ ਆ, ਅਸੀਂ ਉਹ ਪੁੱਛ ਕੇ ਆਏ ਆ। ਅਸੀਂ ਉਹ ਪੁੱਛਣਾ ਸੀ ਵੀ ਭਾਈ ਅੱਜ ਪੰਜਾਬ ਆ ਜਿਹੜਾ ਹੜ੍ਹਾਂ ਨਾਲ ਮਰ ਰਿਹਾ, ਰਾਜਸਥਾਨ ਦੇਖੋ ਜੀ ਪਾਣੀ ਰਾਜਸਥਾਨ ਫੀਡਰ ਰਾਜਸਥਾਨ ਕਨਾਲ ਨਹਿਰਾਂ ਸੁੱਕੀਆਂ ਪਈਆਂ ਨੇ ਜਿਹਦੇ 'ਚ ਪੂਰਾ 18,000 ਕਿਊਸਕ ਪਾਣੀ ਜਿਹੜਾ ਪੂਰਾ ਸਤਲੁਜ ਦਰਿਆ ਲੈ ਜਾਂਦੀਆਂ ਉਹ ਰੋੜ ਕੇ। ਅਸੀਂ ਉਹੀ ਗੱਲ ਪੁੱਛਣੀ ਆ। ਸੀਐਮ ਸਾਹਿਬ ਦਾਵਾ ਕਰਦੇ ਆ ਸੀਐਮ ਸਾਹਿਬ ਜੀ ਜੋ ਐਸਵਾਈਐਲ ਦਾ ਪਾਣੀ ਅਸੀਂ ਲੈਣਾ ਹੈ। ਇਹ ਹਰਿਆਣਾ ਸਰਕਾਰ ਹਮੇਸ਼ਾ ਦਾਵਾ ਕਰਦੀ ਆਈ ਆ, 25 ਸਾਲਾਂ ਤੋਂ ਦਾਵਾ ਕਰਦੀ ਆ ਰਹੀ ਅਸੀਂ ਐਸਵਾਈਐਲ ਦਾ ਪਾਣੀ ਲੈ ਕੇ। ਹੁਣ ਕਿਉਂ ਨਹੀਂ ਹਰਿਆਣਾ ਸਰਕਾਰ ਅੱਗੇ ਆ ਰਹੀ? ਅੱਜ ਤੁਸੀਂ ਐਮਐਲਏ ਸਾਹਿਬ ਦੇ ਨਾਲ ਖੜੇ ਹੋ। ਇੱਕ ਮਿੰਟ, ਅੱਜ ਤੁਸੀਂ ਐਮਐਲਏ ਦੇ ਸਾਹਿਬ ਦੇ ਨਾਲ ਖੜੇ ਹੋ ਇੱਥੇ। ਕੱਲ ਨੂੰ ਜੇਕਰ ਪਾਣੀ ਪੰਜਾਬ ਦਾ ਲੁੱਟਿਆ ਜਾਂਦਾ ਫੇਰ ਕੀ ਕਰੋਗੇ? ਫੇਰ ਤੁਹਾਡਾ ਸਟੈਂਡ ਕੀ ਹੋਊਗਾ? ਪੰਜਾਬ ਦਾ ਪਾਣੀ ਹਰਿਆਣਾ ਸਰਕਾਰ ਜੇ ਸਾਹਮਣਾ ਚਾਹੁੰਦੀ ਹੈ ਪਾਣੀ ਹੁਣ ਸੰਭਾਲੇ। ਇਹ ਪਾਣੀ ਪੰਜਾਬ ਦਾ ਨਹੀਂ ਹੈ, ਇਹ ਪਾਣੀ ਹਿਮਾਚਲ ਦਾ ਹੈ। ਸਾਨੂੰ ਇਸ ਹੜ੍ਹ ਦੇ ਪਾਣੀ ਦੀ ਜ਼ਰੂਰਤ ਨਹੀਂ। ਸਾਨੂੰ ਜਿਹੜਾ ਹਿਮਾਚਲ ਕਹਿੰਦਾ ਸਾਨੂੰ 7% ਪਾਣੀ ਦਿਓ। ਪਾਣੀ ਹੁਣ ਲਵੇ, ਪਾਣੀ 7 ਦਾ 10 ਲਵੇ, ਆਲਾ ਪਾਣੀ ਲਵੇ ਸਾਡਾ ਆ ਰੱਖੇ ਪਾਣੀ। ਇਹ ਲਵੇ ਰਾਜਸਥਾਨ, ਇਹ ਲਵੇ ਪੀਐਮ ਮੋਦੀ ਐਸਵਾਈਐਲ ਦਾ ਪਾਣੀ। ਹੁਣ ਕਿਉਂ ਨਹੀਂ ਲੈ ਕੇ ਜਾਂਦੇ ਸਾਡਾ ਪਾਣੀ? ਇਹ ਸਾਨੂੰ ਡੋਬਣ ਦੀਆਂ ਨੀਤੀਆਂ ਨੇ। ਇਹ ਸੈਂਟਰ ਸਰਕਾਰ ਦੀਆਂ ਨੀਤੀਆਂ ਨਹੀਂ ਚੱਲਣਗੀਆਂ। ਸਾਡੀ ਪੰਜਾਬ ਸਰਕਾਰ ਸਾਡੇ ਨਾਲ ਮੋਢਾ ਲਾ ਕੇ ਮੋਢਾ ਯਤਨ ਕਰ ਰਹੀ ਹੈ। ਸੈਂਟਰ ਸਰਕਾਰ ਨੇ ਪਾਣੀ ਛੱਡਿਆ ਨਹੀਂ ਦੇਣਾ ਚਾਹੁੰਦੇ। ਇਹ ਸੈਂਟਰ ਸਰਕਾਰ ਦੀਆਂ ਸਾਰੀਆਂ ਦੇਣਾ ਭੜਕਾਊ ਹੋਊ ਵੀ ਕੀ? ਇਦੋਂ ਭੜਕਾਊ ਹੋਊ ਵੀ ਕੀ? ਜਦੋਂ ਐਮਐਲਏ ਸਾਹਿਬ ਨੂੰ ਸਵਾਲ ਕਰਨੇ ਸੀ ਉਦੋਂ ਵਿੱਚ ਬੋਲਣਾ ਸ਼ੁਰੂ ਕਰਤਾ। ਬਈ ਰਿਪੇਰੀਆਂ ਲਾ ਬਾਰੇ ਪਤਾ ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ? ਇਧਰ ਕੈਮਰਾ ਘੁਮਾ ਦੇ। ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ, ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਜਾਂ ਕਿਸੇ ਨੂੰ ਹੋਰ ਪਤਾ ਹੋਵੇ, ਇੱਧਰ ਵੀ ਘੁਮਾ ਦੇ ਕੈਮਰਾ। ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ ਕੀ ਆ, ਤਾਂ ਅੱਜ ਅਸੀਂ ਤਸਵੀਰ ਆ ਜਿਹੜੀ ਉਹ ਸਾਂਝੀ ਕਰ ਰਹੇ ਹਾਂ। ਇੱਥੇ ਖੜ ਕੇ ਤਸਵੀਰ ਸਾਂਝੀ ਕਰ ਰਹੇ ਹਾਂ। ਐਮਐਲਏ ਸਾਹਿਬ ਆਏ ਤਾਂ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਰਾਜਸਥਾਨ ਦੀਆਂ ਟੇਲਾਂ ਤੱਕ ਪਾਣੀ ਪਹੁੰਚਦਾ ਕਰਾਂਗੇ, ਤਾਂ ਉਸ ਤੋਂ ਬਾਅਦ ਉਹਨਾਂ ਦੇ ਇਹ ਬੰਦੇ ਬੋਲਣੇ ਸ਼ੁਰੂ ਹੋ ਗਏ ਕਿਉਂਕਿ ਜਵਾਬ ਨਹੀਂ ਸੀ ਕਿਸੇ ਕੋਲ ਕੋਈ। ਆ ਪੰਜਾਬ ਆ ਜਿਹੜਾ ਡੁੱਬ ਰਿਹਾ, ਅਸੀਂ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਹ ਪੰਜਾਬ ਡੁੱਬ ਰਿਹਾ, ਘੱਗਰ ਚੜ੍ਹ ਕੇ ਆ ਰਹੀ ਆ। ਹਰ ਥਾਂ ਤੇ ਫੋਟੋਆਂ ਕਰਾਈਆਂ ਜਾ ਰਹੀਆਂ ਨੇ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਪੰਜਾਬ ਦੀ ਗਰਾਊਂਡ ਲੈਵਲ ਤੋਂ ਦਿਖਾ ਰਹੇ ਹਾਂ। ਹਰਿਆਣੇ ਦੇ ਬਾਰਡਰ ਤੇ ਖੜੇ ਹਾਂ। ਬਾਈ ਤੁਸੀਂ ਡੁੱਬੇ ਸੀ, ਤੁਸੀਂ ਡੁੱਬ ਕੇ ਨਿਕਲੇ ਹੋ, ਬਾਹਰ ਆਏ ਹੋ, ਤੁਹਾਨੂੰ ਪਤਾ ਕੀ ਦਰਦ ਆ? ਦਰਦ ਦਾ ਜੀ ਆਪਦੇ ਪਿੰਡ ਨਾਲ ਦਰਦ ਹੀ ਏ। ਆਪਦੇ ਪਿੰਡ ਪਿੱਛੇ ਵੜੇ ਸਾਂ ਵਿੱਚ ਪੁੱਲ ਦੇ, ਆਪਦੇ ਪਿੰਡ ਪਿੱਛੇ ਆਪਦੇ ਭਰਾਵਾਂ ਪਿੱਛੇ ਵੜੇ ਸਾਂ। ਹੋਰ ਵੜਨਾ ਹੀ ਪੈਂਦਾ ਫਿਰ ਜਦੋਂ ਕੋਈ ਨਾ ਚਾਰੇ ਪਾਸੇ ਗੱਲ ਜਾਂਦੀ ਦਿਸੇ ਤਾਂ ਫਿਰ ਵੜਨਾ ਹੀ ਪੈਂਦਾ। ਰਾਤ ਵੀ ਬਈ ਬੰਦ ਕੀਤਾ ਪੁੱਲ, ਰਾਤ ਵੀ ਗੱਟੇ ਸੜਦੇ ਰਹੇ ਆ। ਬਸ ਇਦੋਂ ਅੱਗੇ ਕੋਈ ਆਪਾਂ ਤਾਂ ਜੀ ਵਾਲੀ ਜਾਣਕਾਰੀ ਨਹੀਂ ਹੈਗੀ ਗੀ, ਪਰ ਆਪਦੇ ਪਿੰਡ ਪਿੱਛੇ ਆਪਦੇ ਭਰਾਵਾਂ ਪਿੱਛੇ ਵੜਨਾ ਪਿਆ ਪੁੱਲ 'ਚ। ਤਾਂ ਇਹ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਸੇਵਾ ਕਰ ਰਹੇ ਹੋ ਜੀ? ਇਹ ਸੇਵਾ ਦੇ ਆਏ ਨੇ ਜੀ ਖੈਰਾ ਖੁਰ ਤੋਂ ਪਵਨ ਕੁਮਾਰ ਕੀ ਲੈ ਕੇ ਕੀ ਆਏ ਹੋ? ਇਹ ਜੂਸ ਹੀ ਗੰਨੇ ਦਾ ਜੀ। ਗੰਨੇ ਦਾ ਜੂਸ? ਹਾਂਜੀ। ਆ ਜਾ, ਤੂੰ ਲੈ ਕੇ ਆਇਆ? ਹਾਂਜੀ, ਮੁੰਡਾ ਹੀ। ਅੱਛਾ, ਇਹ ਮੁੰਡਾ ਲੈ ਕੇ ਆਇਆ। ਕਿਹੜਾ ਇਹ ਮੁੰਡਾ ਲੈ ਕੇ ਆਇਆ? ਇਹ ਸੇਵਾ ਕੀ ਸਾਡੀ? ਇਹ ਨੌਜਵਾਨ ਨੇ, ਇਹਨਾਂ ਨੂੰ ਕਿਸੇ ਸਰਕਾਰ ਤੋਂ ਕੋਈ ਪਬਲਿਸਿਟੀ ਨਹੀਂ ਚਾਹੀਦੀ। ਇਹ ਸਾਡੇ ਭਰਾ ਨੇ। ਇਹ ਇੱਥੇ ਹਰਿਆਣੇ ਦੇ ਬਾਰਡਰ ਤੇ ਪਿੰਡ ਆ ਤੇਰਾ? ਨਾ ਜੀ, ਪੰਜਾਬ 'ਚ ਹੀ ਹੈ। ਪੰਜਾਬ ਦੇ ਖੈਰਾ ਖੁਰਦ ਜੀ। ਖੈਰਾ ਖੁਰਦ, ਹਾਂਜੀ। ਆਲੂਪੁਰ ਦੇ ਨਾਲ ਉਹ ਬੰਨ ਉੱਥੇ ਵੀ ਟੁੱਟਣ ਵਾਲਾ ਯਾਰ। ਤੂੰ ਇੱਥੇ ਫਿਰਦਾ, ਇੱਥੇ ਸੇਵਾ ਕਰਦਾ ਫਿਰਦਾ। ਉਧਰ ਬੰਨ ਟੁੱਟਣ ਵਾਲਾ, ਕਹਿੰਦੇ ਪਿੰਡ ਡੁੱਬਣ ਕਰਾਂਗੇ ਜੀ। ਹੈ। ਸੇਵਾ ਕਰਦੇ ਆ ਜੀ ਆਪਾਂ। ਉਧਰ ਕਹਿੰਦੇ ਪਿੰਡ ਡੁੱਬਣ ਵਾਲਾ ਤੁਹਾਡਾ ਆਲੂਪੁਰ ਵਾਲੀ ਸਾਈਡ।
ਸਾਡਾ ਪਿੰਡ ਤਾਂ ਡੁੱਬਦਾ ਨਹੀਂ ਨਾ ਜੀ। ਡੁੱਬਦਾ ਨਹੀਂ ਨਾ ਜੀ, ਕਿਉਂ? ਉੱਚਾ ਬਹੁਤ ਹੈ ਜੀ। ਉੱਚਾ ਵਾ। ਹਾਂਜੀ ਹਾਂਜੀ, ਸਾਡਾ ਪਿੰਡ ਉੱਚਾ ਜੀ। ਤਾਂ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਅਸੀਂ ਹਰ ਇੱਕ ਦੇ ਨਾਲ ਗੱਲ ਕਰਨੀ ਚਾਹੁੰਦੇ ਆ, ਪਰ ਅਪੀਲ ਆ ਉਹਨਾਂ ਲੋਕਾਂ ਨੂੰ ਕਿ ਹਾੜਾ ਰੱਬ ਦਾ, ਕਿ ਕਿਸੇ ਦੀ ਸਪੋਰਟ ਤੇ ਨਾ ਖੜੋ, ਕਿਉਂਕਿ ਤੁਹਾਡੇ ਪਿੰਡ ਡੁੱਬ ਰਹੇ ਨੇ, ਅਸੀਂ ਤੁਹਾਡੇ ਨਾਲ ਹਮਦਰਦੀ ਲੈ ਕੇ ਪਹੁੰਚਦੇ ਆ, ਹਰ ਇੱਕ ਜਗ੍ਹਾ ਤੇ ਪਹੁੰਚਦੇ ਆ। ਨੌਜਵਾਨ ਲਗਾਤਾਰ ਮਿੱਟੀ ਦੀਆਂ ਟਰਾਲੀਆਂ ਲਿਜਾ ਰਹੇ ਨੇ, ਨੌਜਵਾਨਾਂ ਦੇ ਦਿਲ ਤੇ ਬਣੀ ਅੱਜ ਕਿ ਕੀ ਕੁਝ ਆ ਜਿਹੜਾ ਕਿ ਵਾਪਰਦਾ ਗਾ। ਕਿਉਂਕਿ ਨਾ ਬਈ ਤਮਾਕੂ ਨਾ ਪੀ ਯਾਰ। ਬਈ ਕੀ ਹਾਲ ਆ? ਵਧੀਆ ਵੀਰ ਜੀ। ਹੋਰ ਸੁਣਾ। ਰਾਇਲ ਐਨਫੀਲਡ ਤੇ ਫਿਰਦੇ ਹੋ ਕੀ ਇੱਧਰ ਮਤਲਬ ਦੇਖਣਾ ਆਇਓ, ਬੰਨ ਦੇਖਣਾ ਆਇਓ? ਵੀਰੇ ਸਾਡਾ ਪਿੰਡ ਹੈ। ਹਾਂ, ਪਿੰਡ ਡੁੱਬ ਰਿਹਾ ਅੱਜ। ਹਾਲਾਤ ਬਹੁਤ ਮਾੜੇ ਨੇ। ਅਸੀਂ ਚੜ੍ਹ ਕੇ ਆਏ ਆ ਇੱਧਰ, ਜਦੋਂ ਦੇਖਿਆ ਕਿ ਹਾਲਾਤਾਂ ਦਾ ਜਾਇਜ਼ਾ ਲਿਆ, ਬੜੇ ਮਾੜੇ ਹਾਲਾਤ ਨੇ। ਘੱਗਰ ਵੀ ਚੜਿਆ ਫਿਰਦਾ ਗਾ। ਜਦੋਂ ਪਿੰਡ ਦੇ ਲੋਕਾਂ ਦੇ ਨਾਲ ਬੈਠ ਕੇ ਚਰਚਾਵਾਂ ਹੁੰਦੀਆਂ ਸੀ, ਛੋਟੇ ਹੁੰਦੇ ਸੱਥਾਂ ਦੇ ਵਿੱਚੋਂ ਗੱਲ ਸੁਣਦੇ ਸੀ, ਚਰਚਾਵਾਂ ਹੁੰਦੀਆਂ ਸੀਗੀਆਂ ਕਿ ਪਾਣੀ ਇੰਨਾ ਚੜ੍ਹ ਜਾਂਦਾ ਸੀ। 88 ਦੇ ਵਿੱਚ ਆਇਆ, 94 'ਚ ਆਇਆ, ਤਾਂ ਉਦੋਂ ਕੀ ਸੋਚਦੇ ਹੁੰਦੇ ਸੀ? ਹੱਸਦੇ ਸੀ ਜਾਂ ਫਿਰ ਉਹ ਅਫਸੋਸ ਕਰਦੇ ਸੀ ਉਹਨਾਂ ਗੱਲਾਂ? ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਸੋਕਾ ਝੱਲਿਆ ਜਾਂਦਾ, ਡੋਬਾ ਚੱਲਣਾ ਬੜਾ ਔਖਾ ਹੈ। ਤੇ ਵੀ ਗੱਲ ਇਹ ਆ ਵੀ ਜਿਹੜਾ ਵੀਰਾਂ ਨੇ ਝੋਨਾ ਬੀਜਿਆ, ਫਸਲਾਂ ਤਬਾਹ ਹੋ ਗਈਆਂ ਨੇ, ਪਨੀਰੀ ਲਾ ਕੇ ਫਿਰ ਲੇਬਰ ਨੂੰ 5-5 4-4 ਹਜ਼ਾਰ ਦਿੱਤਾ, ਤੇ ਅੱਜ ਉਹ ਡੁੱਬ ਗਿਆ। 2 ਮਹੀਨੇ ਝੋਨਾ ਨਹੀਂ ਲੱਗਣਾ ਹੁਣ। ਹਾਂ, ਫਸਲ ਦਾ ਨੁਕਸਾਨ ਹੋ ਗਿਆ। ਤੇ ਕੋਈ ਵੇਖੋ, ਮੈਂ ਇੱਕ ਸੱਚੀ ਗੱਲ ਕਹਿਣਾ ਵੀ ਆ ਸਰਕਾਰ ਮਿੱਟੀ ਦੇਣ ਦੀ ਥਾਂ ਉਹ ਸਾਨੂੰ ਸਵਾਹ ਦਿੱਤੀ ਜਾਂਦੀ ਆ, ਜਿਹੜੀ ਇੱਥੇ ਬੰਨਾਂ ਦੇ ਪਾਉਣੀ ਅਸੀਂ ਹੁਣ। ਇਹ ਤਾਂ ਕਹਿੰਦੇ ਅਸੀਂ ਬਰੇਤੀ ਲੈ ਕੇ ਆਏ, ਇਹਨਾਂ ਦੇ ਇੱਥੇ ਫਿਰਦੇ ਆ। ਬਰੇਤੀ ਉਹ ਪਿੱਛੇ ਵੇਖੋ ਤੁਸੀਂ, ਉਹ ਥਰਮਲ ਦੀ ਸਵਾਹ ਇੱਥੇ ਆਈ ਆ, ਹਨਾ? ਤੇ ਉਹ ਜਿਹੜੀ ਸਵਾਹ ਤੁਸੀਂ ਇਹ ਵੇਖੋ, ਮਿੱਟੀ ਰੋਕਦੀ ਹੁੰਦੀ ਕਿ ਸਵਾਹ ਰੋਕਦੀ ਹੁੰਦੀ ਆ? ਪਤਾ ਨਹੀਂ। ਆ ਤੁਹਾਡੇ ਪਿੰਡ ਦੀ ਇੱਥੇ ਫਿਰਦੇ ਆ, ਉਹਨਾਂ ਦੇ ਉਹ ਫਿਰਦੇ ਆ, ਉਹ ਦੇਖੋ। ਉਹ ਕਹਿੰਦੇ ਅਸੀਂ ਕਹਿੰਦੇ ਕਿ ਇੱਥੇ ਬਰੇਤੀ ਲੈ ਕੇ ਆਏ, ਕਹਿੰਦੇ ਸਾਨੂੰ ਐਮਐਲਏ ਨੇ ਬਰੇਤੀ ਭੇਜਤੀ। ਤੇ ਉਹ ਸਵਾਹ ਹੈ ਭਾਜੀ, ਆ ਬਰੇਤੀ ਆ ਹੋਵੇਗੀ, ਉਹ ਸਵਾਹ ਹੈ। ਹਾਂ, ਸਵਾਹ ਥਰਮਲ ਦੀ ਜਿਹੜੀ ਸਵਾਹ ਹੈ। ਹਾਂ, ਇਹ ਬਰੇਤੀ ਆ, ਉਹ ਸਵਾਹ ਹੈ। ਅੱਛਾ, ਪਹਿਲਾਂ ਸਵਾਹ ਭੇਜੀ, ਹੁਣ ਬਰੇਤੀ ਭੇਜਤੀ। ਸਵਾਹ ਇਹ ਬਰੇਤੀ ਆ। ਹਾਂ, ਪੱਟਿਆਂ ਤੇ ਜਾਂਦੀ ਉਹ ਹੈ, ਪੱਟਿਆਂ ਤੇ ਐਵੇਂ ਪਾਉਂਦੇ ਜੀ। ਉਹ ਹੈ ਪੱਠੇ ਵਾਲਿਆਂ ਦੀ ਇਹ ਪੱਟਿਆਂ ਤੇ ਉਹੀ ਪਾਉਂਦੀ ਹੈ ਸਰਕਾਰ। ਉਹ ਹੈ ਜੀ। ਉਹ ਤਾਂ ਕਹਿੰਦੇ ਅਸੀਂ ਬਰੇਤੀ। ਨਹੀਂ, ਸਾਡੇ ਪਿੰਡ ਖੈਰੇ ਬਹੁਤ ਜਾਂਦੀ ਹੈ ਜੀ। ਹਾਂ, ਇਹ ਪੱਟਿਆਂ ਤੇ ਉਹੀ ਪਾਉਂਦੇ ਹੈ ਜੀ। ਮਿੱਟੀ ਜਿੱਥੇ ਥਾਂ ਹੈ ਨਹੀਂ, ਉਹ ਤਾਂ ਕਰਕੇ ਪਾਉਂਦੇ ਹੈ। ਇਹ ਬਰੇਤੀ ਹੈ ਨਹੀਂ ਜੀ। ਹਾਂ, ਬਰੇਤੀ ਨਹੀਂ ਜੀ। ਜਿਹੜੀ ਆ ਸੀਮੈਂਟ ਵਾਲੀ ਬਈ ਇਹ ਰੋਕ ਦੂਗੀ ਪਾਣੀ। ਚਲੋ ਆਪਾਂ ਸਵਾਹ ਬਰੇਤੀ ਦੀ ਨਹੀਂ, ਪਾਣੀ ਰੋਕ ਦੂ। ਪਾਣੀ ਨਹੀਂ ਰੋਕ ਸਕਦੀ, ਪਾਣੀ ਨਹੀਂ ਰੋਕ ਸਕਦੀ। ਪਾਣੀ ਦਾ ਵਹਾਅ ਪਿੱਛੋਂ ਪਾਣੀ ਹੋਰ ਕਹਿੰਦੇ ਛੱਡਿਆ ਨੰਗਲ ਡੈਮ 'ਚ, ਜਿਵੇਂ ਕਹਿੰਦੇ ਛੱਡਿਆ ਪਾਣੀ, ਤੇਜ਼ ਆਈ ਜਾਂਦਾ ਪਿੱਛੋਂ। ਮੈਂ ਐਮਐਲਏ ਨੂੰ ਪੁੱਛਿਆ ਸੀ ਵੀ ਰਿਪੇਰੀਆਂ ਲਾ ਦੀ ਗੱਲ ਕਰੋਗੇ, ਕਿਉਂ ਨਹਿਰਾਂ ਸੁੱਕੀਆਂ ਪਈਆਂ ਨੇ ਰਾਜਸਥਾਨ ਵਾਲੀਆਂ? ਉਹ ਕਹਿੰਦੇ ਮਿੱਟੀ ਭਰ ਜਾਂਦੀ ਆ ਨਹਿਰਾਂ 'ਚ, ਕਹਿੰਦੇ ਤਾਂ ਸੁੱਕੀਆਂ ਕਰਤੀਆਂ। ਭਾਜੀ ਇਹ ਕਿਸਾਨਾਂ ਨੂੰ ਮਾਰਨ ਦੀ ਇੱਕ ਸਾਜ਼ਿਸ਼ ਦੇ, ਠੀਕ ਹੈ? ਜਿਹੜਾ ਦਿੱਲੀ ਅਸੀਂ ਧਰਨਾ ਲਾਇਆ ਹੈ, ਉਹ ਦਿੱਲੀ ਧਰਨੇ ਦਾ ਸਾਨੂੰ ਆ ਭੁਗਤਣਾ ਪੈਂਦਾ ਪਿਆ ਹੁਣ। ਗੁਰਪ੍ਰੀਤ ਕਹਿੰਦੇ ਬਣਾ ਵਾਲੀ, ਕਹਿੰਦੇ ਉਹ ਤੁਹਾਡੇ ਪਿੰਡ ਦੇ 4-5 ਬੰਦੇ ਸੀ ਲੱਗੇ ਹੋਏ ਨਾਲ, ਕਹਿੰਦੇ ਕਿ ਤਾਂ ਕਹਿੰਦੇ ਉਹ ਹੋ ਰਿਹਾ। ਗੱਲ ਇਹ ਵੋਟਾਂ ਪਾ ਕੇ ਸਰਕਾਰਾਂ ਨੂੰ, ਅਸੀਂ ਵੀ ਵੋਟਾਂ ਪਾਈਆਂ ਨੇ, ਜਿਤਾਇਆ ਹੈ, ਪਰ ਉਹ ਗੱਲ ਨਹੀਂ। ਜਦੋਂ ਨਾਲੇ ਸੁਣੀ ਜਿਹੜੀ ਨਾਲੀ ਸੀ, ਘੱਗਰ ਸੀ, ਇੰਨੇ ਰੁੱਖ ਸੀ, ਪਹਿਲਾਂ ਸਫਾਈ ਹੋਣੀ ਚਾਹੀਦੀ ਆ ਨਾ। ਸਫਾਈ ਤਾਂ ਕਾਗਜ਼ਾਂ 'ਚ ਕਰਕੇ ਦਿਖਾ ਗਏ ਲੋਕ ਸਾਰੇ, ਪਰ ਪੁਰਾਣੀਆਂ ਸਰਕਾਰਾਂ ਵੀ ਖਾਂਦੀਆਂ ਰਹੀਆਂ, ਹੁਣ ਵੀ ਖਾਂਦੀਆਂ ਰਹੀਆਂ, ਹਨਾ? ਤੇ ਇਹ ਕੋਈ ਹੈ ਨਹੀਂ, ਕੋਈ ਸਿਸਟਮ ਨਹੀਂ ਹੈਗਾ। ਹੁਣ ਜਿਨ੍ਹਾਂ ਦੀ ਆ ਮੰਨ ਕੇ ਚਲੋ ਝੋਨਾ ਡੁੱਬ ਗਿਆ ਭਰਾਵਾਂ ਦਾ, ਹਨਾ? ਹੁਣ ਜਿਹੜੇ ਪਿਛਲੇ ਆਹ ਬਲਟ 'ਚ ਹੁੰਦਾ, ਨਰਮਾ ਹੁੰਦਾ ਹੈ, ਨਰਮੇ ਵਾਲੀ ਬਲਟ ਨੂੰ ਤਾਂ ਮੁਆਵਜ਼ਾ ਨਹੀਂ ਮਿਲਿਆ ਜੇ, ਤੇ ਮੰਨੋ ਵੀ ਜਿਹੜਾ ਝੋਨੇ ਵਾਲਿਆਂ ਨੂੰ ਹੁਣ ਮੁਆਵਜ਼ਾ ਕਿੱਥੋਂ ਮਿਲ ਜੂਗਾ ਭਾਈ? ਇਹ ਤਾਂ ਕਹਿੰਦੇ ਸਾਨੂੰ ਕਹਿੰਦੇ ਪਾਣੀ, ਕਹਿੰਦੇ ਪੰਜਾਬ ਸਰਕਾਰ ਨੇ ਪਹੁੰਚਾਉਂਦਾ ਕਰਿਆ, ਇੱਥੇ 25 ਸਾਲਾਂ ਤੋਂ ਪਾਣੀ ਨਹੀਂ ਆਇਆ। ਨਹੀਂ, ਪਾਣੀ ਤਾਂ ਇੱਥੇ ਪਹੁੰਚਦਾ ਸਰਕਾਰ ਨੇ ਤਾਂ ਨਹੀਂ ਕੀਤਾ। ਇਹ ਕੁਛ ਕਮੀਆਂ ਕਰੋਪੀ ਮਾਰ ਵੀ ਹੈਗੀ ਏ, ਕੁਛ ਕਰੋਪੀ ਵੀ ਆਈ ਆ ਵੀ ਜਿਵੇਂ ਪਾਣੀ ਪਿੱਛੋਂ ਆਇਆ। ਇਹ ਭਗਵੰਤ ਮਾਨ ਨੇ ਤਾਂ ਨਹੀਂ ਪਾਣੀ ਭੇਜਿਆ, ਪਰ ਸਰਕਾਰਾਂ ਦੀ ਵੀ ਕਮੀਆਂ ਹੈਗੀਆਂ, ਹਨਾ? ਜੂਸ ਦੇ ਗਲਾਸ ਸਾਨੂੰ ਵੀ ਦੇਈਏ ਹੈਗੇ ਆ ਤਾਂ ਯਾਰ, ਅਸੀਂ ਪੀ ਲਾਂਗੇ ਬਾਈ ਹੋਰਾਂ ਤੋਂ। ਤਾਂ ਅਸੀਂ ਬਾਈ ਨੇ ਬਹੁਤ ਵਧੀਆ ਗੱਲ ਕਰੀ ਆ, ਅਸੀਂ ਬਾਈ ਦੇ ਨਾਲ ਐਗਰੀ ਹਾਂ ਕਿ ਮਾਰਾਂ ਸਰਕਾਰਾਂ ਹੀ ਮਾਰਦੀਆਂ ਨੇ। ਕਿਸਾਨ ਮਰਦਾ, ਚਾਹੇ ਉਹ ਕਿਸੇ ਦੀ ਵੀ ਸਰਕਾਰ ਹੋਵੇ। ਤਾਂ ਅਸੀਂ ਲਗਾਤਾਰ ਤੁਹਾਡੇ ਨਾਲ ਜਿਹੜੀ ਕਿ ਕਵਰੇਜ ਆ ਉਹ ਕਰ ਰਹੇ ਹਾਂ, ਇੱਥੇ ਖੜੇ ਹੋਏ ਹਾਂ। ਤਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅੱਗੇ ਚੱਲਦੇ ਹਾਂ, ਅੱਗੇ ਹਰਿਆਣਾ ਦਾ ਬਾਰਡਰ ਸ਼ੁਰੂ ਹੋ ਜਾਣਾ, ਤਾਂ ਅਸੀਂ ਤਸਵੀਰਾਂ ਸਾਂਝੀਆਂ ਕਰਾਂਗੇ। ਪੰਜਾਬ ਸਰਕਾਰ ਦੇ ਐਮਐਲਏ ਆਏ ਸੀ ਇੱਥੇ, ਤਾਂ ਕੁਝ ਕੁ ਸਵਾਲ ਸਾਡੇ ਰਹਿ ਗਏ ਨੇ, ਉਹ ਗੱਡੀ ਚੜ੍ਹ ਕੇ ਚਲੇ ਗਏ ਨੇ। ਚਲੋ
ਫਿਰ ਕਿਸੇ ਬੰਨ੍ਹ ਤੇ ਮਿਲ ਜਾਣਗੇ। ਪੰਜਾਬ ਦਾ ਪਾਣੀ ਜਿਹੜਾ ਉਹ ਹੜ੍ਹਾਂ ਦੇ ਲਈ ਪੰਜਾਬ ਨੂੰ ਮਿਲਦਾ। ਵੈਸੇ ਤਾਂ ਰਿਪੇਰੀਅਨ ਲਾ ਤੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਤੁਹਾਡੀ ਸਰਕਾਰ ਆ 92 ਵਿਧਾਇਕੋਂ ਬਹੁਤ ਸੰਮਤੀ ਦੇ ਨਾਲ ਤੁਹਾਡੀ ਸਰਕਾਰ ਬਣੀ ਆ। ਸਵਾਲ ਇਹ ਖੜੇ ਹੁੰਦੇ ਨੇ ਕਿ ਕਹਿੰਦੇ ਜਦੋਂ ਰਿਪੇਰੀਅਨ ਲਾ ਦੀ ਗੱਲ ਹੁੰਦੀ ਆ, ਜਦੋਂ ਸੋਕਾ ਪੈਂਦਾ ਉਦੋਂ ਪੰਜਾਬ ਚੱਲਦਾ, ਉਦੋਂ ਦੂਜੀਆਂ ਸਟੇਟਾਂ ਨੂੰ ਪਾਣੀ ਚਾਹੀਦਾ ਹੁੰਦਾ। ਕਾਫੀ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਦੂਸਰੇ ਲੋਕ ਨੇ ਉਹਨਾਂ ਨੇ ਵੀਡੀਓ ਪਾਈਆਂ ਨੇ, ਕਹਿੰਦੇ ਆਹ ਦੇਖੋ, ਕਹਿੰਦੇ ਆਹ ਨਹਿਰਾਂ ਸੁੱਕੀਆਂ ਪਈਆਂ, ਰਾਜਸਥਾਨ ਫੀਡਰ ਤੇ ਰਾਜਸਥਾਨ ਕਨਾਲ। ਤੁਹਾਨੂੰ ਪਤਾ ਜਿਹੜਾ ਪਾਣੀ ਹੈ ਇਹ ਸਿਲਟ ਵਾਲਾ, ਤੇ ਕਿਸੇ ਵੀ ਨਹਿਰ 'ਚ ਚਾਹੇ ਪੰਜਾਬ ਦੀ ਛੱਡੋਗੇ, ਜੇ ਸਿਲਟ ਭਰ ਗਈ ਤਾਂ ਉਸ ਤੋਂ ਬਾਅਦ ਸਾਰੀਆਂ ਨਹਿਰਾਂ ਦੀ ਸਫਾਈ ਕਰਨੇ ਤਾਂ 2 ਸਾਲ ਲੱਗ ਜਾਣਗੇ। ਕੌਣ ਕਰੂਗਾ ਇਹਨੂੰ ਸਫਾਈ ਨੂੰ? ਹਰ ਗੱਲ ਨੂੰ ਸਰਕਾਰ ਤੇ ਨਾ ਸੁੱਟੇ, ਲੋਕਾਂ ਨੂੰ ਪੁੱਛੋ। ਅਸੀਂ ਤਾਂ ਹੁਣ ਆਏ ਆ ਤੇ ਜਿਹੜੇ ਸਾਡੇ ਤੇ ਸਵਾਲ ਠਾ ਰਹੇ ਆਗੇ, ਕਦੇ ਜਾ ਕੇ ਰਾਜ ਸਭਾ 'ਚ ਰਹੇ ਆ, ਉੱਥੇ ਲੋਕ ਸਭਾ 'ਚ ਰਹੇ ਆ, 14 ਸਾਲ MP ਰਹੇ ਆ, ਕਦੇ ਘੱਗਰ ਬਾਰੇ ਗੱਲ ਕੀਤੀ। ਮੈਂ ਘੱਗਰ ਦੀ ਆਵਾਜ਼ ਠਾ ਕੇ ਘੱਗਰ ਦੀ ਕਮੇਟੀ ਬਣਾਈ। ਮੈਂ ਵਾਕਈ ਕਹਿੰਦਾ ਕਿ ਅਸੀਂ 10 ਮਹੀਨੇ ਦੇ ਕੈਮੀਕਲ ਵਾਲੇ ਪਾਣੀ ਨਾਲ ਮਰਦੇ ਆ, 2 ਮਹੀਨੇ ਅਸੀਂ ਪਾਣੀ ਦੇ ਸੋਕੇ ਨਾਲ ਮਰਦੇ ਆ। ਰਾਜਸਥਾਨ ਦੇ ਵਿੱਚ ਜਦੋਂ ਸਪੀਚ ਹੁੰਦੀ ਆ ਉਦੋਂ ਕਹਿੰਦੇ ਨੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਟੇਲਾਂ ਤੱਕ ਪਾਣੀ ਰਾਜਸਥਾਨ ਨਹੀਂ ਪਹੁੰਚਾਇਆ, ਟੇਲਾਂ ਤੱਕ ਪਾਣੀ ਇੱਥੇ ਪਹੁੰਚਾਇਆ। ਇਹਨੂੰ ਗੱਲ ਨੂੰ ਗੋਲ ਮੋਲ ਨਾ ਕਰੋ, ਲੋਕਾਂ ਤੋਂ ਪੁੱਛ ਲਓ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਇਹ ਵੀ ਤੁਹਾਡੇ ਤੇ ਵੀ ਗੱਲ, ਮੇਰੀ ਗੱਲ, ਮੇਰੀ ਇੱਕ ਮਿੰਟ, ਲੋਕਾਂ ਤੋਂ ਜਵਾਬ ਲੈ ਰਹੇ ਆ ਸਵੇਰ ਤੋਂ। ਦੇਖੋ MLA ਸਾਹਿਬ, ਦੇਖੋ ਮੇਰੀ ਗੱਲ ਸੁਣੋ, ਅਸੀਂ ਚੱਲੇ ਹੋਏ ਆ। ਇੱਕ ਮਿੰਟ ਜੀ, ਤੁਸੀਂ MLA ਨਾਲ ਗੱਲ ਕਰ ਲੈਣ ਦਿਓ ਸਾਨੂੰ। ਕੀ ਤੁਹਾਨੂੰ ਅੱਜ ਪਾਰਟੀ ਬਾਜੀ ਪਿਆਰੀ ਆ ਜਾਂ ਏਰੀਆ ਪਿਆਰਾ, ਇਹ ਦੱਸ ਦਿਓ। ਏਰੀਆ ਪਿਆਰਾ ਜੀ ਸਾਡੇ ਲਈ। MLA ਸਾਹਿਬ ਕੈਮਰਾਮੈਨ ਇੱਧਰ ਦਿਖਾਵੇ, ਟਿੱਪਰ ਬਠਿੰਡੇ ਤੋਂ ਆ ਰਹੇ ਨੇ ਸਾਡੇ ਕੋਲੇ। ਉਹਦਾ ਜ਼ਿੰਮੇਵਾਰੀ ਬਣਦੀ ਆ, ਮੇਰੀ ਗੱਲ ਸੁਣੋ, ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਤੁਸੀਂ MLA ਸਾਹਿਬ ਨੇ ਅਸੀਂ ਜਵਾਬ ਲੈਣੇ ਸੀ, ਤੁਸੀਂ ਵਿੱਚ ਬੋਲਣ ਲੱਗ ਗਏ। MLA ਸਾਹਿਬ ਨੇ ਅਸੀਂ ਪੁੱਛਣਾ ਸੀ। ਪਿੰਡ ਡੁੱਬ ਰਿਹਾ ਅੱਜ, ਹਾਲਾਤ ਬਹੁਤ ਮਾੜੇ ਨੇ। ਅਸੀਂ ਚੜ ਕੇ ਆਏ ਆ ਇੱਧਰ, ਜਦੋਂ ਦੇਖਿਆ ਕਿ ਹਾਲਾਤਾਂ ਦਾ ਜਾਇਜ਼ਾ ਲਿਆ, ਬੜੇ ਮਾੜੇ ਹਾਲਾਤ ਨੇ। ਘੱਗਰ ਵੀ ਚੜਿਆ ਫਿਰਦਾ ਗਾ। ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਸੋਕਾ ਝੱਲਿਆ ਜਾਂਦਾ, ਡੋਬਾ ਚੱਲਣਾ ਬੜਾ ਔਖਾ। ਮੈਂ ਇੱਕ ਸੱਚੀ ਗੱਲ ਕਹਿਣਾ ਵੀ ਆ ਸਰਕਾਰ ਮਿੱਟੀ ਦੇਣ ਦੀ ਥਾਂ ਉਹ ਸਾਨੂੰ ਸਵਾਹ ਦਿੱਤੀ ਜਾਂਦੀ ਹੈ। ਇਹ ਤਾਂ ਕਹਿੰਦੇ ਅਸੀਂ ਬਰੇਤੀ ਲੈ ਕੇ ਆਏ, ਇਹਨਾਂ ਦੇ ਇੱਥੇ ਫਿਰਦੇ ਆ। ਬਰੇਤੀ ਉਹ ਪਿੱਛੇ ਵੇਖੋ ਤੁਸੀਂ, ਉਹ ਥਰਮਲ ਦੀ ਸਵਾਹ ਇੱਥੇ ਆਈ ਆ, ਹਨਾ, ਤੇ ਉਹ ਜਿਹੜੀ ਸਵਾਹ ਤੁਸੀਂ ਇਹ ਵੇਖੋ ਮਿੱਟੀ ਰੋਕਦੀ ਹੁੰਦੀ ਕਿ ਸਵਾਹ ਰੋਕਦੀ ਹੁੰਦੀ ਆ। ਇਹ ਪੱਟਿਆਂ ਤੇ ਉਹੀ ਪਾਉਂਦੀ ਹੈ ਸਰਕਾਰ, ਉਹ ਹੈ ਜੀ। ਨਹੀਂ ਜੀ, ਸਾਡੇ ਪਿੰਡ ਖੇਰੇ ਬਹੁਤ ਜਾਂਦੀ ਹੈ ਜੀ। ਹਾਂ, ਇਹ ਪੱਟਿਆਂ ਤੇ ਉਹੀ ਪਾਉਂਦੇ ਜੀ, ਮਿੱਟੀ ਜਿੱਥੇ ਥਾਂ ਹੈ ਨਹੀਂ ਉਹ ਤਾਂ ਕਰਕੇ ਪਾਉਂਦੇ ਆ ਜੀ। ਡੁੱਬਦੇ ਹੋਏ ਪੰਜਾਬ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਅਸੀਂ ਉਹਨਾਂ ਇਲਾਕਿਆਂ ਦੇ ਵਿੱਚ ਆ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਪੈਂਦੀ ਨਜ਼ਰ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਇੱਥੇ ਬੰਨ੍ਹ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ। ਇਹ ਤਸਵੀਰ ਆ, ਫਸਲਾਂ ਸਾਰੀਆਂ ਦੀਆਂ ਸਾਰੀਆਂ ਤਬਾਹ ਹੋ ਗਈਆਂ ਨੇ, ਬਰਬਾਦ ਹੋ ਗਈਆਂ ਨੇ, ਤੇ ਪਾਣੀ ਆ ਜਿਹੜਾ ਭਰ ਗਿਆ ਇਹਨਾਂ ਇਲਾਕਿਆਂ ਦੇ ਵਿੱਚ, ਤੇ ਜਿਹੜੀ ਬੰਨ੍ਹ ਆ ਉਹ ਟੁੱਟ ਗਿਆ, ਘੱਗਰ ਚੜ੍ਹ ਕੇ ਆਇਆ। ਜਦੋਂ ਅਸੀਂ ਗੱਲ ਕਰਦੇ ਹਾਂ ਸਰਕਾਰਾਂ ਦੇ ਨਾਲ, ਮੰਤਰੀਆਂ ਦੇ ਨਾਲ, ਲੀਡਰਾਂ ਦੇ ਨਾਲ, ਤਾਂ ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਇੱਕ ਨੌਜਵਾਨ ਦੇ ਨਾਲ ਬਹਿਸ ਹੁੰਦੀ ਆ, ਤਾਂ ਉਹ ਕਹਿੰਦੇ ਨੇ ਕਿ ਸਾਡੇ ਪੈਰ ਲਿਬੜੇ ਪਏ ਨੇ। ਤਾਂ ਅਸੀਂ ਗੱਲ ਕਰਾਂਗੇ ਇਹਨਾਂ ਲੋਕਾਂ ਦੇ ਨਾਲ, ਕਿਉਂਕਿ ਟਿੱਪਰ ਬਰੇਤੀ ਬੜੀ ਮਹਿੰਗੀ ਆ, ਤੇ ਬਰੇਤੀ ਦੇ ਜਿਹੜੇ ਬੰਨ੍ਹ ਨੇ ਉਹ ਲਗਾਏ ਜਾ ਰਹੇ ਨੇ। ਬਈ ਟਿੱਪਰ ਤੁਸੀਂ ਲੈ ਕੇ ਆਏ ਹੋ? ਇਹ ਸਰਕਾਰ ਨੇ ਭੇਜਿਆ ਜੀ, MLA ਸਾਹਿਬ ਗੁਰਪ੍ਰੀਤ ਸਿੰਘ ਬੰਨਾਵਾਲੀ ਨੇ ਬੰਨਾਲੀ ਤੋਂ ਭੇਜਿਆ। ਸਰਕਾਰ ਨੇ ਭੇਜੇ, ਪ੍ਰਸ਼ਾਸਨ ਨੇ ਭੇਜਿਆ ਡੰਫਰ, ਤੇ ਸਰਕਾਰ ਪੂਰਾ ਸਾਥ ਦੇ ਜਾਂਦੀ ਹੈ। ਸਾਡਾ 4 ਦਿਨ ਹੋ ਗਏ। ਕਿੰਨੇ ਕੁ ਟਿੱਪਰ ਲਾਤੇ ਆ ਇੱਥੇ? ਜਿਹੜਾ ਟਿੱਪਰ ਆ ਗਏ 15 ਟਿੱਪਰ ਆ ਗਏ। 15 ਟਿੱਪਰ, ਹਾਂਜੀ, ਹੋਰ ਆਈ ਜਾਂਦੇ ਆ। ਹਾਂਜੀ, ਉਹਨਾਂ ਨੇ ਕਿਹਾ ਤੁਹਾਡਾ ਪੂਰਾ ਸਾਥ ਦੇਵਾਂਗੇ, ਜਿੰਨੀ ਸਾਡੇ ਤੋਂ ਸਾਥ ਦਿੱਤਾ ਜਾਊਗਾ ਉਹਨਾਂ ਸਾਥ ਦੇਵਾਂਗੇ। ਭੇਜੀ ਆਵਾਂਗੇ ਤੇਲ ਜਾਂ ਕੋਈ ਡਿੱਫਰ ਦੀ, JCB ਦੀ 2 JCBਆਂ ਲਾ ਰੱਖੀਆਂ, ਟਰੈਕਟਰ ਲਾ ਰੱਖਿਆ ਸਰਕਾਰ ਨੇ, JCBਆਂ ਦੇ ਰੱਖੀਆਂ, ਸਾਨੂੰ ਤੇਲ ਦੇ ਰੱਖਿਆ ਤੇ ਡੰਫਰ ਦੇ ਰੱਖਿਆ। ਪ੍ਰਸ਼ਾਸਨ ਸਾਰਾ ਸਾਡੇ ਨਾਲ ਹੈ। ਬਿਲਕੁਲ। ਤਾਂ ਇਹ ਪੰਜਾਬ ਦੀ ਤਸਵੀਰ ਆ। ਕੁਝ ਸਰਕਾਰ ਪੱਖੀ ਲੋਕ ਨੇ ਤੇ ਕੁਝ ਸਰਕਾਰ ਦੇ ਵਿਰੋਧੀ ਲੋਕ ਨੇ, ਪਰ ਇੱਥੇ ਤਸਵੀਰ ਅਸੀਂ ਤੁਹਾਨੂੰ ਕੁਝ ਹੋਰ ਦਿਖਾ ਰਹੇ ਹਾਂ। ਬਾਈ ਕਿੰਨਾ ਕੁ ਤੁਹਾਡੇ ਵੀ ਪੈਰ ਲਿਬੜੇ ਹੋਣੇ? ਜਿਵੇਂ ਮੁੱਖ ਮੰਤਰੀ ਕਹਿੰਦੇ ਸਾਡੇ ਪੈਰ ਲਿਬੜ ਗਏ ਆ। ਸਾਡੇ ਤਾਂ ਬੁਰਾ ਹਾਲ ਆ ਜੀ, 5 ਦਿਨ ਹੋ ਗਏ ਜੀ। ਹੈ? ਹਾਂਜੀ, 5 ਦਿਨ ਹੋ ਗਏ। ਹਾਂਜੀ, ਡੇਲੀ ਪੈਰ ਲਿਬੜਦੇ ਆ? ਰੋਜ਼ ਹੀ ਰਾਤ ਨੂੰ ਨਹੀਂ ਸੁੱਤੇ ਨਹੀਂ, ਕਈ ਦਿਨ ਹੋ ਗਏ ਨੀਂਦਰੇ ਹੋਏ ਪਏ ਆ। ਪ੍ਰਸ਼ਾਸਨ ਦਾ ਕੋਈ ਐਸੇ JCB ਨਹੀਂ ਪਹੁੰਚੀ ਪਿੰਡ 'ਚ, ਕੁਝ ਬੁਰਾ ਹਾਲ ਹੀ ਆ ਬਸ ਯਾਰ। ਕੁਝ ਵੀ ਨਹੀਂ ਪਹੁੰਚਿਆ ਇੱਥੇ? ਰੱਬ ਦੇ ਹੱਥ ਨਹੀਂ ਪਹੁੰਚੀ ਕੋਈ, ਮੌਕੇ ਤੋਂ ਪਹਿਲਾਂ ਨਹੀਂ ਪਹੁੰਚੀ। ਵੀ ਜਦੋਂ ਟੁੱਟ ਗਿਆ। ਅੱਜ 4 ਦਿਨ ਹੋ ਗਏ ਉਹ ਰੰਗੋਈ ਦੇ ਵੀਰੇ ਅਸੀਂ ਬੈਠਿਆਂ ਨੂੰ, ਕੋਈ ਵੀ ਨਹੀਂ ਆਇਆ। ਕਿਸਾਨਾਂ ਨੇ ਆਪ ਪੈਸੇ ਇਕੱਠੇ ਕਰਕੇ ਕੜੇ ਬਣਵਾਏ ਆ, ਸਾਰਾ ਕੁਝ ਕੀਤਾ ਹੈ।
ਮੰਨ ਲਾ ਵੀ ਉੱਥੇ ਵੀ ਆ ਬੈਠੇ ਹੋਏ 4 ਦਿਨ ਹੋ ਗਏ ਵੀ ਜੇਸੀਬੀ ਉੱਥੋਂ ਹਰਿਆਣੇ ਵਾਲੇ ਆ ਰਹੇ ਆ, ਮੰਨ ਲਓ ਵੀ ਉਹਨਾਂ ਦਾ ਹੀ ਵੇਖੀਦਾ ਵੀ ਪ੍ਰਸ਼ਾਸਨ ਸਾਰਾ ਕੁਝ ਅਸੀਂ ਹਰਿਆਣੇ 'ਚੋਂ ਹੀ ਗੱਟੇ ਲੈ ਕੇ ਆਏ ਨਾਲੇ ਇਹ ਵੀ ਵੇਖੋ ਤੁਸੀਂ ਹਰਿਆਣੇ ਦਾ ਟੱਪ ਦਾ ਬੰਦਾ ਦੇ ਗਿਆ ਗੱਟੇ ਹੋਰ ਪਿੰਡ ਨੂੰ ਦੇ ਕੇ ਪਾਣੀ ਟੁੱਟਿਆ ਅੱਜ ਪ੍ਰਸ਼ਾਸਨ ਪਹੁੰਚਿਆ ਕਿ ਪਹਿਲਾਂ ਕੋਈ ਤਿਆਰੀ ਨਹੀਂ ਕੀਤੀ ਗਈ। ਉਸ ਦਿਨ ਇੱਥੇ ਅਫਵਾਹ ਉੱਡੀ ਸੀਗੀ ਤੇ ਬਣਾਲੀ ਵਾਲੇ ਕਹਿ ਕੇ ਗਏ ਕਿ ਸਭ ਕੁਝ ਠੀਕ ਹੈ, ਕੋਈ ਲੋੜ ਨਹੀਂ ਗਈ ਤੇ ਪਹਿਲਾਂ ਮੰਨ ਲਓ ਪ੍ਰਬੰਧ ਕੀਤਾ ਹੁੰਦਾ ਵਧੀਆ ਰਹਿੰਦਾ। ਪਹਿਲਾ ਪ੍ਰਬੰਧ ਹੁਣ ਸਾਰਾ ਪਿੰਡ ਬਾਹਰ ਨਿਕਲਿਆ। ਤਾਂ ਬਈ ਇੱਥੇ ਅਸੀਂ ਬਹਿਸ ਨਹੀਂ ਕਰਨਾ, ਇਹ ਜਵਾਬ ਜਾਂ ਸਵਾਲ ਕਰਨ ਨਹੀਂ ਆਏ। ਨੌਜਵਾਨਾਂ ਨੇ ਜਿਹੜੀ ਸੱਚਾਈ ਆ ਉਹ ਦੱਸੀ ਆ। ਸਾਨੂੰ 4 ਦਿਨ ਹੋ ਗਏ ਬੰਦੇ ਤਾਂ ਅੱਜ ਆਏ ਆ, ਸਾਨੂੰ ਇਹ ਬੰਦੇ ਅੱਜ ਆਏ ਹੋ ਤੁਸੀਂ? ਅੱਜ ਆਏ ਹੋ ਵੀਰੇ 4 ਦਿਨ ਸਾਨੂੰ ਹੋ ਗਏ ਪਿੰਡ ਸਨੈਪਚੈਟ ਤੇ ਸਟੋਰੀਆਂ ਸਟ੍ਰਿਕਾਂ ਸਭ ਕੁਝ ਪਿਆ ਹੋਇਆ। ਪਹਿਲਾਂ ਤਾਂ ਦੱਸੋ ਕਿਹੜੇ ਬੰਦੇ ਸੀ, ਪਹਿਲਾਂ ਇਹਨਾਂ ਨੂੰ ਇਹ ਪੁੱਛੋ ਕਿੱਥੇ ਸੀ, ਪਹਿਲਾਂ ਦੱਸੋ। ਪਹਿਲਾਂ ਮੁਸਾਵਲੇ ਸੀ ਨਾ, ਝੰਡੇ ਤੇ ਨਹੀਂ ਸੀ, ਝੰਡੇ ਤੇ ਨਹੀਂ ਸੀ ਮੁਸਾਵਲੇ। ਮੁਸਾਵਲੇ ਤੋਂ ਟੁੱਟ ਕੇ ਆਏ ਝੰਡੇ, ਮੁਸਾਵਲੇ ਤੋਂ ਟੁੱਟ ਕੇ ਆਏ ਝੰਡੇ, ਦੋਨਾਂ ਪਾਸੇ ਆ ਰਿਹਾ। ਮੁਸਾਵਲੇ ਤੋਂ ਟੁੱਟ ਕੇ ਆਏ, ਮੁਸਾਵਲੇ ਦੇ ਬੰਦੇ ਇੱਥੇ ਆ ਕੇ ਕਹਿੰਦੇ ਬਸ ਸਾਥ ਨਹੀਂ ਉਹ ਦਿੰਦਾ। ਮੁੰਡਾ ਵਿੱਚ ਬੜਿਆ ਸੀ ਨਾਲੇ ਤੋਂ ਡੁੱਬ ਵੀ ਚੱਲਿਆ ਸੀ ਵਿਚਾਰਾ। ਆ ਦੱਸ ਵੀ ਜੀ ਆ ਦੱਸ ਵੀ ਇੱਕ ਮਿੰਟ ਮਸਾਹ ਵਾਲਾ ਬੰਨ ਟੁੱਟਿਆ ਪੰਜਾਬ ਹਰਿਆਣੇ ਦੀ ਹੱਦ ਤੇ, ਪਾਣੀ ਦੋਨਾਂ ਪਾਸੇ ਮਾਰ ਕਰ ਰਿਹਾ, ਇੱਕ ਪਾਸੇ ਤਾਂ ਨਹੀਂ ਕਰ ਰਿਹਾ। ਪੰਜਾਬ ਪ੍ਰਸ਼ਾਸਨ ਨੂੰ ਹੋਣਾ ਚਾਹੀਦਾ ਉੱਤੇ। ਇੱਥੇ ਪਾਣੀ ਆਇਆ ਸਾਡੇ ਮੁਸਾਵਲੇ ਦਾ। ਬਈ ਤੁਹਾਨੂੰ ਕੋਈ ਸਰਕਾਰ ਦੇ ਨਾਲ ਹਮਦਰਦੀ ਆ ਜਿਹੜੀ ਤੁਸੀਂ ਇੱਥੇ ਸਰਕਾਰ ਦੀ ਗੱਲ ਕਰ ਰਹੇ ਹੋ? ਕਿਉਂਕਿ ਨੌਜਵਾਨ ਕਹਿੰਦੇ ਸਾਨੂੰ 5 ਦਿਨ ਹੋ ਗਏ ਇੱਥੇ ਬੈਠਿਆਂ ਨੂੰ, 5 ਦਿਨ ਹੋ ਗਏ। ਨੌਜਵਾਨ ਕਹਿੰਦੇ ਇੱਥੇ ਬਹਿਸ ਨਹੀਂ ਕਰਨ ਆਏ, ਅਸੀਂ ਤੁਹਾਡੇ ਨਾਲ ਗੱਲ ਕਰਨ ਆਏ ਆ ਕਿਉਂਕਿ ਤੁਹਾਡੇ ਜਿਹੜੇ ਬੰਦੇ ਛੱਡੇ ਹੋਏ ਨੇ, ਸਰਕਾਰ ਦੇ ਬੰਦੇ ਛੱਡੇ ਹੋਏ ਨੇ, ਆਪੋ ਆਪਣੇ ਐਮਐਲਏ ਦੇ ਬੰਦੇ ਛੱਡੇ ਹੋਏ ਨੇ। ਅਸੀਂ ਆ ਦੇਖੋ ਇਹ ਰੰਗ ਵੀ ਤੁਹਾਡੇ ਉਹੀ ਪਾਇਆ ਹੋਇਆ। ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਦੇਖੋ ਅਸੀਂ ਕੋਈ ਬਹਿਸ ਨਹੀਂ ਕਰਨਾ ਹੈ। ਅਸੀਂ ਲੋਕਾਂ ਬਈ ਡੁੱਬ ਚੱਲੇ ਸੀਗੇ ਕਹਿੰਦੇ ਬਚ ਗਏ ਹੋ। ਚਲੋ ਜੀ ਮਾਲਕ ਦੇ ਬਚਾ ਤਾਂ ਵਧੀਆ ਹੋ ਗਿਆ। ਚਲੋ ਜਿੰਨਾ ਹੋਰ ਅਕਾਲ ਪੁਰਖ ਨੇ ਬਚਾਇਆ। ਉਹ ਅਕਾਲ ਪੁਰਖ ਬਚਾਉਣ ਵਾਲਾ ਹੈ। ਪੁਰਖੀ ਹੈ ਵੀਰੇ ਅਕਾਲ ਪੁਰਖ ਰੱਬ ਹੀ ਰਾਖਾ ਹੈ। ਜਦੋਂ ਫਿਰ ਰੱਬ ਦਾ ਸਹਾਰਾ ਹੀ ਹੁੰਦਾ, ਜਦੋਂ ਕੁਛ ਨਾ ਰਹਿ ਜੇ ਉਦੋਂ ਰੱਬ ਦਾ ਸਹਾਰਾ ਹੀ ਹੁੰਦਾ ਹੈ। ਬੰਦਾ ਕੌਣ ਹੁੰਦਾ ਹੈ? ਰੱਬ ਹੀ ਪ੍ਰਮਾਤਮਾ ਹੀ ਹੈ। ਬਾਕੀ ਜਿੰਨੇ ਜੋਗੇ ਹੈਗੇ ਸਰਕਾਰ ਸਾਥ ਦਿੰਦੀ ਹੈ। ਸਵੇਰੇ ਆਏ ਨੇ, ਪ੍ਰਸ਼ਾਸਨ ਆਇਆ ਸਵੇਰੇ, ਸਰਕਾਰ ਸਾਥ ਦਿੰਦੀ ਹੈ, ਕੋਈ ਗੱਲ ਨਹੀਂ। ਦੇਖੋ ਜੀ ਇੱਥੇ ਪਾਰਟੀਬਾਜ਼ੀ ਵਾਲਾ ਕੋਈ ਕੰਮ ਨਹੀਂ ਹੈਗਾ, ਕੋਈ ਕੰਮ ਨਹੀਂ ਹੈਗਾ। ਜੋ ਵੀ ਕੰਮ ਹੈ ਸਰਕਾਰ ਚਲੋ ਸਾਥ ਦੇ ਰਹੀ ਹੈ। ਜਿੰਨਾ ਕੁ ਸਾਥ ਦੇਣਾ ਸਰਕਾਰ ਦੇ ਰਹੀ ਹੈ। ਠੀਕ ਹੈ ਜੀ, ਇਹ ਨਹੀਂ ਸਾਥ ਦੇ ਰਹੀ। ਸਵੇਰੇ ਆਏ ਨੇ, ਆ ਟਿੱਪਰ ਉਹਨਾਂ ਦੇ ਇਕੱਲੇ ਹੀ ਆਏ ਨੇ, ਸਰਕਾਰ ਸਾਥ ਦਿੰਦੀ ਹੈ। ਜਿੰਨੇ ਪਿੰਡਾਂ ਦੇ ਲੋਕ ਵੀ ਸਾਥ ਦੇ ਰਹੇ, ਨਾਲ ਦੇ ਪਿੰਡਾਂ ਵਾਲੇ ਵੀ ਬਹੁਤ ਆ ਰਹੇ ਵੀਰੇ। ਹਾਂ ਬਾਕੀ ਮਾਲਕ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਜੀ, ਜੇ ਇਹੀ ਪਿੰਡ ਆਪਣਾ ਮੇਰਾ ਪਹਿਲਾਂ ਜਾਗਿਆ ਹੁੰਦਾ, ਜਿਹੜੇ ਉਹ ਬੰਨ ਸੀਗੇ ਮਿੱਟੀ ਸਾਰਾ ਪਿੰਡ ਰਲ ਕੇ ਪਾਉਂਦਾ। ਜੇ ਸਰਕਾਰ ਵੀ ਪਹਿਲਾਂ ਜਾਗੀ ਹੁੰਦੀ ਫੇਰ ਵੀ ਨਹੀਂ ਸੀ ਬੰਨ ਤਾਂ ਟੁੱਟਣਾ ਹਾਂ ਕੀ ਹੁੰਦਾ, ਸਰਕਾਰ ਦਾ ਉਹ 'ਚ ਕੋਈ ਦੋਸ਼ ਨਹੀਂ ਹੈ ਜੀ। ਸਰਕਾਰਾਂ ਆਉਣੀਆਂ ਜਾਣੀਆਂ ਚੀਜ਼ਾਂ ਰਹਿੰਦੀਆਂ। ਅੱਜ ਕਾਲੀ ਆ ਗਏ, ਕੱਲ ਨੂੰ ਆਮ ਵਾਲੇ ਆ ਗਏ, ਪਰਸੋਂ ਕਾਂਗਰਸ ਆ ਗਈ, ਇਸ ਤਰ੍ਹਾਂ ਹੁੰਦਾ ਜੀ ਇਹ। ਕਿਉਂਕਿ ਇਜਲਾਸ ਸੱਦਿਆ ਗਿਆ, ਇਜਲਾਸ ਦੇ ਵਿੱਚ ਸ਼੍ਰੋਮਣੀ ਕਮੇਟੀ ਤੇ ਦਾੜਿਆਂ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਹੋਈ। ਕੋਈ ਗੱਲ ਨਹੀਂ ਹੋਈ, ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ। ਪਰ ਅਸੀਂ ਕਿਉਂਕਿ ਪੰਜਾਬ ਦੇ ਪਾਣੀ ਡੁੱਬਦੇ ਨੇ, ਪੰਜਾਬ ਦੇ ਪਾਣੀ ਹੜ੍ਹਾਂ ਦੇ ਲਈ ਮਿਲਦੇ ਨੇ, ਰਿਪੇਰੀਆਂ ਲਾ ਦੀ ਕਿਤੇ ਕੋਈ ਗੱਲ ਹੀ ਨਹੀਂ ਹੁੰਦੀ। ਅੱਜ ਦੱਸੋ ਪੰਜਾਬ ਦਾ ਪਾਣੀ ਇਕੱਲਾ ਪੰਜਾਬ ਚੱਲ ਰਿਹਾ? ਪੰਜਾਬ ਹੀ ਚੱਲ ਰਿਹਾ ਜੀ। ਸਾਰੀ ਪੰਜਾਬ ਜਿੰਨੀ ਪੰਜਾਬ ਨੂੰ ਮਾਰ ਹੈ ਉਨੀ ਕਿਸੇ ਮੰਨ ਲੈ ਵੀ ਮਾਰ ਨਹੀਂ ਹੈਗੀ। ਨਾ ਹਰਿਆਣੇ 'ਚ ਮਾਰ ਹੈ ਇੰਨੀ, ਬਿਲਕੁਲ ਪੰਜਾਬ ਦੇ ਵਿੱਚ ਮਾਰ ਹੈ। ਜੋ ਸਰਕਾਰਾਂ ਦਾ ਉਦੋਂ ਦਾ ਆਂਦੇ ਨੇ ਦਿਓ ਸਾਨੂੰ ਪਾਣੀ, ਜਦੋਂ ਡੋਬਾ ਹੁੰਦਾ ਉਦੋਂ ਤੁਸੀਂ ਚੱਲੋ, ਪੰਜਾਬ ਚੱਲੇ। ਮੇਰਾ ਪਿੰਡ ਸਾਰਾ ਸਾਬਤ ਖੜਾ ਹੈ ਜੀ ਇੱਥੇ। ਇਹੀ ਪਿੰਡ ਜੇ ਪਹਿਲਾਂ 1-2 ਦਿਨ ਪਹਿਲਾਂ ਜਾ ਕੇ ਨਾਲੀ ਵਾਲੇ ਬੰਨੇ ਤੇ ਪਹੁੰਚਿਆ ਹੁੰਦਾ ਤਾਂ ਇੱਥੋਂ ਤੱਕ ਨੌਬਤ ਨਹੀਂ ਸੀ ਆਉਂਦੀ ਜੀ। ਪ੍ਰਸ਼ਾਸਨ ਨਹੀਂ, ਐਮਐਲਏ ਸਾਹਿਬ ਆਏ ਨੇ, ਖੁਦ ਆਏ ਨੇ। ਐਮਐਲਏ ਸਾਹਿਬ ਆ ਜਾਓ ਜੀ। ਗੁਰਪ੍ਰੀਤ ਸਿੰਘ ਬਣਾਵਾਲੀ ਆਏ ਨੇ, ਪਹਿਲਾਂ ਸਵਾਗਤ ਆ ਜੀ ਤੁਹਾਡਾ। ਹਾਂਜੀ ਬਰੇਤੀ ਬੜੀ ਮਹਿੰਗੀ ਹੋਈ ਆ, ਤੁਸੀਂ ਬਰੇਤੀ ਦੇ ਟਿੱਪਰ ਲਹਾਉਣੇ ਸ਼ੁਰੂ ਕਰਤੇ ਆ। ਅਸੀਂ ਤੁਹਾਡੇ ਨਾਲ ਸ਼ੁਰੂਆਤੀ ਇੱਥੋਂ ਕਰ ਲੈਂਦੇ ਆ। ਕਿੰਨਾ ਕੁ ਇਲਾਕੇ ਦਾ ਦੌਰਾ ਕਰਕੇ ਆਓ, ਨੁਕਸਾਨ ਕਿੰਨਾ ਕੁ ਹੋਇਆ? ਦੇਖੋ ਰਾਤ ਇਹ ਬੰਨ ਬ੍ਰੇਕ ਹੋਇਆਗਾ, ਇਹਨੂੰ ਅਸੀਂ ਇੱਥੋਂ ਬੰਨਿਆਗਾ ਪਿੱਛੋਂ। ਹਜੇ ਤਾਈਂ ਜਿੱਥੋਂ ਤਾਈਂ ਲਾ ਕੇ ਭਗਵਾਨਪੁਰ ਹੀਂਗਣੇ ਤੋਂ ਡੁੰਬ ਤੋਂ ਲੈ ਕੇ ਹਜੇ ਤਾਈਂ ਅਸੀਂ ਸੇਫ ਹਾਂ। ਪਰ ਸਮੱਸਿਆ ਇਹ ਆ ਕਿ ਜਿਹੜਾ ਪਾਣੀ ਉਤਰਨ ਦਾ ਨਾਂ ਨਹੀਂ ਲੈ ਰਿਹਾ। ਕੱਲ੍ਹ ਨਾਲੋਂ ਪਾਣੀ ਅੱਜ ਫੇਰ 4 ਇੰਚ ਅੱਗੇ ਉੱਪਰ ਗਿਆ ਗਾ, ਜਿਹੜਾ ਇਹਦਾ 22 ਫੁੱਟ ਡੇਂਜਰ ਜ਼ੋਨ ਹੈਗਾ। ਪਰ 22 ਦੀ ਬਜਾਏ ਪਾਣੀ ਹੁਣ 25 ਤੇ ਚੱਲ ਰਿਹਾ ਗਾ, ਤੇ ਅੱਗੇ 21 ਤੇ ਬਰੀਚ ਹੁੰਦੀ ਤੇ 4 ਫੁੱਟ ਉੱਪਰ ਚੱਲ ਰਿਹਾ ਗਾ। ਤਾਂ ਸਾਡੀ ਕੋਸ਼ਿਸ਼ ਸਾਰੇ ਨਗਰ ਨੂੰ ਲੱਗੇ ਪਏ ਆ, ਪਿੰਡ ਵਾਸੀ ਰਾਤ ਦੇ ਵੀ ਅਸੀਂ ਇੱਥੇ ਆ। ਤਾਂ ਹੁਣ ਅਸੀਂ ਜੇ ਇੱਥੋਂ ਮਿੱਟੀ ਨਹੀਂ ਮਿਲਦੀ, ਅਸੀਂ ਟਿੱਪਰ ਤੱਕ ਮੰਗਾ ਲਿਆ ਕਿ ਕਿਸੇ ਨਾ ਤਰੀਕੇ ਨਾਲ ਪਿੰਡਾਂ ਨੂੰ ਡੁੱਬਣੋਂ ਬਚਾਇਆ ਜਾਵੇ। ਹਰ ਸੰਭਵ ਰਾਤ ਦੇ ਇਹਨਾਂ ਨੂੰ ਪੁੱਛ ਲਓ, ਪ੍ਰਸ਼ਾਸਨ ਵੱਲੋਂ ਅਸੀਂ ਲੱਗੇ ਪਏ ਹਾਂ ਕਿ ਇੱਥੋਂ ਹੀ ਨਹੀਂ ਗਾ, ਸਾਰੇ ਦੇ 1-1 ਫੁੱਟ ਬੰਨ ਜਿਹੜਾ ਹੈਗਾ ਗਾ ਰੋਜ਼ ਅਸੀਂ ਉੱਚਾ ਚੱਕਦੇ ਤੇ ਪਾਣੀ ਉੱਪਰ ਵੱਧ ਰਿਹਾ। ਪਰ ਗੁਰੂ ਦੀ ਕਿਰਪਾ ਨਾਲ ਜਿਹੜੀ ਆਹ ਬਰੀਚ ਹੋਈ ਹੈਗੀ, ਜਿਹੜੀ ਇਹ ਵੀ ਹਰਿਆਣੇ ਦਾ ਇੱਥੇ ਇੱਕ ਪਾਰਟ ਹੈਗਾ, ਉਹ ਉੱਥੋਂ ਪਾੜ ਪਿਆ ਗਾ। ਉਹ ਪਾੜ ਪੈਣ ਕਰਕੇ ਸਾਨੂੰ ਇਹ ਦਿੱਕਤ ਦਾ ਸਾਹਮਣਾ ਕਰਨਾ ਪਿਆ। ਅਰਦਾਸ ਕਰਦੇ, ਦੇਖੋ ਕੁਦਰਤ ਦਾ ਕਹਿਰ ਆ, ਪਰ ਸਾਡੇ ਵੱਲੋਂ ਹਰ ਕੋਸ਼ਿਸ਼ ਜਾਰੀ ਹੈ। ਐਮਐਲਏ ਸਾਹਿਬ ਇਹ ਵੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਸਰਕਾਰ ਆ 92 ਵਿਧਾਇਕੋਂ ਬਹੁਤ ਸੰਮਤੀ ਦੇ ਨਾਲ ਤੁਹਾਡੀ ਸਰਕਾਰ ਬਣੀ ਆ। ਸਵਾਲ ਇਹ ਖੜੇ ਹੁੰਦੇ ਨੇ ਕਿ ਕਹਿੰਦੇ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ, ਜਦੋਂ ਸੋਕਾ ਪੈਂਦਾ ਉਦੋਂ ਪੰਜਾਬ ਚੱਲਦਾ, ਉਦੋਂ ਦੂਜੀਆਂ ਸਟੇਟਾਂ ਨੂੰ ਪਾਣੀ ਚਾਹੀਦਾ ਹੁੰਦਾ।
ਜਦੋਂ ਹੜ੍ਹਾਂ ਦੀ ਮਾਰ ਪੈਂਦੀ ਆ ਉਦੋਂ ਦੂਜੀਆਂ ਸਟੇਟਾਂ ਵਾਸਤੇ ਨਹਿਰਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਜਾਂਦੀਆਂ। ਇਹ ਸਵਾਲ ਖੜੇ ਹੁੰਦੇ ਨੇ। ਤੁਹਾਡੀ ਸਰਕਾਰ ਆ ਇਸ ਵਾਰ ਕਾਫੀ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਦੂਸਰੇ ਲੋਕ ਨੇ ਉਹਨਾਂ ਨੇ ਵੀਡੀਓ ਪਾਈਆਂ ਨੇ, ਕਹਿੰਦੇ ਆ ਦੇਖੋ, ਕਹਿੰਦੇ ਆ ਨਹਿਰਾਂ ਸੁੱਕੀਆਂ ਪਈਆਂ, ਰਾਜਸਥਾਨ ਫੀਡਰ ਤੇ ਰਾਜਸਥਾਨ ਕਨਾਲ। ਦੇਖੋ ਹਰ ਇੱਕ ਬੰਦਾ ਇੰਜੀਨੀਅਰ ਬਣ ਜਾਂਦਾ। ਜਿਹੜੀ ਇਹ 'ਚ ਸਿਲਟ ਆ ਰਹੀ ਆ, ਤੁਹਾਨੂੰ ਪਤਾ ਜਿਹੜਾ ਪਾਣੀ ਆ ਇਹ ਸਿਲਟ ਵਾਲਾ, ਤੇ ਕਿਸੇ ਵੀ ਨਹਿਰ 'ਚ ਚਾਹੇ ਪੰਜਾਬ ਦੀ ਛੱਡੋਗੇ, ਜੇ ਸਿਲਟ ਭਰ ਗਈ ਤਾਂ ਉਸ ਤੋਂ ਬਾਅਦ ਸਾਰੀਆਂ ਨਹਿਰਾਂ ਦੀ ਸਫਾਈ ਕਰਨੇ ਤਾਂ 2 ਸਾਲ ਲੱਗ ਜਾਣਗੇ। ਕੌਣ ਕਰੂਗਾ ਇਹਨੂੰ ਸਫਾਈ ਨੂੰ? ਸਿਲਟ ਕਰਕੇ ਨਹਿਰਾਂ ਬੰਦ ਕੀਤੀਆਂ ਹੋਈਆਂ, ਇਹਨੂੰ ਆਪਦੇ ਘਰੇ ਬੈਠ ਕੇ ਵਿਚਾਰਧਾਰਾ ਦੇਣ ਵਾਲੇ ਤਾਂ ਬਹੁਤ ਲੋਕ ਨੇ ਜਿਹੜੇ, ਪਰ ਇੰਜੀਨੀਅਰ ਨੇ। ਸਾਡੇ ਕ੍ਰਿਸ਼ਨ ਕੁਮਾਰ ਜੀ ਆ, ਪੰਜਾਬ ਦੇ ਮੰਨੇ ਹੋਏ ਇਮਾਨਦਾਰ ਸੈਕਟਰੀ ਆ ਜਿਹੜੇ ਜਲ ਸਰੋਤ ਵਿਭਾਗ ਦੇ, ਉਹ ਕੋਈ ਛੋਟੇ ਮੋਟੇ ਤਾਂ ਨਹੀਂ। ਉਹਨੂੰ ਸਾਰੇ ਇਹ ਬੁੱਧੀਜੀਵੀ ਉਹਨਾਂ ਨੂੰ ਕਹਿੰਦੇ ਆ ਕਿ ਇਮਾਨਦਾਰ ਨੇ। ਹਰ ਗੱਲ ਨੂੰ ਸਰਕਾਰ ਤੇ ਨਾ ਸੁੱਟੋ, ਲੋਕਾਂ ਨੂੰ ਪੁੱਛੋ। ਅਸੀਂ ਤਾਂ ਹੁਣ ਆਏ ਆ, ਤੇ ਜਿਹੜੇ ਸਾਡੇ ਤੇ ਸਵਾਲ ਠਾ ਰਹੇ ਹੈਗੇ, ਕਦੇ ਜਾ ਕੇ ਰਾਜ ਸਭਾ 'ਚ ਰਹੇ ਆ, ਉੱਥੇ ਲੋਕ ਸਭਾ 'ਚ ਰਹੇ ਆ, 14 ਸਾਲ MP ਰਹੇ ਆ, ਕਦੇ ਘੱਗਰ ਬਾਰੇ ਗੱਲ ਕੀਤੀ ਹੈ? ਮੈਂ ਘੱਗਰ ਦੀ ਆਵਾਜ਼ ਠਾ ਕੇ ਘੱਗਰ ਦੀ ਕਮੇਟੀ ਬਣਾਈ। ਮੈਂ ਬਾਕੀ ਕਹਿੰਦਾ ਕਿ ਅਸੀਂ 10 ਮਹੀਨੇ ਦੇ ਕੈਮੀਕਲ ਵਾਲੇ ਪਾਣੀ ਨਾਲ ਮਰਦੇ ਆ, 2 ਮਹੀਨੇ ਅਸੀਂ ਪਾਣੀ ਦੇ ਸੋਕੇ ਨਾਲ ਮਰਦੇ ਆ। ਪਰ ਜ਼ਿੰਮੇਵਾਰੀ ਅੱਜ ਸਾਡੇ ਤੇ ਸੁੱਟਣ ਦੀ ਬਜਾਏ ਅਸੀਂ ਤਾਂ ਜਿਹੜੇ ਯਤਨ ਕਰੀ ਜਾਂਦੇ ਆ, ਇਹਨਾਂ ਨੂੰ ਪੁੱਛ ਲਓ 30 ਸਾਲ ਇਹ ਪਾਣੀ ਨਹੀਂ ਆਇਆ, 30 ਸਾਲ ਬਾਅਦ ਆਇਆ, ਪਰ ਹਜੇ ਵੀ ਅਸੀਂ 25 ਫੁੱਟ ਤੇ ਚੱਲਣ ਤੋਂ ਬ੍ਰੇਕ ਨਹੀਂ ਹੋਣ ਦਿੱਤਾ। ਪਰ ਜਿਹੜੇ ਨੇ ਆਪਣੇ ਨੇ, ਜਿਹਦੇ ਆ ਸਵਾਲ ਆ, ਲੋਕਤੰਤਰ ਆ, ਹਰੇਕ ਨੂੰ ਆਪਦੀ ਗੱਲ ਕਹਿਣ ਦਾ ਹੱਕ ਆ, ਪਰ ਟੈਕਨੀਕਲੀ ਉਹਦਾ ਕੀ ਪੁਆਇੰਟ ਆ ਉਹ ਜਾ ਕੇ ਮੈਂ ਕਹਿੰਦਾ ਇੱਕ ਪਾਸੇ ਅਸੀਂ ਕਹਿੰਦੇ ਕ੍ਰਿਸ਼ਨ ਕੁਮਾਰ ਜੀ ਇਮਾਨਦਾਰ ਅਫਸਰ ਆ, ਸਾਰੇ ਕਹਿੰਦੇ ਆ, ਤੇ ਟੈਕਨੀਕਲੀ ਉਹਨਾਂ ਨੇ ਸੋਚਣਾ ਗਾ ਜੇ ਅਸੀਂ ਨਹਿਰਾਂ 'ਚ ਸਿਲਟ ਭਰਤੀ, ਪਾਣੀ ਰੁਕ ਗਿਆ, ਤੇ ਫਿਰ ਸਾਨੂੰ ਪੀਣ ਵਾਲਾ ਪਾਣੀ ਵੀ ਚਾਹੀਦਾ ਹੋਊ, ਫਸਲਾਂ ਨੂੰ ਵੀ ਪਾਣੀ ਚਾਹੀਦਾ ਹੋਊ, ਤੇ ਉਹ ਨਹਿਰਾਂ 'ਤੇ ਸਿਲਟ ਕੱਢਣ ਤੇ ਕਿੰਨਾ ਟਾਈਮ ਲੱਗੂਗਾ ਤੁਸੀਂ ਦੇਖ ਲਓ। MLA ਸਾਹਿਬ, ਤੁਸੀਂ ਕਿਹਾ ਕਿ ਸਿਲਟ ਕੱਢਣ ਤੇ ਬਹੁਤ ਟਾਈਮ ਲੱਗੂਗਾ, ਪਰ ਜਦੋਂ ਮੁੱਖ ਮੰਤਰੀ ਸਾਹਿਬ ਰਾਜਸਥਾਨ 'ਚ ਜਾਂਦੇ ਨੇ ਉਦੋਂ ਕਹਿੰਦੇ ਨੇ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਰਾਜਸਥਾਨ ਦੇ ਵਿੱਚ ਜਦੋਂ ਸਪੀਚ ਹੁੰਦੀ ਆ ਉਦੋਂ ਕਹਿੰਦੇ ਨੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ, ਤੇ ਬਾਅਦ ਦੇ ਵਿੱਚੋਂ ਹੜ੍ਹ ਆਉਂਦੇ ਨੇ, ਹੜ੍ਹਾਂ ਦੀ ਮਾਰ ਪੰਜਾਬ ਨੂੰ ਪੈ ਜਾਂਦੀ ਆ। ਤੇ ਇਹੀ ਤਾਂ ਅਸੀਂ ਕਹਿੰਦੇ ਆ ਵੀ ਜੇ ਰੁਪਈਆਂ ਲਾ ਮੁਤਾਬਕ ਹੱਕ ਸਾਡਾ ਗਾ। ਟੇਲਾਂ ਤੱਕ ਪਾਣੀ ਰਾਜਸਥਾਨ ਨੂੰ ਗਲਤ ਨਾ ਗੱਲ ਕਰੋ, ਟੇਲਾਂ ਤੱਕ ਪਾਣੀ ਰਾਜਸਥਾਨ ਨਹੀਂ ਪਹੁੰਚਾਇਆ, ਟੇਲਾਂ ਤੱਕ ਪਾਣੀ ਇੱਥੇ ਪਹੁੰਚਾਇਆ। ਇਹਨੂੰ ਗੱਲ ਨੂੰ ਗੋਲ ਮੋਲ ਨਾ ਕਰੋ, ਲੋਕਾਂ ਤੋਂ ਪੁੱਛ ਲਓ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਹਾਂ ਤੁਸੀਂ ਦੱਸ ਦਿਓ, ਇਹਨਾਂ 'ਚ ਤੁਹਾਨੂੰ ਗੱਲ ਰਿੜਕੇ ਜੋ ਕੁਛ ਉੱਥੇ ਹੋਣਾ ਨਹੀਂਗਾ, ਆਪਦੀ ਗੱਲ ਨਾ ਕਰੋ। ਇਹ ਵੀ ਤੁਹਾਡੇ ਤੇ ਵੀ ਗੱਲ, ਮੇਰੀ ਗੱਲ, ਮੇਰੀ ਇੱਕ ਮਿੰਟ, ਲੋਕਾਂ ਤੋਂ ਜਵਾਬ ਲੈ ਰਹੇ ਆ ਸਵੇਰ ਤੋਂ। ਦੇਖੋ MLA ਸਾਹਿਬ, ਦੇਖੋ ਮੇਰੀ ਗੱਲ ਸੁਣੋ, ਅਸੀਂ ਚੱਲੇ ਹੋਏ ਆ। ਇੱਕ ਮਿੰਟ ਜੀ, ਤੁਸੀਂ MLA ਨਾਲ ਗੱਲ ਕਰ ਲੈਣ ਦਿਓ ਸਾਨੂੰ। MLA ਸਾਹਿਬ, ਇੱਕ ਗੱਲ ਹੋਰ ਕਰਨੀ ਸੀ ਤੁਹਾਡੇ ਨਾਲ। ਵੈਸੇ ਤੁਸੀਂ ਜਾ ਰਹੇ ਹੋ, ਉਹ ਤੁਹਾਡੀ ਇੱਛਾ ਹੈਗੀ, ਪਰ ਅਸੀਂ ਗੱਲ ਆ ਜਿਹੜੀ ਉਹ ਕਰਨੀ ਸੀਗੀ, ਕਿਉਂਕਿ ਸਰਕਾਰ ਦੇ ਉੱਪਰ ਇਹ ਸਵਾਲ ਬੜੇ ਖੜੇ ਹੁੰਦੇ ਨੇ। ਬਾਈ ਕਹਿੰਦੇ ਕਿ ਫੋਟੋ ਕਰਾਉਣ ਆ ਜਾਂਦੇ ਨੇ, ਇਹ ਸਵਾਲ ਖੜੇ ਹੁੰਦੇ ਨੇ। ਕੀ ਪਤਾ ਭਰਾਵਾ, ਸਾਨੂੰ ਤਾਂ ਇਹ ਜਿਹੀਆਂ ਗੱਲਾਂ ਨਹੀਂ ਕਰਦੇ। ਹੁਣ ਅਸੀਂ ਤਾਂ ਪਿੰਡ ਝੰਡਾ ਕਲਾਂ ਤੋਂ ਆਏ ਆ, ਇੱਥੇ ਦੇਖਣ ਵੀ ਕੀ ਹਾਲਾਤ ਏ, ਬੰਨਿਆਂ ਦੇ ਕਈਆਂ ਨਾਲ ਅੱਗੇ ਬਣਾਉਂਦੇ ਫਿਰੇ ਆ। ਹੁਣ ਵੀ ਆਨੇ ਆ ਵੀ ਜੇ ਗੱਲ ਹੈਗੀ ਸਾਨੂੰ ਤਾਂ ਵਰਤ ਲਓ, ਜਿੱਥੇ ਕੰਮ ਦੀ ਲੋੜ ਹੈ ਅਸੀਂ ਤਿਆਰ ਬੈਠੇ ਆ। ਤੇ ਠੀਕ ਹੈ, ਆਈ ਸਾਡਾ ਤਾਂ ਵੀ ਮਹਾਰਾਜ ਕਰੇ ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਲਵੇ ਪਾਣੀ, ਤੇ ਕੋਈ ਹੋਵੇ। ਇਹਨਾਂ ਸਰਕਾਰਾਂ ਨੇ ਤਾਂ ਇੱਕ ਦੂਜੇ ਤੇ ਦੋਸ਼ ਲਾਈ ਜਾਣੇ ਨੇ, ਅਸੀਂ ਤਾਂ ਇਹ ਕਹਿੰਦੇ ਆ। ਅਸੀਂ ਗੱਲ ਕਰਾਂਗੇ ਉਹ ਬੰਦਿਆਂ ਦੇ ਨਾਲ ਜਿਹੜੇ MLA ਸਾਹਿਬ ਚਲੇ ਗਏ। ਹੁਣ ਤੁਸੀਂ ਸਾਨੂੰ ਪੂਰੀ ਦੱਸ ਦਿਓ ਗੱਲ। MLA ਸਾਹਿਬ ਚਲੇ ਗਏ, ਤੁਸੀਂ ਵਿੱਚੋਂ ਬੋਲੇ ਹੋ, ਤੁਸੀਂ ਹੁਣ ਸਾਨੂੰ ਪੂਰੀ ਗੱਲ ਦੱਸ ਦਿਓ। ਇਹਨਾਂ ਬਾਰੇ ਦੱਸ ਦਿਓ। ਇਹਨਾਂ ਬਾਰੇ ਦੱਸਾਂਗੇ। ਅਸੀਂ MLA ਸਾਹਿਬ ਨਾਲ ਗੱਲ ਕਰ ਰਹੇ ਸੀ, ਤੁਹਾਡੇ ਲਈ ਅਸੀਂ ਆਏ ਆ। ਦੇਖਿਆ, ਇੱਕ ਮਿੰਟ ਨਹੀਂ ਮੇਰੀ ਸੁਣੋ ਗੱਲ ਪਹਿਲਾਂ। ਜਿੰਨੀ ਕੋਈ ਵੀ ਟੈਲ ਹੈ, ਜਿੰਨਾ ਟੈਲ ਦਾ ਪਾਣੀ ਹੈ ਸਾਰਾ ਆਮ ਆਦਮੀ ਪਾਰਟੀ ਸਰਕਾਰ 'ਚ ਆਇਆ। MLA ਗੁਰਪ੍ਰੀਤ ਸਿੰਘ ਬਣਾਲੀ ਨੇ ਇਹਨਾਂ ਨੇ ਪਾਣੀ ਭੇਜਿਆ। ਕਾਲੀਆਂ ਨੇ, ਕਾਂਗਰਸ, ਮੈਂ ਵੀ ਖੁਦ ਕਾਲੀ ਰਿਹਾ, ਪਹਿਲਾਂ ਮੈਂ ਕੱਟੜ ਕਾਲੀ ਸੀ। ਠੀਕ ਹੈ ਜੀ, ਹਰ ਇੱਕ ਬੰਦਾ ਹੁਣ ਆਪਦੀ ਮੰਨ ਲਓ ਵੀ ਪਾਰਟੀ ਨੂੰ ਛੱਡ ਕੇ। ਮੇਰਾ ਸਵਾਲ ਨਹੀਂ ਤੁਸੀਂ ਸਮਝੇ, ਮੈਂ ਇਹ ਸਵਾਲ ਕਰਿਆ ਸੀ MLA ਸਾਹਿਬ ਚਲੇ ਗਏ ਨੇ, ਚਲੋ ਪਤਾ ਨਹੀਂ ਕਿਉਂ ਭੱਜ ਗਏ ਨੇ, ਸਾਡੇ ਸਵਾਲਾਂ ਤੋਂ ਭੱਜ ਗਏ ਨੇ, ਜਾਂ ਅਸੀਂ ਅੱਗੇ ਵਧਣਾ ਸੀ। ਠੀਕ ਆ, ਮੈਂ ਇੱਕ ਮਿੰਟ ਬਾਈ, ਤੁਹਾਡੀ ਗੱਲ ਦੇ ਵਿੱਚ ਡੱਕਾ ਤੰਤ ਨਹੀਂ ਹੁੰਦਾ, ਮੈਂ ਤੁਹਾਨੂੰ ਕਹਾਂ ਤਾਂ ਠੀਕ ਆ ਨਾ। ਇਹਨਾਂ ਵੱਲੋਂ ਕੈਮਰਾ ਘੁਮਾ ਦੇ, ਇਹਨਾਂ ਦੀ ਗੱਲ ਦੇ ਵਿੱਚ ਡੱਕਾ ਤੰਤ ਨਹੀਂ ਹੁੰਦਾ, ਕਿਉਂਕਿ ਵਿੱਚ ਆ ਕੇ ਆਦਾ ਘੋੜਾ ਦੱਬਣਾ ਸ਼ੁਰੂ ਕਰ ਦਿੰਦੇ ਨੇ। ਬਾਈ ਤੁਹਾਡਾ ਏਰੀਆ ਡੁੱਬ ਰਿਹਾ, ਕੀ ਤੁਹਾਨੂੰ ਅੱਜ ਪਾਰਟੀ ਬਾਜੀ ਪਿਆਰੀ ਆ ਜਾਂ ਏਰੀਆ ਪਿਆਰਾ, ਇਹ ਦੱਸ ਦਿਓ। ਏਰੀਆ ਪਿਆਰਾ ਜੀ ਸਾਡੇ ਲਈ। MLA ਸਾਹਿਬ ਕੈਮਰਾਮੈਨ ਇੱਧਰ ਦਿਖਾਵੇ, ਟਿੱਪਰ ਬਠਿੰਡੇ ਤੋਂ ਆ ਰਹੇ ਨੇ ਸਾਡੇ ਕੋਲੇ। ਉਹਦਾ ਜ਼ਿੰਮੇਵਾਰੀ ਬਣਦੀ ਆ, ਮੇਰੀ ਗੱਲ ਸੁਣੋ, ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ।
ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਐਮਐਲਏ ਸਾਹਿਬ ਸਰਕਾਰ ਸਾਡਾ ਏਰੀਆ ਬਚਾਉਂਦੀ ਹਰ ਯਤਨ ਦੇ ਨਾਲ ਸਾਡੇ ਨਾਲ ਮੋਢਾ ਲਾ ਕੇ ਮੋਢਾ ਖੜੀ ਹੋਈ ਆ। ਪ੍ਰਸ਼ਾਸਨ ਸਾਡੇ ਨਾਲ ਪਹਿਲੇ ਦਿਨ ਤੋਂ ਤੁਰਿਆ। ਐਨਡੀਆਰਐਫ ਟੀਮਾਂ ਸਾਡੇ ਲਈ ਮੰਗਾ ਲੀਆਂ ਨੇ। ਸਾਡੇ ਲਈ ਤੁਸੀਂ ਗੱਲ ਕਰਦੇ ਹੋ ਸਵਾਲ ਸੋਕੇ ਦੀ, ਅਸੀਂ 25 ਸਾਲ ਜਨਰੇਟਰ ਚਲਾ ਕੇ ਆਪਦੀ ਨਰਮੇ ਦੀ ਫਸਲ ਭਰਦੇ ਆਏ ਆ। ਪੁੱਛ ਰਿਹਾ ਬਾਈ ਤੁਸੀਂ ਸਵਾਲ ਕੀਤਾ, ਮੈਂ ਉਹੀ ਪੁੱਛ ਰਿਹਾ ਵੀ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ, ਜਦੋਂ ਪੰਜਾਬ ਸੋਕੇ ਦੇ ਜਦੋਂ ਪੰਜਾਬ ਸੋਕੇ ਦੇ ਨਾਲ ਮਰਦਾ ਉਦੋਂ ਪੰਜਾਬ ਦੇ ਵਿੱਚ ਪਾਣੀ ਕਿਉਂ ਨਹੀਂ ਆਉਂਦਾ? ਇਹ ਪੰਜਾਬ ਸਰਕਾਰ ਦਾ ਪਾਣੀ ਨਹੀਂ ਹੈ, ਇਹ ਕੋਈ ਐਮਐਲਏ ਦਾ ਪਾਣੀ ਨਹੀਂ ਹੈ, ਇਹ ਹਿਮਾਚਲ ਤੋਂ ਪਾਣੀ ਆਇਆ ਹੋਇਆ। ਇਹ ਪੌਂਗ ਡੈਮ ਪਹਿਲਾਂ ਕਿਉਂ ਨਹੀਂ ਖੋਲ੍ਹੇਗੇ? 1 ਮਹੀਨਾ ਪਹਿਲਾਂ ਪਾਣੀ ਖੋਲਦੇ, ਇਹ ਪਾਣੀ ਆਰਾਮਦਾਈ ਨਾਲ ਅੱਗੇ ਰਾਜਸਥਾਨ ਜਾਣਾ ਸੀ। ਉਹੀ ਗੱਲ ਤਾਂ ਅਸੀਂ ਪੁੱਛ ਰਹੇ ਹਾਂ। ਖੋਲਣ ਲਈ ਇਹ ਦਿੱਲੀ ਪਾਣੀ ਭੇਜਿਆ ਜਾ ਰਿਹਾ। ਪੰਜਾਬ ਸਰਕਾਰ ਨੂੰ ਬਦਨਾਮ ਕਰਨ ਲਈ ਇਹ ਯਤਨ ਕੀਤੇ ਜਾ ਰਹੇ ਨੇ। ਇਹ ਜੇ ਤੁਸੀਂ ਗੱਲ ਕਰੋ ਟੈਲਾਂ ਦੇ ਪਾਣੀ 25 ਸਾਲ ਜਨਰੇਟਰ ਲਾ ਕੇ ਫਸਲ ਨਰਮੇ ਦੀ ਭਰਦੇ ਆਏ ਆ। ਪਹਿਲੀ ਵਾਰ ਇਹ ਹੋਇਆ ਕਿ ਪੰਜਾਬ ਸਰਕਾਰ ਦੀ ਬਦੌਲਤ ਸਾਡਾ ਪਾਣੀ ਬਿਲਕੁਲ ਆਮ ਪਹੁੰਚਿਆ। ਉਹੀ ਗੱਲ ਅਸੀਂ ਪੁੱਛ ਰਹੇ ਹਾਂ, ਉਹੀ ਗੱਲ ਅਸੀਂ ਪੁੱਛ ਰਹੇ ਹਾਂ ਕਿ ਰਿਪੇਰੀਆਂ ਲਾ ਦੀ ਗੱਲ ਆ ਜਿਹੜੀ ਉਦੋਂ ਕਿਉਂ ਨਹੀਂ ਹੁੰਦੀ ਜਦੋਂ ਪੰਜਾਬ ਦੇ ਵਿੱਚ ਸੋਕਾ ਪੈਂਦਾ? ਰਿਪੇਰੀਆਂ ਲਾ ਦੀ ਗੱਲ ਉਦੋਂ ਕਿਉਂ ਨਹੀਂ ਹੁੰਦੀ ਜਦੋਂ ਪੰਜਾਬ ਹੜ੍ਹਾਂ ਦੀ ਮਾਰ ਚੱਲਦਾ? ਉਦੋਂ ਕਿਉਂ ਨਹੀਂ ਰਿਪੇਰੀਆਂ ਲਾ ਦੀ ਗੱਲ ਹੁੰਦੀ? ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਤੁਸੀਂ ਐਮਐਲਏ ਸਾਹਿਬ ਨੇ ਅਸੀਂ ਜਵਾਬ ਲੈਣੇ ਸੀ, ਤੁਸੀਂ ਵਿੱਚ ਬੋਲਣ ਲੱਗ ਗਏ। ਐਮਐਲਏ ਸਾਹਿਬ ਨੇ ਅਸੀਂ ਪੁੱਛਣਾ ਸੀ ਕਿ ਭਾਈ ਤੁਸੀਂ ਰਾਜਸਥਾਨ ਦੇ ਵਿੱਚ ਕਹਿ ਕੇ ਆਏ ਹੋ ਕਿ ਅਸੀਂ ਰਾਜਸਥਾਨ ਦੀਆਂ ਟੇਲਾਂ ਤੱਕ ਪਾਣੀ ਪਹੁੰਚਦਾ ਕਰਤਾ। ਮੁੱਖ ਮੰਤਰੀ ਸਾਹਿਬ ਦੀ ਔਨ ਰਿਕਾਰਡਿੰਗ ਆ। ਅਸੀਂ ਉਹ ਪੁੱਛ ਕੇ ਆਏ ਆ। ਅਸੀਂ ਉਹ ਪੁੱਛਣਾ ਸੀ ਵੀ ਭਾਈ ਅੱਜ ਪੰਜਾਬ ਆ ਜਿਹੜਾ ਹੜ੍ਹਾਂ ਨਾਲ ਮਰ ਰਿਹਾ, ਰਾਜਸਥਾਨ ਦੇਖੋ ਜੀ ਪਾਣੀ ਰਾਜਸਥਾਨ ਫੀਡਰ ਰਾਜਸਥਾਨ ਕਨਾਲ ਨਹਿਰਾਂ ਸੁੱਕੀਆਂ ਪਈਆਂ ਨੇ ਜਿਹਦੇ 'ਚ ਪੂਰਾ ਹੁਣ ਕਿਉਂ ਨਹੀਂ ਮੰਗ ਕਰ ਰਹੇ? ਪੂਰਾ 18000 ਕਿਊਸਕ ਪਾਣੀ ਜਿਹੜਾ ਪੂਰਾ ਸਤਲੁਜ ਦਰਿਆ ਲੈ ਜਾਂਦੀਆਂ ਉਹ ਰੋੜ ਕੇ। ਅਸੀਂ ਉਹੀ ਗੱਲ ਪੁੱਛਣੀ ਆ। ਸੀਐਮ ਸਾਹਿਬ ਦਾਵਾ ਕਰਦੇ ਸੀਐਮ ਸਾਹਿਬ ਦਾਵਾ ਕਰਦੇ ਆ, ਸੀਐਮ ਸਾਹਿਬ ਜੀ ਜੋ ਐਸਵਾਈਐਲ ਦਾ ਪਾਣੀ ਅਸੀਂ ਲੈਣਾ ਹੈ। ਇਹ ਹਰਿਆਣਾ ਸਰਕਾਰ ਹਮੇਸ਼ਾ ਦਾਵਾ ਕਰਦੀ ਆਈ ਆ, 25 ਸਾਲਾਂ ਤੋਂ ਦਾਵਾ ਕਰਦੀ ਆ ਰਹੀ ਅਸੀਂ ਐਸਵਾਈਐਲ ਦਾ ਪਾਣੀ ਲੈ ਕੇ। ਹੁਣ ਕਿਉਂ ਨਹੀਂ ਹਰਿਆਣਾ ਸਰਕਾਰ ਅੱਗੇ ਆ ਰਹੀ? ਅੱਜ ਤੁਸੀਂ ਐਮਐਲਏ ਸਾਹਿਬ ਦੇ ਨਾਲ ਖੜੇ ਹੋ। 1 ਮਿੰਟ, ਅੱਜ ਤੁਸੀਂ ਐਮਐਲਏ ਦੇ ਸਾਹਿਬ ਦੇ ਨਾਲ ਖੜੇ ਹੋ ਇੱਥੇ। ਕੱਲ ਨੂੰ ਜੇਕਰ ਪਾਣੀ ਪੰਜਾਬ ਦਾ ਲੁੱਟਿਆ ਜਾਂਦਾ ਫੇਰ ਕੀ ਕਰੋਗੇ? ਫੇਰ ਤੁਹਾਡਾ ਸਟੈਂਡ ਕੀ ਹੋਊਗਾ? ਪੰਜਾਬ ਦੇ ਪਾਣੀ ਹਰਿਆਣਾ ਸਰਕਾਰ ਜੇ ਸਾਹਮਣਾ ਚਾਹੁੰਦੀ ਹੈ ਪਾਣੀ ਹੁਣ ਸੰਭਾਲੇ। ਇਹ ਪਾਣੀ ਪੰਜਾਬ ਦਾ ਨਹੀਂ ਹੈ, ਇਹ ਪਾਣੀ ਹਿਮਾਚਲ ਦਾ। ਸਾਨੂੰ ਇਸ ਹੜ੍ਹ ਦੇ ਪਾਣੀ ਦੀ ਜ਼ਰੂਰਤ ਨਹੀਂ। ਸਾਨੂੰ ਜਿਹੜਾ ਹਿਮਾਚਲ ਕਹਿੰਦਾ ਸਾਨੂੰ 7% ਪਾਣੀ ਦਿਓ। ਪਾਣੀ ਹੁਣ ਲਵੇ, ਪਾਣੀ 7 ਦਾ 10 ਲਵੇ, ਆਲਾ ਪਾਣੀ ਲਵੇ ਸਾਡਾ ਆ ਰੱਖੇ ਪਾਣੀ। ਇਹ ਲਵੇ ਰਾਜਸਥਾਨ, ਇਹ ਲਵੇ ਪੀਐਮ ਮੋਦੀ ਐਸਵਾਈਐਲ ਦਾ ਪਾਣੀ। ਹੁਣ ਕਿਉਂ ਨਹੀਂ ਲੈ ਕੇ ਜਾਂਦੇ ਸਾਡਾ ਪਾਣੀ? ਇਹ ਸਾਨੂੰ ਡੋਬਣ ਦੀਆਂ ਨੀਤੀਆਂ ਨੇ। ਇਹ ਸੈਂਟਰ ਸਰਕਾਰ ਦੀਆਂ ਨੀਤੀਆਂ ਨਹੀਂ ਚੱਲਣਗੀਆਂ। ਸਾਡੀ ਪੰਜਾਬ ਸਰਕਾਰ ਸਾਡੇ ਨਾਲ ਮੋਢਾ ਲਾ ਕੇ ਮੋਢਾ ਯਤਨ ਕਰ ਰਹੀ ਹੈ। ਸੈਂਟਰ ਸਰਕਾਰ ਨੇ ਪਾਣੀ ਛੱਡਿਆ ਨਹੀਂ ਦੇਣਾ ਚਾਹੁੰਦੇ। ਇਹ ਸੈਂਟਰ ਸਰਕਾਰ ਦੀਆਂ ਸਾਰੀਆਂ ਦੇਣਾ ਭੜਕਾਊ ਹੋਊ ਵੀ ਕੀ? ਇਦੋਂ ਭੜਕਾਊ ਹੋਊ ਵੀ ਕੀ? ਜਦੋਂ ਐਮਐਲਏ ਸਾਹਿਬ ਨੂੰ ਸਵਾਲ ਕਰਨੇ ਸੀ ਉਦੋਂ ਵਿੱਚ ਬੋਲਣਾ ਸ਼ੁਰੂ ਕਰਤਾ। ਬਈ ਰਿਪੇਰੀਆਂ ਲਾ ਬਾਰੇ ਪਤਾ ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ? ਇਧਰ ਕੈਮਰਾ ਘੁਮਾ ਦੇ। ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ? ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਜਾਂ ਕਿਸੇ ਨੂੰ ਹੋਰ ਪਤਾ ਹੋਵੇ? ਇਧਰ ਵੀ ਘੁਮਾ ਦੇ ਕੈਮਰਾ। ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ ਕੀ ਆ? ਤਾਂ ਅੱਜ ਅਸੀਂ ਤਸਵੀਰ ਆ ਜਿਹੜੀ ਉਹ ਸਾਂਝੀ ਕਰ ਰਹੇ ਹਾਂ, ਇੱਥੇ ਖੜ ਕੇ ਤਸਵੀਰ ਸਾਂਝੀ ਕਰ ਰਹੇ ਹਾਂ। ਐਮਐਲਏ ਸਾਹਿਬ ਆਏ ਤਾਂ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਰਾਜਸਥਾਨ ਦੀਆਂ ਟੇਲਾਂ ਤੱਕ ਪਾਣੀ ਪਹੁੰਚਦਾ ਕਰਾਂਗੇ, ਤਾਂ ਉਸ ਤੋਂ ਬਾਅਦ ਉਹਨਾਂ ਦੇ ਇਹ ਬੰਦੇ ਬੋਲਣੇ ਸ਼ੁਰੂ ਹੋ ਗਏ ਕਿਉਂਕਿ ਜਵਾਬ ਨਹੀਂ ਸੀ ਕਿਸੇ ਕੋਲ ਕੋਈ। ਆ ਪੰਜਾਬ ਆ ਜਿਹੜਾ ਡੁੱਬ ਰਿਹਾ, ਅਸੀਂ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਹ ਪੰਜਾਬ ਡੁੱਬ ਰਿਹਾ, ਘੱਗਰ ਚੜ੍ਹ ਕੇ ਆ ਰਹੀ ਆ। ਹਰ ਥਾਂ ਤੇ ਫੋਟੋਆਂ ਕਰਾਈਆਂ ਜਾ ਰਹੀਆਂ ਨੇ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਪੰਜਾਬ ਦੀ ਗਰਾਊਂਡ ਲੈਵਲ ਤੋਂ ਦਿਖਾ ਰਹੇ ਹਾਂ। ਹਰਿਆਣੇ ਦੇ ਬਾਰਡਰ ਤੇ ਖੜੇ ਆ। ਬਈ ਤੁਸੀਂ ਡੁੱਬੇ ਸੀ, ਤੁਸੀਂ ਡੁੱਬ ਕੇ ਨਿਕਲੇ ਹੋ, ਬਾਹਰ ਆਏ ਹੋ, ਤੁਹਾਨੂੰ ਪਤਾ ਕੀ ਦਰਦ ਆ। ਦਰਦ ਦਾ ਜੀ ਆਪਦੇ ਪਿੰਡ ਨਾਲ ਦਰਦ ਹੀ ਏ। ਆਪਦੇ ਪਿੰਡ ਪਿੱਛੇ ਵੜੇ ਸਾਂ ਵਿੱਚ ਪੁੱਲ ਦੇ, ਆਪਦੇ ਪਿੰਡ ਪਿੱਛੇ ਆਪਦੇ ਭਰਾਵਾਂ ਪਿੱਛੇ ਵੜੇ ਸਾਂ। ਹੋਰ ਵੜਨਾ ਹੀ ਪੈਂਦਾ ਫਿਰ ਜਦੋਂ ਕੋਈ ਨਾ ਚਾਰੇ ਪਾਸੇ ਗੱਲ ਜਾਂਦੀ ਦਿਸੇ ਤਾਂ ਫਿਰ ਵੜਨਾ ਹੀ ਪੈਂਦਾ। ਰਾਤ ਵੀ ਬਈ ਬੰਦ ਕੱਚਾ ਪੋਲੋ, ਰਾਤ ਵੀ ਗੱਟੇ ਸੜਦੇ ਰਹੇ ਆ। ਬਸ ਇਦੋਂ ਅੱਗੇ ਕੋਈ ਆਪਾਂ ਤਾਂ ਜੀ ਵਾਲੀ ਜਾਣਕਾਰੀ ਨਹੀਂ ਹੈਗੀ ਗੀ, ਪਰ ਆਪਦੇ ਪਿੰਡ ਪਿੱਛੇ ਆਪਦੇ ਭਰਾਵਾਂ ਪਿੱਛੇ ਵੜਨਾ ਪਿਆ ਪੁਲ 'ਚ। ਤਾਂ ਇਹ ਅਸੀਂ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਸੇਵਾ ਕਰ ਰਹੇ ਹੋ ਜੀ? ਇਹ ਸੇਵਾ ਦੇ ਆਏ ਨੇ ਜੀ ਖੈਰਾ ਖੁਰ ਤੋਂ ਪਵਨ ਕੁਮਾਰ ਕੀ ਲੈ ਕੇ ਕੀ ਆਏ ਹੋ? ਇਹ ਜੂਸ ਹੀ ਗੰਨੇ ਦਾ ਜੀ। ਗੰਨੇ ਦਾ ਜੂਸ? ਹਾਂਜੀ। ਆ ਜਾ, ਤੂੰ ਲੈ ਕੇ ਆਇਆ? ਹਾਂਜੀ, ਮੁੰਡਾ ਹੀ। ਅੱਛਾ, ਇਹ ਮੁੰਡਾ ਲੈ ਕੇ ਆਇਆ। ਕਿਹੜਾ ਇਹ ਮੁੰਡਾ ਲੈ ਕੇ ਆਇਆ? ਇਹ ਸੇਵਾ ਕੀ ਸਾਡੀ? ਇਹ ਨੌਜਵਾਨ ਨੇ, ਇਹਨਾਂ ਨੂੰ ਕਿਸੇ ਸਰਕਾਰ ਤੋਂ ਕੋਈ ਪਬਲਿਸਿਟੀ ਨਹੀਂ ਚਾਹੀਦੀ। ਇਹ ਸਾਡੇ ਭਰਾ ਨੇ। ਇਹ ਇੱਥੇ ਹਰਿਆਣੇ ਦੇ ਬਾਰਡਰ ਤੇ ਪਿੰਡ ਆ ਤੇਰਾ? ਨਾ ਜੀ, ਪੰਜਾਬ 'ਚ ਹੀ ਹੈ। ਪੰਜਾਬ ਤੇ ਖੈਰਾ ਖੁਰਦ ਜੀ। ਖੈਰਾ ਖੁਰਦ, ਹਾਂਜੀ। ਆਲੂਪੁਰ ਦੇ ਨਾਲ ਉਹ ਬੰਨ ਉੱਥੇ ਵੀ ਟੁੱਟਣ ਵਾਲਾ ਯਾਰ। ਤੂੰ ਇੱਥੇ ਫਿਰਦਾ, ਇੱਥੇ ਸੇਵਾ ਕਰਦਾ ਫਿਰਦਾ। ਉਧਰ ਬੰਨ ਟੁੱਟਣ ਵਾਲਾ, ਕਹਿੰਦੇ ਪਿੰਡ ਡੁੱਬਣ ਕਰਾਂਗੇ ਜੀ। ਹੈ ਸੇਵਾ ਕਰਦੇ ਆ ਜੀ ਆਪਾਂ। ਉਧਰ ਕਹਿੰਦੇ ਪਿੰਡ ਡੁੱਬਣ ਵਾਲਾ ਤੁਹਾਡਾ ਆਲੂਪੁਰ ਵਾਲੀ ਸਾਈਡ।
ਸਾਡਾ ਪਿੰਡ ਤਾਂ ਡੁੱਬਦਾ ਨਹੀਂ ਨਾ ਜੀ। ਡੁੱਬਦਾ ਨਹੀਂ ਨਾ ਜੀ, ਕਿਉਂ? ਉੱਚਾ ਬਹੁਤ ਹੈ ਜੀ। ਉੱਚਾ ਵਾ। ਹਾਂਜੀ ਹਾਂਜੀ, ਸਾਡਾ ਪਿੰਡ ਉੱਚਾ ਜੀ। ਤਾਂ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਅਸੀਂ ਹਰ ਇੱਕ ਦੇ ਨਾਲ ਗੱਲ ਕਰਨੀ ਚਾਹੁੰਦੇ ਆ, ਪਰ ਅਪੀਲ ਆ ਉਹਨਾਂ ਲੋਕਾਂ ਨੂੰ ਕਿ ਹਾੜਾ ਰੱਬ ਦਾ, ਕਿ ਕਿਸੇ ਦੀ ਸਪੋਰਟ ਤੇ ਨਾ ਖੜੋ, ਕਿਉਂਕਿ ਤੁਹਾਡੇ ਪਿੰਡ ਡੁੱਬ ਰਹੇ ਨੇ, ਅਸੀਂ ਤੁਹਾਡੇ ਨਾਲ ਹਮਦਰਦੀ ਲੈ ਕੇ ਪਹੁੰਚਦੇ ਆ, ਹਰ ਇੱਕ ਜਗ੍ਹਾ ਤੇ ਪਹੁੰਚਦੇ ਆ। ਨੌਜਵਾਨ ਲਗਾਤਾਰ ਮਿੱਟੀ ਦੀਆਂ ਟਰਾਲੀਆਂ ਲਿਜਾ ਰਹੇ ਨੇ, ਨੌਜਵਾਨਾਂ ਦੇ ਦਿਲ ਤੇ ਬਣੀ ਅੱਜ ਕਿ ਕੀ ਕੁਝ ਆ ਜਿਹੜਾ ਕਿ ਵਾਪਰਦਾ ਗਾ। ਕਿਉਂਕਿ ਨਾ ਬਈ ਤਮਾਕੂ ਨਾ ਪੀ ਯਾਰ। ਬਈ ਕੀ ਹਾਲ ਆ? ਵਧੀਆ ਵੀਰ ਜੀ। ਹੋਰ ਸੁਣਾ। ਰਾਇਲ ਐਨਫੀਲਡ ਤੇ ਫਿਰਦੇ ਹੋ ਕੀ ਇੱਧਰ, ਮਤਲਬ ਦੇਖਣਾ ਆਇਓ, ਬੰਨ ਦੇਖਣਾ ਆਇਓ? ਵੀਰੇ ਸਾਡਾ ਪਿੰਡ ਹੈ। ਹਾਂ, ਪਿੰਡ ਡੁੱਬ ਰਿਹਾ ਅੱਜ। ਹਾਲਾਤ ਬਹੁਤ ਮਾੜੇ ਨੇ। ਅਸੀਂ ਚੜ ਕੇ ਆਏ ਆ ਇੱਧਰ, ਜਦੋਂ ਦੇਖਿਆ ਕਿ ਹਾਲਾਤਾਂ ਦਾ ਜਾਇਜ਼ਾ ਲਿਆ, ਬੜੇ ਮਾੜੇ ਹਾਲਾਤ ਨੇ। ਘੱਗਰ ਵੀ ਚੜਿਆ ਫਿਰਦਾ ਗਾ। ਜਦੋਂ ਪਿੰਡ ਦੇ ਲੋਕਾਂ ਦੇ ਨਾਲ ਬੈਠ ਕੇ ਚਰਚਾਵਾਂ ਹੁੰਦੀਆਂ ਸੀ, ਛੋਟੇ ਹੁੰਦੇ ਸੱਥਾਂ ਦੇ ਵਿੱਚੋਂ ਗੱਲ ਸੁਣਦੇ ਸੀ, ਚਰਚਾਵਾਂ ਹੁੰਦੀਆਂ ਸੀਗੀਆਂ ਕਿ ਪਾਣੀ ਇੰਨਾ ਚੜ ਜਾਂਦਾ ਸੀ। 88 ਦੇ ਵਿੱਚ ਆਇਆ, 94 'ਚ ਆਇਆ, ਤਾਂ ਉਦੋਂ ਕੀ ਸੋਚਦੇ ਹੁੰਦੇ ਸੀ? ਹੱਸਦੇ ਸੀ ਜਾਂ ਫਿਰ ਉਹ ਅਫਸੋਸ ਕਰਦੇ ਸੀ ਉਹਨਾਂ ਗੱਲਾਂ? ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਸੋਕਾ ਝੱਲਿਆ ਜਾਂਦਾ, ਡੋਬਾ ਚੱਲਣਾ ਬੜਾ ਔਖਾ ਹੈ। ਤੇ ਵੀ ਗੱਲ ਇਹ ਆ ਵੀ ਜਿਹੜਾ ਵੀਰਾਂ ਨੇ ਝੋਨਾ ਬੀਜਿਆ, ਫਸਲਾਂ ਤਬਾਹ ਹੋ ਗਈਆਂ ਨੇ, ਪਨੀਰੀ ਲਾ ਕੇ ਫਿਰ ਲੇਬਰ ਨੂੰ 5-5 4-4 ਹਜ਼ਾਰ ਦਿੱਤਾ, ਤੇ ਅੱਜ ਉਹ ਡੁੱਬ ਗਿਆ। 2 ਮਹੀਨੇ ਝੋਨਾ ਨਹੀਂ ਲੱਗਣਾ ਹੁਣ, ਫਸਲ ਦਾ ਨੁਕਸਾਨ ਹੋ ਗਿਆ। ਤੇ ਕੋਈ ਵੇਖੋ, ਮੈਂ ਇੱਕ ਸੱਚੀ ਗੱਲ ਕਹਿਣਾ ਵੀ ਆ ਸਰਕਾਰ ਮਿੱਟੀ ਦੇਣ ਦੀ ਥਾਂ ਉਹ ਸਾਨੂੰ ਸਵਾਹ ਦਿੱਤੀ ਜਾਂਦੀ ਹੈ, ਜਿਹੜੀ ਇੱਥੇ ਬੰਨਾਂ ਦੇ ਪਾਉਣੀ ਅਸੀਂ ਹੁਣ। ਇਹ ਤਾਂ ਕਹਿੰਦੇ ਅਸੀਂ ਬਰੇਤੀ ਲੈ ਕੇ ਆਏ, ਇਹਨਾਂ ਦੇ ਇੱਥੇ ਫਿਰਦੇ ਆ ਬਰੇਤੀ। ਉਹ ਪਿੱਛੇ ਵੇਖੋ ਤੁਸੀਂ, ਉਹ ਥਰਮਲ ਦੀ ਸਵਾਹ ਇੱਥੇ ਆਈ ਆ, ਹਨਾ, ਤੇ ਉਹ ਜਿਹੜੀ ਸਵਾਹ ਤੁਸੀਂ ਇਹ ਵੇਖੋ, ਮਿੱਟੀ ਰੋਕਦੀ ਹੁੰਦੀ ਕਿ ਸਵਾਹ ਰੋਕਦੀ ਹੁੰਦੀ ਆ? ਪਤਾ ਨਹੀਂ। ਆ ਤੁਹਾਡੇ ਪਿੰਡ ਦੀ ਇੱਥੇ ਫਿਰਦੇ ਆ, ਉਹਨਾਂ ਦੇ ਉਹ ਫਿਰਦੇ ਆ, ਉਹ ਦੇਖੋ। ਉਹ ਕਹਿੰਦੇ ਅਸੀਂ ਕਹਿੰਦੇ ਕਿ ਇੱਥੇ ਬਰੇਤੀ ਲੈ ਕੇ ਆਏ, ਕਹਿੰਦੇ ਸਾਨੂੰ ਐਮਐਲਏ ਨੇ ਬਰੇਤੀ ਭੇਜਤੀ। ਤੇ ਉਹ ਸਵਾਹ ਹੈ ਭਾਜੀ, ਆ ਬਰੇਤੀ ਆ ਹੋਵੇਗੀ, ਉਹ ਸਵਾਹ ਹੈ। ਹਾਂ, ਸਵਾਹ ਥਰਮਲ ਦੀ ਜਿਹੜੀ ਸਵਾਹ ਹੈ। ਹਾਂ, ਇਹ ਬਰੇਤੀ ਆ, ਉਹ ਸਵਾਹ ਹੈ। ਅੱਛਾ, ਪਹਿਲਾਂ ਸਵਾਹ ਭੇਜੀ, ਹੁਣ ਬਰੇਤੀ ਭੇਜਤੀ। ਸਵਾਹ ਇਹ ਬਰੇਤੀ ਆ। ਹਾਂ, ਪੱਟਿਆਂ ਤੇ ਜਾਂਦੀ ਉਹ ਹੈ, ਪੱਟਿਆਂ ਤੇ ਐਵੇਂ ਪਾਉਂਦੇ ਜੀ। ਉਹ ਹੈ ਪੱਠੇ ਵਾਲਿਆਂ ਦੀ ਇਹ ਪੱਟਿਆਂ ਤੇ ਉਹੀ ਪਾਉਂਦੀ ਹੈ ਸਰਕਾਰ। ਉਹ ਹੈ ਜੀ। ਉਹ ਤਾਂ ਕਹਿੰਦੇ ਅਸੀਂ ਬਰੇਤੀ। ਨਹੀਂ ਜੀ, ਸਾਡੇ ਪਿੰਡ ਖੇਰੇ ਬਹੁਤ ਜਾਂਦੀ ਹੈ ਜੀ। ਹਾਂ, ਇਹ ਪੱਟਿਆਂ ਤੇ ਉਹੀ ਪਾਉਂਦੇ ਜੀ, ਮਿੱਟੀ ਜਿੱਥੇ ਥਾਂ ਹੈ ਨਹੀਂ ਉਹ ਤਾਂ ਕਰਕੇ ਪਾਉਂਦੇ ਹੈ। ਇਹ ਬਰੇਤੀ ਹੈ ਨਹੀਂ ਜੀ। ਆਹ ਇੱਟ ਜਿਹੜੀ ਹਾਂ, ਬਰੇਤੀ ਨਹੀਂ ਜੀ। ਜਿਹੜੀ ਆ ਸੀਮੈਂਟ ਵਾਲੀ ਬਈ ਇਹ ਰੋਕ ਦੂਗੀ ਪਾਣੀ? ਚਲੋ ਆਪਾਂ ਸਵਾਹ ਬਰੇਤੀ ਦੀ ਨਹੀਂ, ਪਾਣੀ ਰੋਕ ਦੂ? ਪਾਣੀ ਨਹੀਂ ਰੋਕ ਸਕਦੀ, ਪਾਣੀ ਨਹੀਂ ਰੋਕ ਸਕਦੀ। ਪਾਣੀ ਦਾ ਵਹਾਅ ਪਿੱਛੋਂ ਪਾਣੀ ਹੋਰ ਕਹਿੰਦੇ ਛੱਡਿਆ ਨੰਗਲ ਡੈਮ 'ਚ, ਜਿਵੇਂ ਕਹਿੰਦੇ ਛੱਡਿਆ, ਪਾਣੀ ਤੇਜ਼ ਆਈ ਜਾਂਦਾ ਪਿੱਛੋਂ। ਮੈਂ ਐਮਐਲਏ ਨੂੰ ਪੁੱਛਿਆ ਸੀ ਵੀ ਰਿਪੇਰੀਆਂ ਲਾ ਦੀ ਗੱਲ ਕਰੋਗੇ, ਕਿਉਂ ਨਹਿਰਾਂ ਸੁੱਕੀਆਂ ਪਈਆਂ ਨੇ ਰਾਜਸਥਾਨ ਵਾਲੀਆਂ? ਉਹ ਕਹਿੰਦੇ ਮਿੱਟੀ ਭਰ ਜਾਂਦੀ ਆ ਨਹਿਰਾਂ 'ਚ, ਕਹਿੰਦੇ ਤਾਂ ਸੁੱਕੀਆਂ ਕਰਤੀਆਂ। ਭਾਜੀ ਇਹ ਕਿਸਾਨਾਂ ਨੂੰ ਮਾਰਨ ਦੀ ਇੱਕ ਸਾਜ਼ਿਸ਼ ਦੇ, ਠੀਕ ਹੈ। ਜਿਹੜਾ ਦਿੱਲੀ ਅਸੀਂ ਧਰਨਾ ਲਾਇਆ ਹੈ, ਉਹ ਦਿੱਲੀ ਧਰਨੇ ਦਾ ਸਾਨੂੰ ਆ ਭੁਗਤਣਾ ਪੈਂਦਾ ਪਿਆ ਹੁਣ। ਗੁਰਪ੍ਰੀਤ ਕਹਿੰਦੇ ਬਣਾ ਵਾਲੀ, ਕਹਿੰਦੇ ਉਹ ਤੁਹਾਡੇ ਪਿੰਡ ਦੇ 4-5 ਬੰਦੇ ਸੀ ਲੱਗੇ ਹੋਏ ਨਾਲ, ਕਹਿੰਦੇ ਕਿ ਤਾਂ ਕਹਿੰਦੇ ਉਹ ਹੋ ਰਿਹਾ। ਗੱਲ ਇਹ ਵੋਟਾਂ ਪਾ ਕੇ ਸਰਕਾਰਾਂ ਨੂੰ, ਅਸੀਂ ਵੀ ਵੋਟਾਂ ਪਾਈਆਂ ਨੇ, ਜਿਤਾਇਆ ਹੈ, ਪਰ ਉਹ ਗੱਲ ਨਹੀਂ। ਜਦੋਂ ਨਾਲੇ ਸੁਣੀ ਜਿਹੜੀ ਨਾਲੀ ਸੀ, ਘੱਗਰ ਸੀ, ਇੰਨੇ ਰੁੱਖ ਸੀ, ਪਹਿਲਾਂ ਸਫਾਈ ਹੋਣੀ ਚਾਹੀਦੀ ਆ ਨਾ। ਸਫਾਈ ਤਾਂ ਕਾਗਜ਼ਾਂ 'ਚ ਕਰਕੇ ਦਿਖਾ ਗਏ ਲੋਕ ਸਾਰੇ, ਪਰ ਪੁਰਾਣੀਆਂ ਸਰਕਾਰਾਂ ਵੀ ਖਾਂਦੀਆਂ ਰਹੀਆਂ, ਹੁਣ ਵੀ ਖਾਂਦੀਆਂ ਰਹੀਆਂ, ਹਨਾ। ਤੇ ਇਹ ਕੋਈ ਹੈ ਨਹੀਂ, ਕੋਈ ਸਿਸਟਮ ਨਹੀਂ ਹੈਗਾ। ਹੁਣ ਜਿਨ੍ਹਾਂ ਦੀ ਆ ਮੰਨ ਕੇ ਚਲੋ ਝੋਨਾ ਡੁੱਬ ਗਿਆ ਭਰਾਵਾਂ ਦਾ, ਹਨਾ, ਹੁਣ ਜਿਹੜੇ ਪਿਛਲੇ ਆਹ ਬਲਟ 'ਚ ਹੁੰਦਾ ਨਰਮਾ ਹੁੰਦਾ ਹੈ, ਨਰਮੇ ਵਾਲੀ ਬਲਟ ਨੂੰ ਤਾਂ ਮੁਆਵਜ਼ਾ ਨਹੀਂ ਮਿਲਿਆ ਜੇ, ਤੇ ਮੰਨੋ ਵੀ ਜਿਹੜਾ ਝੋਨੇ ਵਾਲਿਆਂ ਨੂੰ ਹੁਣ ਮੁਆਵਜ਼ਾ ਕਿੱਥੋਂ ਮਿਲ ਜੂਗਾ ਭਾਈ? ਇਹ ਤਾਂ ਕਹਿੰਦੇ ਸਾਨੂੰ ਕਹਿੰਦੇ ਪਾਣੀ, ਕਹਿੰਦੇ ਪੰਜਾਬ ਸਰਕਾਰ ਨੇ ਪਹੁੰਚਾਉਂਦਾ ਕਰਿਆ, ਇੱਥੇ 25 ਸਾਲਾਂ ਤੋਂ ਪਾਣੀ ਨਹੀਂ ਆਇਆ। ਨਹੀਂ, ਪਾਣੀ ਤਾਂ ਇੱਥੇ ਪਹੁੰਚਦਾ ਸਰਕਾਰ ਨੇ ਤਾਂ ਨਹੀਂ ਕੀਤਾ। ਇਹ ਕੁਛ ਕਮੀਆਂ ਕਰੋਪੀ ਮਾਰ ਵੀ ਹੈਗੀ ਏ, ਕੁਛ ਕਰੋਪੀ ਵੀ ਆਈ ਆ ਵੀ ਜਿਵੇਂ ਪਾਣੀ ਪਿੱਛੋਂ ਆਇਆ। ਇਹ ਭਗਵੰਤ ਮਾਨ ਨੇ ਤਾਂ ਨਹੀਂ ਪਾਣੀ ਭੇਜਿਆ, ਪਰ ਸਰਕਾਰਾਂ ਦੀ ਵੀ ਕਮੀਆਂ ਹੈਗੀਆਂ, ਹਨਾ। ਜੂਸ ਦੇ ਗਲਾਸ ਸਾਨੂੰ ਵੀ ਦੇਈਏ ਹੈਗੇ ਆ ਤਾਂ ਯਾਰ, ਅਸੀਂ ਪੀ ਲਾਂਗੇ ਬਾਈ ਹੋਰਾਂ ਤੋਂ। ਤਾਂ ਅਸੀਂ ਬਾਈ ਨੇ ਬਹੁਤ ਵਧੀਆ ਗੱਲ ਕਰੀ ਆ, ਅਸੀਂ ਬਾਈ ਦੇ ਨਾਲ ਐਗਰੀ ਹਾਂ ਕਿ ਮਾਰਾਂ ਸਰਕਾਰਾਂ ਹੀ ਮਾਰਦੀਆਂ ਨੇ। ਕਿਸਾਨ ਮਰਦਾ, ਚਾਹੇ ਉਹ ਕਿਸੇ ਦੀ ਵੀ ਸਰਕਾਰ ਹੋਵੇ। ਤਾਂ ਅਸੀਂ ਲਗਾਤਾਰ ਤੁਹਾਡੇ ਨਾਲ ਜਿਹੜੀ ਕਿ ਕਵਰੇਜ ਆ ਉਹ ਕਰ ਰਹੇ ਹਾਂ, ਇੱਥੇ ਖੜੇ ਹੋਏ ਹਾਂ। ਤਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅੱਗੇ ਚੱਲਦੇ ਹਾਂ, ਅੱਗੇ ਹਰਿਆਣਾ ਦਾ ਬਾਰਡਰ ਸ਼ੁਰੂ ਹੋ ਜਾਣਾ, ਤਾਂ ਅਸੀਂ ਤਸਵੀਰਾਂ ਸਾਂਝੀਆਂ ਕਰਾਂਗੇ। ਪੰਜਾਬ ਸਰਕਾਰ ਦੇ ਐਮਐਲਏ ਆਏ ਸੀ ਇੱਥੇ, ਤਾਂ ਕੁਝ ਕੁ ਸਵਾਲ ਸਾਡੇ ਰਹਿ ਗਏ ਨੇ, ਉਹ ਗੱਡੀ ਚੜ੍ਹ ਕੇ ਚਲੇ ਗਏ ਨੇ। ਚਲੋ
ਫਿਰ ਕਿਸੇ ਬੰਨ ਤੇ ਮਿਲ ਜਾਣਗੇ। ਪੰਜਾਬ ਦਾ ਪਾਣੀ ਜਿਹੜਾ ਉਹ ਹੜ੍ਹਾਂ ਦੇ ਲਈ ਪੰਜਾਬ ਨੂੰ ਮਿਲਦਾ। ਵੈਸੇ ਤਾਂ ਰਿਪੇਰੀਅਨ ਲਾ ਤੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਤੁਹਾਡੀ ਸਰਕਾਰ ਆ 92 ਵਿਧਾਇਕੋਂ ਬਹੁਤ ਸੰਮਤੀ ਦੇ ਨਾਲ ਤੁਹਾਡੀ ਸਰਕਾਰ ਬਣੀ ਆ। ਸਵਾਲ ਇਹ ਖੜੇ ਹੁੰਦੇ ਨੇ ਕਿ ਕਹਿੰਦੇ ਜਦੋਂ ਰਿਪੇਰੀਅਨ ਲਾ ਦੀ ਗੱਲ ਹੁੰਦੀ ਆ, ਜਦੋਂ ਸੋਕਾ ਪੈਂਦਾ ਉਦੋਂ ਪੰਜਾਬ ਚੱਲਦਾ, ਉਦੋਂ ਦੂਜੀਆਂ ਸਟੇਟਾਂ ਨੂੰ ਪਾਣੀ ਚਾਹੀਦਾ ਹੁੰਦਾ। ਕਾਫੀ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਦੂਸਰੇ ਲੋਕ ਨੇ ਉਹਨਾਂ ਨੇ ਵੀਡੀਓ ਪਾਈਆਂ ਨੇ, ਕਹਿੰਦੇ ਆਹ ਦੇਖੋ, ਕਹਿੰਦੇ ਆਹ ਨਹਿਰਾਂ ਸੁੱਕੀਆਂ ਪਈਆਂ, ਰਾਜਸਥਾਨ ਫੀਡਰ ਤੇ ਰਾਜਸਥਾਨ ਕਨਾਲ। ਤੁਹਾਨੂੰ ਪਤਾ ਜਿਹੜਾ ਪਾਣੀ ਹੈ ਇਹ ਸਿਲਟ ਵਾਲਾ, ਤੇ ਕਿਸੇ ਵੀ ਨਹਿਰ 'ਚ ਚਾਹੇ ਪੰਜਾਬ ਦੀ ਛੱਡੋਗੇ, ਜੇ ਸਿਲਟ ਭਰ ਗਈ ਤਾਂ ਉਸ ਤੋਂ ਬਾਅਦ ਸਾਰੀਆਂ ਨਹਿਰਾਂ ਦੀ ਸਫਾਈ ਕਰਨ ਤਾਂ 2 ਸਾਲ ਲੱਗ ਜਾਣਗੇ। ਕੌਣ ਕਰੂਗਾ ਇਹਨੂੰ ਸਫਾਈ ਨੂੰ? ਹਰ ਗੱਲ ਨੂੰ ਸਰਕਾਰ ਤੇ ਨਾ ਸੁੱਟੇ, ਲੋਕਾਂ ਨੂੰ ਪੁੱਛੋ। ਅਸੀਂ ਤਾਂ ਹੁਣ ਆਏ ਆ ਤੇ ਜਿਹੜੇ ਸਾਡੇ ਤੇ ਸਵਾਲ ਠਾ ਰਹੇ ਆਗੇ, ਕਦੇ ਜਾ ਕੇ ਰਾਜ ਸਭਾ 'ਚ ਰਹੇ ਆ, ਉੱਥੇ ਲੋਕ ਸਭਾ 'ਚ ਰਹੇ ਆ, 14 ਸਾਲ MP ਰਹੇ ਆ, ਕਦੇ ਘੱਗਰ ਬਾਰੇ ਗੱਲ ਕੀਤੀ? ਮੈਂ ਘੱਗਰ ਦੀ ਆਵਾਜ਼ ਠਾ ਕੇ ਘੱਗਰ ਦੀ ਕਮੇਟੀ ਬਣਾਈ। ਮੈਂ ਬਾਕੀ ਕਹਿੰਦਾ ਕਿ ਅਸੀਂ 10 ਮਹੀਨੇ ਦੇ ਕੈਮੀਕਲ ਵਾਲੇ ਪਾਣੀ ਨਾਲ ਮਰਦੇ ਆ, 2 ਮਹੀਨੇ ਅਸੀਂ ਪਾਣੀ ਦੇ ਸੋਕੇ ਨਾਲ ਮਰਦੇ ਆ। ਰਾਜਸਥਾਨ ਦੇ ਵਿੱਚ ਜਦੋਂ ਸਪੀਚ ਹੁੰਦੀ ਆ ਉਦੋਂ ਕਹਿੰਦੇ ਨੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਟੇਲਾਂ ਤੱਕ ਪਾਣੀ ਰਾਜਸਥਾਨ ਨਹੀਂ ਪਹੁੰਚਾਇਆ, ਟੇਲਾਂ ਤੱਕ ਪਾਣੀ ਇੱਥੇ ਪਹੁੰਚਾਇਆ। ਇਹਨੂੰ ਗੱਲ ਨੂੰ ਗੋਲ ਮੋਲ ਨਾ ਕਰੋ, ਲੋਕਾਂ ਤੋਂ ਪੁੱਛ ਲਓ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਇਹ ਵੀ ਤੁਹਾਡੇ ਤੇ ਵੀ ਗੱਲ, ਮੇਰੀ ਗੱਲ, ਮੇਰੀ ਇੱਕ ਮਿੰਟ, ਲੋਕਾਂ ਤੋਂ ਜਵਾਬ ਲੈ ਰਹੇ ਆ ਸਵੇਰ ਤੋਂ। ਦੇਖੋ MLA ਸਾਹਿਬ, ਦੇਖੋ ਮੇਰੀ ਗੱਲ ਸੁਣੋ, ਅਸੀਂ ਚੱਲੇ ਹੋਏ ਆ। ਇੱਕ ਮਿੰਟ ਜੀ, ਤੁਸੀਂ MLA ਨਾਲ ਗੱਲ ਕਰ ਲੈਣ ਦਿਓ ਸਾਨੂੰ। ਕੀ ਤੁਹਾਨੂੰ ਅੱਜ ਪਾਰਟੀ ਬਾਜੀ ਪਿਆਰੀ ਆ ਜਾਂ ਏਰੀਆ ਪਿਆਰਾ, ਇਹ ਦੱਸ ਦਿਓ। ਏਰੀਆ ਪਿਆਰਾ ਜੀ ਸਾਡੇ ਲਈ। MLA ਸਾਹਿਬ ਕੈਮਰਾਮੈਨ ਇੱਧਰ ਦਿਖਾਵੇ, ਟਿੱਪਰ ਬਠਿੰਡੇ ਤੋਂ ਆ ਰਹੇ ਨੇ ਸਾਡੇ ਕੋਲੇ। ਉਹ ਤਾਂ ਜ਼ਿੰਮੇਵਾਰੀ ਬਣਦੀ ਆ, ਮੇਰੀ ਗੱਲ ਸੁਣੋ, ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਤੁਸੀਂ MLA ਸਾਹਿਬ ਨੇ ਅਸੀਂ ਜਵਾਬ ਲੈਣੇ ਸੀ, ਤੁਸੀਂ ਵਿੱਚ ਬੋਲਣ ਲੱਗ ਗਏ। MLA ਸਾਹਿਬ ਨੇ ਅਸੀਂ ਪੁੱਛਣਾ ਸੀ। ਪਿੰਡ ਡੁੱਬ ਰਿਹਾ ਅੱਜ, ਹਾਲਾਤ ਬਹੁਤ ਮਾੜੇ ਨੇ। ਅਸੀਂ ਚੜ ਕੇ ਆਏ ਆ ਇੱਧਰ, ਜਦੋਂ ਦੇਖਿਆ ਕਿ ਹਾਲਾਤਾਂ ਦਾ ਜਾਇਜ਼ਾ ਲਿਆ, ਬੜੇ ਮਾੜੇ ਹਾਲਾਤ ਨੇ। ਘੱਗਰ ਵੀ ਚੜਿਆ ਫਿਰਦਾ ਗਾ। ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਸੋਕਾ ਝੱਲਿਆ ਜਾਂਦਾ, ਡੋਬਾ ਚੱਲਣਾ ਬੜਾ ਔਖਾ। ਮੈਂ ਇੱਕ ਸੱਚੀ ਗੱਲ ਕਹਿਣਾ ਵੀ ਆ ਸਰਕਾਰ ਮਿੱਟੀ ਦੇਣ ਦੀ ਥਾਂ ਉਹ ਸਾਨੂੰ ਸਵਾਹ ਦਿੱਤੀ ਜਾਂਦੀ ਹੈ। ਇਹ ਤਾਂ ਕਹਿੰਦੇ ਅਸੀਂ ਬਰੇਤੀ ਲੈ ਕੇ ਆਏ, ਇਹਨਾਂ ਦੇ ਇੱਥੇ ਫਿਰਦੇ ਆ। ਬਰੇਤੀ ਉਹ ਪਿੱਛੇ ਵੇਖੋ ਤੁਸੀਂ, ਉਹ ਥਰਮਲ ਦੀ ਸਵਾਹ ਇੱਥੇ ਆਈ ਆ, ਹਨਾ? ਤੇ ਉਹ ਜਿਹੜੀ ਸਵਾਹ ਤੁਸੀਂ ਇਹ ਵੇਖੋ, ਮਿੱਟੀ ਰੋਕਦੀ ਹੁੰਦੀ ਕਿ ਸਵਾਹ ਰੋਕਦੀ ਹੁੰਦੀ ਆ? ਇਹ ਪੱਟਿਆਂ ਤੇ ਉਹੀ ਪਾਉਂਦੀ ਹੈ ਸਰਕਾਰ, ਉਹ ਹੈ ਜੀ। ਨਹੀਂ ਜੀ, ਸਾਡੇ ਪਿੰਡ ਖੇਰੇ ਬਹੁਤ ਜਾਂਦੀ ਹੈ ਜੀ। ਹਾਂ, ਇਹ ਪੱਟਿਆਂ ਤੇ ਉਹੀ ਪਾਉਂਦੇ ਆ ਜੀ, ਮਿੱਟੀ ਜਿੱਥੇ ਥਾਂ ਹੈ ਨਹੀਂ ਉਹ ਤਾਂ ਕਰਕੇ ਪਾਉਂਦੇ ਆ ਜੀ। ਡੁੱਬਦੇ ਹੋਏ ਪੰਜਾਬ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਅਸੀਂ ਉਹਨਾਂ ਇਲਾਕਿਆਂ ਦੇ ਵਿੱਚ ਆ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਪੈਂਦੀ ਨਜ਼ਰ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਇੱਥੇ ਬੰਨ੍ਹ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ। ਇਹ ਤਸਵੀਰ ਆ, ਫਸਲਾਂ ਸਾਰੀਆਂ ਦੀਆਂ ਸਾਰੀਆਂ ਤਬਾਹ ਹੋ ਗਈਆਂ ਨੇ, ਬਰਬਾਦ ਹੋ ਗਈਆਂ ਨੇ, ਤੇ ਪਾਣੀ ਆ ਜਿਹੜਾ ਭਰ ਗਿਆ ਇਹਨਾਂ ਇਲਾਕਿਆਂ ਦੇ ਵਿੱਚ, ਤੇ ਜਿਹੜੀ ਬੰਨ੍ਹ ਆ ਉਹ ਟੁੱਟ ਗਿਆ, ਘੱਗਰ ਚੜ੍ਹ ਕੇ ਆਇਆ। ਜਦੋਂ ਅਸੀਂ ਗੱਲ ਕਰਦੇ ਹਾਂ ਸਰਕਾਰਾਂ ਦੇ ਨਾਲ, ਮੰਤਰੀਆਂ ਦੇ ਨਾਲ, ਲੀਡਰਾਂ ਦੇ ਨਾਲ, ਤਾਂ ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਇੱਕ ਨੌਜਵਾਨ ਦੇ ਨਾਲ ਬਹਿਸ ਹੁੰਦੀ ਹੈ, ਤਾਂ ਉਹ ਕਹਿੰਦੇ ਨੇ ਕਿ ਸਾਡੇ ਪੈਰ ਲਿਬੜੇ ਪਏ ਨੇ। ਤਾਂ ਅਸੀਂ ਗੱਲ ਕਰਾਂਗੇ ਇਹਨਾਂ ਲੋਕਾਂ ਦੇ ਨਾਲ, ਕਿਉਂਕਿ ਟਿੱਪਰ ਬਰੇਤੀ ਬੜੀ ਮਹਿੰਗੀ ਆ ਤੇ ਬਰੇਤੀ ਦੇ ਜਿਹੜੇ ਬੰਨ੍ਹ ਨੇ ਉਹ ਲਗਾਏ ਜਾ ਰਹੇ ਨੇ। ਬਾਈ ਟਿੱਪਰ ਤੁਸੀਂ ਲੈ ਕੇ ਆਏ ਹੋ? ਇਹ ਸਰਕਾਰ ਨੇ ਭੇਜਿਆ ਜੀ, MLA ਸਾਹਿਬ ਗੁਰਪ੍ਰੀਤ ਸਿੰਘ ਬੰਨਾਵਾਲੀ ਨੇ ਬੰਨਾਲੀ ਤੋਂ ਭੇਜਿਆ। ਸਰਕਾਰ ਨੇ ਭੇਜੇ, ਪ੍ਰਸ਼ਾਸਨ ਨੇ ਭੇਜਿਆ ਡੰਫਰ, ਤੇ ਸਰਕਾਰ ਪੂਰਾ ਸਾਥ ਦੇ ਜਾਂਦੀ ਹੈ। ਸਾਡਾ 4 ਦਿਨ ਹੋ ਗਏ। ਕਿੰਨੇ ਕੁ ਟਿੱਪਰ ਲਾਤੇ ਆ ਇੱਥੇ? ਜਿਹੜਾ ਟਿੱਪਰ ਆ ਗਏ 15 ਟਿੱਪਰ ਆ ਗਏ। 15 ਟਿੱਪਰ, ਹਾਂਜੀ, ਹੋਰ ਆਈ ਜਾਂਦੇ ਆ। ਹਾਂਜੀ, ਉਹਨਾਂ ਨੇ ਕਿਹਾ ਤੁਹਾਡਾ ਪੂਰਾ ਸਾਥ ਦੇਵਾਂਗੇ, ਜਿੰਨੀ ਸਾਡੇ ਤੋਂ ਸਾਥ ਦਿੱਤਾ ਜਾਊਗਾ ਉਹਨਾਂ ਸਾਥ ਦੇਵਾਂਗੇ। ਭੇਜੀ ਆਵਾਂਗੇ ਤੇਲ ਜਾਂ ਕੋਈ ਡਿੱਫਰ ਦੀ, JCB ਦੀ, 2 JCBਆਂ ਲਾ ਰੱਖੀਆਂ, ਟਰੈਕਟਰ ਲਾ ਰੱਖਿਆ ਸਰਕਾਰ ਨੇ, JCBਆਂ ਦੇ ਰੱਖੀਆਂ, ਸਾਨੂੰ ਤੇਲ ਦੇ ਰੱਖਿਆ ਤੇ ਡੰਫਰ ਦੇ ਰੱਖਿਆ। ਪ੍ਰਸ਼ਾਸਨ ਸਾਰਾ ਸਾਡੇ ਨਾਲ ਹੈ। ਬਿਲਕੁਲ। ਤਾਂ ਇਹ ਪੰਜਾਬ ਦੀ ਤਸਵੀਰ ਆ। ਕੁਝ ਸਰਕਾਰ ਪੱਖੀ ਲੋਕ ਨੇ ਤੇ ਕੁਝ ਸਰਕਾਰ ਦੇ ਵਿਰੋਧੀ ਲੋਕ ਨੇ, ਪਰ ਇੱਥੇ ਤਸਵੀਰ ਅਸੀਂ ਤੁਹਾਨੂੰ ਕੁਝ ਹੋਰ ਦਿਖਾ ਰਹੇ ਹਾਂ। ਬਾਈ ਕਿੰਨਾ ਕੁ ਤੁਹਾਡੇ ਵੀ ਪੈਰ ਲਿਬੜੇ ਹੋਣੇ? ਜਿਵੇਂ ਮੁੱਖ ਮੰਤਰੀ ਕਹਿੰਦੇ ਸਾਡੇ ਪੈਰ ਲਿਬੜ ਗਏ ਆ। ਸਾਡੇ ਤਾਂ ਬੁਰਾ ਹਾਲ ਆ ਜੀ, 5 ਦਿਨ ਹੋ ਗਏ ਜੀ। ਹੈ? ਹਾਂਜੀ, 5 ਦਿਨ ਹੋ ਗਏ। ਹਾਂਜੀ, ਡੇਲੀ ਪੈਰ ਲਿਬੜਦੇ ਆ? ਰੋਜ਼ ਹੀ ਰਾਤ ਨੂੰ ਨਹੀਂ ਸੁੱਤੇ ਨਹੀਂ, ਕਈ ਦਿਨ ਹੋ ਗਏ ਨੀਂਦਰੇ ਹੋਏ ਪਏ ਆ। ਪ੍ਰਸ਼ਾਸਨ ਦਾ ਕੋਈ ਐਸੇ JCB ਨਹੀਂ ਪਹੁੰਚੀ ਪਿੰਡ 'ਚ, ਕੁਝ ਬੁਰਾ ਹਾਲ ਹੀ ਆ ਬਸ ਯਾਰ। ਕੁਝ ਵੀ ਨਹੀਂ ਪਹੁੰਚਿਆ ਇੱਥੇ? ਰੱਬ ਦੇ ਹੱਥ ਨਹੀਂ ਪਹੁੰਚੀ ਕੋਈ, ਮੌਕੇ ਤੋਂ ਪਹਿਲਾਂ ਨਹੀਂ ਪਹੁੰਚੀ। ਵੀ ਜਦੋਂ ਟੁੱਟ ਗਿਆ। ਅੱਜ 4 ਦਿਨ ਹੋ ਗਏ ਉਹ ਰੰਗੋਈ ਦੇ ਵੀਰੇ ਅਸੀਂ ਬੈਠਿਆਂ ਨੂੰ, ਕੋਈ ਵੀ ਨਹੀਂ ਆਇਆ। ਕਿਸਾਨਾਂ ਨੇ ਆਪ ਪੈਸੇ ਇਕੱਠੇ ਕਰਕੇ
ਕੜੇ ਬਣਵਾਏ ਆ, ਸਾਰਾ ਕੁਝ ਕੀਤਾ ਹੈ। ਮੰਨ ਲਾ ਵੀ ਉੱਥੇ ਵੀ ਆ ਬੈਠੇ ਹੋਏ 4 ਦਿਨ ਹੋ ਗਏ ਵੀ JCB ਉੱਥੋਂ ਹਰਿਆਣੇ ਵਾਲੇ ਆ ਰਹੇ ਆ, ਮੰਨ ਲਓ ਵੀ ਉਹਨਾਂ ਦਾ ਹੀ ਵੇਖੀਦਾ ਵੀ ਪ੍ਰਸ਼ਾਸਨ ਸਾਰਾ ਕੁਝ। ਅਸੀਂ ਹਰਿਆਣੇ 'ਚੋਂ ਗੱਟੇ ਲੈ ਕੇ ਆਏ ਨਾਲੇ, ਇਹ ਵੀ ਵੇਖੋ ਤੁਸੀਂ ਹਰਿਆਣੇ ਦਾ ਟੱਪ ਦਾ ਬੰਦਾ ਦੇ ਗਿਆ ਗੱਟੇ, ਹੋਰ ਪਿੰਡ ਨੂੰ ਦੇ ਕੇ ਟੁੱਟਿਆ। ਅੱਜ ਪ੍ਰਸ਼ਾਸਨ ਪਹੁੰਚਿਆ ਕਿ ਪਹਿਲਾਂ ਕੋਈ ਤਿਆਰੀ ਨਹੀਂ ਕੀਤੀ ਗਈ। ਉਸ ਦਿਨ ਇੱਥੇ ਅਫਵਾਹ ਉੱਡੀ ਸੀਗੀ ਤੇ ਬਣਾਲੀ ਵਾਲੇ ਕਹਿ ਕੇ ਗਏ ਕਿ ਸਭ ਕੁਝ ਠੀਕ ਹੈ, ਕੋਈ ਲੋੜ ਨਹੀਂ ਗਈ, ਤੇ ਪਹਿਲਾਂ ਮੰਨ ਲਓ ਪ੍ਰਬੰਧ ਕੀਤਾ ਹੁੰਦਾ ਵਧੀਆ ਰਹਿੰਦਾ। ਪਹਿਲਾਂ ਪ੍ਰਬੰਧ ਹੁਣ ਸਾਰਾ ਪਿੰਡ ਬਾਹਰ ਨਿਕਲਿਆ। ਤਾਂ ਬਈ ਇੱਥੇ ਅਸੀਂ ਬਹਿਸ ਨਹੀਂ ਕਰਨਾ, ਇਹ ਜਵਾਬ ਜਾਂ ਸਵਾਲ ਕਰਨ ਨਹੀਂ ਆਏ। ਨੌਜਵਾਨਾਂ ਨੇ ਜਿਹੜੀ ਸੱਚਾਈ ਆ ਉਹ ਦੱਸੀ ਆ। ਸਾਨੂੰ 4 ਦਿਨ ਹੋ ਗਏ ਬੰਦੇ, ਤਾਂ ਅੱਜ ਆਏ ਆ। ਸਾਨੂੰ ਇਹ ਬੰਦੇ ਅੱਜ ਆਏ ਹੋ ਤੁਸੀਂ? ਅੱਜ ਆਏ ਹੋ ਵੀਰੇ 4 ਦਿਨ ਸਾਨੂੰ ਹੋ ਗਏ। ਪਿੰਡ ਸਨੈਪਚੈਟ ਤੇ ਸਟੋਰੀਆਂ ਸਟ੍ਰਿਕਾਂ ਸਭ ਕੁਝ ਪਿਆ ਹੋਇਆ। ਪਹਿਲਾਂ ਤਾਂ ਦੱਸੋ ਕਿਹੜੇ ਬੰਦੇ ਸੀ, ਪਹਿਲਾਂ ਇਹਨਾਂ ਨੂੰ ਇਹ ਪੁੱਛੋ ਕਿੱਥੇ ਸੀ, ਪਹਿਲਾਂ ਦੱਸੋ। ਪਹਿਲਾਂ ਮੁਸਾਵਲੇ ਸੀ ਨਾ, ਝੰਡੇ ਤੇ ਨਹੀਂ ਸੀ, ਝੰਡੇ ਤੇ ਨਹੀਂ ਸੀ ਮੁਸਾਵਲੇ। ਮੁਸਾਵਲੇ ਤੋਂ ਟੁੱਟ ਕੇ ਆਏ ਝੰਡੇ, ਮੁਸਾਵਲੇ ਤੋਂ ਟੁੱਟ ਕੇ ਆਏ ਝੰਡੇ, ਦੋਨਾਂ ਪਾਸੇ ਆ ਰਿਹਾ। ਮੁਸਾਵਲੇ ਤੋਂ ਟੁੱਟ ਕੇ ਆਏ। ਮੁਸਾਵਲੇ ਦੇ ਬੰਦੇ ਇੱਥੇ ਆ ਕੇ ਕਹਿੰਦੇ ਬਸ ਸਾਥ ਨਹੀਂ ਉਹ ਦਿੰਦਾ। ਮੁੰਡਾ ਵਿੱਚ ਬੜਿਆ ਸੀ ਨਾਲੇ ਤੋਂ ਡੁੱਬ ਵੀ ਚੱਲਿਆ ਸੀ ਵਿਚਾਰਾ। ਆ ਦੱਸ ਵੀ ਜੀ, ਆ ਦੱਸ ਵੀ ਇੱਕ ਮਿੰਟ ਮਸਾਹ ਵਾਲੇ ਬੰਨ ਟੁੱਟਿਆ ਪੰਜਾਬ ਹਰਿਆਣੇ ਦੀ ਹੱਦ ਤੇ। ਪਾਣੀ ਦੋਨਾਂ ਪਾਸੇ ਮਾਰ ਕਰ ਰਿਹਾ, ਇੱਕ ਪਾਸੇ ਤਾਂ ਨਹੀਂ ਕਰ ਰਿਹਾ। ਪੰਜਾਬ ਪ੍ਰਸ਼ਾਸਨ ਨੂੰ ਹੋਣਾ ਚਾਹੀਦਾ ਉੱਤੇ। ਇੱਥੇ ਪਾਣੀ ਆਇਆ ਸਾਡੇ ਮੁਸਾਵਲੇ ਦਾ। ਬਈ ਤੁਹਾਨੂੰ ਕੋਈ ਸਰਕਾਰ ਦੇ ਨਾਲ ਹਮਦਰਦੀ ਆ ਜਿਹੜੀ ਤੁਸੀਂ ਇੱਥੇ ਸਰਕਾਰ ਦੀ ਗੱਲ ਕਰ ਰਹੇ ਹੋ? ਕਿਉਂਕਿ ਨੌਜਵਾਨ ਕਹਿੰਦੇ ਸਾਨੂੰ 5 ਦਿਨ ਹੋ ਗਏ ਇੱਥੇ ਬੈਠਿਆਂ ਨੂੰ, 5 ਦਿਨ ਹੋ ਗਏ। ਨੌਜਵਾਨ ਕਹਿੰਦੇ ਇੱਥੇ ਬਹਿਸ ਨਹੀਂ ਕਰਨ ਆਏ, ਅਸੀਂ ਤੁਹਾਡੇ ਨਾਲ ਗੱਲ ਕਰਨ ਆਏ ਆ। ਮਾਰ ਹੈ ਉਹਨੀ ਕਿਸੇ ਏਰੀ ਮੰਨ ਲੈ ਵੀ ਮਾਰ ਨਹੀਂ ਹੈਗੀ ਨਾ, ਹਰਿਆਣੇ 'ਚ ਮਾਰ ਹੈ ਇੰਨੀ, ਬਿਲਕੁਲ ਪੰਜਾਬ ਦੇ ਵਿੱਚ ਮਾਰ ਹੈ। ਜੋ ਸਰਕਾਰਾਂ ਦਾ ਉਦੋਂ ਦਾ ਆਂਦੇ ਨੇ ਦਿਓ ਸਾਨੂੰ ਪਾਣੀ, ਜਦੋਂ ਡੋਬਾ ਹੁੰਦਾ ਉਦੋਂ ਤੁਸੀਂ ਚੱਲੋ, ਪੰਜਾਬ ਚੱਲੇ। ਮੇਰਾ ਪਿੰਡ ਸਾਰਾ ਸਾਬਤ ਖੜਾ ਹੈ ਜੀ ਇੱਥੇ। ਇਹੀ ਪਿੰਡ ਜੇ ਪਹਿਲਾਂ 1-2 ਦਿਨ ਪਹਿਲਾਂ ਜਾ ਕੇ ਨਾਲੀ ਵਾਲੇ ਬੰਨੇ ਤੇ ਪਹੁੰਚਿਆ ਹੁੰਦਾ ਤਾਂ ਇੱਥੋਂ ਤੱਕ ਨੌਬਤ ਨਹੀਂ ਸੀ ਆਉਂਦੀ ਜੀ। ਪ੍ਰਸ਼ਾਸਨ ਨਹੀਂ, MLA ਸਾਹਿਬ ਆਏ ਨੇ, ਖੁਦ ਆਏ ਨੇ। MLA ਸਾਹਿਬ ਆ ਜਾਓ ਜੀ। ਗੁਰਪ੍ਰੀਤ ਸਿੰਘ ਬਣਾਵਾਲੀ ਆਏ ਨੇ, ਪਹਿਲਾਂ ਸਵਾਗਤ ਆ ਜੀ ਤੁਹਾਡਾ। ਹਾਂਜੀ। ਬਰੇਤੀ ਬੜੀ ਮਹਿੰਗੀ ਹੋਈ ਆ, ਤੁਸੀਂ ਬਰੇਤੀ ਦੇ ਟਿੱਪਰ ਲਹਾਉਣੇ ਸ਼ੁਰੂ ਕਰਤੇ ਆ। ਅਸੀਂ ਤੁਹਾਡੇ ਨਾਲ ਸ਼ੁਰੂਆਤੀ ਇੱਥੋਂ ਕਰ ਲੈਂਦੇ ਆ। ਕਿੰਨਾ ਕੁ ਇਲਾਕੇ ਦਾ ਦੌਰਾ ਕਰਕੇ ਉਹ ਨੁਕਸਾਨ ਕਿੰਨਾ ਕੁ ਹੋਇਆ? ਦੇਖੋ ਰਾਤ ਇਹ ਬੰਨ ਬ੍ਰੇਕ ਹੋਇਆਗਾ, ਇਹਨੂੰ ਅਸੀਂ ਇੱਥੋਂ ਬੰਨਿਆਗਾ ਪਿੱਛੋਂ। ਹਜੇ ਤਾਈਂ ਜਿੱਥੋਂ ਤਾਈਂ ਲਾ ਕੇ ਭਗਵਾਨਪੁਰ ਹੀਂਗਣੇ ਤੋਂ ਡੁੰਬ ਤੋਂ ਲੈ ਕੇ ਹਜੇ ਤਾਈਂ ਅਸੀਂ ਸੇਫ ਹਾਂ। ਪਰ ਸਮੱਸਿਆ ਇਹ ਆ ਕਿ ਜਿਹੜਾ ਪਾਣੀ ਉਤਰਨ ਦਾ ਨਾਂ ਨਹੀਂ ਲੈ ਰਿਹਾ। ਕੱਲ ਨਾਲੋਂ ਪਾਣੀ ਅੱਜ ਫੇਰ 4 ਇੰਚ ਅੱਗੇ ਉੱਪਰ ਗਿਆਗਾ, ਜਿਹੜਾ ਇਹਦਾ 22 ਫੁੱਟ ਡੇਂਜਰ ਜ਼ੋਨ ਹੈਗਾ। ਪਰ 22 ਦੀ ਬਜਾਏ ਪਾਣੀ ਹੁਣ 25 ਤੇ ਚੱਲ ਰਿਹਾਗਾ, ਤੇ ਅੱਗੇ 21 ਤੇ ਬਰੀਚ ਹੁੰਦੀ ਤੇ 4 ਫੁੱਟ ਉੱਪਰ ਚੱਲ ਰਿਹਾਗਾ। ਤਾਂ ਸਾਡੀ ਕੋਸ਼ਿਸ਼ ਸਾਰੇ ਨਗਰ ਨੂੰ ਲੱਗੇ ਪਏ ਆ, ਪਿੰਡ ਵਾਸੀ ਰਾਤ ਦੇ ਵੀ ਅਸੀਂ ਇੱਥੇ ਆ। ਤਾਂ ਹੁਣ ਅਸੀਂ ਜੇ ਇੱਥੋਂ ਮਿੱਟੀ ਨਹੀਂ ਮਿਲਦੀ ਅਸੀਂ ਟਿੱਪਰ ਤੱਕ ਮੰਗਾ ਲਿਆ ਕਿ ਕਿਸੇ ਨਾ ਤਰੀਕੇ ਨਾਲ ਪਿੰਡਾਂ ਨੂੰ ਡੁੱਬਣੋਂ ਬਚਾਇਆ ਜਾਵੇ। ਹਰ ਸੰਭਵ ਰਾਤ ਦੇ ਇਹਨਾਂ ਨੂੰ ਪੁੱਛ ਲਓ, ਪ੍ਰਸ਼ਾਸਨ ਵੱਲੋਂ ਅਸੀਂ ਲੱਗੇ ਪਏ ਆਂਗੇ। ਇੱਥੋਂ ਹੀ ਨਹੀਂਗਾ, ਸਾਰੇ ਦੇ 1-1 ਫੁੱਟ ਬੰਨ ਜਿਹੜਾ ਹੈਗਾ ਰੋਜ਼ ਅਸੀਂ ਉੱਚਾ ਚੱਕਦੇ ਤੇ ਪਾਣੀ ਉੱਪਰ ਵੱਧ ਰਿਹਾ। ਪਰ ਗੁਰੂ ਦੀ ਕਿਰਪਾ ਨਾਲ ਜਿਹੜੀ ਆਹ ਬਰੀਚ ਹੋਈ ਹੈਗੀ, ਜਿਹੜੀ ਇਹ ਵੀ ਹਰਿਆਣੇ ਦਾ ਇੱਥੇ ਇੱਕ ਪਾਰਟ ਹੈਗਾ, ਉਹ ਉੱਥੋਂ ਪਾੜ ਪਿਆਗਾ। ਉਹ ਪਾੜ ਪੈਣ ਕਰਕੇ ਸਾਨੂੰ ਇਹ ਦਿੱਕਤ ਦਾ ਸਾਹਮਣਾ ਕਰਨਾ ਪਿਆ। ਅਰਦਾਸ ਕਰਦੇ ਦੇਖੋ ਕੁਦਰਤ ਦਾ ਕਹਿਰ ਆ, ਪਰ ਸਾਡੇ ਵੱਲੋਂ ਹਰ ਕੋਸ਼ਿਸ਼ ਜਾਰੀ ਹੈ। MLA ਸਾਹਿਬ ਇਹ ਵੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਸਰਕਾਰ ਆ 92 ਵਿਧਾਇਕੋਂ ਬਹੁਤ ਸੰਮਤੀ ਦੇ ਨਾਲ ਤੁਹਾਡੀ ਸਰਕਾਰ ਬਣੀ ਆ। ਸਵਾਲ ਇਹ ਖੜੇ ਹੁੰਦੇ ਨੇ ਕਿ ਕਹਿੰਦੇ ਜਦੋਂ ਰਿਪੇਰੀਅਨ ਲਾ ਦੀ ਗੱਲ ਹੁੰਦੀ ਆ, ਜਦੋਂ ਸੋਕਾ ਪੈਂਦਾ ਉਦੋਂ ਪੰਜਾਬ ਚੱਲਦਾ, ਉਦੋਂ ਦੂਜੀਆਂ ਸਟੇਟਾਂ ਨੂੰ ਪਾਣੀ ਚਾਹੀਦਾ ਹੁੰਦਾ। ਜਦੋਂ ਹੜ੍ਹਾਂ ਦੀ ਮਾਰ ਪੈਂਦੀ ਆ ਉਦੋਂ ਦੂਜੀਆਂ ਸਟੇਟਾਂ ਵਾਸਤੇ ਨਹਿਰਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਜਾਂਦੀਆਂ। ਇਹ ਸਵਾਲ ਖੜੇ ਹੁੰਦੇ ਨੇ। ਤੁਹਾਡੀ ਸਰਕਾਰ ਆ ਇਸ ਵਾਰ ਕਾਫੀ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਦੂਸਰੇ ਲੋਕ ਨੇ ਉਹਨਾਂ ਨੇ ਵੀਡੀਓ ਪਾਈਆਂ ਨੇ, ਕਹਿੰਦੇ ਆ ਦੇਖੋ, ਕਹਿੰਦੇ ਆ ਨਹਿਰਾਂ ਸੁੱਕੀਆਂ ਪਈਆਂ, ਰਾਜਸਥਾਨ ਫੀਡਰ ਤੇ ਰਾਜਸਥਾਨ ਕਨਾਲ। ਦੇਖੋ ਹਰ ਇੱਕ ਬੰਦਾ ਇੰਜੀਨੀਅਰ ਬਣ ਜਾਂਦਾ। ਜਿਹੜੀ ਇਹ 'ਚ ਸਿਲਟ ਆ ਰਹੀ ਆ, ਤੁਹਾਨੂੰ ਪਤਾ ਜਿਹੜਾ ਪਾਣੀ ਆ ਇਹ ਸਿਲਟ ਵਾਲਾ, ਤੇ ਕਿਸੇ ਵੀ ਨਹਿਰ 'ਚ ਚਾਹੇ ਪੰਜਾਬ ਦੀ ਛੱਡੋਗੇ, ਜੇ ਸਿਲਟ ਭਰ ਗਈ ਤਾਂ ਉਸ ਤੋਂ ਬਾਅਦ ਸਾਰੀਆਂ ਨਹਿਰਾਂ ਦੀ ਸਫਾਈ ਕਰਨੇ ਤਾਂ 2 ਸਾਲ ਲੱਗ ਜਾਣਗੇ। ਕੌਣ ਕਰੂਗਾ ਇਹਨੂੰ ਸਫਾਈ ਨੂੰ? ਸਿਲਟ ਕਰਕੇ ਨਹਿਰਾਂ ਬੰਦ ਕੀਤੀਆਂ ਹੋਈਆਂ, ਇਹਨੂੰ ਆਪਦੇ ਘਰੇ ਬੈਠ ਕੇ ਵਿਚਾਰਧਾਰਾ ਦੇਣ ਵਾਲੇ ਤਾਂ ਬਹੁਤ ਲੋਕ ਨੇ ਜਿਹੜੇ, ਪਰ ਇੰਜੀਨੀਅਰ ਨੇ। ਸਾਡੇ ਕ੍ਰਿਸ਼ਨ ਕੁਮਾਰ ਜੀ ਆ, ਪੰਜਾਬ ਦੇ ਮੰਨੇ ਹੋਏ ਇਮਾਨਦਾਰ ਸੈਕਟਰੀ ਆ ਜਿਹੜੇ ਜਲ ਸਰੋਤ ਵਿਭਾਗ ਦੇ। ਉਹ ਕੋਈ ਛੋਟੇ-ਮੋਟੇ ਤਾਂ ਨਹੀਂ, ਉਹਨੂੰ ਸਾਰੇ ਇਹ ਬੁੱਧੀਜੀਵੀ ਉਹਨਾਂ ਨੂੰ ਕਹਿੰਦੇ ਆ ਕਿ ਇਮਾਨਦਾਰ ਨੇ। ਹਰ ਗੱਲ ਨੂੰ ਸਰਕਾਰ ਤੇ ਨਾ ਸੁੱਟੋ, ਲੋਕਾਂ ਨੂੰ ਪੁੱਛੋ। ਅਸੀਂ ਤਾਂ ਹੁਣ ਆਏ ਆ, ਤੇ ਜਿਹੜੇ ਸਾਡੇ ਤੇ ਸਵਾਲ ਠਾ ਰਹੇ ਹੈਗੇ, ਕਦੇ ਜਾ ਕੇ ਰਾਜ ਸਭਾ 'ਚ ਰਹੇ ਆ, ਉੱਥੇ ਲੋਕ ਸਭਾ 'ਚ ਰਹੇ ਆ, 14 ਸਾਲ MP ਰਹੇ ਆ, ਕਦੇ ਘੱਗਰ ਬਾਰੇ ਗੱਲ ਕੀਤੀ ਹੈ? ਮੈਂ ਘੱਗਰ ਦੀ ਆਵਾਜ਼ ਠਾ ਕੇ ਘੱਗਰ ਦੀ ਕਮੇਟੀ ਬਣਾਈ। ਮੈਂ ਬਾਕੀ ਕਹਿੰਦਾ ਕਿ ਅਸੀਂ 10 ਮਹੀਨੇ ਦੇ ਕੈਮੀਕਲ ਵਾਲੇ ਪਾਣੀ ਨਾਲ ਮਰਦੇ ਆ, 2 ਮਹੀਨੇ ਅਸੀਂ ਪਾਣੀ ਦੇ ਸੋਕੇ ਨਾਲ ਮਰਦੇ ਆ। ਪਰ ਜ਼ਿੰਮੇਵਾਰੀ ਅੱਜ ਸਾਡੇ ਤੇ ਸੁੱਟਣ ਦੀ ਬਜਾਏ ਅਸੀਂ ਤਾਂ ਜਿਹੜੇ ਯਤਨ ਕਰੀ ਜਾਂਦੇ ਆ, ਇਹਨਾਂ ਨੂੰ ਪੁੱਛ ਲਓ 30 ਸਾਲ ਇਹ ਪਾਣੀ ਨਹੀਂ ਆਇਆ, 30 ਸਾਲ ਬਾਅਦ ਆਇਆ, ਪਰ ਹਜੇ ਵੀ ਅਸੀਂ 25 ਫੁੱਟ ਤੇ ਚੱਲਣ ਤੋਂ ਬ੍ਰੇਕ ਨਹੀਂ ਹੋਣ ਦਿੱਤਾ। ਪਰ ਜਿਹੜੇ ਨੇ ਆਪਣੇ ਨੇ, ਜਿਹਦੇ ਆ ਸਵਾਲ ਆ, ਲੋਕਤੰਤਰ ਆ, ਹਰੇਕ ਨੂੰ ਆਪਦੀ ਗੱਲ ਕਹਿਣ ਦਾ ਹੱਕ ਆ। ਪਰ ਟੈਕਨੀਕਲੀ ਉਹਦਾ ਕੀ ਪੁਆਇੰਟ ਆ, ਉਹ ਜਾ ਕੇ ਮੈਂ ਕਹਿੰਦਾ ਇੱਕ ਪਾਸੇ ਅਸੀਂ ਕਹਿੰਦੇ ਕ੍ਰਿਸ਼ਨ ਕੁਮਾਰ ਜੀ ਇਮਾਨਦਾਰ ਅਫਸਰ ਆ, ਸਾਰੇ ਕਹਿੰਦੇ ਆ, ਤਾਂ ਟੈਕਨੀਕਲੀ ਉਹਨਾਂ ਨੇ ਸੋਚਣਾ ਗਾ ਜੇ ਅਸੀਂ ਨਹਿਰਾਂ 'ਚ ਸਿਲਟ ਭਰਤੀ, ਪਾਣੀ ਰੁਕ ਗਿਆ, ਤੇ ਫਿਰ ਸਾਨੂੰ ਪੀਣ ਵਾਲਾ ਪਾਣੀ ਵੀ ਚਾਹੀਦਾ ਹੋਊ, ਫਸਲਾਂ ਨੂੰ ਵੀ ਪਾਣੀ ਚਾਹੀਦਾ ਹੋਊ, ਤੇ ਉਹ ਨਹਿਰਾਂ 'ਤੇ ਸਿਲਟ ਕੱਢਣ ਤੇ ਕਿੰਨਾ ਟਾਈਮ ਲੱਗੂਗਾ ਤੁਸੀਂ ਦੇਖ ਲਓ। MLA ਸਾਹਿਬ ਤੁਸੀਂ ਕਿਹਾ ਕਿ ਸਿਲਟ ਕੱਢਣ ਤੇ ਬਹੁਤ ਟਾਈਮ ਲੱਗੂਗਾ, ਪਰ
ਜਦੋਂ ਮੁੱਖ ਮੰਤਰੀ ਸਾਹਿਬ ਰਾਜਸਥਾਨ 'ਚ ਜਾਂਦੇ ਨੇ ਉਦੋਂ ਕਹਿੰਦੇ ਨੇ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਰਾਜਸਥਾਨ ਦੇ ਵਿੱਚ ਜਦੋਂ ਸਪੀਚ ਹੁੰਦੀ ਆ ਉਦੋਂ ਕਹਿੰਦੇ ਨੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ, ਤੇ ਬਾਅਦ ਦੇ ਵਿੱਚੋਂ ਹੜ੍ਹ ਆਉਂਦੇ ਨੇ, ਹੜ੍ਹਾਂ ਦੀ ਮਾਰ ਪੰਜਾਬ ਨੂੰ ਪੈ ਜਾਂਦੀ ਆ। ਤੇ ਇਹੀ ਤਾਂ ਅਸੀਂ ਕਹਿੰਦੇ ਆ ਵੀ ਜੇ ਰਿਪੇਰੀਆਂ ਲਾ ਮੁਤਾਬਕ ਹੱਕ ਸਾਡਾ ਗਾ। ਟੇਲਾਂ ਤੱਕ ਪਾਣੀ ਰਾਜਸਥਾਨ ਨੂੰ ਗਲਤ ਨਾ ਗੱਲ ਕਰੋ। ਟੇਲਾਂ ਤੱਕ ਪਾਣੀ ਰਾਜਸਥਾਨ ਨਹੀਂ ਪਹੁੰਚਾਇਆ, ਟੇਲਾਂ ਤੱਕ ਪਾਣੀ ਇੱਥੇ ਪਹੁੰਚਾਇਆ। ਇਹਨੂੰ ਗੱਲ ਨੂੰ ਗੋਲ ਮੋਲ ਨਾ ਕਰੋ। ਲੋਕਾਂ ਤੋਂ ਪੁੱਛ ਲਓ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਹਾਂ ਤੁਸੀਂ ਦੱਸ ਦਿਓ ਇਹਨਾਂ 'ਚ ਤੁਹਾਨੂੰ ਗੱਲ ਰਿੜਕੇ ਜੋ ਕੁਛ ਉੱਥੇ ਹੋਣਾ ਨਹੀਂਗਾ। ਆਪਦੀ ਗੱਲ ਨਾ ਕਰੋ। ਇਹ ਵੀ ਤੁਹਾਡੇ ਤੇ ਵੀ ਗੱਲ ਮੇਰੀ ਗੱਲ ਲੋਕ ਜਵਾਬ ਦੇਣ। ਮੇਰੀ ਇੱਕ ਮਿੰਟ ਲੋਕਾਂ ਤੋਂ ਜਵਾਬ ਲੈ ਰਹੇ ਆ ਸਵੇਰ ਤੋਂ ਦੇਖੋ ਐਮਐਲਏ ਸਾਹਿਬ ਦੇਖੋ ਮੇਰੀ ਗੱਲ ਸੁਣੋ, ਅਸੀਂ ਚੱਲੇ ਹੋਏ ਆ। ਇੱਕ ਮਿੰਟ ਜੀ, ਤੁਸੀਂ ਐਮਐਲਏ ਨਾਲ ਗੱਲ ਕਰ ਲੈਣ ਦਿਓ ਸਾਨੂੰ। ਐਮਐਲਏ ਸਾਹਿਬ ਇੱਕ ਗੱਲ ਹੋਰ ਕਰਨੀ ਸੀ ਤੁਹਾਡੇ ਨਾਲ। ਵੈਸੇ ਤੁਸੀਂ ਜਾ ਰਹੇ ਹੋ, ਉਹ ਤੁਹਾਡੀ ਇੱਛਾ ਹੈਗੀ, ਪਰ ਅਸੀਂ ਗੱਲ ਆ ਜਿਹੜੀ ਉਹ ਕਰਨੀ ਸੀਗੀ, ਕਿਉਂਕਿ ਸਰਕਾਰ ਦੇ ਉੱਪਰ ਇਹ ਸਵਾਲ ਬੜੇ ਖੜੇ ਹੁੰਦੇ ਨੇ। ਬਾਈ ਕਹਿੰਦੇ ਕਿ ਫੋਟੋ ਕਰਾਉਣ ਆ ਜਾਂਦੇ ਨੇ, ਇਹ ਸਵਾਲ ਖੜੇ ਹੁੰਦੇ ਨੇ। ਕੀ ਪਤਾ ਭਰਾਵਾ, ਸਾਨੂੰ ਤਾਂ ਇਹ ਜਿਹੀਆਂ ਗੱਲਾਂ ਨਹੀਂ ਕਰਦੇ। ਹੁਣ ਅਸੀਂ ਤਾਂ ਪਿੰਡ ਝੰਡਾ ਕਲਾਂ ਤੋਂ ਆਏ ਆ ਇੱਥੇ ਦੇਖਣ ਵੀ ਕੀ ਹਾਲਾਤ ਏ। ਬੰਨਿਆਂ ਦੇ ਕਈਆਂ ਨਾਲ ਅੱਗੇ ਬਣਾਉਂਦੇ ਫਿਰੇ ਆ। ਹੁਣ ਵੀ ਆਨੇ ਆ ਵੀ ਜੇ ਗੱਲ ਹੈਗੀ ਸਾਨੂੰ ਤਾਂ ਵਰਤ ਲਓ। ਜਿੱਥੇ ਕੰਮ ਦੀ ਲੋੜ ਹੈ ਅਸੀਂ ਤਿਆਰ ਬੈਠੇ ਆ। ਤੇ ਠੀਕ ਹੈ ਆਈ ਸਾਡਾ ਤਾਂ ਵੀ ਮਹਾਰਾਜ ਕਰੇ ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਲਵੇ ਪਾਣੀ ਤੇ ਕੋਈ ਹੋਵੇ। ਇਹਨਾਂ ਸਰਕਾਰਾਂ ਨੇ ਤਾਂ ਇੱਕ ਦੂਜੇ ਤੇ ਦੋਸ਼ ਲਾਈ ਜਾਣੇ ਨੇ। ਅਸੀਂ ਤਾਂ ਇਹ ਕਹਿੰਦੇ ਆ। ਅਸੀਂ ਗੱਲ ਕਰਾਂਗੇ ਉਹ ਬੰਦਿਆਂ ਦੇ ਨਾਲ ਜਿਹੜੇ ਐਮਐਲਏ ਸਾਹਿਬ ਚਲੇ ਗਏ। ਹੁਣ ਤੁਸੀਂ ਸਾਨੂੰ ਪੂਰੀ ਦੱਸ ਦਿਓ ਗੱਲ। ਐਮਐਲਏ ਸਾਹਿਬ ਚਲੇ ਗਏ, ਤੁਸੀਂ ਵਿੱਚੋਂ ਬੋਲੇ ਹੋ, ਤੁਸੀਂ ਹੁਣ ਸਾਨੂੰ ਪੂਰੀ ਗੱਲ ਦੱਸ ਦਿਓ। ਇਹਨਾਂ ਬਾਰੇ ਦੱਸ ਦਿਓ। ਇਹਨਾਂ ਬਾਰੇ ਦੱਸਾਂਗੇ। ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰ ਰਹੇ ਸੀ, ਤੁਹਾਡੇ ਲਈ ਅਸੀਂ ਆਏ ਆ। ਦੇਖਿਆ ਇੱਕ ਮਿੰਟ ਨਹੀਂ ਮੇਰੀ ਸੁਣੋ ਗੱਲ ਪਹਿਲਾਂ। ਜਿੰਨੀ ਕੋਈ ਵੀ ਟੈਲ ਹੈ, ਜਿੰਨਾ ਟੈਲ ਦਾ ਪਾਣੀ ਹੈ ਸਾਰਾ ਆਮ ਆਦਮੀ ਪਾਰਟੀ ਸਰਕਾਰ 'ਚ ਆਇਆ। ਐਮਐਲਏ ਗੁਰਪ੍ਰੀਤ ਸਿੰਘ ਬਣਾਲੀ ਨੇ ਇਹਨਾਂ ਨੇ ਪਾਣੀ ਭੇਜਿਆ। ਕਾਲੀਆਂ ਨੇ ਕਾਂਗਰਸ, ਮੈਂ ਵੀ ਖੁਦ ਕਾਲੀ ਰਿਹਾ, ਪਹਿਲਾਂ ਮੈਂ ਕੱਟੜ ਕਾਲੀ ਸੀ। ਠੀਕ ਹੈ ਜੀ, ਹਰ ਇੱਕ ਬੰਦਾ ਹੁਣ ਆਪਦੀ ਮੰਨ ਲਓ ਵੀ ਪਾਰਟੀ ਨੂੰ ਛੱਡ ਕੇ। ਮੇਰਾ ਸਵਾਲ ਨਹੀਂ ਤੁਸੀਂ ਸਮਝੇ। ਮੈਂ ਇਹ ਸਵਾਲ ਕਰਿਆ ਸੀ, ਐਮਐਲਏ ਸਾਹਿਬ ਚਲੇ ਗਏ ਨੇ, ਚਲੋ ਪਤਾ ਨਹੀਂ ਕਿਉਂ ਭੱਜ ਗਏ ਨੇ, ਸਾਡੇ ਸਵਾਲਾਂ ਤੋਂ ਭੱਜ ਗਏ ਨੇ ਜਾਂ ਅਸੀਂ ਅੱਗੇ ਵਧਣਾ ਸੀ। ਠੀਕ ਆ, ਮੈਂ ਇੱਕ ਮਿੰਟ ਬਾਈ, ਤੁਹਾਡੀ ਗੱਲ ਦੇ ਵਿੱਚ ਡੱਕਾ ਤੰਤ ਨਹੀਂ ਹੁੰਦਾ, ਮੈਂ ਤੁਹਾਨੂੰ ਕਹਾਂ ਤਾਂ ਠੀਕ ਆ ਨਾ। ਇਹਨਾਂ ਬੰਨੀ ਕੈਮਰਾ ਘੁਮਾ ਦੇ, ਇਹਨਾਂ ਦੀ ਗੱਲ ਦੇ ਵਿੱਚ ਡੱਕਾ ਤੰਤ ਨਹੀਂ ਹੁੰਦਾ, ਕਿਉਂਕਿ ਵਿੱਚ ਆ ਕੇ ਆਦਾ ਘੋੜਾ ਦੱਬਣਾ ਸ਼ੁਰੂ ਕਰ ਦਿੰਦੇ ਨੇ। ਬਾਈ ਤੁਹਾਡਾ ਏਰੀਆ ਡੁੱਬ ਰਿਹਾ ਜੀ। ਕੀ ਤੁਹਾਨੂੰ ਅੱਜ ਪਾਰਟੀ ਬਾਜੀ ਪਿਆਰੀ ਆ ਜਾਂ ਏਰੀਆ ਪਿਆਰਾ, ਇਹ ਦੱਸ ਦਿਓ। ਏਰੀਆ ਪਿਆਰਾ ਜੀ ਸਾਡੇ ਲਈ। ਐਮਐਲ ਸਾਹਿਬ ਕੈਮਰਾਮੈਨ ਇੱਧਰ ਦਿਖਾਵੇ, ਟਿੱਪਰ ਬਠਿੰਡੇ ਤੋਂ ਆ ਰਹੇ ਨੇ ਸਾਡੇ ਕੋਲੇ। ਉਹਦਾ ਜ਼ਿੰਮੇਵਾਰੀ ਬਣਦੀ ਆ। ਮੇਰੀ ਗੱਲ ਸੁਣੋ, ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਐਮਐਲਏ ਸਾਹਿਬ ਸਰਕਾਰ ਸਾਡਾ ਏਰੀਆ ਬਚਾਉਂਦੀ ਹਰ ਯਤਨ ਦੇ ਨਾਲ ਸਾਡੇ ਨਾਲ ਮੋਢਾ ਲਾ ਕੇ ਮੋਢਾ ਖੜੀ ਹੋਈ ਆ। ਪ੍ਰਸ਼ਾਸਨ ਸਾਡੇ ਨਾਲ ਪਹਿਲੇ ਦਿਨ ਤੋਂ ਤੁਰਿਆ। ਐਨਡੀਆਰਐਫ ਟੀਮਾਂ ਸਾਡੇ ਲਈ ਮੰਗਾ ਲੀਆਂ ਨੇ। ਸਾਡੇ ਲਈ ਤੁਸੀਂ ਗੱਲ ਕਰਦੇ ਹੋ ਸਵਾਲ ਸੋਕੇ ਦੀ, ਅਸੀਂ 25 ਸਾਲ ਜਨਰੇਟਰ ਚਲਾ ਕੇ ਆਪਦੀ ਨਰਮੇ ਦੀ ਫਸਲ ਭਰਦੇ ਆਏ ਆ। ਪੁੱਛ ਰਿਹਾ ਬਾਈ, ਤੁਸੀਂ ਸਵਾਲ ਕੀਤਾ, ਮੈਂ ਉਹੀ ਪੁੱਛ ਰਿਹਾ ਵੀ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ, ਜਦੋਂ ਪੰਜਾਬ ਸੋਕੇ ਦੇ ਦੇ ਨਾਲ ਮਰਦਾ, ਉਦੋਂ ਪੰਜਾਬ ਦੇ ਵਿੱਚ ਪਾਣੀ ਕਿਉਂ ਨਹੀਂ ਆਉਂਦਾ? ਇਹ ਪੰਜਾਬ ਸਰਕਾਰ ਦਾ ਪਾਣੀ ਨਹੀਂ ਹੈ, ਇਹ ਕੋਈ ਐਮਐਲਏ ਦਾ ਪਾਣੀ ਨਹੀਂ ਹੈ, ਇਹ ਹਿਮਾਚਲ ਤੋਂ ਪਾਣੀ ਆਇਆ ਹੋਇਆ। ਇਹ ਪੌਂਗ ਡੈਮ ਪਹਿਲਾਂ ਕਿਉਂ ਨਹੀਂ ਖੋਲ੍ਹਦੇ? ਇੱਕ ਮਹੀਨਾ ਪਹਿਲਾਂ ਪਾਣੀ ਖੋਲਦੇ, ਇਹ ਪਾਣੀ ਆਰਾਮਦਾਈ ਨਾਲ ਅੱਗੇ ਰਾਜਸਥਾਨ ਜਾਣਾ ਸੀ। ਉਹੀ ਗੱਲ ਤਾਂ ਅਸੀਂ ਪੁੱਛ ਰਹੇ ਹਾਂ। ਖੋਲਣ ਲਈ ਇਹ ਦਿੱਲੀ ਪਾਣੀ ਭੇਜਿਆ ਜਾ ਰਿਹਾ। ਪੰਜਾਬ ਸਰਕਾਰ ਨੂੰ ਬਦਨਾਮ ਕਰਨ ਲਈ ਯਤਨ ਕੀਤੇ ਜਾ ਰਹੇ ਨੇ। ਇਹ ਜੇ ਤੁਸੀਂ ਗੱਲ ਕਰੋ ਟੈਲਾਂ ਦੇ ਪਾਣੀ 25 ਸਾਲ ਜਨਰੇਟਰ ਲਾ ਕੇ ਫਸਲ ਨਰਮੇ ਦੀ ਭਰਦੇ ਆਏ ਆ। ਪਹਿਲੀ ਵਾਰ ਇਹ ਹੋਇਆ ਕਿ ਪੰਜਾਬ ਸਰਕਾਰ ਦੀ ਬਦੌਲਤ ਸਾਡਾ ਪਾਣੀ ਬਿਲਕੁਲ ਆਮ ਪਹੁੰਚਿਆ। ਉਹੀ ਗੱਲ ਅਸੀਂ ਪੁੱਛ ਰਹੇ ਹਾਂ ਕਿ ਰਿਪੇਰੀਆਂ ਲਾ ਦੀ ਗੱਲ ਆ ਜਿਹੜੀ ਉਦੋਂ ਕਿਉਂ ਨਹੀਂ ਹੁੰਦੀ ਜਦੋਂ ਪੰਜਾਬ ਦੇ ਵਿੱਚ ਸੋਕਾ ਪੈਂਦਾ? ਰਿਪੇਰੀਆਂ ਲਾ ਦੀ ਗੱਲ ਉਦੋਂ ਕਿਉਂ ਨਹੀਂ ਹੁੰਦੀ ਜਦੋਂ ਪੰਜਾਬ ਹੜ੍ਹਾਂ ਦੀ ਮਾਰ ਚੱਲਦਾ? ਉਦੋਂ ਕਿਉਂ ਨਹੀਂ ਰਿਪੇਰੀਆਂ ਲਾ ਦੀ ਗੱਲ ਹੁੰਦੀ? ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਤੁਸੀਂ ਐਮਐਲਏ ਸਾਹਿਬ ਨੇ ਅਸੀਂ ਜਵਾਬ ਲੈਣੇ ਸੀ, ਤੁਸੀਂ ਵਿੱਚ ਬੋਲਣ ਲੱਗ ਗਏ। ਐਮਐਲਏ ਸਾਹਿਬ ਨੇ ਅਸੀਂ ਪੁੱਛਣਾ ਸੀ ਕਿ ਭਾਈ ਤੁਸੀਂ ਰਾਜਸਥਾਨ ਦੇ ਵਿੱਚ ਕਹਿ ਕੇ ਆਓ ਕਿ ਅਸੀਂ ਰਾਜਸਥਾਨ ਦੀਆਂ ਟੇਲਾਂ ਤੱਕ ਪਾਣੀ ਪਹੁੰਚਦਾ ਕਰਤਾ। ਮੁੱਖ ਮੰਤਰੀ ਸਾਹਿਬ ਦੀ ਔਨ ਰਿਕਾਰਡਿੰਗ ਆ। ਅਸੀਂ ਉਹ ਪੁੱਛ ਕੇ ਆਏ ਆ। ਅਸੀਂ ਉਹ ਪੁੱਛਣਾ ਸੀ ਵੀ ਭਾਈ ਅੱਜ ਪੰਜਾਬ ਆ ਜਿਹੜਾ ਹੜ੍ਹਾਂ ਨਾਲ ਮਰ ਰਿਹਾ, ਰਾਜਸਥਾਨ ਦੇਖੋ ਜੀ ਪਾਣੀ ਰਾਜਸਥਾਨ ਫੀਡਰ ਰਾਜਸਥਾਨ ਕਨਾਲ ਨਹਿਰਾਂ ਸੁੱਕੀਆਂ ਪਈਆਂ ਨੇ, ਜਿਹਦੇ 'ਚ ਪੂਰਾ 18,000 ਕਿਊਸਕ ਪਾਣੀ ਜਿਹੜਾ ਪੂਰਾ ਸਤਲੁਜ ਦਰਿਆ ਲੈ ਜਾਂਦੀਆਂ ਉਹ ਰੋੜ ਕੇ। ਅਸੀਂ ਉਹੀ ਗੱਲ ਪੁੱਛਣੀ ਆ। ਸੀਐਮ ਸਾਹਿਬ ਦਾਵਾ ਕਰਦੇ ਆ ਸੀਐਮ ਸਾਹਿਬ ਜੀ ਜੋ ਦਾ ਪਾਣੀ ਅਸੀਂ ਲੈਣਾ। ਇਹ ਹਰਿਆਣਾ ਸਰਕਾਰ ਹਮੇਸ਼ਾ ਦਾਵਾ ਕਰਦੀ ਆਈ ਆ, 25 ਸਾਲਾਂ ਤੋਂ ਦਾਵਾ ਕਰਦੀ ਆ ਰਹੀ ਅਸੀਂ ਐਸਓਐਲ ਦਾ ਪਾਣੀ ਲੈ ਕੇ। ਹੁਣ ਕਿਉਂ ਨਹੀਂ ਹਰਿਆਣਾ ਸਰਕਾਰ ਅੱਗੇ ਆ ਰਹੀ? ਅੱਜ ਤੁਸੀਂ ਐਮਐਲਏ ਸਾਹਿਬ ਦੇ ਨਾਲ ਖੜੇ ਹੋ। ਇੱਕ ਮਿੰਟ, ਅੱਜ ਤੁਸੀਂ ਐਮਐਲਏ ਦੇ ਸਾਹਿਬ ਦੇ ਨਾਲ ਖੜੇ ਹੋ ਇੱਥੇ।
ਕੱਲ ਨੂੰ ਜੇਕਰ ਪਾਣੀ ਪੰਜਾਬ ਦਾ ਲੁੱਟਿਆ ਜਾਂਦਾ ਫੇਰ ਕੀ ਕਰੋਗੇ? ਫੇਰ ਤੁਹਾਡਾ ਸਟੈਂਡ ਕੀ ਹੋਊਗਾ? ਪੰਜਾਬ ਦਾ ਪਾਣੀ ਹਰਿਆਣਾ ਸਰਕਾਰ ਜੇ ਸਾਹਮਣਾ ਚਾਹੁੰਦੀ ਹੈ ਪਾਣੀ ਹੁਣ ਸੰਭਾਲੇ। ਇਹ ਪਾਣੀ ਪੰਜਾਬ ਦਾ ਨਹੀਂ ਹੈ, ਇਹ ਪਾਣੀ ਹਿਮਾਚਲ ਦਾ ਹੈ। ਸਾਨੂੰ ਇਸ ਹੜ੍ਹ ਦੇ ਪਾਣੀ ਦੀ ਜ਼ਰੂਰ ਨਹੀਂ। ਸਾਨੂੰ ਜਿਹੜਾ ਹਿਮਾਚਲ ਕਹਿੰਦਾ ਸਾਨੂੰ 7% ਪਾਣੀ ਦਿਓ। ਪਾਣੀ ਹੁਣ ਲਵੇ, ਪਾਣੀ 7 ਦਾ 10 ਲਵੇ, ਆਲਾ ਪਾਣੀ ਲਵੇ, ਸਾਡਾ ਆ ਰੱਖੇ ਪਾਣੀ, ਇਹ ਲਵੇ ਰਾਜਸਥਾਨ, ਇਹ ਲਵੇ ਪੀਐਮ ਮੋਦੀ ਐਸਵਾਈਐਲ ਦਾ ਪਾਣੀ। ਹੁਣ ਕਿਉਂ ਨਹੀਂ ਲੈ ਕੇ ਜਾਂਦੇ ਸਾਡਾ ਪਾਣੀ? ਇਹ ਸਾਨੂੰ ਡੋਬਣ ਦੀਆਂ ਨੀਤੀਆਂ ਨੇ, ਇਹ ਸੈਂਟਰ ਸਰਕਾਰ ਦੀਆਂ ਨੀਤੀਆਂ ਨਹੀਂ ਚੱਲਣਗੀਆਂ। ਸਾਡੀ ਪੰਜਾਬ ਸਰਕਾਰ ਸਾਡੇ ਨਾਲ ਮੋਢੇ ਨਾਲ ਮੋਢਾ ਯਤਨ ਕਰ ਰਹੀ ਹੈ। ਸੈਂਟਰ ਸਰਕਾਰ ਨੇ ਪਾਣੀ ਛੱਡਿਆ ਨਹੀਂ ਦੇਣਾ ਚਾਹੁੰਦੇ। ਇਹ ਸੈਂਟਰ ਸਰਕਾਰ ਦੀਆਂ ਸਾਰੀਆਂ ਦੇਣਾ ਭੜਕਾਊ ਹੋਊ ਵੀ ਕੀ, ਇਦੋਂ ਭੜਕਾਊ ਹੋਊ ਵੀ ਕੀ? ਜਦੋਂ ਐਮਐਲਏ ਸਾਹਿਬ ਨੂੰ ਸਵਾਲ ਕਰਨੇ ਸੀ ਉਦੋਂ ਵਿੱਚ ਬੋਲਣਾ ਸ਼ੁਰੂ ਕਰਤਾ। ਬਈ ਰਿਪੇਰੀਆਂ ਲਾ ਬਾਰੇ ਪਤਾ ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ? ਇਧਰ ਕੈਮਰਾ ਘੁਮਾ ਦੇ। ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ, ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਜਾਂ ਕਿਸੇ ਨੂੰ ਹੋਰ ਪਤਾ ਹੋਵੇ? ਇੱਧਰ ਵੀ ਘੁਮਾ ਦੇ ਕੈਮਰਾ। ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ ਕੀ ਆ? ਤਾਂ ਅੱਜ ਅਸੀਂ ਤਸਵੀਰ ਆ ਜਿਹੜੀ ਉਹ ਸਾਂਝੀ ਕਰ ਰਹੇ ਹਾਂ, ਇੱਥੇ ਖੜ ਕੇ ਤਸਵੀਰ ਸਾਂਝੀ ਕਰ ਰਹੇ ਹਾਂ। ਐਮਐਲਏ ਸਾਹਿਬ ਆਏ ਤਾਂ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਰਾਜਸਥਾਨ ਦੀਆਂ ਟੇਲਾਂ ਤੱਕ ਪਾਣੀ ਪਹੁੰਚਦਾ ਕਰਾਂਗੇ, ਤਾਂ ਉਸ ਤੋਂ ਬਾਅਦ ਉਹਨਾਂ ਦੇ ਇਹ ਬੰਦੇ ਬੋਲਣੇ ਸ਼ੁਰੂ ਹੋ ਗਏ, ਕਿਉਂਕਿ ਜਵਾਬ ਨਹੀਂ ਸੀ ਕਿਸੇ ਕੋਲ ਕੋਈ। ਆ ਪੰਜਾਬ ਆ ਜਿਹੜਾ ਡੁੱਬ ਰਿਹਾ, ਅਸੀਂ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਹ ਪੰਜਾਬ ਡੁੱਬ ਰਿਹਾ, ਘੱਗਰ ਚੜ੍ਹ ਕੇ ਆ ਰਹੀ ਆ, ਹਰ ਥਾਂ ਤੇ ਫੋਟੋਆਂ ਕਰਾਈਆਂ ਜਾ ਰਹੀਆਂ ਨੇ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਪੰਜਾਬ ਦੀ ਗਰਾਊਂਡ ਲੈਵਲ ਤੋਂ ਦਿਖਾ ਰਹੇ ਹਾਂ। ਹਰਿਆਣੇ ਦੇ ਬਾਰਡਰ ਤੇ ਖੜੇ ਆ। ਬਈ ਤੁਸੀਂ ਡੁੱਬੇ ਸੀ, ਤੁਸੀਂ ਡੁੱਬ ਕੇ ਨਿਕਲੇ ਹੋ, ਬਾਹਰ ਆਏ ਹੋ, ਤੁਹਾਨੂੰ ਪਤਾ ਕੀ ਦਰਦ ਆ। ਦਰਦ ਦਾ ਜੀ ਆਪਦੇ ਪਿੰਡ ਨਾਲ ਦਰਦ ਹੀ ਏ। ਆਪਦੇ ਪਿੰਡ ਪਿੱਛੇ ਵੜੇ ਸਾਂ ਵਿੱਚ ਪੁੱਲ ਦੇ, ਆਪਦੇ ਪਿੰਡ ਪਿੱਛੇ, ਆਪਦੇ ਭਰਾਵਾਂ ਪਿੱਛੇ ਵੜੇ ਸਾਂ। ਹੋਰ ਵੜਨਾ ਹੀ ਪੈਂਦਾ ਫਿਰ ਜਦੋਂ ਕੋਈ ਨਾ ਚਾਰੇ ਪਾਸੇ ਗੱਲ ਜਾਂਦੀ ਦਿਸੇ ਤਾਂ ਫਿਰ ਵੜਨਾ ਹੀ ਪੈਂਦਾ। ਰਾਤ ਵੀ ਬਈ ਬੰਦ ਕੀਤਾ ਪੋਲੋ, ਰਾਤ ਵੀ ਗੱਟੇ ਸੜਦੇ ਰਹੇ ਆ। ਬਸ ਇਦੋਂ ਅੱਗੇ ਕੋਈ ਆਪਾਂ ਤਾਂ ਜੀ ਵਾਲੀ ਜਾਣਕਾਰੀ ਨਹੀਂ ਹੈਗੀ ਗੀ, ਪਰ ਆਪਦੇ ਪਿੰਡ ਪਿੱਛੇ, ਆਪਦੇ ਭਰਾਵਾਂ ਪਿੱਛੇ ਵੜਨਾ ਪਿਆ ਪੁਲ 'ਚ। ਤਾਂ ਇਹ ਅਸੀਂ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਸੇਵਾ ਕਰ ਰਹੇ ਹੋ ਜੀ? ਇਹ ਸੇਵਾ ਦੇ ਆਏ ਨੇ ਜੀ ਖੈਰਾ ਖੁਰ ਤੋਂ ਪਵਨ ਕੁਮਾਰ ਕੀ ਲੈ ਕੇ ਕੀ ਆਏ ਹੋ? ਇਹ ਜੂਸ ਹੀ ਗੰਨੇ ਦਾ ਜੀ। ਗੰਨੇ ਦਾ ਜੂਸ? ਹਾਂਜੀ। ਆ ਜਾ, ਤੂੰ ਲੈ ਕੇ ਆਇਆ? ਹਾਂਜੀ, ਮੁੰਡਾ ਅੱਛਾ, ਇਹ ਮੁੰਡਾ ਲੈ ਕੇ ਆਇਆ। ਕਿਹੜਾ ਇਹ ਮੁੰਡਾ ਲੈ ਕੇ ਆਇਆ? ਇਹ ਸੇਵਾ ਕੀ ਸਾਡੀ? ਇਹ ਨੌਜਵਾਨ ਨੇ, ਇਹਨਾਂ ਨੂੰ ਕਿਸੇ ਸਰਕਾਰ ਤੋਂ ਕੋਈ ਪਬਲਿਸਿਟੀ ਨਹੀਂ ਚਾਹੀਦੀ। ਇਹ ਸਾਡੇ ਭਰਾ ਨੇ। ਇਹ ਇੱਥੇ ਹਰਿਆਣੇ ਦੇ ਬਾਰਡਰ ਤੇ ਪਿੰਡ ਆ ਤੇਰਾ? ਨਾ ਜੀ, ਪੰਜਾਬ 'ਚ ਹੀ ਹੈ। ਪੰਜਾਬ ਦੇ ਖੈਰਾ ਖੁਰਦ ਜੀ। ਖੈਰਾ ਖੁਰ? ਹਾਂਜੀ। ਆਲੂਪੁਰ ਦੇ ਨਾਲ ਉਹ ਬੰਨ ਉੱਥੇ ਵੀ ਟੁੱਟਣ ਵਾਲਾ ਯਾਰ। ਤੂੰ ਇੱਥੇ ਫਿਰਦਾ, ਇੱਥੇ ਸੇਵਾ ਕਰਦਾ ਫਿਰਦਾ, ਉਧਰ ਬੰਨ ਟੁੱਟਣ ਵਾਲਾ, ਕਹਿੰਦੇ ਪਿੰਡ ਡੁੱਬਣ ਕਰਾਂਗੇ ਜੀ। ਹੈ ਸੇਵਾ ਕਰਦੇ ਆ ਜੀ ਆਪਾਂ ਤਾਂ। ਉਧਰ ਕਹਿੰਦੇ ਪਿੰਡ ਡੁੱਬਣ ਵਾਲਾ ਤੁਹਾਡਾ ਆਲੂਪੁਰ ਵਾਲੀ ਸਾਈਡ। ਸਾਡਾ ਪਿੰਡ ਤਾਂ ਡੁੱਬਦਾ ਨਹੀਂ ਨਾ ਜੀ। ਡੁੱਬਦਾ ਨਹੀਂ? ਨਾ ਜੀ। ਕਿਉਂ? ਉੱਚਾ ਬਹੁਤ ਹੈ ਜੀ। ਉੱਚਾ? ਹਾਂਜੀ ਹਾਂਜੀ, ਸਾਡਾ ਪਿੰਡ ਉੱਚਾ ਹੈ। ਤਾਂ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਅਸੀਂ ਹਰ ਇੱਕ ਦੇ ਨਾਲ ਗੱਲ ਕਰਨੀ ਚਾਹੁੰਦੇ ਆ, ਪਰ ਅਪੀਲ ਆ ਉਹਨਾਂ ਲੋਕਾਂ ਨੂੰ ਕਿ ਹਾੜਾ ਰੱਬ ਦਾ, ਕਿ ਕਿਸੇ ਦੀ ਸਪੋਰਟ ਤੇ ਨਾ ਖੜੋ, ਕਿਉਂਕਿ ਤੁਹਾਡੇ ਪਿੰਡ ਡੁੱਬ ਰਹੇ ਨੇ। ਅਸੀਂ ਤੁਹਾਡੇ ਨਾਲ ਹਮਦਰਦੀ ਲੈ ਕੇ ਪਹੁੰਚਦੇ ਹਾਂ, ਹਰ ਇੱਕ ਜਗ੍ਹਾ ਤੇ ਪਹੁੰਚਦੇ ਹਾਂ। ਨੌਜਵਾਨ ਲਗਾਤਾਰ ਮਿੱਟੀ ਦੀਆਂ ਟਰਾਲੀਆਂ ਲਿਜਾ ਰਹੇ ਨੇ। ਨੌਜਵਾਨਾਂ ਦੇ ਦਿਲ ਤੇ ਬਣੀ ਅੱਜ ਕਿ ਕੀ ਕੁਝ ਆ ਜਿਹੜਾ ਕਿ ਵਾਪਰਦਾ ਗਾ। ਕਿਉਂਕਿ ਨਾ ਬਈ ਤਮਾਕੂ ਨਾ ਪੀ ਯਾਰ। ਬਈ ਕੀ ਹਾਲ ਆ? ਵਧੀਆ ਵੀਰ ਜੀ। ਹੋਰ ਸੁਣਾ? ਰਾਇਲ ਐਨਫੀਲਡ ਤੇ ਫਿਰਦੇ ਹੋ ਕੀ? ਇੱਧਰ ਮਤਲਬ ਦੇਖਣਾ ਆਇਓ, ਬੰਨ ਦੇਖਣਾ ਆਇਓ? ਵੀਰੇ ਸਾਡਾ ਪਿੰਡ ਹੈ। ਹਾਂ, ਪਿੰਡ ਡੁੱਬ ਰਿਹਾ ਅੱਜ। ਹਾਲਾਤ ਬਹੁਤ ਮਾੜੇ ਨੇ। ਅਸੀਂ ਚੜ੍ਹ ਕੇ ਆਏ ਆ ਇੱਧਰ, ਜਦੋਂ ਦੇਖਿਆ ਕਿ ਹਾਲਾਤਾਂ ਦਾ ਜਾਇਜ਼ਾ ਲਿਆ, ਬੜੇ ਮਾੜੇ ਹਾਲਾਤ ਨੇ। ਘੱਗਰ ਵੀ ਚੜਿਆ ਫਿਰਦਾ ਗਾ। ਜਦੋਂ ਪਿੰਡ ਦੇ ਲੋਕਾਂ ਦੇ ਨਾਲ ਬੈਠ ਕੇ ਚਰਚਾਵਾਂ ਹੁੰਦੀਆਂ ਸੀ, ਛੋਟੇ ਹੁੰਦੇ ਸੱਥਾਂ ਦੇ ਵਿੱਚੋਂ ਗੱਲ ਸੁਣਦੇ ਸੀ, ਚਰਚਾਵਾਂ ਹੁੰਦੀਆਂ ਸੀਗੀਆਂ ਕਿ ਪਾਣੀ ਇੰਨਾ ਚੜ੍ਹ ਜਾਂਦਾ ਸੀ। 88 ਦੇ ਵਿੱਚ ਆਇਆ, 94 'ਚ ਆਇਆ, ਤਾਂ ਉਦੋਂ ਕੀ ਸੋਚਦੇ ਹੁੰਦੇ ਸੀ? ਹੱਸਦੇ ਸੀ ਜਾਂ ਫਿਰ ਉਹ ਅਫਸੋਸ ਕਰਦੇ ਸੀ ਉਹਨਾਂ ਗੱਲਾਂ? ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਸੋਕਾ ਝੱਲਿਆ ਜਾਂਦਾ, ਡੋਬਾ ਚੱਲਣਾ ਬੜਾ ਔਖਾ ਹੈ। ਤੇ ਵੀ ਗੱਲ ਇਹ ਆ ਵੀ ਜਿਹੜਾ ਵੀਰਾਂ ਨੇ ਝੋਨਾ ਬੀਜਿਆ, ਫਸਲਾਂ ਤਬਾਹ ਹੋ ਗਈਆਂ ਨੇ। ਪਨੀਰੀ ਲਾ ਕੇ ਫਿਰ ਲੇਬਰ ਨੂੰ 5-5 4-4 ਹਜ਼ਾਰ ਦਿੱਤਾ, ਤੇ ਅੱਜ ਉਹ ਡੁੱਬ ਗਿਆ। 2 ਮਹੀਨੇ ਝੋਨਾ ਨਹੀਂ ਲੱਗਣਾ ਹੁਣ। ਫਸਲ ਦਾ ਨੁਕਸਾਨ ਹੋ ਗਿਆ। ਤੇ ਕੋਈ ਵੇਖੋ, ਮੈਂ ਇੱਕ ਸੱਚੀ ਗੱਲ ਕਹਿਣਾ ਵੀ ਆ ਸਰਕਾਰ ਮਿੱਟੀ ਦੇਣ ਦੀ ਥਾਂ ਉਹ ਸਾਨੂੰ ਸਵਾਹ ਦਿੱਤੀ ਜਾਂਦੀ ਹੈ, ਜਿਹੜੀ ਇੱਥੇ ਬੰਨਾਂ ਦੇ ਪਾਉਣੀ ਅਸੀਂ ਹੁਣ। ਇਹ ਤਾਂ ਕਹਿੰਦੇ ਅਸੀਂ ਬਰੇਤੀ ਲੈ ਕੇ ਆਏ, ਇਹਨਾਂ ਦੇ ਇੱਥੇ ਫਿਰਦੇ ਆ। ਬਰੇਤੀ ਉਹ ਪਿੱਛੇ ਵੇਖੋ ਤੁਸੀਂ, ਉਹ ਥਰਮਲ ਦੀ ਸਵਾਹ ਇੱਥੇ ਆਈ ਆ, ਹਨਾ।
ਤੇ ਉਹ ਜਿਹੜੀ ਸਵਾਹ ਤੁਸੀਂ ਇਹ ਵੇਖੋ ਮਿੱਟੀ ਰੋਕਦੀ ਹੁੰਦੀ ਕਿ ਸਵਾਹ ਰੋਕਦੀ ਹੁੰਦੀ ਆ। ਪਤਾ ਨਹੀਂ ਆ ਤੁਹਾਡੇ ਪਿੰਡ ਦੀ ਇੱਥੇ ਫਿਰਦੇ ਆ, ਉਹਨਾਂ ਦੇ ਉਹ ਫਿਰਦੇ ਆ, ਉਹ ਦੇਖੋ ਉਹ ਕਹਿੰਦੇ ਅਸੀਂ ਕਹਿੰਦੇ ਕਿ ਇੱਥੇ ਬਰੇਤੀ ਲੈ ਕੇ ਆਏ, ਕਹਿੰਦੇ ਸਾਨੂੰ ਐਮਐਲਏ ਨੇ ਬਰੇਤੀ ਭੇਜਤੀ। ਤੇ ਉਹ ਸਵਾਹ ਹੈ ਭਾਜੀ, ਆ ਬਰੇਤੀ ਆ ਹੋਵੇਗੀ, ਉਹ ਸਵਾਹ ਹੈ। ਸਵਾਹ ਵੀ ਹਾਂ ਸਵਾਹ ਥਰਮਲ ਦੀ ਜਿਹੜੀ ਸਵਾਹ ਹੈ। ਹਾਂ ਇਹ ਬਰੇਤੀ ਆ, ਉਹ ਸਵਾਹ ਹੈ। ਅੱਛਾ ਪਹਿਲਾਂ ਸਵਾਹ ਭੇਜੀ, ਹੁਣ ਬਰੇਤੀ ਭੇਜਤੀ। ਸਵਾਹ ਇਹ ਬਰੇਤੀ ਆ। ਹਾਂ ਪੱਟਿਆਂ ਤੇ ਜਾਂਦੀ ਉਹ ਹੈ, ਪੱਟਿਆਂ ਤੇ ਐਵੇਂ ਹੀ ਪਾਉਂਦੇ ਜੀ ਉਹ ਹੈ। ਪੱਠੇ ਵਾਲਿਆਂ ਦੀ ਇਹ ਪੱਟਿਆਂ ਤੇ ਉਹੀ ਪਾਉਂਦੀ ਹੈ ਸਰਕਾਰ, ਉਹ ਹੈ ਜੀ। ਉਹਦਾ ਕਹਿੰਦੇ ਅਸੀਂ ਬਰੇਤੀ ਨਹੀਂ ਜੀ, ਸਾਡੇ ਪਿੰਡ ਖੇਰੇ ਬਹੁਤ ਜਾਂਦੀ ਹੈ ਜੀ ਹਾਂ। ਇਹ ਪੱਟਿਆਂ ਤੇ ਉਹੀ ਪਾਉਂਦੇ ਹੈ ਜੀ, ਮਿੱਟੀ ਜਿੱਥੇ ਥਾਂ ਹੈ ਨਹੀਂ ਉਹ ਤਾਂ ਕਰਕੇ ਪਾਉਂਦੇ ਹੈ। ਇਹ ਬਰੇਤੀ ਹੈ ਨਹੀਂ ਜੀ। ਆਹ ਇੱਟ ਜਿਹੜੀ ਹਾਂ ਬਰੇਤੀ ਹੈ ਨਹੀਂ ਜੀ ਇਹ ਸਵਾਹ ਹੈ। ਜਿਹੜੀ ਆ ਸੀਮੈਂਟ ਵਾਲੀ ਬਈ ਇਹ ਰੋਕ ਦੂਗੀ ਪਾਣੀ। ਚਲੋ ਆਪਾਂ ਵੇਖੋ ਸਵਾਹ ਬਰੇਤੀ ਦੀ ਨਹੀਂ ਪਾਣੀ ਰੋਕ ਦੂ। ਪਾਣੀ ਨਹੀਂ ਰੋਕ ਸਕਦੀ, ਪਾਣੀ ਨਹੀਂ ਰੋਕ ਸਕਦੀ। ਪਾਣੀ ਦਾ ਵਹਾਅ ਪਿੱਛੋਂ ਪਾਣੀ ਹੋਰ ਕਹਿੰਦੇ ਛੱਡਿਆ ਨੰਗਲ ਡੈਮ 'ਚ, ਜਿਵੇਂ ਕਹਿੰਦੇ ਛੱਡਿਆ ਪਾਣੀ ਤੇਜ਼ ਆਈ ਜਾਂਦਾ ਪਿੱਛੋਂ। ਮੈਂ ਐਮਐਲਏ ਨੂੰ ਪੁੱਛਿਆ ਸੀ ਵੀ ਰਿਪੇਰੀਆਂ ਲਾ ਦੀ ਗੱਲ ਕਰੋਗੇ, ਕਿਉਂ ਨਹਿਰਾਂ ਸੁੱਕੀਆਂ ਪਈਆਂ ਨੇ ਰਾਜਸਥਾਨ ਵਾਲੀਆਂ, ਉਹ ਕਹਿੰਦੇ ਮਿੱਟੀ ਭਰ ਜਾਂਦੀ ਆ ਨਹਿਰਾਂ 'ਚ, ਕਹਿੰਦੇ ਤਾਂ ਸੁੱਕੀਆਂ ਕਰਤੀਆਂ। ਭਾਜੀ ਇਹ ਕਿਸਾਨਾਂ ਨੂੰ ਮਾਰਨ ਦੀ ਇੱਕ ਸਾਜ਼ਿਸ਼ ਦੇ, ਠੀਕ ਹੈ। ਜਿਹੜਾ ਦਿੱਲੀ ਅਸੀਂ ਧਰਨਾ ਲਾਇਆ ਹੈ, ਉਹ ਦਿੱਲੀ ਧਰਨੇ ਦਾ ਸਾਨੂੰ ਆ ਭੁਗਤਣਾ ਪੈਂਦਾ ਪਿਆ ਹੁਣ। ਗੁਰਪ੍ਰੀਤ ਕਹਿੰਦੇ ਬਣਾ ਵਾਲੀ, ਕਹਿੰਦੇ ਉਹ ਤੁਹਾਡੇ ਪਿੰਡ ਦੇ 4-5 ਬੰਦੇ ਸੀ ਲੱਗੇ ਹੋਏ ਨਾਲ, ਕਹਿੰਦੇ ਕਿ ਤਾਂ ਕਹਿੰਦੇ ਵੇਖੋ ਉਹ ਹੋ ਰਿਹਾ। ਗੱਲ ਇਹ ਵੋਟਾਂ ਪਾ ਕੇ ਸਰਕਾਰਾਂ ਨੂੰ, ਅਸੀਂ ਵੀ ਵੋਟਾਂ ਪਾਈਆਂ ਨੇ, ਜਿਤਾਇਆ ਹੈ, ਪਰ ਉਹ ਗੱਲ ਨਹੀਂ। ਜਦੋਂ ਨਾਲੇ ਸੁਣੀ ਜਿਹੜੀ ਨਾਲੀ ਸੀ, ਘੱਗਰ ਸੀ, ਇੰਨੇ ਰੁੱਖ ਸੀ, ਪਹਿਲਾਂ ਸਫਾਈ ਹੋਣੀ ਚਾਹੀਦੀ ਆ ਨਾ। ਸਫਾਈ ਤਾਂ ਕਾਗਜ਼ਾਂ 'ਚ ਕਰਕੇ ਤਾਂ ਖਾ ਗਏ ਲੋਕ ਸਾਰੇ, ਪਰ ਪੁਰਾਣੀਆਂ ਸਰਕਾਰਾਂ ਵੀ ਖਾਂਦੀਆਂ ਰਹੀਆਂ, ਹੁਣ ਵੀ ਖਾਂਦੀਆਂ ਰਹੀਆਂ ਹਨਾ। ਤੇ ਇਹ ਕੋਈ ਹੈ ਨਹੀਂ, ਕੋਈ ਸਿਸਟਮ ਨਹੀਂ ਹੈਗਾ। ਹੁਣ ਜਿਨ੍ਹਾਂ ਦੀ ਆ ਮੰਨ ਕੇ ਚਲੋ ਝੋਨਾ ਡੁੱਬ ਗਿਆ ਭਰਾਵਾਂ ਦਾ ਹਨਾ, ਹੁਣ ਜਿਹੜੇ ਪਿਛਲੇ ਆਹ ਬਲਟ 'ਚ ਹੁੰਦਾ ਨਰਮਾ ਹੁੰਦਾ ਹੈ, ਨਰਮੇ ਵਾਲੀ ਬਲਟ ਨੂੰ ਤਾਂ ਮੁਆਵਜ਼ਾ ਨਹੀਂ ਮਿਲਿਆ ਜੇ, ਤੇ ਮੰਨੋ ਵੀ ਜਿਹੜਾ ਝੋਨੇ ਵਾਲਿਆਂ ਨੂੰ ਹੁਣ ਮੁਆਵਜ਼ਾ ਕਿੱਥੋਂ ਮਿਲ ਜੂਗਾ ਭਾਈ? ਇਹ ਤਾਂ ਕਹਿੰਦੇ ਸਾਨੂੰ ਕਹਿੰਦੇ ਪਾਣੀ ਕਹਿੰਦੇ ਪੰਜਾਬ ਸਰਕਾਰ ਨੇ ਪਹੁੰਚਾਉਂਦਾ ਕਰਿਆ, ਇੱਥੇ 25 ਸਾਲਾਂ ਤੋਂ ਪਾਣੀ ਨਹੀਂ ਆਇਆ। ਨਹੀਂ ਪਾਣੀ ਤਾਂ ਇੱਥੇ ਪਹੁੰਚਦਾ ਸਰਕਾਰ ਨੇ ਤਾਂ ਨਹੀਂ ਕੀਤਾ। ਇਹ ਕੁਛ ਕਮੀਆਂ ਕਰੋਪੀ ਮਾਰ ਵੀ ਹੈਗੀ ਏ, ਕੁਛ ਕਰੋਪੀ ਵੀ ਆਈ ਆ ਵੀ ਜਿਵੇਂ ਪਾਣੀ ਪਿੱਛੋਂ ਆਇਆ ਹੈ, ਇਹ ਭਗਵੰਤ ਮਾਨ ਨੇ ਤਾਂ ਨਹੀਂ ਪਾਣੀ ਭੇਜਿਆ, ਪਰ ਸਰਕਾਰਾਂ ਦੀ ਵੀ ਕਮੀਆਂ ਹੈਗੀਆਂ ਹਨਾ। ਜੂਸ ਦੇ ਗਲਾਸ ਸਾਨੂੰ ਵੀ ਦੇਈਏ ਹੈਗੇ ਆ ਤਾਂ ਯਾਰ, ਅਸੀਂ ਪੀ ਲਾਂਗੇ ਬਾਈ ਹੋਰਾਂ ਤੋਂ। ਤਾਂ ਅਸੀਂ ਬਾਈ ਨੇ ਬਹੁਤ ਵਧੀਆ ਗੱਲ ਕਰੀ ਆ, ਅਸੀਂ ਬਾਈ ਦੇ ਨਾਲ ਐਗਰੀ ਆ ਕਿ ਮਾਰਾਂ ਸਰਕਾਰਾਂ ਹੀ ਮਾਰਦੀਆਂ ਨੇ। ਕਿਸਾਨ ਮਰਦਾ ਚਾਹੇ ਉਹ ਕਿਸੇ ਦੀ ਵੀ ਸਰਕਾਰ ਹੋਵੇ। ਤਾਂ ਅਸੀਂ ਲਗਾਤਾਰ ਤੁਹਾਡੇ ਨਾਲ ਜਿਹੜੀ ਕਿ ਕਵਰੇਜ ਆ ਉਹ ਕਰ ਰਹੇ ਆ, ਇੱਥੇ ਖੜੇ ਹੋਏ ਆ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅੱਗੇ ਚੱਲਦੇ ਆ, ਅੱਗੇ ਹਰਿਆਣਾ ਦਾ ਬਾਰਡਰ ਸ਼ੁਰੂ ਹੋ ਜਾਣਾ, ਤਾਂ ਅਸੀਂ ਤਸਵੀਰਾਂ ਸਾਂਝੀਆਂ ਕਰਾਂਗੇ। ਪੰਜਾਬ ਸਰਕਾਰ ਦੇ ਐਮਐਲਏ ਆਏ ਸੀ ਇੱਥੇ, ਤਾਂ ਕੁਝ ਕੁ ਸਵਾਲ ਸਾਡੇ ਰਹਿ ਗਏ ਨੇ, ਉਹ ਗੱਡੀ ਚੜ੍ਹ ਕੇ ਚਲੇ ਗਏ ਨੇ। ਚਲੋ ਫਿਰ ਕਿਸੇ ਬੰਨ ਤੇ ਮਿਲ ਜਾਣਗੇ। ਪੰਜਾਬ ਦਾ ਪਾਣੀ ਜਿਹੜਾ ਉਹ ਹੜ੍ਹਾਂ ਦੇ ਲਈ ਪੰਜਾਬ ਨੂੰ ਮਿਲਦਾ, ਵੈਸੇ ਤਾਂ ਰਿਪੇਰੀਆਂ ਲਾ ਤੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਤੁਹਾਡੀ ਸਰਕਾਰ ਆ 92 ਵਿਧਾਇਕੋਂ ਬਹੁਤ ਸੰਮਤੀ ਦੇ ਨਾਲ ਤੁਹਾਡੀ ਸਰਕਾਰ ਬਣੀ ਆ। ਸਵਾਲ ਇਹ ਖੜੇ ਹੁੰਦੇ ਨੇ ਕਿ ਕਹਿੰਦੇ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ, ਜਦੋਂ ਸੋਕਾ ਪੈਂਦਾ ਉਦੋਂ ਪੰਜਾਬ ਚੱਲਦਾ, ਉਦੋਂ ਦੂਜੀਆਂ ਸਟੇਟਾਂ ਨੂੰ ਪਾਣੀ ਚਾਹੀਦਾ ਹੁੰਦਾ। ਕਾਫੀ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਦੂਸਰੇ ਲੋਕ ਨੇ, ਉਹਨਾਂ ਨੇ ਵੀਡੀਓ ਪਾਈਆਂ ਨੇ, ਕਹਿੰਦੇ ਆਹ ਦੇਖੋ, ਕਹਿੰਦੇ ਆਹ ਨਹਿਰਾਂ ਸੁੱਕੀਆਂ ਪਈਆਂ, ਰਾਜਸਥਾਨ ਫੀਡਰ ਤੇ ਰਾਜਸਥਾਨ ਕਨਾਲ। ਤੁਹਾਨੂੰ ਪਤਾ ਜਿਹੜਾ ਪਾਣੀ ਹੈ ਇਹ ਸਿਲਟ ਵਾਲਾ, ਤੇ ਕਿਸੇ ਵੀ ਨਹਿਰ 'ਚ ਚਾਹੇ ਪੰਜਾਬ ਦੀ ਛੱਡੋਗੇ, ਜੇ ਸਿਲਟ ਭਰ ਗਈ ਤਾਂ ਉਸ ਤੋਂ ਬਾਅਦ ਸਾਰੀਆਂ ਨਹਿਰਾਂ ਦੀ ਸਫਾਈ ਕਰਨ ਤਾਂ 2 ਸਾਲ ਲੱਗ ਜਾਣਗੇ। ਕੌਣ ਕਰੂਗਾ ਇਹਨੂੰ ਸਫਾਈ ਨੂੰ? ਹਰ ਗੱਲ ਨੂੰ ਸਰਕਾਰ ਤੇ ਨਾ ਸੁੱਟੇ, ਲੋਕਾਂ ਨੂੰ ਪੁੱਛੋ। ਅਸੀਂ ਤਾਂ ਹੁਣ ਆਏ ਆ, ਤੇ ਜਿਹੜੇ ਸਾਡੇ ਤੇ ਸਵਾਲ ਠਾ ਰਹੇ ਆਗੇ, ਕਦੇ ਜਾ ਕੇ ਰਾਜ ਸਭਾ 'ਚ ਰਹੇ ਆ, ਉੱਥੇ ਲੋਕ ਸਭਾ 'ਚ ਰਹੇ ਆ, 14 ਸਾਲ MP ਰਹੇ ਆ, ਕਦੇ ਘੱਗਰ ਬਾਰੇ ਗੱਲ ਕੀਤੀ। ਮੈਂ ਘੱਗਰ ਦੀ ਆਵਾਜ਼ ਠਾ ਕੇ ਘੱਗਰ ਦੀ ਕਮੇਟੀ ਬਣਾਈ। ਮੈਂ ਬਾਕੀ ਕਹਿੰਦਾ ਕਿ ਅਸੀਂ 10 ਮਹੀਨੇ ਦੇ ਕੈਮੀਕਲ ਵਾਲੇ ਪਾਣੀ ਨਾਲ ਮਰਦੇ ਆ, 2 ਮਹੀਨੇ ਅਸੀਂ ਪਾਣੀ ਦੇ ਸੋਕੇ ਨਾਲ ਮਰਦੇ ਆ। ਰਾਜਸਥਾਨ ਦੇ ਵਿੱਚ ਜਦੋਂ ਸਪੀਚ ਹੁੰਦੀ ਆ, ਉਦੋਂ ਕਹਿੰਦੇ ਨੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਟੇਲਾਂ ਤੱਕ ਪਾਣੀ ਰਾਜਸਥਾਨ ਨਹੀਂ ਪਹੁੰਚਾਇਆ, ਟੇਲਾਂ ਤੱਕ ਪਾਣੀ ਇੱਥੇ ਪਹੁੰਚਾਇਆ। ਇਹਨੂੰ ਗੱਲ ਨੂੰ ਗੋਲ ਮੋਲ ਨਾ ਕਰੋ, ਲੋਕਾਂ ਤੋਂ ਪੁੱਛ ਲਓ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਇਹ ਵੀ ਤੁਹਾਡੇ ਤੇ ਵੀ ਗੱਲ, ਮੇਰੀ ਗੱਲ, ਮੇਰੀ ਇੱਕ ਮਿੰਟ, ਲੋਕਾਂ ਤੋਂ ਜਵਾਬ ਲੈ ਰਹੇ ਆ ਸਵੇਰ ਤੋਂ। ਦੇਖੋ MLA ਸਾਹਿਬ, ਦੇਖੋ ਮੇਰੀ ਗੱਲ ਸੁਣੋ, ਅਸੀਂ ਚੱਲੇ ਹੋਏ ਆ। ਇੱਕ ਮਿੰਟ ਜੀ, ਤੁਸੀਂ MLA ਨਾਲ ਗੱਲ ਕਰ ਲੈਣ ਦਿਓ ਸਾਨੂੰ। ਕੀ ਤੁਹਾਨੂੰ ਅੱਜ ਪਾਰਟੀ ਬਾਜੀ ਪਿਆਰੀ ਆ ਜਾਂ ਏਰੀਆ ਪਿਆਰਾ, ਇਹ ਦੱਸ ਦਿਓ। ਏਰੀਆ ਪਿਆਰਾ ਜੀ ਸਾਡੇ ਲਈ। MLA ਸਾਹਿਬ ਕੈਮਰਾਮੈਨ ਇੱਧਰ ਦਿਖਾਵੇ, ਟਿੱਪਰ ਬਠਿੰਡੇ ਤੋਂ ਆ ਰਹੇ ਨੇ ਸਾਡੇ ਕੋਲੇ। ਉਹ ਤਾਂ ਜ਼ਿੰਮੇਵਾਰੀ ਬਣਦੀ ਆ, ਮੇਰੀ ਗੱਲ ਸੁਣੋ, ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਤੁਸੀਂ MLA ਸਾਹਿਬ ਨੇ ਅਸੀਂ ਜਵਾਬ ਲੈਣੇ ਸੀ, ਤੁਸੀਂ ਵਿੱਚ ਬੋਲਣ ਲੱਗ ਗਏ। MLA ਸਾਹਿਬ ਨੇ ਅਸੀਂ ਪੁੱਛਣਾ ਸੀ।
ਪਿੰਡ ਡੁੱਬ ਰਿਹਾ ਅੱਜ। ਹਾਲਾਤ ਬਹੁਤ ਮਾੜੇ ਨੇ। ਅਸੀਂ ਚੜ ਕੇ ਆਏ ਆ ਇੱਧਰ, ਜਦੋਂ ਦੇਖਿਆ ਕਿ ਹਾਲਾਤਾਂ ਦਾ ਜਾਇਜ਼ਾ ਲਿਆ, ਬੜੇ ਮਾੜੇ ਹਾਲਾਤ ਨੇ। ਘੱਗਰ ਵੀ ਚੜਿਆ ਫਿਰਦਾ ਗਾ। ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਸੋਕਾ ਝੱਲਿਆ ਜਾਂਦਾ, ਡੋਬਾ ਚੱਲਣਾ ਬੜਾ ਔਖਾ। ਮੈਂ ਇੱਕ ਸੱਚੀ ਗੱਲ ਕਹਿਣਾ ਵੀ ਆ ਸਰਕਾਰ ਮਿੱਟੀ ਦੇਣ ਦੀ ਥਾਂ ਉਹ ਸਾਨੂੰ ਸਵਾਹ ਦਿੱਤੀ ਜਾਂਦੀ ਹੈ। ਇਹ ਤਾਂ ਕਹਿੰਦੇ ਅਸੀਂ ਬਰੇਤੀ ਲੈ ਕੇ ਆਏ, ਇਹਨਾਂ ਦੇ ਇੱਥੇ ਫਿਰਦੇ ਆ। ਬਰੇਤੀ ਉਹ ਪਿੱਛੇ ਵੇਖੋ ਤੁਸੀਂ, ਉਹ ਥਰਮਲ ਦੀ ਸਵਾਹ ਇੱਥੇ ਆਈ ਆ ਹਨਾ, ਤੇ ਉਹ ਜਿਹੜੀ ਸਵਾਹ ਤੁਸੀਂ ਇਹ ਵੇਖੋ ਮਿੱਟੀ ਰੋਕਦੀ ਹੁੰਦੀ ਕਿ ਸਵਾਹ ਰੋਕਦੀ ਹੁੰਦੀ ਆ। ਇਹ ਪੱਟਿਆਂ ਤੇ ਉਹੀ ਪਾਉਂਦੀ ਹੈ ਸਰਕਾਰ, ਉਹ ਹੈ ਜੀ। ਨਹੀਂ ਜੀ, ਸਾਡੇ ਪਿੰਡ ਖੇਰੇ ਬਹੁਤ ਜਾਂਦੀ ਹੈ ਜੀ ਇਹ। ਹਾਂ, ਇਹ ਪੱਟਿਆਂ ਤੇ ਉਹੀ ਪਾਉਂਦੇ ਆ ਜੀ, ਮਿੱਟੀ ਜਿੱਥੇ ਥਾਂ ਹੈ ਨਹੀਂ ਉਹ ਤਾਂ ਕਰਕੇ ਪਾਉਂਦੇ ਆ। ਡੁੱਬਦੇ ਹੋਏ ਪੰਜਾਬ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਅਸੀਂ ਉਹਨਾਂ ਇਲਾਕਿਆਂ ਦੇ ਵਿੱਚ ਆ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਪੈਂਦੀ ਨਜ਼ਰ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਇੱਥੇ ਬੰਨ੍ਹ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ। ਇਹ ਤਸਵੀਰ ਆ, ਫਸਲਾਂ ਸਾਰੀਆਂ ਦੀਆਂ ਸਾਰੀਆਂ ਤਬਾਹ ਹੋ ਗਈਆਂ ਨੇ, ਬਰਬਾਦ ਹੋ ਗਈਆਂ ਨੇ, ਤੇ ਪਾਣੀ ਆ ਜਿਹੜਾ ਭਰ ਗਿਆ ਇਹਨਾਂ ਇਲਾਕਿਆਂ ਦੇ ਵਿੱਚ, ਤੇ ਜਿਹੜੀ ਬੰਨ੍ਹ ਆ ਉਹ ਟੁੱਟ ਗਿਆ, ਘੱਗਰ ਚੜ੍ਹ ਕੇ ਆਇਆ। ਜਦੋਂ ਅਸੀਂ ਗੱਲ ਕਰਦੇ ਹਾਂ ਸਰਕਾਰਾਂ ਦੇ ਨਾਲ, ਮੰਤਰੀਆਂ ਦੇ ਨਾਲ, ਲੀਡਰਾਂ ਦੇ ਨਾਲ, ਤਾਂ ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਇੱਕ ਨੌਜਵਾਨ ਦੇ ਨਾਲ ਬਹਿਸ ਹੁੰਦੀ ਹੈ, ਤਾਂ ਉਹ ਕਹਿੰਦੇ ਨੇ ਕਿ ਸਾਡੇ ਪੈਰ ਲਿਬੜੇ ਪਏ ਨੇ। ਤਾਂ ਅਸੀਂ ਗੱਲ ਕਰਾਂਗੇ ਇਹਨਾਂ ਲੋਕਾਂ ਦੇ ਨਾਲ, ਕਿਉਂਕਿ ਟਿੱਪਰ ਬਰੇਤੀ ਬੜੀ ਮਹਿੰਗੀ ਆ, ਤੇ ਬਰੇਤੀ ਦੇ ਜਿਹੜੇ ਬੰਨ੍ਹ ਨੇ ਉਹ ਲਗਾਏ ਜਾ ਰਹੇ ਨੇ। ਬਾਈ ਟਿੱਪਰ ਤੁਸੀਂ ਲੈ ਕੇ ਆਏ ਹੋ? ਇਹ ਸਰਕਾਰ ਨੇ ਭੇਜਿਆ ਜੀ, ਐਮਐਲਏ ਸਾਹਿਬ ਗੁਰਪ੍ਰੀਤ ਸਿੰਘ ਬੰਨਾਵਾਲੀ ਨੇ ਬੰਨਾਲੀ ਤੋਂ ਭੇਜਿਆ। ਸਰਕਾਰ ਨੇ ਭੇਜੇ, ਪ੍ਰਸ਼ਾਸਨ ਨੇ ਭੇਜਿਆ ਡੰਫਰ, ਤੇ ਸਰਕਾਰ ਪੂਰਾ ਸਾਥ ਦੇ ਜਾਂਦੀ ਹੈ ਸਾਡਾ। 4 ਦਿਨ ਹੋ ਗਏ। ਕਿੰਨੇ ਕੁ ਟਿੱਪਰ ਲਾਤੇ ਆ ਇੱਥੇ? ਜਿਹੜਾ ਟਿੱਪਰ ਆ ਗਏ 15 ਟਿੱਪਰ ਆ ਗਏ। 15 ਟਿੱਪਰ ਹਾਂਜੀ, ਹੋਰ ਆਈ ਜਾਂਦੇ ਆ। ਹਾਂਜੀ, ਉਹਨਾਂ ਨੇ ਕਿਹਾ ਤੁਹਾਡਾ ਪੂਰਾ ਸਾਥ ਦੇਵਾਂਗੇ, ਜਿੰਨੀ ਸਾਡੇ ਤੋਂ ਸਾਥ ਦਿੱਤਾ ਜਾਊਗਾ ਉਹਨਾਂ ਸਾਥ ਦੇਵਾਂਗੇ। ਭੇਜੀ ਆਵਾਂਗੇ ਤੇਲ ਜਾਂ ਕੋਈ ਡਿੱਫਰ ਦੀ, ਜੇਸੀਬੀ ਦੀ, 2 ਜੇਸੀਬੀਆਂ ਲਾ ਰੱਖੀਆਂ, ਟਰੈਕਟਰ ਲਾ ਰੱਖਿਆ। ਸਰਕਾਰ ਨੇ ਜੇਸੀਬੀਆਂ ਦੇ ਰੱਖੀਆਂ, ਸਾਨੂੰ ਤੇਲ ਦੇ ਰੱਖਿਆ ਤੇ ਡੰਫਰ ਦੇ ਰੱਖਿਆ। ਪ੍ਰਸ਼ਾਸਨ ਸਾਰਾ ਸਾਡੇ ਨਾਲ ਹੈ। ਬਿਲਕੁਲ। ਤਾਂ ਇਹ ਪੰਜਾਬ ਦੀ ਤਸਵੀਰ ਆ। ਕੁਝ ਕੁ ਸਰਕਾਰ ਪੱਖੀ ਲੋਕ ਨੇ ਤੇ ਕੁਝ ਕੁ ਸਰਕਾਰ ਦੇ ਵਿਰੋਧੀ ਲੋਕ ਨੇ, ਪਰ ਇੱਥੇ ਤਸਵੀਰ ਅਸੀਂ ਤੁਹਾਨੂੰ ਕੁਝ ਹੋਰ ਦਿਖਾ ਰਹੇ ਹਾਂ। ਬਾਈ ਕਿੰਨਾ ਕੁ ਤੁਹਾਡੇ ਵੀ ਪੈਰ ਲਿਬੜੇ ਹੋਣੇ? ਜਿਵੇਂ ਮੁੱਖ ਮੰਤਰੀ ਕਹਿੰਦੇ ਸਾਡੇ ਪੈਰ ਲਿਬੜ ਗਏ ਆ। ਸਾਡੇ ਤਾਂ ਬੁਰਾ ਹਾਲ ਆ ਜੀ, 5 ਦਿਨ ਹੋ ਗਏ ਜੀ। ਹੈ? ਹਾਂਜੀ 5 ਦਿਨ ਹੋ ਗਏ। ਹਾਂਜੀ, ਡੇਲੀ ਪੈਰ ਲਿਬੜਦੇ ਆ? ਰੋਜ਼ ਹੀ ਰਾਤ ਨੂੰ ਨਹੀਂ ਸੁੱਤੇ ਨਹੀਂ, ਕਈ ਦਿਨ ਹੋ ਗਏ ਨਿੰਦਰੇ ਹੋਏ ਪਏ ਆ। ਪ੍ਰਸ਼ਾਸਨ ਦਾ ਕੋਈ ਐਸੇ ਜੇਸੀਬੀ ਨਹੀਂ ਪਹੁੰਚੀ ਪਿੰਡ 'ਚ, ਕੁਝ ਬੁਰਾ ਹਾਲ ਹੀ ਆ ਬਸ ਯਾਰ। ਕੁਝ ਵੀ ਨਹੀਂ ਪਹੁੰਚਿਆ ਇੱਥੇ? ਰੱਬ ਦੇ ਹੱਥ ਨਹੀਂ ਪਹੁੰਚੀ ਕੋਈ, ਮੌਕੇ ਤੋਂ ਪਹਿਲਾਂ ਨਹੀਂ ਪਹੁੰਚੀ। ਵੀ ਜਦੋਂ ਟੁੱਟ ਗਿਆ। ਅੱਜ 4 ਦਿਨ ਹੋ ਗਏ ਉਹ ਰੰਗੋਈ ਦੇ ਵੀਰੇ ਅਸੀਂ ਬੈਠਿਆਂ ਨੂੰ, ਕੋਈ ਵੀ ਨਹੀਂ ਆਇਆ। ਕਿਸਾਨਾਂ ਨੇ ਆਪ ਪੈਸੇ ਇਕੱਠੇ ਕਰਕੇ ਕੜੇ ਬਣਵਾਏ ਆ, ਸਾਰਾ ਕੁਝ ਕੀਤਾ ਹੈ। ਮੰਨ ਲਾ ਵੀ ਉੱਥੇ ਵੀ ਆਪ ਬੈਠੇ ਹੋਏ 4 ਦਿਨ ਹੋ ਗਏ। ਵੀ ਜੇਸੀਬੀ ਉੱਥੋਂ ਹਰਿਆਣੇ ਵਾਲੇ ਆ ਰਹੇ ਆ, ਮੰਨ ਲਓ ਵੀ ਉਹਨਾਂ ਦਾ ਹੀ ਵੇਖੀਦਾ ਵੀ ਪ੍ਰਸ਼ਾਸਨ ਸਾਰਾ ਕੁਝ। ਅਸੀਂ ਹਰਿਆਣੇ 'ਚੋਂ ਗੱਟੇ ਲੈ ਗਏ ਨਾਲੇ, ਇਹ ਵੀ ਵੇਖੋ ਤੁਸੀਂ, ਹਰਿਆਣੇ ਦਾ ਟੱਪ ਦਾ ਬੰਦਾ ਦੇ ਗਿਆ ਗੱਟੇ, ਹੋਰ ਪਿੰਡ ਨੂੰ ਦੇ ਕੇ ਟੁੱਟਿਆ। ਅੱਜ ਪ੍ਰਸ਼ਾਸਨ ਪਹੁੰਚਿਆ ਕਿ ਪਹਿਲਾਂ ਕੋਈ ਤਿਆਰੀ ਨਹੀਂ ਕੀਤੀ ਗਈ। ਉਸ ਦਿਨ ਇੱਥੇ ਅਖਵਾਹ ਉੱਡੀ ਸੀਗੀ, ਤੇ ਬਣਾਲੀ ਵਾਲੇ ਕਹਿ ਕੇ ਗਏ ਕਿ ਸਭ ਕੁਝ ਠੀਕ ਹੈ, ਕੋਈ ਲੋੜ ਨਹੀਂ ਗਈ, ਤੇ ਪਹਿਲਾਂ ਮੰਨ ਲਓ ਪ੍ਰਬੰਧ ਕੀਤਾ ਹੁੰਦਾ ਵਧੀਆ ਰਹਿੰਦਾ। ਪਹਿਲਾਂ ਪ੍ਰਬੰਧ, ਹੁਣ ਸਾਰਾ ਪਿੰਡ ਬਾਹਰ ਨਿਕਲਿਆ। ਤਾਂ ਬਈ ਇੱਥੇ ਅਸੀਂ ਬਹਿਸ ਨਹੀਂ ਕਰਨਾ, ਇਹ ਜਵਾਬ ਜਾਂ ਸਵਾਲ ਕਰਨ ਨਹੀਂ ਆਏ। ਨੌਜਵਾਨਾਂ ਨੇ ਜਿਹੜੀ ਸੱਚਾਈ ਆ ਉਹ ਦੱਸੀ ਆ। ਸਾਨੂੰ 4 ਦਿਨ ਹੋ ਗਏ ਬੰਦੇ, ਤਾਂ ਅੱਜ ਆਏ ਆ। ਸਾਨੂੰ ਇਹ ਬੰਦੇ ਅੱਜ ਆਏ ਹੋ ਤੁਸੀਂ? ਅੱਜ ਆਏ ਹੋ ਵੀਰੇ 4 ਦਿਨ ਸਾਨੂੰ ਹੋ ਗਏ। ਪਿੰਡ ਸਨੈਪਚੈਟ ਤੇ ਸਟੋਰੀਆਂ ਸਟ੍ਰਿਕਾਂ ਸਭ ਕੁਝ ਪਿਆ ਹੋਇਆ। ਪਹਿਲਾਂ ਤਾਂ ਦੱਸੋ ਕਿਹੜੇ ਬੰਦੇ ਸੀ? ਪਹਿਲਾਂ ਇਹਨਾਂ ਨੂੰ ਇਹ ਪੁੱਛੋ ਕਿੱਥੇ ਸੀ? ਪਹਿਲਾਂ ਦੱਸੋ। ਪਹਿਲਾਂ ਮੁਸਾਵਲੇ ਸੀ ਨਾ, ਬੰਦੇ ਤਾਂ ਨਹੀਂ ਸੀ, ਝੰਡੇ ਤੇ ਨਹੀਂ ਸੀ। ਮੁਸਾਵਲੇ ਤੋਂ ਟੁੱਟ ਕੇ ਆਏ ਝੰਡੇ, ਮੁਸਾਵਲੇ ਤੋਂ ਟੁੱਟ ਕੇ ਆਏ ਝੰਡੇ, ਦੋਨਾਂ ਪਾਸੇ ਆ ਰਿਹਾ। ਮੁਸਾਵਲੇ ਤੋਂ ਟੁੱਟ ਕੇ ਆਏ। ਮੁਸਾਵਲੇ ਦੇ ਬੰਦੇ ਇੱਥੇ ਆ ਕੇ ਕਹਿੰਦੇ ਬਸ ਸਾਥ ਨਹੀਂ ਉਹ ਦਿੰਦਾ। ਮੁੰਡਾ ਵਿੱਚ ਬੜਿਆ ਸੀ, ਨਾਲੇ ਤੋਂ ਡੁੱਬ ਵੀ ਚੱਲਿਆ ਸੀ ਵਿਚਾਰਾ। ਆ ਦੱਸ ਵੀ ਜੀ, ਆ ਦੱਸ ਵੀ ਇੱਕ ਮਿੰਟ ਮਸਾਹ ਵਾਲਾ ਬੰਨ ਟੁੱਟਿਆ ਪੰਜਾਬ ਹਰਿਆਣੇ ਦੀ ਹੱਦ ਤੇ। ਪਾਣੀ ਦੋਨਾਂ ਪਾਸੇ ਮਾਰ ਕਰ ਰਿਹਾ, ਇੱਕ ਪਾਸੇ ਤਾਂ ਨਹੀਂ ਕਰ ਰਿਹਾ। ਪੰਜਾਬ ਪ੍ਰਸ਼ਾਸਨ ਨੂੰ ਵੀ ਹੋਣਾ ਚਾਹੀਦਾ ਉੱਤੇ। ਇੱਥੇ ਪਾਣੀ ਆਇਆ ਸਾਡੇ ਮੁਸਾਵਲੇ ਦਾ। ਬਈ ਤੁਹਾਨੂੰ ਕੋਈ ਸਰਕਾਰ ਦੇ ਨਾਲ ਹਮਦਰਦੀ ਆ ਜਿਹੜੀ ਤੁਸੀਂ ਇੱਥੇ ਸਰਕਾਰ ਦੀ ਗੱਲ ਕਰ ਰਹੇ ਹੋ? ਕਿਉਂਕਿ ਨੌਜਵਾਨ ਕਹਿੰਦੇ ਸਾਨੂੰ 5 ਦਿਨ ਹੋ ਗਏ ਇੱਥੇ ਬੈਠਿਆਂ ਨੂੰ, 5 ਦਿਨ ਹੋ ਗਏ। ਨੌਜਵਾਨ ਕਹਿੰਦੇ ਇੱਥੇ ਬਹਿਸ ਨਹੀਂ ਕਰਨ ਆਏ, ਅਸੀਂ ਤੁਹਾਡੇ ਨਾਲ ਗੱਲ ਕਰਨ ਆਏ ਆ, ਕਿਉਂਕਿ ਤੁਹਾਡੇ ਜਿਹੜੇ ਬੰਦੇ ਛੱਡੇ ਹੋਏ ਨੇ, ਸਰਕਾਰ ਦੇ ਬੰਦੇ ਛੱਡੇ ਹੋਏ ਨੇ, ਆਪੋ ਆਪਣੇ ਐਮਐਲਏ ਦੇ ਬੰਦੇ ਛੱਡੇ ਹੋਏ ਨੇ। ਅਸੀਂ ਆ ਦੇਖੋ, ਇਹ ਰੰਗ ਵੀ ਤੁਹਾਡੇ ਉਹੀ ਪਾਇਆ ਹੋਇਆ। ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਦੇਖੋ ਅਸੀਂ ਕੋਈ ਬਹਿਸ ਨਹੀਂ ਕਰਨਾ ਹੈ। ਅਸੀਂ ਲੋਕਾਂ ਬਈ ਡੁੱਬ ਚੱਲੇ ਸੀਗੇ, ਕਹਿੰਦੇ ਬਚ ਗਏ ਹੋ। ਚਲੋ ਜੀ, ਮਾਲਕ ਦੇ ਬਚਾਅ ਤਾਂ ਵਧੀਆ ਹੋ ਗਿਆ। ਚਲੋ ਜਿੰਨਾ ਹੋਰ ਅਕਾਲ ਪੁਰਖ ਨੇ ਬਚਾਇਆ। ਉਹ ਅਕਾਲ ਪੁਰਖ ਬਚਾਉਣ ਵਾਲਾ ਹੈ। ਅਕਾਲ ਪੁਰਖ ਰੱਬ ਹੀ ਰਾਖਾ ਹੈ। ਜਦੋਂ ਫਿਰ ਰੱਬ ਦਾ ਸਹਾਰਾ ਹੀ ਹੁੰਦਾ, ਜਦੋਂ ਕੁਛ ਨਾ ਰਹਿ ਜੇ ਉਦੋਂ ਰੱਬ ਦਾ ਸਹਾਰਾ ਹੀ ਹੁੰਦਾ ਹੈ। ਬੰਦਾ ਕੌਣ ਹੁੰਦਾ ਹੈ? ਰੱਬ ਹੀ ਪ੍ਰਮਾਤਮਾ ਹੀ ਹੈ। ਬਾਕੀ ਜਿੰਨੇ ਜੋਗੇ ਹੈਗੇ ਸਰਕਾਰ ਸਾਥ ਦਿੰਦੀ ਹੈ। ਸਵੇਰੇ ਆਏ ਨੇ, ਪ੍ਰਸ਼ਾਸਨ ਆਇਆ ਸਵੇਰੇ, ਸਰਕਾਰ ਸਾਥ ਦਿੰਦੀ ਹੈ, ਕੋਈ ਗੱਲ ਨਹੀਂ।
ਦੇਖੋ ਜੀ ਇੱਥੇ ਪਾਰਟੀਬਾਜ਼ੀ ਵਾਲਾ ਕੋਈ ਕੰਮ ਨਹੀਂ ਹੈਗਾ, ਕੋਈ ਕੰਮ ਨਹੀਂ ਹੈਗਾ। ਜੋ ਵੀ ਕੰਮ ਹੈ ਸਰਕਾਰ ਚਲੋ ਸਾਥ ਦੇ ਰਹੀ ਹੈ, ਜਿੰਨਾ ਕੁ ਸਾਥ ਦੇਣਾ ਸਰਕਾਰ ਦੇ ਰਹੀ ਹੈ, ਠੀਕ ਹੈ ਜੀ। ਇਹ ਨਹੀਂ ਸਰਕਾਰ ਸਾਥ ਦੇ ਰਹੀ, ਸਵੇਰੇ ਆਏ ਨੇ ਆ ਟਿੱਪਰ ਉਹਨਾਂ ਦੇ ਇਕੱਲੇ ਹੀ ਆਏ ਨੇ, ਸਰਕਾਰ ਸਾਥ ਦਿੰਦੀ ਹੈ ਜਿੰਨੇ ਪਿੰਡਾਂ ਦੇ ਲੋਕ ਵੀ ਸਾਥ ਦੇ ਰਹੇ, ਨਾਲ ਦੇ ਪਿੰਡਾਂ ਵਾਲੇ ਵੀ ਬਹੁਤ ਆ ਰਹੇ ਵੀਰੇ। ਹਾਂ ਬਾਕੀ ਮਾਲਕ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਜੀ, ਜੇ ਇਹੀ ਪਿੰਡ ਆਪਣਾ ਮੇਰਾ ਪਹਿਲਾਂ ਜਾਗਿਆ ਹੁੰਦਾ, ਜਿਹੜੇ ਉਹ ਬੰਨ ਸੀਗੇ ਮਿੱਟੀ ਸਾਰਾ ਪਿੰਡ ਰਲ ਕੇ ਪਾਉਂਦਾ, ਜੇ ਸਰਕਾਰ ਵੀ ਪਹਿਲਾਂ ਜਾਗੀ ਹੁੰਦੀ ਫਿਰ ਵੀ ਨਹੀਂ ਸੀ ਬੰਨ ਤਾਂ ਟੁੱਟਣਾ। ਹਾਂ ਕੀ ਹੁੰਦਾ, ਸਰਕਾਰ ਦਾ ਉਹ 'ਚ ਕੋਈ ਦੋਸ਼ ਨਹੀਂ ਹੈ ਜੀ, ਸਰਕਾਰਾਂ ਆਉਣੀਆਂ ਜਾਣੀਆਂ ਚੀਜ਼ਾਂ ਰਹਿੰਦੀਆਂ। ਅੱਜ ਅਕਾਲੀ ਆ ਗਏ, ਕੱਲ ਨੂੰ ਆਮ ਵਾਲੇ ਆ ਗਏ, ਪਰਸੋਂ ਕਾਂਗਰਸ ਆ ਗਈ, ਇਸ ਤਰ੍ਹਾਂ ਹੁੰਦਾ ਜੀ ਇਹ। ਕਿਉਂਕਿ ਇਜਲਾਸ ਸੱਦਿਆ ਗਿਆ, ਇਜਲਾਸ ਦੇ ਵਿੱਚ ਸ਼੍ਰੋਮਣੀ ਕਮੇਟੀ ਤੇ ਦਾੜਿਆਂ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਹੋਈ। ਕੋਈ ਗੱਲ ਨਹੀਂ ਹੋਈ, ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ, ਪਰ ਅਸੀਂ ਕਿਉਂਕਿ ਪੰਜਾਬ ਦੇ ਪਾਣੀ ਡੁੱਬਦੇ ਨੇ, ਪੰਜਾਬ ਦੇ ਪਾਣੀ ਹੜ੍ਹਾਂ ਦੇ ਲਈ ਮਿਲਦੇ ਨੇ, ਰਿਪੇਰੀਆਂ ਲਾ ਦੀ ਕਿਤੇ ਕੋਈ ਗੱਲ ਹੀ ਨਹੀਂ ਹੁੰਦੀ। ਅੱਜ ਦੱਸੋ ਪੰਜਾਬ ਦਾ ਪਾਣੀ ਇਕੱਲਾ ਪੰਜਾਬ ਚੱਲ ਰਿਹਾ, ਪੰਜਾਬ ਹੀ ਚੱਲ ਰਿਹਾ ਜੀ, ਸਾਰੀ ਪੰਜਾਬ ਜਿੰਨੀ ਪੰਜਾਬ ਨੂੰ ਮਾਰ ਹੈ ਉਨੀ ਕਿਸੇ ਏਰੀਆ ਮੰਨ ਲੈ ਵੀ ਮਾਰ ਨਹੀਂ ਹੈਗੀ, ਨਾ ਹਰਿਆਣੇ 'ਚ ਮਾਰ ਹੈ ਇੰਨੀ, ਬਿਲਕੁਲ ਪੰਜਾਬ ਦੇ ਵਿੱਚ ਮਾਰ ਹੈ। ਜੋ ਸਰਕਾਰਾਂ ਦਾ ਉਦੋਂ ਦਾ ਆਂਦੇ ਨੇ ਦਿਓ ਸਾਨੂੰ ਪਾਣੀ, ਜਦੋਂ ਡੋਬਾ ਹੁੰਦਾ ਉਦੋਂ ਤੁਸੀਂ ਚੱਲੋ, ਪੰਜਾਬ ਚੱਲੇ। ਮੇਰਾ ਪਿੰਡ ਸਾਰਾ ਸਾਬਤ ਖੜਾ ਹੈ ਜੀ ਇੱਥੇ। ਇਹੀ ਪਿੰਡ ਜੇ ਪਹਿਲਾਂ 1-2 ਦਿਨ ਪਹਿਲਾਂ ਜਾ ਕੇ ਨਾਲੀ ਵਾਲੇ ਬੰਨੇ ਤੇ ਪਹੁੰਚਿਆ ਹੁੰਦਾ ਤਾਂ ਇੱਥੋਂ ਤੱਕ ਨੌਬਤ ਨਹੀਂ ਸੀ ਆਉਂਦੀ ਜੀ। ਪ੍ਰਸ਼ਾਸਨ ਨਹੀਂ, ਐਮਐਲਏ ਸਾਹਿਬ ਆਏ ਨੇ, ਖੁਦ ਆਏ ਨੇ। ਐਮਐਲਏ ਸਾਹਿਬ ਆ ਜਾਓ ਜੀ, ਗੁਰਪ੍ਰੀਤ ਸਿੰਘ ਬਣਾਵਾਲੀ ਆਏ ਨੇ, ਪਹਿਲਾਂ ਸਵਾਗਤ ਆ ਜੀ ਤੁਹਾਡਾ। ਹਾਂਜੀ ਬਰੇਤੀ ਬੜੀ ਮਹਿੰਗੀ ਹੋਈ ਆ, ਤੁਸੀਂ ਬਰੇਤੀ ਦੇ ਟਿੱਪਰ ਲਹਾਉਣੇ ਸ਼ੁਰੂ ਕਰਤੇ ਆ, ਅਸੀਂ ਤੁਹਾਡੇ ਨਾਲ ਸ਼ੁਰੂਆਤੀ ਇੱਥੋਂ ਕਰ ਲੈਂਦੇ ਆ। ਕਿੰਨਾ ਕੁ ਇਲਾਕੇ ਦਾ ਦੌਰਾ ਕਰਕੇ ਉਹ ਨੁਕਸਾਨ ਕਿੰਨਾ ਕੁ ਹੋਇਆ? ਦੇਖੋ ਰਾਤ ਇਹ ਬੰਨ ਬ੍ਰੇਕ ਹੋਇਆਗਾ, ਇਹਨੂੰ ਅਸੀਂ ਇੱਥੋਂ ਬੰਨਿਆਗਾ, ਪਿੱਛੋਂ ਹਜੇ ਤਾਈਂ ਜਿੱਥੋਂ ਤਾਈਂ ਲਾ ਕੇ ਭਗਵਾਨਪੁਰ ਹੀਂਗਣੇ ਤੋਂ ਡੁੰਬ ਤੋਂ ਲੈ ਕੇ ਹਜੇ ਤਾਈਂ ਅਸੀਂ ਸੇਫ ਹਾਂ। ਪਰ ਸਮੱਸਿਆ ਇਹ ਆ ਕਿ ਜਿਹੜਾ ਪਾਣੀ ਉਤਰਨ ਦਾ ਨਾਂ ਨਹੀਂ ਲੈ ਰਿਹਾ। ਕੱਲ ਨਾਲੋਂ ਪਾਣੀ ਅੱਜ ਫੇਰ 4 ਇੰਚ ਅੱਗੇ ਉੱਪਰ ਗਿਆਗਾ, ਜਿਹੜਾ ਇਹਦਾ 22 ਫੁੱਟ ਡੇਂਜਰ ਜ਼ੋਨ ਹੈਗਾ, ਪਰ 22 ਦੀ ਬਜਾਏ ਪਾਣੀ ਹੁਣ 25 ਤੇ ਚੱਲ ਰਿਹਾਗਾ, ਤੇ ਅੱਗੇ 21 ਤੇ ਬਰੀਚ ਹੁੰਦੀ ਤੇ 4 ਫੁੱਟ ਉੱਪਰ ਚੱਲ ਰਿਹਾਗਾ। ਤਾਂ ਸਾਡੀ ਕੋਸ਼ਿਸ਼ ਸਾਰੇ ਨਗਰ ਨੂੰ ਲੱਗੇ ਪਏ ਆ, ਪਿੰਡ ਵਾਸੀ ਰਾਤ ਦੇ ਵੀ ਅਸੀਂ ਇੱਥੇ ਆ। ਤਾਂ ਹੁਣ ਅਸੀਂ ਜੇ ਇੱਥੋਂ ਮਿੱਟੀ ਨਹੀਂ ਮਿਲਦੀ ਅਸੀਂ ਟਿੱਪਰ ਤੱਕ ਮੰਗਾ ਲਿਆ ਕਿ ਕਿਸੇ ਨਾ ਤਰੀਕੇ ਨਾਲ ਪਿੰਡਾਂ ਨੂੰ ਡੁੱਬਣੋਂ ਬਚਾਇਆ ਜਾਵੇ। ਹਰ ਸੰਭਵ ਰਾਤ ਦੇ ਇਹਨਾਂ ਨੂੰ ਪੁੱਛ ਲਓ, ਪ੍ਰਸ਼ਾਸਨ ਵੱਲੋਂ ਅਸੀਂ ਲੱਗੇ ਪਏ ਆਂਗੇ। ਇੱਥੋਂ ਹੀ ਨਹੀਂਗਾ, ਸਾਰੇ ਦੇ 1-1 ਫੁੱਟ ਬੰਨ ਜਿਹੜਾ ਹੈਗਾ ਰੋਜ਼ ਅਸੀਂ ਉੱਚਾ ਚੱਕਦੇ ਤੇ ਪਾਣੀ ਉੱਪਰ ਵੱਧ ਰਿਹਾ। ਪਰ ਗੁਰੂ ਦੀ ਕਿਰਪਾ ਨਾਲ ਜਿਹੜੀ ਆਹ ਬਰੀਚ ਹੋਈ ਹੈਗੀ, ਜਿਹੜੀ ਇਹ ਵੀ ਹਰਿਆਣੇ ਦਾ ਇੱਥੇ ਇੱਕ ਪਾਰਟ ਹੈਗਾ, ਉਹ ਉੱਥੋਂ ਪਾੜ ਪਿਆਗਾ, ਉਹ ਪਾੜ ਪੈਣ ਕਰਕੇ ਸਾਨੂੰ ਇਹ ਦਿੱਕਤ ਦਾ ਸਾਹਮਣਾ ਕਰਨਾ ਪਿਆ। ਅਰਦਾਸ ਕਰਦੇ ਦੇਖੋ ਕੁਦਰਤ ਦਾ ਕਹਿਰ ਆ, ਪਰ ਸਾਡੇ ਵੱਲੋਂ ਹਰ ਕੋਸ਼ਿਸ਼ ਜਾਰੀ ਹੈ। ਐਮਐਲਏ ਸਾਹਿਬ ਇਹ ਵੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਸਰਕਾਰ ਆ 92 ਵਿਧਾਇਕੋਂ ਬਹੁਤ ਸੰਮਤੀ ਦੇ ਨਾਲ ਤੁਹਾਡੀ ਸਰਕਾਰ ਬਣੀ ਆ, ਸਵਾਲ ਇਹ ਖੜੇ ਹੁੰਦੇ ਨੇ ਕਿ ਕਹਿੰਦੇ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ, ਜਦੋਂ ਸੋਕਾ ਪੈਂਦਾ ਉਦੋਂ ਪੰਜਾਬ ਚੱਲਦਾ, ਉਦੋਂ ਦੂਜੀਆਂ ਸਟੇਟਾਂ ਨੂੰ ਪਾਣੀ ਚਾਹੀਦਾ ਹੁੰਦਾ, ਜਦੋਂ ਹੜ੍ਹਾਂ ਦੀ ਮਾਰ ਪੈਂਦੀ ਉਦੋਂ ਦੂਜੀਆਂ ਸਟੇਟਾਂ ਵਾਸਤੇ ਨਹਿਰਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਜਾਂਦੀਆਂ। ਇਹ ਸਵਾਲ ਖੜੇ ਹੁੰਦੇ ਨੇ। ਤੁਹਾਡੀ ਸਰਕਾਰ ਆ ਇਸ ਵਾਰ ਕਾਫੀ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਦੂਸਰੇ ਲੋਕ ਨੇ ਉਹਨਾਂ ਨੇ ਵੀਡੀਓ ਪਾਈਆਂ ਨੇ, ਕਹਿੰਦੇ ਆਹ ਦੇਖੋ, ਕਹਿੰਦੇ ਆਹ ਨਹਿਰਾਂ ਸੁੱਕੀਆਂ ਪਈਆਂ, ਰਾਜਸਥਾਨ ਫੀਡਰ ਤੇ ਰਾਜਸਥਾਨ ਕਨਾਲ। ਦੇਖੋ ਹਰ ਇੱਕ ਬੰਦਾ ਇੰਜੀਨੀਅਰ ਬਣ ਜਾਂਦਾ, ਜਿਹੜੀ ਇਹ 'ਚ ਸਿਲਟ ਆ ਰਹੀ ਆ, ਤੁਹਾਨੂੰ ਪਤਾ ਜਿਹੜਾ ਪਾਣੀ ਆ ਇਹ ਸਿਲਟ ਵਾਲਾ, ਤੇ ਕਿਸੇ ਵੀ ਨਹਿਰ 'ਚ ਚਾਹੇ ਪੰਜਾਬ ਦੀ ਛੱਡੋਗੇ, ਜੇ ਸਿਲਟ ਭਰ ਗਈ ਤਾਂ ਉਸ ਤੋਂ ਬਾਅਦ ਸਾਰੀਆਂ ਨਹਿਰਾਂ ਦੀ ਸਫਾਈ ਕਰਨ ਤਾਂ 2 ਸਾਲ ਲੱਗ ਜਾਣਗੇ। ਕੌਣ ਕਰੂਗਾ ਇਹਨੂੰ ਸਫਾਈ ਨੂੰ? ਸਿਲਟ ਕਰਕੇ ਨਹਿਰਾਂ ਬੰਦ ਕੀਤੀਆਂ ਹੋਈਆਂ, ਇਹਨੂੰ ਆਪਦੇ ਘਰੇ ਬੈਠ ਕੇ ਵਿਚਾਰਧਾਰਾ ਦੇਣ ਵਾਲੇ ਤਾਂ ਬਹੁਤ ਲੋਕ ਨੇ ਜਿਹੜੇ, ਪਰ ਇੰਜੀਨੀਅਰ ਨੇ। ਸਾਡੇ ਕ੍ਰਿਸ਼ਨ ਕੁਮਾਰ ਜੀ ਆ, ਪੰਜਾਬ ਦੇ ਮੰਨੇ ਹੋਏ ਇਮਾਨਦਾਰ ਸੈਕਟਰੀ ਆ ਜਿਹੜੇ ਜਲ ਸਰੋਤ ਵਿਭਾਗ ਦੇ, ਉਹ ਕੋਈ ਛੋਟੇ ਮੋਟੇ ਤਾਂ ਨਹੀਂ, ਉਹਨੂੰ ਸਾਰੇ ਇਹ ਬੁੱਧੀਜੀਵੀ ਉਹਨਾਂ ਨੂੰ ਕਹਿੰਦੇ ਆ ਕਿ ਇਮਾਨਦਾਰ ਨੇ। ਹਰ ਗੱਲ ਨੂੰ ਸਰਕਾਰ ਤੇ ਨਾ ਸੁੱਟੋ, ਲੋਕਾਂ ਨੂੰ ਪੁੱਛੋ। ਅਸੀਂ ਤਾਂ ਹੁਣ ਆਏ ਆ, ਤੇ ਜਿਹੜੇ ਸਾਡੇ ਤੇ ਸਵਾਲ ਠਾ ਰਹੇ ਹੈਗੇ, ਕਦੇ ਜਾ ਕੇ ਰਾਜ ਸਭਾ 'ਚ ਰਹੇ ਆ, ਉੱਥੇ ਲੋਕ ਸਭਾ 'ਚ ਰਹੇ ਆ, 14 ਸਾਲ MP ਰਹੇ ਆ, ਕਦੇ ਘੱਗਰ ਬਾਰੇ ਗੱਲ ਕੀਤੀ ਹੈ? ਮੈਂ ਘੱਗਰ ਦੀ ਆਵਾਜ਼ ਠਾ ਕੇ ਘੱਗਰ ਦੀ ਕਮੇਟੀ ਬਣਾਈ। ਮੈਂ ਬਾਕੀ ਕਹਿਣਾ ਕਿ ਅਸੀਂ 10 ਮਹੀਨੇ ਦੇ ਕੈਮੀਕਲ ਵਾਲੇ ਪਾਣੀ ਨਾਲ ਮਰਦੇ ਆ, 2 ਮਹੀਨੇ ਅਸੀਂ ਪਾਣੀ ਦੇ ਸੋਕੇ ਨਾਲ ਮਰਦੇ ਆ। ਪਰ ਜ਼ਿੰਮੇਵਾਰੀ ਅੱਜ ਸਾਡੇ ਤੇ ਸੁੱਟਣ ਦੀ ਬਜਾਏ ਅਸੀਂ ਤਾਂ ਜਿਹੜੇ ਯਤਨ ਕਰੀ ਜਾਂਦੇ ਆ, ਇਹਨਾਂ ਨੂੰ ਪੁੱਛ ਲਓ 30 ਸਾਲ ਇਹ ਪਾਣੀ ਨਹੀਂ ਆਇਆ, 30 ਸਾਲ ਬਾਅਦ ਆਇਆ, ਪਰ ਹਜੇ ਵੀ ਅਸੀਂ 25 ਫੁੱਟ ਤੇ ਚੱਲਣ ਤੋਂ ਬ੍ਰੇਕ ਨਹੀਂ ਹੋਣ ਦਿੱਤਾ। ਪਰ ਜਿਹੜੇ ਨੇ ਆਪਣੇ ਨੇ, ਜਿਹਦੇ ਆ ਸਵਾਲ ਆ, ਲੋਕਤੰਤਰ ਆ, ਹਰੇਕ ਨੂੰ ਆਪਦੀ ਗੱਲ ਕਹਿਣ ਦਾ ਹੱਕ ਆ, ਪਰ ਟੈਕਨੀਕਲੀ ਉਹਦਾ ਕੀ ਪੁਆਇੰਟ ਆ, ਉਹ ਜਾ ਕੇ ਮੈਂ ਕਹਿੰਦਾ ਇੱਕ ਪਾਸੇ ਅਸੀਂ ਕਹਿੰਦੇ ਕ੍ਰਿਸ਼ਨ ਕੁਮਾਰ ਜੀ ਇਮਾਨਦਾਰ ਅਫਸਰ ਆ, ਸਾਰੇ ਕਹਿੰਦੇ ਆ, ਤਾਂ ਟੈਕਨੀਕਲੀ ਉਹਨਾਂ ਨੇ ਸੋਚਣਾਗਾ ਜੇ ਅਸੀਂ ਨਹਿਰਾਂ 'ਚ ਸਿਲਟ ਭਰਤੀ, ਪਾਣੀ ਰੁਕ ਗਿਆ, ਤੇ ਫਿਰ ਸਾਨੂੰ ਪੀਣ ਵਾਲਾ ਪਾਣੀ ਵੀ ਚਾਹੀਦਾ ਹੋਊ, ਫਸਲਾਂ ਨੂੰ ਵੀ ਪਾਣੀ ਚਾਹੀਦਾ ਹੋਊ, ਤੇ ਉਹ ਨਹਿਰਾਂ 'ਤੇ ਸਿਲਟ ਕੱਢਣ ਤੇ ਕਿੰਨਾ ਟਾਈਮ ਲੱਗੂਗਾ ਤੁਸੀਂ ਦੇਖ ਲਓ। ਐਮਐਲਏ ਸਾਹਿਬ ਤੁਸੀਂ ਕਿਹਾ ਕਿ ਸਿਲਟ ਕੱਢਣ ਤੇ ਬਹੁਤ ਟਾਈਮ ਲੱਗੂਗਾ, ਪਰ ਜਦੋਂ ਮੁੱਖ ਮੰਤਰੀ ਸਾਹਿਬ ਰਾਜਸਥਾਨ 'ਚ ਜਾਂਦੇ ਨੇ ਉਦੋਂ ਕਹਿੰਦੇ ਨੇ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਰਾਜਸਥਾਨ ਦੇ ਵਿੱਚ ਜਦੋਂ ਸਪੀਚ ਹੁੰਦੀ ਆ ਉਦੋਂ ਕਹਿੰਦੇ ਨੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਤੇ
ਬਾਅਦ ਦੇ ਵਿੱਚੋਂ ਹੜ੍ਹ ਆਉਂਦੇ ਨੇ, ਹੜ੍ਹਾਂ ਦੀ ਮਾਰ ਪੰਜਾਬ ਨੂੰ ਪੈ ਜਾਂਦੀ ਆ। ਤੇ ਇਹੀ ਤਾਂ ਅਸੀਂ ਕਹਿੰਦੇ ਆ ਵੀ ਜੇ ਰਿਪੇਰੀਆਂ ਲਾ ਮੁਤਾਬਕ ਹੱਕ ਸਾਡਾ ਗਾ। ਟੇਲਾਂ ਤੱਕ ਪਾਣੀ ਰਾਜਸਥਾਨ ਨੂੰ ਗਲਤ ਨਾ ਗੱਲ ਕਰੋ। ਟੇਲਾਂ ਤੱਕ ਪਾਣੀ ਰਾਜਸਥਾਨ ਨਹੀਂ ਪਹੁੰਚਾਇਆ, ਟੇਲਾਂ ਤੱਕ ਪਾਣੀ ਇੱਥੇ ਪਹੁੰਚਾਇਆ। ਇਹਨੂੰ ਗੱਲ ਨੂੰ ਗੋਲ ਮੋਲ ਨਾ ਕਰੋ। ਲੋਕਾਂ ਤੋਂ ਪੁੱਛ ਲਓ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਹਾਂ ਤੁਸੀਂ ਦੱਸ ਦਿਓ ਇਹਨਾਂ 'ਚ ਤੁਹਾਨੂੰ ਗੱਲ ਰਿੜਕੇ ਜੋ ਕੁਛ ਉੱਥੇ ਹੋਣਾ ਨਹੀਂਗਾ। ਆਪਦੀ ਗੱਲ ਨਾ ਕਰੋ। ਇਹ ਵੀ ਤੁਹਾਡੇ ਤੇ ਵੀ ਗੱਲ ਮੇਰੀ ਗੱਲ ਲੋਕ ਜਵਾਬ ਦੇਣ ਮੇਰੀ ਇੱਕ ਮਿੰਟ ਲੋਕਾਂ ਤੋਂ ਜਵਾਬ ਲੈ ਰਹੇ ਆ ਸਵੇਰ ਤੋਂ ਦੇਖੋ ਐਮਐਲਏ ਸਾਹਿਬ ਦੇਖੋ ਮੇਰੀ ਗੱਲ ਸੁਣੋ ਅਸੀਂ ਚੱਲੇ ਹੋਏ ਆ ਇੱਕ ਮਿੰਟ ਜੀ ਤੁਸੀਂ ਐਮਐਲਏ ਨਾਲ ਗੱਲ ਕਰ ਲੈਣ ਦਿਓ ਸਾਨੂੰ। ਐਮਐਲਏ ਸਾਹਿਬ ਇੱਕ ਗੱਲ ਹੋਰ ਕਰਨੀ ਸੀ ਤੁਹਾਡੇ ਨਾਲ। ਵੈਸੇ ਤੁਸੀਂ ਜਾ ਰਹੇ ਹੋ ਉਹ ਤੁਹਾਡੀ ਇੱਛਾ ਹੈਗੀ ਪਰ ਅਸੀਂ ਗੱਲ ਆ ਜਿਹੜੀ ਉਹ ਕਰਨੀ ਸੀਗੀ ਕਿਉਂਕਿ ਸਰਕਾਰ ਦੇ ਉੱਪਰ ਇਹ ਸਵਾਲ ਬੜੇ ਖੜੇ ਹੁੰਦੇ ਨੇ ਬਾਈ ਕਹਿੰਦੇ ਕਿ ਫੋਟੋ ਕਰਾਉਣ ਆ ਜਾਂਦੇ ਨੇ ਇਹ ਸਵਾਲ ਖੜੇ ਹੁੰਦੇ ਨੇ। ਕੀ ਪਤਾ ਭਰਾਵਾ ਸਾਨੂੰ ਤਾਂ ਇਹ ਜਿਹੀਆਂ ਗੱਲਾਂ ਨਹੀਂ ਕਰਦੇ। ਹੁਣ ਅਸੀਂ ਤਾਂ ਪਿੰਡ ਝੰਡਾ ਕਲਾਂ ਤੋਂ ਆਏ ਆ ਇੱਥੇ ਦੇਖਣ ਵੀ ਕੀ ਹਾਲਾਤ ਏ। ਬੰਨਿਆਂ ਦੇ ਕਈਆਂ ਨਾਲ ਅੱਗੇ ਬਣਾਉਂਦੇ ਫਿਰੇ ਆ। ਹੁਣ ਵੀ ਆਨੇ ਆ ਵੀ ਜੇ ਗੱਲ ਹੈਗੀ ਸਾਨੂੰ ਤਾਂ ਵਰਤ ਲਓ। ਜਿੱਥੇ ਕੰਮ ਦੀ ਲੋੜ ਹੈ ਅਸੀਂ ਤਿਆਰ ਬੈਠੇ ਆ ਤੇ ਠੀਕ ਹੈ। ਆਈ ਸਾਡਾ ਤਾਂ ਵੀ ਮਹਾਰਾਜ ਕਰੇ ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਲਵੇ ਪਾਣੀ ਤੇ ਕੋਈ ਹੋਵੇ। ਇਹਨਾਂ ਸਰਕਾਰਾਂ ਨੇ ਤਾਂ ਇੱਕ ਦੂਜੇ ਤੇ ਦੋਸ਼ ਲਾਈ ਜਾਣੇ ਨੇ। ਅਸੀਂ ਤਾਂ ਇਹ ਕਹਿੰਦੇ ਆ। ਅਸੀਂ ਗੱਲ ਕਰਾਂਗੇ ਉਹ ਬੰਦਿਆਂ ਦੇ ਨਾਲ ਜਿਹੜੇ ਐਮਐਲਏ ਸਾਹਿਬ ਚਲੇ ਗਏ। ਹੁਣ ਤੁਸੀਂ ਸਾਨੂੰ ਪੂਰੀ ਦੱਸ ਦਿਓ ਗੱਲ। ਐਮਐਲਏ ਸਾਹਿਬ ਚਲੇ ਗਏ ਤੁਸੀਂ ਵਿੱਚੋਂ ਬੋਲੇ ਹੋ ਤੁਸੀਂ ਹੁਣ ਸਾਨੂੰ ਪੂਰੀ ਗੱਲ ਦੱਸ ਦਿਓ। ਇਹਨਾਂ ਬਾਰੇ ਦੱਸ ਦਿਓ। ਇਹਨਾਂ ਬਾਰੇ ਦੱਸਾਂਗੇ। ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰ ਰਹੇ ਸੀ ਤੁਹਾਡੇ ਲਈ ਅਸੀਂ ਆਏ ਆ। ਦੇਖਿਆ ਇੱਕ ਮਿੰਟ ਨਹੀਂ ਮੇਰੀ ਸੁਣੋ ਗੱਲ ਪਹਿਲਾਂ। ਜਿੰਨੀ ਕੋਈ ਵੀ ਟੈਲ ਹੈ ਜਿੰਨਾ ਟੈਲ ਦਾ ਪਾਣੀ ਹੈ ਸਾਰਾ ਆਮ ਆਦਮੀ ਪਾਰਟੀ ਸਰਕਾਰ 'ਚ ਆਇਆ। ਐਮਐਲਏ ਗੁਰਪ੍ਰੀਤ ਸਿੰਘ ਬਣਾਲੀ ਨੇ ਇਹਨਾਂ ਨੇ ਪਾਣੀ ਭੇਜਿਆ। ਕਾਲੀਆਂ ਨੇ ਕਾਂਗਰਸ ਮੈਂ ਵੀ ਖੁਦ ਕਾਲੀ ਰਿਹਾ ਪਹਿਲਾਂ ਮੈਂ ਕੱਟੜ ਕਾਲੀ ਸੀ। ਠੀਕ ਹੈ ਜੀ ਹਰ ਇੱਕ ਬੰਦਾ ਹੁਣ ਆਪਦੀ ਮੰਨ ਲਓ ਵੀ ਪਾਰਟੀ ਨੂੰ ਛੱਡ ਕੇ ਮੇਰਾ ਸਵਾਲ ਨਹੀਂ ਤੁਸੀਂ ਸਮਝੇ। ਮੈਂ ਇਹ ਸਵਾਲ ਕਰਿਆ ਸੀ ਐਮਐਲਏ ਸਾਹਿਬ ਚਲੇ ਗਏ ਨੇ ਚਲੋ ਪਤਾ ਨਹੀਂ ਕਿਉਂ ਭੱਜ ਗਏ ਨੇ ਸਾਡੇ ਸਵਾਲਾਂ ਤੋਂ ਭੱਜ ਗਏ ਨੇ ਜਾਂ ਅਸੀਂ ਅੱਗੇ ਵਧਣਾ ਸੀ। ਠੀਕ ਆ ਮੈਂ ਇੱਕ ਮਿੰਟ ਬਾਈ ਤੁਹਾਡੀ ਗੱਲ ਦੇ ਵਿੱਚ ਡੱਕਾ ਤੰਤ ਨਹੀਂ ਹੁੰਦਾ ਮੈਂ ਤੁਹਾਨੂੰ ਕਹਾਂ ਤਾਂ ਠੀਕ ਆ ਨਾ। ਇਹਨਾਂ ਬੰਨੀ ਕੈਮਰਾ ਘੁਮਾ ਦੇ ਇਹਨਾਂ ਦੀ ਗੱਲ ਦੇ ਵਿੱਚ ਡੱਕਾ ਤੰਤ ਨਹੀਂ ਹੁੰਦਾ ਕਿਉਂਕਿ ਵਿੱਚ ਆ ਕੇ ਆਦਾ ਘੋੜਾ ਦੱਬਣਾ ਸ਼ੁਰੂ ਕਰ ਦਿੰਦੇ ਨੇ। ਬਾਈ ਤੁਹਾਡਾ ਏਰੀਆ ਡੁੱਬ ਰਿਹਾ ਕੀ ਤੁਹਾਨੂੰ ਅੱਜ ਪਾਰਟੀ ਬਾਜੀ ਪਿਆਰੀ ਆ ਜਾਂ ਏਰੀਆ ਪਿਆਰਾ ਇਹ ਦੱਸ ਦਿਓ। ਏਰੀਆ ਪਿਆਰਾ ਜੀ ਸਾਡੇ ਲਈ। ਐਮਐਲ ਸਾਹਿਬ ਕੈਮਰਾਮੈਨ ਇੱਧਰ ਦਿਖਾਵੇ ਟਿੱਪਰ ਬਠਿੰਡੇ ਤੋਂ ਆ ਰਹੇ ਨੇ ਸਾਡੇ ਕੋਲੇ। ਉਹਦਾ ਜ਼ਿੰਮੇਵਾਰੀ ਬਣਦੀ ਆ ਮੇਰੀ ਗੱਲ ਸੁਣੋ ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਐਮਐਲਏ ਸਾਹਿਬ ਸਰਕਾਰ ਸਾਡਾ ਏਰੀਆ ਬਚਾਉਂਦੀ ਹਰ ਯਤਨ ਦੇ ਨਾਲ ਸਾਡੇ ਨਾਲ ਮੋਢਾ ਲਾ ਕੇ ਮੋਢਾ ਖੜੀ ਹੋਈ ਆ। ਪ੍ਰਸ਼ਾਸਨ ਸਾਡੇ ਨਾਲ ਪਹਿਲੇ ਦਿਨ ਤੋਂ ਤੁਰਿਆ। ਐਨਡੀਆਰਐਫ ਟੀਮਾਂ ਸਾਡੇ ਲਈ ਮੰਗਾ ਲੀਆਂ ਨੇ। ਸਾਡੇ ਲਈ ਤੁਸੀਂ ਗੱਲ ਕਰਦੇ ਹੋ ਸਵਾਲ ਸੋਕੇ ਦੀ। ਅਸੀਂ 25 ਸਾਲ ਜਨਰੇਟਰ ਚਲਾ ਕੇ ਆਪਦੀ ਨਰਮੇ ਦੀ ਫਸਲ ਭਰਦੇ ਆਏ ਆ। ਪੁੱਛ ਰਿਹਾ ਬਾਈ ਤੁਸੀਂ ਸਵਾਲ ਕੀਤਾ ਮੈਂ ਉਹੀ ਪੁੱਛ ਰਿਹਾ ਵੀ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ ਜਦੋਂ ਪੰਜਾਬ ਸੋਕੇ ਦੇ ਜਦੋਂ ਪੰਜਾਬ ਸੋਕੇ ਦੇ ਨਾਲ ਮਰਦਾ ਉਦੋਂ ਪੰਜਾਬ ਦੇ ਵਿੱਚ ਪਾਣੀ ਕਿਉਂ ਨਹੀਂ ਆਉਂਦਾ? ਇਹ ਪੰਜਾਬ ਸਰਕਾਰ ਦਾ ਪਾਣੀ ਨਹੀਂ ਹੈ। ਇਹ ਕੋਈ ਐਮਐਲਏ ਦਾ ਪਾਣੀ ਨਹੀਂ ਹੈ। ਇਹ ਹਿਮਾਚਲ ਤੋਂ ਪਾਣੀ ਆਇਆ ਹੋਇਆ। ਇਹ ਪੌਂਗ ਡੈਮ ਪਹਿਲਾਂ ਕਿਉਂ ਨਹੀਂ ਖੋਲ੍ਹਦੇ? ਇੱਕ ਮਹੀਨਾ ਪਹਿਲਾਂ ਪਾਣੀ ਖੋਲਦੇ। ਇਹ ਪਾਣੀ ਆਰਾਮਦਾਈ ਨਾਲ ਅੱਗੇ ਰਾਜਸਥਾਨ ਜਾਣਾ ਸੀ। ਉਹੀ ਗੱਲ ਤਾਂ ਅਸੀਂ ਪੁੱਛ ਰਹੇ ਹਾਂ। ਖੋਲਣ ਲਈ ਇਹ ਦਿੱਲੀ ਪਾਣੀ ਭੇਜਿਆ ਜਾ ਰਿਹਾ। ਪੰਜਾਬ ਸਰਕਾਰ ਨੂੰ ਬਦਨਾਮ ਕਰਨ ਲਈ ਯਤਨ ਕੀਤੇ ਜਾ ਰਹੇ ਨੇ। ਇਹ ਜੇ ਤੁਸੀਂ ਗੱਲ ਕਰੋ ਟੈਲਾਂ ਦੇ ਪਾਣੀ 25 ਸਾਲ ਜਨਰੇਟਰ ਲਾ ਕੇ ਫਸਲ ਨਰਮੇ ਦੀ ਭਰਦੇ ਆਏ ਆ। ਪਹਿਲੀ ਵਾਰ ਇਹ ਹੋਇਆ ਕਿ ਪੰਜਾਬ ਸਰਕਾਰ ਦੀ ਬਦੌਲਤ ਸਾਡਾ ਪਾਣੀ ਬਿਲਕੁਲ ਆਮ ਪਹੁੰਚਿਆ। ਉਹੀ ਗੱਲ ਅਸੀਂ ਪੁੱਛ ਰਹੇ ਹਾਂ ਕਿ ਰਿਪੇਰੀਆਂ ਲਾ ਦੀ ਗੱਲ ਆ ਜਿਹੜੀ ਉਦੋਂ ਕਿਉਂ ਨਹੀਂ ਹੁੰਦੀ ਜਦੋਂ ਪੰਜਾਬ ਦੇ ਵਿੱਚ ਸੋਕਾ ਪੈਂਦਾ। ਰਿਪੇਰੀਆਂ ਲਾ ਦੀ ਗੱਲ ਉਦੋਂ ਕਿਉਂ ਨਹੀਂ ਹੁੰਦੀ ਜਦੋਂ ਪੰਜਾਬ ਹੜ੍ਹਾਂ ਦੀ ਮਾਰ ਚੱਲਦਾ। ਉਦੋਂ ਕਿਉਂ ਨਹੀਂ ਰਿਪੇਰੀਆਂ ਲਾ ਦੀ ਗੱਲ ਹੁੰਦੀ? ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਤੁਸੀਂ ਐਮਐਲਏ ਸਾਹਿਬ ਨੇ ਅਸੀਂ ਜਵਾਬ ਲੈਣੇ ਸੀ ਤੁਸੀਂ ਵਿੱਚ ਬੋਲਣ ਲੱਗ ਗਏ। ਐਮਐਲਏ ਸਾਹਿਬ ਨੇ ਅਸੀਂ ਪੁੱਛਣਾ ਸੀ ਕਿ ਭਾਈ ਤੁਸੀਂ ਰਾਜਸਥਾਨ ਦੇ ਵਿੱਚ ਕਹਿ ਕੇ ਆਓ ਕਿ ਅਸੀਂ ਰਾਜਸਥਾਨ ਦੀਆਂ ਟੇਲਾਂ ਤੱਕ ਪਾਣੀ ਪਹੁੰਚਦਾ ਕਰਤਾ। ਮੁੱਖ ਮੰਤਰੀ ਸਾਹਿਬ ਦੀ ਔਨ ਰਿਕਾਰਡਿੰਗ ਆ। ਅਸੀਂ ਉਹ ਪੁੱਛ ਕੇ ਆਏ ਆ। ਅਸੀਂ ਉਹ ਪੁੱਛਣਾ ਸੀ ਵੀ ਭਾਈ ਅੱਜ ਪੰਜਾਬ ਆ ਜਿਹੜਾ ਹੜ੍ਹਾਂ ਨਾਲ ਮਰ ਰਿਹਾ। ਰਾਜਸਥਾਨ ਦੇਖੋ ਜੀ ਪਾਣੀ ਰਾਜਸਥਾਨ ਫੀਡਰ ਰਾਜਸਥਾਨ ਕਨਾਲ ਨਹਿਰਾਂ ਸੁੱਕੀਆਂ ਪਈਆਂ ਨੇ ਜਿਹਦੇ 'ਚ ਪੂਰਾ 18,000 ਕਿਊਸਕ ਪਾਣੀ ਜਿਹੜਾ ਪੂਰਾ ਸਤਲੁਜ ਦਰਿਆ ਲੈ ਜਾਂਦੀਆਂ ਉਹ ਰੋੜ ਕੇ। ਅਸੀਂ ਉਹੀ ਗੱਲ ਪੁੱਛਣੀ ਆ। ਸੀਐਮ ਸਾਹਿਬ ਦਾਵਾ ਕਰਦੇ ਆ ਸੀਐਮ ਸਾਹਿਬ ਜੀ ਜੋ ਦਾ ਪਾਣੀ ਅਸੀਂ ਲੈਣਾ। ਇਹ ਹਰਿਆਣਾ ਸਰਕਾਰ ਹਮੇਸ਼ਾ ਦਾਵਾ ਕਰਦੀ ਆਈ ਆ। 25 ਸਾਲਾਂ ਤੋਂ ਦਾਵਾ ਕਰਦੀ ਆ ਰਹੀ ਅਸੀਂ ਐਸਓਐਲ ਦਾ ਪਾਣੀ ਲੈ ਕੇ। ਹੁਣ ਕਿਉਂ ਨਹੀਂ ਹਰਿਆਣਾ ਸਰਕਾਰ ਅੱਗੇ ਆ ਰਹੀ? ਅੱਜ ਤੁਸੀਂ ਐਮਐਲਏ ਸਾਹਿਬ ਦੇ ਨਾਲ ਖੜੇ ਹੋ। ਇੱਕ ਮਿੰਟ ਅੱਜ ਤੁਸੀਂ ਐਮਐਲਏ ਦੇ ਸਾਹਿਬ ਦੇ ਨਾਲ ਖੜੇ ਹੋ ਇੱਥੇ
ਕੱਲ ਨੂੰ ਜੇਕਰ ਪਾਣੀ ਪੰਜਾਬ ਦਾ ਲੁੱਟਿਆ ਜਾਂਦਾ ਫੇਰ ਕੀ ਕਰੋਗੇ? ਫੇਰ ਤੁਹਾਡਾ ਸਟੈਂਡ ਕੀ ਹੋਊਗਾ? ਪੰਜਾਬ ਦਾ ਪਾਣੀ ਹਰਿਆਣਾ ਸਰਕਾਰ ਜੇ ਸਾਹਮਣਾ ਚਾਹੁੰਦੀ ਹੈ ਪਾਣੀ ਹੁਣ ਸੰਭਾਲੇ। ਇਹ ਪਾਣੀ ਪੰਜਾਬ ਦਾ ਨਹੀਂ ਹੈ, ਇਹ ਪਾਣੀ ਹਿਮਾਚਲ ਦਾ ਹੈ। ਸਾਨੂੰ ਇਸ ਹੜ੍ਹ ਦੇ ਪਾਣੀ ਦੀ ਜ਼ਰੂਰ ਨਹੀਂ। ਸਾਨੂੰ ਜਿਹੜਾ ਹਿਮਾਚਲ ਕਹਿੰਦਾ ਸਾਨੂੰ 7% ਪਾਣੀ ਦਿਓ। ਪਾਣੀ ਹੁਣ ਲਵੇ, ਪਾਣੀ 7 ਦਾ 10 ਲਵੇ, ਆਲਾ ਪਾਣੀ ਲਵੇ, ਸਾਡਾ ਆ ਰੱਖੇ ਪਾਣੀ, ਇਹ ਲਵੇ ਰਾਜਸਥਾਨ, ਇਹ ਲਵੇ ਪੀਐਮ ਮੋਦੀ ਐਸਵਾਈਐਲ ਦਾ ਪਾਣੀ। ਹੁਣ ਕਿਉਂ ਨਹੀਂ ਲੈ ਕੇ ਜਾਂਦੇ ਸਾਡਾ ਪਾਣੀ? ਇਹ ਸਾਨੂੰ ਡੋਬਣ ਦੀਆਂ ਨੀਤੀਆਂ ਨੇ, ਇਹ ਸੈਂਟਰ ਸਰਕਾਰ ਦੀਆਂ ਨੀਤੀਆਂ ਨਹੀਂ ਚੱਲਣਗੀਆਂ। ਸਾਡੀ ਪੰਜਾਬ ਸਰਕਾਰ ਸਾਡੇ ਨਾਲ ਮੋਢੇ ਨਾਲ ਮੋਢਾ ਯਤਨ ਕਰ ਰਹੀ ਹੈ। ਸੈਂਟਰ ਸਰਕਾਰ ਨੇ ਪਾਣੀ ਛੱਡਿਆ ਨਹੀਂ ਦੇਣਾ ਚਾਹੁੰਦੇ। ਇਹ ਸੈਂਟਰ ਸਰਕਾਰ ਦੀਆਂ ਸਾਰੀਆਂ ਦੇਣਾ ਭੜਕਾਊ ਹੋਊ ਵੀ ਕੀ? ਇਦੋਂ ਭੜਕਾਊ ਹੋਊ ਵੀ ਕੀ? ਜਦੋਂ ਐਮਐਲਏ ਸਾਹਿਬ ਨੂੰ ਸਵਾਲ ਕਰਨੇ ਸੀ ਉਦੋਂ ਵਿੱਚ ਬੋਲਣਾ ਸ਼ੁਰੂ ਕਰਤਾ। ਬਈ ਰਿਪੇਰੀਆਂ ਲਾ ਬਾਰੇ ਪਤਾ ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ? ਇਧਰ ਕੈਮਰਾ ਘੁਮਾ ਦੇ। ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ, ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਜਾਂ ਕਿਸੇ ਨੂੰ ਹੋਰ ਪਤਾ ਹੋਵੇ, ਇੱਧਰ ਵੀ ਘੁਮਾ ਦੇ ਕੈਮਰਾ। ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ ਕੀ ਆ? ਤਾਂ ਅੱਜ ਅਸੀਂ ਤਸਵੀਰ ਆ ਜਿਹੜੀ ਉਹ ਸਾਂਝੀ ਕਰ ਰਹੇ ਹਾਂ, ਇੱਥੇ ਖੜ ਕੇ ਤਸਵੀਰ ਸਾਂਝੀ ਕਰ ਰਹੇ ਹਾਂ। ਐਮਐਲਏ ਸਾਹਿਬ ਆਏ ਤਾਂ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਰਾਜਸਥਾਨ ਦੀਆਂ ਟੇਲਾਂ ਤੱਕ ਪਾਣੀ ਪਹੁੰਚਦਾ ਕਰਾਂਗੇ, ਤਾਂ ਉਸ ਤੋਂ ਬਾਅਦ ਉਹਨਾਂ ਦੇ ਇਹ ਬੰਦੇ ਬੋਲਣੇ ਸ਼ੁਰੂ ਹੋ ਗਏ, ਕਿਉਂਕਿ ਜਵਾਬ ਨਹੀਂ ਸੀ ਕਿਸੇ ਕੋਲ ਕੋਈ। ਆ ਪੰਜਾਬ ਆ ਜਿਹੜਾ ਡੁੱਬ ਰਿਹਾ, ਅਸੀਂ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਹ ਪੰਜਾਬ ਡੁੱਬ ਰਿਹਾ, ਘੱਗਰ ਚੜ੍ਹ ਕੇ ਆ ਰਹੀ ਆ, ਹਰ ਥਾਂ ਤੇ ਫੋਟੋਆਂ ਕਰਾਈਆਂ ਜਾ ਰਹੀਆਂ ਨੇ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਪੰਜਾਬ ਦੀ ਗਰਾਊਂਡ ਲੈਵਲ ਤੋਂ ਦਿਖਾ ਰਹੇ ਹਾਂ। ਹਰਿਆਣੇ ਦੇ ਬਾਰਡਰ ਤੇ ਖੜੇ ਹਾਂ। ਬਾਈ ਤੁਸੀਂ ਡੁੱਬੇ ਸੀ, ਤੁਸੀਂ ਡੁੱਬ ਕੇ ਨਿਕਲੇ ਹੋ, ਬਾਹਰ ਆਏ ਹੋ, ਤੁਹਾਨੂੰ ਪਤਾ ਕੀ ਦਰਦ ਆ? ਦਰਦ ਦਾ ਜੀ ਆਪਦੇ ਪਿੰਡ ਨਾਲ ਦਰਦ ਹੀ ਏ। ਆਪਦੇ ਪਿੰਡ ਪਿੱਛੇ ਵੜੇ ਸਾਂ ਵਿੱਚ ਪੁੱਲ ਦੇ, ਆਪਦੇ ਪਿੰਡ ਪਿੱਛੇ, ਆਪਦੇ ਭਰਾਵਾਂ ਪਿੱਛੇ ਵੜੇ ਸਾਂ, ਹੋਰ ਵੜਨਾ ਹੀ ਪੈਂਦਾ। ਫਿਰ ਜਦੋਂ ਕੋਈ ਨਾ ਚਾਰੇ ਪਾਸੇ ਗੱਲ ਜਾਂਦੀ ਦਿਸੇ ਤਾਂ ਫਿਰ ਵੜਨਾ ਹੀ ਪੈਂਦਾ। ਰਾਤ ਵੀ ਬਈ ਬੰਦ ਕੀਤਾ ਪੁੱਲ, ਰਾਤ ਵੀ ਗੱਟੇ ਸੜਦੇ ਰਹੇ ਆ। ਬਸ ਇਦੋਂ ਅੱਗੇ ਕੋਈ ਆਪਾਂ ਤਾਂ ਜੀ ਵਾਲੀ ਜਾਣਕਾਰੀ ਨਹੀਂ ਹੈਗੀ ਗੀ, ਪਰ ਆਪਦੇ ਪਿੰਡ ਪਿੱਛੇ, ਆਪਦੇ ਭਰਾਵਾਂ ਪਿੱਛੇ ਵੜਨਾ ਪਿਆ ਪੁੱਲ 'ਚ। ਤਾਂ ਇਹ ਅਸੀਂ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਸੇਵਾ ਕਰ ਰਹੇ ਹੋ ਜੀ? ਇਹ ਸੇਵਾ ਦੇ ਆਏ ਨੇ ਜੀ ਖੈਰਾ ਖੁਰ ਤੋਂ ਪਵਨ ਕੁਮਾਰ ਕੀ ਲੈ ਕੇ ਕੀ ਆਏ ਹੋ? ਇਹ ਜੂਸ ਹੀ ਗੰਨੇ ਦਾ ਜੀ। ਗੰਨੇ ਦਾ ਜੂਸ? ਹਾਂਜੀ। ਆ ਜਾ, ਤੂੰ ਲੈ ਕੇ ਆਇਆ? ਅੱਗੇ ਮੁੰਡਾ ਅੱਛਾ, ਇਹ ਮੁੰਡਾ ਲੈ ਕੇ ਆਇਆ। ਕਿਹੜਾ ਇਹ ਮੁੰਡਾ ਲੈ ਕੇ ਆਇਆ? ਇਹ ਸੇਵਾ ਕੀ ਸਾਡੀ? ਇਹ ਨੌਜਵਾਨ ਨੇ, ਇਹਨਾਂ ਨੂੰ ਕਿਸੇ ਸਰਕਾਰ ਤੋਂ ਕੋਈ ਪਬਲਿਸਿਟੀ ਨਹੀਂ ਚਾਹੀਦੀ। ਇਹ ਸਾਡੇ ਭਰਾ ਨੇ। ਇਹ ਇੱਥੇ ਹਰਿਆਣੇ ਦੇ ਬਾਰਡਰ ਤੇ ਪਿੰਡ ਆ ਤੇਰਾ? ਨਾ ਜੀ, ਪੰਜਾਬ 'ਚ ਹੀ ਹੈ। ਪੰਜਾਬ ਦੇ ਖੈਰਾ ਖੁਰਦ ਜੀ। ਖੈਰਾ ਖੁਰ? ਹਾਂਜੀ। ਆਲੂਪੁਰ ਦੇ ਨਾਲ ਉਹ ਬੰਨ ਉੱਥੇ ਵੀ ਟੁੱਟਣ ਵਾਲਾ ਯਾਰ। ਤੂੰ ਇੱਥੇ ਫਿਰਦਾ, ਇੱਥੇ ਸੇਵਾ ਕਰਦਾ ਫਿਰਦਾ, ਉਧਰ ਬੰਨ ਟੁੱਟਣ ਵਾਲਾ, ਕਹਿੰਦੇ ਪਿੰਡ ਡੁੱਬਣ ਕਰਾਂਗੇ ਜੀ। ਹੈ ਸੇਵਾ ਕਰਦੇ ਆ ਜੀ ਆਪਾਂ। ਉਧਰ ਕਹਿੰਦੇ ਪਿੰਡ ਡੁੱਬਣ ਵਾਲਾ ਤੁਹਾਡਾ ਆਲੂਪੁਰ ਵਾਲੀ ਸਾਈਡ। ਸਾਡਾ ਪਿੰਡ ਤਾਂ ਡੁੱਬਦਾ ਨਹੀਂ ਨਾ ਜੀ। ਡੁੱਬਦਾ ਨਹੀਂ? ਨਾ ਜੀ। ਕਿਉਂ? ਉੱਚਾ ਬਹੁਤ ਹੈ ਜੀ। ਉੱਚਾ? ਹਾਂਜੀ ਹਾਂਜੀ, ਸਾਡਾ ਪਿੰਡ ਉੱਚਾ ਹੈ। ਤਾਂ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਅਸੀਂ ਹਰ ਇੱਕ ਦੇ ਨਾਲ ਗੱਲ ਕਰਨੀ ਚਾਹੁੰਦੇ ਆ, ਪਰ ਅਪੀਲ ਆ ਉਹਨਾਂ ਲੋਕਾਂ ਨੂੰ ਕਿ ਹਾੜਾ ਰੱਬ ਦਾ, ਕਿ ਕਿਸੇ ਦੀ ਸਪੋਰਟ ਤੇ ਨਾ ਖੜੋ, ਕਿਉਂਕਿ ਤੁਹਾਡੇ ਪਿੰਡ ਡੁੱਬ ਰਹੇ ਨੇ। ਅਸੀਂ ਤੁਹਾਡੇ ਨਾਲ ਹਮਦਰਦੀ ਲੈ ਕੇ ਪਹੁੰਚਦੇ ਹਾਂ, ਹਰ ਇੱਕ ਜਗ੍ਹਾ ਤੇ ਪਹੁੰਚਦੇ ਹਾਂ। ਨੌਜਵਾਨ ਲਗਾਤਾਰ ਮਿੱਟੀ ਦੀਆਂ ਟਰਾਲੀਆਂ ਲਿਜਾ ਰਹੇ ਨੇ। ਨੌਜਵਾਨਾਂ ਦੇ ਦਿਲ ਤੇ ਬਣੀ ਅੱਜ ਕਿ ਕੀ ਕੁਝ ਆ ਜਿਹੜਾ ਕਿ ਵਾਪਰਦਾ ਗਾ। ਕਿਉਂਕਿ ਨਾ ਬਈ ਤਮਾਕੂ ਨਾ ਪੀ ਯਾਰ। ਬਈ ਕੀ ਹਾਲ ਆ? ਵਧੀਆ ਵੀਰ ਜੀ। ਹੋਰ ਸੁਣਾ? ਰਾਇਲ ਐਨਫੀਲਡ ਤੇ ਫਿਰਦੇ ਹੋ ਕੀ? ਇੱਧਰ ਮਤਲਬ ਦੇਖਣਾ ਆਇਓ, ਬੰਨ ਦੇਖਣਾ ਆਇਓ? ਵੀਰੇ ਸਾਡਾ ਪਿੰਡ ਹੈ। ਹਾਂ, ਪਿੰਡ ਡੁੱਬ ਰਿਹਾ ਅੱਜ। ਹਾਲਾਤ ਬਹੁਤ ਮਾੜੇ ਨੇ। ਅਸੀਂ ਚੜ੍ਹ ਕੇ ਆਏ ਆ ਇੱਧਰ, ਜਦੋਂ ਦੇਖਿਆ ਕਿ ਹਾਲਾਤਾਂ ਦਾ ਜਾਇਜ਼ਾ ਲਿਆ, ਬੜੇ ਮਾੜੇ ਹਾਲਾਤ ਨੇ। ਘੱਗਰ ਵੀ ਚੜਿਆ ਫਿਰਦਾ ਗਾ। ਜਦੋਂ ਪਿੰਡ ਦੇ ਲੋਕਾਂ ਦੇ ਨਾਲ ਬੈਠ ਕੇ ਚਰਚਾਵਾਂ ਹੁੰਦੀਆਂ ਸੀ, ਛੋਟੇ ਹੁੰਦੇ ਸੱਥਾਂ ਦੇ ਵਿੱਚੋਂ ਗੱਲ ਸੁਣਦੇ ਸੀ, ਚਰਚਾਵਾਂ ਹੁੰਦੀਆਂ ਸੀਗੀਆਂ ਕਿ ਪਾਣੀ ਇੰਨਾ ਚੜ੍ਹ ਜਾਂਦਾ ਸੀ। 88 ਦੇ ਵਿੱਚ ਆਇਆ, 94 'ਚ ਆਇਆ, ਤਾਂ ਉਦੋਂ ਕੀ ਸੋਚਦੇ ਹੁੰਦੇ ਸੀ? ਹੱਸਦੇ ਸੀ ਜਾਂ ਫਿਰ ਉਹ ਅਫਸੋਸ ਕਰਦੇ ਸੀ ਉਹਨਾਂ ਗੱਲਾਂ? ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਸੋਕਾ ਝੱਲਿਆ ਜਾਂਦਾ, ਡੋਬਾ ਚੱਲਣਾ ਬੜਾ ਔਖਾ ਹੈ। ਤੇ ਵੀ ਗੱਲ ਇਹ ਆ ਵੀ ਜਿਹੜਾ ਵੀਰਾਂ ਨੇ ਝੋਨਾ ਬੀਜਿਆ, ਫਸਲਾਂ ਤਬਾਹ ਹੋ ਗਈਆਂ ਨੇ। ਪਨੀਰੀ ਲਾ ਕੇ ਫਿਰ ਲੇਬਰ ਨੂੰ 5-5 4-4 ਹਜ਼ਾਰ ਦਿੱਤਾ, ਤੇ ਅੱਜ ਉਹ ਡੁੱਬ ਗਿਆ। 2 ਮਹੀਨੇ ਝੋਨਾ ਨਹੀਂ ਲੱਗਣਾ ਹੁਣ। ਫਸਲ ਦਾ ਨੁਕਸਾਨ ਹੋ ਗਿਆ। ਤੇ ਕੋਈ ਵੇਖੋ, ਮੈਂ ਇੱਕ ਸੱਚੀ ਗੱਲ ਕਹਿਣਾ ਵੀ ਆ ਸਰਕਾਰ ਮਿੱਟੀ ਦੇਣ ਦੀ ਥਾਂ ਉਹ ਸਾਨੂੰ ਸਵਾਹ ਦਿੱਤੀ ਜਾਂਦੀ ਹੈ, ਜਿਹੜੀ ਇੱਥੇ ਬੰਨਾਂ ਦੇ ਪਾਉਣੀ ਅਸੀਂ ਹੁਣ। ਇਹ ਤਾਂ ਕਹਿੰਦੇ ਅਸੀਂ ਬਰੇਤੀ ਲੈ ਕੇ ਆਏ, ਇਹਨਾਂ ਦੇ ਇੱਥੇ ਫਿਰਦੇ ਆ। ਬਰੇਤੀ ਉਹ ਪਿੱਛੇ ਵੇਖੋ ਤੁਸੀਂ, ਉਹ ਥਰਮਲ ਦੀ ਸਵਾਹ ਇੱਥੇ ਆਈ ਆ, ਹਨਾ।
ਤੇ ਉਹ ਜਿਹੜੀ ਸਵਾਹ ਤੁਸੀਂ ਇਹ ਵੇਖੋ ਮਿੱਟੀ ਰੋਕਦੀ ਹੁੰਦੀ ਕਿ ਸਵਾਹ ਰੋਕਦੀ ਹੁੰਦੀ ਆ। ਪਤਾ ਨਹੀਂ ਆ ਤੁਹਾਡੇ ਪਿੰਡ ਦੀ ਇੱਥੇ ਫਿਰਦੇ ਆ, ਉਹਨਾਂ ਦੇ ਉਹ ਫਿਰਦੇ ਆ, ਉਹ ਦੇਖੋ ਉਹ ਕਹਿੰਦੇ ਅਸੀਂ ਕਹਿੰਦੇ ਕਿ ਇੱਥੇ ਬਰੇਤੀ ਲੈ ਕੇ ਆਏ, ਕਹਿੰਦੇ ਸਾਨੂੰ ਐਮਐਲਏ ਨੇ ਬਰੇਤੀ ਭੇਜਤੀ। ਤੇ ਉਹ ਸਵਾਹ ਹੈ ਭਾਜੀ, ਆ ਬਰੇਤੀ ਆ ਹੋਵੇਗੀ, ਉਹ ਸਵਾਹ ਹੈ। ਸਵਾਹ ਵੀ ਹਾਂ ਸਵਾਹ ਥਰਮਲ ਦੀ ਜਿਹੜੀ ਸਵਾਹ ਹੈ। ਹਾਂ ਇਹ ਬਰੇਤੀ ਆ, ਉਹ ਸਵਾਹ ਹੈ। ਅੱਛਾ ਪਹਿਲਾਂ ਸਵਾਹ ਭੇਜੀ, ਹੁਣ ਬਰੇਤੀ ਭੇਜਤੀ। ਸਵਾਹ ਇਹ ਬਰੇਤੀ ਆ। ਹਾਂ ਪੱਟਿਆਂ ਤੇ ਜਾਂਦੀ ਉਹ ਹੈ, ਪੱਟਿਆਂ ਤੇ ਐਵੇਂ ਹੀ ਪਾਉਂਦੇ ਜੀ, ਉਹ ਹੈ ਪੱਠੇ ਵਾਲਿਆਂ ਦੀ ਇਹ ਪੱਟਿਆਂ ਤੇ ਉਹੀ ਪਾਉਂਦੀ ਹੈ ਸਰਕਾਰ, ਉਹ ਹੈ ਜੀ। ਉਹਦਾ ਕਹਿੰਦੇ ਅਸੀਂ ਬਰੇਤੀ ਨਹੀਂ ਜੀ, ਸਾਡੇ ਪਿੰਡ ਖੇਰੇ ਬਹੁਤ ਜਾਂਦੀ ਹੈ ਜੀ ਹਾਂ, ਇਹ ਪੱਟਿਆਂ ਤੇ ਉਹੀ ਪਾਉਂਦੇ ਹੈ ਜੀ, ਮਿੱਟੀ ਜਿੱਥੇ ਥਾਂ ਹੈ ਨਹੀਂ ਉਹ ਤਾਂ ਕਰਕੇ ਪਾਉਂਦੇ ਹੈ, ਇਹ ਬਰੇਤੀ ਹੈ ਨਹੀਂ ਜੀ। ਆਹ ਇੱਟ ਜਿਹੜੀ ਹਾਂ ਬਰੇਤੀ ਹੈ ਨਹੀਂ ਜੀ ਇਹ ਸਵਾਹ ਹੈ। ਜਿਹੜੀ ਆ ਸੀਮੈਂਟ ਵਾਲੀ ਬਈ ਇਹ ਰੋਕ ਦੂਗੀ ਪਾਣੀ, ਚਲੋ ਆਪਾਂ ਵੇਖੋ ਸਵਾਹ ਬਰੇਤੀ ਦੀ ਨਹੀਂ ਪਾਣੀ ਰੋਕ ਦੂ। ਪਾਣੀ ਨਹੀਂ ਰੋਕ ਸਕਦੀ, ਪਾਣੀ ਨਹੀਂ ਰੋਕ ਸਕਦੀ। ਪਾਣੀ ਦਾ ਵਹਾਅ ਪਿੱਛੋਂ ਪਾਣੀ ਹੋਰ ਕਹਿੰਦੇ ਛੱਡਿਆ ਨੰਗਲ ਡੈਮ 'ਚ ਜਿਵੇਂ ਕਹਿੰਦੇ ਛੱਡਿਆ, ਪਾਣੀ ਤੇਜ਼ ਆਈ ਜਾਂਦਾ ਪਿੱਛੋਂ। ਮੈਂ ਐਮਐਲਏ ਨੂੰ ਪੁੱਛਿਆ ਸੀ ਵੀ ਰਿਪੇਰੀਆਂ ਲਾ ਦੀ ਗੱਲ ਕਰੋਗੇ, ਕਿਉਂ ਨਹਿਰਾਂ ਸੁੱਕੀਆਂ ਪਈਆਂ ਨੇ ਰਾਜਸਥਾਨ ਵਾਲੀਆਂ, ਉਹ ਕਹਿੰਦੇ ਮਿੱਟੀ ਭਰ ਜਾਂਦੀ ਆ ਨਹਿਰਾਂ 'ਚ, ਕਹਿੰਦੇ ਤਾਂ ਸੁੱਕੀਆਂ ਕਰਤੀਆਂ। ਭਾਜੀ ਇਹ ਕਿਸਾਨਾਂ ਨੂੰ ਮਾਰਨ ਦੀ ਇੱਕ ਸਾਜ਼ਿਸ਼ ਦੇ, ਠੀਕ ਹੈ। ਜਿਹੜਾ ਦਿੱਲੀ ਅਸੀਂ ਧਰਨਾ ਲਾਇਆ ਹੈ, ਉਹ ਦਿੱਲੀ ਧਰਨੇ ਦਾ ਸਾਨੂੰ ਆ ਭੁਗਤਣਾ ਪੈਂਦਾ ਪਿਆ ਹੁਣ। ਗੁਰਪ੍ਰੀਤ ਕਹਿੰਦੇ ਬਣਾ ਵਾਲੀ, ਕਹਿੰਦੇ ਉਹ ਤੁਹਾਡੇ ਪਿੰਡ ਦੇ 4-5 ਬੰਦੇ ਸੀ ਲੱਗੇ ਹੋਏ ਨਾਲ, ਕਹਿੰਦੇ ਕਿ ਤਾਂ ਕਹਿੰਦੇ ਵੇਖੋ ਉਹ ਹੋ ਰਿਹਾ। ਗੱਲ ਇਹ ਵੋਟਾਂ ਪਾ ਕੇ ਸਰਕਾਰਾਂ ਨੂੰ, ਅਸੀਂ ਵੀ ਵੋਟਾਂ ਪਾਈਆਂ ਨੇ, ਜਿਤਾਇਆ ਹੈ, ਪਰ ਉਹ ਗੱਲ ਨਹੀਂ। ਜਦੋਂ ਨਾਲੇ ਸੁਣੀ ਜਿਹੜੀ ਨਾਲੀ ਸੀ, ਘੱਗਰ ਸੀ, ਇੰਨੇ ਰੁੱਖ ਸੀ, ਪਹਿਲਾਂ ਸਫਾਈ ਹੋਣੀ ਚਾਹੀਦੀ ਆ ਨਾ। ਸਫਾਈ ਤਾਂ ਕਾਗਜ਼ਾਂ 'ਚ ਕਰਕੇ ਦਿਖਾ ਗਏ ਲੋਕ ਸਾਰੇ, ਪਰ ਪੁਰਾਣੀਆਂ ਸਰਕਾਰਾਂ ਵੀ ਖਾਂਦੀਆਂ ਰਹੀਆਂ, ਹੁਣ ਵੀ ਖਾਂਦੀਆਂ ਰਹੀਆਂ ਹਨਾ। ਤੇ ਇਹ ਕੋਈ ਹੈ ਨਹੀਂ, ਕੋਈ ਸਿਸਟਮ ਨਹੀਂ ਹੈਗਾ। ਹੁਣ ਜਿਨ੍ਹਾਂ ਦੀ ਆ ਮੰਨ ਕੇ ਚਲੋ ਝੋਨਾ ਡੁੱਬ ਗਿਆ ਭਰਾਵਾਂ ਦਾ ਹਨਾ, ਹੁਣ ਜਿਹੜੇ ਪਿਛਲੇ ਆਹ ਬਲਟ 'ਚ ਹੁੰਦਾ ਨਰਮਾ ਹੁੰਦਾ ਹੈ, ਨਰਮੇ ਵਾਲੀ ਬਲਟ ਨੂੰ ਤਾਂ ਮੁਆਵਜ਼ਾ ਨਹੀਂ ਮਿਲਿਆ ਜੇ, ਤੇ ਮੰਨੋ ਵੀ ਜਿਹੜਾ ਝੋਨੇ ਵਾਲਿਆਂ ਨੂੰ ਹੁਣ ਮੁਆਵਜ਼ਾ ਕਿੱਥੋਂ ਮਿਲ ਜੂਗਾ ਭਾਈ? ਇਹ ਤਾਂ ਕਹਿੰਦੇ ਸਾਨੂੰ ਕਹਿੰਦੇ ਪਾਣੀ ਕਹਿੰਦੇ ਪੰਜਾਬ ਸਰਕਾਰ ਨੇ ਪਹੁੰਚਾਉਂਦਾ ਕਰਿਆ, ਇੱਥੇ 25 ਸਾਲਾਂ ਤੋਂ ਪਾਣੀ ਨਹੀਂ ਆਇਆ। ਨਹੀਂ ਪਾਣੀ ਤਾਂ ਇੱਥੇ ਪਹੁੰਚਦਾ ਸਰਕਾਰ ਨੇ ਤਾਂ ਨਹੀਂ ਕੀਤਾ। ਇਹ ਕੁਛ ਕਮੀਆਂ ਕਰੋਪੀ ਮਾਰ ਵੀ ਹੈਗੀ ਏ, ਕੁਛ ਕਰੋਪੀ ਵੀ ਆਈ ਆ ਵੀ ਜਿਵੇਂ ਪਾਣੀ ਪਿੱਛੋਂ ਆਇਆ ਹੈ, ਇਹ ਭਗਵੰਤ ਮਾਨ ਨੇ ਤਾਂ ਨਹੀਂ ਪਾਣੀ ਭੇਜਿਆ, ਪਰ ਸਰਕਾਰਾਂ ਦੀ ਵੀ ਕਮੀਆਂ ਹੈਗੀਆਂ ਹਨਾ। ਜੂਸ ਦੇ ਗਲਾਸ ਸਾਨੂੰ ਵੀ ਦੇਈਏ ਹੈਗੇ ਆ ਤਾਂ ਯਾਰ, ਅਸੀਂ ਪੀ ਲਾਂਗੇ ਬਾਈ ਹੋਰਾਂ ਤੋਂ। ਤਾਂ ਅਸੀਂ ਬਾਈ ਨੇ ਬਹੁਤ ਵਧੀਆ ਗੱਲ ਕਰੀ ਆ, ਅਸੀਂ ਬਾਈ ਦੇ ਨਾਲ ਐਗਰੀ ਆ ਕਿ ਮਾਰਾਂ ਸਰਕਾਰਾਂ ਹੀ ਮਾਰਦੀਆਂ ਨੇ, ਕਿਸਾਨ ਮਰਦਾ ਚਾਹੇ ਦੀ ਉਹ ਕਿਸੇ ਦੀ ਵੀ ਸਰਕਾਰ ਹੋਵੇ। ਤਾਂ ਅਸੀਂ ਲਗਾਤਾਰ ਤੁਹਾਡੇ ਨਾਲ ਜਿਹੜੀ ਕਿ ਕਵਰੇਜ ਆ ਉਹ ਕਰ ਰਹੇ ਆ, ਇੱਥੇ ਖੜੇ ਹੋਏ ਆ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅੱਗੇ ਚੱਲਦੇ ਆ, ਅੱਗੇ ਹਰਿਆਣਾ ਦਾ ਬਾਰਡਰ ਸ਼ੁਰੂ ਹੋ ਜਾਣਾ, ਤਾਂ ਅਸੀਂ ਤਸਵੀਰਾਂ ਸਾਂਝੀਆਂ ਕਰਾਂਗੇ। ਪੰਜਾਬ ਸਰਕਾਰ ਦੇ ਐਮਐਲਏ ਆਏ ਸੀ ਇੱਥੇ, ਤਾਂ ਕੁਝ ਕੁ ਸਵਾਲ ਸਾਡੇ ਰਹਿ ਗਏ ਨੇ, ਉਹ ਗੱਡੀ ਚੜ੍ਹ ਕੇ ਚਲੇ ਗਏ ਨੇ। ਚਲੋ ਫਿਰ ਕਿਸੇ ਬੰਨ ਤੇ ਮਿਲ ਜਾਣਗੇ। ਪੰਜਾਬ ਦਾ ਪਾਣੀ ਜਿਹੜਾ ਉਹ ਹੜ੍ਹਾਂ ਦੇ ਲਈ ਪੰਜਾਬ ਨੂੰ ਮਿਲਦਾ, ਵੈਸੇ ਤਾਂ ਰਿਪੇਰੀਆਂ ਲਾ ਤੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਤੁਹਾਡੀ ਸਰਕਾਰ ਆ 92 ਵਿਧਾਇਕੋਂ ਬਹੁਤ ਸੰਮਤੀ ਦੇ ਨਾਲ ਤੁਹਾਡੀ ਸਰਕਾਰ ਬਣੀ ਆ। ਸਵਾਲ ਇਹ ਖੜੇ ਹੁੰਦੇ ਨੇ ਕਿ ਕਹਿੰਦੇ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ, ਜਦੋਂ ਸੋਕਾ ਪੈਂਦਾ ਉਦੋਂ ਪੰਜਾਬ ਚੱਲਦਾ, ਉਦੋਂ ਦੂਜੀਆਂ ਸਟੇਟਾਂ ਨੂੰ ਪਾਣੀ ਚਾਹੀਦਾ ਹੁੰਦਾ। ਕਾਫੀ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਦੂਸਰੇ ਲੋਕ ਨੇ, ਉਹਨਾਂ ਨੇ ਵੀਡੀਓ ਪਾਈਆਂ ਨੇ, ਕਹਿੰਦੇ ਆਹ ਦੇਖੋ, ਕਹਿੰਦੇ ਆਹ ਨਹਿਰਾਂ ਸੁੱਕੀਆਂ ਪਈਆਂ, ਰਾਜਸਥਾਨ ਫੀਡਰ ਤੇ ਰਾਜਸਥਾਨ ਕਨਾਲ। ਤੁਹਾਨੂੰ ਪਤਾ ਜਿਹੜਾ ਪਾਣੀ ਹੈ ਇਹ ਸਿਲਟ ਵਾਲਾ, ਕਿਸੇ ਵੀ ਨਹਿਰ 'ਚ ਚਾਹੇ ਪੰਜਾਬ ਦੀ ਛੱਡੋਗੇ, ਜੇ ਸਿਲਟ ਭਰ ਗਈ ਤਾਂ ਉਸ ਤੋਂ ਬਾਅਦ ਸਾਰੀਆਂ ਨਹਿਰਾਂ ਦੀ ਸਫਾਈ ਕਰਨ ਤਾਂ 2 ਸਾਲ ਲੱਗ ਜਾਣਗੇ। ਕੌਣ ਕਰੂਗਾ ਇਹਨੂੰ ਸਫਾਈ ਨੂੰ? ਹਰ ਗੱਲ ਨੂੰ ਸਰਕਾਰ ਤੇ ਨਾ ਸੁੱਟੇ, ਲੋਕਾਂ ਨੂੰ ਪੁੱਛੋ। ਅਸੀਂ ਤਾਂ ਹੁਣ ਆਏ ਆ, ਤੇ ਜਿਹੜੇ ਸਾਡੇ ਤੇ ਸਵਾਲ ਠਾ ਰਹੇ ਆਗੇ, ਕਦੇ ਜਾ ਕੇ ਰਾਜ ਸਭਾ 'ਚ ਰਹੇ ਆ, ਲੋਕ ਸਭਾ 'ਚ ਰਹੇ ਆ, 14 ਸਾਲ MP ਰਹੇ ਆ, ਕਦੇ ਘੱਗਰ ਬਾਰੇ ਗੱਲ ਕੀਤੀ। ਮੈਂ ਘੱਗਰ ਦੀ ਆਵਾਜ਼ ਠਾ ਕੇ ਘੱਗਰ ਦੀ ਕਮੇਟੀ ਬਣਾਈ। ਮੈਂ ਬਾਕੀ ਕਹਿੰਦਾ ਕਿ ਅਸੀਂ 10 ਮਹੀਨੇ ਦੇ ਕੈਮੀਕਲ ਵਾਲੇ ਪਾਣੀ ਨਾਲ ਮਰਦੇ ਆ, 2 ਮਹੀਨੇ ਅਸੀਂ ਪਾਣੀ ਦੇ ਸੋਕੇ ਨਾਲ ਮਰਦੇ ਆ। ਰਾਜਸਥਾਨ ਦੇ ਵਿੱਚ ਜਦੋਂ ਸਪੀਚ ਹੁੰਦੀ ਆ ਉਦੋਂ ਕਹਿੰਦੇ ਨੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਟੇਲਾਂ ਤੱਕ ਪਾਣੀ ਰਾਜਸਥਾਨ ਨਹੀਂ ਪਹੁੰਚਾਇਆ, ਟੇਲਾਂ ਤੱਕ ਪਾਣੀ ਇੱਥੇ ਪਹੁੰਚਾਇਆ। ਇਹਨੂੰ ਗੱਲ ਨੂੰ ਗੋਲ ਮੋਲ ਨਾ ਕਰੋ, ਲੋਕਾਂ ਤੋਂ ਪੁੱਛ ਲਓ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਇਹ ਵੀ ਤੁਹਾਡੇ ਤੇ ਵੀ ਗੱਲ, ਮੇਰੀ ਗੱਲ ਇੱਕ ਮਿੰਟ, ਲੋਕਾਂ ਤੋਂ ਜਵਾਬ ਲੈ ਰਹੇ ਆ ਸਵੇਰ ਤੋਂ। ਦੇਖੋ ਐਮਐਲਏ ਸਾਹਿਬ, ਦੇਖੋ ਮੇਰੀ ਗੱਲ ਸੁਣੋ, ਅਸੀਂ ਚੱਲੇ ਹੋਏ ਆ। ਇੱਕ ਮਿੰਟ ਜੀ, ਤੁਸੀਂ ਐਮਐਲਏ ਨਾਲ ਗੱਲ ਕਰ ਲੈਣ ਦਿਓ ਸਾਨੂੰ। ਕੀ ਤੁਹਾਨੂੰ ਅੱਜ ਪਾਰਟੀ ਬਾਜੀ ਪਿਆਰੀ ਆ ਜਾਂ ਏਰੀਆ ਪਿਆਰਾ, ਇਹ ਦੱਸੋ। ਏਰੀਆ ਪਿਆਰਾ ਜੀ ਸਾਡੇ ਲਈ। ਐਮਐਲਏ ਸਾਹਿਬ ਕੈਮਰਾਮੈਨ ਇੱਧਰ ਦਿਖਾਵੇ, ਟਿੱਪਰ ਬਠਿੰਡੇ ਤੋਂ ਆ ਰਹੇ ਨੇ ਸਾਡੇ ਕੋਲੇ। ਉਹ ਤਾਂ ਜ਼ਿੰਮੇਵਾਰੀ ਬਣਦੀ ਆ, ਮੇਰੀ ਗੱਲ ਸੁਣੋ, ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਤੁਸੀਂ ਐਮਐਲਏ ਸਾਹਿਬ ਨੇ ਅਸੀਂ ਜਵਾਬ ਲੈਣੇ ਸੀ, ਤੁਸੀਂ ਵਿੱਚ ਬੋਲਣ ਲੱਗ ਗਏ। ਐਮਐਲਏ ਸਾਹਿਬ ਨੇ ਅਸੀਂ ਪੁੱਛਣਾ ਸੀ।
ਪਿੰਡ ਡੁੱਬ ਰਿਹਾ ਅੱਜ। ਹਾਲਾਤ ਬਹੁਤ ਮਾੜੇ ਨੇ। ਅਸੀਂ ਚੜ ਕੇ ਆਏ ਆ ਇੱਧਰ, ਜਦੋਂ ਦੇਖਿਆ ਕਿ ਹਾਲਾਤਾਂ ਦਾ ਜਾਇਜ਼ਾ ਲਿਆ, ਬੜੇ ਮਾੜੇ ਹਾਲਾਤ ਨੇ। ਘੱਗਰ ਵੀ ਚੜਿਆ ਫਿਰਦਾ ਗਾ। ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਸੋਕਾ ਝੱਲਿਆ ਜਾਂਦਾ, ਡੋਬਾ ਚੱਲਣਾ ਬੜਾ ਔਖਾ। ਮੈਂ ਇੱਕ ਸੱਚੀ ਗੱਲ ਕਹਿਣਾ ਵੀ ਆ ਸਰਕਾਰ ਮਿੱਟੀ ਦੇਣ ਦੀ ਥਾਂ ਉਹ ਸਾਨੂੰ ਸਵਾਹ ਦਿੱਤੀ ਜਾਂਦੀ ਹੈ। ਇਹ ਤਾਂ ਕਹਿੰਦੇ ਅਸੀਂ ਬਰੇਤੀ ਲੈ ਕੇ ਆਏ, ਇਹਨਾਂ ਦੇ ਇੱਥੇ ਫਿਰਦੇ ਆ। ਬਰੇਤੀ ਉਹ ਪਿੱਛੇ ਵੇਖੋ ਤੁਸੀਂ, ਉਹ ਥਰਮਲ ਦੀ ਸਵਾਹ ਇੱਥੇ ਆਈ ਆ ਹਨਾ, ਤੇ ਉਹ ਜਿਹੜੀ ਸਵਾਹ ਤੁਸੀਂ ਇਹ ਵੇਖੋ ਮਿੱਟੀ ਰੋਕਦੀ ਹੁੰਦੀ ਕਿ ਸਵਾਹ ਰੋਕਦੀ ਹੁੰਦੀ ਆ। ਇਹ ਪੱਟਿਆਂ ਤੇ ਉਹੀ ਪਾਉਂਦੀ ਹੈ ਸਰਕਾਰ, ਉਹ ਹੈ ਜੀ। ਉਹ ਤਾਂ ਕਹਿੰਦੇ ਅਸੀਂ ਬਰੇਤੀ ਨਹੀਂ ਸਾਡੇ ਪਿੰਡ ਫੇਰੇ ਜਾਂਦੀ ਹੈ ਜੀ। ਹਾਂ ਇਹ ਪੱਟਿਆਂ ਤੇ ਉਹੀ ਪਾਉਂਦੇ ਹੈ ਜੀ, ਮਿੱਟੀ ਜਿੱਥੇ ਥਾਂ ਹੈ ਨਹੀਂ ਉਹ ਤਾਂ ਕਰਕੇ ਪਾਉਂਦੇ ਹੈ। ਡੁੱਬਦੇ ਹੋਏ ਪੰਜਾਬ ਦੀਆਂ ਤਸਵੀਰਾਂ ਅਸੀਂ ਉਹਨਾਂ ਇਲਾਕਿਆਂ ਦੇ ਵਿੱਚ ਆ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਪੈਂਦੀ ਨਜ਼ਰ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਇੱਥੇ ਬੰਨ੍ਹ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ। ਇਹ ਤਸਵੀਰ ਆ, ਫਸਲਾਂ ਸਾਰੀਆਂ ਦੀਆਂ ਸਾਰੀਆਂ ਤਬਾਹ ਹੋ ਗਈਆਂ ਨੇ, ਬਰਬਾਦ ਹੋ ਗਈਆਂ ਨੇ, ਤੇ ਪਾਣੀ ਆ ਪਿਆ ਇਹਨਾਂ ਇਲਾਕਿਆਂ ਦੇ ਵਿੱਚ, ਤੇ ਜਿਹੜੀ ਬੰਨ੍ਹ ਆ ਉਹ ਟੁੱਟ ਗਿਆ, ਘੱਗਰ ਚੜ੍ਹ ਕੇ ਆਇਆ। ਜਦੋਂ ਅਸੀਂ ਗੱਲ ਕਰਦੇ ਹਾਂ ਸਰਕਾਰ ਮੰਤਰੀਆਂ ਦੇ ਨਾਲ, ਲੀਡਰਾਂ ਦੇ ਨਾਲ, ਤਾਂ ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਇੱਕ ਨੌਜਵਾਨ ਦੇ ਨਾਲ ਬਹਿਸ ਹੁੰਦੀ ਹੈ, ਤਾਂ ਉਹ ਕਹਿੰਦੇ ਨੇ ਕਿ ਸਾਡੇ ਪੈਰ ਲਿਬੜੇ ਪਏ ਨੇ। ਤਾਂ ਅਸੀਂ ਗੱਲ ਕਰਾਂਗੇ ਇਹਨਾਂ ਲੋਕਾਂ ਦੇ ਨਾਲ, ਕਿਉਂਕਿ ਟਿੱਪਰ ਬਰੇਤੀ ਬੜੀ ਮਹਿੰਗੀ ਆ ਤੇ ਬਰੇਤੀ ਦੇ ਜਿਹੜੇ ਬੰਨ੍ਹ ਨੇ ਉਹ ਲਗਾਏ ਜਾ ਰਹੇ ਨੇ। ਬਈ ਟਿੱਪਰ ਤੁਸੀਂ ਲੈ ਕੇ ਆਏ ਹੋ? ਇਹ ਸਰਕਾਰ ਨੇ ਭੇਜਿਆ ਜੀ, ਐਮਐਲਏ ਸਾਹਿਬ ਗੁਰਪ੍ਰੀਤ ਸਿੰਘ ਬੰਨਾਵਾਲੀ ਨੇ ਬੰਨਾਲੀ ਤੋਂ ਭੇਜਿਆ, ਸਰਕਾਰ ਨੇ ਭੇਜੇ, ਪ੍ਰਸ਼ਾਸਨ ਨੇ ਭੇਜਿਆ ਡੰਫਰ, ਤੇ ਸਰਕਾਰ ਪੂਰਾ ਸਾਥ ਦੇ ਜਾਂਦੀ ਹੈ ਸਾਡਾ। 4 ਦਿਨ ਹੋ ਗਏ। ਕਿੰਨੇ ਕਿ ਟਿੱਪਰ ਲਾਤੇ ਆ ਇੱਥੇ? ਜਿਹੜਾ ਟਿੱਪਰ ਆ ਗਏ 15 ਟਿੱਪਰ ਆ ਗਏ। 15 ਟਿੱਪਰ ਹਾਂਜੀ ਹੋਰ ਆਈ ਜਾਂਦੇ ਆ। ਹਾਂਜੀ ਉਹਨਾਂ ਨੇ ਕਿਹਾ ਤਾਂ ਪੂਰਾ ਸਾਥ ਦੇਵਾਂਗੇ, ਜਿੰਨੀ ਸਾਡੇ ਤੋਂ ਦਿੱਤਾ ਜਾਊਗਾ ਉਹਨਾਂ ਸਾਥ ਦੇਵਾਂਗੇ। ਭੇਜੀ ਆਵਾਂਗੇ ਤੇਲ ਜਾਂ ਕੋਈ ਲੀਫਰ ਦੀ ਜੇਸੀਬੀ ਦੀ ਰੱਖੀਆਂ ਟਰੈਕਟਰ ਲਾ ਰੱਖਿਆ ਸਰਕਾਰ ਨੇ, ਜੇਸੀਬੀਆਂ ਦੇ ਰੱਖੀਆਂ, ਸਾਨੂੰ ਤੇਲ ਦੇ ਰੱਖਿਆ ਤੇ ਡੰਫਰ ਦੇ ਰੱਖਿਆ। ਪ੍ਰਸ਼ਾਸਨ ਸਾਰਾ ਸਾਡੇ ਨਾਲ ਹੈ। ਬਿਲਕੁਲ। ਤਾਂ ਇਹ ਪੰਜਾਬ ਦੀ ਤਸਵੀਰ ਆ। ਕੁਝ ਕੁ ਲੋਕ ਦੇ ਵਿਰੋਧੀ ਲੋਕ ਨੇ, ਪਰ ਇੱਥੇ ਤਸਵੀਰ ਅਸੀਂ ਤੁਹਾਨੂੰ ਕੁਝ ਹੋਰ ਦਿਖਾ ਰਹੇ ਹਾਂ। ਬਾਈ ਕਿੰਨਾ ਕੁ ਤੁਹਾਡੇ ਵੀ ਪੈਰ ਲਿਬੜੇ ਹੋਣੇ, ਜਿਵੇਂ ਮੁੱਖ ਮੰਤਰੀ ਕਹਿੰਦੇ ਸਾਡੇ ਪੈਰ ਲਿਬੜ ਗਏ ਆ? ਸਾਡੇ ਤਾਂ ਬੁਰਾ ਹਾਲ ਹੈ ਜੀ, 5 ਦਿਨ ਹੋ ਗਏ ਜੀ। ਹਾਂਜੀ 5 ਦਿਨ ਹੋ ਗਏ। ਹਾਂਜੀ ਰੋਜ਼ ਹੀ ਰਾਤ ਨੂੰ ਨਹੀਂ ਸੁੱਤੇ ਨਹੀਂ, ਕਈ ਦਿਨ ਹੋ ਗਏ ਨਿੰਦਰੇ ਹੋਏ ਪਏ ਆ। ਸ਼ਾਸਨ ਦਾ ਕੋਈ ਐਸੇ ਜੇਸੀਬੀ ਨਹੀਂ ਪਹੁੰਚੀ ਪਿੰਡ 'ਚ, ਕੁਝ ਬੁਰਾ ਹਾਲ ਹੀ ਆ ਬਸ ਯਾਰ। ਕੁਝ ਵੀ ਨਹੀਂ ਪਹੁੰਚਿਆ ਇੱਥੇ, ਰੱਬ ਦੇ ਹੱਥ ਨਹੀਂ ਪਹੁੰਚੀ ਕੋਈ, ਮੌਕੇ ਤੋਂ ਪਹਿਲਾਂ ਨਹੀਂ ਪਹੁੰਚੀ। ਵੀ ਅੱਜ 4 ਦਿਨ ਹੋ ਗਏ ਰੰਗੋਈ ਕੋਈ ਵੀ ਨਹੀਂ ਆਇਆ, ਇਕੱਠੇ ਕਰਕੇ ਕੜੇ ਬਣਵਾਇਆ, ਸਾਰਾ ਕੁਝ ਕੀਤਾ ਹੈ। ਮੰਨ ਲਾ ਵੀ ਉੱਥੇ ਵੀ ਆ ਬੈਠੇ ਹੋਏ 4 ਦਿਨ ਹੋ ਗਏ ਵੀ ਜੇਸੀਬੀ ਉੱਥੋਂ ਹਰਿਆਣੇ ਵਾਲੇ ਆ ਰਹੇ ਆ। ਮੰਨ ਲਓ ਵੀ ਉਹਨਾਂ ਦਾ ਹੀ ਵੇਖੀਦਾ ਵੀ ਪ੍ਰਸ਼ਾਸਨ ਸਾਰਾ ਕੁਝ, ਅਸੀਂ ਹਰਿਆਣੇ 'ਚੋਂ ਗੱਟੇ ਲੈ ਕੇ ਆਏ ਨਾਲੇ। ਇਹ ਵੀ ਵੇਖੋ ਤੁਸੀਂ, ਹਰਿਆਣੇ ਦਾ ਟੱਪ ਦਾ ਬੰਦਾ ਦੇ ਗਿਆ ਗੱਟੇ, ਹੋਰ ਪਿੰਡ ਨੂੰ ਦੇ ਕੇ ਟੁੱਟਿਆ। ਅੱਜ ਪ੍ਰਸ਼ਾਸਨ ਪਹੁੰਚਿਆ ਕਿ ਪਹਿਲਾਂ ਕੋਈ ਤਿਆਰੀ ਨਹੀਂ ਕੀਤੀ ਗਈ। ਉਸ ਦਿਨ ਇੱਥੇ ਅਫਵਾਹ ਉੱਡੀ ਸੀ ਤੇ ਬੜੀ ਵਾਲੇ ਕਹਿ ਕੇ ਗਏ ਕਿ ਸਭ ਕੁਝ ਠੀਕ ਹੈ, ਕੋਈ ਲੋੜ ਨਹੀਂ ਗਈ, ਤੇ ਪਹਿਲਾਂ ਮੰਨ ਲਓ ਪ੍ਰਬੰਧ ਕੀਤਾ ਹੁੰਦਾ ਵਧੀਆ ਰਹਿੰਦਾ। ਪਹਿਲਾ ਪ੍ਰਬੰਧ ਹੁਣ ਸਾਰਾ ਪਿੰਡ ਬਾਹਰ ਨਿਕਲਿਆ। ਤਾਂ ਬਈ ਇੱਥੇ ਅਸੀਂ ਬਹਿਸ ਨਹੀਂ ਕਰਨਾ, ਇਹ ਜਵਾਬ ਜਾਂ ਸਵਾਲ ਕਰਨ ਨਹੀਂ ਆਏ। ਨੌਜਵਾਨਾਂ ਨੇ ਜਿਹੜੀ ਸੱਚਾਈ ਆ ਉਹ ਦੱਸੀ ਆ। ਸਾਨੂੰ 4 ਦਿਨ ਹੋ ਗਏ ਬੰਦੇ, ਤਾਂ ਅੱਜ ਆਏ ਆ। ਸਾਨੂੰ ਅੱਜ ਆਏ ਤੁਸੀਂ? ਅੱਜ ਆਏ? ਮੇਰੇ 4 ਦਿਨ ਸਾਨੂੰ ਹੋ ਗਏ। ਪਿੰਡ ਸਨੈਪਚੈਟ ਤੇ ਸਟੋਰੀਆਂ ਸਟ੍ਰਿਕਾਂ ਸਭ ਕੁਝ ਪਿਆ ਹੋਇਆ। ਦੱਸੋ ਕਿਹੜੇ ਬੰਦੇ ਸੀ ਪਹਿਲਾਂ, ਇਹਨਾਂ ਨੂੰ ਇਹ ਪੁੱਛੋ ਕਿੱਥੇ ਸੀ ਪਹਿਲਾਂ ਦੱਸੋ। ਪਹਿਲਾਂ ਮੁਸਾਵਲੇ ਸੀ ਨਾ, ਝੰਡੇ ਤੇ ਨਹੀਂ ਸੀ ਮੁਸਾਵਲੇ। ਮੁਸਾਵਲੇ ਤੋਂ ਟੁੱਟ ਕੇ ਆਏ ਝੰਡੇ, ਝੰਡੇ ਦੋਨਾਂ ਪਾਸੇ ਆ ਰਿਹਾ। ਮੁਸਾਵਲੇ ਤੋਂ ਟੁੱਟ ਕੇ ਆਏ, ਮੁਸਾਵਲੇ ਦੇ ਵਿੱਚ ਬੜੇ ਸੀ, ਨਾਲੇ ਤੋਂ ਡੁੱਬ ਵੀ ਚੱਲਿਆ ਵਿਚਾਰਾ। ਮਠਾਪੜ ਬੰਨ ਟੁੱਟਿਆ ਪੰਜਾਬ ਹਰਿਆਣੇ ਦੀ ਹੱਦ ਤੇ, ਪਾਣੀ ਦੋਨਾਂ ਪਾਸੇ ਮਾਰ ਕਰ ਰਿਹਾ, ਇੱਕ ਪਾਸੇ ਤਾਂ ਨਹੀਂ ਕਰ ਰਿਹਾ। ਪੰਜਾਬ ਪ੍ਰਸ਼ਾਸਨ ਨੂੰ ਹੋਣਾ ਚਾਹੀਦਾ ਉੱਤੇ। ਇੱਥੇ ਪਾਣੀ ਆਇਆ ਸਾਡੇ ਮੁਸਾਵਲੇ ਦਾ। ਬਈ ਤੁਹਾਨੂੰ ਕੋਈ ਸਰਕਾਰ ਦੇ ਨਾਲ ਹਮਦਰਦੀ ਆ ਜਿਹੜੀ ਤੁਸੀਂ ਕਰ ਰਹੇ ਹੋ? ਕਿਉਂਕਿ ਨੌਜਵਾਨ ਕਹਿੰਦੇ ਸਾਨੂੰ 5 ਦਿਨ ਹੋ ਗਏ ਇੱਥੇ ਬੈਠਿਆਂ ਨੂੰ, 5 ਦਿਨ ਹੋ ਗਏ। ਨੌਜਵਾਨ ਕਹਿੰਦੇ ਇੱਥੇ ਬਹਿਸ ਨਹੀਂ ਕਰਨ ਆਏ, ਅਸੀਂ ਤੁਹਾਡੇ ਨਾਲ ਗੱਲ ਕਰਨ ਆਏ ਆ, ਕਿਉਂਕਿ ਤੁਹਾਡੇ ਜਿਹੜੇ ਬੰਦੇ ਛੱਡੇ ਹੋਏ ਨੇ, ਸਰਕਾਰ ਦੇ ਬੰਦੇ ਛੱਡੇ ਹੋਏ ਨੇ, ਆਪੋ ਆਪਣੇ ਐਮਐਲਏ ਦੇ ਬੰਦੇ ਛੱਡੇ ਹੋਏ ਨੇ। ਅਸੀਂ ਆ ਦੇਖੋ, ਇਹ ਰੰਗ ਵੀ ਤੁਹਾਡੇ ਉਹੀ ਪਾਇਆ ਹੋਇਆ। ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਦੇਖੋ ਅਸੀਂ ਕੋਈ ਬਹਿਸ ਨਹੀਂ ਕਰਨਾ ਹੈ। ਅਸੀਂ ਲੋਕਾਂ ਬਈ ਡੁੱਬ ਚੱਲੇ ਸੀਗੇ, ਕਹਿੰਦੇ ਬਚ ਗਏ ਹੋ। ਚਲੋ ਜੀ, ਮਾਲਕ ਦੇ ਬਚਾਅ ਤਾਂ ਵਧੀਆ ਹੋ ਗਿਆ। ਚਲੋ ਜਿੰਨਾ ਹੋਰ ਅਕਾਲ ਪੁਰਖ ਨੇ ਬਚਾਇਆ। ਉਹ ਅਕਾਲ ਪੁਰਖ ਬਚਾਉਣ ਵਾਲਾ ਹੈ। ਅਕਾਲ ਪੁਰਖ ਰੱਬ ਹੀ ਰਾਖਾ ਹੈ। ਜਦੋਂ ਫਿਰ ਰੱਬ ਦਾ ਸਹਾਰਾ ਹੀ ਹੁੰਦਾ, ਜਦੋਂ ਕੁਛ ਨਾ ਰਹਿ ਜੇ ਉਦੋਂ ਰੱਬ ਦਾ ਸਹਾਰਾ ਹੀ ਹੁੰਦਾ ਹੈ। ਬੰਦਾ ਕੌਣ ਹੁੰਦਾ ਹੈ? ਰੱਬ ਹੀ ਪ੍ਰਮਾਤਮਾ ਹੀ ਹੈ। ਬਾਕੀ ਜਿੰਨੇ ਜੋਗੇ ਹੈਗੇ ਸਰਕਾਰ ਸਾਥ ਦਿੰਦੀ ਹੈ। ਸਵੇਰੇ ਆਏ ਨੇ
ਪ੍ਰਸ਼ਾਸਨ ਆਇਆ ਸਵੇਰੇ, ਸਰਕਾਰ ਸਾਥ ਦਿੰਦੀ ਹੈ, ਕੋਈ ਗੱਲ ਨਹੀਂ। ਦੇਖੋ ਜੀ ਇੱਥੇ ਪਾਰਟੀਬਾਜ਼ੀ ਵਾਲਾ ਕੋਈ ਕੰਮ ਨਹੀਂ ਹੈਗਾ, ਕੋਈ ਕੰਮ ਨਹੀਂ ਹੈਗਾ। ਜੋ ਵੀ ਕੰਮ ਹੈ ਸਰਕਾਰ ਚਲੋ ਸਾਥ ਦੇ ਰਹੀ ਹੈ, ਜਿੰਨਾ ਕੁ ਸਾਥ ਦੇਣਾ ਸਰਕਾਰ ਦੇ ਰਹੀ ਹੈ, ਠੀਕ ਹੈ ਜੀ। ਇਹ ਨਹੀਂ ਸਾਥ ਦੇ ਰਹੀ, ਸਵੇਰੇ ਆਏ ਨੇ, ਆ ਇਕੱਲੇ ਹੀ ਆਏ ਨੇ, ਸਰਕਾਰ ਸਾਥ ਦਿੰਦੀ ਹੈ। ਜਿੰਨੇ ਦੇ ਲੋਕ ਵੀ ਸਾਥ ਦੇ ਰਹੇ, ਨਾਲ ਦੇ ਪਿੰਡਾਂ ਵਾਲੇ ਉਹ ਬਹੁਤ ਆ ਰਹੇ ਵੀਰੇ। ਹਾਂ, ਬਾਕੀ ਮਾਲਕ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਜੀ, ਜੇ ਇਹੀ ਪਿੰਡ ਆਪਣਾ ਮੇਰਾ ਪਹਿਲਾਂ ਜਾਗਿਆ ਹੁੰਦਾ, ਜਿਹੜੇ ਉਹ ਬੰਨ ਸੀਗੇ ਮਿੱਟੀ ਸਾਰਾ ਪਿੰਡ ਰਲ ਕੇ ਪਾਉਂਦਾ, ਜੇ ਸਰਕਾਰ ਵੀ ਪਹਿਲਾਂ ਜਾਗੀ ਹੁੰਦੀ ਫਿਰ ਵੀ ਨਹੀਂ ਸੀ ਬੰਨ ਤਾਂ ਟੁੱਟਣਾ ਹਾਂ ਕੀ ਹੁੰਦਾ। ਸਰਕਾਰ ਦਾ ਉਹ 'ਚ ਕੋਈ ਦੋਸ਼ ਨਹੀਂ ਹੈ ਜੀ, ਸਰਕਾਰਾਂ ਆਉਣੀਆਂ ਜਾਣੀਆਂ ਚੀਜ਼ਾਂ ਰਹਿੰਦੀਆਂ। ਅੱਜ ਅਕਾਲੀ ਆ ਗਏ, ਕੱਲ ਨੂੰ ਆਮ ਵਾਲੇ ਆ ਗਏ, ਪਰਸੋਂ ਕਾਂਗਰਸ ਆ ਗਈ, ਇਸ ਤਰ੍ਹਾਂ ਹੁੰਦਾ ਜੀ ਇਹ। ਕਿਉਂਕਿ ਇਜਲਾਸ ਸੱਦਿਆ ਗਿਆ, ਇਜਲਾਸ ਦੇ ਵਿੱਚ ਸ਼੍ਰੋਮਣੀ ਕਮੇਟੀ ਤੇ ਦਾੜਿਆਂ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਹੋਈ। ਕੋਈ ਗੱਲ ਨਹੀਂ ਹੋਈ, ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ, ਪਰ ਅਸੀਂ ਕਿਉਂਕਿ ਪੰਜਾਬ ਦੇ ਪਾਣੀ ਡੁੱਬਦੇ ਨੇ, ਪੰਜਾਬ ਦੇ ਪਾਣੀ ਹੜ੍ਹਾਂ ਦੇ ਲਈ ਮਿਲਦੇ ਨੇ, ਰਿਪੇਰੀਆਂ ਲਾ ਦੀ ਕਿਤੇ ਕੋਈ ਗੱਲ ਹੀ ਨਹੀਂ ਹੁੰਦੀ। ਅੱਜ ਦੱਸੋ ਪੰਜਾਬ ਦਾ ਪਾਣੀ ਇਕੱਲਾ ਪੰਜਾਬ ਚੱਲ ਰਿਹਾ, ਪੰਜਾਬ ਹੀ ਚੱਲ ਰਿਹਾ ਜੀ, ਸਾਰੀ ਪੰਜਾਬ, ਜਿੰਨੀ ਪੰਜਾਬ ਨੂੰ ਮਾਰ ਹੈ ਉਨੀ ਕਿਸੇ ਏਰੀ ਮੰਨ ਲੈ ਵੀ ਮਾਰ ਨਹੀਂ ਹੈਗੀ, ਨਾ ਹਰਿਆਣੇ 'ਚ ਮਾਰ ਹੈ ਇੰਨੀ, ਬਿਲਕੁਲ ਪੰਜਾਬ ਦੇ ਵਿੱਚ ਮਾਰ ਹੈ। ਜੋ ਸਰਕਾਰਾਂ ਦਾ ਉਦੋਂ ਦਾ ਆਂਦੇ ਨੇ ਦਿਓ ਸਾਨੂੰ ਪਾਣੀ, ਜਦੋਂ ਡੋਬਾ ਹੁੰਦਾ ਉਦੋਂ ਤੁਸੀਂ ਚੱਲੋ, ਪੰਜਾਬ ਚੱਲੇ। ਮੇਰਾ ਪਿੰਡ ਸਾਰਾ ਸਾਬਤ ਖੜਾ ਹੈ ਜੀ ਇੱਥੇ। ਇਹੀ ਪਿੰਡ ਜੇ ਪਹਿਲਾਂ 1-2 ਦਿਨ ਪਹਿਲਾਂ ਜਾ ਕੇ ਨਾਲੀ ਵਾਲੇ ਬੰਨੇ ਤੇ ਪਹੁੰਚਿਆ ਹੁੰਦਾ ਤਾਂ ਇੱਥੋਂ ਤੱਕ ਨੌਬਤ ਨਹੀਂ ਸੀ ਆਉਂਦੀ ਜੀ। ਪ੍ਰਸ਼ਾਸਨ ਨਹੀਂ, ਐਮਐਲਏ ਸਾਹਿਬ ਆਏ ਨੇ, ਖੁਦ ਆਏ ਨੇ, ਐਮਐਲਏ ਸਾਹਿਬ ਆਜੋ ਸਿੰਘ ਬਣਾ ਵਾਲੀ ਆਏ ਨੇ। ਪਹਿਲਾਂ ਸਵਾਗਤ ਆ ਜੀ ਤੁਹਾਡਾ। ਹਾਂਜੀ ਬਰੇਤੀ ਬੜੀ ਮਹਿੰਗੀ ਹੋਈ ਆ, ਤੁਸੀਂ ਬਰੇਤੀ ਦੇ ਟਿੱਪਰ ਲਹਾਉਣੇ ਸ਼ੁਰੂ ਕਰਤੇ ਆ। ਅਸੀਂ ਤੁਹਾਡੇ ਨਾਲ ਸ਼ੁਰੂਆਤੀ ਇੱਥੋਂ ਕਰ ਲੈਂਦੇ ਆ। ਕਿੰਨਾ ਕੁ ਇਲਾਕੇ ਦਾ ਦੌਰਾ ਕਰਕੇ ਉਹ ਨੁਕਸਾਨ ਕਿੰਨਾ ਕੁ ਹੋਇਆ? ਦੇਖੋ ਰਾਤ ਇਹ ਬੰਨ ਬ੍ਰੇਕ ਹੋਇਆਗਾ, ਇਹਨੂੰ ਅਸੀਂ ਇੱਥੋਂ ਬੰਨਿਆਗਾ, ਪਿੱਛੋਂ ਹਜੇ ਤਾਈਂ ਜਿੱਥੋਂ ਤਾਈਂ ਲਾ ਕੇ ਭਗਵਾਨਪੁਰ ਹੀਂਗਣੇ ਤੋਂ ਡੁੰਬ ਤੋਂ ਲੈ ਕੇ ਹਜੇ ਤਾਈਂ ਅਸੀਂ ਸੇਫ ਹਾਂ। ਪਰ ਸਮੱਸਿਆ ਇਹ ਆ ਕਿ ਜਿਹੜਾ ਪਾਣੀ ਉਤਰਨ ਦਾ ਨਾਂ ਨਹੀਂ ਲੈ ਰਿਹਾ। ਕੱਲ ਨਾਲੋਂ ਪਾਣੀ ਅੱਜ ਫੇਰ 4 ਇੰਚ ਅੱਗੇ ਉੱਪਰ ਗਿਆਗਾ, ਜਿਹੜਾ ਇਹਦਾ 22 ਫੁੱਟ ਡੇਂਜਰ ਜ਼ੋਨ ਹੈਗਾ। ਪਰ 22 ਦੀ ਬਜਾਏ ਪਾਣੀ ਹੁਣ 25 ਤੇ ਚੱਲ ਰਿਹਾਗਾ, ਤੇ ਅੱਗੇ 21 ਤੇ ਬਰੀਚ ਹੁੰਦੀ ਤੇ 4 ਫੁੱਟ ਉੱਪਰ ਚੱਲ ਰਿਹਾਗਾ। ਤਾਂ ਸਾਡੀ ਕੋਸ਼ਿਸ਼ ਸਾਰੇ ਨਗਰ ਨੂੰ ਲੱਗੇ ਪਏ ਆ, ਪਿੰਡ ਵਾਸੀ ਰਾਤ ਦੇ ਵੀ ਅਸੀਂ ਇੱਥੇ ਆ। ਤਾਂ ਹੁਣ ਅਸੀਂ ਜੇ ਇੱਥੋਂ ਮਿੱਟੀ ਨਹੀਂ ਮਿਲਦੀ, ਅਸੀਂ ਟਿੱਪਰ ਤੱਕ ਮੰਗਾ ਲਿਆ ਕਿ ਕਿਸੇ ਨਾ ਤਰੀਕੇ ਨਾਲ ਪਿੰਡਾਂ ਨੂੰ ਡੁੱਬਣੋਂ ਬਚਾਇਆ ਜਾਵੇ। ਹਰ ਸੰਭਵ ਰਾਤ ਦੇ ਇਹਨਾਂ ਨੂੰ ਪੁੱਛ ਲਓ, ਪ੍ਰਸ਼ਾਸਨ ਵੱਲੋਂ ਅਸੀਂ ਲੱਗੇ ਪਏ ਆਂਗੇ। ਇੱਥੋਂ ਹੀ ਨਹੀਂਗਾ, ਸਾਰੇ ਤੇ 1-1 ਫੁੱਟ ਬੰਨ ਜਿਹੜਾ ਹੈਗਾ ਰੋਜ਼ ਅਸੀਂ ਉੱਚਾ ਚੱਕਦੇ ਤੇ ਪਾਣੀ ਉੱਪਰ ਵੱਧ ਰਿਹਾ। ਪਰ ਗੁਰੂ ਦੀ ਕਿਰਪਾ ਨਾਲ ਜਿਹੜੀ ਆਹ ਬਰੀਚ ਹੋਈ ਹੈਗੀ, ਜਿਹੜੀ ਇਹ ਵੀ ਹਰਿਆਣੇ ਦਾ ਇੱਥੇ ਇੱਕ ਪਾਰਟ ਹੈਗਾ, ਉਹ ਉੱਥੋਂ ਪਾੜ ਪਿਆਗਾ। ਉਹ ਪਾੜ ਪੈਣ ਕਰਕੇ ਸਾਨੂੰ ਇਹ ਦਿੱਕਤ ਦਾ ਸਾਹਮਣਾ ਕਰਨਾ ਪਿਆ। ਅਰਦਾਸ ਕਰਦੇ, ਦੇਖੋ ਕੁਦਰਤ ਦਾ ਕਹਿਰ ਆ, ਪਰ ਸਾਡੇ ਵੱਲੋਂ ਹਰ ਕੋਸ਼ਿਸ਼ ਜਾਰੀ ਹੈ। ਐਮਐਲਏ ਸਾਹਿਬ, ਇਹ ਵੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਸਰਕਾਰ ਆ, 92 ਵਿਧਾਇਕੋਂ ਬਹੁਤ ਸੰਮਤੀ ਦੇ ਨਾਲ ਤੁਹਾਡੀ ਸਰਕਾਰ ਬਣੀ ਆ। ਸਵਾਲ ਇਹ ਖੜੇ ਹੁੰਦੇ ਨੇ ਕਿ ਕਹਿੰਦੇ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ, ਜਦੋਂ ਸੋਕਾ ਪੈਂਦਾ ਉਦੋਂ ਪੰਜਾਬ ਚੱਲਦਾ, ਉਦੋਂ ਦੂਜੀਆਂ ਸਟੇਟਾਂ ਨੂੰ ਪਾਣੀ ਚਾਹੀਦਾ ਹੁੰਦਾ। ਜਦੋਂ ਹੜ੍ਹਾਂ ਦੀ ਮਾਰ ਪੈਂਦੀ ਉਦੋਂ ਦੂਜੀਆਂ ਸਟੇਟਾਂ ਵਾਸਤੇ ਨਹਿਰਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਜਾਂਦੀਆਂ। ਇਹ ਸਵਾਲ ਖੜੇ ਹੁੰਦੇ ਨੇ। ਤੁਹਾਡੀ ਸਰਕਾਰ ਆ, ਇਸ ਵਾਰ ਕਾਫੀ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਦੂਸਰੇ ਲੋਕ ਨੇ, ਉਹਨਾਂ ਨੇ ਵੀਡੀਓ ਪਾਈਆਂ ਨੇ, ਕਹਿੰਦੇ ਆਹ ਦੇਖੋ, ਕਹਿੰਦੇ ਆਹ ਨਹਿਰਾਂ ਸੁੱਕੀਆਂ ਪਈਆਂ, ਰਾਜਸਥਾਨ ਫੀਡਰ ਤੇ ਰਾਜਸਥਾਨ ਕਨਾਲ। ਦੇਖੋ ਹਰ ਇੱਕ ਬੰਦਾ ਇੰਜੀਨੀਅਰ ਬਣ ਜਾਂਦਾ। ਜਿਹੜੀ ਇਹ 'ਚ ਸਿਲਟ ਆ ਰਹੀ ਆ, ਤੁਹਾਨੂੰ ਪਤਾ ਜਿਹੜਾ ਪਾਣੀ ਆ ਇਹ ਸਿਲਟ ਵਾਲਾ, ਤੇ ਕਿਸੇ ਵੀ ਨਹਿਰ 'ਚ ਚਾਹੇ ਪੰਜਾਬ ਦੀ ਛੱਡੋਗੇ, ਜੇ ਸਿਲਟ ਭਰ ਗਈ ਤਾਂ ਉਸ ਤੋਂ ਬਾਅਦ ਸਾਰੀਆਂ ਨਹਿਰਾਂ ਦੀ ਸਫਾਈ ਕਰਨ ਤਾਂ 2 ਸਾਲ ਲੱਗ ਜਾਣਗੇ। ਕੌਣ ਕਰੂਗਾ ਇਹਨੂੰ ਸਫਾਈ ਨੂੰ? ਸਿਲਟ ਕਰਕੇ ਨਹਿਰਾਂ ਬੰਦ ਕੀਤੀਆਂ ਹੋਈਆਂ, ਇਹਨੂੰ ਆਪਦੇ ਘਰੇ ਬੈਠ ਕੇ ਵਿਚਾਰਧਾਰਾ ਦੇਣ ਵਾਲੇ ਤਾਂ ਬਹੁਤ ਲੋਕ ਨੇ। ਜਿਹੜੇ ਪਰ ਇੰਜੀਨੀਅਰ ਨੇ, ਸਾਡੇ ਕ੍ਰਿਸ਼ਨ ਕੁਮਾਰ ਜੀ ਆ, ਪੰਜਾਬ ਦੇ ਮੰਨੇ ਹੋਏ ਇਮਾਨਦਾਰ ਸੈਕਟਰੀ ਆ ਜਿਹੜੇ ਜਲ ਸਰੋਤ ਵਿਭਾਗ ਦੇ, ਉਹ ਕੋਈ ਛੋਟੇ ਮੋਟੇ ਤਾਂ ਨਹੀਂ। ਉਹਨੂੰ ਸਾਰੇ ਇਹ ਬੁੱਧੀਜੀਵੀ ਉਹਨਾਂ ਨੂੰ ਕਹਿੰਦੇ ਆ ਕਿ ਇਮਾਨਦਾਰ ਨੇ। ਹਰ ਗੱਲ ਨੂੰ ਸਰਕਾਰ ਤੇ ਨਾ ਸੁੱਟੋ, ਲੋਕਾਂ ਨੂੰ ਪੁੱਛੋ। ਅਸੀਂ ਤਾਂ ਹੁਣ ਆਏ ਆ, ਤੇ ਜਿਹੜੇ ਸਾਡੇ ਤੇ ਸਵਾਲ ਠਾ ਰਹੇ ਹੈਗੇ, ਕਦੇ ਜਾ ਕੇ ਰਾਜ ਸਭਾ 'ਚ ਰਹੇ ਆ, ਉੱਥੇ ਲੋਕ ਸਭਾ 'ਚ ਰਹੇ ਆ, 14 ਸਾਲ MP ਰਹੇ ਆ, ਕਦੇ ਘੱਗਰ ਬਾਰੇ ਗੱਲ ਕੀਤੀ। ਮੈਂ ਘੱਗਰ ਦੀ ਆਵਾਜ਼ ਠਾ ਕੇ ਘੱਗਰ ਦੀ ਕਮੇਟੀ ਬਣਾਈ। ਮੈਂ ਬਾਕੀ ਕਹਿਣਾ ਕਿ ਅਸੀਂ 10 ਮਹੀਨੇ ਦੇ ਕੈਮੀਕਲ ਵਾਲੇ ਪਾਣੀ ਨਾਲ ਮਰਦੇ ਆ, 2 ਮਹੀਨੇ ਅਸੀਂ ਪਾਣੀ ਦੇ ਸੋਕੇ ਨਾਲ ਮਰਦੇ ਆ। ਪਰ ਜ਼ਿੰਮੇਵਾਰੀ ਅੱਜ ਸਾਡੇ ਤੇ ਸੁੱਟਣ ਦੀ ਬਜਾਏ ਅਸੀਂ ਤਾਂ ਜਿਹੜੇ ਯਤਨ ਕਰੀ ਜਾਂਦੇ ਆ, ਇਹਨਾਂ ਨੂੰ ਪੁੱਛ ਲਓ 30 ਸਾਲ ਇਹ ਪਾਣੀ ਨਹੀਂ ਆਇਆ, 30 ਸਾਲ ਬਾਅਦ ਆਇਆ, ਪਰ ਹਜੇ ਵੀ ਅਸੀਂ 25 ਫੁੱਟ ਤੇ ਚੱਲਣ ਤੋਂ ਬ੍ਰੇਕ ਨਹੀਂ ਹੋਣ ਦਿੱਤਾ। ਪਰ ਜਿਹੜੇ ਨੇ ਆਪਣੇ ਨੇ, ਜਿਹਦੇ ਆ ਸਵਾਲ ਆ, ਲੋਕਤੰਤਰ ਹਰੇਕ ਨੂੰ ਆਪਦੀ ਗੱਲ ਕਹਿਣ ਦਾ ਹੱਕ ਆ। ਪਰ ਟੈਕਨੀਕਲੀ ਉਹਦਾ ਕੀ ਪੁਆਇੰਟ ਆ, ਉਹ ਜਾ ਕੇ ਮੈਂ ਕਹਿੰਦਾ ਇੱਕ ਪਾਸੇ ਅਸੀਂ ਕਹਿੰਦੇ ਕ੍ਰਿਸ਼ਨ ਕੁਮਾਰ ਜੀ ਇਮਾਨਦਾਰ ਅਫਸਰ ਆ, ਸਾਰੇ ਕਹਿੰਦੇ ਆ, ਤਾਂ ਟੈਕਨੀਕਲੀ ਉਹਨਾਂ ਨੇ ਸੋਚਣਾਗਾ ਜੇ ਅਸੀਂ ਨਹਿਰਾਂ 'ਚ ਸਿਲਟ ਭਰਤੀ, ਪਾਣੀ ਰੁਕ ਗਿਆ, ਤੇ ਫਿਰ ਸਾਨੂੰ ਪੀਣ ਵਾਲਾ ਪਾਣੀ ਵੀ ਚਾਹੀਦਾ ਹੋਊ, ਫਸਲਾਂ ਨੂੰ ਵੀ ਪਾਣੀ ਚਾਹੀਦਾ ਹੋਊ, ਤੇ ਉਹ ਨਹਿਰਾਂ 'ਤੇ ਸਿਲਟ ਕੱਢਣ ਤੇ ਕਿੰਨਾ ਟਾਈਮ ਲੱਗੂਗਾ ਤੁਸੀਂ ਦੇਖ ਲਓ। ਐਮਐਲਏ ਸਾਹਿਬ, ਤੁਸੀਂ ਕਿਹਾ ਕਿ ਸਿਲਟ ਕੱਢਣ ਤੇ ਬਹੁਤ ਟਾਈਮ ਲੱਗੂਗਾ, ਪਰ ਜਦੋਂ ਮੁੱਖ ਮੰਤਰੀ ਸਾਹਿਬ ਰਾਜਸਥਾਨ 'ਚ ਜਾਂਦੇ ਨੇ ਉਦੋਂ ਕਹਿੰਦੇ ਨੇ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਰਾਜਸਥਾਨ ਦੇ ਵਿੱਚ ਜਦੋਂ ਸਪੀਚ ਹੁੰਦੀ ਆ ਉਦੋਂ ਕਹਿੰਦੇ ਨੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ, ਤੇ ਬਾਅਦ ਦੇ ਵਿੱਚੋਂ ਹੜ੍ਹ ਆਉਂਦੇ ਨੇ, ਹੜ੍ਹਾਂ ਦੀ ਮਾਰ ਪੰਜਾਬ ਨੂੰ ਪੈ ਜਾਂਦੀ ਆ। ਤੇ ਇਹੀ ਤਾਂ ਅਸੀਂ ਕਹਿੰਦੇ ਆ ਵੀ ਜੇ ਰਿਪੇਰੀਆਂ ਲਾ ਮੁਤਾਬਕ ਹੱਕ ਸਾਡਾ ਗਾ। ਟੇਲਾਂ ਤੱਕ ਪਾਣੀ ਰਾਜਸਥਾਨ ਗਲਤ ਨਾ ਗੱਲ ਕਰੋ, ਟੇਲਾਂ
ਤੱਕ ਪਾਣੀ ਰਾਜਸਥਾਨ ਨਹੀਂ ਪਹੁੰਚਾਇਆ ਟੀਲਾ ਆ ਇਹਨੂੰ ਗੱਲ ਨੂੰ ਗੋਲ ਮੋਲ ਨਾ ਕਰੋ ਲੋਕਾਂ ਤੋਂ ਪੁੱਛ ਲਓ ਕਿੰਨੇ ਸਾਲਾਂ ਬਾਅਦ ਪਾਣੀ ਆਇਆ ਹਾਂ ਤੁਸੀਂ ਦੱਸ ਦਿਓ ਇਹਨਾਂ 'ਚ ਤੁਹਾਨੂੰ ਗੱਲ ਰਿੜਕੇ ਜੋ ਕੁਛ ਉੱਥੇ ਹੋਣਾ ਨਹੀਂਗਾ ਆਪਦੀ ਗੱਲ ਨਾ ਕਰੋ ਇਹ ਵੀ ਤੁਹਾਡੇ ਤੇ ਵੀ ਗੱਲ ਮੇਰੀ ਗੱਲ ਲੋਕ ਜਵਾਬ ਦੇਣ ਮੇਰੀ ਇੱਕ ਮਿੰਟ ਲੋਕਾਂ ਤੋਂ ਜਵਾਬ ਲਓ ਲੋਕਾਂ ਤੋਂ ਜਵਾਬ ਲੈ ਰਹੇ ਆ ਸਵੇਰ ਤੋਂ ਦੇਖੋ ਐਮਐਲਏ ਸਾਹਿਬ ਦੇਖੋ ਮੇਰੀ ਗੱਲ ਸੁਣੋ ਅਸੀਂ ਚੱਲੇ ਹੋਏ ਆ ਇੱਕ ਮਿੰਟ ਜੀ ਤੁਸੀਂ ਐਮਐਲਏ ਨਾਲ ਗੱਲ ਕਰ ਲੈਣ ਦਿਓ ਸਾਨੂੰ ਐਮਐਲਏ ਸਾਹਿਬ ਇੱਕ ਗੱਲ ਹੋਰ ਕਰਨੀ ਸੀ ਤੁਹਾਡੇ ਨਾਲ ਵੈਸੇ ਤੁਸੀਂ ਜਾ ਰਹੇ ਹੋ ਉਹ ਤੁਹਾਡੀ ਇੱਛਾ ਹੈਗੀ ਪਰ ਅਸੀਂ ਗੱਲ ਆ ਜਿਹੜੀ ਉਹ ਕਰਨੀ ਸੀਗੀ ਕਿਉਂਕਿ ਸਰਕਾਰ ਦੇ ਉੱਪਰ ਇਹ ਸਵਾਲ ਬੜੇ ਖੜੇ ਹੁੰਦੇ ਨੇ ਬਾਈ ਕਹਿੰਦੇ ਕਿ ਫੋਟੋ ਕਰਾਉਣ ਆ ਜਾਂਦੇ ਨੇ ਇਹ ਸਵਾਲ ਖੜੇ ਹੁੰਦੇ ਨੇ ਕੀ ਪਤਾ ਭਰਾਵਾ ਸਾਨੂੰ ਤਾਂ ਇਹ ਜਿਹੀਆਂ ਗੱਲਾਂ ਨਹੀਂ ਕਰਦੇ ਹੁਣ ਅਸੀਂ ਤਾਂ ਪਿੰਡ ਝੰਡਾ ਕਲਾਂ ਤੋਂ ਆਏ ਆ ਇੱਥੇ ਦੇਖਣ ਵੀ ਕੀ ਹਾਲਾਤ ਏ ਬੰਨਿਆਂ ਦੇ ਕਈਆਂ ਨਾਲ ਅੱਗੇ ਬਣਾਉਂਦੇ ਫਿਰੇ ਆ ਹੁਣ ਵੀ ਆਨੇ ਆ ਵੀ ਜੇ ਗੱਲ ਹੈਗੀ ਸਾਨੂੰ ਤਾਂ ਵਰਤ ਲਓ ਜਿੱਥੇ ਕੰਮ ਦੀ ਲੋੜ ਹੈ ਅਸੀਂ ਤਿਆਰ ਬੈਠੇ ਆ ਤੇ ਠੀਕ ਹੈ ਆਈ ਸਾਡਾ ਤਾਂ ਵੀ ਮਹਾਰਾਜ ਕਰੇ ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਲਵੇ ਪਾਣੀ ਤੇ ਕੋਈ ਹੋਵੇ ਇਹਨਾਂ ਸਰਕਾਰਾਂ ਨੇ ਤਾਂ ਇੱਕ ਦੂਜੇ ਤੇ ਦੋਸ਼ ਲਾਈ ਜਾਣੇ ਨੇ ਅਸੀਂ ਤਾਂ ਇਹ ਕਹਿੰਦੇ ਆ ਤਾਂ ਅਸੀਂ ਗੱਲ ਕਰਾਂਗੇ ਉਹ ਬੰਦਿਆਂ ਦੇ ਨਾਲ ਜਿਹੜੇ ਐਮਐਲਏ ਸਾਹਿਬ ਚਲੇ ਗਏ ਹੁਣ ਤੁਸੀਂ ਸਾਨੂੰ ਪੂਰੀ ਦੱਸ ਦਿਓ ਗੱਲ ਐਮਐਲਏ ਸਾਹਿਬ ਚਲੇ ਗਏ ਤੁਸੀਂ ਵਿੱਚੋਂ ਬੋਲੇ ਹੋ ਤੁਸੀਂ ਹੁਣ ਸਾਨੂੰ ਪੂਰੀ ਗੱਲ ਦੱਸ ਦਿਓ ਇਹਨਾਂ ਬਾਰੇ ਦੱਸ ਦਿਓ ਇਹਨਾਂ ਬਾਰੇ ਦੱਸਾਂਗੇ ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰ ਰਹੇ ਸੀ ਤੁਹਾਡੇ ਲਈ ਅਸੀਂ ਆਏ ਆ ਦੇਖਿਆ ਇੱਕ ਮਿੰਟ ਨਹੀਂ ਮੇਰੀ ਸੁਣੋ ਗੱਲ ਪਹਿਲਾਂ ਕਿੰਨੀ ਕੋਈ ਵੀ ਟੈਲ ਹੈ ਜਿੰਨਾ ਟੈਲ ਦਾ ਪਾਣੀ ਹੈ ਸਾਰਾ ਆਮ ਆਦਮੀ ਪਾਰਟੀ ਸਰਕਾਰ ਚ ਆਇਆ ਐਮਐਲਏ ਗੁਰਪ੍ਰੀਤ ਸਿੰਘ ਬਣਾਲੀ ਨੇ ਇਹਨਾਂ ਨੇ ਪਾਣੀ ਭੇਜਿਆ ਕਾਲੀਆਂ ਨੇ ਕਾਂਗਰਸ ਮੈਂ ਵੀ ਖੁਦ ਕਾਲੀ ਰਿਹਾ ਪਹਿਲਾਂ ਮੈਂ ਕੱਟੜ ਕਾਲੀ ਸੀ ਠੀਕ ਹੈ ਜੀ ਹਰ ਇੱਕ ਬੰਦਾ ਹੁਣ ਆਪਦੀ ਮੰਨ ਲਓ ਵੀ ਪਾਰਟੀ ਨੂੰ ਛੱਡ ਕੇ ਮੇਰਾ ਸਵਾਲ ਨਹੀਂ ਤੁਸੀਂ ਸਮਝੇ ਮੈਂ ਇਹ ਸਵਾਲ ਕਰਿਆ ਸੀ ਐਮਐਲਏ ਸਾਹਿਬ ਚਲੇ ਗਏ ਨੇ ਚਲੋ ਪਤਾ ਨਹੀਂ ਕਿਉਂ ਭੱਜ ਗਏ ਨੇ ਸਾਡੇ ਸਵਾਲਾਂ ਤੋਂ ਭੱਜ ਗਏ ਨੇ ਜਾਂ ਅਸੀਂ ਅੱਗੇ ਵਧਣਾ ਸੀ ਠੀਕ ਆ ਮੈਂ ਇੱਕ ਮਿੰਟ ਬਾਈ ਤੁਹਾਡੀ ਗੱਲ ਦੇ ਵਿੱਚ ਡੱਕਾ ਤੰਤ ਨਹੀਂ ਹੁੰਦਾ ਮੈਂ ਤੁਹਾਨੂੰ ਕਹਾਂ ਤਾਂ ਠੀਕ ਆ ਨਾ ਇਹਨਾਂ ਬੰਨੀ ਕੈਮਰਾ ਘੁਮਾ ਦੇ ਇਹਨਾਂ ਦੀ ਗੱਲ ਦੇ ਵਿੱਚ ਡੱਕਾ ਤੰਤ ਨਹੀਂ ਹੁੰਦਾ ਕਿਉਂਕਿ ਵਿੱਚ ਆ ਕੇ ਆਦਾ ਘੋੜਾ ਦੱਬਣਾ ਸ਼ੁਰੂ ਕਰ ਦਿੰਦੇ ਨੇ ਬਾਈ ਤੁਹਾਡਾ ਏਰੀਆ ਡੁੱਬ ਰਿਹਾ ਜੀ ਕੀ ਤੁਹਾਨੂੰ ਅੱਜ ਪਾਰਟੀ ਬਾਜੀ ਪਿਆਰੀ ਆ ਜਾਂ ਏਰੀਆ ਪਿਆਰਾ ਇਹ ਦੱਸ ਦਿਓ ਏਰੀਆ ਪਿਆਰਾ ਜੀ ਸਾਡੇ ਲਈ ਐਮਐਲ ਸਾਹਿਬ ਕੈਮਰਾਮੈਨ ਇੱਧਰ ਦਿਖਾਵੇ ਟਿੱਪਰ ਬਠਿੰਡੇ ਤੋਂ ਆ ਰਹੇ ਨੇ ਸਾਡੇ ਕੋਲੇ ਉਹਦਾ ਜ਼ਿੰਮੇਵਾਰੀ ਬਣਦੀ ਆ ਮੇਰੀ ਗੱਲ ਸੁਣੋ ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ ਐਮਐਲਏ ਸਾਹਿਬ ਸਰਕਾਰ ਸਾਡਾ ਏਰੀਆ ਬਚਾਉਂਦੀ ਹਰ ਯਤਨ ਦੇ ਨਾਲ ਸਾਡੇ ਨਾਲ ਮੋਢਾ ਲਾ ਕੇ ਮੋਢਾ ਖੜੀ ਹੋਈ ਆ ਪ੍ਰਸ਼ਾਸਨ ਸਾਡੇ ਨਾਲ ਪਹਿਲੇ ਦਿਨ ਤੋਂ ਤੁਰਿਆ ਐਨਡੀਆਰਐਫ ਟੀਮਾਂ ਸਾਡੇ ਲਈ ਮੰਗਾ ਲੀਆਂ ਨੇ ਸਾਡੇ ਲਈ ਤੁਸੀਂ ਗੱਲ ਕਰਦੇ ਹੋ ਸਵਾਲ ਸੋਕੇ ਦੀ ਅਸੀਂ 25 ਸਾਲ ਜਨਰੇਟਰ ਚਲਾ ਕੇ ਆਪਦੀ ਨਰਮੇ ਦੀ ਫਸਲ ਭਰਦੇ ਆਏ ਆ ਸਾਨੂੰ ਪੁੱਛ ਰਿਹਾ ਬਾਈ ਤੁਸੀਂ ਸਵਾਲ ਕੀਤਾ ਮੈਂ ਉਹੀ ਪੁੱਛ ਰਿਹਾ ਵੀ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ ਜਦੋਂ ਪੰਜਾਬ ਸੋਕੇ ਦੇ ਜਦੋਂ ਪੰਜਾਬ ਸੋਕੇ ਦੇ ਨਾਲ ਮਰਦਾ ਉਦੋਂ ਪੰਜਾਬ ਦੇ ਵਿੱਚ ਪਾਣੀ ਕਿਉਂ ਨਹੀਂ ਆਉਂਦਾ ਇਹ ਪੰਜਾਬ ਸਰਕਾਰ ਦਾ ਪਾਣੀ ਨਹੀਂ ਹੈ ਇਹ ਕੋਈ ਐਮਐਲਏ ਦਾ ਪਾਣੀ ਨਹੀਂ ਹੈ ਇਹ ਹਿਮਾਚਲ ਤੋਂ ਪਾਣੀ ਆਇਆ ਹੋਇਆ ਇਹ ਪੌਂਗ ਡੈਮ ਪਹਿਲਾਂ ਕਿਉਂ ਨਹੀਂ ਖੋਲ੍ਹੇ ਗਏ ਇੱਕ ਮਹੀਨਾ ਪਹਿਲਾਂ ਪਾਣੀ ਖੋਲਦੇ ਇਹ ਪਾਣੀ ਆਰਾਮਦਾਈ ਨਾਲ ਅੱਗੇ ਰਾਜਸਥਾਨ ਜਾਣਾ ਸੀ ਉਹੀ ਗੱਲ ਤਾਂ ਅਸੀਂ ਪੁੱਛ ਰਹੇ ਹਾਂ ਖੋਲਣ ਲਈ ਇਹ ਦਿੱਲੀ ਪਾਣੀ ਭੇਜਿਆ ਜਾ ਰਿਹਾ ਪੰਜਾਬ ਸਰਕਾਰ ਨੂੰ ਬਦਨਾਮ ਕਰਨ ਲਈ ਯਤਨ ਕੀਤੇ ਜਾ ਰਹੇ ਨੇ ਇਹ ਜੇ ਤੁਸੀਂ ਗੱਲ ਕਰੋ ਟੈਲਾਂ ਦੇ ਪਾਣੀ 25 ਸਾਲ ਜਨਰੇਟਰ ਲਾ ਕੇ ਫਸਲ ਨਰਮੇ ਦੀ ਭਰਦੇ ਆਏ ਆ ਪਹਿਲੀ ਵਾਰ ਇਹ ਹੋਇਆ ਕਿ ਪੰਜਾਬ ਸਰਕਾਰ ਦੀ ਬਦੌਲਤ ਸਾਡਾ ਪਾਣੀ ਬਿਲਕੁਲ ਆਮ ਪਹੁੰਚਿਆ ਉਹੀ ਗੱਲ ਅਸੀਂ ਪੁੱਛ ਰਹੇ ਹਾਂ ਕਿ ਰਿਪੇਰੀਆਂ ਲਾ ਦੀ ਗੱਲ ਆ ਜਿਹੜੀ ਉਦੋਂ ਕਿਉਂ ਨਹੀਂ ਹੁੰਦੀ ਜਦੋਂ ਪੰਜਾਬ ਦੇ ਵਿੱਚ ਸੋਕਾ ਪੈਂਦਾ ਰਿਪੇਰੀਆਂ ਲਾ ਦੀ ਗੱਲ ਉਦੋਂ ਕਿਉਂ ਨਹੀਂ ਹੁੰਦੀ ਜਦੋਂ ਪੰਜਾਬ ਹੜ੍ਹਾਂ ਦੀ ਮਾਰ ਚੱਲਦਾ ਉਦੋਂ ਕਿਉਂ ਨਹੀਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਤੁਸੀਂ ਐਮਐਲਏ ਸਾਹਿਬ ਨੇ ਅਸੀਂ ਜਵਾਬ ਲੈਣੇ ਸੀ ਤੁਸੀਂ ਵਿੱਚ ਬੋਲਣ ਲੱਗ ਗਏ ਐਮਐਲਏ ਸਾਹਿਬ ਨੇ ਅਸੀਂ ਪੁੱਛਣਾ ਸੀ ਕਿ ਭਾਈ ਤੁਸੀਂ ਰਾਜਸਥਾਨ ਦੇ ਵਿੱਚ ਕਹਿ ਕੇ ਆਓ ਕਿ ਅਸੀਂ ਰਾਜਸਥਾਨ ਦੀਆਂ ਟੇਲਾਂ ਤੱਕ ਪਾਣੀ ਪਹੁੰਚਦਾ ਕਰਤਾ ਮੁੱਖ ਮੰਤਰੀ ਸਾਹਿਬ ਦੀ ਔਨ ਰਿਕਾਰਡਿੰਗ ਆ ਅਸੀਂ ਉਹ ਪੁੱਛ ਕੇ ਆਏ ਆ ਅਸੀਂ ਉਹ ਪੁੱਛਣਾ ਸੀ ਵੀ ਭਾਈ ਅੱਜ ਪੰਜਾਬ ਆ ਜਿਹੜਾ ਹੜ੍ਹਾਂ ਨਾਲ ਮਰ ਰਿਹਾ ਰਾਜਸਥਾਨ ਦੇਖੋ ਜੀ ਪਾਣੀ ਰਾਜਸਥਾਨ ਫੀਡਰ ਰਾਜਸਥਾਨ ਕਨਾਲ ਨਹਿਰਾਂ ਸੁੱਕੀਆਂ ਪਈਆਂ ਨੇ ਜਿਹਦੇ 'ਚ ਪੂਰਾ ਹੁਣ ਕਿਉਂ ਨਹੀਂ ਮੰਗ ਕਰ ਰਹੇ ਪੂਰਾ 18000 ਕਿਊਸਕ ਪਾਣੀ ਜਿਹੜਾ ਪੂਰਾ ਸਤਲੁਜ ਦਰਿਆ ਲੈ ਜਾਂਦੀਆਂ ਉਹ ਰੋੜ ਕੇ ਅਸੀਂ ਉਹੀ ਗੱਲ ਪੁੱਛਣੀ ਆ ਸੀਐਮ ਸਾਹਿਬ ਦਾਵਾ ਕਰਦੇ ਆ ਸੀਐਮ ਸਾਹਿਬ ਜੀ ਜੋ ਐਸਵਾਈਐਲ ਦਾ ਪਾਣੀ ਅਸੀਂ ਲੈਣਾ ਹੈ ਇਹ ਹਰਿਆਣਾ ਸਰਕਾਰ ਹਮੇਸ਼ਾ ਦਾਵਾ ਕਰਦੀ ਆਈ ਆ 25 ਸਾਲਾਂ ਤੋਂ ਦਾਵਾ ਕਰਦੀ ਆ ਰਹੀ ਅਸੀਂ ਐਸਵਾਈਐਲ ਦਾ ਪਾਣੀ ਲੈ ਕੇ ਹੁਣ ਕਿਉਂ ਨਹੀਂ ਹਰਿਆਣਾ ਸਰਕਾਰ ਅੱਗੇ ਆ ਰਹੀ ਅੱਜ ਤੁਸੀਂ ਐਮਐਲਏ ਸਾਹਿਬ ਦੇ ਨਾਲ ਖੜੇ ਹੋ ਇੱਕ ਮਿੰਟ ਅੱਜ ਤੁਸੀਂ ਐਮਐਲਏ ਦੇ ਸਾਹਿਬ ਦੇ ਨਾਲ ਖੜੇ ਹੋ ਇੱਥੇ
ਕੱਲ ਨੂੰ ਜੇਕਰ ਪਾਣੀ ਪੰਜਾਬ ਦਾ ਲੁੱਟਿਆ ਜਾਂਦਾ ਫੇਰ ਕੀ ਕਰੋਗੇ? ਫੇਰ ਤੁਹਾਡਾ ਸਟੈਂਡ ਕੀ ਹੋਊਗਾ? ਪੰਜਾਬ ਦਾ ਪਾਣੀ ਹਰਿਆਣਾ ਸਰਕਾਰ ਜੇ ਸਾਹਮਣਾ ਚਾਹੁੰਦੀ ਹੈ ਪਾਣੀ ਹੁਣ ਸੰਭਾਲੇ। ਇਹ ਪਾਣੀ ਪੰਜਾਬ ਦਾ ਨਹੀਂ ਹੈ, ਇਹ ਪਾਣੀ ਹਿਮਾਚਲ ਦਾ ਹੈ। ਸਾਨੂੰ ਇਸ ਹੜ੍ਹ ਦੇ ਪਾਣੀ ਦੀ ਜ਼ਰੂਰਤ ਨਹੀਂ। ਸਾਨੂੰ ਜਿਹੜਾ ਹਿਮਾਚਲ ਕਹਿੰਦਾ ਸਾਨੂੰ 7% ਪਾਣੀ ਦਿਓ। ਪਾਣੀ ਹੁਣ ਲਵੇ, ਪਾਣੀ 7 ਦਾ 10 ਲਵੇ, ਆਲਾ ਪਾਣੀ ਲਵੇ, ਸਾਡਾ ਆ ਰੱਖੇ ਪਾਣੀ, ਇਹ ਲਵੇ ਰਾਜਸਥਾਨ, ਇਹ ਲਵੇ ਪੀਐਮ ਮੋਦੀ ਐਸਵਾਈਐਲ ਦਾ ਪਾਣੀ। ਹੁਣ ਕਿਉਂ ਨਹੀਂ ਲੈ ਕੇ ਜਾਂਦੇ ਸਾਡਾ ਪਾਣੀ? ਇਹ ਸਾਨੂੰ ਡੋਬਣ ਦੀਆਂ ਨੀਤੀਆਂ ਨੇ, ਇਹ ਸੈਂਟਰ ਸਰਕਾਰ ਦੀਆਂ ਨੀਤੀਆਂ ਨਹੀਂ ਚੱਲਣਗੀਆਂ। ਸਾਡੀ ਪੰਜਾਬ ਸਰਕਾਰ ਸਾਡੇ ਨਾਲ ਮੋਢੇ ਨਾਲ ਮੋਢਾ ਯਤਨ ਕਰ ਰਹੀ ਹੈ। ਸੈਂਟਰ ਸਰਕਾਰ ਨੇ ਪਾਣੀ ਛੱਡਿਆ ਨਹੀਂ ਦੇਣਾ ਚਾਹੁੰਦੇ। ਇਹ ਸੈਂਟਰ ਸਰਕਾਰ ਦੀਆਂ ਸਾਰੀਆਂ ਦੇਣਾ ਭੜਕਾਊ ਹੋਊ ਵੀ ਕੀ? ਇਦੋਂ ਭੜਕਾਊ ਹੋਊ ਵੀ ਕੀ? ਜਦੋਂ ਐਮਐਲਏ ਸਾਹਿਬ ਨੂੰ ਸਵਾਲ ਕਰਨੇ ਸੀ ਉਦੋਂ ਵਿੱਚ ਬੋਲਣਾ ਸ਼ੁਰੂ ਕਰਤਾ। ਬਈ ਰਿਪੇਰੀਆਂ ਲਾ ਬਾਰੇ ਪਤਾ ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ? ਇਧਰ ਕੈਮਰਾ ਘੁਮਾ ਦੇ। ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ, ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਜਾਂ ਕਿਸੇ ਨੂੰ ਹੋਰ ਪਤਾ ਹੋਵੇ, ਇੱਧਰ ਵੀ ਘੁਮਾ ਦੇ ਕੈਮਰਾ। ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ ਕੀ ਆ? ਤਾਂ ਅੱਜ ਅਸੀਂ ਤਸਵੀਰ ਆ ਜਿਹੜੀ ਉਹ ਸਾਂਝੀ ਕਰ ਰਹੇ ਹਾਂ, ਇੱਥੇ ਖੜ ਕੇ ਤਸਵੀਰ ਸਾਂਝੀ ਕਰ ਰਹੇ ਹਾਂ। ਐਮਐਲਏ ਸਾਹਿਬ ਆਏ ਤਾਂ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਰਾਜਸਥਾਨ ਦੀਆਂ ਟੇਲਾਂ ਤੱਕ ਪਾਣੀ ਪਹੁੰਚਦਾ ਕਰਾਂਗੇ, ਤਾਂ ਉਸ ਤੋਂ ਬਾਅਦ ਉਹਨਾਂ ਦੇ ਇਹ ਬੰਦੇ ਬੋਲਣੇ ਸ਼ੁਰੂ ਹੋ ਗਏ, ਕਿਉਂਕਿ ਜਵਾਬ ਨਹੀਂ ਸੀ ਕਿਸੇ ਕੋਲ ਕੋਈ। ਆ ਪੰਜਾਬ ਆ ਜਿਹੜਾ ਡੁੱਬ ਰਿਹਾ, ਅਸੀਂ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਹ ਪੰਜਾਬ ਡੁੱਬ ਰਿਹਾ, ਘੱਗਰ ਚੜ੍ਹ ਕੇ ਆ ਰਹੀ ਆ, ਹਰ ਥਾਂ ਤੇ ਫੋਟੋਆਂ ਕਰਾਈਆਂ ਜਾ ਰਹੀਆਂ ਨੇ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਪੰਜਾਬ ਦੀ ਗਰਾਊਂਡ ਲੈਵਲ ਤੋਂ ਦਿਖਾ ਰਹੇ ਹਾਂ। ਹਰਿਆਣੇ ਦੇ ਬਾਰਡਰ ਤੇ ਖੜੇ ਆ ਬਾਈ, ਤੁਸੀਂ ਡੁੱਬੇ ਸੀ, ਤੁਸੀਂ ਡੁੱਬ ਕੇ ਨਿਕਲੇ ਹੋ, ਬਾਹਰ ਆਏ ਹੋ, ਤੁਹਾਨੂੰ ਪਤਾ ਕੀ ਦਰਦ ਆ। ਦਰਦ ਦਾ ਜੀ ਆਪਦੇ ਪਿੰਡ ਨਾਲ ਦਰਦ ਹੀ ਏ। ਆਪਦੇ ਪਿੰਡ ਪਿੱਛੇ ਵੜੇ ਸਾਂ ਵਿੱਚ ਪੁੱਲ ਦੇ, ਆਪਦੇ ਪਿੰਡ ਪਿੱਛੇ, ਆਪਦੇ ਭਰਾਵਾਂ ਪਿੱਛੇ ਵੜੇ ਸਾਂ, ਹੋਰ ਵੜਨਾ ਹੀ ਪੈਂਦਾ। ਫਿਰ ਜਦੋਂ ਕੋਈ ਨਾ ਚਾਰੇ ਪਾਸੇ ਗੱਲ ਜਾਂਦੀ ਦਿਸੇ ਤਾਂ ਫਿਰ ਵੜਨਾ ਹੀ ਪੈਂਦਾ। ਰਾਤ ਵੀ ਬਈ ਬੰਦ ਕੀਤਾ ਪੁੱਲ, ਰਾਤ ਵੀ ਗੱਟੇ ਸੜਦੇ ਰਹੇ ਆ। ਬਸ ਇਦੋਂ ਅੱਗੇ ਕੋਈ ਆਪਾਂ ਤਾਂ ਜੀ ਵਾਲੀ ਜਾਣਕਾਰੀ ਨਹੀਂ ਹੈਗੀ ਗੀ, ਪਰ ਆਪਦੇ ਪਿੰਡ ਪਿੱਛੇ, ਆਪਦੇ ਭਰਾਵਾਂ ਪਿੱਛੇ ਵੜਨਾ ਪਿਆ ਪੁੱਲ 'ਚ। ਤਾਂ ਇਹ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਸੇਵਾ ਕਰ ਰਹੇ ਹੋ ਜੀ? ਇਹ ਸੇਵਾ ਦੇ ਆਏ ਨੇ ਜੀ ਖੈਰਾ ਖੁਰ ਤੋਂ ਪਵਨ ਕੁਮਾਰ ਕੀ ਲੈ ਕੇ ਕੀ ਆਏ ਹੋ? ਇਹ ਜੂਸ ਹੀ ਗੰਨੇ ਦਾ ਜੀ। ਗੰਨੇ ਦਾ ਜੂਸ? ਹਾਂਜੀ। ਆ ਤੂੰ ਲੈ ਕੇ ਆਇਆ? ਹਾਂਜੀ, ਮੁੰਡਾ ਅੱਛਾ, ਇਹ ਮੁੰਡਾ ਲੈ ਕੇ ਆਇਆ। ਕਿਹੜਾ ਇਹ ਮੁੰਡਾ ਲੈ ਕੇ ਆਇਆ? ਇਹ ਸੇਵਾ ਕੀ ਸਾਡੀ? ਇਹ ਨੌਜਵਾਨ ਨੇ, ਇਹਨਾਂ ਨੂੰ ਕਿਸੇ ਸਰਕਾਰ ਤੋਂ ਕੋਈ ਪਬਲਿਸਿਟੀ ਨਹੀਂ ਚਾਹੀਦੀ। ਇਹ ਸਾਡੇ ਭਰਾ ਨੇ। ਇਹ ਇੱਥੇ ਹਰਿਆਣੇ ਦੇ ਬਾਰਡਰ ਤੇ ਪਿੰਡ ਆ ਤੇਰਾ? ਨਾ ਜੀ, ਪੰਜਾਬ 'ਚ ਹੀ ਹੈ। ਪੰਜਾਬ ਤੇ ਖੈਰਾ ਖੁਰਦ ਜੀ। ਖੈਰਾ ਖੁਰ? ਹਾਂਜੀ। ਆਲੂਪੁਰ ਦੇ ਨਾਲ ਉਹ ਬੰਨ ਉੱਥੇ ਵੀ ਟੁੱਟਣ ਵਾਲਾ ਯਾਰ। ਤੂੰ ਇੱਥੇ ਫਿਰਦਾ, ਇੱਥੇ ਸੇਵਾ ਕਰਦਾ ਫਿਰਦਾ, ਉਧਰ ਬੰਨ ਟੁੱਟਣ ਵਾਲਾ, ਕਹਿੰਦੇ ਪਿੰਡ ਡੁੱਬਣ ਕਰਾਂਗੇ ਜੀ। ਹੈ ਸੇਵਾ ਕਰਦੇ ਆ ਜੀ ਆਪਾਂ। ਉਧਰ ਕਹਿੰਦੇ ਪਿੰਡ ਡੁੱਬਣ ਵਾਲਾ ਤੁਹਾਡਾ ਆਲੂਪੁਰ ਵਾਲੀ ਸਾਈਡ। ਸਾਡਾ ਪਿੰਡ ਤਾਂ ਡੁੱਬਦਾ ਨਹੀਂ ਨਾ ਜੀ। ਡੁੱਬਦਾ ਨਹੀਂ? ਨਾ ਜੀ। ਕਿਉਂ? ਉੱਚਾ ਬਹੁਤ ਹੈ ਜੀ। ਉੱਚਾ? ਹਾਂਜੀ ਹਾਂਜੀ, ਸਾਡਾ ਪਿੰਡ ਉੱਚਾ ਹੈ। ਤਾਂ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਅਸੀਂ ਹਰ ਇੱਕ ਦੇ ਨਾਲ ਗੱਲ ਕਰਨੀ ਚਾਹੁੰਦੇ ਆ, ਪਰ ਅਪੀਲ ਆ ਉਹਨਾਂ ਲੋਕਾਂ ਨੂੰ ਕਿ ਹਾੜਾ ਰੱਬ ਦਾ, ਕਿ ਕਿਸੇ ਦੀ ਸਪੋਰਟ ਤੇ ਨਾ ਖੜੋ, ਕਿਉਂਕਿ ਤੁਹਾਡੇ ਪਿੰਡ ਡੁੱਬ ਰਹੇ ਨੇ, ਅਸੀਂ ਤੁਹਾਡੇ ਨਾਲ ਹਮਦਰਦੀ ਲੈ ਕੇ ਪਹੁੰਚਦੇ ਆ, ਹਰ ਇੱਕ ਜਗ੍ਹਾ ਤੇ ਪਹੁੰਚਦੇ ਆ। ਨੌਜਵਾਨ ਲਗਾਤਾਰ ਮਿੱਟੀ ਦੀਆਂ ਟਰਾਲੀਆਂ ਲਿਜਾ ਰਹੇ ਨੇ, ਨੌਜਵਾਨਾਂ ਦੇ ਦਿਲ ਤੇ ਬਣੀ ਅੱਜ ਕਿ ਕੀ ਕੁਝ ਆ ਜਿਹੜਾ ਕਿ ਵਾਪਰਦਾ ਹੈਗਾ। ਕਿਉਂਕਿ ਨਾ ਬਈ ਤਮਾਕੂ ਨਾ ਪੀ ਯਾਰ। ਬਈ ਕੀ ਹਾਲ ਆ? ਹੋਰ ਸੁਣਾ? ਰੋਇਲ ਐਨਫੀਲਡ ਤੇ ਮਤਲਬ ਸਾਡਾ ਪਿੰਡ ਹੈ। ਹਾਂ, ਪਿੰਡ ਡੁੱਬ ਰਿਹਾ ਅੱਜ। ਹਾਲਾਤ ਬਹੁਤ ਮਾੜੇ ਨੇ। ਅਸੀਂ ਚੜ ਕੇ ਆਏ ਆ ਇੱਧਰ, ਜਦੋਂ ਦੇਖਿਆ ਕਿ ਹਾਲਾਤਾਂ ਦਾ ਜਾਇਜ਼ਾ ਲਿਆ, ਬੜੇ ਮਾੜੇ ਹਾਲਾਤ ਨੇ। ਘੱਗਰ ਵੀ ਚੜਿਆ ਫਿਰਦਾ ਗਾ। ਜਦੋਂ ਪਿੰਡ ਦੇ ਲੋਕਾਂ ਦੇ ਨਾਲ ਬੈਠ ਕੇ ਚਰਚਾਵਾਂ ਹੁੰਦੀਆਂ ਸੀ, ਛੋਟੇ ਹੁੰਦੇ ਸੱਥਾਂ ਦੇ ਵਿੱਚੋਂ ਗੱਲ ਸੁਣਦੇ ਸੀ, ਚਰਚਾਵਾਂ ਹੁੰਦੀਆਂ ਸੀਗੀਆਂ ਕਿ 85 ਦੇ ਵਿੱਚ ਆਇਆ, 94 ਚ ਆਇਆ, ਤਾਂ ਉਦੋਂ ਕੀ ਸੋਚਦੇ ਹੁੰਦੇ ਸੀ? ਹੱਸਦੇ ਸੀ ਜਾਂ ਫਿਰ ਉਹ ਅਫਸੋਸ ਕਰਦੇ ਸੀ ਉਹਨਾਂ ਗੱਲਾਂ? ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਸੋਕਾ ਝੱਲਿਆ ਜਾਂਦਾ, ਡੋਬਾ ਚੱਲਣਾ ਬੜਾ ਔਖਾ ਹੈ। ਤੇ ਗੱਲ ਇਹ ਆ ਵੀ ਜਿਹੜਾ ਵੀਰਾਂ ਨੇ ਝੋਨਾ ਬੀਜਿਆ, ਫਸਲਾਂ ਤਬਾਹ ਹੋ ਗਈਆਂ ਨੇ, ਪਨੀਰੀ ਲਾ ਕੇ ਫਿਰ ਲੇਬਰ ਨੂੰ 5-5 4-4 ਹਜ਼ਾਰ ਦਿੱਤਾ, ਤੇ ਅੱਜ ਉਹ ਡੁੱਬ ਗਿਆ। 2 ਮਹੀਨੇ ਝੋਨਾ ਨਹੀਂ ਲੱਗਣਾ ਹੁਣ, ਫਸਲ ਦਾ ਨੁਕਸਾਨ ਹੋ ਗਿਆ। ਤੇ ਕੋਈ ਵੇਖੋ, ਮੈਂ ਇੱਕ ਸੱਚੀ ਗੱਲ ਕਹਿਣਾ ਵੀ ਆ ਸਰਕਾਰ ਮਿੱਟੀ ਦੇਣ ਦੀ ਥਾਂ ਉਹ ਸਾਨੂੰ ਸਵਾਹ ਦਿੱਤੀ ਜਾਂਦੀ ਆ, ਜਿਹੜੀ ਇੱਥੇ ਬੰਨਾਂ ਦੇ ਪਾਉਣੀ ਅਸੀਂ ਹੁਣ। ਇਹ ਤਾਂ ਕਹਿੰਦੇ ਅਸੀਂ ਬਰੇਤੀ ਲੈ ਕੇ ਆਏ, ਇਹਨਾਂ ਦੇ ਇੱਥੇ ਫਿਰਦੇ ਆ ਬਰੇਤੀ। ਉਹ ਪਿੱਛੇ ਵੇਖੋ ਤੁਸੀਂ, ਉਹ ਥਰਮਲ ਦੀ ਸਵਾਹ ਇੱਥੇ ਆਈ ਆ, ਹਨਾ।
ਤੇ ਉਹ ਜਿਹੜੀ ਸਵਾਹ ਤੁਸੀਂ ਇਹ ਵੇਖੋ ਮਿੱਟੀ ਰੋਕਦੀ ਹੁੰਦੀ ਕਿ ਸਵਾਹ ਰੋਕਦੀ ਹੁੰਦੀ ਆ। ਪਤਾ ਨਹੀਂ ਆ ਤੁਹਾਡੇ ਪਿੰਡ ਦੀ ਇੱਥੇ ਫਿਰਦੇ ਆ, ਉਹਨਾਂ ਦੇ ਉਹ ਫਿਰਦੇ ਆ, ਉਹ ਦੇਖੋ ਉਹ ਕਹਿੰਦੇ ਅਸੀਂ ਕਹਿੰਦੇ ਕਿ ਇੱਥੇ ਬਰੇਤੀ ਲੈ ਕੇ ਆਏ, ਕਹਿੰਦੇ ਸਾਨੂੰ ਐਮਐਲਏ ਨੇ ਬਰੇਤੀ ਭੇਜਤੀ। ਤੇ ਉਹ ਸਵਾਹ ਹੈ ਭਾਜੀ, ਆ ਬਰੇਤੀ ਆ ਹੋਵੇਗੀ, ਉਹ ਸਵਾਹ ਹੈ। ਸਵਾਹ ਵੀ ਹਾਂ ਸਵਾਹ ਥਰਮਲ ਦੀ ਜਿਹੜੀ ਸਵਾਹ ਹੈ। ਹਾਂ ਇਹ ਬਰੇਤੀ ਆ, ਉਹ ਸਵਾਹ ਹੈ। ਅੱਛਾ ਪਹਿਲਾਂ ਸਵਾਹ ਭੇਜੀ, ਹੁਣ ਬਰੇਤੀ ਭੇਜਤੀ। ਸਵਾਹ ਇਹ ਬਰੇਤੀ ਹੈ। ਹਾਂ ਪੱਟਿਆਂ ਤੇ ਜਾਂਦੀ ਉਹ ਹੈ, ਪੱਟਿਆਂ ਤੇ ਐਵੇਂ ਹੀ ਪਾਉਂਦੇ ਜੀ, ਉਹ ਹੈ ਪੱਠੇ ਵਾਲਿਆਂ ਦੀ ਇਹ ਪੱਟਿਆਂ ਤੇ ਉਹੀ ਪਾਉਂਦੀ ਹੈ ਸਰਕਾਰ, ਉਹ ਹੈ ਜੀ। ਉਹ ਤਾਂ ਕਹਿੰਦੇ ਅਸੀਂ ਬਰੇਤੀ ਨਹੀਂ ਜੀ, ਸਾਡੇ ਪਿੰਡ ਖੇਰੇ ਬਹੁਤ ਜਾਂਦੀ ਹੈ ਜੀ ਹਾਂ, ਇਹ ਪੱਟਿਆਂ ਤੇ ਉਹੀ ਪਾਉਂਦੇ ਹੈ ਜੀ, ਮਿੱਟੀ ਜਿੱਥੇ ਥਾਂ ਹੈ ਨਹੀਂ ਉਹ ਤਾਂ ਕਰਕੇ ਪਾਉਂਦੇ ਹੈ, ਇਹ ਬਰੇਤੀ ਹੈ ਨਹੀਂ ਜੀ। ਆਹ ਇੱਟ ਜਿਹੜੀ ਹਾਂ ਬਰੇਤੀ ਹੈ ਨਹੀਂ ਜੀ ਇਹ ਸਵਾਹ ਹੈ। ਜਿਹੜੀ ਆ ਸੀਮੈਂਟ ਵਾਲੀ ਬਈ ਇਹ ਰੋਕ ਦੂਗੀ ਪਾਣੀ। ਚਲੋ ਆਪਾਂ ਵੇਖੋ ਸਵਾਹ ਬਰੇਤੀ ਦੀ ਨਹੀਂ ਪਾਣੀ ਰੋਕ ਦੂ। ਪਾਣੀ ਨਹੀਂ ਰੋਕ ਸਕਦੀ, ਪਾਣੀ ਨਹੀਂ ਰੋਕ ਸਕਦੀ। ਪਾਣੀ ਦਾ ਵਹਾਅ ਪਿੱਛੋਂ ਪਾਣੀ ਹੋਰ ਕਹਿੰਦੇ ਛੱਡਿਆ ਨੰਗਲ ਡੈਮ 'ਚ, ਜਿਵੇਂ ਕਹਿੰਦੇ ਛੱਡਿਆ ਪਾਣੀ ਤੇਜ਼ ਆ ਹੀ ਜਾਂਦਾ ਪਿੱਛੋਂ। ਮੈਂ ਐਮਐਲਏ ਨੂੰ ਪੁੱਛਿਆ ਸੀ ਵੀ ਰਿਪੇਰੀਆਂ ਲਾ ਦੀ ਗੱਲ ਕਰੋਗੇ, ਕਿਉਂ ਨਹਿਰਾਂ ਸੁੱਕੀਆਂ ਪਈਆਂ ਨੇ ਰਾਜਸਥਾਨ ਵਾਲੀਆਂ, ਉਹ ਕਹਿੰਦੇ ਮਿੱਟੀ ਭਰ ਜਾਂਦੀ ਆ ਨਹਿਰਾਂ 'ਚ, ਕਹਿੰਦੇ ਤਾਂ ਸੁੱਕੀਆਂ ਕਰਤੀਆਂ। ਭਾਜੀ ਇਹ ਕਿਸਾਨਾਂ ਨੂੰ ਮਾਰਨ ਦੀ ਇੱਕ ਸਾਜ਼ਿਸ਼ ਦੇ, ਠੀਕ ਹੈ। ਜਿਹੜਾ ਦਿੱਲੀ ਅਸੀਂ ਧਰਨਾ ਲਾਇਆ ਹੈ, ਉਹ ਦਿੱਲੀ ਧਰਨੇ ਦਾ ਸਾਨੂੰ ਆ ਭੁਗਤਣਾ ਪੈਂਦਾ ਪਿਆ ਹੁਣ। ਗੁਰਪ੍ਰੀਤ ਕਹਿੰਦੇ ਬਣਾ ਵਾਲੀ, ਕਹਿੰਦੇ ਉਹ ਤੁਹਾਡੇ ਪਿੰਡ ਦੇ 4-5 ਬੰਦੇ ਸੀ ਲੱਗੇ ਹੋਏ ਨਾਲ, ਕਹਿੰਦੇ ਕਿ ਤਾਂ ਕਹਿੰਦੇ ਉਹ ਹੋ ਰਿਹਾ। ਗੱਲ ਇਹ ਵੋਟਾਂ ਪਾ ਕੇ ਸਰਕਾਰਾਂ ਨੂੰ, ਅਸੀਂ ਵੀ ਵੋਟਾਂ ਪਾਈਆਂ ਨੇ, ਜਿਤਾਇਆ ਹੈ, ਪਰ ਉਹ ਗੱਲ ਨਹੀਂ। ਜਦੋਂ ਨਾਲੇ ਸੁਣੀ ਜਿਹੜੀ ਨਾਲੀ ਸੀ, ਘੱਗਰ ਸੀ, ਇੰਨੇ ਰੁੱਖ ਸੀ, ਪਹਿਲਾਂ ਸਫਾਈ ਹੋਣੀ ਚਾਹੀਦੀ ਆ ਨਾ। ਸਫਾਈ ਤਾਂ ਕਾਗਜ਼ਾਂ 'ਚ ਕਰਕੇ ਤਾਂ ਖਾ ਗਏ ਲੋਕ ਸਾਰੇ, ਪਰ ਪੁਰਾਣੀਆਂ ਸਰਕਾਰਾਂ ਵੀ ਖਾਂਦੀਆਂ ਰਹੀਆਂ, ਹੁਣ ਵੀ ਖਾਂਦੀਆਂ ਰਹੀਆਂ ਹਨਾ। ਤੇ ਇਹ ਕੋਈ ਹੈ ਨਹੀਂ, ਕੋਈ ਸਿਸਟਮ ਨਹੀਂ ਹੈਗਾ। ਹੁਣ ਜਿਨ੍ਹਾਂ ਦੀ ਆ ਮੰਨ ਕੇ ਚਲੋ ਝੋਨਾ ਡੁੱਬ ਗਿਆ ਭਰਾਵਾਂ ਦਾ ਹਨਾ, ਹੁਣ ਜਿਹੜੇ ਪਿਛਲੇ ਆਹ ਬਲਟ 'ਚ ਹੁੰਦਾ ਨਰਮਾ ਹੁੰਦਾ ਹੈ, ਨਰਮੇ ਵਾਲੀ ਬਲਟ ਨੂੰ ਤਾਂ ਮੁਆਵਜ਼ਾ ਨਹੀਂ ਮਿਲਿਆ ਜੇ, ਤੇ ਮੰਨੋ ਵੀ ਜਿਹੜਾ ਝੋਨੇ ਵਾਲਿਆਂ ਨੂੰ ਹੁਣ ਮੁਆਵਜ਼ਾ ਕਿੱਥੋਂ ਮਿਲ ਜੂਗਾ ਭਾਈ? ਇਹ ਤਾਂ ਕਹਿੰਦੇ ਸਾਨੂੰ ਕਹਿੰਦੇ ਪਾਣੀ ਕਹਿੰਦੇ ਪੰਜਾਬ ਸਰਕਾਰ ਨੇ ਪਹੁੰਚਾਉਂਦਾ ਕਰਿਆ, ਇੱਥੇ 25 ਸਾਲਾਂ ਤੋਂ ਪਾਣੀ ਨਹੀਂ ਆਇਆ। ਨਹੀਂ ਪਾਣੀ ਤਾਂ ਇੱਥੇ ਪਹੁੰਚਦਾ ਸਰਕਾਰ ਨੇ ਤਾਂ ਨਹੀਂ ਕੀਤਾ। ਇਹ ਕੁਛ ਕਮੀਆਂ ਕਰੋਪੀ ਮਾਰ ਵੀ ਹੈਗੀ ਏ, ਕੁਛ ਕਰੋਪੀ ਵੀ ਆਈ ਆ ਵੀ ਜਿਵੇਂ ਪਾਣੀ ਪਿੱਛੋਂ ਆਇਆ ਹੈ, ਇਹ ਭਗਵੰਤ ਮਾਨ ਨੇ ਤਾਂ ਨਹੀਂ ਪਾਣੀ ਭੇਜਿਆ, ਪਰ ਸਰਕਾਰਾਂ ਦੀ ਵੀ ਕਮੀਆਂ ਹੈਗੀਆਂ ਹਨਾ। ਜੂਸ ਦੇ ਗਲਾਸ ਸਾਨੂੰ ਵੀ ਦੇਈਏ ਹੈਗੇ ਆ ਤਾਂ ਯਾਰ, ਅਸੀਂ ਪੀ ਲਾਂਗੇ ਬਾਈ ਹੋਰਾਂ ਤੋਂ। ਤਾਂ ਅਸੀਂ ਬਾਈ ਨੇ ਬਹੁਤ ਵਧੀਆ ਗੱਲ ਕਰੀ ਆ, ਅਸੀਂ ਬਾਈ ਦੇ ਨਾਲ ਐਗਰੀ ਹਾਂ ਕਿ ਮਾਰਾਂ ਸਰਕਾਰਾਂ ਹੀ ਮਾਰਦੀਆਂ ਨੇ। ਕਿਸਾਨ ਮਰਦਾ ਚਾਹੇ ਦੀ ਉਹ ਕਿਸੇ ਦੀ ਵੀ ਸਰਕਾਰ ਹੋਵੇ। ਤਾਂ ਅਸੀਂ ਲਗਾਤਾਰ ਤੁਹਾਡੇ ਨਾਲ ਜਿਹੜੀ ਕਿ ਕਵਰੇਜ ਆ ਉਹ ਕਰ ਰਹੇ ਹਾਂ, ਇੱਥੇ ਖੜੇ ਹੋਏ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅੱਗੇ ਚੱਲਦੇ ਹਾਂ, ਅੱਗੇ ਹਰਿਆਣਾ ਦਾ ਬਾਰਡਰ ਸ਼ੁਰੂ ਹੋ ਜਾਣਾ, ਤਾਂ ਅਸੀਂ ਤਸਵੀਰਾਂ ਸਾਂਝੀਆਂ ਕਰਾਂਗੇ। ਪੰਜਾਬ ਸਰਕਾਰ ਦੇ ਐਮਐਲਏ ਆਏ ਸੀ ਇੱਥੇ, ਤਾਂ ਕੁਝ ਕੁ ਸਵਾਲ ਸਾਡੇ ਰਹਿ ਗਏ ਨੇ, ਉਹ ਗੱਡੀ ਚੜ੍ਹ ਕੇ ਚਲੇ ਗਏ ਨੇ। ਚਲੋ ਫਿਰ ਕਿਸੇ ਬੰਨ ਤੇ ਮਿਲ ਜਾਣਗੇ। ਪੰਜਾਬ ਦਾ ਪਾਣੀ ਜਿਹੜਾ ਉਹ ਹੜ੍ਹਾਂ ਦੇ ਲਈ ਪੰਜਾਬ ਨੂੰ ਮਿਲਦਾ, ਵੈਸੇ ਤਾਂ ਰਿਪੇਰੀਆਂ ਲਾ ਤੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਤੁਹਾਡੀ ਸਰਕਾਰ ਆ 92 ਵਿਧਾਇਕੋਂ ਬਹੁਤ ਸੰਮਤੀ ਦੇ ਨਾਲ ਤੁਹਾਡੀ ਸਰਕਾਰ ਬਣੀ ਆ। ਸਵਾਲ ਇਹ ਖੜੇ ਹੁੰਦੇ ਨੇ ਕਿ ਕਹਿੰਦੇ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ, ਜਦੋਂ ਸੋਕਾ ਪੈਂਦਾ ਉਦੋਂ ਪੰਜਾਬ ਚੱਲਦਾ, ਉਦੋਂ ਦੂਜੀਆਂ ਸਟੇਟਾਂ ਨੂੰ ਪਾਣੀ ਚਾਹੀਦਾ ਹੁੰਦਾ। ਕਾਫੀ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਦੂਸਰੇ ਲੋਕ ਨੇ, ਉਹਨਾਂ ਨੇ ਵੀਡੀਓ ਪਾਈਆਂ ਨੇ, ਕਹਿੰਦੇ ਆਹ ਦੇਖੋ, ਕਹਿੰਦੇ ਆਹ ਨਹਿਰਾਂ ਸੁੱਕੀਆਂ ਪਈਆਂ, ਰਾਜਸਥਾਨ ਫੀਡਰ ਤੇ ਰਾਜਸਥਾਨ ਕਨਾਲ। ਤੁਹਾਨੂੰ ਪਤਾ ਜਿਹੜਾ ਪਾਣੀ ਹੈ ਇਹ ਸਿਲਟ ਵਾਲਾ, ਤੇ ਕਿਸੇ ਵੀ ਨਹਿਰ 'ਚ ਚਾਹੇ ਪੰਜਾਬ ਦੀ ਛੱਡੋਗੇ, ਜੇ ਸਿਲਟ ਭਰ ਗਈ ਤਾਂ ਉਸ ਤੋਂ ਬਾਅਦ ਸਾਰੀਆਂ ਨਹਿਰਾਂ ਦੀ ਸਫਾਈ ਕਰਨ ਤਾਂ 2 ਸਾਲ ਲੱਗ ਜਾਣਗੇ। ਕੌਣ ਕਰੂਗਾ ਇਹਨੂੰ ਸਫਾਈ ਨੂੰ? ਹਰ ਗੱਲ ਨੂੰ ਸਰਕਾਰ ਤੇ ਨਾ ਸੁੱਟੇ, ਲੋਕਾਂ ਨੂੰ ਪੁੱਛੋ। ਅਸੀਂ ਤਾਂ ਹੁਣ ਆਏ ਆ, ਤੇ ਜਿਹੜੇ ਸਾਡੇ ਤੇ ਸਵਾਲ ਠਾ ਰਹੇ ਆਗੇ, ਕਦੇ ਜਾ ਕੇ ਰਾਜ ਸਭਾ 'ਚ ਰਹੇ ਆ, ਉੱਥੇ ਲੋਕ ਸਭਾ 'ਚ ਰਹੇ ਆ, 14 ਸਾਲ MP ਰਹੇ ਆ, ਕਦੇ ਘੱਗਰ ਬਾਰੇ ਗੱਲ ਕੀਤੀ? ਮੈਂ ਘੱਗਰ ਦੀ ਆਵਾਜ਼ ਠਾ ਕੇ ਘੱਗਰ ਦੀ ਕਮੇਟੀ ਬਣਾਈ। ਮੈਂ ਬਾਕੀ ਕਹਿੰਦਾ ਕਿ ਅਸੀਂ 10 ਮਹੀਨੇ ਦੇ ਕੈਮੀਕਲ ਵਾਲੇ ਪਾਣੀ ਨਾਲ ਮਰਦੇ ਆ, 2 ਮਹੀਨੇ ਅਸੀਂ ਪਾਣੀ ਦੇ ਸੋਕੇ ਨਾਲ ਮਰਦੇ ਆ। ਰਾਜਸਥਾਨ ਦੇ ਵਿੱਚ ਜਦੋਂ ਸਪੀਚ ਹੁੰਦੀ ਆ, ਉਦੋਂ ਕਹਿੰਦੇ ਨੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਟੇਲਾਂ ਤੱਕ ਪਾਣੀ ਰਾਜਸਥਾਨ ਨਹੀਂ ਪਹੁੰਚਾਇਆ, ਟੇਲਾਂ ਤੱਕ ਪਾਣੀ ਇੱਥੇ ਪਹੁੰਚਾਇਆ। ਇਹਨੂੰ ਗੱਲ ਨੂੰ ਗੋਲ ਮੋਲ ਨਾ ਕਰੋ, ਲੋਕਾਂ ਤੋਂ ਪੁੱਛ ਲਓ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਇਹ ਵੀ ਤੁਹਾਡੇ ਤੇ ਵੀ ਗੱਲ, ਮੇਰੀ ਗੱਲ, ਮੇਰੀ ਇੱਕ ਮਿੰਟ, ਲੋਕਾਂ ਤੋਂ ਜਵਾਬ ਲੈ ਰਹੇ ਆ ਸਵੇਰ ਤੋਂ। ਦੇਖੋ ਐਮਐਲਏ ਸਾਹਿਬ, ਦੇਖੋ ਮੇਰੀ ਗੱਲ ਸੁਣੋ, ਅਸੀਂ ਚੱਲੇ ਹੋਏ ਆ। ਇੱਕ ਮਿੰਟ ਜੀ, ਤੁਸੀਂ ਐਮਐਲਏ ਨਾਲ ਗੱਲ ਕਰ ਲੈਣ ਦਿਓ ਸਾਨੂੰ। ਕੀ ਤੁਹਾਨੂੰ ਅੱਜ ਪਾਰਟੀ ਬਾਜੀ ਪਿਆਰੀ ਆ ਜਾਂ ਏਰੀਆ ਪਿਆਰਾ, ਇਹ ਦੱਸੋ। ਏਰੀਆ ਪਿਆਰਾ ਜੀ ਸਾਡੇ ਲਈ। ਐਮਐਲ ਸਾਹਿਬ ਕੈਮਰਾਮੈਨ ਇੱਧਰ ਦਿਖਾਵੇ, ਟਿੱਪਰ ਬਠਿੰਡੇ ਤੋਂ ਆ ਰਹੇ ਨੇ ਸਾਡੇ ਕੋਲੇ। ਉਹ ਤਾਂ ਜ਼ਿੰਮੇਵਾਰੀ ਬਣਦੀ ਆ, ਮੇਰੀ ਗੱਲ ਸੁਣੋ, ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਤੁਸੀਂ ਐਮਐਲਏ ਸਾਹਿਬ ਨੇ ਅਸੀਂ ਜਵਾਬ ਲੈਣੇ ਸੀ, ਤੁਸੀਂ ਵਿੱਚ ਬੋਲਣ ਲੱਗ ਗਏ। ਐਮਐਲਏ ਸਾਹਿਬ ਨੇ ਅਸੀਂ ਪੁੱਛਣਾ ਸੀ।
ਪਿੰਡ ਡੁੱਬ ਰਿਹਾ ਅੱਜ। ਹਾਲਾਤ ਬਹੁਤ ਮਾੜੇ ਨੇ। ਅਸੀਂ ਚੜ ਕੇ ਆਏ ਆ ਇੱਧਰ, ਜਦੋਂ ਦੇਖਿਆ ਕਿ ਹਾਲਾਤਾਂ ਦਾ ਜਾਇਜ਼ਾ ਲਿਆ, ਬੜੇ ਮਾੜੇ ਹਾਲਾਤ ਨੇ। ਘੱਗਰ ਵੀ ਚੜਿਆ ਫਿਰਦਾਗਾ। ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਸੋਕਾ ਝੱਲਿਆ ਜਾਂਦਾ, ਡੋਬਾ ਚੱਲਣਾ ਬੜਾ ਔਖਾ। ਮੈਂ ਇੱਕ ਸੱਚੀ ਗੱਲ ਕਹਿਣਾ ਵੀ ਆ ਸਰਕਾਰ ਮਿੱਟੀ ਦੇਣ ਦੀ ਥਾਂ ਉਹ ਸਾਨੂੰ ਸਵਾਹ ਦਿੱਤੀ ਜਾਂਦੀ ਹੈ। ਇਹ ਤਾਂ ਕਹਿੰਦੇ ਅਸੀਂ ਬਰੇਤੀ ਲੈ ਕੇ ਆਏ, ਇਹਨਾਂ ਦੇ ਇੱਥੇ ਫਿਰਦੇ ਆ। ਉਹ ਪਿੱਛੇ ਵੇਖੋ ਤੁਸੀਂ, ਉਹ ਥਰਮਲ ਦੀ ਸਵਾਹ ਇੱਥੇ ਆਈ ਆ ਹਨਾ, ਤੇ ਉਹ ਜਿਹੜੀ ਸਵਾਹ ਤੁਸੀਂ ਇਹ ਵੇਖੋ ਮਿੱਟੀ ਰੋਕਦੀ ਹੁੰਦੀ ਕਿ ਸਵਾਹ ਰੋਕਦੀ ਹੁੰਦੀ ਆ। ਇਹ ਪੱਟਿਆਂ ਤੇ ਉਹੀ ਪਾਉਂਦੀ ਹੈ ਸਰਕਾਰ, ਉਹ ਹੈ ਜੀ। ਨਹੀਂ ਜੀ, ਸਾਡੇ ਪਿੰਡ ਖੇਰੇ ਬਹੁਤ ਜਾਂਦੀ ਹੈ ਜੀ। ਹਾਂ, ਇਹ ਪੱਟਿਆਂ ਤੇ ਉਹੀ ਪਾਉਂਦੇ ਹੈ ਜੀ, ਮਿੱਟੀ ਜਿੱਥੇ ਥਾਂ ਹੈ ਨਹੀਂ ਉਹ ਤਾਂ ਕਰਕੇ ਪਾਉਂਦੇ ਹੈ। ਡੁੱਬਦੇ ਹੋਏ ਪੰਜਾਬ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਅਸੀਂ ਉਹਨਾਂ ਇਲਾਕਿਆਂ ਦੇ ਵਿੱਚ ਆ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਪੈਂਦੀ ਨਜ਼ਰ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਇੱਥੇ ਬੰਨ੍ਹ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ। ਇਹ ਤਸਵੀਰ ਆ, ਫਸਲਾਂ ਸਾਰੀਆਂ ਦੀਆਂ ਸਾਰੀਆਂ ਤਬਾਹ ਹੋ ਗਈਆਂ ਨੇ, ਬਰਬਾਦ ਹੋ ਗਈਆਂ ਨੇ, ਤੇ ਪਾਣੀ ਆ ਜਿਹੜਾ ਭਰ ਗਿਆ ਇਹਨਾਂ ਇਲਾਕਿਆਂ ਦੇ ਵਿੱਚ, ਤੇ ਜਿਹੜੀ ਬੰਨ੍ਹ ਆ ਉਹ ਟੁੱਟ ਗਿਆ, ਘੱਗਰ ਚੜ੍ਹ ਕੇ ਆਇਆ। ਜਦੋਂ ਅਸੀਂ ਗੱਲ ਕਰਦੇ ਹਾਂ ਸਰਕਾਰਾਂ ਦੇ ਨਾਲ, ਮੰਤਰੀਆਂ ਦੇ ਨਾਲ, ਲੀਡਰਾਂ ਦੇ ਨਾਲ, ਤਾਂ ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਇੱਕ ਨੌਜਵਾਨ ਦੇ ਨਾਲ ਬਹਿਸ ਹੁੰਦੀ ਹੈ, ਤਾਂ ਉਹ ਕਹਿੰਦੇ ਨੇ ਕਿ ਸਾਡੇ ਪੈਰ ਲਿਬੜੇ ਪਏ ਨੇ। ਤਾਂ ਅਸੀਂ ਗੱਲ ਕਰਾਂਗੇ ਇਹਨਾਂ ਲੋਕਾਂ ਦੇ ਨਾਲ, ਕਿਉਂਕਿ ਟਿੱਪਰ ਬਰੇਤੀ ਬੜੀ ਮਹਿੰਗੀ ਆ, ਤੇ ਬਰੇਤੀ ਦੇ ਜਿਹੜੇ ਬੰਨ੍ਹ ਨੇ ਉਹ ਲਗਾਏ ਜਾ ਰਹੇ ਨੇ। ਬਈ ਟਿੱਪਰ ਤੁਸੀਂ ਲੈ ਕੇ ਆਏ ਹੋ? ਇਹ ਸਰਕਾਰ ਨੇ ਭੇਜਿਆ ਜੀ। ਐਮਐਲਏ ਸਾਹਿਬ ਗੁਰਪ੍ਰੀਤ ਸਿੰਘ ਬੰਨਾਵਾਲੀ ਨੇ ਬੰਨਾਲੀ ਤੋਂ ਭੇਜਿਆ, ਸਰਕਾਰ ਨੇ ਭੇਜੇ, ਪ੍ਰਸ਼ਾਸਨ ਨੇ ਭੇਜਿਆ ਡੰਫਰ, ਤੇ ਸਰਕਾਰ ਪੂਰਾ ਸਾਥ ਦੇ ਜਾਂਦੀ ਹੈ। ਸਾਡਾ 4 ਦਿਨ ਹੋ ਗਏ। ਕਿੰਨੇ ਕੁ ਟਿੱਪਰ ਲਾਤੇ ਆ ਇੱਥੇ? ਜਿਹੜਾ ਟਿੱਪਰ ਆ ਗਏ 15 ਟਿੱਪਰ ਆ ਗਏ। 15 ਟਿੱਪਰ, ਹਾਂਜੀ, ਹੋਰ ਆਈ ਜਾਂਦੇ ਆ। ਹਾਂਜੀ, ਉਹਨਾਂ ਨੇ ਕਿਹਾ ਤੁਹਾਡਾ ਪੂਰਾ ਸਾਥ ਦੇਵਾਂਗੇ, ਜਿੰਨੀ ਸਾਡੇ ਤੋਂ ਸਾਥ ਦਿੱਤਾ ਜਾਊਗਾ ਉਹਨਾਂ ਸਾਥ ਦੇਵਾਂਗੇ। ਭੇਜੀ ਆਵਾਂਗੇ ਤੇਲ ਜਾਂ ਕੋਈ ਲਿਫੜ ਦੀ, ਜੇਸੀਬੀ ਦੀ, 2 ਜੇਸੀਬੀਆਂ ਲਾ ਰੱਖੀਆਂ, ਟਰੈਕਟਰ ਲਾ ਰੱਖਿਆ ਸਰਕਾਰ ਨੇ, ਜੇਸੀਬੀਆਂ ਦੇ ਰੱਖੀਆਂ, ਸਾਨੂੰ ਤੇਲ ਦੇ ਰੱਖਿਆ ਤੇ ਡੰਫਰ ਦੇ ਰੱਖਿਆ। ਪ੍ਰਸ਼ਾਸਨ ਸਾਰਾ ਸਾਡੇ ਨਾਲ ਹੈ। ਬਿਲਕੁਲ। ਤਾਂ ਇਹ ਪੰਜਾਬ ਦੀ ਤਸਵੀਰ ਆ। ਕੁਝ ਕੁ ਸਰਕਾਰ ਪੱਖੀ ਲੋਕ ਨੇ ਤੇ ਕੁਝ ਕੁ ਸਰਕਾਰ ਦੇ ਵਿਰੋਧੀ ਲੋਕ ਨੇ, ਪਰ ਇੱਥੇ ਤਸਵੀਰ ਅਸੀਂ ਤੁਹਾਨੂੰ ਕੁਝ ਹੋਰ ਦਿਖਾ ਰਹੇ ਹਾਂ। ਬਾਈ ਕਿੰਨਾ ਕੁ ਤੁਹਾਡੇ ਵੀ ਪੈਰ ਲਿਬੜੇ ਹੋਣੇ? ਜਿਵੇਂ ਮੁੱਖ ਮੰਤਰੀ ਕਹਿੰਦੇ ਸਾਡੇ ਪੈਰ ਲਿਬੜ ਗਏ ਆ। ਸਾਡੇ ਤਾਂ ਬੁਰਾ ਹਾਲ ਹੈ ਜੀ, 5 ਦਿਨ ਹੋ ਗਏ ਜੀ। ਹੈ? ਹਾਂਜੀ, 5 ਦਿਨ ਹੋ ਗਏ। ਹਾਂਜੀ, ਡੇਲੀ ਪੈਰ ਲਿਬੜਦੇ ਆ? ਰੋਜ਼ ਹੀ ਰਾਤ ਨੂੰ ਨਹੀਂ ਸੁੱਤੇ ਨਹੀਂ, ਕਈ ਦਿਨ ਹੋ ਗਏ ਨਿੰਦਰੇ ਹੋਏ ਪਏ ਆ। ਪ੍ਰਸ਼ਾਸਨ ਦਾ ਕੋਈ ਐਸੇ ਜੇਸੀਬੀ ਨਹੀਂ ਪਹੁੰਚੀ ਪਿੰਡ 'ਚ, ਕੁਝ ਬੁਰਾ ਹਾਲ ਹੀ ਆ ਬਸ ਯਾਰ। ਕੁਝ ਵੀ ਨਹੀਂ ਪਹੁੰਚਿਆ ਇੱਥੇ? ਰੱਬ ਦੇ ਹੱਥ ਨਹੀਂ ਪਹੁੰਚੀ ਕੋਈ, ਮੌਕੇ ਤੋਂ ਪਹਿਲਾਂ ਨਹੀਂ ਪਹੁੰਚੀ। ਵੀ ਜਦੋਂ ਟੁੱਟ ਗਿਆ, ਅੱਜ 4 ਦਿਨ ਹੋ ਗਏ ਰੰਗੋਈ ਦੇ ਵੀਰੇ ਅਸੀਂ ਬੈਠਿਆਂ ਨੂੰ, ਕੋਈ ਵੀ ਨਹੀਂ ਆਇਆ। ਕਿਸਾਨਾਂ ਨੇ ਆਪ ਪੈਸੇ ਇਕੱਠੇ ਕਰਕੇ ਕੜੇ ਬਣਵਾਏ ਆ, ਸਾਰਾ ਕੁਝ ਕੀਤਾ ਹੈ। ਮੰਨ ਲਾ ਵੀ ਉੱਥੇ ਵੀ ਆਪ ਬੈਠੇ ਹੋਏ 4 ਦਿਨ ਹੋ ਗਏ। ਵੀ ਜੇਸੀਬੀ ਉੱਥੋਂ ਹਰਿਆਣੇ ਵਾਲੇ ਆ ਰਹੇ ਆ, ਮੰਨ ਲਓ ਵੀ ਉਹਨਾਂ ਦਾ ਹੀ ਵੇਖੀਦਾ ਵੀ ਪ੍ਰਸ਼ਾਸਨ ਸਾਰਾ ਕੁਝ। ਅਸੀਂ ਹਰਿਆਣੇ 'ਚੋਂ ਗੱਟੇ ਲੈ ਕੇ ਆਏ ਨਾਲੇ, ਇਹ ਵੀ ਵੇਖੋ ਤੁਸੀਂ, ਹਰਿਆਣੇ ਦਾ ਟੱਪ ਦਾ ਬੰਦਾ ਦੇ ਗਿਆ ਗੱਟੇ, ਹੋਰ ਪਿੰਡ ਨੂੰ ਦੇ ਕੇ ਟੁੱਟਿਆ। ਅੱਜ ਪ੍ਰਸ਼ਾਸਨ ਪਹੁੰਚਿਆ ਕਿ ਪਹਿਲਾਂ ਕੋਈ ਤਿਆਰੀ ਨਹੀਂ ਕੀਤੀ ਗਈ। ਉਸ ਦਿਨ ਇੱਥੇ ਅਫਵਾਹ ਉੱਡੀ ਸੀਗੀ, ਤੇ ਬਣਾਲੀ ਵਾਲੇ ਕਹਿ ਕੇ ਗਏ ਕਿ ਸਭ ਕੁਝ ਠੀਕ ਹੈ, ਕੋਈ ਲੋੜ ਨਹੀਂ ਗਈ, ਤੇ ਪਹਿਲਾਂ ਮੰਨ ਲਓ ਪ੍ਰਬੰਧ ਕੀਤਾ ਹੁੰਦਾ ਵਧੀਆ ਰਹਿੰਦਾ। ਪਹਿਲਾ ਪ੍ਰਬੰਧ, ਹੁਣ ਸਾਰਾ ਪਿੰਡ ਬਾਹਰ ਨਿਕਲਿਆ। ਤਾਂ ਬਈ ਇੱਥੇ ਅਸੀਂ ਬਹਿਸ ਨਹੀਂ ਕਰਨਾ, ਇਹ ਜਵਾਬ ਜਾਂ ਸਵਾਲ ਕਰਨ ਨਹੀਂ ਆਏ। ਨੌਜਵਾਨਾਂ ਨੇ ਜਿਹੜੀ ਸੱਚਾਈ ਆ ਉਹ ਦੱਸੀ ਆ। ਸਾਨੂੰ 4 ਦਿਨ ਹੋ ਗਏ ਬੰਦੇ, ਤਾਂ ਅੱਜ ਆਏ ਆ। ਸਾਨੂੰ ਇਹ ਬੰਦੇ ਅੱਜ ਆਏ ਹੋ ਤੁਸੀਂ? ਅੱਜ ਆਏ ਹੋ ਵੀਰੇ? 4 ਦਿਨ ਸਾਨੂੰ ਹੋ ਗਏ। ਪਿੰਡ ਸਨੈਪਚੈਟ ਤੇ ਸਟੋਰੀਆਂ ਸਟ੍ਰਿਕਾਂ ਸਭ ਕੁਝ ਪਿਆ ਹੋਇਆ। ਪਹਿਲਾਂ ਦੱਸੋ ਕਿਹੜੇ ਬੰਦੇ ਸੀ? ਪਹਿਲਾਂ ਇਹਨਾਂ ਨੂੰ ਇਹ ਪੁੱਛੋ ਕਿੱਥੇ ਸੀ? ਪਹਿਲਾਂ ਦੱਸੋ। ਪਹਿਲਾਂ ਮੁਸਾਵਲੇ ਸੀ ਨਾ? ਝੰਡੇ ਤੇ ਨਹੀਂ ਸੀ ਮੁਸਾਵਲੇ। ਮੁਸਾਵਲੇ ਤੋਂ ਟੁੱਟ ਕੇ ਆਏ ਝੰਡੇ, ਮੁਸਾਵਲੇ ਤੋਂ ਟੁੱਟ ਕੇ ਆਏ ਝੰਡੇ, ਦੋਨਾਂ ਪਾਸੇ ਆ ਰਿਹਾ। ਮੁਸਾਵਲੇ ਤੋਂ ਟੁੱਟ ਕੇ ਆਏ। ਮੁਸਾਵਲੇ ਦੇ ਬੰਦੇ ਇੱਥੇ ਆ ਕੇ ਕਹਿੰਦੇ ਪ੍ਰਸ਼ਾਸਨ ਸਾਥ ਨਹੀਂ ਉਹ ਦਿੰਦਾ। ਮੁੰਡਾ ਵਿੱਚ ਬੜਿਆ ਸੀ ਨਾਲੇ ਤੋਂ ਡੁੱਬ ਵੀ ਚੱਲਿਆ ਸੀ ਵਿਚਾਰਾ। ਆ ਦੱਸ ਵੀ ਜੀ, ਆ ਦੱਸ ਵੀ ਇੱਕ ਮਿੰਟ ਮਠਾਪੜ ਬੰਨ ਟੁੱਟਿਆ ਪੰਜਾਬ ਹਰਿਆਣੇ ਦੀ ਹੱਦ ਤੇ, ਪਾਣੀ ਦੋਨਾਂ ਪਾਸੇ ਮਾਰ ਕਰ ਰਿਹਾ, ਇੱਕ ਪਾਸੇ ਤਾਂ ਨਹੀਂ ਕਰ ਰਿਹਾ। ਪੰਜਾਬ ਪ੍ਰਸ਼ਾਸਨ ਨੂੰ ਹੋਣਾ ਚਾਹੀਦਾ ਉੱਤੇ। ਇੱਥੇ ਪਾਣੀ ਆਇਆ ਸਾਡੇ ਮੁਸਾਵਲੇ ਦਾ। ਬਈ ਤੁਹਾਨੂੰ ਕੋਈ ਸਰਕਾਰ ਦੇ ਨਾਲ ਹਮਦਰਦੀ ਆ ਜਿਹੜੀ ਤੁਸੀਂ ਇੱਥੇ ਸਰਕਾਰ ਦੀ ਗੱਲ ਕਰ ਰਹੇ ਹੋ? ਕਿਉਂਕਿ ਨੌਜਵਾਨ ਕਹਿੰਦੇ ਸਾਨੂੰ 5 ਦਿਨ ਹੋ ਗਏ ਇੱਥੇ ਬੈਠਿਆਂ ਨੂੰ, 5 ਦਿਨ ਹੋ ਗਏ। ਨੌਜਵਾਨ ਕਹਿੰਦੇ ਇੱਥੇ ਬਹਿਸ ਨਹੀਂ ਕਰਨ ਆਏ, ਅਸੀਂ ਤੁਹਾਡੇ ਨਾਲ ਗੱਲ ਕਰਨ ਆਏ ਆ, ਕਿਉਂਕਿ ਤੁਹਾਡੇ ਜਿਹੜੇ ਬੰਦੇ ਛੱਡੇ ਹੋਏ ਨੇ, ਸਰਕਾਰ ਦੇ ਬੰਦੇ ਛੱਡੇ ਹੋਏ ਨੇ, ਆਪੋ ਆਪਣੇ ਐਮਐਲਏ ਦੇ ਬੰਦੇ ਛੱਡੇ ਹੋਏ ਨੇ। ਅਸੀਂ ਆ ਦੇਖੋ, ਇਹ ਰੰਗ ਵੀ ਤੁਹਾਡੇ ਉਹੀ ਪਾਇਆ ਹੋਇਆ। ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਦੇਖੋ ਅਸੀਂ ਕੋਈ ਬਹਿਸ ਨਹੀਂ ਕਰਨਾ ਹੈ। ਅਸੀਂ ਲੋਕਾਂ ਬਈ ਡੁੱਬ ਚੱਲੇ ਸੀਗੇ, ਕਹਿੰਦੇ ਬਚ ਗਏ ਹੋ। ਚਲੋ ਜੀ, ਮਾਲਕ ਦੇ ਬਚਾ ਤਾਂ ਵਧੀਆ ਹੋ ਗਿਆ। ਚਲੋ ਜਿੰਨਾ ਹੋਰ ਅਕਾਲ ਪੁਰਖ ਨੇ ਬਚਾਇਆ। ਉਹ ਅਕਾਲ ਪੁਰਖ ਬਚਾਉਣ ਵਾਲਾ ਹੈ। ਕੀ ਹੈ ਵੀਰੇ? ਅਕਾਲ ਪੁਰਖ ਰੱਬ ਹੀ ਰਾਖਾ ਹੈ। ਜਦੋਂ ਫਿਰ ਰੱਬ ਦਾ ਸਹਾਰਾ ਹੀ ਹੁੰਦਾ, ਜਦੋਂ ਕੁਛ ਨਾ ਰਹਿ ਜੇ ਉਦੋਂ ਰੱਬ ਦਾ ਸਹਾਰਾ ਹੀ ਹੁੰਦਾ ਹੈ। ਬੰਦਾ ਕੌਣ ਹੁੰਦਾ ਹੈ? ਰੱਬ ਹੀ ਪ੍ਰਮਾਤਮਾ ਹੀ ਹੈ। ਬਾਕੀ ਜਿੰਨੇ ਜੋਗੇ ਹੈਗੇ ਸਰਕਾਰ ਸਾਥ ਦਿੰਦੀ ਹੈ। ਸਵੇਰੇ ਆਏ ਨੇ,
ਪ੍ਰਸ਼ਾਸਨ ਆਇਆ ਸਵੇਰੇ, ਸਰਕਾਰ ਸਾਥ ਦਿੰਦੀ ਹੈ, ਕੋਈ ਗੱਲ ਨਹੀਂ। ਦੇਖੋ ਜੀ ਇੱਥੇ ਪਾਰਟੀਬਾਜ਼ੀ ਵਾਲਾ ਕੋਈ ਕੰਮ ਨਹੀਂ ਹੈਗਾ, ਜੋ ਵੀ ਕੰਮ ਹੈ ਸਰਕਾਰ ਚਲੋ ਸਾਥ ਦੇ ਰਹੀ ਹੈ, ਜਿੰਨਾ ਕੁ ਸਾਥ ਦੇਣਾ ਉਹ ਸਰਕਾਰ ਦੇ ਰਹੀ ਹੈ, ਠੀਕ ਹੈ ਜੀ। ਇਹ ਨਹੀਂ ਸਾਥ ਦੇ ਰਹੀ, ਸਵੇਰੇ ਆਏ ਨੇ, ਆ ਟਿੱਪਰ ਉਹਨਾਂ ਦੇ ਇਕੱਲੇ ਹੀ ਆਏ ਨੇ, ਸਰਕਾਰ ਸਾਥ ਦਿੰਦੀ ਹੈ। ਜਿੰਨੇ ਪਿੰਡਾਂ ਦੇ ਲੋਕ ਵੀ ਸਾਥ ਦੇ ਰਹੇ, ਨਾਲ ਦੇ ਪਿੰਡਾਂ ਵਾਲੇ ਵੀ ਬਹੁਤ ਆ ਰਹੇ ਵੀਰੇ। ਹਾਂ, ਬਾਕੀ ਮਾਲਕ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਜੀ, ਜੇ ਇਹੀ ਪਿੰਡ ਆਪਣਾ ਮੇਰਾ ਪਹਿਲਾਂ ਜਾਗਿਆ ਹੁੰਦਾ, ਜਿਹੜੇ ਉਹ ਬੰਨ ਸੀਗੇ ਮਿੱਟੀ ਸਾਰਾ ਪਿੰਡ ਰਲ ਕੇ ਪਾਉਂਦਾ, ਜੇ ਸਰਕਾਰ ਵੀ ਪਹਿਲਾਂ ਜਾਗੀ ਹੁੰਦੀ ਫੇਰ ਵੀ ਨਹੀਂ ਸੀ ਬੰਨ ਤਾਂ ਟੁੱਟਣਾ ਕੀ ਹੁੰਦਾ। ਸਰਕਾਰ ਦਾ ਉਹ 'ਚ ਕੋਈ ਦੋਸ਼ ਨਹੀਂ ਹੈ ਜੀ, ਸਰਕਾਰਾਂ ਆਉਣੀਆਂ ਜਾਣੀਆਂ ਚੀਜ਼ਾਂ ਰਹਿੰਦੀਆਂ। ਅੱਜ ਕਾਲੀ ਆ ਗਏ, ਕੱਲ ਨੂੰ ਆਮ ਵਾਲੇ ਆ ਗਏ, ਪਰਸੋਂ ਕਾਂਗਰਸ ਆ ਗਈ, ਇਸ ਤਰ੍ਹਾਂ ਹੁੰਦਾ ਜੀ ਇਹ। ਕਿਉਂਕਿ ਇਜਲਾਸ ਸੱਦਿਆ ਗਿਆ, ਇਜਲਾਸ ਦੇ ਵਿੱਚ ਸ਼੍ਰੋਮਣੀ ਕਮੇਟੀ ਤੇ ਦਾੜਿਆਂ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਹੋਈ। ਕੋਈ ਗੱਲ ਨਹੀਂ ਹੋਈ, ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ, ਪਰ ਅਸੀਂ ਕਿਉਂਕਿ ਪੰਜਾਬ ਦੇ ਪਾਣੀ ਡੁੱਬਦੇ ਨੇ, ਪੰਜਾਬ ਦੇ ਪਾਣੀ ਹੜ੍ਹਾਂ ਦੇ ਲਈ ਮਿਲਦੇ ਨੇ, ਰਿਪੇਰੀਆਂ ਲਾ ਦੀ ਕਿਤੇ ਕੋਈ ਗੱਲ ਹੀ ਨਹੀਂ ਹੁੰਦੀ। ਅੱਜ ਦੱਸੋ ਪੰਜਾਬ ਦਾ ਪਾਣੀ ਇਕੱਲਾ ਪੰਜਾਬ ਚੱਲ ਰਿਹਾ, ਪੰਜਾਬ ਹੀ ਚੱਲ ਰਿਹਾ ਜੀ, ਸਾਰੀ ਪੰਜਾਬ, ਜਿੰਨੀ ਪੰਜਾਬ ਨੂੰ ਮਾਰ ਹੈ ਉਨੀ ਕਿਸੇ ਏਰੀ ਮੰਨ ਲੈ ਵੀ ਮਾਰ ਨਹੀਂ ਹੈਗੀ, ਨਾ ਹਰਿਆਣੇ 'ਚ ਮਾਰ ਹੈ ਇੰਨੀ, ਬਿਲਕੁਲ ਪੰਜਾਬ ਦੇ ਵਿੱਚ ਮਾਰ ਹੈ। ਜੋ ਸਰਕਾਰਾਂ ਦਾ ਉਦੋਂ ਦਾ ਆਂਦੇ ਨੇ ਦਿਓ ਸਾਨੂੰ ਪਾਣੀ, ਜਦੋਂ ਡੋਬਾ ਹੁੰਦਾ ਉਦੋਂ ਤੁਸੀਂ ਚੱਲੋ, ਪੰਜਾਬ ਚੱਲੇ। ਮੇਰਾ ਪਿੰਡ ਸਾਰਾ ਸਾਬਤ ਖੜਾ ਹੈ ਜੀ ਇੱਥੇ। ਇਹੀ ਪਿੰਡ ਜੇ ਪਹਿਲਾਂ 1-2 ਦਿਨ ਪਹਿਲਾਂ ਜਾ ਕੇ ਨਾਲੀ ਵਾਲੇ ਬੰਨੇ ਤੇ ਪਹੁੰਚਿਆ ਹੁੰਦਾ ਤਾਂ ਇੱਥੋਂ ਤੱਕ ਨੌਬਤ ਨਹੀਂ ਸੀ ਆਉਂਦੀ ਜੀ। ਪ੍ਰਸ਼ਾਸਨ ਨਹੀਂ, ਐਮਐਲਏ ਸਾਹਿਬ ਆਏ ਨੇ, ਖੁਦ ਆਏ ਨੇ। ਐਮਐਲਏ ਸਾਹਿਬ ਆ ਜਾਓ ਜੀ, ਗੁਰਪ੍ਰੀਤ ਸਿੰਘ ਬਣਾਵਾਲੀ ਆਏ ਨੇ, ਪਹਿਲਾਂ ਸਵਾਗਤ ਆ ਜੀ ਤੁਹਾਡਾ। ਹਾਂਜੀ ਬਰੇਤੀ ਬੜੀ ਮਹਿੰਗੀ ਹੋਈ ਆ, ਤੁਸੀਂ ਬਰੇਤੀ ਦੇ ਟਿੱਪਰ ਲਹਾਉਣੇ ਸ਼ੁਰੂ ਕਰਤੇ ਆ, ਅਸੀਂ ਤੁਹਾਡੇ ਨਾਲ ਸ਼ੁਰੂਆਤੀ ਇੱਥੋਂ ਕਰ ਲੈਂਦੇ ਆ। ਕਿੰਨਾ ਕੁ ਇਲਾਕੇ ਦਾ ਦੌਰਾ ਕਰਕੇ ਉਹ ਨੁਕਸਾਨ ਕਿੰਨਾ ਕੁ ਹੋਇਆ? ਦੇਖੋ ਰਾਤ ਇਹ ਬੰਨ ਬ੍ਰੇਕ ਹੋਇਆਗਾ, ਇਹਨੂੰ ਅਸੀਂ ਇੱਥੋਂ ਬੰਨਿਆਗਾ, ਪਿੱਛੋਂ ਹਜੇ ਤਾਈਂ ਜਿੱਥੋਂ ਤਾਈਂ ਐਂਟ ਲਾ ਕੇ ਭਗਵਾਨਪੁਰ ਹੀਂਗਣੇ ਤੋਂ ਡੁੰਬ ਤੋਂ ਲੈ ਕੇ ਹਜੇ ਤਾਈਂ ਅਸੀਂ ਸੇਫ ਹਾਂ। ਪਰ ਸਮੱਸਿਆ ਇਹ ਆ ਕਿ ਜਿਹੜਾ ਪਾਣੀ ਉਤਰਨ ਦਾ ਨਾਂ ਨਹੀਂ ਲੈ ਰਿਹਾ। ਕੱਲ੍ਹ ਨਾਲੋਂ ਪਾਣੀ ਅੱਜ ਫੇਰ 4 ਇੰਚ ਅੱਗੇ ਉੱਪਰ ਗਿਆ ਗਾ, ਜਿਹੜਾ ਇਹਦਾ 22 ਫੁੱਟ ਡੇਂਜਰ ਜ਼ੋਨ ਹੈਗਾ, ਪਰ 22 ਦੀ ਬਜਾਏ ਪਾਣੀ ਹੁਣ 25 ਤੇ ਚੱਲ ਰਿਹਾ ਗਾ, ਤੇ ਅੱਗੇ 21 ਤੇ ਬਰੀਚ ਹੁੰਦੀ ਤੇ 4 ਫੁੱਟ ਉੱਪਰ ਚੱਲ ਰਿਹਾ ਗਾ। ਤਾਂ ਸਾਡੀ ਕੋਸ਼ਿਸ਼ ਸਾਰੇ ਨਗਰ ਨੂੰ ਲੱਗੇ ਪਏ ਆ, ਪਿੰਡ ਵਾਸੀ ਰਾਤ ਦੇ ਵੀ ਅਸੀਂ ਇੱਥੇ ਆ। ਤਾਂ ਹੁਣ ਅਸੀਂ ਜੇ ਇੱਥੋਂ ਮਿੱਟੀ ਨਹੀਂ ਮਿਲਦੀ, ਅਸੀਂ ਟਿੱਪਰ ਤੱਕ ਮੰਗਾ ਲਿਆ ਕਿ ਕਿਸੇ ਨਾ ਤਰੀਕੇ ਨਾਲ ਪਿੰਡਾਂ ਨੂੰ ਡੁੱਬਣੋਂ ਬਚਾਇਆ ਜਾਵੇ। ਹਰ ਸੰਭਵ ਰਾਤ ਦੇ ਇਹਨਾਂ ਨੂੰ ਪੁੱਛ ਲਓ, ਪ੍ਰਸ਼ਾਸਨ ਵੱਲੋਂ ਅਸੀਂ ਲੱਗੇ ਪਏ ਆਂਗੇ। ਇੱਥੋਂ ਹੀ ਨਹੀਂ ਗਾ, ਸਾਰੇ ਦੇ 1-1 ਫੁੱਟ ਬੰਨ ਜਿਹੜਾ ਹੈਗਾ ਗਾ, ਰੋਜ਼ ਅਸੀਂ ਉੱਚਾ ਚੱਕਦੇ ਤੇ ਪਾਣੀ ਉੱਪਰ ਵੱਧ ਰਿਹਾ। ਪਰ ਗੁਰੂ ਦੀ ਕਿਰਪਾ ਨਾਲ ਜਿਹੜੀ ਆਹ ਬਰੀਚ ਹੋਈ ਹੈਗੀ, ਜਿਹੜੀ ਇਹ ਵੀ ਹਰਿਆਣੇ ਦਾ ਇੱਥੇ ਇੱਕ ਪਾਰਟ ਹੈਗਾ, ਉਹ ਉੱਥੋਂ ਪਾੜ ਪਿਆ ਗਾ। ਉਹ ਪਾੜ ਪੈਣ ਕਰਕੇ ਸਾਨੂੰ ਇਹ ਦਿੱਕਤ ਦਾ ਸਾਹਮਣਾ ਕਰਨਾ ਪਿਆ। ਅਰਦਾਸ ਕਰਦੇ ਆ, ਦੇਖੋ ਕੁਦਰਤ ਦਾ ਕਹਿਰ ਆ, ਪਰ ਸਾਡੇ ਵੱਲੋਂ ਹਰ ਕੋਸ਼ਿਸ਼ ਜਾਰੀ ਹੈ। ਐਮਐਲਏ ਸਾਹਿਬ ਇਹ ਵੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਸਰਕਾਰ ਆ, 92 ਵਿਧਾਇਕੋਂ ਬਹੁਤ ਸੰਮਤੀ ਦੇ ਨਾਲ ਤੁਹਾਡੀ ਸਰਕਾਰ ਬਣੀ ਆ। ਸਵਾਲ ਇਹ ਖੜੇ ਹੁੰਦੇ ਨੇ ਕਿ ਕਹਿੰਦੇ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ, ਜਦੋਂ ਸੋਕਾ ਪੈਂਦਾ ਉਦੋਂ ਪੰਜਾਬ ਚੱਲਦਾ, ਉਦੋਂ ਦੂਜੀਆਂ ਸਟੇਟਾਂ ਨੂੰ ਪਾਣੀ ਚਾਹੀਦਾ ਹੁੰਦਾ। ਜਦੋਂ ਹੜ੍ਹਾਂ ਦੀ ਮਾਰ ਪੈਂਦੀ ਉਦੋਂ ਦੂਜੀਆਂ ਸਟੇਟਾਂ ਵਾਸਤੇ ਨਹਿਰਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਜਾਂਦੀਆਂ। ਇਹ ਸਵਾਲ ਖੜੇ ਹੁੰਦੇ ਨੇ। ਤੁਹਾਡੀ ਸਰਕਾਰ ਆ, ਇਸ ਵਾਰ ਕਾਫੀ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਦੂਸਰੇ ਲੋਕ ਨੇ, ਉਹਨਾਂ ਨੇ ਵੀਡੀਓ ਪਾਈਆਂ ਨੇ, ਕਹਿੰਦੇ ਆਹ ਦੇਖੋ, ਕਹਿੰਦੇ ਆਹ ਨਹਿਰਾਂ ਸੁੱਕੀਆਂ ਪਈਆਂ, ਰਾਜਸਥਾਨ ਫੀਡਰ ਤੇ ਰਾਜਸਥਾਨ ਕਨਾਲ। ਦੇਖੋ ਹਰ ਇੱਕ ਬੰਦਾ ਇੰਜੀਨੀਅਰ ਬਣ ਜਾਂਦਾ। ਜਿਹੜੀ ਇਹ 'ਚ ਸਿਲਟ ਆ ਰਹੀ ਆ, ਤੁਹਾਨੂੰ ਪਤਾ ਜਿਹੜਾ ਪਾਣੀ ਆ ਇਹ ਸਿਲਟ ਵਾਲਾ, ਤੇ ਕਿਸੇ ਵੀ ਨਹਿਰ 'ਚ ਚਾਹੇ ਪੰਜਾਬ ਦੀ ਛੱਡੋਗੇ, ਜੇ ਸਿਲਟ ਭਰ ਗਈ ਤਾਂ ਉਸ ਤੋਂ ਬਾਅਦ ਸਾਰੀਆਂ ਨਹਿਰਾਂ ਦੀ ਸਫਾਈ ਕਰਨੇ ਤਾਂ 2 ਸਾਲ ਲੱਗ ਜਾਣਗੇ। ਕੌਣ ਕਰੂਗਾ ਇਹਨੂੰ ਸਫਾਈ ਨੂੰ? ਸਿਲਟ ਕਰਕੇ ਨਹਿਰਾਂ ਬੰਦ ਕੀਤੀਆਂ ਹੋਈਆਂ, ਇਹਨੂੰ ਆਪਦੇ ਘਰੇ ਬੈਠ ਕੇ ਵਿਚਾਰਧਾਰਾ ਦੇਣ ਵਾਲੇ ਤਾਂ ਬਹੁਤ ਲੋਕ ਨੇ। ਜਿਹੜੇ ਪਰ ਇੰਜੀਨੀਅਰ ਨੇ, ਸਾਡੇ ਕ੍ਰਿਸ਼ਨ ਕੁਮਾਰ ਜੀ ਆ, ਪੰਜਾਬ ਦੇ ਮੰਨੇ ਹੋਏ ਇਮਾਨਦਾਰ ਸੈਕਟਰੀ ਆ ਜਿਹੜੇ ਜਲ ਸਰੋਤ ਵਿਭਾਗ ਦੇ, ਉਹ ਕੋਈ ਛੋਟੇ ਮੋਟੇ ਤਾਂ ਨਹੀਂ। ਉਹਨੂੰ ਸਾਰੇ ਇਹ ਬੁੱਧੀਜੀਵੀ ਉਹਨਾਂ ਨੂੰ ਕਹਿੰਦੇ ਆ ਕਿ ਇਮਾਨਦਾਰ ਨੇ। ਹਰ ਗੱਲ ਨੂੰ ਸਰਕਾਰ ਤੇ ਨਾ ਸੁੱਟੋ, ਲੋਕਾਂ ਨੂੰ ਪੁੱਛੋ। ਅਸੀਂ ਤਾਂ ਹੁਣ ਆਏ ਆ, ਤੇ ਜਿਹੜੇ ਸਾਡੇ ਤੇ ਸਵਾਲ ਠਾ ਰਹੇ ਹੈਗੇ, ਕਦੇ ਜਾ ਕੇ ਰਾਜ ਸਭਾ 'ਚ ਰਹੇ ਆ, ਉੱਥੇ ਲੋਕ ਸਭਾ 'ਚ ਰਹੇ ਆ, 14 ਸਾਲ MP ਰਹੇ ਆ, ਕਦੇ ਘੱਗਰ ਬਾਰੇ ਗੱਲ ਕੀਤੀ ਹੈ? ਮੈਂ ਘੱਗਰ ਦੀ ਆਵਾਜ਼ ਠਾ ਕੇ ਘੱਗਰ ਦੀ ਕਮੇਟੀ ਬਣਾਈ। ਮੈਂ ਬਾਕੀ ਕਹਿਣਾ ਕਿ ਅਸੀਂ 10 ਮਹੀਨੇ ਦੇ ਕੈਮੀਕਲ ਵਾਲੇ ਪਾਣੀ ਨਾਲ ਮਰਦੇ ਆ, 2 ਮਹੀਨੇ ਅਸੀਂ ਪਾਣੀ ਦੇ ਸੋਕੇ ਨਾਲ ਮਰਦੇ ਆ। ਪਰ ਜ਼ਿੰਮੇਵਾਰੀ ਅੱਜ ਸਾਡੇ ਤੇ ਸੁੱਟਣ ਦੀ ਬਜਾਏ ਅਸੀਂ ਤਾਂ ਜਿਹੜੇ ਯਤਨ ਕਰੀ ਜਾਂਦੇ ਆ, ਇਹਨਾਂ ਨੂੰ ਪੁੱਛ ਲਓ, 30 ਸਾਲ ਇਹ ਪਾਣੀ ਨਹੀਂ ਆਇਆ, 30 ਸਾਲ ਬਾਅਦ ਆਇਆ, ਪਰ ਹਜੇ ਵੀ ਅਸੀਂ 25 ਫੁੱਟ ਤੇ ਚੱਲਣ ਤੋਂ ਬ੍ਰੇਕ ਨਹੀਂ ਹੋਣ ਦਿੱਤਾ। ਪਰ ਜਿਹੜੇ ਨੇ ਆਪਣੇ ਨੇ, ਜਿਹਦੇ ਸਵਾਲ ਆ, ਲੋਕਤੰਤਰ ਹਰੇਕ ਨੂੰ ਆਪਦੀ ਗੱਲ ਕਹਿਣ ਦਾ ਹੱਕ ਆ, ਪਰ ਟੈਕਨੀਕਲੀ ਉਹਦਾ ਕੀ ਪੁਆਇੰਟ ਆ, ਉਹ ਜਾ ਕੇ ਮੈਂ ਕਹਿੰਦਾ ਇੱਕ ਪਾਸੇ ਅਸੀਂ ਕਹਿੰਦੇ ਕ੍ਰਿਸ਼ਨ ਕੁਮਾਰ ਜੀ ਇਮਾਨਦਾਰ ਅਫਸਰ ਆ, ਸਾਰੇ ਕਹਿੰਦੇ ਆ, ਤਾਂ ਟੈਕਨੀਕਲੀ ਉਹਨਾਂ ਨੇ ਸੋਚਣਾ ਗਾ ਜੇ ਅਸੀਂ ਨਹਿਰਾਂ 'ਚ ਸਿਲਟ ਭਰਤੀ, ਪਾਣੀ ਰੁਕ ਗਿਆ, ਤੇ ਫਿਰ ਸਾਨੂੰ ਪੀਣ ਵਾਲਾ ਪਾਣੀ ਵੀ ਚਾਹੀਦਾ ਹੋਊ, ਫਸਲਾਂ ਨੂੰ ਵੀ ਪਾਣੀ ਚਾਹੀਦਾ ਹੋਊ, ਤੇ ਉਹ ਨਹਿਰਾਂ 'ਤੇ ਸਿਲਟ ਕੱਢਣ 'ਤੇ ਕਿੰਨਾ ਟਾਈਮ ਲੱਗੂਗਾ ਤੁਸੀਂ ਦੇਖ ਲਓ। ਐਮਐਲਏ ਸਾਹਿਬ ਤੁਸੀਂ ਕਿਹਾ ਕਿ ਸਿਲਟ ਕੱਢਣ 'ਤੇ ਬਹੁਤ ਟਾਈਮ ਲੱਗੂਗਾ, ਪਰ ਜਦੋਂ ਮੁੱਖ ਮੰਤਰੀ ਸਾਹਿਬ ਰਾਜਸਥਾਨ 'ਚ ਜਾਂਦੇ ਨੇ ਉਦੋਂ ਕਹਿੰਦੇ ਨੇ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਰਾਜਸਥਾਨ ਦੇ ਵਿੱਚ ਜਦੋਂ ਸਪੀਚ ਹੁੰਦੀ ਆ ਉਦੋਂ ਕਹਿੰਦੇ ਨੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ, ਤੇ
ਬਾਅਦ ਦੇ ਵਿੱਚੋਂ ਹੜ੍ਹ ਆਉਂਦੇ ਨੇ, ਹੜ੍ਹਾਂ ਦੀ ਮਾਰ ਪੰਜਾਬ ਨੂੰ ਪੈ ਜਾਂਦੀ ਆ। ਤੇ ਇਹੀ ਤਾਂ ਅਸੀਂ ਕਹਿੰਦੇ ਆ ਵੀ ਜੇ ਰਿਪੇਰੀਆਂ ਲਾ ਮੁਤਾਬਕ ਹੱਕ ਸਾਡਾ ਗਾ। ਟੇਲਾਂ ਤੱਕ ਪਾਣੀ ਰਾਜਸਥਾਨ ਨੂੰ ਗਲਤ ਨਾ ਗੱਲ ਕਰੋ। ਟੇਲਾਂ ਤੱਕ ਪਾਣੀ ਰਾਜਸਥਾਨ ਨਹੀਂ ਪਹੁੰਚਾਇਆ, ਟੇਲਾਂ ਤੱਕ ਪਾਣੀ ਇੱਥੇ ਪਹੁੰਚਾਇਆ। ਇਹਨੂੰ ਗੱਲ ਨੂੰ ਗੋਲ ਮੋਲ ਨਾ ਕਰੋ। ਲੋਕਾਂ ਤੋਂ ਪੁੱਛ ਲਓ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਹਾਂ ਤੁਸੀਂ ਦੱਸ ਦਿਓ ਇਹਨਾਂ 'ਚ ਤੁਹਾਨੂੰ ਗੱਲ ਰਿੜਕੇ ਜੋ ਕੁਛ ਉੱਥੇ ਹੋਣਾ ਨਹੀਂਗਾ। ਆਪਦੀ ਗੱਲ ਨਾ ਕਰੋ। ਇਹ ਵੀ ਤੁਹਾਡੇ ਤੇ ਵੀ ਗੱਲ ਮੇਰੀ ਗੱਲ ਲੋਕ ਜਵਾਬ ਦੇਣ। ਮੇਰੀ ਇੱਕ ਮਿੰਟ ਲੋਕਾਂ ਤੋਂ ਜਵਾਬ ਲੈ ਰਹੇ ਆ ਸਵੇਰ ਤੋਂ ਦੇਖੋ ਐਮਐਲਏ ਸਾਹਿਬ ਦੇਖੋ ਮੇਰੀ ਗੱਲ ਸੁਣੋ। ਅਸੀਂ ਚੱਲੇ ਹੋਏ ਆ। ਇੱਕ ਮਿੰਟ ਜੀ ਤੁਸੀਂ ਐਮਐਲਏ ਨਾਲ ਗੱਲ ਕਰ ਲੈਣ ਦਿਓ ਸਾਨੂੰ। ਐਮਐਲਏ ਸਾਹਿਬ ਇੱਕ ਗੱਲ ਹੋਰ ਕਰਨੀ ਸੀ ਤੁਹਾਡੇ ਨਾਲ। ਵੈਸੇ ਤੁਸੀਂ ਜਾ ਰਹੇ ਹੋ, ਉਹ ਤੁਹਾਡੀ ਇੱਛਾ ਹੈਗੀ, ਪਰ ਅਸੀਂ ਗੱਲ ਆ ਜਿਹੜੀ ਉਹ ਕਰਨੀ ਸੀਗੀ ਕਿਉਂਕਿ ਸਰਕਾਰ ਦੇ ਉੱਪਰ ਇਹ ਸਵਾਲ ਬੜੇ ਖੜੇ ਹੁੰਦੇ ਨੇ। ਬਾਈ ਕਹਿੰਦੇ ਕਿ ਫੋਟੋ ਕਰਾਉਣ ਆ ਜਾਂਦੇ ਨੇ, ਇਹ ਸਵਾਲ ਖੜੇ ਹੁੰਦੇ ਨੇ। ਕੀ ਪਤਾ ਭਰਾਵਾ, ਸਾਨੂੰ ਤਾਂ ਇਹ ਜਿਹੀਆਂ ਗੱਲਾਂ ਨਹੀਂ ਕਰਦੇ। ਹੁਣ ਅਸੀਂ ਤਾਂ ਪਿੰਡ ਝੰਡਾ ਕਲਾਂ ਤੋਂ ਆਏ ਆ ਇੱਥੇ ਦੇਖਣ ਵੀ ਕੀ ਹਾਲਾਤ ਹੈ। ਬੰਨਿਆਂ ਤੇ ਕਈਆਂ ਨਾਲ ਅੱਗੇ ਬਣਾਉਂਦੇ ਫਿਰੇ ਆ। ਹੁਣ ਵੀ ਆਨੇ ਆ ਵੀ ਜੇ ਗੱਲ ਹੈਗੀ ਸਾਨੂੰ ਤਾਂ ਵਰਤ ਲਓ। ਜਿੱਥੇ ਕੰਮ ਦੀ ਲੋੜ ਹੈ ਅਸੀਂ ਤਿਆਰ ਬੈਠੇ ਆ ਤੇ ਠੀਕ ਹੈ। ਆਈ ਸਾਡਾ ਤਾਂ ਵੀ ਮਹਾਰਾਜ ਕਰੇ ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਲਵੇ ਪਾਣੀ ਤੇ ਕੋਈ ਹੋਵੇ। ਇਹਨਾਂ ਸਰਕਾਰਾਂ ਨੇ ਤਾਂ ਇੱਕ ਦੂਜੇ ਤੇ ਦੋਸ਼ ਲਾਈ ਜਾਣੇ ਨੇ। ਅਸੀਂ ਤਾਂ ਇਹ ਕਹਿੰਦੇ ਆ। ਅਸੀਂ ਗੱਲ ਕਰਾਂਗੇ ਉਹ ਬੰਦਿਆਂ ਦੇ ਨਾਲ ਜਿਹੜੇ ਐਮਐਲਏ ਸਾਹਿਬ ਚਲੇ ਗਏ। ਹੁਣ ਤੁਸੀਂ ਸਾਨੂੰ ਪੂਰੀ ਦੱਸ ਦਿਓ ਗੱਲ। ਐਮਐਲਏ ਸਾਹਿਬ ਚਲੇ ਗਏ, ਤੁਸੀਂ ਵਿੱਚੋਂ ਬੋਲੇ ਹੋ, ਤੁਸੀਂ ਹੁਣ ਸਾਨੂੰ ਪੂਰੀ ਗੱਲ ਦੱਸ ਦਿਓ। ਇਹਨਾਂ ਬਾਰੇ ਦੱਸ ਦਿਓ। ਇਹਨਾਂ ਬਾਰੇ ਦੱਸਾਂਗੇ। ਪਹਿਲਾਂ ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰ ਰਹੇ ਸੀ, ਤੁਹਾਡੇ ਲਈ ਅਸੀਂ ਆਏ ਆ। ਦੇਖਿਆ ਇੱਕ ਮਿੰਟ ਮੇਰੀ ਸੁਣੋ ਗੱਲ ਪਹਿਲਾਂ। ਜਿੰਨੀ ਕੋਈ ਵੀ ਟੈਲ ਹੈ, ਜਿੰਨਾ ਟੈਲ ਦਾ ਪਾਣੀ ਹੈ ਸਾਰਾ ਆਮ ਆਦਮੀ ਪਾਰਟੀ ਸਰਕਾਰ 'ਚ ਆਇਆ। ਐਮਐਲਏ ਗੁਰਪ੍ਰੀਤ ਸਿੰਘ ਬਣਾਲੀ ਨੇ ਇਹਨਾਂ ਨੇ ਪਾਣੀ ਭੇਜਿਆ। ਕਾਲੀਆਂ ਨੇ ਕਾਂਗਰਸ, ਮੈਂ ਵੀ ਖੁਦ ਕਾਲੀ ਰਿਹਾ, ਪਹਿਲਾਂ ਮੈਂ ਕੱਟੜ ਕਾਲੀ ਸੀ। ਠੀਕ ਹੈ ਜੀ। ਹਰ ਇੱਕ ਬੰਦਾ ਹੁਣ ਆਪਦੀ ਮੰਨ ਲਓ ਵੀ ਪਾਰਟੀ ਨੂੰ ਛੱਡ ਕੇ। ਮੇਰਾ ਸਵਾਲ ਨਹੀਂ ਤੁਸੀਂ ਸਮਝੇ। ਮੈਂ ਇਹ ਸਵਾਲ ਕਰਿਆ ਸੀ ਐਮਐਲਏ ਸਾਹਿਬ ਚਲੇ ਗਏ ਨੇ, ਚਲੋ ਪਤਾ ਨਹੀਂ ਕਿਉਂ ਭੱਜ ਗਏ ਨੇ, ਸਾਡੇ ਸਵਾਲਾਂ ਤੋਂ ਭੱਜ ਗਏ ਨੇ ਜਾਂ ਅਸੀਂ ਅੱਗੇ ਵਧਣਾ ਸੀ। ਠੀਕ ਆ, ਮੈਂ ਇੱਕ ਮਿੰਟ ਬਈ, ਤੁਹਾਡੀ ਗੱਲ ਦੇ ਵਿੱਚ ਡੱਕਾ ਤੰਤ ਨਹੀਂ ਹੁੰਦਾ। ਮੈਂ ਤੁਹਾਨੂੰ ਕਹਾਂ ਤਾਂ ਠੀਕ ਆ ਨਾ। ਇਹਨਾਂ ਵੱਲੋਂ ਕੈਮਰਾ ਘੁਮਾ ਦੇ, ਇਹਨਾਂ ਦੀ ਗੱਲ ਦੇ ਵਿੱਚ ਡੱਕਾ ਤੰਤ ਨਹੀਂ ਹੁੰਦਾ ਕਿਉਂਕਿ ਵਿੱਚ ਆ ਕੇ ਆਦਾ ਘੋੜਾ ਦੱਬਣਾ ਸ਼ੁਰੂ ਕਰ ਦਿੰਦੇ ਨੇ। ਬਾਈ ਤੁਹਾਡਾ ਏਰੀਆ ਡੁੱਬ ਰਿਹਾ ਕੀ ਤੁਹਾਨੂੰ ਅੱਜ ਪਾਰਟੀ ਬਾਜੀ ਪਿਆਰੀ ਆ ਜਾਂ ਏਰੀਆ ਪਿਆਰਾ? ਇਹ ਦੱਸ ਦਿਓ। ਏਰੀਆ ਪਿਆਰਾ ਜੀ ਸਾਡੇ ਲਈ। ਐਮਐਲ ਸਾਹਿਬ ਕੈਮਰਾਮੈਨ ਇੱਧਰ ਦਿਖਾਵੇ, ਟਿੱਪਰ ਬਠਿੰਡੇ ਤੋਂ ਆ ਰਹੇ ਨੇ ਸਾਡੇ ਕੋਲੇ। ਉਹਦਾ ਜ਼ਿੰਮੇਵਾਰੀ ਬਣਦੀ ਆ। ਮੇਰੀ ਗੱਲ ਸੁਣੋ, ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਐਮਐਲਏ ਸਾਹਿਬ ਸਰਕਾਰ ਸਾਡਾ ਏਰੀਆ ਬਚਾਉਂਦੀ ਹਰ ਯਤਨ ਦੇ ਨਾਲ ਸਾਡੇ ਨਾਲ ਮੋਢਾ ਲਾ ਕੇ ਮੋਢਾ ਖੜੀ ਹੋਈ ਆ। ਪ੍ਰਸ਼ਾਸਨ ਸਾਡੇ ਨਾਲ ਪਹਿਲੇ ਦਿਨ ਤੋਂ ਤੁਰਿਆ। ਐਨਡੀਆਰਐਫ ਟੀਮਾਂ ਸਾਡੇ ਲਈ ਮੰਗਾ ਲੀਆਂ ਨੇ। ਸਾਡੇ ਲਈ ਤੁਸੀਂ ਗੱਲ ਕਰਦੇ ਹੋ ਸਵਾਲ ਸੋਕੇ ਦੀ। ਅਸੀਂ 25 ਸਾਲ ਜਨਰੇਟਰ ਚਲਾ ਕੇ ਆਪਦੀ ਨਰਮੇ ਦੀ ਫਸਲ ਭਰਦੇ ਆਏ ਆ। ਸਾਨੂੰ ਪੁੱਛ ਰਿਹਾ ਬਾਈ, ਮੈਂ ਉਹੀ ਪੁੱਛ ਰਿਹਾ ਵੀ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ, ਜਦੋਂ ਪੰਜਾਬ ਸੋਕੇ ਦੇ ਦੇ ਨਾਲ ਮਰਦਾ, ਉਦੋਂ ਪੰਜਾਬ ਦੇ ਵਿੱਚ ਪਾਣੀ ਕਿਉਂ ਨਹੀਂ ਆਉਂਦਾ? ਇਹ ਪੰਜਾਬ ਸਰਕਾਰ ਦਾ ਪਾਣੀ ਨਹੀਂ ਹੈ, ਇਹ ਕੋਈ ਐਮਐਲਏ ਦਾ ਪਾਣੀ ਨਹੀਂ ਹੈ, ਇਹ ਹਿਮਾਚਲ ਤੋਂ ਪਾਣੀ ਆਇਆ ਹੋਇਆ। ਇਹ ਪੌਂਗ ਡੈਮ ਪਹਿਲਾਂ ਕਿਉਂ ਨਹੀਂ ਖੋਲ੍ਹਦੇ? ਇੱਕ ਮਹੀਨਾ ਪਹਿਲਾਂ ਪਾਣੀ ਖੋਲਦੇ। ਇਹ ਪਾਣੀ ਆਰਾਮਦਾਈ ਨਾਲ ਅੱਗੇ ਰਾਜਸਥਾਨ ਜਾਣਾ ਸੀ। ਉਹੀ ਗੱਲ ਤਾਂ ਅਸੀਂ ਪੁੱਛ ਰਹੇ ਹਾਂ। ਖੋਲਣ ਲਈ ਇਹ ਦਿੱਲੀ ਪਾਣੀ ਭੇਜਿਆ ਜਾ ਰਿਹਾ। ਪੰਜਾਬ ਸਰਕਾਰ ਨੂੰ ਬਦਨਾਮ ਕਰਨ ਲਈ ਯਤਨ ਕੀਤੇ ਜਾ ਰਹੇ ਨੇ। ਇਹ ਜੇ ਤੁਸੀਂ ਗੱਲ ਕਰੋ ਟੈਲਾਂ ਦੇ ਪਾਣੀ 25 ਸਾਲ ਜਨਰੇਟਰ ਲਾ ਕੇ ਫਸਲ ਨਰਮੇ ਦੀ ਭਰਦੇ ਆਏ ਆ। ਪਹਿਲੀ ਵਾਰ ਇਹ ਹੋਇਆ ਕਿ ਪੰਜਾਬ ਸਰਕਾਰ ਦੀ ਬਦੌਲਤ ਸਾਡਾ ਪਾਣੀ ਬਿਲਕੁਲ ਆਮ ਪਹੁੰਚਿਆ। ਉਹੀ ਗੱਲ ਅਸੀਂ ਪੁੱਛ ਰਹੇ ਹਾਂ ਕਿ ਰਿਪੇਰੀਆਂ ਲਾ ਦੀ ਗੱਲ ਆ ਜਿਹੜੀ ਉਦੋਂ ਕਿਉਂ ਨਹੀਂ ਹੁੰਦੀ ਜਦੋਂ ਪੰਜਾਬ ਦੇ ਵਿੱਚ ਸੋਕਾ ਪੈਂਦਾ? ਰਿਪੇਰੀਆਂ ਲਾ ਦੀ ਗੱਲ ਉਦੋਂ ਕਿਉਂ ਨਹੀਂ ਹੁੰਦੀ ਜਦੋਂ ਪੰਜਾਬ ਹੜ੍ਹਾਂ ਦੀ ਮਾਰ ਚੱਲਦਾ? ਉਦੋਂ ਕਿਉਂ ਨਹੀਂ ਰਿਪੇਰੀਆਂ ਲਾ ਦੀ ਗੱਲ ਹੁੰਦੀ? ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਤੁਸੀਂ ਐਮਐਲਏ ਸਾਹਿਬ ਨੇ ਅਸੀਂ ਜਵਾਬ ਲੈਣੇ ਸੀ, ਤੁਸੀਂ ਵਿੱਚ ਬੋਲਣ ਲੱਗ ਗਏ। ਐਮਐਲਏ ਸਾਹਿਬ ਨੇ ਅਸੀਂ ਪੁੱਛਣਾ ਸੀ ਕਿ ਭਾਈ ਤੁਸੀਂ ਰਾਜਸਥਾਨ ਦੇ ਵਿੱਚ ਕਹਿ ਕੇ ਆਏ ਕਿ ਅਸੀਂ ਰਾਜਸਥਾਨ ਦੀਆਂ ਟੇਲਾਂ ਤੱਕ ਪਾਣੀ ਪਹੁੰਚਦਾ ਕਰਤਾ। ਮੁੱਖ ਮੰਤਰੀ ਸਾਹਿਬ ਦੀ ਔਨ ਰਿਕਾਰਡਿੰਗ ਆ। ਅਸੀਂ ਉਹ ਪੁੱਛ ਕੇ ਆਏ ਆ। ਅਸੀਂ ਉਹ ਪੁੱਛਣਾ ਸੀ ਵੀ ਭਾਈ ਅੱਜ ਪੰਜਾਬ ਆ ਜਿਹੜਾ ਹੜ੍ਹਾਂ ਨਾਲ ਮਰ ਰਿਹਾ। ਰਾਜਸਥਾਨ ਦੇਖੋ ਜੀ ਪਾਣੀ ਰਾਜਸਥਾਨ ਫੀਡਰ ਰਾਜਸਥਾਨ ਕਨਾਲ ਨਹਿਰਾਂ ਸੁੱਕੀਆਂ ਪਈਆਂ ਨੇ ਜਿਹਦੇ 'ਚ ਪੂਰਾ 18,000 ਕਿਊਸਕ ਪਾਣੀ ਜਿਹੜਾ ਪੂਰਾ ਸਤਲੁਜ ਦਰਿਆ ਲੈ ਜਾਂਦੀਆਂ ਉਹ ਰੋੜ ਕੇ। ਅਸੀਂ ਉਹੀ ਗੱਲ ਪੁੱਛਣੀ ਆ। ਸੀਐਮ ਸਾਹਿਬ ਦਾਵਾ ਕਰਦੇ ਆ ਸੀਐਮ ਸਾਹਿਬ ਜੀ 2 ਦਾ ਪਾਣੀ ਅਸੀਂ ਲੈਣਾ। ਇਹ ਹਰਿਆਣਾ ਸਰਕਾਰ ਹਮੇਸ਼ਾ ਦਾਵਾ ਕਰਦੀ ਆਈ ਆ। 25 ਸਾਲਾਂ ਤੋਂ ਦਾਵਾ ਕਰਦੀ ਆ ਰਹੀ ਅਸੀਂ ਐਸਓਐਲ ਦਾ ਪਾਣੀ ਲੈਣਾ। ਹੁਣ ਕਿਉਂ ਨਹੀਂ ਹਰਿਆਣਾ ਸਰਕਾਰ ਅੱਗੇ ਆ ਰਹੀ? ਅੱਜ ਤੁਸੀਂ ਐਮਐਲਏ ਸਾਹਿਬ ਦੇ ਨਾਲ ਖੜੇ ਹੋ। ਇੱਕ ਮਿੰਟ, ਅੱਜ ਤੁਸੀਂ ਐਮਐਲਏ ਦੇ ਸਾਹਿਬ ਦੇ ਨਾਲ ਖੜੇ ਹੋ ਇੱਥੇ
ਕੱਲ ਨੂੰ ਜੇਕਰ ਪਾਣੀ ਪੰਜਾਬ ਦਾ ਲੁੱਟਿਆ ਜਾਂਦਾ ਫੇਰ ਕੀ ਕਰੋਗੇ? ਫੇਰ ਤੁਹਾਡਾ ਸਟੈਂਡ ਕੀ ਹੋਊਗਾ? ਪੰਜਾਬ ਦਾ ਪਾਣੀ ਹਰਿਆਣਾ ਸਰਕਾਰ ਜੇ ਸਾਹਮਣਾ ਚਾਹੁੰਦੀ ਹੈ ਪਾਣੀ ਹੁਣ ਸੰਭਾਲੇ। ਇਹ ਪਾਣੀ ਪੰਜਾਬ ਦਾ ਨਹੀਂ ਹੈ, ਇਹ ਪਾਣੀ ਹਿਮਾਚਲ ਦਾ ਹੈ। ਸਾਨੂੰ ਇਸ ਹੜ੍ਹ ਦੇ ਪਾਣੀ ਦੀ ਜ਼ਰੂਰਤ ਨਹੀਂ। ਸਾਨੂੰ ਜਿਹੜਾ ਹਿਮਾਚਲ ਕਹਿੰਦਾ ਸਾਨੂੰ 7% ਪਾਣੀ ਦਿਓ। ਪਾਣੀ ਹੁਣ ਲਵੇ, ਪਾਣੀ 7 ਤਾਂ 10 ਲਵੇ, ਆਹ ਲਾ ਪਾਣੀ ਲਵੇ ਸਾਡਾ ਆ ਰੱਖੇ ਪਾਣੀ, ਇਹ ਲਵੇ ਰਾਜਸਥਾਨ, ਇਹ ਲਵੇ ਪੀਐਮ ਮੋਦੀ ਐਸਵਾਈਐਲ ਦਾ ਪਾਣੀ। ਹੁਣ ਕਿਉਂ ਨਹੀਂ ਲੈ ਕੇ ਜਾਂਦੇ ਸਾਡਾ ਪਾਣੀ? ਇਹ ਸਾਨੂੰ ਡੋਬਣ ਦੀਆਂ ਨੀਤੀਆਂ ਨੇ, ਇਹ ਸੈਂਟਰ ਸਰਕਾਰ ਦੀਆਂ ਨੀਤੀਆਂ ਨਹੀਂ ਚੱਲਣਗੀਆਂ। ਸਾਡੀ ਪੰਜਾਬ ਸਰਕਾਰ ਸਾਡੇ ਨਾਲ ਮੋਢਾ ਨਾਲ ਮੋਢਾ ਯਤਨ ਕਰ ਰਹੀ ਹੈ। ਸੈਂਟਰ ਸਰਕਾਰ ਨੇ ਪਾਣੀ ਛੱਡਿਆ ਨਹੀਂ ਦੇਣਾ ਚਾਹੁੰਦੇ। ਇਹ ਸੈਂਟਰ ਸਰਕਾਰ ਦੀਆਂ ਸਾਰੀਆਂ ਦੇਣਾ ਭੜਕਾਊ ਹੋਊ ਵੀ ਕੀ, ਇਦੋਂ ਭੜਕਾਊ ਹੋਊ ਵੀ ਕੀ? ਜਦੋਂ ਐਮਐਲਏ ਸਾਹਿਬ ਨੂੰ ਸਵਾਲ ਕਰਨੇ ਸੀ ਉਦੋਂ ਵਿੱਚ ਬੋਲਣਾ ਸ਼ੁਰੂ ਕਰਤਾ। ਬਈ ਰਿਪੇਰੀਆਂ ਲਾ ਬਾਰੇ ਪਤਾ ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ? ਇਧਰ ਕੈਮਰਾ ਘੁਮਾ ਦੇ। ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ, ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਜਾਂ ਕਿਸੇ ਨੂੰ ਹੋਰ ਪਤਾ ਹੋਵੇ, ਇੱਧਰ ਵੀ ਘੁਮਾ ਦੇ ਕੈਮਰਾ। ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ ਕੀ ਆ? ਤਾਂ ਅੱਜ ਅਸੀਂ ਤਸਵੀਰ ਆ ਜਿਹੜੀ ਉਹ ਸਾਂਝੀ ਕਰ ਰਹੇ ਆ, ਇੱਥੇ ਖੜ ਕੇ ਤਸਵੀਰ ਸਾਂਝੀ ਕਰ ਰਹੇ ਆ। ਐਮਐਲਏ ਸਾਹਿਬ ਆਏ ਤਾਂ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਰਾਜਸਥਾਨ ਦੀਆਂ ਟੇਲਾਂ ਤੱਕ ਪਾਣੀ ਪਹੁੰਚਦਾ ਕਰਾਂਗੇ, ਤਾਂ ਉਸ ਤੋਂ ਬਾਅਦ ਉਹਨਾਂ ਦੇ ਇਹ ਬੰਦੇ ਬੋਲਣੇ ਸ਼ੁਰੂ ਹੋ ਗਏ, ਕਿਉਂਕਿ ਜਵਾਬ ਨਹੀਂ ਸੀ ਕਿਸੇ ਕੋਲ ਕੋਈ। ਆ ਪੰਜਾਬ ਆ ਜਿਹੜਾ ਡੁੱਬ ਰਿਹਾ, ਅਸੀਂ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਹ ਪੰਜਾਬ ਡੁੱਬ ਰਿਹਾ, ਘੱਗਰ ਚੜ੍ਹ ਕੇ ਆ ਰਹੀ ਆ। ਹਰ ਥਾਂ ਤੇ ਫੋਟੋਆਂ ਕਰਾਈਆਂ ਜਾ ਰਹੀਆਂ ਨੇ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਪੰਜਾਬ ਦੀ ਗਰਾਊਂਡ ਲੈਵਲ ਤੋਂ ਦਿਖਾ ਰਹੇ ਆ। ਹਰਿਆਣੇ ਦੇ ਬਾਰਡਰ ਤੇ ਖੜੇ ਆ। ਬਈ ਤੁਸੀਂ ਡੁੱਬੇ ਸੀ, ਤੁਸੀਂ ਡੁੱਬ ਕੇ ਨਿਕਲੇ ਹੋ, ਬਾਹਰ ਆਏ ਹੋ, ਤੁਹਾਨੂੰ ਪਤਾ ਕੀ ਦਰਦ ਆ। ਦਰਦ ਦਾ ਜੀ ਆਪਦੇ ਪਿੰਡ ਨਾਲ ਦਰਦ ਹੀ ਏ। ਆਪਦੇ ਪਿੰਡ ਪਿੱਛੇ ਵੜੇ ਸਾਂ ਵਿੱਚ ਪੁੱਲ ਦੇ, ਆਪਦੇ ਪਿੰਡ ਪਿੱਛੇ, ਆਪਦੇ ਭਰਾਵਾਂ ਪਿੱਛੇ ਵੜੇ ਸਾਂ। ਹੋਰ ਵੜਨਾ ਹੀ ਪੈਂਦਾ ਫਿਰ ਜਦੋਂ ਕੋਈ ਨਾ ਚਾਰੇ ਪਾਸੇ ਗੱਲ ਜਾਂਦੀ ਦਿਸੇ ਤਾਂ ਫਿਰ ਵੜਨਾ ਹੀ ਪੈਂਦਾ। ਰਾਤ ਵੀ ਬਈ ਬੰਦ ਕੱਚਾ ਪੋਲੋ, ਰਾਤ ਵੀ ਗੱਟੇ ਸੜਦੇ ਰਹੇ ਆ। ਬਸ ਇਦੋਂ ਅੱਗੇ ਕੋਈ ਆਪਾਂ ਤਾਂ ਜੀ ਵਾਲੀ ਜਾਣਕਾਰੀ ਨਹੀਂ ਹੈਗੀ ਗੀ, ਪਰ ਆਪਦੇ ਪਿੰਡ ਪਿੱਛੇ, ਆਪਦੇ ਭਰਾਵਾਂ ਪਿੱਛੇ ਵੜਨਾ ਪਿਆ ਪੁਲ 'ਚ। ਤਾਂ ਇਹ ਅਸੀਂ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਤੁਸੀਂ ਸੇਵਾ ਕਰ ਰਹੇ ਹੋ? ਇਹ ਸੇਵਾ ਦੇ ਆਏ ਨੇ ਜੀ ਖੈਰਾ ਖੁਰ ਤੋਂ ਪਵਨ ਕੁਮਾਰ ਕੀ ਲੈ ਕੇ ਕੀ ਆਏ ਹੋ? ਇਹ ਜੂਸ ਸੀ ਗੰਨੇ ਦਾ ਜੀ। ਗੰਨੇ ਦਾ ਜੂਸ? ਹਾਂਜੀ। ਆ ਜਾ, ਤੂੰ ਲੈ ਕੇ ਆਇਆ? ਅੱਛਾ, ਇਹ ਮੁੰਡਾ ਲੈ ਕੇ ਆਇਆ। ਕਿਹੜਾ ਇਹ ਮੁੰਡਾ ਲੈ ਕੇ ਆਇਆ? ਇਹ ਸੇਵਾ ਕੀ ਸਾਡੀ? ਇਹ ਨੌਜਵਾਨ ਨੇ, ਇਹਨਾਂ ਨੂੰ ਕਿਸੇ ਚਾਹੀਦੀ। ਇਹ ਸਾਡੇ ਭਰਾ ਨੇ। ਇਹ ਇੱਥੇ ਹਰਿਆਣੇ ਦੇ ਬਾਰਡਰ ਤੇ ਪਿੰਡ ਆ ਤੇਰਾ? ਨਾ ਜੀ, ਪੰਜਾਬ 'ਚ ਹੀ ਹੈ। ਪੰਜਾਬ ਦੇ ਖੈਰਾ ਖੁਰਦ ਜੀ। ਖੈਰਾ ਖੁਰ? ਹਾਂਜੀ। ਆਲੂਪੁਰ ਦੇ ਨਾਲ ਉਹ ਬੰਨ ਉੱਥੇ ਵੀ ਟੁੱਟਣ ਵਾਲਾ ਯਾਰ। ਤੂੰ ਇੱਥੇ ਫਿਰਦਾ, ਇੱਥੇ ਸੇਵਾ ਕਰਦਾ ਫਿਰਦਾ। ਉਧਰ ਬੰਨ ਟੁੱਟਣ ਵਾਲਾ, ਕਹਿੰਦੇ ਪਿੰਡ ਡੁੱਬਣ ਕਰਾਂਗੇ ਜੀ। ਹੈ ਸੇਵਾ ਕਰਦੇ ਆ ਜੀ ਆਪਾਂ। ਉਧਰ ਕਹਿੰਦੇ ਪਿੰਡ ਡੁੱਬਣ ਵਾਲਾ ਤੁਹਾਡਾ ਆਲੂਪੁਰ ਵਾਲੀ ਸਾਈਡ। ਸਾਡਾ ਪਿੰਡ ਤਾਂ ਡੁੱਬਦਾ ਨਹੀਂ ਨਾ ਜੀ। ਡੁੱਬਦਾ ਨਹੀਂ? ਨਾ ਜੀ। ਕਿਉਂ? ਉੱਚਾ ਬਹੁਤ ਹੈ ਜੀ। ਹਾਂਜੀ ਹਾਂਜੀ, ਸਾਡਾ ਪਿੰਡ ਉੱਚਾ ਹੈ। ਤਾਂ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਅਸੀਂ ਹਰ ਇੱਕ ਦੇ ਨਾਲ ਗੱਲ ਕਰਨੀ ਚਾਹੁੰਦੇ ਆ, ਪਰ ਅਪੀਲ ਆ ਉਹਨਾਂ ਲੋਕਾਂ ਨੂੰ ਕਿ ਹਾੜਾ ਰੱਬ ਦਾ, ਕਿ ਕਿਸੇ ਦੀ ਸਪੋਰਟ ਤੇ ਨਾ ਖੜੋ, ਕਿਉਂਕਿ ਤੁਹਾਡੇ ਪਿੰਡ ਡੁੱਬ ਰਹੇ ਨੇ। ਅਸੀਂ ਤੁਹਾਡੇ ਨਾਲ ਹਮਦਰਦੀ ਲੈ ਕੇ ਪਹੁੰਚਦੇ ਆ, ਹਰ ਇੱਕ ਜਗ੍ਹਾ ਤੇ ਪਹੁੰਚਦੇ ਆ। ਨੌਜਵਾਨ ਲਗਾਤਾਰ ਮਿੱਟੀ ਦੀਆਂ ਟਰਾਲੀਆਂ ਲਿਜਾ ਰਹੇ ਨੇ। ਨੌਜਵਾਨਾਂ ਦੇ ਦਿਲ ਤੇ ਬਣੀ ਅੱਜ ਕਿ ਕੀ ਕੁਝ ਆ ਜਿਹੜਾ ਕਿ ਵਾਪਰਦਾ ਗਾ। ਕਿਉਂਕਿ ਨਾ ਬਈ ਤਮਾਕੂ ਨਾ ਪੀ ਯਾਰ। ਬਈ ਕੀ ਹਾਲ ਆ? ਵਧੀਆ ਵੀਰ ਜੀ। ਹੋਰ ਸੁਣਾ? ਰਾਇਲ ਐਨਫੀਲਡ ਤੇ ਫਿਰਦੇ ਹੋ ਕੀ? ਇੱਧਰ ਮਤਲਬ ਦੇਖਣਾ ਆਇਓ, ਬੰਨ ਦੇਖਣਾ ਆਇਓ? ਵੀਰੇ ਸਾਡਾ ਪਿੰਡ ਹੈ। ਹਾਂ, ਪਿੰਡ ਡੁੱਬ ਰਿਹਾ ਅੱਜ। ਹਾਲਾਤ ਬਹੁਤ ਮਾੜੇ ਨੇ। ਅਸੀਂ ਚੜ ਕੇ ਆਏ ਆ ਇੱਧਰ, ਜਦੋਂ ਦੇਖਿਆ ਕਿ ਹਾਲਾਤਾਂ ਦਾ ਜਾਇਜ਼ਾ ਲਿਆ, ਬੜੇ ਮਾੜੇ ਹਾਲਾਤ ਨੇ। ਘੱਗਰ ਵੀ ਚੜਿਆ ਫਿਰਦਾ ਗਾ। ਜਦੋਂ ਪਿੰਡ ਦੇ ਲੋਕਾਂ ਦੇ ਨਾਲ ਬੈਠ ਕੇ ਚਰਚਾਵਾਂ ਹੁੰਦੀਆਂ ਸੀ, ਛੋਟੇ ਹੁੰਦੇ ਸੱਥਾਂ ਦੇ ਵਿੱਚੋਂ ਗੱਲ ਸੁਣਦੇ ਸੀ, ਚਰਚਾਵਾਂ ਹੁੰਦੀਆਂ ਸੀਗੀਆਂ ਕਿ ਪਾਣੀ ਇੰਨਾ ਚੜ ਜਾਂਦਾ ਸੀ। 88 ਦੇ ਵਿੱਚ ਆਇਆ, 94 ਵਿੱਚ ਆਇਆ, ਤਾਂ ਉਦੋਂ ਕੀ ਸੋਚਦੇ ਹੁੰਦੇ ਸੀ? ਹੱਸਦੇ ਸੀ ਜਾਂ ਫਿਰ ਉਹ ਅਫਸੋਸ ਕਰਦੇ ਸੀ ਉਹਨਾਂ ਗੱਲਾਂ? ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਸੋਕਾ ਝੱਲਿਆ ਜਾਂਦਾ, ਡੋਬਾ ਚੱਲਣਾ ਬੜਾ ਔਖਾ ਹੈ। ਤੇ ਗੱਲ ਇਹ ਆ ਵੀ ਜਿਹੜਾ ਵੀਰਾਂ ਨੇ ਝੋਨਾ ਬੀਜਿਆ, ਫਸਲਾਂ ਤਬਾਹ ਹੋ ਗਈਆਂ ਨੇ। ਪਨੀਰੀ ਲਾ ਕੇ ਫਿਰ ਲੇਬਰ ਨੂੰ 5-5 4-4 ਹਜ਼ਾਰ ਦਿੱਤਾ, ਤੇ ਅੱਜ ਉਹ ਡੁੱਬ ਗਿਆ। 2 ਮਹੀਨੇ ਝੋਨਾ ਨਹੀਂ ਲੱਗਣਾ ਹੁਣ। ਫਸਲ ਦਾ ਨੁਕਸਾਨ ਹੋ ਗਿਆ। ਤੇ ਕੋਈ ਵੇਖੋ, ਮੈਂ ਇੱਕ ਸੱਚੀ ਗੱਲ ਕਹਿਣਾ ਵੀ ਆ ਸਰਕਾਰ ਮਿੱਟੀ ਦੇਣ ਦੀ ਥਾਂ ਉਹ ਸਾਨੂੰ ਸਵਾਹ ਦਿੱਤੀ ਜਾਂਦੀ ਆ, ਜਿਹੜੀ ਇੱਥੇ ਬੰਨਾਂ ਦੇ ਪਾਉਣੀ ਅਸੀਂ ਹੁਣ। ਇਹ ਤਾਂ ਕਹਿੰਦੇ ਅਸੀਂ ਬਰੇਤੀ ਲੈ ਕੇ ਆਏ, ਇਹਨਾਂ ਦੇ ਇੱਥੇ ਫਿਰਦੇ ਆ। ਬਰੇਤੀ ਉਹ ਪਿੱਛੇ ਵੇਖੋ ਤੁਸੀਂ, ਉਹ ਥਰਮਲ ਦੀ ਸਵਾਹ ਇੱਥੇ ਆਈ ਆ, ਹਨਾ।
ਤੇ ਉਹ ਜਿਹੜੀ ਸਵਾਹ ਤੁਸੀਂ ਇਹ ਵੇਖੋ ਮਿੱਟੀ ਰੋਕਦੀ ਹੁੰਦੀ ਕਿ ਸਵਾਹ ਰੋਕਦੀ ਹੁੰਦੀ ਆ। ਪਤਾ ਨਹੀਂ ਆ ਤੁਹਾਡੇ ਪਿੰਡ ਦੀ ਇੱਥੇ ਫਿਰਦੇ ਆ, ਉਹਨਾਂ ਦੇ ਉਹ ਫਿਰਦੇ ਆ, ਉਹ ਦੇਖੋ ਉਹ ਕਹਿੰਦੇ ਅਸੀਂ ਕਹਿੰਦੇ ਕਿ ਇੱਥੇ ਬਰੇਤੀ ਲੈ ਕੇ ਆਏ, ਕਹਿੰਦੇ ਸਾਨੂੰ ਐਮਐਲਏ ਨੇ ਬਰੇਤੀ ਭੇਜਤੀ। ਤੇ ਉਹ ਸਵਾਹ ਹੈ ਭਾਜੀ, ਆ ਬਰੇਤੀ ਆ ਹੋਵੇਗੀ, ਉਹ ਸਵਾਹ ਹੈ। ਸਵਾਹ ਭੇਜੀ ਹਾਂ ਸਵਾਹ ਥਰਮਲ ਦੀ ਜਿਹੜੀ ਸਵਾਹ ਹੈ। ਹਾਂ ਇਹ ਬਰੇਤੀ ਆ, ਉਹ ਸਵਾਹ ਹੈ। ਅੱਛਾ ਪਹਿਲਾਂ ਸਵਾਹ ਭੇਜੀ, ਹੁਣ ਬਰੇਤੀ ਭੇਜਤੀ। ਸਵਾਹ ਇਹ ਬਰੇਤੀ ਆ। ਹਾਂ ਪੱਟਿਆਂ ਤੇ ਜਾਂਦੀ ਉਹ ਹੈ, ਪੱਟਿਆਂ ਤੇ ਐਵੇਂ ਹੀ ਪਾਉਂਦੇ ਜੀ, ਉਹ ਹੈ ਪੱਠੇ ਵਾਲਿਆਂ ਦੀ ਇਹ ਪੱਟਿਆਂ ਤੇ ਉਹੀ ਪਾਉਂਦੀ ਹੈ ਸਰਕਾਰ, ਉਹ ਹੈ ਜੀ। ਉਹ ਤਾਂ ਕਹਿੰਦੇ ਅਸੀਂ ਬਰੇਤੀ ਨਹੀਂ ਜੀ, ਸਾਡੇ ਪਿੰਡ ਖੇਰੇ ਬਹੁਤ ਜਾਂਦੀ ਹੈ ਜੀ ਹਾਂ, ਇਹ ਪੱਟਿਆਂ ਤੇ ਉਹੀ ਪਾਉਂਦੇ ਹੈ ਜੀ, ਮਿੱਟੀ ਜਿੱਥੇ ਥਾਂ ਹੈ ਨਹੀਂ ਉਹ ਤਾਂ ਕਰਕੇ ਪਾਉਂਦੇ ਹੈ, ਇਹ ਬਰੇਤੀ ਹੈ ਨਹੀਂ ਜੀ। ਆਹ ਇੱਟ ਜਿਹੜੀ ਹਾਂ ਬਰੇਤੀ ਹੈ ਨਹੀਂ ਜੀ ਇਹ ਸਵਾਹ ਹੈ। ਜਿਹੜੀ ਆ ਸੀਮੈਂਟ ਵਾਲੀ ਬਈ ਇਹ ਰੋਕ ਦੂਗੀ ਪਾਣੀ, ਚਲੋ ਆਪਾਂ ਵੇਖੋ, ਸਵਾਹ ਬਰੇਤੀ ਦੀ ਨਹੀਂ ਪਾਣੀ ਰੋਕ ਦੂ। ਪਾਣੀ ਨਹੀਂ ਰੋਕ ਸਕਦੀ, ਪਾਣੀ ਨਹੀਂ ਰੋਕ ਸਕਦੀ। ਪਾਣੀ ਦਾ ਵਹਾਅ ਪਿੱਛੋਂ ਪਾਣੀ ਹੋਰ ਕਹਿੰਦੇ ਛੱਡਿਆ ਨੰਗਲ ਡੈਮ 'ਚ, ਜਿਵੇਂ ਕਹਿੰਦੇ ਛੱਡਿਆ ਪਾਣੀ ਤੇਜ਼ ਆ ਹੀ ਜਾਂਦਾ ਪਿੱਛੋਂ। ਮੈਂ ਐਮਐਲਏ ਨੂੰ ਪੁੱਛਿਆ ਸੀ ਵੀ ਰਿਪੇਰੀਆਂ ਲਾ ਦੀ ਗੱਲ ਕਰੋਗੇ, ਕਿਉਂ ਨਹਿਰਾਂ ਸੁੱਕੀਆਂ ਪਈਆਂ ਨੇ ਰਾਜਸਥਾਨ ਵਾਲੀਆਂ, ਉਹ ਕਹਿੰਦੇ ਮਿੱਟੀ ਭਰ ਜਾਂਦੀ ਆ ਨਹਿਰਾਂ 'ਚ, ਕਹਿੰਦੇ ਤਾਂ ਸੁੱਕੀਆਂ ਕਰਤੀਆਂ। ਭਾਜੀ ਇਹ ਕਿਸਾਨਾਂ ਨੂੰ ਮਾਰਨ ਦੀ ਇੱਕ ਸਾਜ਼ਿਸ਼ ਦੇ, ਠੀਕ ਹੈ। ਜਿਹੜਾ ਦਿੱਲੀ ਅਸੀਂ ਧਰਨਾ ਲਾਇਆ ਹੈ, ਉਹ ਦਿੱਲੀ ਧਰਨੇ ਦਾ ਸਾਨੂੰ ਆ ਭੁਗਤਣਾ ਪੈਂਦਾ ਪਿਆ ਹੁਣ। ਗੁਰਪ੍ਰੀਤ ਕਹਿੰਦੇ ਬਣਾ ਵਾਲੀ, ਕਹਿੰਦੇ ਉਹ ਤੁਹਾਡੇ ਪਿੰਡ ਦੇ 4-5 ਬੰਦੇ ਸੀ ਲੱਗੇ ਹੋਏ ਨਾਲ, ਕਹਿੰਦੇ ਕਿ ਤਾਂ ਕਹਿੰਦੇ ਉਹ ਹੋ ਰਿਹਾ। ਗੱਲ ਇਹ ਵੋਟਾਂ ਪਾ ਕੇ ਸਰਕਾਰਾਂ ਨੂੰ, ਅਸੀਂ ਵੀ ਵੋਟਾਂ ਪਾਈਆਂ ਨੇ, ਜਿਤਾਇਆ ਹੈ, ਪਰ ਉਹ ਗੱਲ ਨਹੀਂ। ਜਦੋਂ ਨਾਲੇ ਸੁਣੀ ਜਿਹੜੀ ਨਾਲੀ ਸੀ, ਘੱਗਰ ਸੀ, ਇੰਨੇ ਰੁੱਖ ਸੀ, ਪਹਿਲਾਂ ਸਫਾਈ ਹੋਣੀ ਚਾਹੀਦੀ ਆ ਨਾ। ਸਫਾਈ ਤਾਂ ਕਾਗਜ਼ਾਂ 'ਚ ਕਰਕੇ ਦਿਖਾ ਗਏ ਲੋਕ ਸਾਰੇ, ਪਰ ਪੁਰਾਣੀਆਂ ਸਰਕਾਰਾਂ ਵੀ ਖਾਂਦੀਆਂ ਰਹੀਆਂ, ਹੁਣ ਵੀ ਖਾਂਦੀਆਂ ਰਹੀਆਂ ਹਨਾ। ਤੇ ਇਹ ਕੋਈ ਹੈ ਨਹੀਂ, ਕੋਈ ਸਿਸਟਮ ਨਹੀਂ ਹੈਗਾ। ਹੁਣ ਜਿਨ੍ਹਾਂ ਦੀ ਆ ਮੰਨ ਕੇ ਚਲੋ ਝੋਨਾ ਡੁੱਬ ਗਿਆ ਭਰਾਵਾਂ ਦਾ ਹਨਾ, ਹੁਣ ਜਿਹੜੇ ਪਿਛਲੇ ਆਹ ਬਲਟ 'ਚ ਹੁੰਦਾ ਨਰਮਾ ਹੁੰਦਾ ਹੈ, ਨਰਮੇ ਵਾਲੀ ਬਲਟ ਨੂੰ ਤਾਂ ਮੁਆਵਜ਼ਾ ਨਹੀਂ ਮਿਲਿਆ ਜੇ, ਤੇ ਮੰਨੋ ਵੀ ਜਿਹੜਾ ਝੋਨੇ ਵਾਲਿਆਂ ਨੂੰ ਹੁਣ ਮੁਆਵਜ਼ਾ ਕਿੱਥੋਂ ਮਿਲ ਜੂਗਾ ਭਾਈ? ਇਹ ਤਾਂ ਕਹਿੰਦੇ ਸਾਨੂੰ ਕਹਿੰਦੇ ਪਾਣੀ ਕਹਿੰਦੇ ਪੰਜਾਬ ਸਰਕਾਰ ਨੇ ਪਹੁੰਚਾਉਂਦਾ ਕਰਿਆ, ਇੱਥੇ 25 ਸਾਲਾਂ ਤੋਂ ਪਾਣੀ ਨਹੀਂ ਆਇਆ। ਨਹੀਂ ਪਾਣੀ ਤਾਂ ਇੱਥੇ ਪਹੁੰਚਦਾ ਸਰਕਾਰ ਨੇ ਤਾਂ ਨਹੀਂ ਕੀਤਾ। ਇਹ ਕੁਛ ਕਮੀਆਂ ਕਰੋਪੀ ਮਾਰ ਵੀ ਹੈਗੀ ਏ, ਕੁਛ ਕਰੋਪੀ ਵੀ ਆਈ ਆ ਵੀ ਜਿਵੇਂ ਪਾਣੀ ਪਿੱਛੋਂ ਆਇਆ ਹੈ, ਇਹ ਭਗਵੰਤ ਮਾਨ ਨੇ ਤਾਂ ਨਹੀਂ ਪਾਣੀ ਭੇਜਿਆ, ਪਰ ਸਰਕਾਰਾਂ ਦੀ ਵੀ ਕਮੀਆਂ ਹੈਗੀਆਂ ਹਨਾ। ਜੂਸ ਦੇ ਗਲਾਸ ਸਾਨੂੰ ਵੀ ਦੇਈਏ ਹੈਗੇ ਆ ਤਾਂ ਯਾਰ, ਅਸੀਂ ਪੀ ਲਾਂਗੇ ਬਾਈ ਹੋਰਾਂ ਤੋਂ। ਤਾਂ ਅਸੀਂ ਬਾਈ ਨੇ ਬਹੁਤ ਵਧੀਆ ਗੱਲ ਕਰੀ ਆ, ਅਸੀਂ ਬਾਈ ਦੇ ਨਾਲ ਐਗਰੀ ਆ ਕਿ ਮਾਰਾਂ ਸਰਕਾਰਾਂ ਹੀ ਮਾਰਦੀਆਂ ਨੇ, ਕਿਸਾਨ ਮਰਦਾ ਚਾਹੇ ਦੀ ਉਹ ਕਿਸੇ ਦੀ ਵੀ ਸਰਕਾਰ ਹੋਵੇ। ਤਾਂ ਅਸੀਂ ਲਗਾਤਾਰ ਤੁਹਾਡੇ ਨਾਲ ਇਹ ਕਵਰੇਜ ਆ ਉਹ ਕਰ ਰਹੇ ਆ, ਇੱਥੇ ਖੜੇ ਹੋਏ ਆ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅੱਗੇ ਚੱਲਦੇ ਆ, ਅੱਗੇ ਹਰਿਆਣਾ ਦਾ ਬਾਰਡਰ ਸ਼ੁਰੂ ਹੋ ਜਾਣਾ, ਤਾਂ ਅਸੀਂ ਤਸਵੀਰਾਂ ਸਾਂਝੀਆਂ ਕਰਾਂਗੇ। ਪੰਜਾਬ ਸਰਕਾਰ ਦੇ ਐਮਐਲਏ ਇੱਥੇ ਕੁਝ ਸਵਾਲ ਸਾਡੇ ਰਹਿ ਗਏ ਨੇ, ਉਹ ਗੱਡੀ ਚੜ੍ਹ ਕੇ ਚਲੇ ਗਏ ਨੇ। ਚਲੋ ਫਿਰ ਕਿਸੇ ਬੰਨ ਤੇ ਮਿਲ ਜਾਣਗੇ। ਪੰਜਾਬ ਪਾਣੀ ਜਿਹੜਾ ਉਹ ਹੜ੍ਹਾਂ ਦੇ ਲਈ ਪੰਜਾਬ ਨੂੰ ਮਿਲਦਾ, ਵੈਸੇ ਤਾਂ ਰਿਪੇਰੀਆਂ ਲਾ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ। ਤਾਂ ਤੁਸੀਂ ਜੁੜੇ ਰਹਿਣਾ ਉਸ ਟੀਵੀ ਦੇ ਨਾਲ। ਸਰਕਾਰ 92 ਵਿਧਾਇकों ਬਹੁਤ ਸੰਮਤੀ ਦੇ ਨਾਲ ਤੁਹਾਡੀ ਸਰਕਾਰ ਬਣੀ ਆ। ਸਵਾਲ ਇਹ ਖੜੇ ਹੁੰਦੇ ਨੇ ਕਿ ਜਦੋਂ ਰਿਪੇਰੀਆਂ ਲਾ ਸੋਕਾ ਪੈਂਦਾ ਉਦੋਂ ਪੰਜਾਬ ਚੱਲਦਾ, ਉਹ ਪਾਣੀ ਚਾਹੀਦਾ ਹੁੰਦਾ। ਕਾਫੀ ਦੂਸਰੇ ਲੋਕ ਪਾਈਆਂ ਨਿੱਕੀਆਂ ਪਿਆ ਕਣਕ ਨਾਲ। ਪਤਾ ਜਿਹੜਾ ਕਿਉਂਕਿ ਜੇ ਸਿਲਟ ਫਾ ਜਾਣਗੇ ਕੌਣ? ਅਸੀਂ ਤਾਂ ਹੁਣ ਆਏ ਆ, ਤੇ ਜਿਹੜੇ ਸਾਡੇ ਤੇ ਸਵਾਲ ਠਾ ਰਹੇ ਆਗੇ, ਕਦੇ ਜਾ ਕੇ ਰਾਜ ਸਭਾ 'ਚ ਰਹੇ ਆ, ਉੱਥੇ ਲੋਕ ਸਭਾ 'ਚ ਰਹੇ ਆ, 14 ਸਾਲ MP ਰਹੇ ਆ, ਕਦੇ ਘੱਗਰ ਬਾਰੇ ਗੱਲ ਕੀਤੀ? ਮੈਂ ਘੱਗਰ ਦੀ ਆਵਾਜ਼ ਠਾ ਕੇ ਘੱਗਰ ਦੀ ਕਮੇਟੀ ਬਣਾਈ। ਮੈਂ ਬਾਕੀ ਕਹਿੰਦਾ ਕਿ ਅਸੀਂ 10 ਮਹੀਨੇ ਦੇ ਕੈਮੀਕਲ ਵਾਲੇ ਪਾਣੀ ਨਾਲ ਮਰਦੇ ਆ, 2 ਮਹੀਨੇ ਅਸੀਂ ਪਾਣੀ ਦੇ ਸੋਕੇ ਨਾਲ ਮਰਦੇ ਆ। ਰਾਜਸਥਾਨ ਦੇ ਵਿੱਚ ਜਦੋਂ ਸਪੀਚ ਹੁੰਦੀ ਆ ਉਦੋਂ ਕਹਿੰਦੇ ਨੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਟੇਲਾਂ ਤੱਕ ਪਾਣੀ ਰਾਜਸਥਾਨ ਨਹੀਂ ਪਹੁੰਚਾਇਆ, ਟੇਲਾਂ ਤੱਕ ਪਾਣੀ ਇੱਥੇ ਪਹੁੰਚਾਇਆ। ਇਹਨੂੰ ਗੱਲ ਨੂੰ ਗੋਲ ਮੋਲ ਨਾ ਕਰੋ, ਲੋਕਾਂ ਤੋਂ ਪੁੱਛ ਲਓ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਇਹ ਵੀ ਤੁਹਾਡੇ ਤੇ ਵੀ ਗੱਲ, ਮੇਰੀ ਗੱਲ ਮੇਰੀ ਇੱਕ ਮਿੰਟ, ਲੋਕਾਂ ਤੋਂ ਜਵਾਬ ਲੈ ਰਹੇ ਆ ਸਵੇਰ ਤੋਂ। ਦੇਖੋ ਐਮਐਲਏ ਸਾਹਿਬ, ਦੇਖੋ ਮੇਰੀ ਗੱਲ ਸੁਣੋ, ਅਸੀਂ ਚੱਲੇ ਹੋਏ ਆ। ਇੱਕ ਮਿੰਟ ਜੀ, ਤੁਸੀਂ ਐਮਐਲਏ ਨਾਲ ਗੱਲ ਕਰ ਲੈਣ ਦਿਓ ਸਾਨੂੰ। ਕੀ ਤੁਹਾਨੂੰ ਅੱਜ ਪਾਰਟੀ ਬਾਜੀ ਪਿਆਰੀ ਆ ਜਾਂ ਏਰੀਆ ਪਿਆਰਾ, ਇਹ ਦੱਸ ਦਿਓ। ਏਰੀਆ ਪਿਆਰਾ ਜੀ ਸਾਡੇ ਲਈ। ਐਮਐਲਏ ਸਾਹਿਬ ਕੈਮਰਾਮੈਨ ਇੱਧਰ ਦਿਖਾਵੇ, ਟਿੱਪਰ ਬਠਿੰਡੇ ਤੋਂ ਆ ਰਹੇ ਨੇ ਸਾਡੇ ਕੋਲੇ। ਉਹ ਤਾਂ ਜ਼ਿੰਮੇਵਾਰੀ ਬਣਦੀ ਹੈ, ਮੇਰੀ ਗੱਲ ਸੁਣੋ, ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਤੁਸੀਂ ਐਮਐਲਏ ਸਾਹਿਬ ਨੇ ਅਸੀਂ ਜਵਾਬ ਲੈਣੇ ਸੀ, ਤੁਸੀਂ ਵਿੱਚ ਬੋਲਣ ਲੱਗ ਗਏ। ਐਮਐਲਏ ਸਾਹਿਬ ਨੇ ਅਸੀਂ ਪੁੱਛਣਾ ਸੀ।
ਪਿੰਡ ਡੁੱਬ ਰਿਹਾ ਅੱਜ। ਹਾਲਾਤ ਬਹੁਤ ਮਾੜੇ ਨੇ। ਅਸੀਂ ਚੜ ਕੇ ਆਏ ਆ ਇੱਧਰ, ਜਦੋਂ ਦੇਖਿਆ ਕਿ ਹਾਲਾਤਾਂ ਦਾ ਜਾਇਜ਼ਾ ਲਿਆ, ਬੜੇ ਮਾੜੇ ਹਾਲਾਤ ਨੇ। ਘੱਗਰ ਵੀ ਚੜਿਆ ਫਿਰਦਾਗਾ। ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਸੋਕਾ ਝੱਲਿਆ ਜਾਂਦਾ, ਡੋਬਾ ਚੱਲਣਾ ਬੜਾ ਔਖਾ। ਮੈਂ ਇੱਕ ਸੱਚੀ ਗੱਲ ਕਹਿਣਾ ਵੀ ਆ ਸਰਕਾਰ ਮਿੱਟੀ ਦੇਣ ਦੀ ਥਾਂ ਉਹ ਸਾਨੂੰ ਸਵਾਹ ਦਿੱਤੀ ਜਾਂਦੀ ਹੈ। ਇਹ ਤਾਂ ਕਹਿੰਦੇ ਅਸੀਂ ਬਰੇਤੀ ਲੈ ਕੇ ਆਏ, ਇਹਨਾਂ ਦੇ ਇੱਥੇ ਫਿਰਦੇ ਆ। ਬਰੇਤੀ ਉਹ ਪਿੱਛੇ ਵੇਖੋ ਤੁਸੀਂ, ਉਹ ਥਰਮਲ ਦੀ ਸਵਾਹ ਇੱਥੇ ਆਈ ਆ ਹਨਾ, ਤੇ ਉਹ ਜਿਹੜੀ ਸਵਾਹ ਤੁਸੀਂ ਇਹ ਵੇਖੋ ਮਿੱਟੀ ਰੋਕਦੀ ਹੁੰਦੀ ਕਿ ਸਵਾਹ ਰੋਕਦੀ ਹੁੰਦੀ ਆ। ਇਹ ਪੱਟਿਆਂ ਤੇ ਉਹੀ ਪਾਉਂਦੀ ਹੈ ਸਰਕਾਰ, ਉਹ ਹੈ ਜੀ। ਨਹੀਂ ਜੀ, ਸਾਡੇ ਪਿੰਡ ਖੇਰੇ ਬਹੁਤ ਜਾਂਦੀ ਹੈ ਜੀ। ਹਾਂ, ਇਹ ਪੱਟਿਆਂ ਤੇ ਉਹੀ ਪਾਉਂਦੇ ਹੈ ਜੀ, ਮਿੱਟੀ ਜਿੱਥੇ ਥਾਂ ਹੈ ਨਹੀਂ ਉਹ ਤਾਂ ਕਰਕੇ ਪਾਉਂਦੇ ਹੈ ਜੀ। ਡੁੱਬਦੇ ਹੋਏ ਪੰਜਾਬ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਅਸੀਂ ਉਹਨਾਂ ਇਲਾਕਿਆਂ ਦੇ ਵਿੱਚ ਆ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਪੈਂਦੀ ਨਜ਼ਰ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਇੱਥੇ ਬੰਨ੍ਹ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ। ਇਹ ਤਸਵੀਰ ਆ, ਫਸਲਾਂ ਸਾਰੀਆਂ ਦੀਆਂ ਸਾਰੀਆਂ ਤਬਾਹ ਹੋ ਗਈਆਂ ਨੇ, ਬਰਬਾਦ ਹੋ ਗਈਆਂ ਨੇ, ਤੇ ਪਾਣੀ ਆ ਜਿਹੜਾ ਭਰ ਗਿਆ ਇਹਨਾਂ ਇਲਾਕਿਆਂ ਦੇ ਵਿੱਚ, ਤੇ ਜਿਹੜੀ ਬੰਨ੍ਹ ਆ ਉਹ ਟੁੱਟ ਗਿਆ, ਘੱਗਰ ਚੜ੍ਹ ਕੇ ਆਇਆ। ਜਦੋਂ ਅਸੀਂ ਗੱਲ ਕਰਦੇ ਹਾਂ ਸਰਕਾਰਾਂ ਦੇ ਨਾਲ, ਮੰਤਰੀਆਂ ਦੇ ਨਾਲ, ਲੀਡਰਾਂ ਦੇ ਨਾਲ, ਤਾਂ ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਇੱਕ ਨੌਜਵਾਨ ਦੇ ਨਾਲ ਬਹਿਸ ਹੁੰਦੀ ਹੈ, ਤਾਂ ਉਹ ਕਹਿੰਦੇ ਨੇ ਕਿ ਸਾਡੇ ਪੈਰ ਲਿਬੜੇ ਪਏ ਨੇ। ਤਾਂ ਅਸੀਂ ਗੱਲ ਕਰਾਂਗੇ ਇਹਨਾਂ ਲੋਕਾਂ ਦੇ ਨਾਲ, ਕਿਉਂਕਿ ਟਿੱਪਰ ਬਰੇਤੀ ਬੜੀ ਮਹਿੰਗੀ ਆ, ਤੇ ਬਰੇਤੀ ਦੇ ਜਿਹੜੇ ਬੰਨ੍ਹ ਨੇ ਉਹ ਲਗਾਏ ਜਾ ਰਹੇ ਨੇ। ਬਈ ਟਿੱਪਰ ਤੁਸੀਂ ਲੈ ਕੇ ਆਏ ਹੋ? ਇਹ ਸਰਕਾਰ ਨੇ ਭੇਜਿਆ ਜੀ। ਐਮਐਲਏ ਸਾਹਿਬ ਗੁਰਪ੍ਰੀਤ ਸਿੰਘ ਬੰਨਾਵਾਲੀ ਨੇ ਬੰਨਾਲੀ ਤੋਂ ਭੇਜਿਆ। ਸਰਕਾਰ ਨੇ ਭੇਜੇ, ਪ੍ਰਸ਼ਾਸਨ ਨੇ ਭੇਜਿਆ ਡੰਫਰ, ਤੇ ਸਰਕਾਰ ਪੂਰਾ ਸਾਥ ਦੇ ਜਾਂਦੀ ਹੈ ਸਾਡਾ। 4 ਦਿਨ ਹੋ ਗਏ। ਕਿੰਨੇ ਕੁ ਟਿੱਪਰ ਲਾਤੇ ਆ ਇੱਥੇ? ਜਿਹੜਾ ਡਿੱਪਰ ਆ ਗਏ 15 ਡਿੱਪਰ ਆ ਗਏ। 15 ਟਿੱਪਰ? ਹਾਂਜੀ, ਹੋਰ ਆਈ ਜਾਂਦੇ ਆ। ਹਾਂਜੀ, ਉਹਨਾਂ ਨੇ ਕਿਹਾ ਤੁਹਾਡਾ ਪੂਰਾ ਸਾਥ ਦੇਵਾਂਗੇ, ਜਿੰਨੀ ਸਾਡੇ ਤੋਂ ਸਾਥ ਦਿੱਤਾ ਜਾਊਗਾ ਉਹਨਾਂ ਸਾਥ ਦੇਵਾਂਗੇ। ਭੇਜੀ ਆਵਾਂਗੇ ਤੇਲ ਜਾਂ ਕੋਈ ਡਿੱਪਰ ਦੀ, ਜੇਸੀਬੀ ਦੀ 2 ਜੇਸੀਬੀਆਂ ਲਾ ਰੱਖੀਆਂ, ਟਰੈਕਟਰ ਲਾ ਰੱਖਿਆ। ਸਰਕਾਰ ਨੇ ਜੇਸੀਬੀਆਂ ਦੇ ਰੱਖੀਆਂ, ਸਾਨੂੰ ਤੇਲ ਦੇ ਰੱਖਿਆ ਤੇ ਡੰਫਰ ਦੇ ਰੱਖਿਆ। ਪ੍ਰਸ਼ਾਸਨ ਸਾਰਾ ਸਾਡੇ ਨਾਲ ਹੈ। ਬਿਲਕੁਲ। ਤਾਂ ਇਹ ਪੰਜਾਬ ਦੀ ਤਸਵੀਰ ਆ। ਕੁਝ ਕੁ ਸਰਕਾਰ ਪੱਖੀ ਲੋਕ ਨੇ ਤੇ ਕੁਝ ਕੁ ਸਰਕਾਰ ਦੇ ਵਿਰੋਧੀ ਲੋਕ ਨੇ, ਪਰ ਇੱਥੇ ਤਸਵੀਰ ਅਸੀਂ ਤੁਹਾਨੂੰ ਕੁਝ ਹੋਰ ਦਿਖਾ ਰਹੇ ਹਾਂ। ਬਾਈ ਕਿੰਨਾ ਕੁ ਤੁਹਾਡੇ ਵੀ ਪੈਰ ਲਿਬੜੇ ਹੋਣੇ? ਜਿਵੇਂ ਮੁੱਖ ਮੰਤਰੀ ਕਹਿੰਦੇ ਸਾਡੇ ਪੈਰ ਲਿਬੜ ਗਏ ਆ। ਸਾਡੇ ਤਾਂ ਬੁਰਾ ਹਾਲ ਹੈ ਜੀ, 5 ਦਿਨ ਹੋ ਗਏ ਜੀ। ਹੈ? ਹਾਂਜੀ, 5 ਦਿਨ ਹੋ ਗਏ। ਹਾਂਜੀ, ਡੇਲੀ ਪੈਰ ਲਿਬੜਦੇ ਆ? ਰੋਜ਼ ਹੀ ਰਾਤ ਨੂੰ ਨਹੀਂ ਸੁੱਤੇ ਨਹੀਂ, ਕਈ ਦਿਨ ਹੋ ਗਏ ਨਿੰਦਰੇ ਹੋਏ ਪਏ ਆ। ਪ੍ਰਸ਼ਾਸਨ ਦਾ ਕੋਈ ਐਸੇ ਜੇਸੀਬੀ ਨਹੀਂ ਪਹੁੰਚੀ ਪਿੰਡ 'ਚ, ਕੁਝ ਬੁਰਾ ਹਾਲ ਹੀ ਆ ਬਸ ਯਾਰ। ਕੁਝ ਵੀ ਨਹੀਂ ਪਹੁੰਚਿਆ ਇੱਥੇ? ਰੱਬ ਦੇ ਹੱਥ ਨਹੀਂ ਪਹੁੰਚੀ ਕੋਈ, ਮੌਕੇ ਤੋਂ ਪਹਿਲਾਂ ਨਹੀਂ ਪਹੁੰਚੀ। ਵੀ ਜਦੋਂ ਟੁੱਟ ਗਿਆ। ਅੱਜ 4 ਦਿਨ ਹੋ ਗਏ ਉਹ ਰੰਗੋਈ ਦੇ ਵੀਰੇ ਅਸੀਂ ਬੈਠਿਆਂ ਨੂੰ, ਕੋਈ ਵੀ ਨਹੀਂ ਆਇਆ। ਕਿਸਾਨਾਂ ਨੇ ਆਪ ਪੈਸੇ ਇਕੱਠੇ ਕਰਕੇ ਕੜੇ ਬਣਵਾਏ ਆ, ਸਾਰਾ ਕੁਝ ਕੀਤਾ ਹੈ। ਮੰਨ ਲਾ ਵੀ ਉੱਥੇ ਵੀ ਆਪ ਬੈਠੇ ਹੋਏ 4 ਦਿਨ ਹੋ ਗਏ। ਵੀ ਜੇਸੀਬੀ ਉੱਥੋਂ ਹਰਿਆਣੇ ਵਾਲੇ ਆ ਰਹੇ ਆ, ਮੰਨ ਲਓ ਵੀ ਉਹਨਾਂ ਦਾ ਹੀ ਵੇਖੀਦਾ ਵੀ ਪ੍ਰਸ਼ਾਸਨ ਸਾਰਾ ਕੁਝ। ਅਸੀਂ ਹਰਿਆਣੇ 'ਚੋਂ ਗੱਟੇ ਲੈ ਕੇ ਆਏ ਨਾਲੇ, ਇਹ ਵੀ ਵੇਖੋ ਤੁਸੀਂ, ਹਰਿਆਣੇ ਦਾ ਟੱਪ ਦਾ ਬੰਦਾ ਦੇ ਗਿਆ ਗੱਟੇ, ਹੋਰ ਪਿੰਡ ਨੂੰ ਦੇ ਕੇ ਟੁੱਟਿਆ। ਅੱਜ ਪ੍ਰਸ਼ਾਸਨ ਪਹੁੰਚਿਆ ਕਿ ਪਹਿਲਾਂ ਕੋਈ ਤਿਆਰੀ ਨਹੀਂ ਕੀਤੀ ਗਈ। ਉਸ ਦਿਨ ਇੱਥੇ ਅਖਵਾਹ ਉੱਡੀ ਸੀਗੀ, ਤੇ ਬਣਾਲੀ ਵਾਲੇ ਕਹਿ ਕੇ ਗਏ ਕਿ ਸਭ ਕੁਝ ਠੀਕ ਹੈ, ਕੋਈ ਲੋੜ ਨਹੀਂ ਗਈ, ਤੇ ਪਹਿਲਾਂ ਮੰਨ ਲਓ ਪ੍ਰਬੰਧ ਕੀਤਾ ਹੁੰਦਾ ਵਧੀਆ ਰਹਿੰਦਾ। ਪਹਿਲਾਂ ਪ੍ਰਬੰਧ, ਹੁਣ ਸਾਰਾ ਪਿੰਡ ਬਾਹਰ ਨਿਕਲਿਆ। ਤਾਂ ਬਈ ਇੱਥੇ ਅਸੀਂ ਬਹਿਸ ਨਹੀਂ ਕਰਨਾ, ਇਹ ਜਵਾਬ ਜਾਂ ਸਵਾਲ ਕਰਨ ਨਹੀਂ ਆਏ। ਨੌਜਵਾਨਾਂ ਨੇ ਜਿਹੜੀ ਸੱਚਾਈ ਆ ਉਹ ਦੱਸੀ ਆ। ਸਾਨੂੰ 4 ਦਿਨ ਹੋ ਗਏ ਬੰਦੇ, ਤਾਂ ਅੱਜ ਆਏ ਆ। ਸਾਨੂੰ ਇਹ ਬੰਦੇ ਅੱਜ ਆਏ ਹੋ ਤੁਸੀਂ? ਅੱਜ ਆਏ ਹੋ ਵੀਰੇ? 4 ਦਿਨ ਸਾਨੂੰ ਹੋ ਗਏ। ਪਿੰਡ ਸਨੈਪਚੈਟ ਤੇ ਸਟੋਰੀਆਂ ਸਟ੍ਰਿਕਾਂ ਸਭ ਕੁਝ ਪਿਆ ਹੋਇਆ। ਪਹਿਲਾਂ ਦੱਸੋ ਕਿਹੜੇ ਬੰਦੇ ਸੀ? ਪਹਿਲਾਂ ਇਹਨਾਂ ਨੂੰ ਇਹ ਪੁੱਛੋ ਕਿੱਥੇ ਸੀ? ਪਹਿਲਾਂ ਦੱਸੋ। ਪਹਿਲਾਂ ਮੁਸਾਵਲੇ ਸੀ ਨਾ? ਝੰਡੇ ਤਾਂ ਨਹੀਂ ਸੀ, ਝੰਡੇ ਤਾਂ ਨਹੀਂ ਸੀ। ਮੁਸਾਵਲੇ ਤੋਂ ਟੁੱਟ ਕੇ ਆਏ ਝੰਡੇ, ਮੁਸਾਵਲੇ ਤੋਂ ਟੁੱਟ ਕੇ ਆਏ ਝੰਡੇ, ਦੋਨਾਂ ਪਾਸੇ ਆ ਰਿਹਾ। ਮੁਸਾਵਲੇ ਤੋਂ ਟੁੱਟ ਕੇ ਆਏ। ਮੁਸਾਵਲੇ ਦੇ ਬੰਦੇ ਇੱਥੇ ਆ ਕੇ ਕਹਿੰਦੇ ਬਸ ਉਹ ਮੁੰਡਾ ਵਿੱਚ ਬੜਿਆ ਸੀ ਨਾਲੇ ਤੋਂ ਡੁੱਬ ਵੀ ਚੱਲਿਆ ਸੀ ਵਿਚਾਰਾ। ਆ ਦੱਸ ਵੀ ਜੀ, ਆ ਦੱਸ ਵੀ ਇੱਕ ਮਿੰਟ। ਮਸਾਵਲ ਬੰਨ ਟੁੱਟਿਆ ਪੰਜਾਬ ਹਰਿਆਣੇ ਦੀ ਹੱਦ ਤੇ, ਪਾਣੀ ਦੋਨਾਂ ਪਾਸੇ ਮਾਰ ਕਰ ਰਿਹਾ, ਇੱਕ ਪਾਸੇ ਤਾਂ ਨਹੀਂ ਕਰ ਰਿਹਾ। ਪੰਜਾਬ ਪ੍ਰਸ਼ਾਸਨ ਨੂੰ ਹੋਣਾ ਚਾਹੀਦਾ ਉੱਤੇ। ਇੱਥੇ ਪਾਣੀ ਆਇਆ ਸਾਡੇ ਮੁਸਾਵਲੇ ਦਾ। ਬਈ ਤੁਹਾਨੂੰ ਕੋਈ ਸਰਕਾਰ ਦੇ ਨਾਲ ਹਮਦਰਦੀ ਆ ਜਿਹੜੀ ਤੁਸੀਂ ਇੱਥੇ ਸਰਕਾਰ ਦੀ ਗੱਲ ਕਰ ਰਹੇ ਹੋ? ਕਿਉਂਕਿ ਨੌਜਵਾਨ ਕਹਿੰਦੇ ਸਾਨੂੰ 5 ਦਿਨ ਹੋ ਗਏ ਇੱਥੇ ਬੈਠਿਆਂ ਨੂੰ, 5 ਦਿਨ ਹੋ ਗਏ। ਨੌਜਵਾਨ ਕਹਿੰਦੇ ਇੱਥੇ ਬਹਿਸ ਨਹੀਂ ਕਰਨ ਆਏ, ਅਸੀਂ ਤੁਹਾਡੇ ਨਾਲ ਗੱਲ ਕਰਨ ਆਏ ਆ, ਕਿਉਂਕਿ ਤੁਹਾਡੇ ਜਿਹੜੇ ਬੰਦੇ ਛੱਡੇ ਹੋਏ ਨੇ, ਸਰਕਾਰ ਦੇ ਬੰਦੇ ਛੱਡੇ ਹੋਏ ਨੇ, ਆਪੋ ਆਪਣੇ ਐਮਐਲਏ ਦੇ ਬੰਦੇ ਛੱਡੇ ਹੋਏ ਨੇ। ਅਸੀਂ ਆ ਦੇਖੋ, ਇਹ ਰੰਗ ਵੀ ਤੁਹਾਡੇ ਉਹੀ ਪਾਇਆ ਹੋਇਆ। ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਦੇਖੋ ਅਸੀਂ ਕੋਈ ਬਹਿਸ ਨਹੀਂ ਕਰਨਾ ਹੈ। ਅਸੀਂ ਲੋਕਾਂ ਬਈ ਡੁੱਬ ਚੱਲੇ ਸੀਗੇ, ਕਹਿੰਦੇ ਬਚ ਗਏ ਹੋ। ਚਲੋ ਜੀ, ਮਾਲਕ ਦੇ ਬਚਾ ਤਾਂ ਵਧੀਆ ਹੋ ਗਿਆ। ਚਲੋ ਜਿੰਨਾ ਹੋਰ ਅਕਾਲ ਪੁਰਖ ਨੇ ਬਚਾਇਆ। ਉਹ ਅਕਾਲ ਪੁਰਖ ਬਚਾਉਣ ਵਾਲਾ ਹੈ। ਅਕਾਲ ਪੁਰਖ ਰੱਬ ਹੀ ਰਾਖਾ ਹੈ। ਜਦੋਂ ਫਿਰ ਰੱਬ ਦਾ ਸਹਾਰਾ ਹੀ ਹੁੰਦਾ, ਜਦੋਂ ਕੁਛ ਨਾ ਰਹਿ ਜੇ ਉਦੋਂ ਰੱਬ ਦਾ ਸਹਾਰਾ ਹੀ ਹੁੰਦਾ ਹੈ। ਬੰਦਾ ਕੌਣ ਹੁੰਦਾ ਹੈ? ਰੱਬ ਹੀ ਪ੍ਰਮਾਤਮਾ ਹੀ ਹੈ। ਬਾਕੀ ਜਿੰਨੇ ਜੋਗੇ ਹੈਗੇ ਸਰਕਾਰ ਸਾਥ ਦਿੰਦੀ ਹੈ। ਸਵੇਰੇ ਆਏ ਨੇ, ਪ੍ਰਸ਼ਾਸਨ ਆਇਆ ਸਵੇਰੇ, ਸਰਕਾਰ ਸਾਥ ਦਿੰਦੀ ਹੈ, ਕੋਈ ਗੱਲ ਨਹੀਂ।
ਦੇਖੋ ਜੀ ਇੱਥੇ ਪਾਰਟੀਬਾਜ਼ੀ ਵਾਲਾ ਕੋਈ ਕੰਮ ਨਹੀਂ ਹੈਗਾ, ਕੋਈ ਕੰਮ ਨਹੀਂ ਹੈਗਾ। ਜੋ ਵੀ ਕੰਮ ਹੈ ਸਰਕਾਰ ਚਲੋ ਸਾਥ ਦੇ ਰਹੀ ਹੈ, ਜਿੰਨਾ ਕੁ ਸਾਥ ਦੇਣਾ ਉਹ ਸਰਕਾਰ ਦੇ ਰਹੀ ਹੈ। ਠੀਕ ਹੈ ਜੀ, ਇਹ ਨਹੀਂ ਸਾਥ ਦੇ ਰਹੀ। ਸਵੇਰੇ ਆਏ ਨੇ ਆ ਟਿੱਪਰ ਉਹਨਾਂ ਦੇ ਇਕੱਲੇ ਹੀ ਆਏ ਨੇ, ਸਰਕਾਰ ਸਾਥ ਦਿੰਦੀ ਹੈ ਜਿੰਨੇ ਪਿੰਡਾਂ ਦੇ ਲੋਕ ਵੀ ਸਾਥ ਦੇ ਰਹੇ, ਨਾਲ ਦੇ ਪਿੰਡਾਂ ਵਾਲੇ ਵੀ ਬਹੁਤ ਆ ਰਹੇ ਵੀਰੇ। ਹਾਂ ਬਾਕੀ ਮਾਲਕ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਜੀ, ਜੇ ਇਹੀ ਪਿੰਡ ਆਪਣਾ ਮੇਰਾ ਪਹਿਲਾਂ ਜਾਗਿਆ ਹੁੰਦਾ, ਜਿਹੜੇ ਉਹ ਬੰਨ ਸੀਗੇ ਮਿੱਟੀ ਸਾਰਾ ਪਿੰਡ ਰਲ ਕੇ ਪਾਉਂਦਾ, ਜੇ ਸਰਕਾਰ ਵੀ ਪਹਿਲਾਂ ਜਾਗੀ ਹੁੰਦੀ ਫੇਰ ਵੀ ਨਹੀਂ ਸੀ ਬੰਨ ਤਾਂ ਟੁੱਟਣਾ ਹਾਂ ਕੀ ਹੁੰਦਾ। ਸਰਕਾਰ ਦਾ ਉਹ 'ਚ ਕੋਈ ਦੋਸ਼ ਨਹੀਂ ਹੈ ਜੀ, ਸਰਕਾਰਾਂ ਆਉਣੀਆਂ ਜਾਣੀਆਂ ਚੀਜ਼ਾਂ ਰਹਿੰਦੀਆਂ। ਅੱਜ ਕਾਲੀ ਆ ਗਏ, ਕੱਲ ਨੂੰ ਆਮ ਵਾਲੇ ਆ ਗਏ, ਪਰਸੋਂ ਕਾਂਗਰਸ ਆ ਗਈ, ਇਸ ਤਰ੍ਹਾਂ ਹੁੰਦਾ ਜੀ ਇਹ। ਕਿਉਂਕਿ ਇਜਲਾਸ ਸੱਦਿਆ ਗਿਆ, ਇਜਲਾਸ ਦੇ ਵਿੱਚ ਸ਼੍ਰੋਮਣੀ ਕਮੇਟੀ ਤੇ ਦਾੜਿਆਂ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਹੋਈ। ਕੋਈ ਗੱਲ ਨਹੀਂ ਹੋਈ, ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ, ਪਰ ਅਸੀਂ ਕਿਉਂਕਿ ਪੰਜਾਬ ਦੇ ਪਾਣੀ ਡੁੱਬਦੇ ਨੇ, ਪੰਜਾਬ ਦੇ ਪਾਣੀ ਹੜ੍ਹਾਂ ਦੇ ਲਈ ਮਿਲਦੇ ਨੇ, ਰਿਪੇਰੀਆਂ ਲਾ ਦੀ ਕਿਤੇ ਕੋਈ ਗੱਲ ਹੀ ਨਹੀਂ ਹੁੰਦੀ। ਅੱਜ ਦੱਸੋ ਪੰਜਾਬ ਦਾ ਪਾਣੀ ਇਕੱਲਾ ਪੰਜਾਬ ਚੱਲ ਰਿਹਾ, ਪੰਜਾਬ ਹੀ ਚੱਲ ਰਿਹਾ ਜੀ। ਸਾਰੀ ਪੰਜਾਬ, ਜਿੰਨੀ ਪੰਜਾਬ ਨੂੰ ਮਾਰ ਹੈ ਉਨੀ ਕਿਸੇ ਏਰੀ ਮੰਨ ਲੈ ਵੀ ਮਾਰ ਨਹੀਂ ਹੈਗੀ, ਨਾ ਹਰਿਆਣੇ 'ਚ ਮਾਰ ਹੈ ਇੰਨੀ, ਬਿਲਕੁਲ ਪੰਜਾਬ ਦੇ ਵਿੱਚ ਮਾਰ ਹੈ। ਜੋ ਸਰਕਾਰਾਂ ਦਾ ਉਦੋਂ ਦਾ ਆਂਦੇ ਨੇ ਦਿਓ ਸਾਨੂੰ ਪਾਣੀ, ਜਦੋਂ ਡੋਬਾ ਹੁੰਦਾ ਉਦੋਂ ਤੁਸੀਂ ਚੱਲੋ, ਪੰਜਾਬ ਚੱਲੇ। ਮੇਰਾ ਪਿੰਡ ਸਾਰਾ ਸਾਬਤ ਖੜਾ ਹੈ ਜੀ ਇੱਥੇ। ਇਹੀ ਪਿੰਡ ਜੇ ਪਹਿਲਾਂ 1-2 ਦਿਨ ਪਹਿਲਾਂ ਜਾ ਕੇ ਨਾਲੀ ਵਾਲੇ ਬੰਨੇ ਤੇ ਪਹੁੰਚਿਆ ਹੁੰਦਾ ਤਾਂ ਇੱਥੋਂ ਤੱਕ ਨੌਬਤ ਨਹੀਂ ਸੀ ਆਉਂਦੀ ਜੀ। ਪ੍ਰਸ਼ਾਸਨ ਨਹੀਂ, ਐਮਐਲਏ ਸਾਹਿਬ ਆਏ ਨੇ, ਖੁਦ ਆਏ ਨੇ। ਐਮਐਲਏ ਸਾਹਿਬ ਆ ਜਾਓ ਜੀ, ਗੁਰਪ੍ਰੀਤ ਸਿੰਘ ਬਣਾਵਾਲੀ ਆਏ ਨੇ, ਪਹਿਲਾਂ ਸਵਾਗਤ ਆ ਜੀ ਤੁਹਾਡਾ। ਹਾਂਜੀ ਬਰੇਤੀ ਬੜੀ ਮਹਿੰਗੀ ਹੋਈ ਆ, ਤੁਸੀਂ ਬਰੇਤੀ ਦੇ ਟਿੱਪਰ ਲਹਾਉਣੇ ਸ਼ੁਰੂ ਕਰਤੇ ਆ। ਅਸੀਂ ਤੁਹਾਡੇ ਨਾਲ ਸ਼ੁਰੂਆਤ ਹੀ ਇੱਥੋਂ ਕਰ ਲੈਂਦੇ ਆ। ਕਿੰਨਾ ਕੁ ਇਲਾਕੇ ਦਾ ਦੌਰਾ ਕਰਕੇ ਆਓ, ਨੁਕਸਾਨ ਕਿੰਨਾ ਕੁ ਹੋਇਆ? ਦੇਖੋ ਰਾਤ ਇਹ ਬੰਨ ਬ੍ਰੇਕ ਹੋਇਆਗਾ, ਇਹਨੂੰ ਅਸੀਂ ਇੱਥੋਂ ਬੰਨਿਆਗਾ ਪਿੱਛੋਂ, ਹਜੇ ਤਾਈਂ ਜਿੱਥੋਂ ਤਾਈਂ ਐਂਟ ਲਾ ਕੇ ਭਗਵਾਨਪੁਰ ਹੀਂਗਣੇ ਤੋਂ ਡੁੰਬ ਤੋਂ ਲੈ ਕੇ ਹਜੇ ਤਾਈਂ ਅਸੀਂ ਸੇਫ ਹਾਂ। ਪਰ ਸਮੱਸਿਆ ਇਹ ਆ ਕਿ ਜਿਹੜਾ ਪਾਣੀ ਉਤਰਨ ਦਾ ਨਾਂ ਨਹੀਂ ਲੈ ਰਿਹਾ। ਕੱਲ੍ਹ ਨਾਲੋਂ ਪਾਣੀ ਅੱਜ ਫੇਰ 4 ਇੰਚ ਅੱਗੇ ਉੱਪਰ ਗਿਆ ਗਾ, ਜਿਹੜਾ ਇਹਦਾ 22 ਫੁੱਟ ਡੇਂਜਰ ਜ਼ੋਨ ਹੈਗਾ। ਪਰ 22 ਦੀ ਬਜਾਏ ਪਾਣੀ ਹੁਣ 25 ਤੇ ਚੱਲ ਰਿਹਾ ਗਾ, ਤੇ ਅੱਗੇ 21 ਤੇ ਬਰੀਚ ਹੁੰਦੀ ਤੇ 4 ਫੁੱਟ ਉੱਪਰ ਚੱਲ ਰਿਹਾ ਗਾ। ਤਾਂ ਸਾਡੀ ਕੋਸ਼ਿਸ਼ ਸਾਰੇ ਨਗਰ ਨੂੰ ਲੱਗੇ ਪਏ ਆ, ਪਿੰਡ ਵਾਸੀ ਰਾਤ ਦੇ ਵੀ ਅਸੀਂ ਇੱਥੇ ਆ। ਤਾਂ ਹੁਣ ਅਸੀਂ ਜੇ ਇੱਥੋਂ ਮਿੱਟੀ ਨਹੀਂ ਮਿਲਦੀ, ਅਸੀਂ ਟਿੱਪਰ ਤੱਕ ਮੰਗਾ ਲਿਆ ਕਿ ਕਿਸੇ ਨਾ ਤਰੀਕੇ ਨਾਲ ਪਿੰਡਾਂ ਨੂੰ ਡੁੱਬਣੋਂ ਬਚਾਇਆ ਜਾਵੇ। ਹਰ ਸੰਭਵ ਰਾਤ ਦੇ ਇਹਨਾਂ ਨੂੰ ਪੁੱਛ ਲਓ, ਪ੍ਰਸ਼ਾਸਨ ਵੱਲੋਂ ਅਸੀਂ ਲੱਗੇ ਪਏ ਆਂਗੇ। ਇੱਥੋਂ ਹੀ ਨਹੀਂ ਗਾ, ਸਾਰੇ ਦੇ 1-1 ਫੁੱਟ ਬੰਨ ਜਿਹੜਾ ਹੈਗਾ ਗਾ, ਰੋਜ਼ ਅਸੀਂ ਉੱਚਾ ਚੱਕਦੇ ਤੇ ਪਾਣੀ ਉੱਪਰ ਵੱਧ ਰਿਹਾ। ਪਰ ਗੁਰੂ ਦੀ ਕਿਰਪਾ ਨਾਲ ਜਿਹੜੀ ਆਹ ਬਰੀਚ ਹੋਈ ਹੈਗੀ, ਜਿਹੜੀ ਇਹ ਵੀ ਹਰਿਆਣੇ ਦਾ ਇੱਥੇ ਇੱਕ ਪਾਰਟ ਹੈਗਾ, ਉਹ ਉੱਥੋਂ ਪਾੜ ਪਿਆ ਗਾ। ਉਹ ਪਾੜ ਪੈਣ ਕਰਕੇ ਸਾਨੂੰ ਇਹ ਦਿੱਕਤ ਦਾ ਸਾਹਮਣਾ ਕਰਨਾ ਪਿਆ। ਅਰਦਾਸ ਕਰਦੇ, ਦੇਖੋ ਕੁਦਰਤ ਦਾ ਕਹਿਰ ਆ, ਪਰ ਸਾਡੇ ਵੱਲੋਂ ਹਰ ਕੋਸ਼ਿਸ਼ ਜਾਰੀ ਹੈ। ਐਮਐਲਏ ਸਾਹਿਬ ਇਹ ਵੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਸਰਕਾਰ ਆ, 92 ਵਿਧਾਇਕੋਂ ਬਹੁਤ ਸੰਮਤੀ ਦੇ ਨਾਲ ਤੁਹਾਡੀ ਸਰਕਾਰ ਬਣੀ ਆ। ਸਵਾਲ ਇਹ ਖੜੇ ਹੁੰਦੇ ਨੇ ਕਿ ਕਹਿੰਦੇ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ, ਜਦੋਂ ਸੋਕਾ ਪੈਂਦਾ ਉਦੋਂ ਪੰਜਾਬ ਚੱਲਦਾ, ਉਦੋਂ ਦੂਜੀਆਂ ਸਟੇਟਾਂ ਨੂੰ ਪਾਣੀ ਚਾਹੀਦਾ ਹੁੰਦਾ। ਜਦੋਂ ਹੜ੍ਹਾਂ ਦੀ ਮਾਰ ਪੈਂਦੀ ਆ ਉਦੋਂ ਦੂਜੀਆਂ ਸਟੇਟਾਂ ਵਾਸਤੇ ਨਹਿਰਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਜਾਂਦੀਆਂ। ਇਹ ਸਵਾਲ ਖੜੇ ਹੁੰਦੇ ਨੇ। ਤੁਹਾਡੀ ਸਰਕਾਰ ਆ, ਇਸ ਵਾਰ ਕਾਫੀ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਦੂਸਰੇ ਲੋਕ ਨੇ, ਉਹਨਾਂ ਨੇ ਵੀਡੀਓ ਪਾਈਆਂ ਨੇ, ਕਹਿੰਦੇ ਆ ਦੇਖੋ, ਕਹਿੰਦੇ ਆ ਨਹਿਰਾਂ ਸੁੱਕੀਆਂ ਪਈਆਂ, ਰਾਜਸਥਾਨ ਫੀਡਰ ਤੇ ਰਾਜਸਥਾਨ ਕਨਾਲ। ਦੇਖੋ ਹਰ ਇੱਕ ਬੰਦਾ ਇੰਜੀਨੀਅਰ ਬਣ ਜਾਂਦਾ। ਜਿਹੜੀ ਇਹ 'ਚ ਸਿਲਟ ਆ ਰਹੀ ਆ, ਤੁਹਾਨੂੰ ਪਤਾ ਜਿਹੜਾ ਪਾਣੀ ਆ ਇਹ ਸਿਲਟ ਵਾਲਾ, ਤੇ ਕਿਸੇ ਵੀ ਨਹਿਰ 'ਚ ਚਾਹੇ ਪੰਜਾਬ ਦੀ ਛੱਡੋਗੇ, ਜੇ ਸਿਲਟ ਭਰ ਗਈ ਤਾਂ ਉਸ ਤੋਂ ਬਾਅਦ ਸਾਰੀਆਂ ਨਹਿਰਾਂ ਦੀ ਸਫਾਈ ਕਰਨ ਤਾਂ 2 ਸਾਲ ਲੱਗ ਜਾਣਗੇ। ਕੌਣ ਕਰੂਗਾ ਇਹਨੂੰ ਸਫਾਈ ਨੂੰ? ਸਿਲਟ ਕਰਕੇ ਨਹਿਰਾਂ ਬੰਦ ਕੀਤੀਆਂ ਹੋਈਆਂ, ਇਹਨੂੰ ਆਪਦੇ ਘਰੇ ਬੈਠ ਕੇ ਵਿਚਾਰਧਾਰਾ ਦੇਣ ਵਾਲੇ ਤਾਂ ਬਹੁਤ ਲੋਕ ਨੇ। ਜਿਹੜੇ ਪਰ ਇੰਜੀਨੀਅਰ ਨੇ, ਸਾਡੇ ਕ੍ਰਿਸ਼ਨ ਕੁਮਾਰ ਜੀ ਆ, ਪੰਜਾਬ ਦੇ ਮੰਨੇ ਹੋਏ ਇਮਾਨਦਾਰ ਸੈਕਟਰੀ ਆ ਜਿਹੜੇ ਜਲ ਸਰੋਤ ਵਿਭਾਗ ਦੇ, ਉਹ ਕੋਈ ਛੋਟੇ ਮੋਟੇ ਤਾਂ ਨਹੀਂ। ਉਹਨੂੰ ਸਾਰੇ ਇਹ ਬੁੱਧੀਜੀਵੀ ਉਹਨਾਂ ਨੂੰ ਕਹਿੰਦੇ ਆ ਕਿ ਇਮਾਨਦਾਰ ਨੇ। ਹਰ ਗੱਲ ਨੂੰ ਸਰਕਾਰ ਤੇ ਨਾ ਸੁੱਟੋ, ਲੋਕਾਂ ਨੂੰ ਪੁੱਛੋ। ਅਸੀਂ ਤਾਂ ਹੁਣ ਆਏ ਆ, ਤੇ ਜਿਹੜੇ ਸਾਡੇ ਤੇ ਸਵਾਲ ਠਾ ਰਹੇ ਹੈਗੇ, ਕਦੇ ਜਾ ਕੇ ਰਾਜ ਸਭਾ 'ਚ ਰਹੇ ਆ, ਉੱਥੇ ਲੋਕ ਸਭਾ 'ਚ ਰਹੇ ਆ, 14 ਸਾਲ MP ਰਹੇ ਆ, ਕਦੇ ਘੱਗਰ ਬਾਰੇ ਗੱਲ ਕੀਤੀ। ਮੈਂ ਘੱਗਰ ਦੀ ਆਵਾਜ਼ ਠਾ ਕੇ ਘੱਗਰ ਦੀ ਕਮੇਟੀ ਬਣਾਈ। ਮੈਂ ਬਾਕੀ ਕਹਿਣਾ ਕਿ ਅਸੀਂ 10 ਮਹੀਨੇ ਦੇ ਕੈਮੀਕਲ ਵਾਲੇ ਪਾਣੀ ਨਾਲ ਮਰਦੇ ਆ, 2 ਮਹੀਨੇ ਅਸੀਂ ਪਾਣੀ ਦੇ ਸੋਕੇ ਨਾਲ ਮਰਦੇ ਆ। ਪਰ ਜ਼ਿੰਮੇਵਾਰੀ ਅੱਜ ਸਾਡੇ ਤੇ ਸੁੱਟਣ ਦੀ ਬਜਾਏ ਅਸੀਂ ਤਾਂ ਜਿਹੜੇ ਯਤਨ ਕਰੀ ਜਾਂਦੇ ਆ, ਇਹਨਾਂ ਨੂੰ ਪੁੱਛ ਲਓ, 30 ਸਾਲੇ ਪਾਣੀ ਨਹੀਂ ਆਇਆ, 30 ਸਾਲ ਬਾਅਦ ਆਇਆ, ਪਰ ਹਜੇ ਵੀ ਅਸੀਂ 25 ਫੁੱਟ ਤੇ ਚੱਲਣ ਤੋਂ ਬ੍ਰੇਕ ਨਹੀਂ ਹੋਣ ਦਿੱਤਾ। ਪਰ ਜਿਹੜੇ ਨੇ ਆਪਣੇ ਨੇ, ਜਿਹਦੇ ਆ ਸਵਾਲ ਆ, ਲੋਕਤੰਤਰ ਹਰੇਕ ਨੂੰ ਆਪਦੀ ਗੱਲ ਕਹਿਣ ਦਾ ਹੱਕ ਆ। ਪਰ ਟੈਕਨੀਕਲੀ ਉਹਦਾ ਕੀ ਪੁਆਇੰਟ ਆ, ਉਹ ਜਾ ਕੇ ਮੈਂ ਕਹਿੰਦਾ ਇੱਕ ਪਾਸੇ ਅਸੀਂ ਕਹਿੰਦੇ ਕ੍ਰਿਸ਼ਨ ਕੁਮਾਰ ਜੀ ਇਮਾਨਦਾਰ ਅਫਸਰ ਆ, ਸਾਰੇ ਕਹਿੰਦੇ ਆ, ਤੇ ਟੈਕਨੀਕਲੀ ਉਹਨਾਂ ਨੇ ਸੋਚਣਾਗਾ ਜੇ ਅਸੀਂ ਨਹਿਰਾਂ 'ਚ ਸਿਲਟ ਭਰਤੀ, ਪਾਣੀ ਰੁਕ ਗਿਆ, ਤੇ ਫਿਰ ਸਾਨੂੰ ਪੀਣ ਵਾਲਾ ਪਾਣੀ ਵੀ ਚਾਹੀਦਾ ਹੋਊ, ਫਸਲਾਂ ਨੂੰ ਵੀ ਪਾਣੀ ਚਾਹੀਦਾ ਹੋਊ, ਤੇ ਉਹ ਨਹਿਰਾਂ 'ਤੇ ਸਿਲਟ ਕੱਢਣ ਤੇ ਕਿੰਨਾ ਟਾਈਮ ਲੱਗੂਗਾ ਤੁਸੀਂ ਦੇਖ ਲਓ। ਐਮਐਲਏ ਸਾਹਿਬ ਤੁਸੀਂ ਕਿਹਾ ਕਿ ਸਿਲਟ ਕੱਢਣ ਤੇ ਬਹੁਤ ਟਾਈਮ ਲੱਗੂਗਾ, ਪਰ ਜਦੋਂ ਮੁੱਖ ਮੰਤਰੀ ਸਾਹਿਬ ਰਾਜਸਥਾਨ 'ਚ ਜਾਂਦੇ ਨੇ ਉਦੋਂ ਕਹਿੰਦੇ ਨੇ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਰਾਜਸਥਾਨ ਦੇ ਵਿੱਚ ਜਦੋਂ ਸਪੀਚ ਹੁੰਦੀ ਆ ਉਦੋਂ ਕਹਿੰਦੇ ਨੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਤੇ
ਬਾਅਦ ਦੇ ਵਿੱਚੋਂ ਹੜ੍ਹ ਆਉਂਦੇ ਨੇ, ਹੜ੍ਹਾਂ ਦੀ ਮਾਰ ਪੰਜਾਬ ਨੂੰ ਪੈ ਜਾਂਦੀ ਆ। ਤੇ ਇਹੀ ਤਾਂ ਅਸੀਂ ਕਹਿੰਦੇ ਆ ਵੀ ਜੇ ਰਿਪੇਰੀਆਂ ਲਾ ਮੁਤਾਬਕ ਹੱਕ ਸਾਡਾ ਗਾ। ਟੇਲਾਂ ਤੱਕ ਪਾਣੀ ਰਾਜਸਥਾਨ ਨੂੰ ਗਲਤ ਨਾ ਗੱਲ ਕਰੋ। ਟੇਲਾਂ ਤੱਕ ਪਾਣੀ ਰਾਜਸਥਾਨ ਨਹੀਂ ਪਹੁੰਚਾਇਆ, ਟੇਲਾਂ ਤੱਕ ਪਾਣੀ ਇੱਥੇ ਪਹੁੰਚਾਇਆ। ਇਹਨੂੰ ਗੱਲ ਨੂੰ ਗੋਲ ਮੋਲ ਨਾ ਕਰੋ। ਲੋਕਾਂ ਤੋਂ ਪੁੱਛ ਲਓ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਹਾਂ ਤੁਸੀਂ ਦੱਸ ਦਿਓ ਇਹਨਾਂ 'ਚ ਤੁਹਾਨੂੰ ਗੱਲ ਰਿੜਕੇ ਜੋ ਕੁਛ ਉੱਥੇ ਹੋਣਾ ਨਹੀਂਗਾ। ਆਪਦੀ ਗੱਲ ਨਾ ਕਰੋ। ਇਹ ਵੀ ਤੁਹਾਡੇ ਤੇ ਵੀ ਗੱਲ ਮੇਰੀ ਗੱਲ ਲੋਕ ਜਵਾਬ ਦੇਣ। ਮੇਰੀ ਇੱਕ ਮਿੰਟ ਲੋਕਾਂ ਤੋਂ ਜਵਾਬ ਲੈ ਰਹੇ ਆ ਸਵੇਰ ਤੋਂ ਦੇਖੋ ਐਮਐਲਏ ਸਾਹਿਬ ਦੇਖੋ ਮੇਰੀ ਗੱਲ ਸੁਣੋ। ਅਸੀਂ ਚੱਲੇ ਹੋਏ ਆ। ਇੱਕ ਮਿੰਟ ਜੀ ਤੁਸੀਂ ਐਮਐਲਏ ਨਾਲ ਗੱਲ ਕਰ ਲੈਣ ਦਿਓ ਸਾਨੂੰ। ਐਮਐਲਏ ਸਾਹਿਬ ਇੱਕ ਗੱਲ ਹੋਰ ਕਰਨੀ ਸੀ ਤੁਹਾਡੇ ਨਾਲ। ਵੈਸੇ ਤੁਸੀਂ ਜਾ ਰਹੇ ਹੋ ਉਹ ਤੁਹਾਡੀ ਇੱਛਾ ਹੈਗੀ, ਪਰ ਅਸੀਂ ਗੱਲ ਆ ਜਿਹੜੀ ਉਹ ਕਰਨੀ ਸੀਗੀ ਕਿਉਂਕਿ ਸਰਕਾਰ ਦੇ ਉੱਪਰ ਇਹ ਸਵਾਲ ਬੜੇ ਖੜੇ ਹੁੰਦੇ ਨੇ। ਬਾਈ ਕਹਿੰਦੇ ਕਿ ਫੋਟੋ ਕਰਾਉਣ ਆ ਜਾਂਦੇ ਨੇ, ਇਹ ਸਵਾਲ ਖੜੇ ਹੁੰਦੇ ਨੇ। ਕੀ ਪਤਾ ਭਰਾਵਾ ਸਾਨੂੰ ਤਾਂ ਇਹ ਜਿਹੀਆਂ ਗੱਲਾਂ ਨਹੀਂ ਕਰਦੇ। ਹੁਣ ਅਸੀਂ ਤਾਂ ਪਿੰਡ ਝੰਡਾ ਕਲਾਂ ਤੋਂ ਆਏ ਆ ਇੱਥੇ ਦੇਖਣ ਵੀ ਕੀ ਹਾਲਾਤ ਹੈ। ਬੰਨਿਆਂ ਦੇ ਕਈਆਂ ਨਾਲ ਅੱਗੇ ਬਣਾਉਂਦੇ ਫਿਰੇ ਆ। ਹੁਣ ਵੀ ਆਨੇ ਆ ਵੀ ਜੇ ਇਹ ਗੱਲ ਹੈਗੀ ਸਾਨੂੰ ਤਾਂ ਵਰਤ ਲਓ। ਜਿੱਥੇ ਕੰਮ ਦੀ ਲੋੜ ਹੈ ਅਸੀਂ ਤਿਆਰ ਬੈਠੇ ਆ ਤੇ ਠੀਕ ਹੈ। ਆਈ ਸਾਡਾ ਤਾਂ ਵੀ ਮਹਾਰਾਜ ਕਰੇ ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਲਵੇ ਪਾਣੀ ਤੇ ਕੋਈ ਹੋਵੇ। ਇਹਨਾਂ ਸਰਕਾਰਾਂ ਨੇ ਤਾਂ ਇੱਕ ਦੂਜੇ ਤੇ ਦੋਸ਼ ਲਾਈ ਜਾਣੇ ਨੇ। ਅਸੀਂ ਤਾਂ ਇਹ ਕਹਿੰਦੇ ਆ। ਅਸੀਂ ਗੱਲ ਕਰਾਂਗੇ ਉਹ ਬੰਦਿਆਂ ਦੇ ਨਾਲ ਜਿਹੜੇ ਐਮਐਲਏ ਸਾਹਿਬ ਚਲੇ ਗਏ। ਹੁਣ ਤੁਸੀਂ ਸਾਨੂੰ ਪੂਰੀ ਦੱਸ ਦਿਓ ਗੱਲ। ਐਮਐਲਏ ਸਾਹਿਬ ਚਲੇ ਗਏ, ਤੁਸੀਂ ਵਿੱਚੋਂ ਬੋਲੇ ਹੋ, ਤੁਸੀਂ ਹੁਣ ਸਾਨੂੰ ਪੂਰੀ ਗੱਲ ਦੱਸ ਦਿਓ। ਇਹਨਾਂ ਬਾਰੇ ਦੱਸ ਦਿਓ। ਇਹਨਾਂ ਬਾਰੇ ਦੱਸਾਂਗੇ। ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰ ਰਹੇ ਸੀ, ਤੁਹਾਡੇ ਲਈ ਅਸੀਂ ਆਏ ਆ। ਦੇਖਿਆ ਇੱਕ ਮਿੰਟ ਮੇਰੀ ਸੁਣੋ ਗੱਲ ਪਹਿਲਾਂ। ਕਿੰਨੀ ਕੋਈ ਵੀ ਟੈਲ ਹੈ, ਜਿੰਨਾ ਟੈਲ ਦਾ ਪਾਣੀ ਹੈ ਸਾਰਾ ਆਮ ਆਦਮੀ ਪਾਰਟੀ ਸਰਕਾਰ 'ਚ ਆਇਆ। ਐਮਐਲਏ ਗੁਰਪ੍ਰੀਤ ਸਿੰਘ ਬਣਾਲੀ ਨੇ ਇਹਨਾਂ ਨੇ ਪਾਣੀ ਭੇਜਿਆ। ਕਾਲੀਆਂ ਨੇ ਕਾਂਗਰਸ, ਮੈਂ ਵੀ ਖੁਦ ਕਾਲੀ ਰਿਹਾ, ਪਹਿਲਾਂ ਮੈਂ ਕੱਟੜ ਕਾਲੀ ਸੀ। ਠੀਕ ਹੈ ਜੀ। ਹਰ ਇੱਕ ਬੰਦਾ ਹੁਣ ਆਪਦੀ ਮੰਨ ਲਓ ਵੀ ਪਾਰਟੀ ਨੂੰ ਛੱਡ ਕੇ। ਮੇਰਾ ਸਵਾਲ ਨਹੀਂ ਤੁਸੀਂ ਸਮਝੇ। ਮੈਂ ਇਹ ਸਵਾਲ ਕਰਿਆ ਸੀ ਐਮਐਲਏ ਸਾਹਿਬ ਚਲੇ ਗਏ ਨੇ, ਚਲੋ ਪਤਾ ਨਹੀਂ ਕਿਉਂ ਭੱਜ ਗਏ ਨੇ, ਸਾਡੇ ਸਵਾਲਾਂ ਤੋਂ ਭੱਜ ਗਏ ਨੇ ਜਾਂ ਅਸੀਂ ਅੱਗੇ ਵਧਣਾ ਸੀ। ਠੀਕ ਆ ਮੈਂ ਇੱਕ ਮਿੰਟ ਬਾਈ, ਤੁਹਾਡੀ ਗੱਲ ਦੇ ਵਿੱਚ ਡੱਕਾ ਤੰਤ ਨਹੀਂ ਹੁੰਦਾ। ਮੈਂ ਤੁਹਾਨੂੰ ਕਹਾਂ ਤਾਂ ਠੀਕ ਆ ਨਾ। ਇਹਨਾਂ ਵੱਲੋਂ ਕੈਮਰਾ ਘੁਮਾ ਦੇ, ਇਹਨਾਂ ਦੀ ਗੱਲ ਦੇ ਵਿੱਚ ਡੱਕਾ ਤੰਤ ਨਹੀਂ ਹੁੰਦਾ ਕਿਉਂਕਿ ਵਿੱਚ ਆ ਕੇ ਆਦਾ ਘੋੜਾ ਦੱਬਣਾ ਸ਼ੁਰੂ ਕਰ ਦਿੰਦੇ ਨੇ। ਬਾਈ ਤੁਹਾਡਾ ਏਰੀਆ ਡੁੱਬ ਰਿਹਾ ਕੀ ਤੁਹਾਨੂੰ ਅੱਜ ਪਾਰਟੀ ਬਾਜੀ ਪਿਆਰੀ ਆ ਜਾਂ ਏਰੀਆ ਪਿਆਰਾ? ਇਹ ਦੱਸ ਦਿਓ। ਏਰੀਆ ਪਿਆਰਾ ਜੀ ਸਾਡੇ ਲਈ। ਐਮਐਲ ਸਾਹਿਬ ਕੈਮਰਾਮੈਨ ਇੱਧਰ ਦਿਖਾਵੇ, ਟਿੱਪਰ ਬਠਿੰਡੇ ਤੋਂ ਆ ਰਹੇ ਨੇ ਸਾਡੇ ਕੋਲੇ। ਉਹਦਾ ਜ਼ਿੰਮੇਵਾਰੀ ਬਣਦੀ ਆ। ਮੇਰੀ ਗੱਲ ਸੁਣੋ, ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਐਮਐਲਏ ਸਾਹਿਬ ਸਰਕਾਰ ਸਾਡਾ ਏਰੀਆ ਬਚਾਉਂਦੀ ਹਰ ਯਤਨ ਦੇ ਨਾਲ ਸਾਡੇ ਨਾਲ ਮੋਢਾ ਲਾ ਕੇ ਮੋਢਾ ਖੜੀ ਹੋਈ ਆ। ਪ੍ਰਸ਼ਾਸਨ ਸਾਡੇ ਨਾਲ ਪਹਿਲੇ ਦਿਨ ਤੋਂ ਤੁਰਿਆ। ਐਨਡੀਆਰਐਫ ਟੀਮਾਂ ਸਾਡੇ ਲਈ ਮੰਗਾ ਲੀਆਂ ਨੇ। ਸਾਡੇ ਲਈ ਤੁਸੀਂ ਗੱਲ ਕਰਦੇ ਹੋ ਸਵਾਲ ਸੋਕੇ ਦੀ। ਅਸੀਂ 25 ਸਾਲ ਜਨਰੇਟਰ ਚਲਾ ਕੇ ਆਪਦੀ ਨਰਮੇ ਦੀ ਫਸਲ ਭਰਦੇ ਆਏ ਆ। ਸਾਨੂੰ ਪੁੱਛ ਰਿਹਾ ਬਾਈ ਮੈਂ ਉਹੀ ਪੁੱਛ ਰਿਹਾ ਵੀ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ, ਜਦੋਂ ਪੰਜਾਬ ਸੋਕੇ ਦੇ ਦੇ ਨਾਲ ਮਰਦਾ ਉਦੋਂ ਪੰਜਾਬ ਦੇ ਵਿੱਚ ਪਾਣੀ ਕਿਉਂ ਨਹੀਂ ਆਉਂਦਾ? ਇਹ ਪੰਜਾਬ ਸਰਕਾਰ ਦਾ ਪਾਣੀ ਨਹੀਂ ਹੈ, ਇਹ ਕੋਈ ਐਮਐਲਏ ਦਾ ਪਾਣੀ ਨਹੀਂ ਹੈ। ਇਹ ਹਿਮਾਚਲ ਤੋਂ ਪਾਣੀ ਆਇਆ ਹੋਇਆ। ਇਹ ਪੌਂਗ ਡੈਮ ਪਹਿਲਾਂ ਕਿਉਂ ਨਹੀਂ ਖੋਲ੍ਹਦੇ? ਇੱਕ ਮਹੀਨਾ ਪਹਿਲਾਂ ਪਾਣੀ ਖੋਲਦੇ। ਇਹ ਪਾਣੀ ਆਰਾਮਦਾਰੀ ਨਾਲ ਅੱਗੇ ਰਾਜਸਥਾਨ ਜਾਣਾ ਸੀ। ਉਹੀ ਗੱਲ ਤਾਂ ਅਸੀਂ ਪੁੱਛ ਰਹੇ ਹਾਂ। ਖੋਲਣ ਲਈ ਇਹ ਦਿੱਲੀ ਪਾਣੀ ਭੇਜਿਆ ਜਾ ਰਿਹਾ। ਪੰਜਾਬ ਸਰਕਾਰ ਨੂੰ ਬਦਨਾਮ ਕਰਨ ਲਈ ਯਤਨ ਕੀਤੇ ਜਾ ਰਹੇ ਨੇ। ਇਹ ਜੇ ਤੁਸੀਂ ਗੱਲ ਕਰੋ ਟੈਲਾਂ ਦੇ ਪਾਣੀ 25 ਸਾਲ ਜਨਰੇਟਰ ਲਾ ਕੇ ਫਸਲ ਨਰਮੇ ਦੀ ਭਰਦੇ ਆਏ ਆ। ਪਹਿਲੀ ਵਾਰ ਇਹ ਹੋਇਆ ਕਿ ਪੰਜਾਬ ਸਰਕਾਰ ਦੀ ਬਦੌਲਤ ਸਾਡਾ ਪਾਣੀ ਬਿਲਕੁਲ ਆਮ ਪਹੁੰਚਿਆ। ਉਹੀ ਗੱਲ ਅਸੀਂ ਪੁੱਛ ਰਹੇ ਹਾਂ ਕਿ ਰਿਪੇਰੀਆਂ ਲਾ ਦੀ ਗੱਲ ਆ ਜਿਹੜੀ ਉਦੋਂ ਕਿਉਂ ਨਹੀਂ ਹੁੰਦੀ ਜਦੋਂ ਪੰਜਾਬ ਦੇ ਵਿੱਚ ਸੋਕਾ ਪੈਂਦਾ? ਰਿਪੇਰੀਆਂ ਲਾ ਦੀ ਗੱਲ ਉਦੋਂ ਕਿਉਂ ਨਹੀਂ ਹੁੰਦੀ ਜਦੋਂ ਪੰਜਾਬ ਹੜ੍ਹਾਂ ਦੀ ਮਾਰ ਚੱਲਦਾ? ਉਦੋਂ ਕਿਉਂ ਨਹੀਂ ਰਿਪੇਰੀਆਂ ਲਾ ਦੀ ਗੱਲ ਹੁੰਦੀ? ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਤੁਸੀਂ ਐਮਐਲਏ ਸਾਹਿਬ ਨੇ ਅਸੀਂ ਜਵਾਬ ਲੈਣੇ ਸੀ, ਤੁਸੀਂ ਵਿੱਚ ਬੋਲਣ ਲੱਗ ਗਏ। ਐਮਐਲਏ ਸਾਹਿਬ ਨੇ ਅਸੀਂ ਪੁੱਛਣਾ ਸੀ ਕਿ ਭਾਈ ਤੁਸੀਂ ਰਾਜਸਥਾਨ ਦੇ ਵਿੱਚ ਕਹਿ ਕੇ ਆਏ ਕਿ ਅਸੀਂ ਰਾਜਸਥਾਨ ਦੀਆਂ ਟੇਲਾਂ ਤੱਕ ਪਾਣੀ ਪਹੁੰਚਦਾ ਕਰਤਾ। ਮੁੱਖ ਮੰਤਰੀ ਸਾਹਿਬ ਦੀ ਔਨ ਰਿਕਾਰਡਿੰਗ ਆ। ਅਸੀਂ ਉਹ ਪੁੱਛ ਕੇ ਆਏ ਆ। ਅਸੀਂ ਉਹ ਪੁੱਛਣਾ ਸੀ ਵੀ ਭਾਈ ਅੱਜ ਪੰਜਾਬ ਆ ਜਿਹੜਾ ਹੜ੍ਹਾਂ ਨਾਲ ਮਰ ਰਿਹਾ। ਦੇਖੋ ਜੀ ਪਾਣੀ ਰਾਜਸਥਾਨ ਫੀਡਰ ਰਾਜਸਥਾਨ ਕਨਾਲ ਨਹਿਰਾਂ ਸੁੱਕੀਆਂ ਪਈਆਂ ਨੇ ਜਿਹਦੇ 'ਚ ਪੂਰਾ 18,000 ਕਿਊਸਕ ਪਾਣੀ ਜਿਹੜਾ ਪੂਰਾ ਸਤਲੁਜ ਦਰਿਆ ਲੈ ਜਾਂਦੀਆਂ ਉਹ ਰੋੜ ਕੇ। ਅਸੀਂ ਉਹੀ ਗੱਲ ਪੁੱਛਣੀ ਆ। ਸੀਐਮ ਸਾਹਿਬ ਦਾਵਾ ਕਰਦੇ ਆ ਸੀਐਮ ਸਾਹਿਬ ਜੀ ਜੋ ਦਾ ਪਾਣੀ ਅਸੀਂ ਲੈਣਾ। ਇਹ ਹਰਿਆਣਾ ਸਰਕਾਰ ਹਮੇਸ਼ਾ ਦਾਵਾ ਕਰਦੀ ਆਈ ਆ। 25 ਸਾਲਾਂ ਤੋਂ ਦਾਵਾ ਕਰਦੀ ਆ ਰਹੀ ਅਸੀਂ ਐਸਓਐਲ ਦਾ ਪਾਣੀ ਲੈਣਾ। ਹੁਣ ਕਿਉਂ ਨਹੀਂ ਹਰਿਆਣਾ ਸਰਕਾਰ ਅੱਗੇ ਆ ਰਹੀ? ਅੱਜ ਤੁਸੀਂ ਐਮਐਲਏ ਸਾਹਿਬ ਦੇ ਨਾਲ ਖੜੇ ਹੋ। ਇੱਕ ਮਿੰਟ, ਅੱਜ ਤੁਸੀਂ ਐਮਐਲਏ ਦੇ ਸਾਹਿਬ ਦੇ ਨਾਲ ਖੜੇ ਹੋ ਇੱਥੇ
ਕੱਲ ਨੂੰ ਜੇਕਰ ਪਾਣੀ ਪੰਜਾਬ ਦਾ ਲੁੱਟਿਆ ਜਾਂਦਾ ਫੇਰ ਕੀ ਕਰੋਗੇ? ਫੇਰ ਤੁਹਾਡਾ ਸਟੈਂਡ ਕੀ ਹੋਊਗਾ? ਪੰਜਾਬ ਦਾ ਪਾਣੀ ਹਰਿਆਣਾ ਸਰਕਾਰ ਜੇ ਸਾਹਮਣਾ ਚਾਹੁੰਦੀ ਹੈ ਪਾਣੀ ਹੁਣ ਸੰਭਾਲੇ। ਇਹ ਪਾਣੀ ਪੰਜਾਬ ਦਾ ਨਹੀਂ ਹੈ, ਇਹ ਪਾਣੀ ਹਿਮਾਚਲ ਦਾ ਹੈ। ਸਾਨੂੰ ਇਸ ਹੜ੍ਹ ਦੇ ਪਾਣੀ ਦੀ ਜ਼ਰੂਰਤ ਨਹੀਂ। ਸਾਨੂੰ ਜਿਹੜਾ ਹਿਮਾਚਲ ਕਹਿੰਦਾ ਸਾਨੂੰ 7% ਪਾਣੀ ਦਿਓ। ਪਾਣੀ ਹੁਣ ਲਵੇ, ਪਾਣੀ 7 ਦਾ 10 ਲਵੇ, ਆਲਾ ਪਾਣੀ ਲਵੇ, ਸਾਡਾ ਆ ਰੱਖੇ ਪਾਣੀ, ਇਹ ਲਵੇ ਰਾਜਸਥਾਨ, ਇਹ ਲਵੇ ਪੀਐਮ ਮੋਦੀ ਐਸਵਾਈਐਲ ਦਾ ਪਾਣੀ। ਹੁਣ ਕਿਉਂ ਨਹੀਂ ਲੈ ਕੇ ਜਾਂਦੇ ਸਾਡਾ ਪਾਣੀ? ਇਹ ਸਾਨੂੰ ਡੋਬਣ ਦੀਆਂ ਨੀਤੀਆਂ ਨੇ, ਇਹ ਸੈਂਟਰ ਸਰਕਾਰ ਦੀਆਂ ਨੀਤੀਆਂ ਨਹੀਂ ਚੱਲਣਗੀਆਂ। ਸਾਡੀ ਪੰਜਾਬ ਸਰਕਾਰ ਸਾਡੇ ਨਾਲ ਮੋਢਾ ਨਾਲ ਮੋਢਾ ਯਤਨ ਕਰ ਰਹੀ ਹੈ। ਸੈਂਟਰ ਸਰਕਾਰ ਨੇ ਪਾਣੀ ਛੱਡਿਆ ਨਹੀਂ ਦੇਣਾ ਚਾਹੁੰਦੇ। ਇਹ ਸੈਂਟਰ ਸਰਕਾਰ ਦੀਆਂ ਸਾਰੀਆਂ ਦੇਣਾ ਭੜਕਾਊ ਹੋਊ ਵੀ ਕੀ, ਇਦੋਂ ਭੜਕਾਊ ਹੋਊ ਵੀ ਕੀ? ਜਦੋਂ ਐਮਐਲਏ ਸਾਹਿਬ ਨੂੰ ਸਵਾਲ ਕਰਨੇ ਸੀ ਉਦੋਂ ਵਿੱਚ ਬੋਲਣਾ ਸ਼ੁਰੂ ਕਰਤਾ। ਬਈ ਰਿਪੇਰੀਆਂ ਲਾ ਬਾਰੇ ਪਤਾ ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ? ਇਧਰ ਕੈਮਰਾ ਘੁਮਾ ਦੇ। ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ, ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਜਾਂ ਕਿਸੇ ਨੂੰ ਹੋਰ ਪਤਾ ਹੋਵੇ? ਇੱਧਰ ਵੀ ਘੁਮਾ ਦੇ ਕੈਮਰਾ। ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ ਕੀ ਆ? ਤਾਂ ਅੱਜ ਅਸੀਂ ਤਸਵੀਰ ਆ ਜਿਹੜੀ ਉਹ ਸਾਂਝੀ ਕਰ ਰਹੇ ਆ, ਇੱਥੇ ਖੜ ਕੇ ਤਸਵੀਰ ਸਾਂਝੀ ਕਰ ਰਹੇ ਆ। ਐਮਐਲਏ ਸਾਹਿਬ ਆਏ ਤਾਂ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਰਾਜਸਥਾਨ ਦੀਆਂ ਟੇਲਾਂ ਤੱਕ ਪਾਣੀ ਪਹੁੰਚਦਾ ਕਰਾਂਗੇ, ਤਾਂ ਉਸ ਤੋਂ ਬਾਅਦ ਉਹਨਾਂ ਦੇ ਇਹ ਬੰਦੇ ਬੋਲਣੇ ਸ਼ੁਰੂ ਹੋ ਗਏ, ਕਿਉਂਕਿ ਜਵਾਬ ਨਹੀਂ ਸੀ ਕਿਸੇ ਕੋਲ ਕੋਈ। ਆ ਪੰਜਾਬ ਆ ਜਿਹੜਾ ਡੁੱਬ ਰਿਹਾ, ਅਸੀਂ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਹ ਪੰਜਾਬ ਡੁੱਬ ਰਿਹਾ, ਘੱਗਰ ਚੜ ਕੇ ਆ ਰਹੀ ਆ। ਹਰ ਥਾਂ ਤੇ ਫੋਟੋਆਂ ਕਰਾਈਆਂ ਜਾ ਰਹੀਆਂ ਨੇ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਪੰਜਾਬ ਦੀ ਗਰਾਊਂਡ ਲੈਵਲ ਤੋਂ ਦਿਖਾ ਰਹੇ ਆ। ਹਰਿਆਣੇ ਦੇ ਬਾਰਡਰ ਤੇ ਖੜੇ ਆ। ਬਈ ਤੁਸੀਂ ਡੁੱਬੇ ਸੀ, ਤੁਸੀਂ ਡੁੱਬ ਕੇ ਨਿਕਲੇ ਹੋ, ਬਾਹਰ ਆਏ ਹੋ। ਤੁਹਾਨੂੰ ਦਰਦ ਦਾ ਜੀ ਦੇ ਪਿੰਡ ਨਾਲ ਦਰਦ ਹੀ ਏ। ਆਪਦੇ ਪਿੰਡ ਪਿੱਛੇ ਵੜੇ ਸਾਂ ਵਿੱਚ ਬੋਲਦੇ, ਆਪਦੇ ਪਿੰਡ ਪਿੱਛੇ, ਆਪਦੇ ਭਰਾਵਾਂ ਪਿੱਛੇ ਵੜੇ ਸਾਂ। ਹੋਰ ਵੜਨਾ ਹੀ ਪੈਂਦਾ ਫਿਰ ਜਦੋਂ ਕੋਈ ਨਾ ਚਾਰੇ ਪਾਸੇ ਗੱਲ ਜਾਂਦੀ ਦਿਸੇ ਤਾਂ ਫਿਰ ਵੜਨਾ ਹੀ ਪੈਂਦਾ। ਰਾਤ ਵੀ ਬਈ ਬੰਦ ਕੱਚਾ ਪੋਲੋ, ਰਾਤ ਵੀ ਗੱਟੇ ਸੜਦੇ ਰਹੇ ਆ। ਬਸ ਇਦੋਂ ਅੱਗੇ ਕੋਈ ਆਪਾਂ ਤਾਂ ਜੀ ਵਾਲੀ ਜਾਣਕਾਰੀ ਨਹੀਂ ਹੈਗੀ ਗੀ, ਪਰ ਆਪਦੇ ਪਿੰਡ ਪਿੱਛੇ, ਆਪਦੇ ਭਰਾਵਾਂ ਪਿੱਛੇ ਵੜਨਾ ਪਿਆ ਪੋਲ 'ਚ। ਤਾਂ ਇਹ ਅਸੀਂ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਤੁਸੀਂ ਸੇਵਾ ਕਰ ਰਹੇ ਹੋ ਜੀ? ਇਹ ਸੇਵਾ ਦੇ ਆਏ ਨੇ ਜੀ ਖੈਰਾ ਖੁਰ ਤੋਂ ਪਵਨ ਕੁਮਾਰ ਕੀ ਲੈ ਕੇ ਕੀ ਆਏ ਹੋ? ਇਹ ਜੂਸ ਸੀ ਗੰਨੇ ਦਾ ਜੀ। ਗੰਨੇ ਦਾ ਜੂਸ? ਹਾਂਜੀ। ਆ ਜਾ, ਤੂੰ ਲੈ ਕੇ ਆਇਆ? ਅੱਛਾ, ਇਹ ਮੁੰਡਾ ਲੈ ਕੇ ਆਇਆ। ਕਿਹੜਾ ਇਹ ਮੁੰਡਾ ਲੈ ਕੇ ਆਇਆ? ਇਹ ਸੇਵਾ ਕੀ ਸਾਡੀ। ਇਹ ਨੌਜਵਾਨ ਨੇ, ਇਹਨਾਂ ਨੂੰ ਕਿਸੇ ਸਰਕਾਰ ਤੋਂ ਕੋਈ ਪਬਲਿਸਿਟੀ ਨਹੀਂ ਚਾਹੀਦੀ। ਇਹ ਸਾਡੇ ਭਰਾ ਨੇ। ਇਹ ਇੱਥੇ ਹਰਿਆਣੇ ਦੇ ਬਾਰਡਰ ਤੇ ਪਿੰਡ ਆ ਤੇਰਾ? ਨਾ ਜੀ, ਪੰਜਾਬ 'ਚ ਹੀ ਹੈ। ਪੰਜਾਬ ਤੇ ਖੈਰਾ ਖੁਰਦ ਜੀ। ਖੈਰਾ ਖੁਰ? ਹਾਂਜੀ। ਆਲੂਪੁਰ ਦੇ ਨਾਲ ਉਹ ਬੰਨ ਉੱਥੇ ਵੀ ਟੁੱਟਣ ਵਾਲਾ ਯਾਰ। ਤੂੰ ਇੱਥੇ ਫਿਰਦਾ, ਇੱਥੇ ਸੇਵਾ ਕਰਦਾ ਫਿਰਦਾ। ਉਧਰ ਬੰਨ ਟੁੱਟਣ ਵਾਲਾ, ਕਹਿੰਦੇ ਪਿੰਡ ਡੁੱਬਣ ਕਰਾਂਗੇ ਜੀ। ਹੈ ਸੇਵਾ ਕਰਦੇ ਆ ਜੀ ਆਪਾਂ। ਉਧਰ ਕਹਿੰਦੇ ਪਿੰਡ ਡੁੱਬਣ ਵਾਲਾ ਤੁਹਾਡਾ ਆਲੂਪੁਰ ਵਾਲੀ ਸਾਈਡ। ਸਾਡਾ ਪਿੰਡ ਤਾਂ ਡੁੱਬਦਾ ਨਹੀਂ ਨਾ ਜੀ। ਡੁੱਬਦਾ ਨਹੀਂ? ਨਾ ਜੀ। ਕਿਉਂ? ਉੱਚਾ ਬਹੁਤ ਹੈ ਜੀ। ਉੱਚਾ? ਹਾਂਜੀ ਹਾਂਜੀ, ਸਾਡਾ ਪਿੰਡ ਉੱਚਾ ਜੀ। ਤਾਂ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਅਸੀਂ ਹਰ ਇੱਕ ਦੇ ਨਾਲ ਗੱਲ ਕਰਨੀ ਚਾਹੁੰਦੇ ਆ, ਪਰ ਅਪੀਲ ਆ ਉਹਨਾਂ ਲੋਕਾਂ ਨੂੰ ਕਿ ਹਾੜਾ ਰੱਬ ਦਾ, ਕਿ ਕਿਸੇ ਦੀ ਸਪੋਰਟ ਤੇ ਨਾ ਖੜੋ, ਕਿਉਂਕਿ ਤੁਹਾਡੇ ਪਿੰਡ ਡੁੱਬ ਰਹੇ ਨੇ। ਅਸੀਂ ਤੁਹਾਡੇ ਨਾਲ ਹਮਦਰਦੀ ਲੈ ਕੇ ਪਹੁੰਚਦੇ ਆ, ਹਰ ਇੱਕ ਜਗ੍ਹਾ ਤੇ ਪਹੁੰਚਦੇ ਆ। ਨੌਜਵਾਨ ਲਗਾਤਾਰ ਮਿੱਟੀ ਦੀਆਂ ਟਰਾਲੀਆਂ ਲਿਜਾ ਰਹੇ ਨੇ। ਨੌਜਵਾਨਾਂ ਦੇ ਦਿਲ ਤੇ ਬਣੀ ਅੱਜ ਕਿ ਕੀ ਕੁਝ ਆ ਜਿਹੜਾ ਕਿ ਵਾਪਰਦਾ ਗਾ। ਕਿਉਂਕਿ ਨਾ ਬਈ ਤਮਾਕੂ ਨਾ ਪੀ ਯਾਰ। ਬਈ ਕੀ ਹਾਲ ਆ? ਹੋਰ ਸੁਣਾ। ਰਾਇਲ ਐਨਫੀਲਡ ਤੇ ਫਿਰਦੇ ਹੋ ਕੀ? ਇੱਧਰ ਮਤਲਬ ਦੇਖਣ ਆਏ ਹੋ, ਬੰਨ ਦੇਖਣ ਆਏ ਹੋ? ਵੀਰੇ ਸਾਡਾ ਪਿੰਡ ਹੈ। ਪਿੰਡ ਹਾਂ, ਪਿੰਡ ਡੁੱਬ ਰਿਹਾ ਅੱਜ। ਹਾਲਾਤ ਬਹੁਤ ਮਾੜੇ ਨੇ। ਅਸੀਂ ਚੜ ਕੇ ਆਏ ਆ ਇੱਧਰ, ਜਦੋਂ ਦੇਖਿਆ ਕਿ ਹਾਲਾਤਾਂ ਦਾ ਜਾਇਜ਼ਾ ਲਿਆ, ਬੜੇ ਮਾੜੇ ਹਾਲਾਤ ਨੇ। ਘੱਗਰ ਵੀ ਚੜਿਆ ਫਿਰਦਾ ਗਾ। ਜਦੋਂ ਪਿੰਡ ਦੇ ਲੋਕਾਂ ਦੇ ਨਾਲ ਬੈਠ ਕੇ ਚਰਚਾਵਾਂ ਹੁੰਦੀਆਂ ਸੀ, ਛੋਟੇ ਹੁੰਦੇ ਸਾਥਾਂ ਦੇ ਵਿੱਚੋਂ ਗੱਲ ਸੁਣਦੇ ਸੀ, ਚਰਚਾਵਾਂ ਹੁੰਦੀਆਂ ਸੀਗੀਆਂ ਕਿ ਪਾਣੀ ਇੰਨਾ ਚੜ ਜਾਂਦਾ ਸੀ। 88 ਦੇ ਵਿੱਚ ਆਇਆ, 94 'ਚ ਆਇਆ, ਤਾਂ ਉਦੋਂ ਕੀ ਸੋਚਦੇ ਹੁੰਦੇ ਸੀ? ਹੱਸਦੇ ਸੀ ਜਾਂ ਫਿਰ ਉਹ ਅਫਸੋਸ ਕਰਦੇ ਸੀ ਉਹਨਾਂ ਗੱਲਾਂ? ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਸੋਕਾ ਝੱਲਿਆ ਜਾਂਦਾ, ਡੋਬਾ ਚੱਲਣਾ ਬੜਾ ਔਖਾ ਹੈ। ਤੇ ਗੱਲ ਇਹ ਆ ਵੀ ਜਿਹੜਾ ਵੀਰਾਂ ਨੇ ਝੋਨਾ ਬੀਜਿਆ, ਫਸਲਾਂ ਤਬਾਹ ਹੋ ਗਈਆਂ ਨੇ। ਪਨੀਰੀ ਲਾ ਕੇ ਫਿਰ ਲੇਬਰ ਨੂੰ 5-5 4-4 ਹਜ਼ਾਰ ਦਿੱਤਾ, ਤੇ ਅੱਜ ਉਹ ਡੁੱਬ ਗਿਆ। 2 ਮਹੀਨੇ ਝੋਨਾ ਨਹੀਂ ਲੱਗਣਾ ਹੁਣ। ਫਸਲ ਦਾ ਨੁਕਸਾਨ ਹੋ ਗਿਆ। ਤੇ ਕੋਈ ਵੇਖੋ, ਮੈਂ ਇੱਕ ਸੱਚੀ ਗੱਲ ਕਹਿਣਾ ਵੀ ਆ ਸਰਕਾਰ ਮਿੱਟੀ ਦੇਣ ਦੀ ਥਾਂ ਉਹ ਸਾਨੂੰ ਸਵਾਹ ਦਿੱਤੀ ਜਾਂਦੀ ਆ, ਜਿਹੜੀ ਇੱਥੇ ਬੰਨਾਂ ਦੇ ਪਾਉਣੀ ਅਸੀਂ ਹੁਣ। ਇਹ ਤਾਂ ਕਹਿੰਦੇ ਅਸੀਂ ਬਰੇਤੀ ਲੈ ਕੇ ਆਏ, ਇਹਨਾਂ ਦੇ ਇੱਥੇ ਫਿਰਦੇ ਆ। ਬਰੇਤੀ ਉਹ ਪਿੱਛੇ ਵੇਖੋ ਤੁਸੀਂ, ਉਹ ਥਰਮਲ ਦੀ ਸਵਾਹ ਇੱਥੇ ਆਈ ਆ, ਹਨਾ।
ਤੇ ਉਹ ਜਿਹੜੀ ਸਵਾਹ ਤੁਸੀਂ ਇਹ ਵੇਖੋ ਮਿੱਟੀ ਰੋਕਦੀ ਹੁੰਦੀ ਕਿ ਸਵਾਹ ਰੋਕਦੀ ਹੁੰਦੀ ਆ। ਪਤਾ ਨਹੀਂ ਆ ਤੁਹਾਡੇ ਪਿੰਡ ਦੀ ਇੱਥੇ ਫਿਰਦੇ ਆ, ਉਹਨਾਂ ਦੇ ਉਹ ਫਿਰਦੇ ਆ, ਉਹ ਦੇਖੋ ਉਹ ਕਹਿੰਦੇ ਅਸੀਂ ਕਹਿੰਦੇ ਕਿ ਇੱਥੇ ਬਰੇਤੀ ਲੈ ਕੇ ਆਏ, ਕਹਿੰਦੇ ਸਾਨੂੰ ਐਮਐਲਏ ਨੇ ਬਰੇਤੀ ਭੇਜਤੀ। ਤੇ ਉਹ ਸਵਾਹ ਹੈ ਭਾਜੀ, ਆ ਬਰੇਤੀ ਆ ਹੋਵੇਗੀ, ਉਹ ਸਵਾਹ ਹੈ। ਸਵਾਹ ਭੇਜੀ? ਹਾਂ ਸਵਾਹ, ਥਰਮਲ ਦੀ ਜਿਹੜੀ ਸਵਾਹ ਹੈ। ਹਾਂ ਇਹ ਬਰੇਤੀ ਆ, ਉਹ ਸਵਾਹ ਹੈ। ਅੱਛਾ ਪਹਿਲਾਂ ਸਵਾਹ ਭੇਜੀ, ਹੁਣ ਬਰੇਤੀ ਭੇਜਤੀ। ਸਵਾਹ ਇਹ ਬਰੇਤੀ ਆ। ਹਾਂ ਪੱਟਿਆਂ ਤੇ ਜਾਂਦੀ ਉਹ ਹੈ, ਪੱਟਿਆਂ ਤੇ ਐਵੇਂ ਹੀ ਪਾਉਂਦੇ ਜੀ, ਉਹ ਹੈ ਪੱਠੇ ਵਾਲਿਆਂ ਦੀ ਇਹ ਪੱਟਿਆਂ ਤੇ ਉਹੀ ਪਾਉਂਦੀ ਹੈ ਸਰਕਾਰ, ਉਹ ਹੈ ਜੀ। ਉਹਦਾ ਕਹਿੰਦੇ ਅਸੀਂ ਬਰੇਤੀ ਨਹੀਂ ਜੀ, ਸਾਡੇ ਪਿੰਡ ਖੇਰੇ ਬਹੁਤ ਜਾਂਦੀ ਹੈ ਜੀ ਹਾਂ, ਇਹ ਪੱਟਿਆਂ ਤੇ ਉਹੀ ਪਾਉਂਦੇ ਹੈ ਜੀ, ਮਿੱਟੀ ਜਿੱਥੇ ਥਾਂ ਹੈ ਨਹੀਂ ਉਹ ਤਾਂ ਕਰਕੇ ਪਾਉਂਦੇ ਹੈ, ਇਹ ਬਰੇਤੀ ਹੈ ਨਹੀਂ ਜੀ। ਆਹ ਇੱਟ ਜਿਹੜੀ ਹਾਂ ਬਰੇਤੀ ਹੈ ਨਹੀਂ ਜੀ ਇਹ ਸਵਾਹ ਹੈ। ਜਿਹੜੀ ਆ ਸੀਮੈਂਟ ਵਾਲੀ ਬਈ ਇਹ ਰੋਕ ਦੂਗੀ ਪਾਣੀ, ਚਲੋ ਆਪਾਂ ਵੇਖੋ, ਸਵਾਹ ਬਰੇਤੀ ਦੀ ਨਹੀਂ ਪਾਣੀ ਰੋਕ ਦੂ। ਪਾਣੀ ਨਹੀਂ ਰੋਕ ਸਕਦੀ, ਪਾਣੀ ਨਹੀਂ ਰੋਕ ਸਕਦੀ। ਪਾਣੀ ਦਾ ਵਹਾਅ ਪਿੱਛੋਂ ਪਾਣੀ ਹੋਰ ਕਹਿੰਦੇ ਛੱਡਿਆ ਨੰਗਲ ਡੈਮ 'ਚ, ਜਿਵੇਂ ਕਹਿੰਦੇ ਛੱਡਿਆ ਪਾਣੀ ਤੇਜ਼ ਆਈ ਜਾਂਦਾ ਪਿੱਛੋਂ। ਮੈਂ ਐਮਐਲਏ ਨੂੰ ਪੁੱਛਿਆ ਸੀ ਵੀ ਰਿਪੇਰੀਆਂ ਲਾ ਦੀ ਗੱਲ ਕਰੋਗੇ, ਕਿਉਂ ਨਹਿਰਾਂ ਸੁੱਕੀਆਂ ਪਈਆਂ ਨੇ ਰਾਜਸਥਾਨ ਵਾਲੀਆਂ, ਉਹ ਕਹਿੰਦੇ ਮਿੱਟੀ ਭਰ ਜਾਂਦੀ ਆ ਨਹਿਰਾਂ 'ਚ, ਕਹਿੰਦੇ ਤਾਂ ਸੁੱਕੀਆਂ ਕਰਤੀਆਂ। ਭਾਜੀ ਇਹ ਕਿਸਾਨਾਂ ਨੂੰ ਮਾਰਨ ਦੀ ਇੱਕ ਸਾਜ਼ਿਸ਼ ਦੇ, ਠੀਕ ਹੈ। ਜਿਹੜਾ ਦਿੱਲੀ ਅਸੀਂ ਧਰਨਾ ਲਾਇਆ ਹੈ, ਉਹ ਦਿੱਲੀ ਧਰਨੇ ਦਾ ਸਾਨੂੰ ਆ ਭੁਗਤਣਾ ਪੈਂਦਾ ਪਿਆ ਹੁਣ। ਗੁਰਪ੍ਰੀਤ ਕਹਿੰਦੇ ਬਣਾ ਵਾਲੀ, ਕਹਿੰਦੇ ਉਹ ਤੁਹਾਡੇ ਪਿੰਡ ਦੇ 4-5 ਬੰਦੇ ਸੀ ਲੱਗੇ ਹੋਏ ਨਾਲ, ਕਹਿੰਦੇ ਕਿ ਤਾਂ ਕਹਿੰਦੇ ਵੇਖੋ ਉਹ ਹੋ ਰਿਹਾ। ਗੱਲ ਇਹ ਵੋਟਾਂ ਪਾ ਕੇ ਸਰਕਾਰਾਂ ਨੂੰ, ਅਸੀਂ ਵੀ ਵੋਟਾਂ ਪਾਈਆਂ ਨੇ, ਜਿਤਾਇਆ ਹੈ, ਪਰ ਉਹ ਗੱਲ ਨਹੀਂ। ਜਦੋਂ ਨਾਲੇ ਸੁਣੀ ਜਿਹੜੀ ਨਾਲੀ ਸੀ, ਘੱਗਰ ਸੀ, ਇੰਨੇ ਰੁੱਖ ਸੀ, ਪਹਿਲਾਂ ਸਫਾਈ ਹੋਣੀ ਚਾਹੀਦੀ ਆ ਨਾ। ਸਫਾਈ ਤਾਂ ਕਾਗਜ਼ਾਂ 'ਚ ਕਰਕੇ ਦਿਖਾ ਗਏ ਲੋਕ ਸਾਰੇ, ਪਰ ਪੁਰਾਣੀਆਂ ਸਰਕਾਰਾਂ ਵੀ ਖਾਂਦੀਆਂ ਰਹੀਆਂ, ਹੁਣ ਵੀ ਖਾਂਦੀਆਂ ਰਹੀਆਂ ਹਨਾ। ਤੇ ਇਹ ਕੋਈ ਹੈ ਨਹੀਂ, ਕੋਈ ਸਿਸਟਮ ਨਹੀਂ ਹੈਗਾ। ਹੁਣ ਜਿਨ੍ਹਾਂ ਦੀ ਆ ਮੰਨ ਕੇ ਚਲੋ ਝੋਨਾ ਡੁੱਬ ਗਿਆ ਭਰਾਵਾਂ ਦਾ ਹਾਂ, ਹੁਣ ਜਿਹੜੇ ਪਿਛਲੇ ਆਹ ਬਲਟ 'ਚ ਹੁੰਦਾ ਨਰਮਾ ਹੁੰਦਾ ਹੈ, ਨਰਮੇ ਵਾਲੀ ਬਲਟ ਨੂੰ ਤਾਂ ਮੁਆਵਜ਼ਾ ਨਹੀਂ ਮਿਲਿਆ ਜੇ, ਤੇ ਮੰਨੋ ਵੀ ਜਿਹੜਾ ਝੋਨੇ ਵਾਲਿਆਂ ਨੂੰ ਹੁਣ ਮੁਆਵਜ਼ਾ ਕਿੱਥੋਂ ਮਿਲ ਜੂਗਾ ਭਾਈ? ਇਹ ਤਾਂ ਕਹਿੰਦੇ ਸਾਨੂੰ ਕਹਿੰਦੇ ਪਾਣੀ ਕਹਿੰਦੇ ਪੰਜਾਬ ਸਰਕਾਰ ਨੇ ਪਹੁੰਚਾਉਂਦਾ ਕਰਿਆ, ਇੱਥੇ 25 ਸਾਲਾਂ ਤੋਂ ਪਾਣੀ ਨਹੀਂ ਆਇਆ। ਨਹੀਂ ਪਾਣੀ ਤਾਂ ਇੱਥੇ ਪਹੁੰਚਦਾ ਸਰਕਾਰ ਨੇ ਤਾਂ ਨਹੀਂ ਕੀਤਾ। ਇਹ ਕੁਛ ਕਮੀਆਂ ਕਰੋਪੀ ਮਾਰ ਵੀ ਹੈਗੀ ਏ, ਕੁਛ ਕਰੋਪੀ ਵੀ ਆਈ ਆ ਵੀ ਜਿਵੇਂ ਪਾਣੀ ਪਿੱਛੋਂ ਆਇਆ, ਇਹ ਭਗਵੰਤ ਮਾਨ ਨੇ ਤਾਂ ਨਹੀਂ ਪਾਣੀ ਭੇਜਿਆ, ਪਰ ਸਰਕਾਰਾਂ ਦੀ ਵੀ ਕਮੀਆਂ ਹੈਗੀਆਂ ਹਨਾ। ਜੂਸ ਦੇ ਗਲਾਸ ਸਾਨੂੰ ਵੀ ਦੇਈਏ ਹੈਗੇ ਆ ਤਾਂ ਯਾਰ, ਅਸੀਂ ਪੀ ਲਾਂਗੇ ਬਾਈ ਹੋਰਾਂ ਤੋਂ। ਤਾਂ ਅਸੀਂ ਬਾਈ ਨੇ ਬਹੁਤ ਵਧੀਆ ਗੱਲ ਕਰੀ ਆ, ਅਸੀਂ ਬਾਈ ਦੇ ਨਾਲ ਐਗਰੀ ਆ ਕਿ ਮਾਰਾਂ ਸਰਕਾਰਾਂ ਹੀ ਮਾਰਦੀਆਂ ਨੇ, ਕਿਸਾਨ ਮਰਦਾ ਚਾਹੇ ਉਹ ਕਿਸੇ ਦੀ ਵੀ ਸਰਕਾਰ ਹੋਵੇ। ਤਾਂ ਅਸੀਂ ਲਗਾਤਾਰ ਤੁਹਾਡੇ ਨਾਲ ਜਿਹੜੀ ਕਿ ਕਵਰੇਜ ਆ ਉਹ ਕਰ ਰਹੇ ਆ, ਇੱਥੇ ਖੜੇ ਹੋਏ ਆ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅੱਗੇ ਚੱਲਦੇ ਆ, ਅੱਗੇ ਹਰਿਆਣਾ ਦਾ ਬਾਰਡਰ ਸ਼ੁਰੂ ਹੋ ਜਾਣਾ, ਤਾਂ ਅਸੀਂ ਤਸਵੀਰਾਂ ਸਾਂਝੀਆਂ ਕਰਾਂਗੇ। ਪੰਜਾਬ ਸਰਕਾਰ ਦੇ ਐਮਐਲਏ ਆਏ ਸੀ ਇੱਥੇ, ਤਾਂ ਕੁਝ ਕੁ ਸਵਾਲ ਸਾਡੇ ਰਹਿ ਗਏ ਨੇ, ਉਹ ਗੱਡੀ ਚੜ੍ਹ ਕੇ ਚਲੇ ਗਏ ਨੇ। ਚਲੋ ਫਿਰ ਕਿਸੇ ਬੰਨ ਤੇ ਮਿਲ ਜਾਣਗੇ। ਪੰਜਾਬ ਦਾ ਪਾਣੀ ਜਿਹੜਾ ਉਹ ਹੜ੍ਹਾਂ ਦੇ ਲਈ ਪੰਜਾਬ ਨੂੰ ਮਿਲਦਾ, ਵੈਸੇ ਤਾਂ ਰਿਪੇਰੀਆਂ ਲਾ ਤੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਤੁਹਾਡੀ ਸਰਕਾਰ ਆ, 92 ਵਿਧਾਇਕੋਂ ਬਹੁਤ ਸੰਮਤੀ ਦੇ ਨਾਲ ਤੁਹਾਡੀ ਸਰਕਾਰ ਬਣੀ ਆ। ਸਵਾਲ ਇਹ ਖੜੇ ਹੁੰਦੇ ਨੇ ਕਿ ਕਹਿੰਦੇ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ, ਜਦੋਂ ਸੋਕਾ ਪੈਂਦਾ ਉਦੋਂ ਪੰਜਾਬ ਚੱਲਦਾ, ਉਦੋਂ ਦੂਜੀਆਂ ਸਟੇਟਾਂ ਨੂੰ ਪਾਣੀ ਚਾਹੀਦਾ ਹੁੰਦਾ। ਕਾਫੀ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਦੂਸਰੇ ਲੋਕ ਨੇ, ਉਹਨਾਂ ਨੇ ਵੀਡੀਓ ਪਾਈਆਂ ਨੇ, ਕਹਿੰਦੇ ਆ ਦੇਖੋ, ਕਹਿੰਦੇ ਆ ਨਹਿਰਾਂ ਸੁੱਕੀਆਂ ਪਈਆਂ, ਰਾਜਸਥਾਨ ਫੀਡਰ ਤੇ ਰਾਜਸਥਾਨ ਕਨਾਲ। ਤੁਹਾਨੂੰ ਪਤਾ ਜਿਹੜਾ ਪਾਣੀ ਹੈ ਇਹ ਸਿਲਟ ਵਾਲਾ, ਤੇ ਕਿਸੇ ਵੀ ਨਹਿਰ 'ਚ ਚਾਹੇ ਪੰਜਾਬ ਦੀ ਛੱਡੋਗੇ, ਜੇ ਸਿਲਟ ਭਰ ਗਈ ਤਾਂ ਉਸ ਤੋਂ ਬਾਅਦ ਸਾਰੀਆਂ ਨਹਿਰਾਂ ਦੀ ਸਫਾਈ ਕਰਨੇ ਤਾਂ 2 ਸਾਲ ਲੱਗ ਜਾਣਗੇ। ਕੌਣ ਕਰੂਗਾ ਇਹਨੂੰ ਸਫਾਈ ਨੂੰ? ਹਰ ਗੱਲ ਨੂੰ ਸਰਕਾਰ ਤੇ ਨਾ ਸੁੱਟੋ, ਲੋਕਾਂ ਨੂੰ ਪੁੱਛੋ। ਅਸੀਂ ਤਾਂ ਹੁਣ ਆਏ ਆ, ਤੇ ਜਿਹੜੇ ਸਾਡੇ ਤੇ ਸਵਾਲ ਠਾ ਰਹੇ ਆਗੇ, ਕਦੇ ਜਾ ਕੇ ਰਾਜ ਸਭਾ 'ਚ ਰਹੇ ਆ, ਉੱਥੇ ਲੋਕ ਸਭਾ 'ਚ ਰਹੇ ਆ, 14 ਸਾਲ MP ਰਹੇ ਆ, ਕਦੇ ਘੱਗਰ ਬਾਰੇ ਗੱਲ ਕੀਤੀ? ਮੈਂ ਘੱਗਰ ਦੀ ਆਵਾਜ਼ ਠਾ ਕੇ ਘੱਗਰ ਦੀ ਕਮੇਟੀ ਬਣਾਈ। ਮੈਂ ਬਾਕੀ ਕਹਿੰਦਾ ਕਿ ਅਸੀਂ 10 ਮਹੀਨੇ ਦੇ ਕੈਮੀਕਲ ਵਾਲੇ ਪਾਣੀ ਨਾਲ ਮਰਦੇ ਆ, 2 ਮਹੀਨੇ ਅਸੀਂ ਪਾਣੀ ਦੇ ਸੋਕੇ ਨਾਲ ਮਰਦੇ ਆ। ਰਾਜਸਥਾਨ ਦੇ ਵਿੱਚ ਜਦੋਂ ਸਪੀਚ ਹੁੰਦੀ ਆ, ਉਦੋਂ ਕਹਿੰਦੇ ਨੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਟੇਲਾਂ ਤੱਕ ਪਾਣੀ ਰਾਜਸਥਾਨ ਨਹੀਂ ਪਹੁੰਚਾਇਆ, ਟੇਲਾਂ ਤੱਕ ਪਾਣੀ ਇੱਥੇ ਪਹੁੰਚਾਇਆ। ਇਹਨੂੰ ਗੱਲ ਨੂੰ ਗੋਲ ਮੋਲ ਨਾ ਕਰੋ, ਲੋਕਾਂ ਤੋਂ ਪੁੱਛ ਲਓ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਇਹ ਵੀ ਤੁਹਾਡੇ ਤੇ ਵੀ ਗੱਲ, ਮੇਰੀ ਗੱਲ, ਇੱਕ ਮਿੰਟ, ਲੋਕਾਂ ਤੋਂ ਜਵਾਬ ਲੈ ਰਹੇ ਆ ਸਵੇਰ ਤੋਂ। ਦੇਖੋ ਐਮਐਲਏ ਸਾਹਿਬ, ਦੇਖੋ ਮੇਰੀ ਗੱਲ ਸੁਣੋ, ਅਸੀਂ ਚੱਲੇ ਹੋਏ ਆ। ਇੱਕ ਮਿੰਟ ਜੀ, ਤੁਸੀਂ ਐਮਐਲਏ ਨਾਲ ਗੱਲ ਕਰ ਲੈਣ ਦਿਓ ਸਾਨੂੰ। ਕੀ ਤੁਹਾਨੂੰ ਅੱਜ ਪਾਰਟੀ ਬਾਜੀ ਪਿਆਰੀ ਆ ਜਾਂ ਏਰੀਆ ਪਿਆਰਾ, ਇਹ ਦੱਸੋ। ਏਰੀਆ ਪਿਆਰਾ ਜੀ ਸਾਡੇ ਲਈ। ਐਮਐਲਏ ਸਾਹਿਬ ਕੈਮਰਾਮੈਨ ਇੱਧਰ ਦਿਖਾਵੇ, ਟਿੱਪਰ ਬਠਿੰਡੇ ਤੋਂ ਆ ਰਹੇ ਨੇ ਸਾਡੇ ਕੋਲੇ। ਉਹਦਾ ਜ਼ਿੰਮੇਵਾਰੀ ਬਣਦੀ ਆ, ਮੇਰੀ ਗੱਲ ਸੁਣੋ, ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਤੁਸੀਂ ਐਮਐਲਏ ਸਾਹਿਬ ਨੇ, ਅਸੀਂ ਜਵਾਬ ਲੈਣੇ ਸੀ, ਤੁਸੀਂ ਵਿੱਚ ਬੋਲਣ ਲੱਗ ਗਏ। ਐਮਐਲਏ ਸਾਹਿਬ ਨੇ ਅਸੀਂ ਪੁੱਛਣਾ ਸੀ।
ਪਿੰਡ ਡੁੱਬ ਰਿਹਾ ਅੱਜ। ਹਾਲਾਤ ਬਹੁਤ ਮਾੜੇ ਨੇ। ਅਸੀਂ ਚੜ ਕੇ ਆਏ ਆ ਇੱਧਰ, ਜਦੋਂ ਦੇਖਿਆ ਕਿ ਹਾਲਾਤਾਂ ਦਾ ਜਾਇਜ਼ਾ ਲਿਆ, ਬੜੇ ਮਾੜੇ ਹਾਲਾਤ ਨੇ। ਘੱਗਰ ਵੀ ਚੜਿਆ ਫਿਰਦਾਗਾ। ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਸੋਕਾ ਝੱਲਿਆ ਜਾਂਦਾ, ਡੋਬਾ ਚੱਲਣਾ ਬੜਾ ਔਖਾ। ਮੈਂ ਇੱਕ ਸੱਚੀ ਗੱਲ ਕਹਿਣਾ ਵੀ ਆ ਸਰਕਾਰ ਮਿੱਟੀ ਦੇਣ ਦੀ ਥਾਂ ਉਹ ਸਾਨੂੰ ਸਵਾਹ ਦਿੱਤੀ ਜਾਂਦੀ ਹੈ। ਇਹ ਤਾਂ ਕਹਿੰਦੇ ਅਸੀਂ ਬਰੇਤੀ ਲੈ ਕੇ ਆਏ, ਇਹਨਾਂ ਦੇ ਇੱਥੇ ਫਿਰਦੇ ਆ। ਬਰੇਤੀ ਉਹ ਪਿੱਛੇ ਵੇਖੋ ਤੁਸੀਂ, ਉਹ ਥਰਮਲ ਦੀ ਸਵਾਹ ਇੱਥੇ ਆਈ ਆ ਹਨਾ, ਤੇ ਉਹ ਜਿਹੜੀ ਸਵਾਹ ਤੁਸੀਂ ਇਹ ਵੇਖੋ ਮਿੱਟੀ ਰੋਕਦੀ ਹੁੰਦੀ ਕਿ ਸਵਾਹ ਰੋਕਦੀ ਹੁੰਦੀ ਆ। ਇਹ ਪੱਟਿਆਂ ਤੇ ਉਹੀ ਪਾਉਂਦੀ ਹੈ ਸਰਕਾਰ, ਉਹ ਹੈ ਜੀ। ਨਹੀਂ ਸਾਡੇ ਪਿੰਡ ਖੇਰੇ ਬਹੁਤ ਜਾਂਦੀ ਹੈ ਜੀ ਇਹ। ਹਾਂ ਇਹ ਪੱਟਿਆਂ ਤੇ ਉਹੀ ਪਾਉਂਦੇ ਹੈ ਜੀ, ਮਿੱਟੀ ਜਿੱਥੇ ਥਾਂ ਹੈ ਨਹੀਂ ਉਹ ਤਾਂ ਕਰਕੇ ਪਾਉਂਦੇ ਹੈ ਜੀ। ਡੁੱਬਦੇ ਹੋਏ ਪੰਜਾਬ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਅਸੀਂ ਉਹਨਾਂ ਇਲਾਕਿਆਂ ਦੇ ਵਿੱਚ ਆ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਪੈਂਦੀ ਨਜ਼ਰ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਇੱਥੇ ਬੰਨ੍ਹ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ। ਇਹ ਤਸਵੀਰ ਆ, ਫਸਲਾਂ ਸਾਰੀਆਂ ਦੀਆਂ ਸਾਰੀਆਂ ਤਬਾਹ ਹੋ ਗਈਆਂ ਨੇ, ਬਰਬਾਦ ਹੋ ਗਈਆਂ ਨੇ, ਤੇ ਪਾਣੀ ਆ ਜਿਹੜਾ ਭਰ ਗਿਆ ਇਹਨਾਂ ਇਲਾਕਿਆਂ ਦੇ ਵਿੱਚ, ਤੇ ਜਿਹੜੀ ਬੰਨ੍ਹ ਆ ਉਹ ਟੁੱਟ ਗਿਆ, ਘੱਗਰ ਚੜ੍ਹ ਕੇ ਆਇਆ। ਜਦੋਂ ਅਸੀਂ ਗੱਲ ਕਰਦੇ ਹਾਂ ਸਰਕਾਰਾਂ ਦੇ ਨਾਲ, ਮੰਤਰੀਆਂ ਦੇ ਨਾਲ, ਲੀਡਰਾਂ ਦੇ ਨਾਲ, ਤਾਂ ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਇੱਕ ਨੌਜਵਾਨ ਦੇ ਨਾਲ ਬਹਿਸ ਹੁੰਦੀ ਹੈ, ਤਾਂ ਉਹ ਕਹਿੰਦੇ ਨੇ ਕਿ ਸਾਡੇ ਪੈਰ ਲਿਬੜੇ ਪਏ ਨੇ। ਤਾਂ ਅਸੀਂ ਗੱਲ ਕਰਾਂਗੇ ਇਹਨਾਂ ਲੋਕਾਂ ਦੇ ਨਾਲ, ਕਿਉਂਕਿ ਟਿੱਪਰ ਬਰੇਤੀ ਬੜੀ ਮਹਿੰਗੀ ਆ ਤੇ ਬਰੇਤੀ ਦੇ ਜਿਹੜੇ ਬੰਨ੍ਹ ਨੇ ਉਹ ਲਗਾਏ ਜਾ ਰਹੇ ਨੇ। ਬਈ ਟਿੱਪਰ ਤੁਸੀਂ ਲੈ ਕੇ ਆਏ ਹੋ? ਇਹ ਸਰਕਾਰ ਨੇ ਭੇਜਿਆ ਜੀ, ਐਮਐਲਏ ਸਾਹਿਬ ਗੁਰਪ੍ਰੀਤ ਸਿੰਘ ਬੰਨਾਵਾਲੀ ਨੇ ਬੰਨਾਲੀ ਤੋਂ ਭੇਜਿਆ। ਸਰਕਾਰ ਨੇ ਭੇਜੇ, ਪ੍ਰਸ਼ਾਸਨ ਨੇ ਭੇਜਿਆ ਡੰਫਰ, ਤੇ ਸਰਕਾਰ ਪੂਰਾ ਸਾਥ ਦੇ ਜਾਂਦੀ ਹੈ। ਸਾਡਾ 4 ਦਿਨ ਹੋ ਗਏ। ਕਿੰਨੇ ਕੁ ਟਿੱਪਰ ਲਾਤੇ ਆ ਇੱਥੇ? ਜਿਹੜਾ ਟਿੱਪਰ ਆ ਗਏ 15 ਟਿੱਪਰ ਆ ਗਏ। 15 ਟਿੱਪਰ ਹਾਂਜੀ, ਹੋਰ ਆਈ ਜਾਂਦੇ ਆ। ਹਾਂਜੀ, ਉਹਨਾਂ ਨੇ ਕਿਹਾ ਤੁਹਾਡਾ ਪੂਰਾ ਸਾਥ ਦੇਵਾਂਗੇ, ਜਿੰਨੀ ਸਾਡੇ ਤੋਂ ਸਾਥ ਦਿੱਤਾ ਜਾਊਗਾ ਉਹਨਾਂ ਸਾਥ ਦੇਵਾਂਗੇ। ਭੇਜੀ ਆਵਾਂਗੇ ਤੇਲ ਜਾਂ ਕੋਈ ਲੀਫਰ ਦੀ, ਜੇਸੀਬੀ ਦੀ, 2 ਜੇਸੀਬੀਆਂ ਲਾ ਰੱਖੀਆਂ, ਟਰੈਕਟਰ ਲਾ ਰੱਖਿਆ। ਸਰਕਾਰ ਨੇ ਜੇਸੀਬੀਆਂ ਦੇ ਰੱਖੀਆਂ, ਸਾਨੂੰ ਤੇਲ ਦੇ ਰੱਖਿਆ ਤੇ ਡੰਫਰ ਦੇ ਰੱਖਿਆ। ਪ੍ਰਸ਼ਾਸਨ ਸਾਰਾ ਸਾਡੇ ਨਾਲ ਹੈ। ਬਿਲਕੁਲ। ਤਾਂ ਇਹ ਪੰਜਾਬ ਦੀ ਤਸਵੀਰ ਆ। ਕੁਝ ਕੁ ਸਰਕਾਰ ਪੱਖੀ ਲੋਕ ਨੇ ਤੇ ਕੁਝ ਕੁ ਸਰਕਾਰ ਦੇ ਵਿਰੋਧੀ ਲੋਕ ਨੇ, ਪਰ ਇੱਥੇ ਤਸਵੀਰ ਅਸੀਂ ਤੁਹਾਨੂੰ ਕੁਝ ਹੋਰ ਦਿਖਾ ਰਹੇ ਹਾਂ। ਬਾਈ ਕਿੰਨਾ ਕੁ ਤੁਹਾਡੇ ਵੀ ਪੈਰ ਲਿਬੜੇ ਹੋਣੇ? ਜਿਵੇਂ ਮੁੱਖ ਮੰਤਰੀ ਕਹਿੰਦੇ ਸਾਡੇ ਪੈਰ ਲਿਬੜ ਗਏ ਆ। ਸਾਡੇ ਤਾਂ ਬੁਰਾ ਹਾਲ ਹੈ ਜੀ, 5 ਦਿਨ ਹੋ ਗਏ ਜੀ। ਹੈ? ਹਾਂਜੀ 5 ਦਿਨ ਹੋ ਗਏ? ਹਾਂਜੀ। ਡੇਲੀ ਪੈਰ ਲਿਬੜਦੇ ਆ? ਰੋਜ਼ ਹੀ ਰਾਤ ਨੂੰ ਨਹੀਂ ਸੁੱਤੇ ਨਹੀਂ, ਕਈ ਦਿਨ ਹੋ ਗਏ ਨਿੰਦਰੇ ਹੋਏ ਪਏ ਆ। ਪ੍ਰਸ਼ਾਸਨ ਦਾ ਕੋਈ ਐਸੇ ਜੇਸੀਬੀ ਨਹੀਂ ਪਹੁੰਚੀ ਪਿੰਡ 'ਚ, ਕੁਝ ਬੁਰਾ ਹਾਲ ਹੀ ਆ ਬਸ ਯਾਰ। ਕੁਝ ਵੀ ਨਹੀਂ ਪਹੁੰਚਿਆ ਇੱਥੇ? ਰੱਬ ਦੇ ਹੱਥ ਨਹੀਂ ਪਹੁੰਚੀ ਕੋਈ, ਮੌਕੇ ਤੋਂ ਪਹਿਲਾਂ ਨਹੀਂ ਪਹੁੰਚੀ। ਵੀ ਜਦੋਂ ਟੁੱਟ ਗਿਆ ਅੱਜ 4 ਦਿਨ ਹੋ ਗਏ ਰੰਗੋਈ ਦੇ ਵੀਰੇ ਅਸੀਂ ਬੈਠਿਆਂ ਨੂੰ, ਕੋਈ ਵੀ ਨਹੀਂ ਆਇਆ। ਕਿਸਾਨਾਂ ਨੇ ਆਪ ਪੈਸੇ ਇਕੱਠੇ ਕਰਕੇ ਕੜੇ ਬਣਵਾਏ ਆ, ਸਾਰਾ ਕੁਝ ਕੀਤਾ ਹੈ। ਮੰਨ ਲਾ ਵੀ ਉੱਥੇ ਵੀ ਆਪ ਬੈਠੇ ਹੋਏ 4 ਦਿਨ ਹੋ ਗਏ। ਵੀ ਜੇਸੀਬੀ ਉੱਥੋਂ ਹਰਿਆਣੇ ਵਾਲੇ ਆ ਰਹੇ ਆ, ਮੰਨ ਲਓ ਵੀ ਉਹਨਾਂ ਦਾ ਹੀ ਵੇਖੀਦਾ ਵੀ ਪ੍ਰਸ਼ਾਸਨ ਸਾਰਾ ਕੁਝ। ਅਸੀਂ ਹਰਿਆਣੇ 'ਚੋਂ ਗੱਟੇ ਲੈ ਕੇ ਆਏ ਨਾਲੇ, ਇਹ ਵੀ ਵੇਖੋ ਤੁਸੀਂ, ਹਰਿਆਣੇ ਦਾ ਟੱਪ ਦਾ ਬੰਦਾ ਦੇ ਗਿਆ ਗੱਟੇ, ਉਹ ਹੋਰ ਪਿੰਡ ਨੂੰ ਦੇ ਕੇ ਟੁੱਟਿਆ। ਅੱਜ ਪ੍ਰਸ਼ਾਸਨ ਪਹੁੰਚੇਗੀ, ਪਹਿਲਾਂ ਕੋਈ ਤਿਆਰੀ ਨਹੀਂ ਕੀਤੀ ਗਈ। ਉਸ ਦਿਨ ਇੱਥੇ ਅਖਵਾਹ ਉੱਡੀ ਸੀਗੀ ਤੇ ਬਣਾਲੀ ਵਾਲੇ ਕਹਿ ਕੇ ਗਏ ਕਿ ਸਭ ਕੁਝ ਠੀਕ ਹੈ, ਕੋਈ ਲੋੜ ਨਹੀਂ ਗਈ, ਤੇ ਪਹਿਲਾਂ ਮੰਨ ਲਓ ਪ੍ਰਬੰਧ ਕੀਤਾ ਹੁੰਦਾ ਵਧੀਆ ਰਹਿੰਦਾ। ਪਹਿਲਾਂ ਪ੍ਰਬੰਧ, ਹੁਣ ਸਾਰਾ ਪਿੰਡ ਬਾਹਰ ਨਿਕਲਿਆ। ਤਾਂ ਬਈ ਇੱਥੇ ਅਸੀਂ ਬਹਿਸ ਨਹੀਂ ਕਰਨਾ, ਇਹ ਜਵਾਬ ਜਾਂ ਸਵਾਲ ਕਰਨ ਨਹੀਂ ਆਏ। ਨੌਜਵਾਨਾਂ ਨੇ ਜਿਹੜੀ ਸੱਚਾਈ ਆ ਉਹ ਦੱਸੀ ਆ। ਸਾਨੂੰ 4 ਦਿਨ ਹੋ ਗਏ ਬੰਦੇ, ਤਾਂ ਅੱਜ ਆਏ ਆ। ਸਾਨੂੰ ਇਹ ਬੰਦੇ ਅੱਜ ਆਏ ਹੋ ਤੁਸੀਂ? ਅੱਜ ਆਏ ਹੋ ਵੀਰੇ 4 ਦਿਨ ਸਾਨੂੰ ਹੋ ਗਏ। ਪਿੰਡ ਸਨੈਪਚੈਟ ਦੀ ਸਟੋਰੀਆਂ ਸਟ੍ਰਿਕਾਂ ਸਭ ਕੁਝ ਪਿਆ ਹੋਇਆ। ਦੱਸੋ ਕਿਹੜੇ ਬੰਦੇ ਸੀ ਪਹਿਲਾਂ, ਇਹਨਾਂ ਨੂੰ ਇਹ ਪੁੱਛੋ ਕਿੱਥੇ ਸੀ ਪਹਿਲਾਂ, ਦੱਸੋ ਪਹਿਲਾਂ। ਮੁਸਾਵਲੇ ਸੀ ਨਾ, ਪਹਿਲਾਂ ਝੰਡੇ ਮੁਸਾਵਲੇ ਤੋਂ ਟੁੱਟ ਕੇ ਆਏ ਝੰਡੇ, ਮੁਸਾਵਲੇ ਤੋਂ ਟੁੱਟ ਕੇ ਆਏ ਝੰਡੇ, ਦੋਨਾਂ ਪਾਸੇ ਆ ਰਿਹਾ। ਮੁਸਾਵਲੇ ਤੋਂ ਟੁੱਟ ਕੇ ਆਏ। ਮੁਸਾਵਲੇ ਦੇ ਬੰਦੇ ਇੱਥੇ ਆ ਕੇ ਕਹਿੰਦੇ ਬਸ ਸਾਥ ਨਹੀਂ ਉਹ ਦਿੰਦਾ। ਮੁੰਡਾ ਵਿੱਚ ਬੜਿਆ ਸੀ, ਨਾਲੇ ਤੋਂ ਡੁੱਬ ਵੀ ਚੱਲਿਆ ਸੀ ਵਿਚਾਰਾ। ਆ ਦੱਸ ਵੀ ਜੀ, ਆ ਦੱਸ ਵੀ ਇੱਕ ਮਿੰਟ ਮਸਾਹ ਵਾਲੇ ਬੰਨ ਟੁੱਟਿਆ ਪੰਜਾਬ ਹਰਿਆਣੇ ਦੀ ਹੱਦ ਤੇ। ਪਾਣੀ ਦੋਨਾਂ ਪਾਸੇ ਮਾਰ ਕਰ ਰਿਹਾ, ਇੱਕ ਪਾਸੇ ਤਾਂ ਨਹੀਂ ਕਰ ਰਿਹਾ। ਪੰਜਾਬ ਪ੍ਰਸ਼ਾਸਨ ਨੂੰ ਵੀ ਹੋਣਾ ਚਾਹੀਦਾ ਉੱਤੇ। ਇੱਥੇ ਪਾਣੀ ਆਇਆ ਸਾਡੇ ਮੁਸਾਵਲੇ ਦਾ। ਬਈ ਤੁਹਾਨੂੰ ਕੋਈ ਸਰਕਾਰ ਦੇ ਨਾਲ ਹਮਦਰਦੀ ਆ ਜਿਹੜੀ ਤੁਸੀਂ ਇੱਥੇ ਸਰਕਾਰ ਦੀ ਗੱਲ ਕਰ ਰਹੇ ਹੋ? ਕਿਉਂਕਿ ਨੌਜਵਾਨ ਕਹਿੰਦੇ ਸਾਨੂੰ 5 ਦਿਨ ਹੋ ਗਏ ਇੱਥੇ ਬੈਠਿਆਂ ਨੂੰ, 5 ਦਿਨ ਹੋ ਗਏ। ਨੌਜਵਾਨ ਕਹਿੰਦੇ ਇੱਥੇ ਬਹਿਸ ਨਹੀਂ ਕਰਨ ਆਏ, ਅਸੀਂ ਤੁਹਾਡੇ ਨਾਲ ਗੱਲ ਕਰਨ ਆਏ ਆ। ਕਿਉਂਕਿ ਤੁਹਾਡੇ ਜਿਹੜੇ ਬੰਦੇ ਛੱਡੇ ਹੋਏ ਨੇ, ਸਰਕਾਰ ਦੇ ਬੰਦੇ ਛੱਡੇ ਹੋਏ ਨੇ, ਆਪੋ ਆਪਣੇ ਐਮਐਲਏ ਦੇ ਬੰਦੇ ਛੱਡੇ ਹੋਏ ਨੇ। ਅਸੀਂ ਆ ਦੇਖੋ, ਇਹ ਰੰਗ ਵੀ ਤੁਹਾਡੇ ਉਹੀ ਪਾਇਆ ਹੋਇਆ। ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਦੇਖੋ ਅਸੀਂ ਕੋਈ ਬਹਿਸ ਨਹੀਂ ਕਰਨਾ ਹੈ। ਅਸੀਂ ਲੋਕਾਂ ਬਈ ਡੁੱਬ ਚੱਲੇ ਸੀਗੇ, ਕਹਿੰਦੇ ਬਚ ਗਏ ਹੋ। ਚਲੋ ਜੀ, ਮਾਲਕ ਦੇ ਬਚਾ ਤਾਂ ਵਧੀਆ ਹੋ ਗਿਆ। ਚਲੋ ਜਿੰਨਾ ਹੋਰ ਅਕਾਲ ਪੁਰਖ ਨੇ ਬਚਾਇਆ। ਉਹ ਅਕਾਲ ਪੁਰਖ ਬਚਾਉਣ ਵਾਲਾ ਹੈ। ਅਕਾਲ ਪੁਰਖ ਰੱਬ ਹੀ ਰਾਖਾ ਹੈ। ਜਦੋਂ ਫਿਰ ਰੱਬ ਦਾ ਸਹਾਰਾ ਹੀ ਹੁੰਦਾ, ਜਦੋਂ ਕੁਛ ਨਾ ਰਹਿ ਜੇ ਉਦੋਂ ਰੱਬ ਦਾ ਸਹਾਰਾ ਹੀ ਹੁੰਦਾ ਹੈ। ਬੰਦਾ ਕੌਣ ਹੁੰਦਾ ਹੈ? ਰੱਬ ਹੀ ਪ੍ਰਮਾਤਮਾ ਹੀ ਹੈ। ਬਾਕੀ ਜਿੰਨੇ ਜੋਗੇ ਹੈਗੇ ਸਰਕਾਰ ਸਾਥ ਦਿੰਦੀ ਹੈ। ਸਵੇਰੇ ਆਏ ਨੇ, ਪ੍ਰਸ਼ਾਸਨ ਆਇਆ ਸਵੇਰੇ, ਸਰਕਾਰ ਸਾਥ ਦਿੰਦੀ ਹੈ, ਕੋਈ ਗੱਲ ਨਹੀਂ।
ਦੇਖੋ ਜੀ ਇੱਥੇ ਪਾਰਟੀਬਾਜ਼ੀ ਵਾਲਾ ਕੋਈ ਕੰਮ ਨਹੀਂ ਹੈਗਾ, ਕੋਈ ਕੰਮ ਨਹੀਂ ਹੈਗਾ। ਜੋ ਵੀ ਕੰਮ ਹੈ ਸਰਕਾਰ ਚਲੋ ਸਾਥ ਦੇ ਰਹੀ ਹੈ, ਜਿੰਨਾ ਕੁ ਸਾਥ ਦੇਣਾ ਉਹ ਸਰਕਾਰ ਦੇ ਰਹੀ ਹੈ। ਠੀਕ ਹੈ ਜੀ, ਇਹ ਨਹੀਂ ਸਾਥ ਦੇ ਰਹੀ। ਸਵੇਰੇ ਆਏ ਨੇ ਆ ਟਿੱਪਰ ਉਹਨਾਂ ਦੇ ਇਕੱਲੇ ਹੀ ਆਏ ਨੇ, ਸਰਕਾਰ ਸਾਥ ਦਿੰਦੀ ਹੈ ਜਿੰਨੇ ਪਿੰਡਾਂ ਦੇ ਲੋਕ ਵੀ ਸਾਥ ਦੇ ਰਹੇ, ਨਾਲ ਦੇ ਪਿੰਡਾਂ ਵਾਲੇ ਵੀ ਬਹੁਤ ਆ ਰਹੇ ਵੀਰੇ। ਹਾਂ ਬਾਕੀ ਮਾਲਕ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਜੀ, ਜੇ ਇਹੀ ਪਿੰਡ ਆਪਣਾ ਮੇਰਾ ਪਹਿਲਾਂ ਜਾਗਿਆ ਹੁੰਦਾ, ਜਿਹੜੇ ਉਹ ਬੰਨ ਸੀਗੇ ਮਿੱਟੀ ਸਾਰਾ ਪਿੰਡ ਰਲ ਕੇ ਪਾਉਂਦਾ, ਜੇ ਸਰਕਾਰ ਵੀ ਪਹਿਲਾਂ ਜਾਗੀ ਹੁੰਦੀ ਫੇਰ ਵੀ ਨਹੀਂ ਸੀ ਬੰਨ ਤਾਂ ਟੁੱਟਣਾ ਹਾਂ ਕੀ ਹੁੰਦਾ। ਸਰਕਾਰ ਦਾ ਉਹ 'ਚ ਕੋਈ ਦੋਸ਼ ਨਹੀਂ ਹੈ ਜੀ, ਸਰਕਾਰਾਂ ਆਉਣੀਆਂ ਜਾਣੀਆਂ ਚੀਜ਼ਾਂ ਰਹਿੰਦੀਆਂ। ਅੱਜ ਕਾਲੀ ਆ ਗਏ, ਕੱਲ ਨੂੰ ਆਮ ਵਾਲੇ ਆ ਗਏ, ਪਰਸੋਂ ਕਾਂਗਰਸ ਆ ਗਈ, ਇਸ ਤਰ੍ਹਾਂ ਹੁੰਦਾ ਜੀ ਇਹ। ਕਿਉਂਕਿ ਇਜਲਾਸ ਸੱਦਿਆ ਗਿਆ, ਇਜਲਾਸ ਦੇ ਵਿੱਚ ਸ਼੍ਰੋਮਣੀ ਕਮੇਟੀ ਤੇ ਦਾੜਿਆਂ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਹੋਈ। ਕੋਈ ਗੱਲ ਨਹੀਂ ਹੋਈ, ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ, ਪਰ ਅਸੀਂ ਕਿਉਂਕਿ ਪੰਜਾਬ ਦੇ ਪਾਣੀ ਡੁੱਬਦੇ ਨੇ, ਪੰਜਾਬ ਦੇ ਪਾਣੀ ਹੜ੍ਹਾਂ ਦੇ ਲਈ ਮਿਲਦੇ ਨੇ, ਰਿਪੇਰੀਆਂ ਲਾ ਦੀ ਕਿਤੇ ਕੋਈ ਗੱਲ ਹੀ ਨਹੀਂ ਹੁੰਦੀ। ਅੱਜ ਦੱਸੋ ਪੰਜਾਬ ਦਾ ਪਾਣੀ ਇਕੱਲਾ ਪੰਜਾਬ ਚੱਲ ਰਿਹਾ, ਪੰਜਾਬ ਹੀ ਚੱਲ ਰਿਹਾ ਜੀ। ਸਾਰੀ ਪੰਜਾਬ ਜਿੰਨੀ ਪੰਜਾਬ ਨੂੰ ਮਾਰ ਹੈ ਉਨੀ ਕਿਸੇ ਮੰਨ ਲੈ ਵੀ ਮਾਰ ਨਹੀਂ ਹੈਗੀ, ਨਾ ਹਰਿਆਣੇ 'ਚ ਮਾਰ ਹੈ ਇੰਨੀ, ਬਿਲਕੁਲ ਪੰਜਾਬ ਦੇ ਵਿੱਚ ਮਾਰ ਹੈ। ਜੋ ਸਰਕਾਰਾਂ ਦਾ ਉਦੋਂ ਦਾ ਆਂਦੇ ਨੇ ਦਿਓ ਸਾਨੂੰ ਪਾਣੀ, ਜਦੋਂ ਡੋਬਾ ਹੁੰਦਾ ਉਦੋਂ ਤੁਸੀਂ ਚੱਲੋ, ਪੰਜਾਬ ਚੱਲੇ। ਮੇਰਾ ਪਿੰਡ ਸਾਰਾ ਸਾਬਤ ਖੜਾ ਹੈ ਜੀ ਇੱਥੇ। ਇਹੀ ਪਿੰਡ ਜੇ ਪਹਿਲਾਂ 1-2 ਦਿਨ ਪਹਿਲਾਂ ਜਾ ਕੇ ਨਾਲੀ ਵਾਲੇ ਬੰਨੇ ਤੇ ਪਹੁੰਚਿਆ ਹੁੰਦਾ ਤਾਂ ਇੱਥੋਂ ਤੱਕ ਨੌਬਤ ਨਹੀਂ ਸੀ ਆਉਂਦੀ ਜੀ। ਪ੍ਰਸ਼ਾਸਨ ਨਹੀਂ, ਐਮਐਲਏ ਸਾਹਿਬ ਆਏ ਨੇ, ਖੁਦ ਆਏ ਨੇ। ਐਮਐਲਏ ਸਾਹਿਬ ਆ ਜਾਓ ਜੀ, ਗੁਰਪ੍ਰੀਤ ਸਿੰਘ ਬਣਾਵਾਲੀ ਆਏ ਨੇ, ਪਹਿਲਾਂ ਸਵਾਗਤ ਆ ਜੀ ਤੁਹਾਡਾ। ਹਾਂਜੀ ਬਰੇਤੀ ਬੜੀ ਮਹਿੰਗੀ ਹੋਈ ਆ, ਤੁਸੀਂ ਬਰੇਤੀ ਦੇ ਟਿੱਪਰ ਲਹਾਉਣੇ ਸ਼ੁਰੂ ਕਰਤੇ ਆ। ਅਸੀਂ ਤੁਹਾਡੇ ਨਾਲ ਸ਼ੁਰੂਆਤ ਹੀ ਇੱਥੋਂ ਕਰ ਲੈਂਦੇ ਆ। ਕਿੰਨਾ ਕੁ ਇਲਾਕੇ ਦਾ ਦੌਰਾ ਕਰਕੇ ਉਹ ਨੁਕਸਾਨ ਕਿੰਨਾ ਕੁ ਹੋਇਆ? ਦੇਖੋ ਰਾਤ ਇਹ ਬੰਨ ਬ੍ਰੇਕ ਹੋਇਆਗਾ, ਇਹਨੂੰ ਅਸੀਂ ਇੱਥੋਂ ਬੰਨਿਆਗਾ ਪਿੱਛੋਂ, ਹਜੇ ਤਾਈਂ ਜਿੱਥੋਂ ਤਾਈਂ ਲਾ ਕੇ ਭਗਵਾਨਪੁਰ ਹੀਂਗਣੇ ਤੋਂ ਡੁੰਬ ਤੋਂ ਲੈ ਕੇ ਹਜੇ ਤਾਈਂ ਅਸੀਂ ਸੇਫ ਹਾਂ। ਪਰ ਸਮੱਸਿਆ ਇਹ ਆ ਕਿ ਜਿਹੜਾ ਪਾਣੀ ਉਤਰਨ ਦਾ ਨਾਂ ਨਹੀਂ ਲੈ ਰਿਹਾ। ਕੱਲ ਨਾਲੋਂ ਪਾਣੀ ਅੱਜ ਫੇਰ 4 ਇੰਚ ਅੱਗੇ ਉੱਪਰ ਗਿਆਗਾ, ਜਿਹੜਾ ਇਹਦਾ 22 ਫੁੱਟ ਡੇਂਜਰ ਜ਼ੋਨ ਹੈਗਾ। ਪਰ 22 ਦੀ ਬਜਾਏ ਪਾਣੀ ਹੁਣ 25 ਤੇ ਚੱਲ ਰਿਹਾਗਾ, ਤੇ ਅੱਗੇ 21 ਤੇ ਬਰੀਚ ਹੁੰਦੀ ਤੇ 4 ਫੁੱਟ ਉੱਪਰ ਚੱਲ ਰਿਹਾਗਾ। ਤਾਂ ਸਾਡੀ ਕੋਸ਼ਿਸ਼ ਸਾਰੇ ਨਗਰ ਨੂੰ ਲੱਗੇ ਪਏ ਆ, ਪਿੰਡ ਵਾਸੀ ਰਾਤ ਦੇ ਵੀ ਅਸੀਂ ਇੱਥੇ ਆ। ਤਾਂ ਹੁਣ ਅਸੀਂ ਜੇ ਇੱਥੋਂ ਮਿੱਟੀ ਨਹੀਂ ਮਿਲਦੀ ਅਸੀਂ ਟਿੱਪਰ ਤੱਕ ਮੰਗਾ ਲਿਆ ਕਿ ਕਿਸੇ ਨਾ ਤਰੀਕੇ ਨਾਲ ਪਿੰਡਾਂ ਨੂੰ ਡੁੱਬਣੋਂ ਬਚਾਇਆ ਜਾਵੇ। ਹਰ ਸੰਭਵ ਰਾਤ ਦੇ ਇਹਨਾਂ ਨੂੰ ਪੁੱਛ ਲਓ, ਪ੍ਰਸ਼ਾਸਨ ਵੱਲੋਂ ਅਸੀਂ ਲੱਗੇ ਪਏ ਆਂਗੇ। ਇੱਥੋਂ ਹੀ ਨਹੀਂਗਾ, ਸਾਰੇ ਦੇ 1-1 ਫੁੱਟ ਬੰਨ ਜਿਹੜਾ ਹੈਗਾ ਰੋਜ਼ ਅਸੀਂ ਉੱਚਾ ਚੱਕਦੇ ਤੇ ਪਾਣੀ ਉੱਪਰ ਵੱਧ ਰਿਹਾ। ਪਰ ਗੁਰੂ ਦੀ ਕਿਰਪਾ ਨਾਲ ਜਿਹੜੀ ਆਹ ਬਰੀਚ ਹੋਈ ਹੈਗੀ, ਜਿਹੜੀ ਇਹ ਵੀ ਹਰਿਆਣੇ ਦਾ ਇੱਥੇ ਇੱਕ ਪਾਰਟ ਹੈਗਾ, ਉਹ ਉੱਥੋਂ ਪਾੜ ਪਿਆਗਾ। ਉਹ ਪਾੜ ਪੈਣ ਕਰਕੇ ਸਾਨੂੰ ਇਹ ਦਿੱਕਤ ਦਾ ਸਾਹਮਣਾ ਕਰਨਾ ਪਿਆ। ਅਰਦਾਸ ਕਰਦੇ, ਦੇਖੋ ਕੁਦਰਤ ਦਾ ਕਹਿਰ ਆ, ਪਰ ਸਾਡੇ ਵੱਲੋਂ ਹਰ ਕੋਸ਼ਿਸ਼ ਜਾਰੀ ਹੈ। ਐਮਐਲਏ ਸਾਹਿਬ ਇਹ ਵੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਸਰਕਾਰ ਆ 92 ਵਿਧਾਇਕੋਂ ਬਹੁਤ ਸੰਮਤੀ ਦੇ ਨਾਲ ਤੁਹਾਡੀ ਸਰਕਾਰ ਬਣੀ ਆ। ਸਵਾਲ ਇਹ ਖੜੇ ਹੁੰਦੇ ਨੇ ਕਿ ਕਹਿੰਦੇ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ, ਜਦੋਂ ਸੋਕਾ ਪੈਂਦਾ ਉਦੋਂ ਪੰਜਾਬ ਚੱਲਦਾ, ਉਦੋਂ ਦੂਜੀਆਂ ਸਟੇਟਾਂ ਨੂੰ ਪਾਣੀ ਚਾਹੀਦਾ ਹੁੰਦਾ। ਜਦੋਂ ਹੜ੍ਹਾਂ ਦੀ ਮਾਰ ਪੈਂਦੀ ਉਦੋਂ ਦੂਜੀਆਂ ਸਟੇਟਾਂ ਵਾਸਤੇ ਨਹਿਰਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਜਾਂਦੀਆਂ। ਇਹ ਸਵਾਲ ਖੜੇ ਹੁੰਦੇ ਨੇ। ਤੁਹਾਡੀ ਸਰਕਾਰ ਆ ਇਸ ਵਾਰ ਕਾਫੀ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਦੂਸਰੇ ਲੋਕ ਨੇ ਉਹਨਾਂ ਨੇ ਵੀਡੀਓ ਪਾਈਆਂ ਨੇ, ਕਹਿੰਦੇ ਆਹ ਦੇਖੋ, ਕਹਿੰਦੇ ਆਹ ਨਹਿਰਾਂ ਸੁੱਕੀਆਂ ਪਈਆਂ, ਰਾਜਸਥਾਨ ਫੀਡਰ ਤੇ ਰਾਜਸਥਾਨ ਕਨਾਲ। ਦੇਖੋ ਹਰ ਇੱਕ ਬੰਦਾ ਇੰਜੀਨੀਅਰ ਬਣ ਜਾਂਦਾ। ਜਿਹੜੀ ਇਹ 'ਚ ਸਿਲਟ ਆ ਰਹੀ ਆ, ਤੁਹਾਨੂੰ ਪਤਾ ਜਿਹੜਾ ਪਾਣੀ ਆ ਇਹ ਸਿਲਟ ਵਾਲਾ, ਤੇ ਕਿਸੇ ਵੀ ਨਹਿਰ 'ਚ ਚਾਹੇ ਪੰਜਾਬ ਦੀ ਛੱਡੋਗੇ, ਜੇ ਸਿਲਟ ਭਰ ਗਈ ਤਾਂ ਉਸ ਤੋਂ ਬਾਅਦ ਸਾਰੀਆਂ ਨਹਿਰਾਂ ਦੀ ਸਫਾਈ ਕਰਨੇ ਤਾਂ 2 ਸਾਲ ਲੱਗ ਜਾਣਗੇ। ਕੌਣ ਕਰੂਗਾ ਇਹਨੂੰ ਸਫਾਈ ਨੂੰ? ਸਿਲਟ ਕਰਕੇ ਨਹਿਰਾਂ ਬੰਦ ਕੀਤੀਆਂ ਹੋਈਆਂ, ਇਹਨੂੰ ਆਪਦੇ ਘਰੇ ਬੈਠ ਕੇ ਵਿਚਾਰਧਾਰਾ ਦੇਣ ਵਾਲੇ ਤਾਂ ਬਹੁਤ ਲੋਕ ਨੇ ਜਿਹੜੇ, ਪਰ ਇੰਜੀਨੀਅਰ ਨੇ। ਸਾਡੇ ਕ੍ਰਿਸ਼ਨ ਕੁਮਾਰ ਜੀ ਆ, ਪੰਜਾਬ ਦੇ ਮੰਨੇ ਹੋਏ ਇਮਾਨਦਾਰ ਸੈਕਟਰੀ ਆ ਜਿਹੜੇ ਜਲ ਸਰੋਤ ਵਿਭਾਗ ਦੇ, ਉਹ ਕੋਈ ਛੋਟੇ ਮੋਟੇ ਤਾਂ ਨਹੀਂ। ਉਹਨੂੰ ਸਾਰੇ ਇਹ ਬੁੱਧੀਜੀਵੀ ਉਹਨਾਂ ਨੂੰ ਕਹਿੰਦੇ ਆ ਕਿ ਇਮਾਨਦਾਰ ਨੇ। ਹਰ ਗੱਲ ਨੂੰ ਸਰਕਾਰ ਤੇ ਨਾ ਸੁੱਟੋ, ਲੋਕਾਂ ਨੂੰ ਪੁੱਛੋ। ਅਸੀਂ ਤਾਂ ਹੁਣ ਆਏ ਆ, ਤੇ ਜਿਹੜੇ ਸਾਡੇ ਤੇ ਸਵਾਲ ਠਾ ਰਹੇ ਹੈਗੇ, ਕਦੇ ਜਾ ਕੇ ਰਾਜ ਸਭਾ 'ਚ ਰਹੇ ਆ, ਉੱਥੇ ਲੋਕ ਸਭਾ 'ਚ ਰਹੇ ਆ, 14 ਸਾਲ MP ਰਹੇ ਆ, ਕਦੇ ਘੱਗਰ ਬਾਰੇ ਗੱਲ ਕੀਤੀ ਹੈ? ਮੈਂ ਘੱਗਰ ਦੀ ਆਵਾਜ਼ ਠਾ ਕੇ ਘੱਗਰ ਦੀ ਕਮੇਟੀ ਬਣਾਈ। ਮੈਂ ਬਾਕੀ ਕਹਿੰਦਾ ਕਿ ਅਸੀਂ 10 ਮਹੀਨੇ ਦੇ ਕੈਮੀਕਲ ਵਾਲੇ ਪਾਣੀ ਨਾਲ ਮਰਦੇ ਆ, 2 ਮਹੀਨੇ ਅਸੀਂ ਪਾਣੀ ਦੇ ਸੋਕੇ ਨਾਲ ਮਰਦੇ ਆ। ਪਰ ਜ਼ਿੰਮੇਵਾਰੀ ਅੱਜ ਸਾਡੇ ਤੇ ਸੁੱਟਣ ਦੀ ਬਜਾਏ ਅਸੀਂ ਤਾਂ ਜਿਹੜੇ ਯਤਨ ਕਰੀ ਜਾਂਦੇ ਆ, ਇਹਨਾਂ ਨੂੰ ਪੁੱਛ ਲਓ 30 ਸਾਲ ਇਹ ਪਾਣੀ ਨਹੀਂ ਆਇਆ, 30 ਸਾਲ ਬਾਅਦ ਆਇਆ, ਪਰ ਹਜੇ ਵੀ ਅਸੀਂ 25 ਫੁੱਟ ਤੇ ਚੱਲਣ ਤੋਂ ਬ੍ਰੇਕ ਨਹੀਂ ਹੋਣ ਦਿੱਤਾ। ਪਰ ਜਿਹੜੇ ਨੇ ਆਪਣੇ ਨੇ, ਜਿਹਦੇ ਆ ਸਵਾਲ ਆ, ਲੋਕਤੰਤਰ ਹਰੇਕ ਨੂੰ ਆਪਦੀ ਗੱਲ ਕਹਿਣ ਦਾ ਹੱਕ ਆ, ਪਰ ਟੈਕਨੀਕਲੀ ਉਹਦਾ ਕੀ ਪੁਆਇੰਟ ਆ ਉਹ ਜਾ ਕੇ ਮੈਂ ਕਹਿੰਦਾ ਇੱਕ ਪਾਸੇ ਅਸੀਂ ਕਹਿੰਦੇ ਕ੍ਰਿਸ਼ਨ ਕੁਮਾਰ ਜੀ ਇਮਾਨਦਾਰ ਅਫਸਰ ਆ, ਸਾਰੇ ਕਹਿੰਦੇ ਆ, ਤੇ ਟੈਕਨੀਕਲੀ ਉਹਨਾਂ ਨੇ ਸੋਚਣਾਗਾ ਜੇ ਅਸੀਂ ਨਹਿਰਾਂ 'ਚ ਸਿਲਟ ਭਰਤੀ, ਪਾਣੀ ਰੁਕ ਗਿਆ ਤੇ ਫਿਰ ਸਾਨੂੰ ਪੀਣ ਵਾਲਾ ਪਾਣੀ ਵੀ ਚਾਹੀਦਾ ਹੋਊ, ਫਸਲਾਂ ਨੂੰ ਵੀ ਪਾਣੀ ਚਾਹੀਦਾ ਹੋਊ, ਤੇ ਉਹ ਨਹਿਰਾਂ 'ਤੇ ਸਿਲਟ ਕੱਢਣ ਤੇ ਕਿੰਨਾ ਟਾਈਮ ਲੱਗੂਗਾ ਤੁਸੀਂ ਦੇਖ ਲਓ। ਐਮਐਲਏ ਸਾਹਿਬ ਤੁਸੀਂ ਕਿਹਾ ਕਿ ਸਿਲਟ ਕੱਢਣ ਤੇ ਬਹੁਤ ਟਾਈਮ ਲੱਗੂਗਾ, ਪਰ ਜਦੋਂ ਮੁੱਖ ਮੰਤਰੀ ਸਾਹਿਬ ਰਾਜਸਥਾਨ 'ਚ ਜਾਂਦੇ ਨੇ ਉਦੋਂ ਕਹਿੰਦੇ ਨੇ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਰਾਜਸਥਾਨ ਦੇ ਵਿੱਚ ਜਦੋਂ ਸਪੀਚ ਹੁੰਦੀ ਆ ਉਦੋਂ ਕਹਿੰਦੇ ਨੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਤੇ
ਬਾਅਦ ਦੇ ਵਿੱਚੋਂ ਹੜ੍ਹ ਆਉਂਦੇ ਨੇ, ਹੜ੍ਹਾਂ ਦੀ ਮਾਰ ਪੰਜਾਬ ਨੂੰ ਪੈ ਜਾਂਦੀ ਆ। ਤੇ ਇਹੀ ਤਾਂ ਅਸੀਂ ਕਹਿੰਦੇ ਆ ਵੀ ਜੇ ਰਿਪੇਰੀਆਂ ਲਾ ਮੁਤਾਬਕ ਹੱਕ ਸਾਡਾ ਗਾ। ਟੇਲਾਂ ਤੱਕ ਪਾਣੀ ਰਾਜਸਥਾਨ ਨੂੰ ਗਲਤ ਨਾ ਗੱਲ ਕਰੋ। ਟੇਲਾਂ ਤੱਕ ਪਾਣੀ ਰਾਜਸਥਾਨ ਨਹੀਂ ਪਹੁੰਚਾਇਆ, ਟੇਲਾਂ ਤੱਕ ਪਾਣੀ ਇੱਥੇ ਪਹੁੰਚਾਇਆ। ਇਹਨੂੰ ਗੱਲ ਨੂੰ ਗੋਲ ਮੋਲ ਨਾ ਕਰੋ। ਲੋਕਾਂ ਤੋਂ ਪੁੱਛ ਲਓ ਕਿੰਨੇ ਸਾਲਾਂ ਬਾਅਦ ਪਾਣੀ ਆਇਆ। ਹਾਂ ਤੁਸੀਂ ਦੱਸ ਦਿਓ ਇਹਨਾਂ 'ਚ ਤੁਹਾਨੂੰ ਗੱਲ ਰਿੜਕੇ ਜੋ ਕੁਛ ਉੱਥੇ ਹੋਣਾ ਨਹੀਂਗਾ। ਆਪਦੀ ਗੱਲ ਨਾ ਕਰੋ। ਇਹ ਵੀ ਤੁਹਾਡੇ ਤੇ ਵੀ ਗੱਲ ਮੇਰੀ ਗੱਲ ਲੋਕ ਜਵਾਬ ਦੇਣ। ਮੇਰੀ ਇੱਕ ਮਿੰਟ ਲੋਕਾਂ ਤੋਂ ਜਵਾਬ ਲੈ ਰਹੇ ਆ ਸਵੇਰ ਤੋਂ ਦੇਖੋ ਐਮਐਲਏ ਸਾਹਿਬ ਦੇਖੋ ਮੇਰੀ ਗੱਲ ਸੁਣੋ। ਅਸੀਂ ਚੱਲੇ ਹੋਏ ਆ। ਇੱਕ ਮਿੰਟ ਜੀ ਤੁਸੀਂ ਐਮਐਲਏ ਨਾਲ ਗੱਲ ਕਰ ਲੈਣ ਦਿਓ ਸਾਨੂੰ। ਐਮਐਲਏ ਸਾਹਿਬ ਇੱਕ ਗੱਲ ਹੋਰ ਕਰਨੀ ਸੀ ਤੁਹਾਡੇ ਨਾਲ। ਵੈਸੇ ਤੁਸੀਂ ਜਾ ਰਹੇ ਹੋ, ਉਹ ਤੁਹਾਡੀ ਇੱਛਾ ਹੈਗੀ, ਪਰ ਅਸੀਂ ਗੱਲ ਆ ਜਿਹੜੀ ਉਹ ਕਰਨੀ ਸੀਗੀ ਕਿਉਂਕਿ ਸਰਕਾਰ ਦੇ ਉੱਪਰ ਇਹ ਸਵਾਲ ਬੜੇ ਖੜੇ ਹੁੰਦੇ ਨੇ। ਬਾਈ ਕਹਿੰਦੇ ਕਿ ਫੋਟੋ ਕਰਾਉਣ ਆ ਜਾਂਦੇ ਨੇ, ਇਹ ਸਵਾਲ ਖੜੇ ਹੁੰਦੇ ਨੇ। ਕੀ ਪਤਾ ਭਰਾਵਾ, ਸਾਨੂੰ ਤਾਂ ਇਹ ਜਿਹੀਆਂ ਗੱਲਾਂ ਨਹੀਂ ਕਰਦੇ। ਹੁਣ ਅਸੀਂ ਤਾਂ ਪਿੰਡ ਝੰਡਾ ਕਲਾਂ ਤੋਂ ਆਏ ਆ ਇੱਥੇ ਦੇਖਣ ਵੀ ਕੀ ਹਾਲਾਤ ਹੈ। ਬੰਨਿਆਂ ਤੇ ਕਈਆਂ ਨਾਲ ਅੱਗੇ ਬਣਾਉਂਦੇ ਫਿਰੇ ਆ। ਹੁਣ ਵੀ ਆਨੇ ਆ ਵੀ ਜੇ ਗੱਲ ਹੈਗੀ ਸਾਨੂੰ ਤਾਂ ਵਰਤ ਲਓ। ਜਿੱਥੇ ਕੰਮ ਦੀ ਲੋੜ ਹੈ ਅਸੀਂ ਤਿਆਰ ਬੈਠੇ ਆ ਤੇ ਠੀਕ ਹੈ। ਆਈ ਸਾਡਾ ਤਾਂ ਵੀ ਮਹਾਰਾਜ ਕਰੇ ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਲਵੇ ਪਾਣੀ ਤੇ ਕੋਈ ਹੋਵੇ। ਇਹਨਾਂ ਸਰਕਾਰਾਂ ਨੇ ਤਾਂ ਇੱਕ ਦੂਜੇ ਤੇ ਦੋਸ਼ ਲਾਈ ਜਾਣੇ ਨੇ। ਅਸੀਂ ਤਾਂ ਇਹ ਕਹਿੰਦੇ ਆ। ਅਸੀਂ ਗੱਲ ਕਰਾਂਗੇ ਉਹ ਬੰਦਿਆਂ ਦੇ ਨਾਲ ਜਿਹੜੇ ਐਮਐਲਏ ਸਾਹਿਬ ਚਲੇ ਗਏ। ਹੁਣ ਤੁਸੀਂ ਸਾਨੂੰ ਪੂਰੀ ਦੱਸ ਦਿਓ ਗੱਲ। ਐਮਐਲਏ ਸਾਹਿਬ ਚਲੇ ਗਏ, ਤੁਸੀਂ ਵਿੱਚੋਂ ਬੋਲੇ ਹੋ, ਤੁਸੀਂ ਹੁਣ ਸਾਨੂੰ ਪੂਰੀ ਗੱਲ ਦੱਸ ਦਿਓ। ਇਹਨਾਂ ਬਾਰੇ ਦੱਸ ਦਿਓ। ਇਹਨਾਂ ਬਾਰੇ ਦੱਸਾਂਗੇ। ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰ ਰਹੇ ਸੀ, ਤੁਹਾਡੇ ਲਈ ਅਸੀਂ ਆਏ ਆ। ਦੇਖਿਆ ਇੱਕ ਮਿੰਟ ਨਹੀਂ ਮੇਰੀ ਸੁਣੋ ਗੱਲ ਪਹਿਲਾਂ। ਕਿੰਨੀ ਕੋਈ ਵੀ ਟੈਲ ਹੈ, ਜਿੰਨਾ ਟੈਲ ਦਾ ਪਾਣੀ ਹੈ ਸਾਰਾ ਆਮ ਆਦਮੀ ਪਾਰਟੀ ਸਰਕਾਰ 'ਚ ਆਇਆ। ਐਮਐਲਏ ਗੁਰਪ੍ਰੀਤ ਸਿੰਘ ਬਣਾਲੀ ਨੇ ਇਹਨਾਂ ਨੇ ਪਾਣੀ ਭੇਜਿਆ। ਕਾਲੀਆਂ ਨੇ ਕਾਂਗਰਸ, ਮੈਂ ਵੀ ਖੁਦ ਕਾਲੀ ਰਿਹਾ, ਪਹਿਲਾਂ ਮੈਂ ਕੱਟੜ ਕਾਲੀ ਸੀ। ਠੀਕ ਹੈ ਜੀ। ਹਰ ਇੱਕ ਬੰਦਾ ਹੁਣ ਆਪਦੀ ਮੰਨ ਲਓ ਵੀ ਪਾਰਟੀ ਨੂੰ ਛੱਡ ਕੇ। ਮੇਰਾ ਸਵਾਲ ਨਹੀਂ ਤੁਸੀਂ ਸਮਝੇ। ਮੈਂ ਇਹ ਸਵਾਲ ਕਰਿਆ ਸੀ ਐਮਐਲਏ ਸਾਹਿਬ ਚਲੇ ਗਏ ਨੇ, ਚਲੋ ਪਤਾ ਨਹੀਂ ਕਿਉਂ ਭੱਜ ਗਏ ਨੇ, ਸਾਡੇ ਸਵਾਲਾਂ ਤੋਂ ਭੱਜ ਗਏ ਨੇ ਜਾਂ ਅਸੀਂ ਅੱਗੇ ਵਧਣਾ ਸੀ। ਠੀਕ ਆ, ਮੈਂ ਇੱਕ ਮਿੰਟ ਬਾਈ, ਤੁਹਾਡੀ ਗੱਲ ਦੇ ਵਿੱਚ ਡੱਕਾ ਤੰਤ ਨਹੀਂ ਹੁੰਦਾ। ਮੈਂ ਤੁਹਾਨੂੰ ਕਹਾਂ ਤਾਂ ਠੀਕ ਆ ਨਾ। ਇਹਨਾਂ ਵੀ ਨਹੀਂ ਕੈਮਰਾ ਘੁਮਾ ਦੇ, ਇਹਨਾਂ ਦੀ ਗੱਲ ਦੇ ਵਿੱਚ ਡੱਕਾ ਤੰਤ ਨਹੀਂ ਹੁੰਦਾ ਕਿਉਂਕਿ ਵਿੱਚ ਆ ਕੇ ਆਦਾ ਘੋੜਾ ਦੱਬਣਾ ਸ਼ੁਰੂ ਕਰ ਦਿੰਦੇ ਨੇ। ਬਾਈ ਤੁਹਾਡਾ ਏਰੀਆ ਡੁੱਬ ਰਿਹਾ ਕੀ ਤੁਹਾਨੂੰ ਅੱਜ ਪਾਰਟੀ ਬਾਜੀ ਪਿਆਰੀ ਆ ਜਾਂ ਏਰੀਆ ਪਿਆਰਾ? ਇਹ ਦੱਸ ਦਿਓ। ਏਰੀਆ ਪਿਆਰਾ ਜੀ ਸਾਡੇ ਲਈ। ਐਮਐਲ ਸਾਹਿਬ ਕੈਮਰਾਮੈਨ ਇੱਧਰ ਦਿਖਾਵੇ, ਟਿੱਪਰ ਬਠਿੰਡੇ ਤੋਂ ਆ ਰਹੇ ਨੇ ਸਾਡੇ ਕੋਲੇ। ਉਹਦਾ ਜ਼ਿੰਮੇਵਾਰੀ ਬਣਦੀ ਆ। ਮੇਰੀ ਗੱਲ ਸੁਣੋ, ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ। ਐਮਐਲਏ ਸਾਹਿਬ ਸਰਕਾਰ ਸਾਡਾ ਏਰੀਆ ਬਚਾਉਂਦੀ ਹਰ ਯਤਨ ਦੇ ਨਾਲ ਸਾਡੇ ਨਾਲ ਮੋਢਾ ਲਾ ਕੇ ਮੋਢਾ ਖੜੀ ਹੋਈ ਆ। ਪ੍ਰਸ਼ਾਸਨ ਸਾਡੇ ਨਾਲ ਪਹਿਲੇ ਦਿਨ ਤੋਂ ਤੁਰਿਆ। ਐਨਡੀਆਰਐਫ ਟੀਮਾਂ ਸਾਡੇ ਲਈ ਮੰਗਾ ਲੀਆਂ ਨੇ। ਸਾਡੇ ਲਈ ਤੁਸੀਂ ਗੱਲ ਕਰਦੇ ਹੋ ਸਵਾਲ ਸੋਕੇ ਦੀ। ਅਸੀਂ 25 ਸਾਲ ਜਨਰੇਟਰ ਚਲਾ ਕੇ ਆਪਦੀ ਨਰਮੇ ਦੀ ਫਸਲ ਭਰਦੇ ਆਏ ਆ। ਸਾਨੂੰ ਪੁੱਛ ਰਿਹਾ ਬਾਈ, ਤੁਸੀਂ ਸਵਾਲ ਕੀਤਾ, ਮੈਂ ਉਹੀ ਪੁੱਛ ਰਿਹਾ ਵੀ ਜਦੋਂ ਰਿਪੇਰੀਆਂ ਲਾ ਦੀ ਗੱਲ ਹੁੰਦੀ ਆ, ਜਦੋਂ ਪੰਜਾਬ ਸੋਕੇ ਦੇ ਦੇ ਨਾਲ ਮਰਦਾ, ਉਦੋਂ ਪੰਜਾਬ ਦੇ ਵਿੱਚ ਪਾਣੀ ਕਿਉਂ ਨਹੀਂ ਆਉਂਦਾ? ਇਹ ਪੰਜਾਬ ਸਰਕਾਰ ਦਾ ਪਾਣੀ ਨਹੀਂ ਹੈ, ਇਹ ਕੋਈ ਐਮਐਲਏ ਦਾ ਪਾਣੀ ਨਹੀਂ ਹੈ, ਇਹ ਹਿਮਾਚਲ ਤੋਂ ਪਾਣੀ ਆਇਆ ਹੋਇਆ। ਇਹ ਪੌਂਗ ਡੈਮ ਪਹਿਲਾਂ ਕਿਉਂ ਨਹੀਂ ਖੋਲ੍ਹਦੇ? ਇੱਕ ਮਹੀਨਾ ਪਹਿਲਾਂ ਪਾਣੀ ਖੋਲਦੇ। ਇਹ ਪਾਣੀ ਆਰਾਮਦਾਰੀ ਨਾਲ ਅੱਗੇ ਰਾਜਸਥਾਨ ਜਾਣਾ ਸੀ। ਉਹੀ ਗੱਲ ਤਾਂ ਅਸੀਂ ਪੁੱਛ ਰਹੇ ਹਾਂ। ਖੋਲਣ ਲਈ ਇਹ ਦਿੱਲੀ ਪਾਣੀ ਭੇਜਿਆ ਜਾ ਰਿਹਾ। ਪੰਜਾਬ ਸਰਕਾਰ ਨੂੰ ਬਦਨਾਮ ਕਰਨ ਲਈ ਯਤਨ ਕੀਤੇ ਜਾ ਰਹੇ ਨੇ। ਇਹ ਜੇ ਤੁਸੀਂ ਗੱਲ ਕਰੋ ਟੈਲਾਂ ਦੇ ਪਾਣੀ 25 ਸਾਲ ਜਨਰੇਟਰ ਲਾ ਕੇ ਫਸਲ ਨਰਮੇ ਦੀ ਭਰਦੇ ਆਏ ਆ। ਪਹਿਲੀ ਵਾਰ ਇਹ ਹੋਇਆ ਕਿ ਪੰਜਾਬ ਸਰਕਾਰ ਦੀ ਬਦੌਲਤ ਸਾਡਾ ਪਾਣੀ ਬਿਲਕੁਲ ਆਮ ਪਹੁੰਚਿਆ। ਉਹੀ ਗੱਲ ਅਸੀਂ ਪੁੱਛ ਰਹੇ ਹਾਂ ਕਿ ਰਿਪੇਰੀਆਂ ਲਾ ਦੀ ਗੱਲ ਆ ਜਿਹੜੀ ਉਦੋਂ ਕਿਉਂ ਨਹੀਂ ਹੁੰਦੀ ਜਦੋਂ ਪੰਜਾਬ ਦੇ ਵਿੱਚ ਸੋਕਾ ਪੈਂਦਾ? ਰਿਪੇਰੀਆਂ ਲਾ ਦੀ ਗੱਲ ਉਦੋਂ ਕਿਉਂ ਨਹੀਂ ਹੁੰਦੀ ਜਦੋਂ ਪੰਜਾਬ ਹੜ੍ਹਾਂ ਦੀ ਮਾਰ ਚੱਲਦਾ? ਉਦੋਂ ਕਿਉਂ ਨਹੀਂ ਰਿਪੇਰੀਆਂ ਲਾ ਦੀ ਗੱਲ ਹੁੰਦੀ? ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਤੁਸੀਂ ਐਮਐਲਏ ਸਾਹਿਬ ਨੇ ਅਸੀਂ ਜਵਾਬ ਲੈਣੇ ਸੀ, ਤੁਸੀਂ ਵਿੱਚ ਬੋਲਣ ਲੱਗ ਗਏ। ਐਮਐਲਏ ਸਾਹਿਬ ਨੇ ਅਸੀਂ ਪੁੱਛਣਾ ਸੀ ਕਿ ਭਾਈ ਤੁਸੀਂ ਰਾਜਸਥਾਨ ਦੇ ਵਿੱਚ ਕਹਿ ਕੇ ਆਏ ਹੋ ਕਿ ਅਸੀਂ ਰਾਜਸਥਾਨ ਦੀਆਂ ਟੇਲਾਂ ਤੱਕ ਪਾਣੀ ਪਹੁੰਚਦਾ ਕਰਤਾ। ਮੁੱਖ ਮੰਤਰੀ ਸਾਹਿਬ ਦੀ ਔਨ ਰਿਕਾਰਡਿੰਗ ਆ। ਅਸੀਂ ਉਹ ਪੁੱਛ ਕੇ ਆਏ ਆ। ਅਸੀਂ ਉਹ ਪੁੱਛਣਾ ਸੀ ਵੀ ਭਾਈ ਅੱਜ ਪੰਜਾਬ ਆ ਜਿਹੜਾ ਹੜ੍ਹਾਂ ਨਾਲ ਮਰ ਰਿਹਾ। ਦੇਖੋ ਜੀ ਪਾਣੀ ਰਾਜਸਥਾਨ ਫੀਡਰ ਰਾਜਸਥਾਨ ਕਨਾਲ ਨਹਿਰਾਂ ਸੁੱਕੀਆਂ ਪਈਆਂ ਨੇ ਜਿਹਦੇ 'ਚ ਪੂਰਾ 18,000 ਕਿਊਸਕ ਪਾਣੀ ਜਿਹੜਾ ਪੂਰਾ ਸਤਲੁਜ ਦਰਿਆ ਲੈ ਜਾਂਦੀਆਂ ਉਹ ਰੋੜ ਕੇ। ਅਸੀਂ ਉਹੀ ਗੱਲ ਪੁੱਛਣੀ ਆ। ਸੀਐਮ ਸਾਹਿਬ ਦਾਵਾ ਕਰਦੇ ਆ ਸੀਐਮ ਸਾਹਿਬ ਜੀ ਜੋ ਦਾ ਪਾਣੀ ਅਸੀਂ ਲੈਣਾ। ਇਹ ਹਰਿਆਣਾ ਸਰਕਾਰ ਹਮੇਸ਼ਾ ਦਾਵਾ ਕਰਦੀ ਆਈ ਆ। 25 ਸਾਲਾਂ ਤੋਂ ਦਾਵਾ ਕਰਦੀ ਆ ਰਹੀ ਅਸੀਂ ਐਸਓਐਲ ਦਾ ਪਾਣੀ ਲੈ ਕੇ। ਹੁਣ ਕਿਉਂ ਨਹੀਂ ਹਰਿਆਣਾ ਸਰਕਾਰ ਅੱਗੇ ਆ ਰਹੀ? ਅੱਜ ਤੁਸੀਂ ਐਮਐਲਏ ਸਾਹਿਬ ਦੇ ਨਾਲ ਖੜੇ ਹੋ। ਇੱਕ ਮਿੰਟ, ਅੱਜ ਤੁਸੀਂ ਐਮਐਲਏ ਦੇ ਸਾਹਿਬ ਦੇ ਨਾਲ ਖੜੇ ਹੋ ਇੱਥੇ
ਕੱਲ ਨੂੰ ਜੇਕਰ ਪਾਣੀ ਪੰਜਾਬ ਦਾ ਲੁੱਟਿਆ ਜਾਂਦਾ ਫੇਰ ਕੀ ਕਰੋਗੇ? ਫੇਰ ਤੁਹਾਡਾ ਸਟੈਂਡ ਕੀ ਹੋਊਗਾ? ਪੰਜਾਬ ਦਾ ਪਾਣੀ ਹਰਿਆਣਾ ਸਰਕਾਰ ਜੇ ਸਾਹਮਣਾ ਚਾਹੁੰਦੀ ਹੈ ਪਾਣੀ ਹੁਣ ਸੰਭਾਲੇ। ਇਹ ਪਾਣੀ ਪੰਜਾਬ ਦਾ ਨਹੀਂ ਹੈ, ਇਹ ਪਾਣੀ ਹਿਮਾਚਲ ਦਾ ਹੈ। ਸਾਨੂੰ ਇਸ ਹੜ੍ਹ ਦੇ ਪਾਣੀ ਦੀ ਜ਼ਰੂਰਤ ਨਹੀਂ। ਸਾਨੂੰ ਜਿਹੜਾ ਹਿਮਾਚਲ ਕਹਿੰਦਾ ਸਾਨੂੰ 7% ਪਾਣੀ ਦਿਓ। ਪਾਣੀ ਹੁਣ ਲਵੇ, ਪਾਣੀ 7 ਦਾ 10 ਲਵੇ, ਆਹ ਲਾ ਪਾਣੀ ਲਵੇ, ਸਾਡਾ ਆ ਰੱਖੇ ਪਾਣੀ, ਇਹ ਲਵੇ ਰਾਜਸਥਾਨ, ਇਹ ਲਵੇ ਪੀਐਮ ਮੋਦੀ ਐਸਵਾਈਐਲ ਦਾ ਪਾਣੀ। ਹੁਣ ਕਿਉਂ ਨਹੀਂ ਲੈ ਕੇ ਜਾਂਦੇ ਸਾਡਾ ਪਾਣੀ? ਇਹ ਸਾਨੂੰ ਡੋਬਣ ਦੀਆਂ ਨੀਤੀਆਂ ਨੇ, ਇਹ ਸੈਂਟਰ ਸਰਕਾਰ ਦੀਆਂ ਨੀਤੀਆਂ ਨਹੀਂ ਚੱਲਣਗੀਆਂ। ਸਾਡੀ ਪੰਜਾਬ ਸਰਕਾਰ ਸਾਡੇ ਨਾਲ ਮੋਢਾ ਨਾਲ ਮੋਢਾ ਯਤਨ ਕਰ ਰਹੀ ਹੈ। ਸੈਂਟਰ ਸਰਕਾਰ ਨੇ ਪਾਣੀ ਛੱਡਿਆ ਨਹੀਂ ਦੇਣਾ ਚਾਹੁੰਦੇ। ਇਹ ਸੈਂਟਰ ਸਰਕਾਰ ਦੀਆਂ ਸਾਰੀਆਂ ਦੇਣਾ ਭੜਕਾਊ ਹੋਊ ਵੀ ਕੀ, ਇਦੋਂ ਭੜਕਾਊ ਹੋਊ ਵੀ ਕੀ? ਜਦੋਂ ਐਮਐਲਏ ਸਾਹਿਬ ਨੂੰ ਸਵਾਲ ਕਰਨੇ ਸੀ ਉਦੋਂ ਵਿੱਚ ਬੋਲਣਾ ਸ਼ੁਰੂ ਕਰਤਾ। ਬਈ ਰਿਪੇਰੀਆਂ ਲਾ ਬਾਰੇ ਪਤਾ ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ? ਇਧਰ ਕੈਮਰਾ ਘੁਮਾ ਦੇ। ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ, ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਜਾਂ ਕਿਸੇ ਨੂੰ ਹੋਰ ਪਤਾ ਹੋਵੇ? ਇੱਧਰ ਵੀ ਘੁਮਾ ਦੇ ਕੈਮਰਾ। ਕਿਸੇ ਨੂੰ ਵੀ ਪਤਾ ਹੋਵੇ ਰਿਪੇਰੀਆਂ ਲਾ ਬਾਰੇ ਕੀ ਆ? ਤਾਂ ਅੱਜ ਅਸੀਂ ਤਸਵੀਰ ਆ ਜਿਹੜੀ ਉਹ ਸਾਂਝੀ ਕਰ ਰਹੇ ਆ, ਇੱਥੇ ਖੜ ਕੇ ਤਸਵੀਰ ਸਾਂਝੀ ਕਰ ਰਹੇ ਆ। ਐਮਐਲਏ ਸਾਹਿਬ ਆਏ ਤਾਂ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਰਾਜਸਥਾਨ ਦੀਆਂ ਟੇਲਾਂ ਤੱਕ ਪਾਣੀ ਪਹੁੰਚਦਾ ਕਰਾਂਗੇ, ਤਾਂ ਉਸ ਤੋਂ ਬਾਅਦ ਉਹਨਾਂ ਦੇ ਇਹ ਬੰਦੇ ਬੋਲਣੇ ਸ਼ੁਰੂ ਹੋ ਗਏ, ਕਿਉਂਕਿ ਜਵਾਬ ਨਹੀਂ ਸੀ ਕਿਸੇ ਕੋਲ ਕੋਈ। ਆ ਪੰਜਾਬ ਆ ਜਿਹੜਾ ਡੁੱਬ ਰਿਹਾ, ਅਸੀਂ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਹ ਪੰਜਾਬ ਡੁੱਬ ਰਿਹਾ, ਘੱਗਰ ਚੜ੍ਹ ਕੇ ਆ ਰਹੀ ਆ, ਹਰ ਥਾਂ ਤੇ ਫੋਟੋਆਂ ਕਰਾਈਆਂ ਜਾ ਰਹੀਆਂ ਨੇ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਪੰਜਾਬ ਦੀ ਗਰਾਊਂਡ ਲੈਵਲ ਤੋਂ ਦਿਖਾ ਰਹੇ ਆ। ਹਰਿਆਣੇ ਦੇ ਬਾਰਡਰ ਤੇ ਖੜੇ ਆ। ਬਈ ਤੁਸੀਂ ਡੁੱਬੇ ਸੀ, ਤੁਸੀਂ ਡੁੱਬ ਕੇ ਨਿਕਲੇ ਹੋ, ਬਾਹਰ ਆਏ ਹੋ, ਤੁਹਾਨੂੰ ਪਤਾ ਕੀ ਦਰਦ ਆ। ਦਰਦ ਦਾ ਜੀ ਆਪਦੇ ਪਿੰਡ ਨਾਲ ਦਰਦ ਹੀ ਏ। ਆਪਦੇ ਪਿੰਡ ਪਿੱਛੇ ਵੜੇ ਸਾਂ ਵਿੱਚ ਪੁੱਲ ਦੇ, ਆਪਦੇ ਪਿੰਡ ਪਿੱਛੇ, ਆਪਦੇ ਭਰਾਵਾਂ ਪਿੱਛੇ ਵੜੇ ਸਾਂ, ਹੋਰ ਵੜਨਾ ਹੀ ਪੈਂਦਾ। ਫਿਰ ਜਦੋਂ ਕੋਈ ਨਾ ਚਾਰੇ ਪਾਸੇ ਗੱਲ ਜਾਂਦੀ ਦਿਸੇ ਤਾਂ ਫਿਰ ਵੜਨਾ ਹੀ ਪੈਂਦਾ। ਰਾਤ ਵੀ ਬਈ ਬੰਦ ਕੱਚਾ ਪੋਲੋ, ਰਾਤ ਵੀ ਗੱਟੇ ਸੜਦੇ ਰਹੇ ਆ। ਬਸ ਇਦੋਂ ਅੱਗੇ ਕੋਈ ਆਪਾਂ ਤਾਂ ਜੀ ਵਾਲੀ ਜਾਣਕਾਰੀ ਨਹੀਂ ਹੈਗੀ ਗੀ, ਪਰ ਆਪਦੇ ਪਿੰਡ ਪਿੱਛੇ, ਆਪਦੇ ਭਰਾਵਾਂ ਪਿੱਛੇ ਵੜਨਾ ਪਿਆ ਪੁਲ 'ਚ। ਤਾਂ ਇਹ ਅਸੀਂ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਤੁਸੀਂ ਸੇਵਾ ਕਰ ਰਹੇ ਹੋ ਜੀ? ਇਹ ਸੇਵਾ ਦੇ ਆਏ ਨੇ ਜੀ ਖੈਰਾ ਖੁਰ ਤੋਂ ਪਵਨ ਕੁਮਾਰ ਕੀ ਲੈ ਕੇ ਕੀ ਆਏ ਹੋ? ਇਹ ਜੂਸ ਸੀ ਗੰਨੇ ਦਾ ਜੀ। ਗੰਨੇ ਦਾ ਜੂਸ? ਹਾਂਜੀ। ਆ ਜਾ, ਤੂੰ ਲੈ ਕੇ ਆਇਆ? ਅੱਛਾ, ਇਹ ਮੁੰਡਾ ਲੈ ਕੇ ਆਇਆ। ਜਿਹੜਾ ਇਹ ਮੁੰਡਾ ਲੈ ਕੇ ਆਇਆ, ਇਹ ਸੇਵਾ ਕੀ ਸਾਡੀ। ਇਹ ਨੌਜਵਾਨ ਨੇ, ਇਹਨਾਂ ਨੂੰ ਕਿਸੇ ਸਰਕਾਰ ਤੋਂ ਕੋਈ ਪਬਲਿਸਿਟੀ ਨਹੀਂ ਚਾਹੀਦੀ। ਇਹ ਸਾਡੇ ਭਰਾ ਨੇ। ਇਹ ਇੱਥੇ ਹਰਿਆਣੇ ਦੇ ਬਾਰਡਰ ਤੇ ਪਿੰਡ ਆ ਤੇਰਾ? ਨਾ ਜੀ, ਪੰਜਾਬ 'ਚ ਹੀ ਹੈ। ਪੰਜਾਬ ਤੇ ਖੈਰਾ ਖੁਰਦ ਜੀ। ਖੈਰਾ ਖੁਰਦ, ਹਾਂਜੀ। ਆਲੂਪੁਰ ਦੇ ਨਾਲ ਉਹ ਬੰਨ ਉੱਥੇ ਵੀ ਟੁੱਟਣ ਵਾਲਾ ਯਾਰ। ਤੂੰ ਇੱਥੇ ਫਿਰਦਾ, ਇੱਥੇ ਸੇਵਾ ਕਰਦਾ ਫਿਰਦਾ, ਉਧਰ ਬੰਨ ਟੁੱਟਣ ਵਾਲਾ, ਕਹਿੰਦੇ ਪਿੰਡ ਡੁੱਬਣ ਕਰਾਂਗੇ ਜੀ। ਹੈ ਸੇਵਾ ਕਰਦੇ ਆ ਜੀ ਆਪਾਂ। ਉਧਰ ਕਹਿੰਦੇ ਪਿੰਡ ਡੁੱਬਣ ਵਾਲਾ ਤੁਹਾਡਾ ਆਲੂਪੁਰ ਵਾਲੀ ਸਾਈਡ। ਸਾਡਾ ਪਿੰਡ ਤਾਂ ਡੁੱਬਦਾ ਨਹੀਂ ਨਾ ਜੀ। ਡੁੱਬਦਾ ਨਹੀਂ ਨਾ ਜੀ। ਕਿਉਂ? ਉੱਚਾ ਬਹੁਤ ਹੈ ਜੀ। ਉੱਚਾ? ਹਾਂਜੀ ਹਾਂਜੀ, ਸਾਡਾ ਪਿੰਡ ਉੱਚਾ ਹੈ। ਤਾਂ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰੀ ਆ। ਅਸੀਂ ਹਰ ਇੱਕ ਦੇ ਨਾਲ ਗੱਲ ਕਰਨੀ ਚਾਹੁੰਦੇ ਆ, ਪਰ ਅਪੀਲ ਆ ਉਹਨਾਂ ਲੋਕਾਂ ਨੂੰ ਕਿ ਹਾੜਾ ਰੱਬ ਦਾ, ਕਿ ਕਿਸੇ ਦੀ ਸਪੋਰਟ ਤੇ ਨਾ ਖੜੋ, ਕਿਉਂਕਿ ਤੁਹਾਡੇ ਪਿੰਡ ਡੁੱਬ ਰਹੇ ਨੇ। ਅਸੀਂ ਤੁਹਾਡੇ ਨਾਲ ਹਮਦਰਦੀ ਲੈ ਕੇ ਪਹੁੰਚਦੇ ਆ, ਹਰ ਇੱਕ ਜਗ੍ਹਾ ਤੇ ਪਹੁੰਚਦੇ ਆ। ਨੌਜਵਾਨ ਲਗਾਤਾਰ ਮਿੱਟੀ ਦੀਆਂ ਟਰਾਲੀਆਂ ਲਿਜਾ ਰਹੇ ਨੇ। ਨੌਜਵਾਨਾਂ ਦੇ ਦਿਲ ਤੇ ਬਣੀ ਅੱਜ ਕਿ ਕੀ ਕੁਝ ਆ ਜਿਹੜਾ ਕਿ ਵਾਪਰਦਾ ਗਾ। ਕਿਉਂਕਿ ਨਾ ਬਈ ਤਮਾਕੂ ਨਾ ਪੀ ਯਾਰ। ਬਈ ਕੀ ਹਾਲ ਆ? ਵਧੀਆ ਵੀਰ ਜੀ। ਹੋਰ ਸੁਣਾ? ਰਾਇਲ ਐਨਫੀਲਡ ਤੇ ਫਿਰਦੇ ਹੋ ਕੀ? ਇੱਧਰ ਮਤਲਬ ਦੇਖਣਾ ਆਇਓ, ਬੰਨ ਦੇਖਣਾ ਆਇਓ? ਨਹੀਂ ਵੀਰੇ, ਸਾਡਾ ਪਿੰਡ ਹੈ। ਹਾਂ, ਪਿੰਡ ਡੁੱਬ ਰਿਹਾ ਅੱਜ। ਹਾਲਾਤ ਬਹੁਤ ਮਾੜੇ ਨੇ। ਅਸੀਂ ਚੜ ਕੇ ਆਏ ਆ ਇੱਧਰ, ਜਦੋਂ ਦੇਖਿਆ ਕਿ ਹਾਲਾਤਾਂ ਦਾ ਜਾਇਜ਼ਾ ਲਿਆ, ਬੜੇ ਮਾੜੇ ਹਾਲਾਤ ਨੇ। ਘੱਗਰ ਵੀ ਚੜਿਆ ਫਿਰਦਾ ਗਾ। ਜਦੋਂ ਪਿੰਡ ਦੇ ਲੋਕਾਂ ਦੇ ਨਾਲ ਬੈਠ ਕੇ ਚਰਚਾਵਾਂ ਹੁੰਦੀਆਂ ਸੀ, ਛੋਟੇ ਹੁੰਦੇ ਸੱਥਾਂ ਦੇ ਵਿੱਚੋਂ ਗੱਲ ਸੁਣਦੇ ਸੀ, ਚਰਚਾਵਾਂ ਹੁੰਦੀਆਂ ਸੀਗੀਆਂ ਕਿ ਪਾਣੀ ਇੰਨਾ ਚੜ ਜਾਂਦਾ ਸੀ। 88 ਦੇ ਵਿੱਚ ਆਇਆ, 94 'ਚ ਆਇਆ, ਤਾਂ ਉਦੋਂ ਕੀ ਸੋਚਦੇ ਹੁੰਦੇ ਸੀ? ਹੱਸਦੇ ਸੀ ਜਾਂ ਫਿਰ ਉਹ ਅਫਸੋਸ ਕਰਦੇ ਸੀ ਉਹਨਾਂ ਗੱਲਾਂ? ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਸੋਕਾ ਝੱਲਿਆ ਜਾਂਦਾ, ਡੋਬਾ ਚੱਲਣਾ ਬੜਾ ਔਖਾ ਹੈ। ਤੇ ਵੀ ਗੱਲ ਇਹ ਆ ਵੀ ਜਿਹੜਾ ਵੀਰਾਂ ਨੇ ਝੋਨਾ ਬੀਜਿਆ, ਫਸਲਾਂ ਤਬਾਹ ਹੋ ਗਈਆਂ ਨੇ, ਪਨੀਰੀ ਲਾ ਕੇ ਫਿਰ ਲੇਬਰ ਨੂੰ 5-5 4-4 ਹਜ਼ਾਰ ਦਿੱਤਾ, ਤੇ ਅੱਜ ਉਹ ਡੁੱਬ ਗਿਆ। 2 ਮਹੀਨੇ ਝੋਨਾ ਨਹੀਂ ਲੱਗਣਾ ਹੁਣ, ਫਸਲ ਦਾ ਨੁਕਸਾਨ ਹੋ ਗਿਆ। ਤੇ ਕੋਈ ਵੇਖੋ, ਮੈਂ ਇੱਕ ਸੱਚੀ ਗੱਲ ਕਹਿਣਾ ਵੀ ਆ ਸਰਕਾਰ ਮਿੱਟੀ ਦੇਣ ਦੀ ਥਾਂ ਉਹ ਸਾਨੂੰ ਸਵਾਹ ਦਿੱਤੀ ਜਾਂਦੀ ਹੈ, ਜਿਹੜੀ ਇੱਥੇ ਬੰਨਾਂ ਦੇ ਪਾਉਣੀ ਅਸੀਂ ਹੁਣ। ਇਹ ਤਾਂ ਕਹਿੰਦੇ ਅਸੀਂ ਬਰੇਤੀ ਲੈ ਕੇ ਆਏ, ਇਹਨਾਂ ਦੇ ਇੱਥੇ ਫਿਰਦੇ ਆ। ਬਰੇਤੀ ਉਹ ਪਿੱਛੇ ਵੇਖੋ ਤੁਸੀਂ, ਉਹ ਥਰਮਲ ਦੀ ਸਵਾਹ ਇੱਥੇ ਆਈ ਆ, ਹਨਾ।
ਤੇ ਉਹ ਜਿਹੜੀ ਸਵਾਹ ਤੁਸੀਂ ਇਹ ਵੇਖੋ ਮਿੱਟੀ ਰੋਕਦੀ ਹੁੰਦੀ ਕਿ ਸਵਾਹ ਰੋਕਦੀ ਹੁੰਦੀ ਆ। ਪਤਾ ਨਹੀਂ ਆ ਤੁਹਾਡੇ ਪਿੰਡ ਦੀ ਇੱਥੇ ਫਿਰਦੇ ਆ, ਉਹਨਾਂ ਦੇ ਉਹ ਫਿਰਦੇ ਆ, ਉਹ ਦੇਖੋ ਉਹ ਕਹਿੰਦੇ ਅਸੀਂ ਕਹਿੰਦੇ ਕਿ ਇੱਥੇ ਬਰੇਤੀ ਲੈ ਕੇ ਆਏ, ਕਹਿੰਦੇ ਸਾਨੂੰ ਐਮਐਲਏ ਨੇ ਬਰੇਤੀ ਭੇਜਤੀ। ਤੇ ਉਹ ਸਵਾਹ ਹੈ ਭਾਜੀ, ਆ ਬਰੇਤੀ ਆ ਹੋਵੇਗੀ, ਉਹ ਸਵਾਹ ਹੈ। ਸਵਾਹ ਵੀ ਹਾਂ ਸਵਾਹ ਥਰਮਲ ਦੀ ਜਿਹੜੀ ਸਵਾਹ ਹੈ। ਹਾਂ ਇਹ ਬਰੇਤੀ ਆ, ਉਹ ਸਵਾਹ ਹੈ। ਅੱਛਾ ਪਹਿਲਾਂ ਸਵਾਹ ਭੇਜੀ ਹੁਣ ਬਰੇਤੀ ਭੇਜਤੀ। ਸਵਾਹ ਇਹ ਬਰੇਤੀ ਆ। ਹਾਂ ਪੱਟਿਆਂ ਤੇ ਜਾਂਦੀ ਉਹ ਹੈ, ਪੱਟਿਆਂ ਤੇ ਐਵੇਂ ਹੀ ਪਾਉਂਦੇ ਜੀ ਉਹ ਹੈ ਪੱਠੇ ਵਾਲਿਆਂ ਦੀ ਇਹ ਪੱਟਿਆਂ ਤੇ ਉਹੀ ਪਾਉਂਦੀ ਹੈ ਸਰਕਾਰ ਉਹ ਹੈ ਜੀ। ਉਹ ਤਾਂ ਕਹਿੰਦੇ ਅਸੀਂ ਬਰੇਤੀ ਨਹੀਂ ਜੀ ਸਾਡੇ ਪਿੰਡ ਖੇਰੇ ਬਹੁਤ ਜਾਂਦੀ ਹੈ ਜੀ ਹਾਂ ਇਹ ਪੱਟਿਆਂ ਤੇ ਉਹੀ ਪਾਉਂਦੇ ਜੀ ਮਿੱਟੀ ਜਿੱਥੇ ਥਾਂ ਹੈ ਨਹੀਂ ਉਹ ਤਾਂ ਕਰਕੇ ਪਾਉਂਦੇ ਹੈ ਇਹ ਬਰੇਤੀ ਹੈ ਨਹੀਂ ਜੀ ਆਹ ਇੱਟ ਜਿਹੜੀ ਹਾਂ ਬਰੇਤੀ ਹੈ ਨਹੀਂ ਜੀ ਸਵਾਹ ਹੈ। ਜਿਹੜੀ ਆ ਸੀਮੈਂਟ ਵਾਲੀ ਬਈ ਇਹ ਰੋਕ ਦੂਗੀ ਪਾਣੀ। ਚਲੋ ਆਪਾਂ ਵੇਖੋ, ਸਵਾਹ ਬਰੇਤੀ ਦੀ ਨਹੀਂ ਪਾਣੀ ਰੋਕ ਦੂ। ਪਾਣੀ ਨਹੀਂ ਰੋਕ ਸਕਦੀ, ਪਾਣੀ ਨਹੀਂ ਰੋਕ ਸਕਦੀ। ਪਾਣੀ ਦਾ ਵਹਾਅ ਪਿੱਛੋਂ ਪਾਣੀ ਹੋਰ ਕਹਿੰਦੇ ਛੱਡਿਆ ਨੰਗਲ ਡੈਮ 'ਚ ਜਿਵੇਂ ਕਹਿੰਦੇ ਛੱਡਿਆ, ਪਾਣੀ ਤੇਜ਼ ਆਈ ਜਾਂਦਾ ਪਿੱਛੋਂ। ਮੈਂ ਐਮਐਲਏ ਨੂੰ ਪੁੱਛਿਆ ਸੀ ਵੀ ਰਿਪੇਰੀਆਂ ਲਾ ਦੀ ਗੱਲ ਕਰੋਗੇ ਕਿਉਂ ਨਹਿਰਾਂ ਸੁੱਕੀਆਂ ਪਈਆਂ ਨੇ ਰਾਜਸਥਾਨ ਵਾਲੀਆਂ, ਉਹ ਕਹਿੰਦੇ ਮਿੱਟੀ ਭਰ ਜਾਂਦੀ ਆ ਨਹਿਰਾਂ 'ਚ, ਕਹਿੰਦੇ ਤਾਂ ਸੁੱਕੀਆਂ ਕਰਤੀਆਂ। ਭਾਜੀ ਇਹ ਕਿਸਾਨਾਂ ਨੂੰ ਮਾਰਨ ਦੀ ਇੱਕ ਸਾਜ਼ਿਸ਼ ਦੇ, ਠੀਕ ਹੈ। ਜਿਹੜਾ ਦਿੱਲੀ ਅਸੀਂ ਧਰਨਾ ਲਾਇਆ ਹੈ, ਉਹ ਦਿੱਲੀ ਧਰਨੇ ਦਾ ਸਾਨੂੰ ਆ ਭੁਗਤਣਾ ਪੈਂਦਾ ਪਿਆ ਹੁਣ। ਗੁਰਪ੍ਰੀਤ ਕਹਿੰਦੇ ਬਣਾ ਵਾਲੀ ਕਹਿੰਦੇ ਉਹ ਤੁਹਾਡੇ ਪਿੰਡ ਦੇ 4-5 ਬੰਦੇ ਸੀ ਲੱਗੇ ਹੋਏ ਨਾਲ, ਕਹਿੰਦੇ ਕਿ ਤਾਂ ਕਹਿੰਦੇ ਉਹ ਹੋ ਰਿਹਾ। ਗੱਲ ਇਹ ਵੋਟਾਂ ਪਾ ਕੇ ਸਰਕਾਰਾਂ ਨੂੰ ਅਸੀਂ ਵੀ ਵੋਟਾਂ ਪਾਈਆਂ ਨੇ, ਜਿਤਾਇਆ ਹੈ, ਪਰ ਉਹ ਗੱਲ ਨਹੀਂ ਜਦੋਂ ਨਾਲੇ ਸੁਣੀ ਜਿਹੜੀ ਨਾਲੀ ਸੀ, ਘੱਗਰ ਸੀ, ਇੰਨੇ ਰੁੱਖ ਸੀ, ਪਹਿਲਾਂ ਸਫਾਈ ਹੋਣੀ ਚਾਹੀਦੀ ਆ ਨਾ। ਸਫਾਈ ਤਾਂ ਕਾਗਜ਼ਾਂ 'ਚ ਕਰਕੇ ਤਾਂ ਖਾ ਗਏ ਲੋਕ ਸਾਰੇ, ਪਰ ਪੁਰਾਣੀਆਂ ਸਰਕਾਰਾਂ ਵੀ ਖਾਂਦੀਆਂ ਰਹੀਆਂ, ਹੁਣ ਵੀ ਖਾਂਦੀਆਂ ਰਹੀਆਂ ਹਨਾ। ਤੇ ਇਹ ਕੋਈ ਹੈ ਨਹੀਂ, ਕੋਈ ਸਿਸਟਮ ਨਹੀਂ ਹੈਗਾ। ਹੁਣ ਜਿਨ੍ਹਾਂ ਦੀ ਆ ਮੰਨ ਕੇ ਚਲੋ ਝੋਨਾ ਡੁੱਬ ਗਿਆ ਭਰਾਵਾਂ ਦਾ ਹਨਾ, ਹੁਣ ਜਿਹੜੇ ਪਿਛਲੇ ਆਹ ਬਲਟ 'ਚ ਹੁੰਦਾ ਨਰਮਾ ਹੁੰਦਾ ਹੈ, ਨਰਮੇ ਵਾਲੀ ਬਲਟ ਨੂੰ ਤਾਂ ਮੁਆਵਜ਼ਾ ਨਹੀਂ ਮਿਲਿਆ ਜੇ, ਤੇ ਮੰਨੋ ਵੀ ਜਿਹੜਾ ਝੋਨੇ ਵਾਲਿਆਂ ਨੂੰ ਹੁਣ ਮੁਆਵਜ਼ਾ ਕਿੱਥੋਂ ਮਿਲ ਜੂਗਾ ਭਾਈ। ਇਹ ਤਾਂ ਕਹਿੰਦੇ ਸਾਨੂੰ ਕਹਿੰਦੇ ਪਾਣੀ ਕਹਿੰਦੇ ਪੰਜਾਬ ਸਰਕਾਰ ਨੇ ਪਹੁੰਚਾਉਂਦਾ ਕਰਿਆ, ਇੱਥੇ 25 ਸਾਲਾਂ ਤੋਂ ਪਾਣੀ ਨਹੀਂ ਆਇਆ। ਨਹੀਂ ਪਾਣੀ ਤਾਂ ਇੱਥੇ ਪਹੁੰਚਦਾ ਸਰਕਾਰ ਨੇ ਤਾਂ ਨਹੀਂ ਕੀਤਾ। ਇਹ ਕੁਛ ਕਮੀਆਂ ਕਰੋਪੀ ਮਾਰ ਵੀ ਹੈਗੀ ਏ, ਕੁਛ ਕਰੋਪੀ ਵੀ ਆਈ ਆ ਵੀ ਜਿਵੇਂ ਪਾਣੀ ਪਿੱਛੋਂ ਆਇਆ ਹੈ, ਇਹ ਭਗਵੰਤ ਮਾਨ ਨੇ ਤਾਂ ਨਹੀਂ ਪਾਣੀ ਭੇਜਿਆ, ਪਰ ਸਰਕਾਰਾਂ ਦੀ ਵੀ ਕਮੀਆਂ ਹੈਗੀਆਂ ਹਨਾ। ਜੂਸ ਦੇ ਗਲਾਸ ਸਾਨੂੰ ਵੀ ਦੇਈਏ ਹੈਗੇ ਆ ਤਾਂ ਯਾਰ, ਅਸੀਂ ਪੀ ਲਾਂਗੇ ਬਾਈ ਹੋਰਾਂ ਤੋਂ। ਤਾਂ ਅਸੀਂ ਬਾਈ ਨੇ ਬਹੁਤ ਵਧੀਆ ਗੱਲ ਕਰੀ ਆ, ਅਸੀਂ ਬਾਈ ਦੇ ਨਾਲ ਐਗਰੀ ਹਾਂ ਕਿ ਮਾਰਾਂ ਸਰਕਾਰਾਂ ਹੀ ਮਾਰਦੀਆਂ ਨੇ, ਕਿਸਾਨ ਮਰਦਾ ਚਾਹੇ ਉਹ ਕਿਸੇ ਦੀ ਵੀ ਸਰਕਾਰ ਹੋਵੇ। ਤਾਂ ਅਸੀਂ ਲਗਾਤਾਰ ਤੁਹਾਡੇ ਨਾਲ ਜਿਹੜੀ ਕਿ ਕਵਰੇਜ ਆ ਉਹ ਕਰ ਰਹੇ ਹਾਂ, ਇੱਥੇ ਖੜੇ ਹੋਏ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅੱਗੇ ਚੱਲਦੇ ਹਾਂ, ਅੱਗੇ ਹਰਿਆਣਾ ਦਾ ਬਾਰਡਰ ਸ਼ੁਰੂ ਹੋ ਜਾਣਾ, ਤਾਂ ਅਸੀਂ ਤਸਵੀਰਾਂ ਸਾਂਝੀਆਂ ਕਰਾਂਗੇ। ਪੰਜਾਬ ਸਰਕਾਰ ਦੇ ਐਮਐਲਏ ਆਏ ਸੀ ਇੱਥੇ, ਤਾਂ ਕੁਝ ਕੁ ਸਵਾਲ ਸਾਡੇ ਰਹਿ ਗਏ ਨੇ, ਉਹ ਗੱਡੀ ਚੜ੍ਹ ਕੇ ਚਲੇ ਗਏ ਨੇ। ਚਲੋ ਫਿਰ ਕਿਸੇ ਬੰਨ ਤੇ ਮਿਲ ਜਾਣਗੇ। ਪੰਜਾਬ ਦਾ ਪਾਣੀ ਜਿਹੜਾ ਉਹ ਹੜ੍ਹਾਂ ਦੇ ਲਈ ਪੰਜਾਬ ਨੂੰ ਮਿਲਦਾ, ਵੈਸੇ ਤਾਂ ਰਿਪੇਰੀਆਂ ਲਾ